ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ। ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ। ਠੇਕੇ ਦੇ ਦਿੱਤੇ ਬਾਥਰੂਮਸ ਦੇ, ਠੇਕੇ ਦੇ ਦਿੱਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ। ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ। ਜਿਹੜੀ ਇਹ ਸਥਿਤੀ ਹੈ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ। ਬੀਜੇਪੀ ਦਾ ਨਾ ਕੰਮ ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦਣ। ਸਾਡੀ ਪਾਰਟੀ ਹਾਈ ਕਮਾਂਡ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਂਡ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਂਡ। ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ ਹੈ? ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਹਨਾਂ ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ। ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਦਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ ਭਾਜੀ ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਨਹੀਂ ਦਿੰਦੇ ਤਾਂ ਪਾਰਟੀ ਨਾ ਛੱਡੋ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ ਸ਼੍ਰੀ ਪ੍ਰਦੀਪ ਸ਼ਰਮਾ 35 ਸਾਲ ਕਾਂਗਰਸ ਨੂੰ ਦਿੱਤੇ ਨੇ। ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ 14 ਸੀਟਾਂ ਲੈ ਕੇ ਪਿਆਰ ਮਿਲਿਆ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਹੁੰਦਾ ਤੇ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਪ੍ਰਾਪਤ ਹੁੰਦੀ ਹੈ ਤੇ ਇਸ ਜਿੱਤ ਦੌਰਾਨ ਜਿਹੜੀ ਸਭ ਤੋਂ ਖਾਸ ਸੀਟ ਰਹਿੰਦੀ ਹੈ ਉਹ ਹੈ ਸੈਕਟਰ 22 ਦੀ, ਜਿੱਥੋਂ ਕਿ ਕਾਉਂਸਲਰ ਦਮਨਪ੍ਰੀਤ ਸਿੰਘ ਬਾਦਲ ਜੋ ਕਿ ਜਿੱਤਦੇ ਆ ਤੇ ਪ੍ਰੈਜ਼ੈਂਟ ਜੋ ਸਿਟਿੰਗ ਮੇਅਰ ਹੈ ਉਹਨੂੰ ਸ਼ਿਕਸ਼ ਦਿੰਦੇ ਆ। ਦਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਰ, ਥੈਂਕ ਯੂ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਕਿੱਦਾਂ ਦੀ ਸਿਚੁਏਸ਼ਨ? ਸਿਚੁਏਸ਼ਨ ਬਹੁਤ ਹੀ ਵਧੀਆ ਸੀਗੀ ਜੀ, ਕਿਉਂਕਿ ਜਦੋਂ ਅਸੀਂ ਸਿਸਟਮ ਤੋਂ ਪਰੇਸ਼ਾਨ ਹੋ ਗਏ, ਕਰਪਟ ਸਿਸਟਮ ਤੋਂ, ਸਾਡੇ ਕੋਲ ਪਹਿਲਾਂ ਨਾ ਵਿਕਲਪ ਨਹੀਂ ਹੁੰਦਾ ਸੀ, ਜਾਂ ਕਾਂਗਰਸ ਜਾਂ ਬੀਜੇਪੀ, ਜਾਂ ਕਾਂਗਰਸ ਜਾਂ ਬੀਜੇਪੀ। ਬਟ ਜੋ ਕੇਜਰੀਵਾਲ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ, ਜੋ ਉਹਨਾਂ ਦਾ ਰੋਲ ਮਾਡਲ ਹੈ, ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਂ ਉਹਨਾਂ ਨੂੰ ਜੁਆਇਨ ਕੀਤਾ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਕਰੋਨਾ ਕਾਲ ਤੋਂ ਹੀ ਸੋਸ਼ਲ ਵਰਕਿੰਗ ਸਾਡੀ ਚੱਲ ਰਹੀ ਹੈ, ਸੇਵਾਵਾਂ ਸਾਡੀਆਂ ਚੱਲ ਰਹੀਆਂ ਸੰਸਥਾਵਾਂ ਦੇ ਨਾਲ ਮਿਲ ਕੇ। ਸੋ ਆਪਣੇ ਵਾਰਡ ਦੇ ਵਿੱਚ ਜਨਤਾ ਨਾਲ ਵਿਚਰਦੇ ਰਹਿੰਦੇ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ। ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ।
ਠੇਕੇ ਦੇਤੇ, ਬਾਥਰੂਮਸ ਦੇ ਠੇਕੇ ਦੇਤੇ, ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ ਤੇ ਇਸ ਸਿਸਟਮ ਤੋਂ ਮੈਂ ਹੋ ਗਿਆ ਸੀ ਪਰੇਸ਼ਾਨ। ਸਿਸਟਮ ਚੇਂਜ ਕਰਨ ਲਈ ਨਾ ਸਿਸਟਮ 'ਚ ਆਉਣਾ ਪੈਂਦਾ। ਜੀ ਜੀ ਜੀ। ਨਾਰੇ ਲਾ ਕੇ ਨਹੀਂ ਹੁੰਦਾ, ਭਗਤ ਸਿੰਘ ਤੇਰੀ ਸੋਚ ਤੇ ਪੈਰਾ ਦਿਆਂਗੇ ਠੋਕ ਕੇ, ਭਗਤ ਸਿੰਘ ਬਣਨਾ ਪੈਂਦਾ, ਫਾਂਸੀ ਚੜ੍ਹਨਾ ਪੈਂਦਾ। ਸੋ ਵਾਹਿਗੁਰੂ ਅੱਗੇ ਅਰਦਾਸ ਕੀਤੀ ਔਰ ਮੈਦਾਨ 'ਚ ਉਤਰ ਗਏ ਔਰ ਘਰ ਘਰ ਜਾ ਕੇ ਜਨਤਾ ਨੂੰ, ਵਾਰਡ ਵਾਸੀਆਂ ਨੂੰ ਅਸੀਂ ਕੇਜਰੀਵਾਲ ਰੋਲ ਮਾਡਲ ਸਮਝਾਇਆ। ਕੇਜਰੀਵਾਲ ਦੇ ਨਾਮ ਦੇ ਅੱਗੇ ਰੋਲ ਮਾਡਲ ਇਸ ਕਰਕੇ ਲੱਗਦਾ ਕਿਉਂਕਿ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਕੰਮ ਕੀਤੇ ਨੇ, ਕੰਮ ਦੇ ਹੀ ਕਰਕੇ ਰੋਲ ਮਾਡਲ ਲੱਗਿਆ। ਕੋਈ ਵੀ ਸੀਐਮ ਨਹੀਂ ਹੈ ਜਿਹਦੇ ਨਾਮ ਦੇ ਅੱਗੇ ਰੋਲ ਮਾਡਲ ਲੱਗਦਾ। ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਜਿਹੜੀ ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ ਜੀ, ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ, ਔਰ ਇਹ ਜ਼ਮੀਰ ਵਿਕਦੀ ਨਹੀਂ। ਜਿੰਨਾ ਮਰਜ਼ੀ ਲਾਲਚ ਉਹ ਦੇ ਦੇਣ। ਆਮ ਆਦਮੀ ਪਾਰਟੀ ਲਈ ਜੁੜਿਆ, ਖੜਾ ਹੋਇਆ, ਜਿੱਤਿਆ, ਹੋਰ ਆਮ ਆਦਮੀ ਪਾਰਟੀ ਲਈ ਹੀ ਕੰਮ ਕਰਦਾ ਰਹਾਂਗਾ। ਸੋ ਇਹ ਵਰਕਾ ਹੀ ਪਾੜ ਦੇਣ ਕਿ ਮੈਂ ਇੱਥੋਂ ਉਹਨਾਂ ਕੋ ਨਹੀਂ। ਜਿਹੜੇ ਬਾਕੀ ਕਾਉਂਸਲਰਸ ਨੂੰ ਤਾਲਮੇਲ ਕੀਤਾ ਜਾ ਰਿਹਾ, ਉਹਨਾਂ ਨਾਲ ਟਾਈ ਅਪ ਕੀਤਾ ਜਾ ਰਿਹਾ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ? ਦੇਖੋ ਸਾਡੇ ਜਿੰਨੇ ਵੀ ਇਹ 14 ਯੋਧੇ ਜਿੱਤ ਕੇ ਆਏ ਨੇ, ਵੈਸੇ ਸਾਡੇ 35 ਯੋਧੇ ਨੇ ਜਿਨ੍ਹਾਂ ਨੇ ਲੜਾਈ ਲੜੀ ਹੈ, ਕਿਉਂਕਿ ਦੇਖੋ ਹਾਰ ਜਿੱਤ ਇੱਕ ਦੀ ਹੁੰਦੀ ਹੈ। ਸੋ 14 ਯੋਧੇ ਸਾਡੇ ਜਿੱਤ ਕੇ ਆਏ ਨੇ। ਸੋ ਇਹ 14 ਦੇ 14 ਯੋਧੇ ਇਹ ਵਿਕਣ ਵਾਲੇ ਨਹੀਂ ਹੈ, ਕਿਉਂਕਿ ਇਹਨਾਂ 'ਚੋਂ ਕਈ ਟੀਚਰ ਨੇ, ਕੋਈ ਸੀਏ ਹੈ ਤੇ ਕੋਈ ਪ੍ਰੋਪਰਟੀ ਡੀਲਰ ਹੈ ਤੇ ਕੋਈ ਟੈਕਸੀ ਡਰਾਈਵਰ ਹੈ ਤੇ ਮੈਂ ਢਾਬੇ ਵਾਲਾ। ਸੋ ਸਾਡਾ ਇੱਕ ਈਮਾਨ ਹੈ, ਸਾਡੇ ਕੋਲ ਜ਼ਮੀਰ ਹੈ, ਉਹ ਵਿਕਣ ਵਾਲੀ ਨਹੀਂ ਹੈ। ਸੋ ਅਸੀਂ ਪੋਲੀਟਿਕਸ ਦੇ ਵਿੱਚ ਇਸ ਕਰਕੇ ਆਏ ਹਾਂ ਕਿਉਂਕਿ ਅਸੀਂ ਇਹ ਕਰਪਟ ਸਿਸਟਮ। ਰਾਜਨੀਤੀ ਦੀ ਜਿਹੜੀ ਸਥਿਤੀ ਆ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਆ, ਕਿਉਂਕਿ ਸਰਕਾਰਾਂ ਤੋੜੀਆਂ ਵੀ ਬਹੁਤ ਗਈਆਂ। ਜੇ ਆਪਾਂ ਪੂਰੇ ਭਾਰਤ ਦੀ ਗੱਲ ਕਰੀਏ, ਇਹ ਦੇਖੋ ਬੀਜੇਪੀ ਦਾ ਨਾ ਇਹ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਨ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ, ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ। ਜਿਹੜੇ ਖਰੀਦਣ ਦੀ ਗੱਲ ਹੋਈ ਹੈ, ਕਿਉਂਕਿ ਮੇਰਾ ਵਾਰ-ਵਾਰ ਪੁੱਛਣ ਦਾ ਮਕਸਦ ਇਹ ਹੈ ਕਿ ਆਖਿਰ ਕੀਮਤ ਕੀ ਤੈਅ ਕਰ ਰਹੇ ਨੇ? ਇੱਕ ਕਾਉਂਸਲਰ ਦੀ ਕੀ ਕੀਮਤ ਤੈਅ ਕੀਤੀ ਜਾ ਰਹੀ ਹੈ? ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ, ਮੈਂ ਕਿਵੇਂ ਦੱਸ ਸਕਦਾ ਕੀ ਤੈਅ ਕੀਤੀ? ਗੱਲਬਾਤ ਆਪਸੇ ਤਾਲਮੇਲ ਤਾਂ ਹੁੰਦਾ ਹੀ ਹੈ। ਹਾਲੇ ਤੱਕ ਮੇਰੇ ਮਤਲਬ ਸੰਗਿਆਨ ਚ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਇੱਦਾਂ ਦੀ ਜਦੋਂ ਤੁਸੀਂ ਜਿਹੜੀ ਵੋਟਾਂ ਦੀ ਗਿਣਤੀ ਹੁੰਦੀ ਹੈ, ਉਸ ਸਮੇਂ ਦੇ ਦਿਲ ਦੇ ਹਾਲਾਤ ਕੀ ਸੀ? ਕੀ ਸਿਚੁਏਸ਼ਨ ਸੀ ਜਦੋਂ ਅੰਦਰ ਮਸ਼ੀਨਾਂ ਖੋਲ੍ਹੀਆਂ ਜਾ ਰਹੀਆਂ ਸੀ, ਵੋਟਾਂ ਗਿਣੀਆਂ ਜਾ ਰਹੀਆਂ ਸੀ? ਉਦੋਂ ਕਿਵੇਂ ਦਾ ਲੱਗਦਾ ਸੀ ਕਿ ਯਾਰ ਇੱਕ ਆਮ ਇਨਸਾਨ ਤੇ ਦੂਜੇ ਪਾਸੇ ਸਿਟਿੰਗ ਮੇਅਰ? ਦੇਖੋ ਜਦੋਂ ਬੈਲਟ ਬਾਕਸ ਖੁੱਲ੍ਹੇ ਇੱਕ ਵਾਰੀ ਤਾਂ ਲੱਗ ਰਿਹਾ ਸੀ ਵੀ ਹੁਣ ਕੀ ਹੋਏਗਾ, ਪਰ ਜਿਵੇਂ ਪਹਿਲਾ ਰਾਊਂਡ ਹੋਇਆ ਤੇ ਮੈਂ 55 ਵੋਟਾਂ ਦੀ ਲੀਡ ਤੇ ਆਇਆ। ਪਹਿਲੇ ਰਾਊਂਡ ਦਾ ਰਿਜ਼ਲਟ ਆਇਆ 55 ਵੋਟਾਂ ਦੀ ਲੀਡ ਤੇ, ਤਾਂ ਮੈਂ ਉਸੇ ਟਾਈਮ ਆਪਣੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਤਾ। ਸੋ ਦੂਜੇ ਰਾਊਂਡ ਦੇ ਵਿੱਚ 356 355 ਦੀ ਲੀਡ ਹੋ ਗਈ, ਤੀਜੇ ਰਾਊਂਡ 'ਚ 400 ਕੁਛ ਦੀ, ਔਰ ਜਿੱਦਾਂ ਹੀ ਆਖਰੀ ਰਾਊਂਡ ਆਇਆ ਉਹ 828 ਤੇ ਕਾਊਂਟਿੰਗ ਕਲੋਜ਼ ਹੋਈ। ਸੋ ਇੱਕ ਵਾਰੀ ਤਾਂ ਦੇਖੋ ਡਰ ਲੱਗਦਾ ਹੀ ਹੈ ਵੀ ਵਾਕਈ ਮੈਂ ਜਨਤਾ ਦੀ ਉਮੀਦਾਂ ਤੇ, ਜਨਤਾ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਤੇ ਮੈਂ ਹੁਣ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਨਾ, ਤੇ ਇੱਕ ਵਾਰੀ ਤਾਂ ਲੱਗਦਾ ਹੀ ਹੈ ਜੀ। ਹੁਣ ਕਿਸ ਤਰ੍ਹਾਂ ਦੇ ਕੰਮ ਕਰਨੇ ਆ ਲੋਕਾਂ ਵਾਸਤੇ? ਇਹ ਤੁਹਾਡੇ ਜਿਹੜਾ ਵਾਰਡ ਹੈ, ਉਸ ਵਾਰਡ ਦੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਉਹਨਾਂ ਵਾਸਤੇ ਕਿਸ ਤਰ੍ਹਾਂ ਦੇ ਕੰਮ ਕਰਨੇ? ਸਾਡੇ ਵਾਰਡ ਦੇ ਵਿੱਚ ਨਾ ਹਰ ਥਾਂ ਅਲੱਗ-ਅਲੱਗ ਪਰੇਸ਼ਾਨੀ ਹੈ, ਦਿੱਕਤ ਹੈ, ਔਰ ਕੋਈ ਜ਼ਿਆਦਾ ਵੱਡੀ ਨਹੀਂ ਹੈ। ਮਤਲਬ ਜਿਵੇਂ ਮੈਂ ਵੋਟ ਮੰਗਣ ਕਿਸੇ ਦੇ ਘਰ ਗਿਆ ਤਾਂ ਬਜ਼ੁਰਗ ਮਾਤਾ ਬਾਹਰ ਬੈਠੀ ਹੈ ਤਾਂ ਕਹਿੰਦੀ ਬੱਚੇ ਮੇਰੇ ਘਰ ਦੇ ਬਾਹਰ ਨਾ ਧੁੱਪ ਨਹੀਂ ਆਉਂਦੀ ਆ, ਪੇੜ ਕਟਵਾਉਣੇ। ਸੋ ਇੱਦਾਂ ਮਤਲਬ ਇੱਦਾਂ ਦੇ ਵੀ ਕੰਮ ਹੈਗੇ ਨੇ, ਔਰ ਅਸੀਂ ਇੱਕ ਬੜਾ ਹੀ ਸਿਸਟਮੈਟਿਕ ਵੇ ਨਾਲ ਪ੍ਰਾਇਓਰਟੀ ਬੇਸਿਸ ਨਾਲ ਜਨਤਾ ਦੇ ਵਿੱਚ ਵਿਚਰਨਾ, ਉਹਨਾਂ ਨੂੰ ਪੁੱਛਣਾ ਵੀ ਤੁਹਾਡੀ ਪ੍ਰਾਇਓਰਟੀਜ਼ ਕੀ ਹੈ। ਕਿਉਂਕਿ ਸਾਡੇ 22 ਸੈਕਟਰ ਦੇ ਵਿੱਚ 35 ਪਾਰਕਸ ਨੇ ਜਿਹਦਾ ਠੇਕਾ 21 ਬੰਦੇ ਕੋਲ ਹੈ, ਉਹ ਵੀ ਇਹਨਾਂ ਦਾ ਲੀਡਰ ਹੈ ਬੀਜੇਪੀ ਦਾ। ਕਿਉਂਕਿ ਤੁਹਾਨੂੰ ਪਤਾ ਇਹਨਾਂ 'ਚ ਭ੍ਰਸ਼ਟਾਚਾਰ ਭਰਿਆ ਪਿਆ, ਆਪਣੇ ਰਿਸ਼ਤੇਦਾਰਾਂ ਨੂੰ ਦੇਈ ਜੋ ਠੇਕੇ, ਪੈਸੇ ਦੇਈ ਜੋ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ MOU ਚੈੱਕ ਕਰਨਾ ਵੀ
ਕਿਸ ਸ਼ਰਤਾਂ ਤੇ ਤੁਹਾਨੂੰ ਇਹ ਮਿਲਿਆ, ਉਹ ਸ਼ਰਤਾਂ ਪੂਰੀਆਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਔਰ ਇਦਾਂ ਹੀ ਸਾਡੇ ਪਬਲਿਕ ਟਾਇਲਟਸ ਨੇ, ਉਹਦੇ ਠੇਕੇ ਵੀ ਉਹਦੇ ਕੋਲ ਹੀ ਨੇ। ਸੋ ਬਹੁਤ ਵੱਡਾ ਇਹਨਾਂ ਦੇ ਵਿੱਚ ਝੋਲ ਚਾਲ ਹੈ। ਪਹਿਲਾਂ ਤਾਂ ਇਹ ਝੋਲ ਚਾਲ ਖਤਮ ਕਰਨਾ ਪਏਗਾ, ਫਿਰ ਜਨਤਾ ਦੀ ਪ੍ਰਾਇਓਰਟੀ ਬੇਸਿਸ ਦੇ ਵਿੱਚ ਸਾਡੇ ਜਿਹੜੇ ਕੇਜਰੀਵਾਲ ਜੀ ਦੀ ਗਰੰਟੀਆਂ ਨੇ, ਪਾਣੀ, ਬਿਜਲੀ, ਹੈਲਥ, ਐਜੂਕੇਸ਼ਨ, ਸਫਾਈ, ਇਹਨਾਂ 'ਤੇ ਅਸੀਂ ਵਰਕਆਊਟ ਕਰਨਾ ਸ਼ੁਰੂ ਕਰ ਦੇਣਾ, ਕਿਉਂਕਿ ਬਹੁਤ ਸਾਰੇ ਇਹਦੇ 'ਚ ਸੀਨੀਅਰ ਆਪਣਾ ਅਫਸਰਸ ਹੁੰਦੇ ਨੇ, ਐਕਸੀਅਨਸ ਹੁੰਦੇ ਨੇ, ਹੈਲਥ ਅਫਸਰ ਹੁੰਦੇ ਨੇ। ਸਾਰਿਆਂ ਨੇ ਇੱਕ ਮੀਟਿੰਗ ਰੱਖਾਂਗੇ, ਉਹਨਾਂ ਨੂੰ ਪੁੱਛਾਂਗੇ ਤੁਸੀਂ ਕਿਹੜੇ, ਕਿਉਂਕਿ ਨਵਾਂ ਇਸ ਲਾਈਨ ਦੇ ਵਿੱਚ ਆ, ਪੋਲੀਟਿਕਸ ਮੈਨੂੰ ਆਉਂਦੀ ਨਹੀਂ ਹੈ, ਕੰਮ ਕਰਨੇ ਮੈਨੂੰ ਆਉਂਦੇ ਨੇ। ਸੋ ਜੋ ਕੰਮ ਕਰਨ ਦੀ ਸਟ੍ਰੈਟਜੀ ਬਣੇਗੀ ਉਹ ਕੰਮ ਅਸੀਂ ਕਰਾਂਗੇ। ਮੇਅਰ ਦੀ ਦੌੜ ਵਿੱਚ ਹੈਗੇ ਹੋ? ਇਹ ਵੀ ਪਾਰਟੀ ਹਾਈ ਕਮਾਂਡ ਦਾ ਫੈਸਲਾ। ਮੇਅਰ ਨਹੀਂ, ਤੁਹਾਡਾ ਅੰਦਰੋਂ ਇੱਕ ਬੰਦੇ ਦੀ ਭਾਵਨਾਵਾਂ ਤਾਂ ਹੁੰਦੀਆਂ, ਜਜ਼ਬਾਤ ਹੁੰਦੇ ਆ। ਨਹੀਂ, ਬਿਲਕੁਲ ਸਰ, ਜੇ ਹੁਣ ਪਾਰਟੀ ਹਾਈ ਕਮਾਂਡ ਮੈਨੂੰ ਕਹੇਗੀ ਕਿ ਅਸੀਂ ਤੁਹਾਨੂੰ ਐਜ਼ ਏ ਮੇਅਰ ਨੋਮੀਨੇਟ ਕਰ ਰਹੇ ਹਾਂ, ਤਾਂ ਮੈਂ ਬਿਲਕੁਲ ਉਹ ਵੀ ਸੇਵਾ ਨਿਭਾਵਾਂਗਾ। ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਰਿਜ਼ਰਵ ਹੈ ਸ਼ਾਇਦ। ਨਾ, ਇਸ ਵਾਰੀ ਤਾਂ ਲੇਡੀਜ਼ ਰਿਜ਼ਰਵ ਹੈ। ਲੇਡੀਜ਼ ਰਿਜ਼ਰਵ ਹੈ। ਸੋ ਜਰਨਲ ਵੀ ਹੈ, ਫਿਰ ਐਸਸੀ ਹੈ, ਫਿਰ ਜਰਨਲ ਹੈ, ਫਿਰ ਜਨਰਲ। ਸੋ ਇਦਾਂ ਹੀ ਕਿੰਨਾ ਦਾ ਸਭ ਤੋਂ ਜ਼ਿਆਦਾ ਜਿਹੜੀ ਸਥਿਤੀ ਜਿਹੜੀ ਇਹ ਹੁੰਦੀ ਹੈ ਕਿ ਤੁਹਾਡੀ ਜਿਹੜੀ ਪ੍ਰਮੋਸ਼ਨ ਕਹਿ ਲਓ ਜਾਂ ਇੱਕ ਪਪੂਲੈਰਿਟੀ ਉਦੋਂ ਬਣੀ ਕਿ ਜਦੋਂ ਤੁਹਾਡੀ ਫੋਟੋ ਆ ਜਿਹੜੀ ਸੋਸ਼ਲ ਮੀਡੀਆ ਦੇ ਚਾਰੇ ਪਾਸੇ ਵਾਇਰਲ ਹੁੰਦੀ ਹੈ ਕਿ ਸਿਟਿੰਗ ਮੇਅਰ ਨੂੰ ਇਹਨਾਂ ਵੱਲੋਂ ਦਮਨਪ੍ਰੀਤ ਜੀ ਵੱਲੋਂ ਹਰਾਇਆ ਗਿਆ, ਦਮਨਪ੍ਰੀਤ ਜੀ ਵੱਲੋਂ ਜਿਹੜੀ ਸੀਟ ਵਿਨ ਕੀਤੀ ਗਈ। ਉਦੋਂ ਜਜ਼ਬਾਤ ਕਿੱਦਾਂ ਦੇ ਜਦੋਂ ਚਾਰੇ ਪਾਸੇ ਦੋਸਤਾਂ ਦੇ, ਮਿੱਤਰਾਂ ਦੇ, ਰਿਸ਼ਤੇਦਾਰਾਂ ਦੇ? ਬਿਲਕੁਲ ਜੀ, ਬਿਲਕੁਲ। ਮਤਲਬ ਤੁਸੀਂ ਯਕੀਨ ਨਹੀਂ ਕਰੋਗੇ, ਅੱਜ 3 ਦਿਨ ਹੋ ਗਏ ਨੇ, ਤਾਂ ਮਤਲਬ ਹਲੇ ਵੀ ਕਈ ਬੰਦਿਆਂ ਦੀ ਇਹੀ ਕੰਪਲੇਂਟਸ ਹੈ, ਤੂੰ ਮੇਰਾ ਫੋਨ ਨਹੀਂ ਚੱਕ ਰਿਹਾ। ਹੁਣ ਮੈਂ ਤੁਹਾਡੇ ਨਾਲ ਬੈਠਾ, ਮੇਰਾ ਫੋਨ ਮੇਰੇ ਮੁੰਡੇ ਕੋਲ ਆ, ਘੱਟੋ ਘੱਟ 5-7 ਫੋਨ ਆ ਚੁੱਕੇ ਹੋਣੇ। ਸੋ ਇੱਦਾਂ ਕਰਕੇ ਫੋਨ ਵੀ ਬਹੁਤ ਆ ਰਹੇ ਨੇ। ਦੇਖੋ, ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ ਹੈ ਉਹ ਸਪੈਸ਼ਲ ਮੈਨੂੰ ਫੋਨ ਕਰ ਰਹੇ ਨੇ, ਮੇਰੇ ਯਾਰ ਦੋਸਤ, ਮੇਰੇ ਪਰਿਵਾਰ। ਦੇਖੋ, ਜਿਹੜੀ ਇਹ ਜਿੱਤ ਹੋਈ ਹੈ ਨਾ, ਇਹ ਮੇਰੀ ਇਕੱਲੇ ਦੀ ਜਿੱਤ ਨਹੀਂ ਹੈ, ਇਹ ਮੇਰੇ ਪਰਿਵਾਰ ਦੀ ਜਿੱਤ ਹੈ। ਮੇਰਾ ਪਰਿਵਾਰ ਪਲੱਸ ਮੇਰੇ ਵਾਰਡ ਵਾਸੀਆਂ ਦੀ ਜਿੱਤ ਹੈ। ਵਾਰਡ ਵਾਸੀਆਂ ਦੀ ਮਿਹਨਤ, ਮੇਰੇ ਪਰਿਵਾਰ ਦੀ ਮਿਹਨਤ ਅੱਜ ਇਹ ਰੰਗ ਲਿਆਈ ਹੈ, ਕਿਉਂਕਿ ਇਹ ਜਿਹੜੀ ਵੋਟਾਂ ਮਿਲੀਆਂ ਨੇ ਇਹ ਕੇਜਰੀਵਾਲ ਰੋਲ ਮਾਡਲ ਨੂੰ ਮਿਲੀ ਹੈ। ਮੈਨੂੰ ਸ਼ਾਇਦ ਘੱਟ ਮਿਲੀਆਂ ਹੋਣ, ਬਟ ਕੇਜਰੀਵਾਲ ਜੀ ਨੇ ਦਿੱਲੀ ਦਾ ਨਕਸ਼ਾ ਬਦਲਤਾ। ਇਹ ਵੋਟਾਂ ਉਹਨੂੰ ਮਿਲੀਆਂ ਔਰ ਜਨਤਾ ਹੁਣ ਬਦਲਾਵ ਚਾਹੁੰਦੀ ਹੈ, ਔਰ ਅਸੀਂ ਵੀ 22 ਸੈਕਟਰ ਦਾ 23 ਸੈਕਟਰ ਦਾ ਨਕਸ਼ਾ ਬਦਲਾ। ਪੰਜਾਬ ਬਾਰੇ ਕੀ ਸੋਚਦੇ ਹੋ ਕਿ ਪੰਜਾਬ ਦੇ ਵਿੱਚ ਇਲੈਕਸ਼ਨ, ਵਿਧਾਨ ਸਭਾ ਇਲੈਕਸ਼ਨ ਹੋਣ ਜਾ ਰਿਹਾ ਹੈ, ਸਰਗਰਮੀਆਂ ਤੇਜ਼ ਆ, ਆਮ ਆਦਮੀ ਪਾਰਟੀ ਉੱਥੇ ਵੀ ਦਾਅਵੇ ਕਰ ਰਹੀ ਹੈ, ਪੰਜਾਬ ਬਾਰੇ ਕੀ ਦੇਖਦੇ? ਦੇਖੋ, ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਸਾਨੂੰ ਆਮ ਆਦਮੀ ਪਾਰਟੀ ਨੂੰ ਪਿਆਰ ਮਿਲਿਆ, ਉਹ ਪਿਆਰ ਇਸ ਕਰਕੇ ਮਿਲਿਆ, ਪਹਿਲੀ ਵਾਰ ਐਮਸੀ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ, 14 ਸੀਟਾਂ ਕੱਢੀਆਂ ਨੇ। ਜਨਤਾ ਨੇ ਪਿਆਰ ਦਿੱਤਾ ਕੇਜਰੀਵਾਲ ਰੋਲ ਮਾਡਲ ਨੂੰ, ਕਿਉਂਕਿ ਜਨਤਾ ਬਦਲਾਵ ਚਾਹੁੰਦੀ ਹੈ। ਸੇਮ ਹੀ ਹਾਲਾਤ ਇਸ ਟਾਈਮ ਪੰਜਾਬ ਦੇ ਨੇ। ਪੰਜਾਬ ਦੇ ਵਿੱਚ 2 ਹੀ ਸਿਆਸੀ ਪਾਰਟੀਆਂ ਨੇ, ਅਕਾਲੀ, ਬੀਜੇਪੀ, ਜਾਂ ਤੁਹਾਡੀ ਕਾਂਗਰਸ, ਜਾਂ ਹੁਣ ਨਵੀਂ ਕਾਂਗਰਸ ਪਾਰਟ 2 ਲਾ ਲਓ, ਜਾਂ ਬੀਜੇਪੀ ਪਾਰਟ 2 ਲਾ ਲਓ। ਸੋ ਬੰਦੇ ਉਹੀ ਨੇ, ਚਿਹਰੇ ਹੋਈ ਨੇ, ਉਹੀ ਨੇ। ਉਹਨਾਂ ਨੂੰ ਸਿਰਫ ਆਪਣੀ ਕੁਰਸੀ ਦਾ ਪਤਾ ਹੈ, ਵਿਕਾਸ ਦਾ ਨਹੀਂ ਪਤਾ। ਅਤੇ ਪੰਜਾਬ ਦੀ ਜਨਤਾ ਵੀ ਡੈਫੀਨੇਟਲੀ ਬਦਲਾਵ ਚਾਹੁੰਦੀ ਹੈ। ਔਰ ਇਸ ਵਾਰੀ ਤੁਸੀਂ ਦੇਖਣਾ 101% ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਔਰ ਜੋ ਦਿੱਲੀ ਰੋਲ ਮਾਡਲ ਬਣਿਆ ਉਹ ਚੰਡੀਗੜ੍ਹ ਰੋਲ ਮਾਡਲ ਬਣ ਜਾਣਾ ਹੈ, ਫਿਰ ਉਹ ਪੰਜਾਬ ਰੋਲ ਮਾਡਲ ਬਣ ਜਾਣਾ ਹੈ। ਫਿਰ ਇਹਨਾਂ ਸਾਰਿਆਂ ਦਾ ਪ੍ਰਭਾਵ ਗੋਆ ਵੀ ਪਏਗਾ, ਉੱਤਰਾਖੰਡ ਵੀ ਪਏਗਾ, ਔਰ ਇੱਕ ਦਿਨ ਆਏਗਾ ਸਾਡੇ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣ ਜਾਣਗੇ। ਇਹ ਬੀਜੇਪੀ ਦੀਆਂ ਜੜ੍ਹਾਂ ਕੱਢਣੀਆਂ ਆਪਾਂ। ਇਹ ਜੜ੍ਹਾਂ ਚੰਡੀਗੜ੍ਹ ਤੋਂ ਵੱਢਣੀਆਂ ਸ਼ੁਰੂ ਹੋ ਚੁੱਕੀਆਂ ਨੇ, ਪੰਜਾਬ 'ਚ ਵੱਢਾਂਗੇ, ਹੌਲੀ ਹੌਲੀ ਸਾਰੇ ਦੇਸ਼ 'ਚ ਫੈਲਾਂਗੇ। ਜਦੋਂ ਕੇਜਰੀਵਾਲ ਜੀ ਬਣ ਗਏ ਪ੍ਰਧਾਨ ਮੰਤਰੀ ਤਾਂ ਸ਼ਾਇਦ ਹੀ ਕੋਈ ਬੱਚਾ ਭੁੱਖਾ ਸੋਏਗਾ। ਨਹੀਂ, ਪੰਜਾਬ ਦੇ ਵਿੱਚ ਤਾਂ ਸਿਆਸੀ ਪਾਰਟੀਆਂ ਇਹ ਵੀ ਕਹਿੰਦੀਆਂ ਕਿ ਜਿਹੜੀ ਕੇਜਰੀਵਾਲ ਸਾਹਿਬ ਨੇ ਇਹ ਬੀਜੇਪੀ ਦਾ ਪਾਰਟ 2 ਨੇ ਜਾਂ ਬੀਜੇਪੀ ਦੀ ਬੀ ਟੀਮ ਦਾ ਹਿੱਸਾ ਨੇ, ਇਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਜਾ ਰਹੇ ਆ। ਦੇਖੋ, ਜਦੋਂ ਕਿਸੇ ਬੰਦੇ ਨੇ ਸੇਵਾ ਕਰਨੀ ਹੁੰਦੀ, ਸੇਵਾ ਭਾਵਨਾ ਉਹਦੇ ਅੰਦਰ ਹੁੰਦੀ ਹੈ, ਉਹਨੇ ਸੇਵਾ ਕਰਨੀ ਹੈ। ਪਰ ਜਦੋਂ ਪਾਰਟੀ ਉਹਨੂੰ ਸੇਵਾ ਕਰਨ ਨਾ ਦੇਵੇ, ਹਾਈ ਕਮਾਂਡ ਆਪਣੀ ਚੀਜ਼ਾਂ ਚਲਾਉਣ, ਤਾਂ ਕੋਈ ਵੀ ਆਮ ਆਦਮੀ ਪਾਰਟੀ 'ਚ ਆ ਕੇ ਆਮ ਇਨਸਾਨ, ਇਮਾਨਦਾਰ ਇਨਸਾਨ ਜੁੜ ਸਕਦਾ। ਸੋ ਬੀਜੇਪੀ ਦੇ ਵੀ ਕਾਫੀ ਜੁੜੇ ਹੋਏ ਨੇ, ਕਾਂਗਰਸ ਦੇ ਵੀ ਕਾਫੀ ਜੁੜੇ ਹੋਏ ਨੇ, ਇੱਧਰੋਂ ਟੁੱਟ ਕੇ ਉੱਧਰ ਵੀ ਗਏ ਨੇ। ਗੱਲ ਇਹ ਹੈ ਵੀ ਕੇਜਰੀਵਾਲ ਸਾਹਿਬ ਦੀ ਸੋਚ ਨਹੀਂ। ਇੱਕ ਹੋਰ ਜਿਹੜਾ ਕਿ ਤੁਹਾਡੇ ਜਵਾਬ ਦੇ ਵਿੱਚੋਂ ਇਹ ਸਵਾਲ ਉੱਠ ਰਿਹਾ ਕਿ ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ?
ਕਿਉਂਕਿ ਬਹੁਤ ਸਾਰੇ ਇਦਾਂ ਦੇ ਲੋਕ ਆ ਜਿਹੜੇ ਜਿਨ੍ਹਾਂ ਤੇ ਕਰਪਸ਼ਨ ਚਾਰजेस ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਕਰਨਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਦਿੰਦੇ ਤਾਂ ਪਾਰਟੀ ਨਾ ਛੱਡਦੇ। ਸਾਡੇ ਕੋਲ ਸਾਡੇ ਚੰਡੀਗੜ੍ਹ ਦਾ ਸ਼੍ਰੀ ਪ੍ਰਦੀਪ ਛਾਬੜਾ ਜੀ 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ 14 ਸੀਟਾਂ ਲੈ ਕੇ ਆਏ ਨੇ, ਪਿਆਰ ਮਿਲਿਆ ਜਨਤਾ ਦਾ। ਕੇਜਰੀਵਾਲ ਸਾਹਿਬ ਨੇ ਜਦੋਂ ਦਿੱਲੀ ਦੇ ਵਿੱਚ ਕੰਮ ਕਰਨੇ ਸ਼ੁਰੂ ਕੀਤੇ ਤਾਂ ਉਦੋਂ ਉੱਥੇ ਉਹਨਾਂ ਦੀ ਸਰਕਾਰ ਨਹੀਂ ਬਣੀ। ਕਿੰਨੀ ਸੀਟਾਂ ਸੀ? 32। ਸਰਕਾਰ ਨਹੀਂ ਬਣੀ, ਨਹੀਂ ਸੈਟਿੰਗ ਹੋਈ, ਦੁਬਾਰਾ ਇਲੈਕਸ਼ਨ ਹੋਈ, ਕਿੰਨੀ ਸੀਟਾਂ ਆਈਆਂ? 67। ਇਹ ਸਿਰਫ 2 ਮਹੀਨੇ 'ਚ ਕੰਮ ਦਾ ਹੀ ਨਤੀਜਾ ਸੀ, 32 ਤੋਂ 67 ਹੋ ਗਿਆ। ਸੋ ਸੋਚ ਹੈ ਉਸ ਬੰਦੇ ਦੀ, ਕਿਉਂਕਿ ਉਹ ਵੀ ਸਿਸਟਮ ਤੋਂ ਪਰੇਸ਼ਾਨ ਹੋ ਕੇ ਆਪਣੀ ਜੌਬ ਤੋਂ ਅਸਤੀਫਾ ਦਿੱਤਾ, ਅੰਦੋਲਨ 'ਚ ਬੈਠੇ, ਪਾਰਟੀ ਤਿਆਰ ਕੀਤੀ। ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ, ਵੀ ਗੰਦਗੀ ਤੇ ਝਾੜੂ ਫੇਰਨਾ। ਸੋ ਇੱਕ ਉਹਨਾਂ ਦਾ ਜਿਹੜਾ ਮਿਹਨਤ ਲਈ ਦੀ ਅੱਜ ਚੰਡੀਗੜ੍ਹ 'ਚ ਰੰਗ ਲਿਆਈ ਹੈ ਔਰ ਪੰਜਾਬ 'ਚ ਵੀ ਲੈ ਕੇ ਆਈ। ਸੋ ਇਹ ਸਨ ਦਮਨਪ੍ਰੀਤ ਸਿੰਘ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਜੇਤੂ ਰਹੇ ਨੇ। ਇਹਨਾਂ ਵੱਲੋਂ ਕਿਹਾ ਇਹ ਵੀ ਜਾ ਰਿਹਾ ਕਿ ਜਿਹੜੇ ਇਸ ਵਾਰਡ ਦੇ ਲੋਕ ਨੇ ਉਹਨਾਂ ਨੇ ਇਹਨਾਂ 'ਤੇ ਭਰੋਸਾ ਕੀਤਾ ਤੇ ਇਹ ਵੀ ਉਹਨਾਂ ਦੇ ਭਰੋਸੇ ਨੂੰ ਪੂਰਨ ਤੌਰ 'ਤੇ ਨਿਭਾਉਣਗੇ। ਪਰ ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾਂਦੇ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਇਹਨਾਂ ਵੱਲੋਂ ਨਿਭਾਈਆਂ ਜਾਂਦੀਆਂ। ਸੋ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਦੇ ਰਹਾਂਗੇ। ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ। ਠੇਕੇ ਦੇ ਦਿੱਤੇ ਬਾਥਰੂਮਸ ਦੇ, ਠੇਕੇ ਦੇ ਦਿੱਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ। ਭਾਜਪਾ ਵੱਲੋਂ ਕਾਉਂਸਲਰ ਨੂੰ ਖਰੀਦਣ ਦੀ ਗੱਲ ਕੀਤੀ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ। ਜਿਹੜੀ ਸਥਿਤੀ ਹੈ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ। ਬੀਜੇਪੀ ਦਾ ਨਾ ਕੰਮ ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਂਡ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਂਡ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਂਡ। ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ ਹੈ? ਕਿਉਂਕਿ ਬਹੁਤ ਸਾਰੇ ਇਦਾਂ ਦੇ ਲੋਕ ਆ ਜਿਹੜੇ ਜਿਨ੍ਹਾਂ ਤੇ ਕਰਪਸ਼ਨ ਚਾਰजेस ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਦਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ, ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਨਹੀਂ ਦਿੰਦੇ ਤਾਂ ਪਾਰਟੀ ਨਾ ਛੱਡੇ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ ਸ਼੍ਰੀ ਪ੍ਰਦੀਪ ਛਾਬੜਾ 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ
14 ਸੀਟਾਂ ਲੈ ਕੇ ਆਏ, ਪਿਆਰ ਮਿਲਿਆ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਹੁੰਦਾ ਤੇ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਪ੍ਰਾਪਤ ਹੁੰਦੀ ਹੈ ਤੇ ਇਸ ਜਿੱਤ ਦੌਰਾਨ ਜਿਹੜੀ ਸਭ ਤੋਂ ਖਾਸ ਸੀਟ ਰਹਿੰਦੀ ਹੈ ਉਹ ਹੈ ਸੈਕਟਰ 22 ਦੀ, ਜਿੱਥੋਂ ਕਿ ਕਾਉਂਸਲਰ ਦਮਨਪ੍ਰੀਤ ਸਿੰਘ ਬਾਦਲ ਜੋ ਕਿ ਜਿੱਤਦੇ ਆ ਤੇ ਪ੍ਰੈਜ਼ੈਂਟ ਜੋ ਸਿਟਿੰਗ ਮੇਅਰ ਹੈ ਉਹਨੂੰ ਸ਼ਿਕਸ਼। ਦਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਰ, ਥੈਂਕ ਯੂ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ, ਕਿੱਦਾਂ ਦੀ ਸਿਚੁਏਸ਼ਨ ਸੀ? ਸਿਚੁਏਸ਼ਨ ਬਹੁਤ ਹੀ ਵਧੀਆ ਸੀਗੀ ਜੀ, ਕਿਉਂਕਿ ਜਦੋਂ ਅਸੀਂ ਸਿਸਟਮ ਤੋਂ ਪਰੇਸ਼ਾਨ ਹੋ ਗਏ, ਕਰਪਟ ਸਿਸਟਮ ਤੋਂ, ਸਾਡੇ ਕੋਲ ਪਹਿਲਾਂ ਨਾ ਵਿਕਲਪ ਨਹੀਂ ਹੁੰਦਾ ਸੀ, ਜਾਂ ਕਾਂਗਰਸ ਜਾਂ ਬੀਜੇਪੀ, ਜਾਂ ਕਾਂਗਰਸ ਜਾਂ ਬੀਜੇਪੀ। ਬਟ ਜੋ ਕੇਜਰੀਵਾਲ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ, ਜੋ ਉਹਨਾਂ ਦਾ ਰੋਲ ਮਾਡਲ ਹੈ, ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਂ ਉਹਨਾਂ ਨੂੰ ਜੁਆਇਨ ਕੀਤਾ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਕਰੋਨਾ ਕਾਲ ਤੋਂ ਹੀ ਸੋਸ਼ਲ ਵਰਕਿੰਗ ਸਾਡੀ ਚੱਲ ਰਹੀ ਹੈ, ਸੇਵਾਵਾਂ ਸਾਡੀਆਂ ਚੱਲ ਰਹੀਆਂ ਸੰਸਥਾਵਾਂ ਦੇ ਨਾਲ ਮਿਲ ਕੇ। ਸੋ ਆਪਣੇ ਵਾਰਡ ਦੇ ਵਿੱਚ ਜਨਤਾ ਨਾਲ ਵਿਚਰਦੇ ਰਹਿੰਦੇ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਿਆ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ, ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ, ਠੇਕੇ ਦੇਤੇ, ਬਾਥਰੂਮਸ ਦੇ ਠੇਕੇ ਦੇਤੇ, ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ ਤੇ ਇਸ ਸਿਸਟਮ ਤੋਂ ਮੈਂ ਹੋ ਗਿਆ ਸੀ ਪਰੇਸ਼ਾਨ। ਸਿਸਟਮ ਚੇਂਜ ਕਰਨ ਲਈ ਨਾ ਸਿਸਟਮ 'ਚ ਆਉਣਾ ਪੈਂਦਾ। ਜੀ ਜੀ ਜੀ। ਨਾਰੇ ਲਾ ਕੇ ਨਹੀਂ ਹੁੰਦਾ, ਭਗਤ ਸਿੰਘ ਤੇਰੀ ਸੋਚ ਤੇ ਪੈਰਾ ਦਿਆਂਗੇ ਠੋਕ ਕੇ, ਭਗਤ ਸਿੰਘ ਬਣਨਾ ਪੈਂਦਾ, ਫਾਂਸੀ ਚੜ੍ਹਨਾ ਪੈਂਦਾ। ਸੋ ਵਾਹਿਗੁਰੂ ਅੱਗੇ ਅਰਦਾਸ ਕੀਤੀ ਔਰ ਮੈਦਾਨ 'ਚ ਉਤਰ ਗਏ ਔਰ ਘਰ ਘਰ ਜਾ ਕੇ ਜਨਤਾ ਨੂੰ, ਵਾਰਡ ਵਾਸੀਆਂ ਨੂੰ ਅਸੀਂ ਕੇਜਰੀਵਾਲ ਰੋਲ ਮਾਡਲ ਸਮਝਾਇਆ। ਕੇਜਰੀਵਾਲ ਦੇ ਨਾਮ ਦੇ ਅੱਗੇ ਰੋਲ ਮਾਡਲ ਇਸ ਕਰਕੇ ਲੱਗਦਾ ਕਿਉਂਕਿ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਕੰਮ ਕੀਤੇ ਨੇ, ਕੰਮ ਦੇ ਹੀ ਕਰਕੇ ਰੋਲ ਮਾਡਲ ਲੱਗਿਆ। ਕੋਈ ਵੀ ਸੀਐਮ ਨਹੀਂ ਹੈ ਜਿਹਦੇ ਨਾਮ ਦੇ ਅੱਗੇ ਰੋਲ ਮਾਡਲ ਲੱਗਦਾ। ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਜਿਹੜੀ ਭਾਜਪਾ ਵੱਲੋਂ ਕਾਉਂਸਲਰ ਨੂੰ ਖਰੀਦਣ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ ਜੀ, ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ, ਔਰ ਇਹ ਜ਼ਮੀਰ ਵਿਕਦੀ ਨਹੀਂ। ਜਿੰਨਾ ਮਰਜ਼ੀ ਲਾਲਚ ਉਹ ਦੇ ਦੇਣ। ਆਮ ਆਦਮੀ ਪਾਰਟੀ ਲਈ ਜੁੜਿਆ, ਖੜਾ ਹੋਇਆ, ਜਿੱਤਿਆ, ਹੋਰ ਆਮ ਆਦਮੀ ਪਾਰਟੀ ਲਈ ਹੀ ਕੰਮ ਕਰਦਾ ਰਹਾਂਗਾ। ਸੋ ਇਹ ਵਰਕਾ ਹੀ ਪਾੜ ਦੇਣ ਕਿ ਮੈਂ ਇੱਥੋਂ ਉਹਨਾਂ ਕੋ ਨਹੀਂ, ਜਿਹੜੇ ਬਾਕੀ ਕਾਉਂਸਲਰਸ ਨੂੰ ਤਾਲਮੇਲ ਕੀਤਾ ਜਾ ਰਿਹਾ, ਉਹਨਾਂ ਨਾਲ ਟਾਈ ਅਪ ਕੀਤਾ ਜਾ ਰਿਹਾ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ? ਦੇਖੋ, ਆ ਰਹੀ ਹੈ ਕੀ ਸਾਡੇ ਜਿੰਨੇ ਵੀ ਇਹ 14 ਯੋਧੇ ਜਿੱਤ ਕੇ ਆਏ ਨੇ, ਵੈਸੇ ਸਾਡੇ 35 ਯੋਧੇ ਨੇ ਜਿਨ੍ਹਾਂ ਨੇ ਲੜਾਈ ਲੜੀ ਹੈ, ਕਿਉਂਕਿ ਦੇਖੋ ਹਾਰ ਜਿੱਤ ਇੱਕ ਦੀ ਹੁੰਦੀ ਹੈ। ਸੋ 14 ਯੋਧੇ ਸਾਡੇ ਜਿੱਤ ਕੇ ਆਏ ਨੇ। ਸੋ ਇਹ 14 ਦੇ 14 ਯੋਧੇ ਇਹ ਵਿਕਣ ਵਾਲੇ ਨਹੀਂ ਹੈ, ਕਿਉਂਕਿ ਇਹਨਾਂ 'ਚੋਂ ਕਈ ਟੀਚਰ ਨੇ, ਕੋਈ ਸੀਏ ਹੈ ਤੇ ਕੋਈ ਪ੍ਰੋਪਰਟੀ ਡੀਲਰ ਹੈ ਤੇ ਕੋਈ ਟੈਕਸੀ ਡਰਾਈਵਰ ਹੈ ਤੇ ਮੈਂ ਢਾਬੇ ਵਾਲਾ। ਸੋ ਸਾਡਾ ਇੱਕ ਈਮਾਨ ਹੈ, ਸਾਡੇ ਕੋਲ ਜ਼ਮੀਰ ਹੈ, ਉਹ ਵਿਕਣ ਵਾਲੀ ਨਹੀਂ ਹੈ। ਸੋ ਅਸੀਂ ਪੋਲੀਟਿਕਸ ਦੇ ਵਿੱਚ ਇਸ ਕਰਕੇ ਆਏ ਹਾਂ ਕਿਉਂਕਿ ਅਸੀਂ ਇਹ ਕਰਪਟ ਸਿਸਟਮ। ਰਾਜਨੀਤੀ ਦੀ ਜਿਹੜੀ ਇਹ ਸਥਿਤੀ ਆ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਆ, ਕਿਉਂਕਿ ਸਰਕਾਰਾਂ ਤੋੜੀਆਂ ਵੀ ਬਹੁਤ ਗਈਆਂ। ਜੇ ਆਪਾਂ ਪੂਰੇ ਭਾਰਤ ਦੀ ਗੱਲ ਕਰੀਏ, ਇਹ ਦੇਖੋ ਬੀਜੇਪੀ ਦਾ ਨਾ ਇਹ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ। ਸਾਡੀ ਪਾਰਟੀ ਹਾਈ ਕਮਾਨ
ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ, ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ। ਜਿਹੜੇ ਖਰੀਦਣ ਦੀ ਗੱਲ ਹੋਈ ਹੈ, ਕਿਉਂਕਿ ਮੇਰਾ ਵਾਰ-ਵਾਰ ਪੁੱਛਣ ਦਾ ਮਕਸਦ ਇਹ ਹੈ ਕਿ ਆਖਰ ਕੀਮਤ ਕੀ ਤੈਅ ਕਰ ਰਹੇ ਨੇ, ਇੱਕ ਕਾਉਂਸਲਰ ਦੀ ਕੀ ਕੀਮਤ ਤੈਅ ਕੀਤੀ ਜਾਏ? ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ, ਮੈਂ ਕਿਵੇਂ ਦੱਸ ਸਕਦਾ ਕੀ ਤੈਅ ਕੀ ਗੱਲਬਾਤ ਆਪਸ ਵਿੱਚ ਤਾਲਮੇਲ ਤਾਂ ਹੁੰਦਾ ਹੀ ਹੈ। ਹਾਲੇ ਤੱਕ ਮੇਰੇ ਮਤਲਬ ਸੰਗਿਆਨ ਚ ਇੱਦਾਂ ਦੀ ਕੋਈ ਗੱਲਬਾਤ ਨਹੀਂ ਇੱਦਾਂ ਦੀ। ਜਦੋਂ ਤੁਸੀਂ ਜਿਹੜੀ ਵੋਟਾਂ ਦੀ ਗਿਣਤੀ ਹੁੰਦੀ ਹੈ ਉਸ ਸਮੇਂ ਦੇ ਦਿਲ ਦੇ ਹਾਲਾਤ ਕੀ ਸੀ, ਕੀ ਸਿਚੁਏਸ਼ਨ ਸੀ ਜਦੋਂ ਅੰਦਰ ਮਸ਼ੀਨਾਂ ਖੁੱਲੀਆਂ ਜਾ ਰਹੀਆਂ ਸੀ, ਵੋਟਾਂ ਗਿਣੀਆਂ ਜਾ ਰਹੀਆਂ ਸੀ, ਉਦੋਂ ਕਿਵੇਂ ਦਾ ਲੱਗਦਾ ਸੀ ਕਿ ਯਾਰ ਇੱਕ ਆਮ ਇਨਸਾਨ ਤੇ ਦੂਜੇ ਪਾਸੇ ਸਿਟਿੰਗ ਮੇਅਰ? ਦੇਖੋ ਜਦੋਂ ਬੈਲਟ ਬਾਕਸ ਖੁੱਲੇ ਇੱਕ ਵਾਰੀ ਤਾਂ ਲੱਗ ਰਿਹਾ ਸੀ ਵੀ ਹੁਣ ਕੀ ਹੋਏਗਾ, ਪਰ ਜਿਵੇਂ ਪਹਿਲਾ ਰਾਊਂਡ ਹੋਇਆ ਤੇ ਮੈਂ 55 ਵੋਟਾਂ ਦੀ ਲੀਡ ਤੇ ਆਇਆ। ਪਹਿਲੇ ਰਾਊਂਡ ਦਾ ਰਿਜ਼ਲਟ ਆਇਆ 55 ਵੋਟਾਂ ਦੀ ਲੀਡ ਤੇ, ਤਾਂ ਮੈਂ ਉਸੇ ਟਾਈਮ ਆਪਣੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਤਾ। ਸੋ ਦੂਜੇ ਰਾਊਂਡ ਦੇ ਵਿੱਚ 356 355 ਦੀ ਲੀਡ ਹੋ ਗਈ, ਤੀਜੇ ਰਾਊਂਡ 'ਚ 400 ਕੁਛ ਦੀ, ਔਰ ਜਿੱਦਾਂ ਹੀ ਆਖਰੀ ਰਾਊਂਡ ਆਇਆ ਉਹ 828 ਤੇ ਕਾਊਂਟਿੰਗ ਕਲੋਜ਼ ਹੋਈ। ਸੋ ਇੱਕ ਵਾਰੀ ਤਾਂ ਦੇਖੋ ਡਰ ਲੱਗਦਾ ਹੀ ਹੈ ਵੀ ਵਾਕਈ ਮੈਂ ਜਨਤਾ ਦੀ ਉਮੀਦਾਂ ਤੇ, ਜਨਤਾ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਤੇ ਮੈਂ ਹੁਣ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਨਾ, ਤੇ ਇੱਕ ਵਾਰੀ ਤਾਂ ਲੱਗਦਾ ਹੀ ਹੈ ਜੀ। ਹੁਣ ਕਿਸ ਤਰ੍ਹਾਂ ਦੇ ਕੰਮ ਕਰਨੇ ਆ ਲੋਕਾਂ ਵਾਸਤੇ? ਇਹ ਤੁਹਾਡੇ ਜਿਹੜਾ ਵਾਰਡ ਹੈ ਉਸ ਵਾਰਡ ਦੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ ਉਹਨਾਂ ਵਾਸਤੇ ਕਿਸ ਤਰ੍ਹਾਂ ਦੇ ਕੰਮ ਕਰਨੇ? ਸਾਡੇ ਵਾਰਡ ਦੇ ਵਿੱਚ ਨਾ ਹਰ ਥਾਂ ਅਲੱਗ-ਅਲੱਗ ਪਰੇਸ਼ਾਨੀ ਹੈ, ਦਿੱਕਤ ਹੈ, ਔਰ ਕੋਈ ਜ਼ਿਆਦਾ ਵੱਡੀ ਨਹੀਂ ਹੈ। ਮਤਲਬ ਜਿਵੇਂ ਮੈਂ ਵੋਟ ਮੰਗਣ ਕਿਸੇ ਦੇ ਘਰ ਗਿਆ ਤਾਂ ਬਜ਼ੁਰਗ ਮਾਤਾ ਬਾਹਰ ਬੈਠੀ ਹੈ ਤੇ ਉਹ ਕਹਿੰਦੀ ਬੱਚੇ ਮੇਰੇ ਘਰ ਦੇ ਬਾਹਰ ਨਾ ਧੁੱਪ ਨਹੀਂ ਆਉਂਦੀ ਆ, ਪੇੜ ਕਟਵਾਉਣੇ। ਸੋ ਇੱਦਾਂ ਮਤਲਬ ਇੱਦਾਂ ਦੇ ਵੀ ਕੰਮ ਹੈਗੇ ਨੇ, ਔਰ ਅਸੀਂ ਇੱਕ ਬੜਾ ਹੀ ਸਿਸਟਮੈਟਿਕ ਵੇ ਨਾਲ ਪ੍ਰਾਇਓਰਟੀ ਬੇਸਿਸ ਨਾਲ ਜਨਤਾ ਦੇ ਵਿੱਚ ਵਿਚਰਨਾ, ਉਹਨਾਂ ਨੂੰ ਪੁੱਛਣਾ ਵੀ ਤੁਹਾਡੀ ਪ੍ਰਾਇਓਰਟੀਜ਼ ਕੀ ਹੈ, ਕਿਉਂਕਿ ਸਾਡੇ 22 ਸੈਕਟਰ ਦੇ ਵਿੱਚ 35 ਪਾਰਕਸ ਨੇ ਜਿਹਦਾ ਠੇਕਾ 21 ਬੰਦੇ ਕੋਲ ਹੈ, ਉਹ ਵੀ ਇਹਨਾਂ ਦਾ ਲੀਡਰ ਹੈ ਬੀਜੇਪੀ ਦਾ। ਕਿਉਂਕਿ ਤੁਹਾਨੂੰ ਪਤਾ ਇਹਨਾਂ 'ਚ ਭ੍ਰਸ਼ਟਾਚਾਰ ਭਰਿਆ ਪਿਆ, ਆਪਣੇ ਰਿਸ਼ਤੇਦਾਰਾਂ ਨੂੰ ਦੇਈ ਜੋ ਠੇਕੇ, ਪੈਸੇ ਦੇਈ ਜੋ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ MOU ਚੈੱਕ ਕਰਨਾ ਵੀ ਕਿਸ ਸ਼ਰਤਾਂ 'ਤੇ ਤੁਹਾਨੂੰ ਇਹ ਮਿਲਿਆ, ਉਹ ਸ਼ਰਤਾਂ ਪੂਰੀਆਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਔਰ ਇੱਦਾਂ ਹੀ ਸਾਡੇ ਪਬਲਿਕ ਟੋਇਲਟਸ ਨੇ, ਉਹਦੇ ਠੇਕੇ ਵੀ ਉਹਦੇ ਕੋਲ ਹੀ ਨੇ। ਸੋ ਬਹੁਤ ਵੱਡਾ ਇਹਨਾਂ ਦੇ ਵਿੱਚ ਝੋਲ ਚਾਲ ਹੈ। ਪਹਿਲਾਂ ਤਾਂ ਇਹ ਝੋਲ ਚਾਲ ਖਤਮ ਕਰਨਾ ਪਏਗਾ, ਫਿਰ ਜਨਤਾ ਦੀ ਪ੍ਰਾਇਓਰਟੀ ਬੇਸਿਸ ਦੇ ਵਿੱਚ ਸਾਡੇ ਜਿਹੜੇ ਕੇਜਰੀਵਾਲ ਜੀ ਦੀ ਗਰੰਟੀਆਂ ਨੇ, ਪਾਣੀ, ਬਿਜਲੀ, ਹੈਲਥ, ਐਜੂਕੇਸ਼ਨ, ਸਫਾਈ, ਇਹਨਾਂ 'ਤੇ ਅਸੀਂ ਵਰਕਆਊਟ ਕਰਨਾ ਸ਼ੁਰੂ ਕਰ ਦੇਣਾ, ਕਿਉਂਕਿ ਬਹੁਤ ਸਾਰੇ ਇਹਦੇ 'ਚ ਸੀਨੀਅਰ ਆਪਣਾ ਅਫਸਰਸ ਹੁੰਦੇ ਨੇ, ਐਕਸੀਅਨਸ ਹੁੰਦੇ ਨੇ, ਹੈਲਥ ਅਫਸਰ ਹੁੰਦੇ ਨੇ। ਸਾਰਿਆਂ ਨੇ ਇੱਕ ਮੀਟਿੰਗ ਰੱਖਾਂਗੇ, ਉਹਨਾਂ ਨੂੰ ਪੁੱਛਾਂਗੇ ਤੁਸੀਂ ਕਿਹੜੇ, ਕਿਉਂਕਿ ਨਵਾਂ ਇਸ ਲਾਈਨ ਦੇ ਵਿੱਚ ਆ, ਪੋਲੀਟਿਕਸ ਮੈਨੂੰ ਆਉਂਦੀ ਨਹੀਂ ਹੈ, ਕੰਮ ਕਰਨੇ ਮੈਨੂੰ ਆਉਂਦੇ ਨੇ। ਸੋ ਜੋ ਕੰਮ ਕਰਨ ਦੀ ਸਟ੍ਰੈਟਜੀ ਬਣੇਗੀ ਉਹ ਕੰਮ ਅਸੀਂ ਕਰਾਂਗੇ। ਮੇਅਰ ਦੀ ਦੌੜ ਵਿੱਚ ਹੈਗੇ ਹੋ? ਇਹ ਵੀ ਪਾਰਟੀ ਹਾਈ ਕਮਾਂਡ ਦਾ ਫੈਸਲਾ। ਮੇਅਰ ਨਹੀਂ, ਤੁਹਾਡਾ ਅੰਦਰੋਂ ਇੱਕ ਬੰਦੇ ਦੀ ਭਾਵਨਾਵਾਂ ਤਾਂ ਹੁੰਦੀਆਂ, ਜਜ਼ਬਾਤ ਹੁੰਦੇ ਆ। ਨਹੀਂ ਬਿਲਕੁਲ ਸਰ, ਜੇ ਹੁਣ ਪਾਰਟੀ ਹਾਈ ਕਮਾਂਡ ਮੈਨੂੰ ਕਹੇਗੀ ਕਿ ਅਸੀਂ ਤੁਹਾਨੂੰ ਐਜ਼ ਏ ਮੇਅਰ ਨੋਮੀਨੇਟ ਕਰ ਰਹੇ ਹਾਂ, ਤਾਂ ਮੈਂ ਬਿਲਕੁਲ ਉਹ ਵੀ ਸੇਵਾ ਨਿਭਾਵਾਂਗਾ। ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਰਿਜ਼ਰਵ ਹੈ ਸ਼ਾਇਦ ਨਾ, ਇਸ ਵਾਰੀ ਤਾਂ ਲੇਡੀਜ਼ ਰਿਜ਼ਰਵ ਹੈ, ਲੇਡੀਜ਼ ਰਿਜ਼ਰਵ ਹੈ। ਸੋ ਜਰਨਲ ਵੀ ਹੈ, ਫਿਰ SC ਹੈ, ਫਿਰ ਜਰਨਲ ਹੈ, ਫਿਰ ਜਨਰਲ। ਸੋ ਇੱਦਾਂ ਹੀ ਕਿੰਨਾ ਦਾ ਸਭ ਤੋਂ ਜ਼ਿਆਦਾ ਜਿਹੜੀ ਸਥਿਤੀ ਜਿਹੜੀ ਇਹ ਹੁੰਦੀ ਹੈ ਕਿ ਤੁਹਾਡੀ ਜਿਹੜੀ ਪ੍ਰਮੋਸ਼ਨ ਕਹਿ ਲਓ ਜਾਂ ਇੱਕ ਪਪੂਲੈਰਿਟੀ ਉਦੋਂ ਬਣੀ ਕਿ ਜਦੋਂ ਤੁਹਾਡੀ ਫੋਟੋ ਆ ਜਿਹੜੀ ਸੋਸ਼ਲ ਮੀਡੀਆ ਦੇ ਚਾਰੇ ਪਾਸੇ ਵਾਇਰਲ ਹੁੰਦੀ ਹੈ ਕਿ ਸਿਟਿੰਗ ਮੇਅਰ ਨੂੰ ਇਹਨਾਂ ਵੱਲੋਂ ਦਮਨਪ੍ਰੀਤ ਜੀ ਵੱਲੋਂ ਹਰਾਇਆ ਗਿਆ, ਦਮਨਪ੍ਰੀਤ ਜੀ ਵੱਲੋਂ ਜਿਹੜੀ ਸੀਟ ਵਿਨ ਕੀਤੀ ਗਈ। ਉਦੋਂ ਜਜ਼ਬਾਤ ਕਿੱਦਾਂ ਦੇ ਜਦੋਂ ਚਾਰੇ ਪਾਸੇ ਦੋਸਤਾਂ ਦੇ, ਮਿੱਤਰਾਂ ਦੇ, ਰਿਸ਼ਤੇਦਾਰਾਂ ਦੇ? ਬਿਲਕੁਲ ਜੀ ਬਿਲਕੁਲ, ਮਤਲਬ ਤੁਸੀਂ ਯਕੀਨ ਨਹੀਂ ਕਰੋਗੇ, ਅੱਜ 3 ਦਿਨ ਹੋ ਗਏ ਨੇ ਤਾਂ ਮਤਲਬ ਹਲੇ ਵੀ ਕਈ ਬੰਦਿਆਂ ਦੀ ਇਹੀ ਕੰਪਲੇਂਟਸ ਹੈ, ਤੂੰ ਮੇਰਾ ਫੋਨ ਨਹੀਂ ਚੱਕ ਰਿਹਾ। ਹੁਣ ਮੈਂ ਤੁਹਾਡੇ ਨਾਲ ਬੈਠਾ, ਮੇਰਾ ਫੋਨ ਮੇਰੇ ਮੁੰਡੇ ਕੋਲ ਆ, ਘੱਟੋ ਘੱਟ 5-7 ਫੋਨ ਆ ਚੁੱਕੇ ਹੋਣੇ। ਸੋ ਇੱਦਾਂ ਕਰਕੇ ਫੋਨ ਵੀ ਬਹੁਤ ਆ ਰਹੇ ਨੇ। ਦੇਖੋ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਹੈ ਉਹ ਸਪੈਸ਼ਲ ਮੈਨੂੰ ਫੋਨ ਕਰ ਰਹੇ ਨੇ, ਮੇਰੇ ਯਾਰ ਦੋਸਤ, ਮੇਰੇ ਪਰਿਵਾਰ। ਦੇਖੋ ਜਿਹੜੀ ਇਹ ਜਿੱਤ ਹੋਈ ਹੈ ਨਾ, ਇਹ ਮੇਰੀ ਇਕੱਲੇ ਦੀ ਜਿੱਤ ਨਹੀਂ ਹੈ, ਇਹ ਮੇਰੇ ਪਰਿਵਾਰ ਦੀ ਜਿੱਤ ਹੈ। ਮੇਰਾ ਪਰਿਵਾਰ ਪਲੱਸ ਮੇਰੇ ਵਾਰਡ ਵਾਸੀਆਂ ਦੀ ਜਿੱਤ ਹੈ। ਵਾਰਡ ਵਾਸੀਆਂ ਦੀ ਮਿਹਨਤ, ਮੇਰੇ ਪਰਿਵਾਰ ਦੀ ਮਿਹਨਤ ਅੱਜ ਇਹ ਰੰਗ ਲਿਆਈ ਹੈ, ਕਿਉਂਕਿ ਇਹ ਜਿਹੜੀ ਵੋਟਾਂ ਮਿਲੀਆਂ ਨੇ ਇਹ ਕੇਜਰੀਵਾਲ ਰੋਲ ਮਾਡਲ ਨੂੰ ਮਿਲੀ ਹੈ। ਮੈਨੂੰ ਸ਼ਾਇਦ ਘੱਟ ਮਿਲੀਆਂ ਹੋਣ, ਬਟ ਕੇਜਰੀਵਾਲ ਜੀ ਨੇ ਦਿੱਲੀ ਦਾ ਨਕਸ਼ਾ ਬਦਲਤਾ। ਇਹ ਵੋਟਾਂ ਉਹਨੂੰ ਮਿਲੀਆਂ ਔਰ ਜਨਤਾ ਹੁਣ ਬਦਲਾਵ ਚਾਹੁੰਦੀ ਹੈ, ਔਰ ਅਸੀਂ ਵੀ 22 ਸੈਕਟਰ ਦਾ 23 ਸੈਕਟਰ ਦਾ ਨਕਸ਼ਾ ਬਦਲਾ। ਪੰਜਾਬ ਬਾਰੇ ਕੀ ਸੋਚਦੇ ਹੋ ਕਿ ਪੰਜਾਬ ਦੇ ਵਿੱਚ ਇਲੈਕਸ਼ਨ, ਵਿਧਾਨ ਸਭਾ ਇਲੈਕਸ਼ਨ ਹੋਣ ਜਾ ਰਿਹਾ ਹੈ, ਸਰਗਰਮੀਆਂ ਤੇਜ਼ ਆ, ਆਮ ਆਦਮੀ ਪਾਰਟੀ ਉੱਥੇ ਵੀ ਦਾਅਵੇ ਕਰ ਰਹੀ ਹੈ, ਪੰਜਾਬ ਬਾਰੇ ਕੀ ਦੇਖਦੇ? ਦੇਖੋ ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਸਾਨੂੰ ਆਮ ਆਦਮੀ ਪਾਰਟੀ ਨੂੰ ਪਿਆਰ ਮਿਲਿਆ, ਉਹ ਪਿਆਰ ਇਸ ਕਰਕੇ ਮਿਲਿਆ
ਪਹਿਲੀ ਵਾਰ ਐਮਸੀ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ, 14 ਸੀਟਾਂ ਕੱਢੀਆਂ ਨੇ। ਜੀ ਜਨਤਾ ਨੇ ਪਿਆਰ ਦਿੱਤਾ ਹੈ ਕੇਜਰੀਵਾਲ ਰੋਲ ਮਾਡਲ ਨੂੰ, ਕਿਉਂਕਿ ਜਨਤਾ ਬਦਲਾਵ ਚਾਹੁੰਦੀ ਹੈ। ਸੇਮ ਹੀ ਹਾਲਾਤ ਇਸ ਟਾਈਮ ਪੰਜਾਬ ਦੇ ਨੇ। ਪੰਜਾਬ ਦੇ ਵਿੱਚ ਦੋ ਹੀ ਸਿਆਸੀ ਪਾਰਟੀਆਂ ਨੇ, ਅਕਾਲੀ ਬੀਜੇਪੀ ਜਾਂ ਤੁਹਾਡੀ ਕਾਂਗਰਸ, ਜਾਂ ਹੁਣ ਨਵੀਂ ਕਾਂਗਰਸ ਪਾਰਟ 2 ਲਾ ਲਓ ਜਾਂ ਬੀਜੇਪੀ ਪਾਰਟ 2 ਲਾ ਲਓ। ਸੋ ਬੰਦੇ ਉਹੀ ਨੇ, ਚਿਹਰੇ ਉਹਨਾਂ ਨੂੰ ਸਿਰਫ ਆਪਣੀ ਕੁਰਸੀ ਦਾ ਪਤਾ ਹੈ, ਵਿਕਾਸ ਦਾ ਨਹੀਂ ਪਤਾ। ਤੇ ਪੰਜਾਬ ਦੀ ਜਨਤਾ ਵੀ ਡੈਫੀਨੇਟਲੀ ਬਦਲਾ। ਔਰ ਇਸ ਵਾਰੀ ਤੁਸੀਂ ਦੇਖਣਾ 101% ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਔਰ ਜੋ ਦਿੱਲੀ ਰੋਲ ਮਾਡਲ ਬਣਿਆ ਉਹ ਚੰਡੀਗੜ੍ਹ ਰੋਲ ਮਾਡਲ ਬਣ ਜਾਣਾ ਹੈ, ਫਿਰ ਉਹ ਪੰਜਾਬ ਰੋਲ ਮਾਡਲ ਬਣ ਜਾਣਾ ਹੈ। ਫਿਰ ਇਹਨਾਂ ਸਾਰਿਆਂ ਦਾ ਪ੍ਰਭਾਵ ਗੋਆ ਵੀ ਪਏਗਾ, ਉੱਤਰਾਖੰਡ ਵੀ ਪਏਗਾ, ਔਰ ਇੱਕ ਦਿਨ ਆਏਗਾ ਸਾਡੇ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣ ਜਾਣਗੇ। ਇਹ ਬੀਜੇਪੀ ਦੀਆਂ ਜੜ੍ਹਾਂ ਕੱਢਣੀਆਂ ਆਪਾਂ, ਇਹ ਜੜ੍ਹਾਂ ਚੰਡੀਗੜ੍ਹ ਤੋਂ ਵੱਢਣੀਆਂ ਸ਼ੁਰੂ ਹੋ ਚੁੱਕੀਆਂ ਨੇ। ਪੰਜਾਬ 'ਚ ਵੱਢਾਂਗੇ, ਹੌਲੀ ਹੌਲੀ ਸਾਰੇ ਦੇਸ਼ 'ਚ ਫੈਲਾਂਗੇ। ਜਦੋਂ ਕੇਜਰੀਵਾਲ ਜੀ ਬਣ ਗਏ ਪ੍ਰਧਾਨ ਮੰਤਰੀ ਤਾਂ ਸ਼ਾਇਦ ਹੀ ਕੋਈ ਬੱਚਾ ਭੁੱਖਾ ਸੋਏਗਾ। ਨਹੀਂ, ਪੰਜਾਬ ਦੇ ਵਿੱਚ ਤਾਂ ਸਿਆਸੀ ਪਾਰਟੀਆਂ ਇਹ ਵੀ ਕਹਿੰਦੀਆਂ ਕਿ ਜਿਹੜੀ ਕੇਜਰੀਵਾਲ ਸਾਹਿਬ ਨੇ ਇਹ ਬੀਜੇਪੀ ਦਾ ਪਾਰਟ 2 ਨੇ ਜਾਂ ਬੀਜੇਪੀ ਦੀ ਬੀ ਟੀਮ ਦਾ ਹਿੱਸਾ ਨੇ, ਇਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਜਾ ਰਹੇ ਆ। ਦੇਖੋ, ਜਦੋਂ ਕਿਸੇ ਬੰਦੇ ਨੇ ਸੇਵਾ ਕਰਨੀ ਹੁੰਦੀ, ਸੇਵਾ ਭਾਵਨਾ ਉਹਦੇ ਅੰਦਰ ਹੁੰਦੀ ਹੈ, ਉਹਨੇ ਸੇਵਾ ਕਰਨੀ ਹੈ। ਪਰ ਜਦੋਂ ਪਾਰਟੀ ਉਹਨੂੰ ਸੇਵਾ ਕਰਨ ਨਾ ਦੇਵੇ, ਹਾਈ ਕਮਾਨ ਆਪਣੀ ਚੀਜ਼ਾਂ ਚਲਾਉਣ, ਤਾਂ ਕੋਈ ਵੀ ਆਮ ਆਦਮੀ ਪਾਰਟੀ 'ਚ ਆ ਕੇ ਆਮ ਇਨਸਾਨ ਇਮਾਨਦਾਰ ਇਨਸਾਨ ਜੁੜ ਸਕਦਾ। ਸੋ ਬੀਜੇਪੀ ਦੇ ਵੀ ਕਾਫੀ ਜੁੜੇ ਹੋਏ ਨੇ, ਕਾਂਗਰਸ ਦੇ ਵੀ ਕਾਫੀ ਜੁੜੇ ਹੋਏ ਨੇ, ਇੱਧਰੋਂ ਟੁੱਟ ਕੇ ਉੱਧਰ ਵੀ ਗਏ ਨੇ। ਗੱਲ ਇਹ ਹੈ ਵੀ ਕੇਜਰੀਵਾਲ ਸਾਹਿਬ ਦੀ ਸੋਚ ਨਹੀਂ। ਇੱਕ ਹੋਰ ਜਿਹੜਾ ਕਿ ਤੁਹਾਡੇ ਜਵਾਬ ਦੇ ਵਿੱਚੋਂ ਇਹ ਸਵਾਲ ਉੱਠ ਰਿਹਾ ਕਿ ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ? ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਨ੍ਹਾਂ ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਿਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਕਰਨਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਦਿੰਦੇ ਤਾਂ ਪਾਰਟੀ ਨਾ ਛੱਡਦੇ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ, ਸ਼੍ਰੀ ਪ੍ਰਦੀਪ ਛਾਬੜਾ ਜੀ 35 ਸਾਲ ਕਾਂਗਰਸ ਨੂੰ ਦਿੱਤੇ ਨੇ। ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ, 14 ਸੀਟਾਂ ਲੈ ਕੇ ਆਏ ਨੇ, ਪਿਆਰ ਮਿਲਿਆ ਜਨਤਾ ਦਾ। ਕੇਜਰੀਵਾਲ ਸਾਹਿਬ ਨੇ ਜਦੋਂ ਦਿੱਲੀ ਦੇ ਵਿੱਚ ਕੰਮ ਕਰਨੇ ਸ਼ੁਰੂ ਕੀਤੇ ਤਾਂ ਉਦੋਂ ਉੱਥੇ ਉਹਨਾਂ ਦੀ ਸਰਕਾਰ ਨਹੀਂ ਬਣੀ। ਕਿੰਨੀ ਸੀਟਾਂ ਸੀ? 32। ਸਰਕਾਰ ਨਹੀਂ ਬਣੀ, ਨਹੀਂ ਸੈਟਿੰਗ ਹੋਈ, ਦੁਬਾਰਾ ਇਲੈਕਸ਼ਨ ਹੋਈ, ਕਿੰਨੀ ਸੀਟਾਂ ਆਈਆਂ? 67। ਇਹ ਸਿਰਫ 2 ਮਹੀਨੇ 'ਚ ਕੰਮ ਦਾ ਹੀ ਨਤੀਜਾ ਸੀ, 32 ਤੋਂ 67 ਹੋ ਗਿਆ। ਸੋ ਸੋਚ ਹੈ ਉਸ ਬੰਦੇ ਦੀ, ਕਿਉਂਕਿ ਉਹ ਵੀ ਸਿਸਟਮ ਤੋਂ ਪਰੇਸ਼ਾਨ ਹੋ ਕੇ ਆਪਣੀ ਜੌਬ ਤੋਂ ਅਸਤੀਫਾ ਦਿੱਤਾ, ਅੰਦੋਲਨ 'ਚ ਬੈਠੇ, ਪਾਰਟੀ ਤਿਆਰ ਕੀਤੀ। ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ, ਵੀ ਗੰਦਗੀ ਤੇ ਝਾੜੂ ਫੇਰਨਾ। ਸੋ ਇੱਕ ਉਹਨਾਂ ਦਾ ਜਿਹੜਾ ਮਿਹਨਤ ਕੀਤੀ ਹੋਈ ਦਿੱਲੀ ਦੀ, ਅੱਜ ਚੰਡੀਗੜ੍ਹ 'ਚ ਰੰਗ ਲਿਆਈ ਹੈ ਔਰ ਪੰਜਾਬ 'ਚ ਵੀ ਲੈ ਕੇ ਆਈ। ਸੋ ਇਹ ਸਨ ਦਮਨਪ੍ਰੀਤ ਸਿੰਘ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਜੇਤੂ ਰਹੇ ਨੇ। ਇਹਨਾਂ ਵੱਲੋਂ ਕਿਹਾ ਇਹ ਵੀ ਜਾ ਰਿਹਾ ਕਿ ਜਿਹੜੇ ਇਸ ਵਾਰਡ ਦੇ ਲੋਕ ਨੇ ਉਹਨਾਂ ਨੇ ਇਹਨਾਂ 'ਤੇ ਭਰੋਸਾ ਕੀਤਾ ਤੇ ਇਹ ਵੀ ਉਹਨਾਂ ਦੇ ਭਰੋਸੇ ਨੂੰ ਪੂਰਨ ਤੌਰ 'ਤੇ ਨਿਭਾਉਣਗੇ। ਪਰ ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾਂਦੇ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਇਹਨਾਂ ਵੱਲੋਂ ਨਿਭਾਈਆਂ ਜਾਂਦੀਆਂ। ਸੋ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਦੇ ਰਹਾਂਗੇ। ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ। ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ। ਠੇਕੇ ਦੇ ਦਿੱਤੇ ਬਾਥਰੂਮਸ ਦੇ, ਠੇਕੇ ਦੇ ਦਿੱਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ।
ਸੋ ਇਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ। ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕਰਦੀ ਹੈ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ, ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ। ਜਿਹੜੀ ਇਹ ਸਥਿਤੀ ਹੈ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਤੁਸੀਂ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇਦਾਂ ਦੀ ਜਿਹੜੀ ਸਥਿਤੀ ਹੈ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ। ਬੀਜੇਪੀ ਦਾ ਨਾ ਇਹ ਕੰਮ ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਂਡ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਂਡ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਂਡ। ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ ਹੈ? ਕਿਉਂਕਿ ਬਹੁਤ ਸਾਰੇ ਇਦਾਂ ਦੇ ਲੋਕ ਆ ਜਿਹੜੇ ਜਿਹਨਾਂ ਤੇ ਕਰਪਸ਼ਨ ਚਾਰਜ 'ਚ ਵੀ ਲੱਗੇ ਨੇ। ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਦਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਭਾਜੀ ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਨਹੀਂ ਦਿੰਦੇ ਤਾਂ ਪਾਰਟੀ ਨਾ ਛੱਡੋ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ ਸ਼੍ਰੀ ਪ੍ਰਦੀਪ ਸ਼ਰਮਾ 35 ਸਾਲ ਕਾਂਗਰਸ ਨੂੰ ਦਿੱਤੇ ਨੇ। ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ 14 ਸੀਟਾਂ ਲੈ ਕੇ ਪਿਆਰ ਮਿਲਿਆ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਪ੍ਰਾਪਤ ਹੁੰਦੀ ਹੈ ਤੇ ਇਸ ਜਿੱਤ ਦੌਰਾਨ ਜਿਹੜੀ ਸਭ ਤੋਂ ਖਾਸ ਸੀਟ ਰਹਿੰਦੀ ਹੈ ਉਹ ਹੈ ਸੈਕਟਰ 22 ਦੀ, ਜਿੱਥੋਂ ਕਿ ਕਾਉਂਸਲਰ ਦਮਨਪ੍ਰੀਤ ਸਿੰਘ ਬਾਦਲ ਜੋ ਕਿ ਜਿੱਤਦੇ ਆ ਤੇ ਪ੍ਰੈਜ਼ੈਂਟ ਜੋ ਸਿਟਿੰਗ ਮੇਅਰ ਹੈ ਉਹਨੂੰ ਸ਼ਿਕਸ਼ ਦਿੰਦੇ ਆ। ਦਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਰ, ਥੈਂਕ ਯੂ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਕਿੱਦਾਂ ਦੀ ਸਿਚੁਏਸ਼ਨ ਸੀ? ਸਿਚੁਏਸ਼ਨ ਬਹੁਤ ਹੀ ਵਧੀਆ ਸੀਗੀ ਜੀ, ਕਿਉਂਕਿ ਜਦੋਂ ਅਸੀਂ ਸਿਸਟਮ ਤੋਂ ਪਰੇਸ਼ਾਨ ਹੋ ਗਏ, ਕਰਪਟ ਸਿਸਟਮ ਤੋਂ, ਸਾਡੇ ਕੋਲ ਪਹਿਲਾਂ ਨਾ ਵਿਕਲਪ ਨਹੀਂ ਹੁੰਦਾ ਸੀ, ਜਾਂ ਕਾਂਗਰਸ ਜਾਂ ਬੀਜੇਪੀ, ਜਾਂ ਕਾਂਗਰਸ ਜਾਂ ਬੀਜੇਪੀ। ਬਟ ਜੋ ਕੇਜਰੀਵਾਲ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ, ਜੋ ਉਹਨਾਂ ਦਾ ਰੋਲ ਮਾਡਲ ਹੈ, ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਂ ਉਹਨਾਂ ਨੂੰ ਜੁਆਇਨ ਕੀਤਾ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਕਰੋਨਾ ਕਾਲ ਤੋਂ ਹੀ ਸੋਸ਼ਲ ਵਰਕਿੰਗ ਸਾਡੀ ਚੱਲ ਰਹੀ ਹੈ, ਸੇਵਾਵਾਂ ਸਾਡੀਆਂ ਚੱਲ ਰਹੀਆਂ ਸੰਸਥਾਵਾਂ ਦੇ ਨਾਲ ਮਿਲ ਕੇ। ਸੋ ਆਪਣੇ ਵਾਰਡ ਦੇ ਵਿੱਚ ਜਨਤਾ ਨਾਲ ਵਿਚਰਦੇ ਰਹਿੰਦੇ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ। ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ, ਠੇਕੇ ਦੇਤੇ, ਬਾਥਰੂਮਸ ਦੇ ਠੇਕੇ ਦੇਤੇ, ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ ਤੇ ਇਸ ਸਿਸਟਮ ਤੋਂ ਮੈਂ ਹੋ ਗਿਆ ਸੀ ਪਰੇਸ਼ਾਨ। ਸਿਸਟਮ ਚੇਂਜ ਕਰਨ ਲਈ ਨਾ ਸਿਸਟਮ 'ਚ ਆਉਣਾ ਪੈਂਦਾ। ਜੀ ਜੀ ਜੀ। ਨਾਰੇ ਲਾ ਕੇ ਨਹੀਂ ਹੁੰਦਾ, ਭਗਤ ਸਿੰਘ ਤੇਰੀ ਸੋਚ ਤੇ ਪੈਰਾ ਦਿਆਂਗੇ ਠੋਕ ਕੇ, ਭਗਤ ਸਿੰਘ ਬਣਨਾ ਪੈਂਦਾ, ਫਾਂਸੀ ਚੜ੍ਹਨਾ ਪੈਂਦਾ। ਸੋ ਵਾਹਿਗੁਰੂ ਅੱਗੇ ਅਰਦਾਸ ਕੀਤੀ ਔਰ ਮੈਦਾਨ 'ਚ ਉਤਰ ਗਏ ਔਰ ਘਰ ਘਰ ਜਾ ਕੇ ਜਨਤਾ ਨੂੰ, ਵਾਰਡ ਵਾਸੀਆਂ ਨੂੰ ਅਸੀਂ ਕੇਜਰੀਵਾਲ ਰੋਲ ਮਾਡਲ ਸਮਝਾਇਆ
ਕੇਜਰੀਵਾਲ ਦੇ ਨਾਮ ਦੇ ਅੱਗੇ ਰੋਲ ਮਾਡਲ ਇਸ ਕਰਕੇ ਲੱਗਦਾ ਕਿਉਂਕਿ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਕੰਮ ਕੀਤੇ ਨੇ, ਕੰਮ ਦੇ ਹੀ ਕਰਕੇ ਰੋਲ ਮਾਡਲ ਲੱਗਿਆ। ਕੋਈ ਵੀ ਸੀਐਮ ਨਹੀਂ ਹੈ ਜਿਹਦੇ ਨਾਮ ਦੇ ਅੱਗੇ ਰੋਲ ਮਾਡਲ ਲੱਗਦਾ। ਕਮਲ ਜੀ, ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਜਿਹੜੀ ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ ਜੀ, ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ, ਔਰ ਇਹ ਜ਼ਮੀਰ ਵਿਕਦੀ ਨਹੀਂ। ਜਿੰਨਾ ਮਰਜ਼ੀ ਲਾਲਚ ਉਹ ਦੇ ਦੇਣ। ਆਮ ਆਦਮੀ ਪਾਰਟੀ ਲਈ ਜੁੜਿਆ, ਖੜਾ ਹੋਇਆ, ਜਿੱਤਿਆ, ਹੋਰ ਆਮ ਆਦਮੀ ਪਾਰਟੀ ਲਈ ਹੀ ਕੰਮ ਕਰਦਾ ਰਹਾਂਗਾ। ਸੋ ਇਹ ਵਰਕਾ ਹੀ ਪਾੜ ਦੇਣ ਕਿ ਮੈਂ ਇੱਥੋਂ ਉਹਨਾਂ ਕੋ ਨਹੀਂ। ਜਿਹੜੇ ਬਾਕੀ ਕਾਉਂਸਲਰਸ ਨੂੰ ਤਾਲਮੇਲ ਕੀਤਾ ਜਾ ਰਿਹਾ, ਉਹਨਾਂ ਨਾਲ ਟਾਈ ਅਪ ਕੀਤਾ ਜਾ ਰਿਹਾ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ? ਦੇਖੋ, ਆ ਰਹੀ ਹੈ ਕੀ ਸਾਡੇ ਜਿੰਨੇ ਵੀ ਇਹ 14 ਯੋਧੇ ਜਿੱਤ ਕੇ ਆਏ ਨੇ, ਵੈਸੇ ਸਾਡੇ 35 ਯੋਧੇ ਨੇ ਜਿਨ੍ਹਾਂ ਨੇ ਲੜਾਈ ਲੜੀ ਹੈ, ਕਿਉਂਕਿ ਦੇਖੋ ਹਾਰ ਜਿੱਤ ਇੱਕ ਦੀ ਹੁੰਦੀ ਹੈ। ਸੋ 14 ਯੋਧੇ ਸਾਡੇ ਜਿੱਤ ਕੇ ਆਏ ਨੇ। ਸੋ ਇਹ 14 ਦੇ 14 ਯੋਧੇ ਇਹ ਵਿਕਣ ਵਾਲੇ ਨਹੀਂ ਹੈ, ਕਿਉਂਕਿ ਇਹਨਾਂ ਚੋਂ ਕਈ ਟੀਚਰ ਨੇ, ਕੋਈ ਸੀਏ ਹੈ ਤੇ ਕੋਈ ਪ੍ਰੋਪਰਟੀ ਡੀਲਰ ਹੈ ਤੇ ਕੋਈ ਟੈਕਸੀ ਡਰਾਈਵਰ ਹੈ ਤੇ ਮੈਂ ਢਾਬੇ ਵਾਲਾ। ਸੋ ਸਾਡਾ ਇੱਕ ਈਮਾਨ ਹੈ, ਸਾਡੇ ਕੋਲ ਜ਼ਮੀਰ ਹੈ, ਉਹ ਵਿਕਣ ਵਾਲੀ ਨਹੀਂ ਹੈ। ਸੋ ਅਸੀਂ ਪੋਲੀਟਿਕਸ ਦੇ ਵਿੱਚ ਇਸ ਕਰਕੇ ਆਏ ਹਾਂ ਕਿਉਂਕਿ ਅਸੀਂ ਇਹ ਕਰਪਟ ਸਿਸਟਮ ਰਾਜਨੀਤੀ ਦੀ ਜਿਹੜੀ ਸਥਿਤੀ ਆ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਆ, ਕਿਉਂਕਿ ਸਰਕਾਰਾਂ ਤੋੜੀਆਂ ਵੀ ਬਹੁਤ ਗਈਆਂ। ਜੇ ਆਪਾਂ ਪੂਰੇ ਭਾਰਤ ਦੀ ਗੱਲ ਕਰੀਏ, ਇਹ ਦੇਖੋ ਬੀਜੇਪੀ ਦਾ ਨਾ ਇੱਕ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਨ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ। ਜਿਹੜੇ ਖਰੀਦਣ ਦੀ ਗੱਲ ਹੋਈ ਹੈ, ਕਿਉਂਕਿ ਮੇਰਾ ਵਾਰ-ਵਾਰ ਪੁੱਛਣ ਦਾ ਮਕਸਦ ਇਹ ਹੈ ਕਿ ਆਖਿਰ ਕੀਮਤ ਕੀ ਤੈਅ ਕਰ ਰਹੇ ਨੇ? ਇੱਕ ਕਾਉਂਸਲਰ ਦੀ ਕੀ ਕੀਮਤ ਤੈਅ ਕੀਤੀ ਜਾਵੇ? ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ, ਮੈਂ ਕਿਵੇਂ ਦੱਸ ਸਕਦਾ ਕੀ ਤੈਅ ਕੀਤੀ? ਗੱਲਬਾਤ ਆਪਸ ਵਿੱਚ ਤਾਲਮੇਲ ਤਾਂ ਹੁੰਦਾ ਹੀ ਹੈ। ਹਾਲੇ ਤੱਕ ਮੇਰੇ ਮਤਲਬ ਸੰਗਿਆਨ 'ਚ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਇੱਦਾਂ ਦੀ ਜਦੋਂ ਤੁਸੀਂ ਜਿਹੜੀ ਵੋਟਾਂ ਦੀ ਗਿਣਤੀ ਹੁੰਦੀ ਹੈ, ਉਸ ਸਮੇਂ ਦੇ ਦਿਲ ਦੇ ਹਾਲਾਤ ਕੀ ਸੀ? ਕੀ ਸਿਚੁਏਸ਼ਨ ਸੀ ਜਦੋਂ ਅੰਦਰ ਮਸ਼ੀਨਾਂ ਖੁੱਲੀਆਂ ਜਾ ਰਹੀਆਂ ਸੀ, ਵੋਟਾਂ ਗਿਣੀਆਂ ਜਾ ਰਹੀਆਂ ਸੀ? ਉਦੋਂ ਕਿਵੇਂ ਦਾ ਲੱਗਦਾ ਸੀ ਕਿ ਯਾਰ ਇੱਕ ਆਮ ਇਨਸਾਨ ਤੇ ਦੂਜੇ ਪਾਸੇ ਸਿਟਿੰਗ ਮੇਅਰ? ਦੇਖੋ, ਜਦੋਂ ਬੈਲਟ ਬਾਕਸ ਖੁੱਲੇ ਇੱਕ ਵਾਰੀ ਤਾਂ ਲੱਗ ਰਿਹਾ ਸੀ ਵੀ ਹੁਣ ਕੀ ਹੋਏਗਾ, ਪਰ ਜਿਵੇਂ ਪਹਿਲਾ ਰਾਊਂਡ ਹੋਇਆ ਤੇ ਮੈਂ 55 ਵੋਟਾਂ ਦੀ ਲੀਡ ਤੇ ਆਇਆ। ਪਹਿਲੇ ਰਾਊਂਡ ਦਾ ਰਿਜ਼ਲਟ ਆਇਆ 55 ਵੋਟਾਂ ਦੀ ਲੀਡ ਤੇ, ਤਾਂ ਮੈਂ ਉਸੇ ਟਾਈਮ ਆਪਣੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਤਾ। ਸੋ ਦੂਜੇ ਰਾਊਂਡ ਦੇ ਵਿੱਚ 356 355 ਦੀ ਲੀਡ ਹੋ ਗਈ, ਤੀਜੇ ਰਾਊਂਡ 'ਚ 400 ਕੁਛ ਦੀ, ਔਰ ਜਿੱਦਾਂ ਹੀ ਆਖਰੀ ਰਾਊਂਡ ਆਇਆ ਉਹ 828 ਤੇ ਕਾਊਂਟਿੰਗ ਕਲੋਜ਼। ਸੋ ਇੱਕ ਵਾਰੀ ਤਾਂ ਦੇਖੋ ਡਰ ਲੱਗਦਾ ਹੀ ਹੈ ਵੀ ਵਾਕਈ ਮੈਂ ਜਨਤਾ ਦੀ ਉਮੀਦਾਂ ਤੇ, ਜਨਤਾ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਹੈ ਤੇ ਮੈਂ ਹੁਣ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਨਾ, ਤੇ ਇੱਕ ਵਾਰੀ ਤਾਂ ਲੱਗਦਾ ਹੀ ਹੈ ਜੀ। ਹੁਣ ਕਿਸ ਤਰ੍ਹਾਂ ਦੇ ਕੰਮ ਕਰਨੇ ਆ ਲੋਕਾਂ ਵਾਸਤੇ? ਇਹ ਤੁਹਾਡੇ ਜਿਹੜਾ ਵਾਰਡ ਹੈ, ਉਸ ਵਾਰਡ ਦੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਉਹਨਾਂ ਵਾਸਤੇ ਕਿਸ ਤਰ੍ਹਾਂ ਦੇ ਕੰਮ ਕਰਨੇ? ਸਾਡੇ ਵਾਰਡ ਦੇ ਵਿੱਚ ਨਾ ਹਰ ਥਾਂ ਅਲੱਗ-ਅਲੱਗ ਪਰੇਸ਼ਾਨੀ ਹੈ, ਦਿੱਕਤ ਹੈ, ਔਰ ਕੋਈ ਜ਼ਿਆਦਾ ਵੱਡੀ ਨਹੀਂ ਹੈ। ਮਤਲਬ ਜਿਵੇਂ ਮੈਂ ਵੋਟ ਮੰਗਣ ਕਿਸੇ ਦੇ ਘਰ ਗਿਆ ਤਾਂ ਬਜ਼ੁਰਗ ਮਾਤਾ ਬਾਹਰ ਬੈਠੀ ਹੈ, ਤਾਂ ਕਹਿੰਦੀ ਬੱਚੇ ਮੇਰੇ ਘਰ ਦੇ ਬਾਹਰ ਨਾ ਧੁੱਪ ਨਹੀਂ ਆਉਂਦੀ, ਆ ਪੇੜ ਕਟਵਾਉਣੇ। ਸੋ ਇੱਦਾਂ ਮਤਲਬ ਇੱਦਾਂ ਦੇ ਵੀ ਕੰਮ ਹੈਗੇ ਨੇ, ਔਰ ਅਸੀਂ ਇੱਕ ਬੜਾ ਹੀ ਸਿਸਟਮੈਟਿਕ ਵੇ ਨਾਲ ਪ੍ਰਾਇਓਰਟੀ ਬੇਸਿਸ ਨਾਲ ਜਨਤਾ ਦੇ ਵਿੱਚ ਵਿਚਰਨਾ, ਉਹਨਾਂ ਨੂੰ ਪੁੱਛਣਾ ਵੀ ਤੁਹਾਡੀ ਪ੍ਰਾਇਓਰਟੀਜ਼ ਕੀ ਹੈ। ਕਿਉਂਕਿ ਸਾਡੇ 22 ਸੈਕਟਰ ਦੇ ਵਿੱਚ 35 ਪਾਰਕਸ ਨੇ ਜਿਹਦਾ ਠੇਕਾ 21 ਬੰਦੇ ਕੋਲ ਹੈ, ਉਹ ਵੀ ਇਹਨਾਂ ਦਾ ਲੀਡਰ ਹੈ ਬੀਜੇਪੀ ਦਾ। ਕਿਉਂਕਿ ਤੁਹਾਨੂੰ ਪਤਾ ਇਹਨਾਂ 'ਚ ਭ੍ਰਸ਼ਟਾਚਾਰ ਭਰਿਆ ਪਿਆ, ਆਪਣੇ ਰਿਸ਼ਤੇਦਾਰਾਂ ਨੂੰ ਦੇਈ ਜੋ ਠੇਕੇ, ਪੈਸੇ ਦੇਈ ਜੋ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ MOU ਚੈੱਕ ਕਰਨਾ ਵੀ ਕਿਸ ਸ਼ਰਤਾਂ 'ਤੇ ਤੁਹਾਨੂੰ ਇਹ ਮਿਲਿਆ, ਔਰ ਸ਼ਰਤਾਂ ਪੂਰੀਆਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਔਰ ਇੱਦਾਂ ਹੀ ਸਾਡੇ ਪਬਲਿਕ ਟੋਇਲਟਸ ਨੇ, ਉਹਦੇ ਠੇਕੇ ਵੀ ਉਹਦੇ ਕੋਲ ਹੀ ਨੇ। ਸੋ ਬਹੁਤ ਵੱਡਾ ਇਹਨਾਂ ਦੇ ਵਿੱਚ ਝੋਲ ਚਾਲ ਹੈ। ਪਹਿਲਾਂ ਤਾਂ ਇਹ ਝੋਲ ਚਾਲ ਖਤਮ ਕਰਨਾ ਪਏਗਾ, ਫਿਰ ਜਨਤਾ ਦੀ ਪ੍ਰਾਇਓਰਟੀ ਬੇਸਿਸ ਦੇ ਵਿੱਚ ਸਾਡੇ ਜਿਹੜੇ ਕੇਜਰੀਵਾਲ ਜੀ ਦੀ ਗਰੰਟੀਆਂ ਨੇ, ਪਾਣੀ, ਬਿਜਲੀ, ਹੈਲਥ, ਐਜੂਕੇਸ਼ਨ, ਸਫਾਈ, ਇਹਨਾਂ 'ਤੇ ਅਸੀਂ ਵਰਕਆਊਟ ਕਰਨਾ ਸ਼ੁਰੂ ਕਰ ਦੇਣਾ। ਕਿਉਂਕਿ
ਬਹੁਤ ਸਾਰੇ ਇਹਦੇ 'ਚ ਸੀਨੀਅਰ ਆਪਣਾ ਅਫਸਰਸ ਹੁੰਦੇ ਨੇ, ਜੀ ਐਕਸੀਅਨਸ ਹੁੰਦੇ ਨੇ, ਹੈਲਥ ਅਫਸਰ ਹੁੰਦੇ ਨੇ, ਸਾਰਿਆਂ ਨਾਲ ਇੱਕ ਮੀਟਿੰਗ ਰੱਖਾਂਗੇ, ਉਹਨਾਂ ਨੂੰ ਪੁੱਛਾਂਗੇ ਤੁਸੀਂ ਕਿਹੜੇ, ਕਿਉਂਕਿ ਨਵਾਂ ਇਸ ਲਾਈਨ ਦੇ ਵਿੱਚ ਆ, ਪੋਲੀਟਿਕਸ ਮੈਨੂੰ ਆਉਂਦੀ ਨਹੀਂ ਹੈ, ਕੰਮ ਕਰਨੇ ਮੈਨੂੰ ਆਉਂਦੇ ਨੇ। ਸੋ ਜੋ ਕੰਮ ਕਰਨ ਦੀ ਸਟ੍ਰੈਟਜੀ ਬਣੇਗੀ ਉਹ ਕੰਮ ਅਸੀਂ ਕਰਾਂਗੇ। ਮੇਅਰ ਦੀ ਦੌੜ ਵਿੱਚ ਹੈਗੇ ਹੋ? ਇਹ ਵੀ ਪਾਰਟੀ ਹਾਈ ਕਮਾਂਡ ਦਾ ਫੈਸਲਾ। ਮੇਅਰ ਨਹੀਂ, ਤੁਹਾਡਾ ਅੰਦਰੋਂ ਇੱਕ ਬੰਦੇ ਦੀ ਭਾਵਨਾਵਾਂ ਤਾਂ ਹੁੰਦੀਆਂ, ਜਜ਼ਬਾਤ ਹੁੰਦੇ ਆ। ਨਹੀਂ ਬਿਲਕੁਲ ਸਰ, ਜੇ ਹੁਣ ਪਾਰਟੀ ਹਾਈ ਕਮਾਂਡ ਮੈਨੂੰ ਕਹੇਗੀ ਕਿ ਅਸੀਂ ਤੁਹਾਨੂੰ ਐਜ਼ ਏ ਮੇਅਰ ਨੋਮੀਨੇਟ ਕਰ ਰਹੇ ਹਾਂ, ਤਾਂ ਮੈਂ ਬਿਲਕੁਲ ਉਹ ਵੀ ਸੇਵਾ ਨਿਭਾਵਾਂਗਾ। ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਰਿਜ਼ਰਵ ਹੈ ਸ਼ਾਇਦ। ਨਾ, ਇਸ ਵਾਰੀ ਤਾਂ ਲੇਡੀਜ਼ ਰਿਜ਼ਰਵ ਹੈ, ਲੇਡੀਜ਼ ਰਿਜ਼ਰਵ ਹੈ। ਸੋ ਜਰਨਲ ਵੀ ਹੈ, ਫਿਰ ਐਸਸੀ ਹੈ, ਫਿਰ ਜਰਨਲ ਹੈ, ਫਿਰ ਜਨਰਲ। ਸੋ ਇਦਾਂ ਹੀ ਕਿੰਨਾ ਸਭ ਤੋਂ ਜ਼ਿਆਦਾ ਜਿਹੜੀ ਸਥਿਤੀ ਜਿਹੜੀ ਇਹ ਹੁੰਦੀ ਹੈ ਕਿ ਤੁਹਾਡੀ ਜਿਹੜੀ ਪ੍ਰਮੋਸ਼ਨ ਕਹਿ ਲਓ ਜਾਂ ਇੱਕ ਪਪੂਲੈਰਿਟੀ ਉਦੋਂ ਬਣੀ ਕਿ ਜਦੋਂ ਤੁਹਾਡੀ ਫੋਟੋ ਹੈ ਜਿਹੜੀ ਸੋਸ਼ਲ ਮੀਡੀਆ ਦੇ ਚਾਰੇ ਪਾਸੇ ਵਾਇਰਲ ਹੁੰਦੀ ਹੈ ਕਿ ਸਿਟਿੰਗ ਮੇਅਰ ਨੂੰ ਇਹਨਾਂ ਵੱਲੋਂ ਦਮਨਪ੍ਰੀਤ ਜੀ ਵੱਲੋਂ ਹਰਾਇਆ ਗਿਆ, ਦਮਨਪ੍ਰੀਤ ਜੀ ਵੱਲੋਂ ਜਿਹੜੀ ਸੀਟ ਵਿਨ ਕੀਤੀ ਗਈ। ਉਦੋਂ ਜਜ਼ਬਾਤ ਕਿੱਦਾਂ ਦੇ ਜੀ? ਉਹਦੇ ਚਾਰੇ ਪਾਸੇ ਦੋਸਤਾਂ ਦੇ, ਮਿੱਤਰਾਂ ਦੇ, ਰਿਸ਼ਤੇਦਾਰਾਂ ਦੇ? ਬਿਲਕੁਲ ਜੀ ਬਿਲਕੁਲ, ਮਤਲਬ ਤੁਸੀਂ ਯਕੀਨ ਨਹੀਂ ਕਰੋਗੇ, ਅੱਜ 3 ਦਿਨ ਹੋ ਗਏ ਨੇ, ਤਾਂ ਮਤਲਬ ਹਲੇ ਵੀ ਕਈ ਬੰਦਿਆਂ ਦੀ ਇਹੀ ਕੰਪਲੇਂਟਸ ਹੈ, ਤੂੰ ਮੇਰਾ ਫੋਨ ਨਹੀਂ ਚੱਕ ਰਿਹਾ। ਹੁਣ ਮੈਂ ਤੁਹਾਡੇ ਨਾਲ ਬੈਠਾ, ਮੇਰਾ ਫੋਨ ਮੇਰੇ ਮੁੰਡੇ ਕੋਲ ਆ, ਘੱਟੋ ਘੱਟ 5-7 ਫੋਨ ਆ ਚੁੱਕੇ ਹੋਣੇ। ਸੋ ਇੱਦਾਂ ਕਰਕੇ ਫੋਨ ਵੀ ਬਹੁਤ ਆ ਰਹੇ ਨੇ। ਦੇਖੋ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਹੈ ਉਹ ਸਪੈਸ਼ਲ ਮੈਨੂੰ ਫੋਨ ਕਰ ਰਹੇ ਨੇ, ਮੇਰੇ ਯਾਰ ਦੋਸਤ, ਮੇਰੇ ਪਰਿਵਾਰ। ਦੇਖੋ, ਜਿਹੜੀ ਇਹ ਜਿੱਤ ਹੋਈ ਹੈ ਨਾ, ਇਹ ਮੇਰੀ ਇਕੱਲੇ ਦੀ ਜਿੱਤ ਨਹੀਂ ਹੈ, ਇਹ ਮੇਰੇ ਪਰਿਵਾਰ ਦੀ ਜਿੱਤ ਹੈ। ਮੇਰਾ ਪਰਿਵਾਰ ਪਲੱਸ ਮੇਰੇ ਵਾਰਡ ਵਾਸੀਆਂ ਦੀ ਜਿੱਤ ਹੈ। ਵਾਰਡ ਵਾਸੀਆਂ ਦੀ ਮਿਹਨਤ, ਮੇਰੇ ਪਰਿਵਾਰ ਦੀ ਮਿਹਨਤ ਅੱਜ ਇਹ ਰੰਗ ਲਿਆਈ ਹੈ। ਕਿਉਂਕਿ ਇਹ ਜਿਹੜੀ ਵੋਟਾਂ ਮਿਲੀਆਂ ਨੇ, ਇਹ ਕੇਜਰੀਵਾਲ ਰੋਲ ਮਾਡਲ ਨੂੰ ਮਿਲੀ ਹੈ। ਮੈਨੂੰ ਸ਼ਾਇਦ ਘੱਟ ਮਿਲੀਆਂ ਹੋਣ, ਬਟ ਕੇਜਰੀਵਾਲ ਜੀ ਨੇ ਦਿੱਲੀ ਦਾ ਨਕਸ਼ਾ ਬਦਲਤਾ। ਇਹ ਵੋਟਾਂ ਉਹਨੂੰ ਮਿਲੀਆਂ ਔਰ ਜਨਤਾ ਹੁਣ ਬਦਲਾਵ ਚਾਹੁੰਦੀ ਹੈ, ਔਰ ਅਸੀਂ ਵੀ 22 ਸੈਕਟਰ ਦਾ 23 ਸੈਕਟਰ ਦਾ ਨਕਸ਼ਾ ਬਦਲਾ। ਪੰਜਾਬ ਬਾਰੇ ਕੀ ਸੋਚਦੇ ਹੋ ਕਿ ਪੰਜਾਬ ਦੇ ਵਿੱਚ ਇਲੈਕਸ਼ਨ, ਵਿਧਾਨ ਸਭਾ ਇਲੈਕਸ਼ਨ ਹੋਣ ਜਾ ਰਿਹਾ ਹੈ, ਸਰਗਰਮੀਆਂ ਤੇਜ਼ ਆ, ਆਮ ਆਦਮੀ ਪਾਰਟੀ ਉੱਥੇ ਵੀ ਦਾਅਵੇ ਕਰ ਰਹੀ ਹੈ, ਪੰਜਾਬ ਬਾਰੇ ਕੀ ਦੇਖਦੇ? ਦੇਖੋ, ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਸਾਨੂੰ ਆਮ ਆਦਮੀ ਪਾਰਟੀ ਨੂੰ ਪਿਆਰ ਮਿਲਿਆ, ਉਹ ਪਿਆਰ ਇਸ ਕਰਕੇ ਮਿਲਿਆ, ਪਹਿਲੀ ਵਾਰ ਐਮਸੀ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ, 14 ਸੀਟਾਂ ਕੱਢੀਆਂ ਨੇ। ਜਨਤਾ ਨੇ ਪਿਆਰ ਦਿੱਤਾ ਕੇਜਰੀਵਾਲ ਰੋਲ ਮਾਡਲ ਨੂੰ, ਕਿਉਂਕਿ ਜਨਤਾ ਬਦਲਾਵ ਚਾਹੁੰਦੀ ਹੈ। ਸੇਮ ਹੀ ਹਾਲਾਤ ਇਸ ਟਾਈਮ ਪੰਜਾਬ ਦੇ ਨੇ। ਪੰਜਾਬ ਦੇ ਵਿੱਚ 2 ਹੀ ਸਿਆਸੀ ਪਾਰਟੀਆਂ ਨੇ, ਅਕਾਲੀ, ਬੀਜੇਪੀ, ਜਾਂ ਤੁਹਾਡੀ ਕਾਂਗਰਸ, ਜਾਂ ਹੁਣ ਨਵੀਂ ਕਾਂਗਰਸ ਪਾਰਟ 2 ਲਾ ਲਓ, ਜਾਂ ਬੀਜੇਪੀ ਪਾਰਟ 2 ਲਾ ਲਓ। ਸੋ ਬੰਦੇ ਉਹੀ ਨੇ, ਚਿਹਰੇ ਹੋਈ ਨੇ, ਉਹੀ ਨੇ। ਉਹਨਾਂ ਨੂੰ ਸਿਰਫ ਆਪਣੀ ਕੁਰਸੀ ਦਾ ਪਤਾ ਹੈ, ਵਿਕਾਸ ਦਾ ਨਹੀਂ ਪਤਾ। ਅਤੇ ਪੰਜਾਬ ਦੀ ਜਨਤਾ ਵੀ ਡੈਫੀਨੇਟਲੀ ਬਦਲਾਵ ਚਾਹੁੰਦੀ ਹੈ। ਔਰ ਇਸ ਵਾਰੀ ਤੁਸੀਂ ਦੇਖਣਾ 101% ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਔਰ ਜੋ ਦਿੱਲੀ ਰੋਲ ਮਾਡਲ ਬਣਿਆ, ਉਹ ਚੰਡੀਗੜ੍ਹ ਰੋਲ ਮਾਡਲ ਬਣ ਜਾਣਾ ਹੈ, ਫਿਰ ਉਹ ਪੰਜਾਬ ਰੋਲ ਮਾਡਲ ਬਣ ਜਾਣਾ ਹੈ। ਫਿਰ ਇਹਨਾਂ ਸਾਰਿਆਂ ਦਾ ਪ੍ਰਭਾਵ ਗੋਆ ਵੀ ਪਏਗਾ, ਉੱਤਰਾਖੰਡ ਵੀ ਪਏਗਾ, ਔਰ ਇੱਕ ਦਿਨ ਆਏਗਾ ਸਾਡੇ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣ ਜਾਣਗੇ। ਇਹ ਬੀਜੇਪੀ ਦੀਆਂ ਜੜ੍ਹਾਂ ਕੱਢਣੀਆਂ ਆਪਾਂ। ਇਹ ਜੜ੍ਹਾਂ ਚੰਡੀਗੜ੍ਹ ਤੋਂ ਵੱਢਣੀਆਂ ਸ਼ੁਰੂ ਹੋ ਚੁੱਕੀਆਂ ਨੇ, ਪੰਜਾਬ 'ਚ ਵੱਢਾਂਗੇ, ਹੌਲੀ ਹੌਲੀ ਸਾਰੇ ਦੇਸ਼ 'ਚ ਫੈਲਾਂਗੇ। ਜਦੋਂ ਕੇਜਰੀਵਾਲ ਜੀ ਬਣ ਗਏ ਪ੍ਰਧਾਨ ਮੰਤਰੀ, ਤਾਂ ਸ਼ਾਇਦ ਹੀ ਕੋਈ ਬੱਚਾ ਭੁੱਖਾ ਸੋਏਗਾ। ਨਹੀਂ, ਪੰਜਾਬ ਦੇ ਵਿੱਚ ਤਾਂ ਸਿਆਸੀ ਪਾਰਟੀਆਂ ਇਹ ਵੀ ਕਹਿੰਦੀਆਂ ਕਿ ਜਿਹੜੀ ਕੇਜਰੀਵਾਲ ਸਾਹਿਬ ਨੇ, ਇਹ ਬੀਜੇਪੀ ਦਾ ਪਾਰਟ 2 ਨੇ, ਜਾਂ ਬੀਜੇਪੀ ਦੀ ਬੀ ਟੀਮ ਦਾ ਹਿੱਸਾ ਨੇ। ਇਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਜਾ ਰਹੇ ਆ। ਦੇਖੋ, ਜਦੋਂ ਕਿਸੇ ਬੰਦੇ ਨੇ ਸੇਵਾ ਕਰਨੀ ਹੁੰਦੀ, ਸੇਵਾ ਭਾਵਨਾ ਉਹਦੇ ਅੰਦਰ ਹੁੰਦੀ ਹੈ, ਉਹਨੇ ਸੇਵਾ ਕਰਨੀ ਹੈ। ਪਰ ਜਦੋਂ ਪਾਰਟੀ ਉਹਨੂੰ ਸੇਵਾ ਕਰਨ ਨਾ ਦੇਵੇ, ਹਾਈ ਕਮਾਂਡ ਆਪਣੀ ਚੀਜ਼ਾਂ ਚਲਾਉਣ, ਤਾਂ ਕੋਈ ਵੀ ਆਮ ਆਦਮੀ ਪਾਰਟੀ 'ਚ ਆ ਕੇ ਆਮ ਇਨਸਾਨ, ਇਮਾਨਦਾਰ ਇਨਸਾਨ ਜੁੜ ਸਕਦਾ। ਸੋ ਬੀਜੇਪੀ ਦੇ ਵੀ ਕਾਫੀ ਜੁੜੇ ਹੋਏ ਨੇ, ਕਾਂਗਰਸ ਦੇ ਵੀ ਕਾਫੀ ਜੁੜੇ ਹੋਏ ਨੇ, ਇੱਧਰੋਂ ਟੁੱਟ ਕੇ ਉੱਧਰ ਵੀ ਗਏ ਨੇ। ਗੱਲ ਇਹ ਹੈ ਵੀ ਕੇਜਰੀਵਾਲ ਸਾਹਿਬ ਦੀ ਸੋਚ ਨਹੀਂ। ਇੱਕ ਹੋਰ ਜਿਹੜਾ ਕਿ ਤੁਹਾਡੇ ਜਵਾਬ ਦੇ ਵਿੱਚੋਂ ਇਹ ਸਵਾਲ ਉੱਠ ਰਿਹਾ ਕਿ ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ, ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ? ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਨ੍ਹਾਂ 'ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਿਲ ਹੋ ਰਹੇ ਨੇ। ਸੋ ਇਹ ਗੱਲ ਥੋੜ੍ਹੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਕਰਨਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਦਿੰਦੇ ਤਾਂ ਪਾਰਟੀ ਨਾ ਛੱਡਦੇ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ, ਸ਼੍ਰੀ ਪ੍ਰਦੀਪ ਛਾਬੜਾ ਜੀ 35 ਸਾਲ ਕਾਂਗਰਸ ਨੂੰ ਦਿੱਤੇ ਨੇ,
ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ 14 ਸੀਟਾਂ ਲੈ ਕੇ ਆਏ ਨੇ, ਪਿਆਰ ਮਿਲਿਆ ਜਨਤਾ ਦਾ ਜੀ। ਕੇਜਰੀਵਾਲ ਸਾਹਿਬ ਨੇ ਜਦੋਂ ਦਿੱਲੀ ਦੇ ਵਿੱਚ ਕੰਮ ਕਰਨੇ ਸ਼ੁਰੂ ਕੀਤੇ ਤਾਂ ਉਦੋਂ ਉੱਥੇ ਉਹਨਾਂ ਦੀ ਸਰਕਾਰ ਨਹੀਂ ਬਣੀ। ਕਿੰਨੀ ਸੀਟਾਂ ਸੀ? 32। ਸਰਕਾਰ ਨਹੀਂ ਬਣੀ, ਨਹੀਂ ਸੈਟਿੰਗ ਹੋਈ, ਦੁਬਾਰਾ ਇਲੈਕਸ਼ਨ ਹੋਈ, ਕਿੰਨੀ ਸੀਟਾਂ ਆਈਆਂ? 67। ਇਹ ਸਿਰਫ 2 ਮਹੀਨੇ 'ਚ ਕੰਮ ਦਾ ਹੀ ਨਤੀਜਾ ਸੀ, 32 ਤੋਂ 67 ਹੋ ਗਿਆ। ਸੋ ਸੋਚ ਹੈ ਉਸ ਬੰਦੇ ਦੀ, ਕਿਉਂਕਿ ਉਹ ਵੀ ਸਿਸਟਮ ਤੋਂ ਪਰੇਸ਼ਾਨ ਹੋ ਕੇ ਆਪਣੀ ਜੌਬ ਤੋਂ ਅਸਤੀਫਾ ਦਿੱਤਾ, ਅੰਦੋਲਨ 'ਚ ਬੈਠੇ, ਪਾਰਟੀ ਤਿਆਰ ਕੀਤੀ। ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ, ਵੀ ਗੰਦਗੀ ਤੇ ਝਾੜੂ ਫੇਰਨਾ। ਸੋ ਇੱਕ ਉਹਨਾਂ ਦਾ ਜਿਹੜਾ ਮਿਹਨਤ ਕੀਤੀ ਹੋਈ ਦਿੱਲੀ ਦੀ ਅੱਜ ਚੰਡੀਗੜ੍ਹ 'ਚ ਰੰਗ ਲਿਆਈ ਹੈ ਔਰ ਪੰਜਾਬ 'ਚ ਵੀ ਲੈ ਕੇ ਆਈ। ਸੋ ਇਹ ਸਨ ਦਮਨਪ੍ਰੀਤ ਸਿੰਘ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਜੇਤੂ ਰਹੇ ਨੇ। ਇਹਨਾਂ ਵੱਲੋਂ ਕਿਹਾ ਇਹ ਵੀ ਜਾ ਰਿਹਾ ਕਿ ਜਿਹੜੇ ਇਸ ਵਾਰਡ ਦੇ ਲੋਕ ਨੇ ਉਹਨਾਂ ਨੇ ਇਹਨਾਂ 'ਤੇ ਭਰੋਸਾ ਕੀਤਾ ਤੇ ਇਹ ਵੀ ਉਹਨਾਂ ਦੇ ਭਰੋਸੇ ਨੂੰ ਪੂਰਨ ਤੌਰ 'ਤੇ ਨਿਭਾਉਣਗੇ। ਪਰ ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾਂਦੇ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਇਹਨਾਂ ਵੱਲੋਂ ਨਿਭਾਈਆਂ ਜਾਂਦੀਆਂ। ਸੋ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਦੇ ਰਹਾਂਗੇ। ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ। ਠੇਕੇ ਦੇ ਦਿੱਤੇ ਬਾਥਰੂਮਸ ਦੇ, ਠੇਕੇ ਦੇ ਦਿੱਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ। ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ। ਜਿਹੜੀ ਇਹ ਸਥਿਤੀ ਹੈ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ। ਬੀਜੇਪੀ ਦਾ ਨੇ ਕੰਮ ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨਹੀਂ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਂਡ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਂਡ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਂਡ। ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ ਹੈ? ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਹੜੇ ਜਿਹਨਾਂ 'ਤੇ ਕਰਪਸ਼ਨ ਚਾਰਜਿਸ ਵੀ ਲੱਗੇ ਨੇ। ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਿਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਦਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਭਾਜੀ ਨਹੀਂ ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਨਹੀਂ ਦਿੰਦੇ ਤਾਂ ਪਾਰਟੀ ਨਾ ਛੱਡੋ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ ਸ਼੍ਰੀ ਪ੍ਰਦੀਪ ਸ਼ਰਮਾ, 35 ਸਾਲ ਕਾਂਗਰਸ ਨੂੰ ਦਿੱਤੇ ਨੇ। ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ 14 ਸੀਟਾਂ ਲੈ ਕੇ ਆਏ, ਪਿਆਰ ਮਿਲਿਆ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਚੰਡੀਗੜ੍ਹ ਦੇ ਵਿੱਚ
ਇਲੈਕਸ਼ਨ ਹੁੰਦਾ ਤੇ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਪ੍ਰਾਪਤ ਹੁੰਦੀ ਹੈ ਤੇ ਇਸ ਜਿੱਤ ਦੌਰਾਨ ਜਿਹੜੀ ਸਭ ਤੋਂ ਖਾਸ ਸੀਟ ਰਹਿੰਦੀ ਹੈ ਉਹ ਹੈ ਸੈਕਟਰ 22 ਦੀ, ਜਿੱਥੋਂ ਕਿ ਕਾਉਂਸਲਰ ਦਮਨਪ੍ਰੀਤ ਸਿੰਘ ਬਾਦਲ ਜੋ ਕਿ ਜਿੱਤਦੇ ਆ ਤੇ ਪ੍ਰੈਜ਼ੈਂਟ ਜੋ ਸਿਟਿੰਗ ਮੇਅਰ ਹੈ ਉਹਨੂੰ ਸ਼ਿਕਸ਼ ਦਿੰਦੇ ਆ। ਦਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੰਡੋਸ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਰ, ਥੈਂਕ ਯੂ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ, ਕਿੱਦਾਂ ਦੀ ਸਿਚੁਏਸ਼ਨ? ਸਿਚੁਏਸ਼ਨ ਬਹੁਤ ਹੀ ਵਧੀਆ ਸੀਗੀ ਜੀ, ਕਿਉਂਕਿ ਜਦੋਂ ਅਸੀਂ ਸਿਸਟਮ ਤੋਂ ਪਰੇਸ਼ਾਨ ਹੋ ਗਏ, ਕਰਪਟ ਸਿਸਟਮ ਤੋਂ, ਸਾਡੇ ਕੋਲ ਪਹਿਲਾਂ ਨਾ ਵਿਕਲਪ ਨਹੀਂ ਹੁੰਦਾ ਸੀ, ਜਾਂ ਕਾਂਗਰਸ ਜਾਂ ਬੀਜੇਪੀ, ਜਾਂ ਕਾਂਗਰਸ ਜਾਂ ਬੀਜੇਪੀ। ਬਟ ਜੋ ਕੇਜਰੀਵਾਲ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ, ਜੋ ਉਹਨਾਂ ਦਾ ਰੋਲ ਮਾਡਲ ਹੈ, ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਂ ਉਹਨਾਂ ਨੂੰ ਜੁਆਇਨ ਕੀਤਾ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਕਰੋਨਾ ਕਾਲ ਤੋਂ ਹੀ ਸੋਸ਼ਲ ਵਰਕਿੰਗ ਸਾਡੀ ਚੱਲ ਰਹੀ ਹੈ, ਸੇਵਾਵਾਂ ਸਾਡੀਆਂ ਚੱਲ ਰਹੀਆਂ ਸੰਸਥਾਵਾਂ ਦੇ ਨਾਲ ਮਿਲ ਕੇ। ਸੋ ਆਪਣੇ ਵਾਰਡ ਦੇ ਵਿੱਚ ਜਨਤਾ ਨਾਲ ਵਿਚਰਦੇ ਰਹਿੰਦੇ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ। ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ, ਠੇਕੇ ਦੇਤੇ ਬਾਥਰੂਮਸ ਦੇ, ਠੇਕੇ ਦੇਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ ਤੇ ਇਸ ਸਿਸਟਮ ਤੋਂ ਮੈਂ ਹੋ ਗਿਆ ਸੀ ਪਰੇਸ਼ਾਨ। ਸਿਸਟਮ ਚੇਂਜ ਕਰਨ ਲਈ ਨਾ ਸਿਸਟਮ 'ਚ ਆਉਣਾ ਪੈਂਦਾ। ਜੀ ਜੀ ਜੀ। ਨਾਰੇ ਲਾ ਕੇ ਨਹੀਂ ਹੁੰਦਾ, ਭਗਤ ਸਿੰਘ ਤੇਰੀ ਸੋਚ ਤੇ ਪੈਰਾ ਦਿਆਂਗੇ ਠੋਕ ਕੇ, ਭਗਤ ਸਿੰਘ ਬਣਨਾ ਪੈਂਦਾ, ਫਾਂਸੀ ਚੜ੍ਹਨਾ ਪੈਂਦਾ। ਸੋ ਵਾਹਿਗੁਰੂ ਅੱਗੇ ਅਰਦਾਸ ਕੀਤੀ ਔਰ ਮੈਦਾਨ 'ਚ ਉਤਰ ਗਏ ਔਰ ਘਰ ਘਰ ਜਾ ਕੇ ਜਨਤਾ ਨੂੰ, ਵਾਰਡ ਵਾਸੀਆਂ ਨੂੰ ਅਸੀਂ ਕੇਜਰੀਵਾਲ ਰੋਲ ਮਾਡਲ ਸਮਝਾਇਆ। ਕੇਜਰੀਵਾਲ ਦੇ ਨਾਮ ਦੇ ਅੱਗੇ ਰੋਲ ਮਾਡਲ ਇਸ ਕਰਕੇ ਲੱਗਦਾ ਕਿਉਂਕਿ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਕੰਮ ਕੀਤੇ ਨੇ, ਕੰਮ ਦੇ ਹੀ ਕਰਕੇ ਰੋਲ ਮਾਡਲ ਲੱਗਿਆ। ਕੋਈ ਵੀ ਸੀਐਮ ਨਹੀਂ ਹੈ ਜਿਹਦੇ ਨਾਮ ਦੇ ਅੱਗੇ ਰੋਲ ਮਾਡਲ ਲੱਗਦਾ। ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਜਿਹੜੀ ਭਾਜਪਾ ਵੱਲੋਂ ਕਾਉਂਸਲਰ ਨੂੰ ਖਰੀਦਣ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ ਜੀ, ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ, ਔਰ ਇਹ ਜ਼ਮੀਰ ਵਿਕਦੀ ਨਹੀਂ। ਜਿੰਨਾ ਮਰਜ਼ੀ ਲਾਲਚ ਉਹ ਦੇ ਦੇਣ। ਆਮ ਆਦਮੀ ਪਾਰਟੀ ਲਈ ਜੁੜਿਆ, ਖੜਾ ਹੋਇਆ, ਜਿੱਤਿਆ, ਔਰ ਆਮ ਆਦਮੀ ਪਾਰਟੀ ਲਈ ਹੀ ਕੰਮ ਕਰਦਾ ਰਹਾਂਗਾ। ਸੋ ਇਹ ਵਰਕਾ ਹੀ ਪਾੜ ਦੇਣ ਕਿ ਮੈਂ ਇੱਥੋਂ ਉਹਨਾਂ ਕੋ ਨਹੀਂ। ਜਿਹੜੇ ਬਾਕੀ ਕਾਉਂਸਲਰਸ ਨੂੰ ਤਾਲਮੇਲ ਕੀਤਾ ਜਾ ਰਿਹਾ, ਉਹਨਾਂ ਨਾਲ ਟਾਈ ਅਪ ਕੀਤਾ ਜਾ ਰਿਹਾ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ? ਦੇਖੋ, ਆਫਰ ਆ ਰਹੀ ਹੈ? ਕੀ ਸਾਡੇ ਜਿੰਨੇ ਵੀ ਇਹ 14 ਯੋਧੇ ਜਿੱਤ ਕੇ ਆਏ ਨੇ, ਵੈਸੇ ਸਾਡੇ 35 ਯੋਧੇ ਨੇ ਜਿਨ੍ਹਾਂ ਨੇ ਲੜਾਈ ਲੜੀ ਹੈ, ਕਿਉਂਕਿ ਦੇਖੋ ਹਾਰ ਜਿੱਤ ਇੱਕ ਦੀ ਹੁੰਦੀ ਹੈ। ਸੋ 14 ਯੋਧੇ ਸਾਡੇ ਜਿੱਤ ਕੇ ਆਏ ਨੇ। ਸੋ ਇਹ 14 ਦੇ 14 ਯੋਧੇ ਇਹ ਵਿਕਣ ਵਾਲੇ ਨਹੀਂ ਹੈ, ਕਿਉਂਕਿ ਇਹਨਾਂ 'ਚੋਂ ਕਈ ਟੀਚਰ ਨੇ, ਕੋਈ ਸੀਏ ਹੈ ਤੇ ਕੋਈ ਪ੍ਰੋਪਰਟੀ ਡੀਲਰ ਹੈ ਤੇ ਕੋਈ ਟੈਕਸੀ ਡਰਾਈਵਰ ਹੈ ਤੇ ਮੈਂ ਢਾਬੇ ਵਾਲਾ। ਸੋ ਸਾਡਾ ਇੱਕ ਈਮਾਨ ਹੈ, ਸਾਡੇ ਕੋਲ ਜ਼ਮੀਰ ਹੈ, ਉਹ ਵਿਕਣ ਵਾਲੀ ਨਹੀਂ ਹੈ। ਸੋ ਅਸੀਂ ਪੋਲੀਟਿਕਸ ਦੇ ਵਿੱਚ ਇਸ ਕਰਕੇ ਆਏ ਹਾਂ ਕਿਉਂਕਿ ਅਸੀਂ ਇਹ ਕਰਪਟ ਸਿਸਟਮ ਤੋਂ ਰਾਜਨੀਤੀ ਦੀ ਜਿਹੜੀ ਸਥਿਤੀ ਆ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ, ਕਿਉਂਕਿ ਸਰਕਾਰਾਂ ਤੋੜੀਆਂ ਵੀ ਬਹੁਤ ਗਈਆਂ। ਜੇ ਆਪਾਂ ਪੂਰੇ ਭਾਰਤ ਦੀ ਗੱਲ ਕਰੀਏ, ਇਹ ਦੇਖੋ ਬੀਜੇਪੀ ਦਾ ਨਾ ਇਹ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਨ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ, ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ। ਜਿਹੜੇ ਖਰੀਦਣ ਦੀ ਗੱਲ ਹੋਈ ਹੈ, ਕਿਉਂਕਿ ਮੇਰਾ ਵਾਰ-ਵਾਰ ਪੁੱਛਣ ਦਾ ਮਕਸਦ ਇਹ ਹੈ ਕਿ ਆਖਿਰ ਕੀਮਤ ਕੀ ਤੈਅ ਕਰ ਰਹੇ ਨੇ? ਇੱਕ ਕਾਉਂਸਲਰ ਦੀ ਕੀ ਕੀਮਤ ਤੈਅ ਕੀਤੀ ਜਾ ਰਹੀ ਹੈ? ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ, ਮੈਂ ਕਿਵੇਂ ਦੱਸ ਸਕਦਾ ਕੀ ਤੈਅ ਕੀਤੀ? ਗੱਲਬਾਤ ਆਪਸੇ ਤਾਲਮੇਲ ਤਾਂ ਹੁੰਦਾ ਹੀ ਹੈ। ਹਾਲੇ ਤੱਕ ਮੇਰੇ ਮਤਲਬ ਸੰਗਿਆਨ ਚ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਇੱਦਾਂ ਦੀ ਜਦੋਂ ਤੁਸੀਂ ਜਿਹੜੀ ਵੋਟਾਂ ਦੀ ਗਿਣਤੀ ਹੁੰਦੀ ਹੈ, ਉਸ ਸਮੇਂ ਦੇ ਦਿਲ ਦੇ ਹਾਲਾਤ ਕੀ ਸੀ? ਕੀ ਸਿਚੁਏਸ਼ਨ ਸੀ ਜਦੋਂ ਅੰਦਰ ਮਸ਼ੀਨਾਂ ਖੋਲ੍ਹੀਆਂ ਜਾ ਰਹੀਆਂ ਸੀ, ਵੋਟਾਂ ਗਿਣੀਆਂ ਜਾ ਰਹੀਆਂ ਸੀ? ਉਦੋਂ
ਕਿਵੇਂ ਦਾ ਲੱਗਦਾ ਸੀ ਕਿ ਯਾਰ ਇੱਕ ਆਮ ਇਨਸਾਨ ਤੇ ਦੂਜੇ ਪਾਸੇ ਸਿਟਿੰਗ ਮੇਅਰ? ਦੇਖੋ, ਜਦੋਂ ਬੈਲਟ ਬਾਕਸ ਖੁੱਲੇ ਇੱਕ ਵਾਰੀ ਤਾਂ ਲੱਗ ਰਿਹਾ ਸੀ ਵੀ ਹੁਣ ਕੀ ਹੋਏਗਾ, ਪਰ ਜਿਵੇਂ ਪਹਿਲਾ ਰਾਊਂਡ ਹੋਇਆ ਤੇ ਮੈਂ 55 ਵੋਟਾਂ ਦੀ ਲੀਡ ਤੇ ਆਇਆ। ਪਹਿਲੇ ਰਾਊਂਡ ਦਾ ਰਿਜ਼ਲਟ ਆਇਆ 55 ਵੋਟਾਂ ਦੀ ਲੀਡ ਤੇ, ਤਾਂ ਮੈਂ ਉਸੇ ਟਾਈਮ ਆਪਣੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਤਾ। ਸੋ ਦੂਜੇ ਰਾਊਂਡ ਦੇ ਵਿੱਚ 356 355 ਦੀ ਲੀਡ ਹੋ ਗਈ, ਤੀਜੇ ਰਾਊਂਡ 'ਚ 400 ਕੁਛ ਦੀ, ਔਰ ਜਿੱਦਾਂ ਹੀ ਆਖਰੀ ਰਾਊਂਡ ਆਇਆ ਉਹ 828 ਤੇ ਕਾਊਂਟਿੰਗ ਕਲੋਜ਼ ਸੀ। ਸੋ ਇੱਕ ਵਾਰੀ ਤਾਂ ਦੇਖੋ ਡਰ ਲੱਗਦਾ ਹੀ ਹੈ ਵੀ ਵਾਕਈ ਮੈਂ ਜਨਤਾ ਦੀ ਉਮੀਦਾਂ ਤੇ, ਜਨਤਾ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਹੈ ਤੇ ਮੈਂ ਹੁਣ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਨਾ, ਤੇ ਇੱਕ ਵਾਰੀ ਤਾਂ ਲੱਗਦਾ ਹੀ ਹੈ ਜੀ। ਹੁਣ ਕਿਸ ਤਰ੍ਹਾਂ ਦੇ ਕੰਮ ਕਰਨੇ ਆ ਲੋਕਾਂ ਵਾਸਤੇ? ਇਹ ਤੁਹਾਡੇ ਜਿਹੜਾ ਵਾਰਡ ਹੈ, ਉਸ ਵਾਰਡ ਦੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ ਉਹਨਾਂ ਵਾਸਤੇ ਕਿਸ ਤਰ੍ਹਾਂ ਦੇ ਕੰਮ ਕਰਨੇ? ਸਾਡੇ ਵਾਰਡ ਦੇ ਵਿੱਚ ਨਾ ਹਰ ਥਾਂ ਅਲੱਗ-ਅਲੱਗ ਪਰੇਸ਼ਾਨੀ ਹੈ, ਦਿੱਕਤ ਹੈ, ਔਰ ਕੋਈ ਜ਼ਿਆਦਾ ਵੱਡੀ ਨਹੀਂ ਹੈ। ਮਤਲਬ ਜਿਵੇਂ ਮੈਂ ਵੋਟ ਮੰਗਣ ਕਿਸੇ ਦੇ ਘਰ ਗਿਆ ਤਾਂ ਬਜ਼ੁਰਗ ਮਾਤਾ ਬਾਹਰ ਬੈਠੀ ਹੈ, ਤਾਂ ਕਹਿੰਦੀ ਬੱਚੇ ਮੇਰੇ ਘਰ ਦੇ ਬਾਹਰ ਨਾ ਧੁੱਪ ਨਹੀਂ ਆਉਂਦੀ ਆ, ਪੇੜ ਕਟਵਾਉਣੇ। ਸੋ ਇੱਦਾਂ ਮਤਲਬ ਇੱਦਾਂ ਦੇ ਵੀ ਕੰਮ ਹੈਗੇ ਨੇ, ਔਰ ਅਸੀਂ ਇੱਕ ਬੜਾ ਹੀ ਸਿਸਟਮੈਟਿਕ ਵੇ ਨਾਲ ਪ੍ਰਾਇਓਰਟੀ ਬੇਸਿਸ ਨਾਲ ਜਨਤਾ ਦੇ ਵਿੱਚ ਵਿਚਰਨਾ, ਉਹਨਾਂ ਨੂੰ ਪੁੱਛਣਾ ਵੀ ਤੁਹਾਡੀ ਪ੍ਰਾਇਓਰਟੀਜ਼ ਕੀ ਹੈ, ਕਿਉਂਕਿ ਸਾਡੇ 22 ਸੈਕਟਰ ਦੇ ਵਿੱਚ 35 ਪਾਰਕਸ ਨੇ ਜਿਹਦਾ ਠੇਕਾ 21 ਬੰਦੇ ਕੋਲ ਹੈ, ਉਹ ਵੀ ਇਹਨਾਂ ਦਾ ਲੀਡਰ ਹੈ ਬੀਜੇਪੀ ਦਾ। ਕਿਉਂਕਿ ਤੁਹਾਨੂੰ ਪਤਾ ਇਹਨਾਂ 'ਚ ਭ੍ਰਸ਼ਟਾਚਾਰ ਭਰਿਆ ਪਿਆ, ਆਪਣੇ ਰਿਸ਼ਤੇਦਾਰਾਂ ਨੂੰ ਦੇਈ ਜੋ ਠੇਕੇ, ਪੈਸੇ ਦੇਈ ਜੋ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ MOU ਚੈੱਕ ਕਰਨਾ ਵੀ ਕਿਸ ਸ਼ਰਤਾਂ 'ਤੇ ਤੁਹਾਨੂੰ ਇਹ ਮਿਲਿਆ, ਔਰ ਸ਼ਰਤਾਂ ਪੂਰੀਆਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਔਰ ਇੱਦਾਂ ਹੀ ਸਾਡੇ ਪਬਲਿਕ ਟੋਇਲਟਸ ਨੇ, ਉਹਦੇ ਠੇਕੇ ਵੀ ਉਹਦੇ ਕੋਲ ਹੀ ਨੇ। ਸੋ ਬਹੁਤ ਵੱਡਾ ਇਹਨਾਂ ਦੇ ਵਿੱਚ ਝੋਲ ਚਾਲ ਹੈ। ਪਹਿਲਾਂ ਤਾਂ ਇਹ ਝੋਲ ਚਾਲ ਖਤਮ ਕਰਨਾ ਪਏਗਾ, ਫਿਰ ਜਨਤਾ ਦੀ ਪ੍ਰਾਇਓਰਟੀ ਬੇਸਿਸ ਦੇ ਵਿੱਚ ਸਾਡੇ ਜਿਹੜੇ ਕੇਜਰੀਵਾਲ ਜੀ ਦੀ ਗਰੰਟੀਆਂ ਨੇ, ਪਾਣੀ, ਬਿਜਲੀ, ਹੈਲਥ, ਐਜੂਕੇਸ਼ਨ, ਸਫਾਈ ਸ਼ੁਰੂ ਕਰ ਦੇਣਾ, ਕਿਉਂਕਿ ਬਹੁਤ ਸਾਰੇ ਇਹਦੇ 'ਚ ਸੀਨੀਅਰ ਆਪਣਾ ਅਫਸਰਸ ਹੁੰਦੇ ਨੇ, ਐਕਸੀਅਨਸ ਹੁੰਦੇ ਨੇ, ਹੈਲਥ ਅਫਸਰ ਹੁੰਦੇ ਨੇ। ਸਾਰਿਆਂ ਨੇ ਇੱਕ ਮੀਟਿੰਗ ਰੱਖਾਂਗੇ, ਉਹਨਾਂ ਨੂੰ ਪੁੱਛਾਂਗੇ ਤੁਸੀਂ ਕਿਹੜੇ, ਕਿਉਂਕਿ ਨਵਾਂ ਇਸ ਲਾਈਨ ਦੇ ਵਿੱਚ ਆ, ਪੋਲੀਟਿਕਸ ਮੈਨੂੰ ਆਉਂਦੀ ਨਹੀਂ ਹੈ, ਕੰਮ ਕਰਨੇ ਮੈਨੂੰ ਆਉਂਦੇ ਨੇ। ਸੋ ਜੋ ਕੰਮ ਕਰਨ ਦੀ ਸਟ੍ਰੈਟਜੀ ਬਣੇਗੀ ਉਹ ਕੰਮ ਅਸੀਂ ਕਰਾਂਗੇ। ਮੇਅਰ ਦੀ ਦੌੜ ਵਿੱਚ ਹੈਗੇ ਹੋ? ਇਹ ਵੀ ਪਾਰਟੀ ਹਾਈ ਕਮਾਂਡ ਦਾ ਫੈਸਲਾ। ਮੇਅਰ ਨਹੀਂ, ਤੁਹਾਡਾ ਅੰਦਰੋਂ ਇੱਕ ਬੰਦੇ ਦੀ ਭਾਵਨਾਵਾਂ ਤਾਂ ਹੁੰਦੀਆਂ, ਜਜ਼ਬਾਤ ਹੁੰਦੇ ਆ। ਨਹੀਂ ਬਿਲਕੁਲ ਸਰ, ਜੇ ਹੁਣ ਪਾਰਟੀ ਹਾਈ ਕਮਾਂਡ ਮੈਨੂੰ ਕਹੇਗੀ ਕਿ ਅਸੀਂ ਤੁਹਾਨੂੰ ਐਜ਼ ਏ ਮੇਅਰ ਨੋਮੀਨੇਟ ਕਰ ਰਹੇ ਹਾਂ, ਤਾਂ ਮੈਂ ਬਿਲਕੁਲ ਉਹ ਵੀ ਸੇਵਾ ਨਿਭਾਵਾਂਗਾ। ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਰਿਜ਼ਰਵ ਹੈ ਸ਼ਾਇਦ? ਨਾ, ਇਸ ਵਾਰੀ ਤਾਂ ਲੇਡੀਜ਼ ਰਿਜ਼ਰਵ ਹੈ। ਲੇਡੀਜ਼ ਰਿਜ਼ਰਵ ਹੈ। ਸੋ ਜਰਨਲ ਵੀ ਹੈ, ਫਿਰ SC ਹੈ, ਫਿਰ ਜਰਨਲ ਹੈ, ਫਿਰ ਜਨਰਲ। ਸੋ ਇੱਦਾਂ ਹੀ ਕਿੰਨਾ ਦਾ ਸਭ ਤੋਂ ਜ਼ਿਆਦਾ ਜਿਹੜੀ ਸਥਿਤੀ ਜਿਹੜੀ ਇਹ ਹੁੰਦੀ ਹੈ ਕਿ ਤੁਹਾਡੀ ਜਿਹੜੀ ਪ੍ਰਮੋਸ਼ਨ ਕਹਿ ਲਓ ਜਾਂ ਇੱਕ ਪਪੂਲੈਰਿਟੀ ਉਦੋਂ ਬਣੀ ਕਿ ਜਦੋਂ ਤੁਹਾਡੀ ਫੋਟੋ ਆ ਜਿਹੜੀ ਸੋਸ਼ਲ ਮੀਡੀਆ ਦੇ ਚਾਰੇ ਪਾਸੇ ਵਾਇਰਲ ਹੁੰਦੀ ਹੈ ਕਿ ਸਿਟਿੰਗ ਮੇਅਰ ਨੂੰ ਇਹਨਾਂ ਵੱਲੋਂ ਦਮਨਪ੍ਰੀਤ ਜੀ ਵੱਲੋਂ ਹਰਾਇਆ ਗਿਆ, ਦਮਨਪ੍ਰੀਤ ਜੀ ਵੱਲੋਂ ਜਿਹੜੀ ਸੀਟ ਵਿਨ ਕੀਤੀ ਗਈ। ਉਦੋਂ ਜਜ਼ਬਾਤ ਕਿੱਦਾਂ ਦੇ ਜਦੋਂ ਚਾਰੇ ਪਾਸੇ ਦੋਸਤਾਂ ਦੇ, ਮਿੱਤਰਾਂ ਦੇ, ਰਿਸ਼ਤੇਦਾਰਾਂ ਦੇ? ਬਿਲਕੁਲ ਜੀ ਬਿਲਕੁਲ। ਮਤਲਬ ਤੁਸੀਂ ਯਕੀਨ ਨਹੀਂ ਕਰੋਗੇ, ਅੱਜ 3 ਦਿਨ ਹੋ ਗਏ ਨੇ, ਤਾਂ ਮਤਲਬ ਹਲੇ ਵੀ ਕਈ ਬੰਦਿਆਂ ਦੀ ਇਹੀ ਕੰਪਲੇਂਟਸ ਹੈ, ਤੂੰ ਮੇਰਾ ਫੋਨ ਨਹੀਂ ਚੱਕ ਰਿਹਾ। ਹੁਣ ਮੈਂ ਤੁਹਾਡੇ ਨਾਲ ਬੈਠਾ, ਮੇਰਾ ਫੋਨ ਮੇਰੇ ਮੁੰਡੇ ਕੋਲ ਆ, ਘੱਟੋ ਘੱਟ 5-7 ਫੋਨ ਆ ਚੁੱਕੇ ਹੋਣੇ ਆ। ਸੋ ਇੱਦਾਂ ਕਰਕੇ ਫੋਨ ਵੀ ਬਹੁਤ ਆ ਰਹੇ ਨੇ। ਦੇਖੋ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਹੈ ਉਹ ਸਪੈਸ਼ਲ ਮੈਨੂੰ ਫੋਨ ਕਰ ਰਹੇ ਨੇ, ਮੇਰੇ ਯਾਰ ਦੋਸਤ, ਮੇਰੇ ਪਰਿਵਾਰ। ਦੇਖੋ, ਜਿਹੜੀ ਇਹ ਜਿੱਤ ਹੋਈ ਹੈ ਨਾ, ਇਹ ਮੇਰੀ ਇਕੱਲੇ ਦੀ ਜਿੱਤ ਨਹੀਂ ਹੈ, ਇਹ ਮੇਰੇ ਪਰਿਵਾਰ ਦੀ ਜਿੱਤ ਹੈ। ਮੇਰਾ ਪਰਿਵਾਰ ਪਲੱਸ ਮੇਰੇ ਵਾਰਡ ਵਾਸੀਆਂ ਦੀ ਜਿੱਤ ਹੈ। ਵਾਰਡ ਵਾਸੀਆਂ ਦੀ ਮਿਹਨਤ, ਮੇਰੇ ਪਰਿਵਾਰ ਦੀ ਮਿਹਨਤ ਅੱਜ ਇਹ ਰੰਗ ਲਿਆਈ ਹੈ, ਕਿਉਂਕਿ ਇਹ ਜਿਹੜੀ ਵੋਟਾਂ ਮਿਲੀਆਂ ਨੇ ਇਹ ਕੇਜਰੀਵਾਲ ਰੋਲ ਮਾਡਲ ਨੂੰ ਮਿਲੀ ਹੈ। ਮੈਨੂੰ ਸ਼ਾਇਦ ਘੱਟ ਮਿਲੀਆਂ ਹੋਣ, ਬਟ ਕੇਜਰੀਵਾਲ ਜੀ ਨੇ ਦਿੱਲੀ ਦਾ ਨਕਸ਼ਾ ਬਦਲਤਾ। ਇਹ ਵੋਟਾਂ ਉਹਨੂੰ ਮਿਲੀਆਂ, ਔਰ ਜਨਤਾ ਹੁਣ ਬਦਲਾਵ ਚਾਹੁੰਦੀ ਹੈ, ਔਰ ਅਸੀਂ ਵੀ 22 ਸੈਕਟਰ ਦਾ 23 ਸੈਕਟਰ ਦਾ ਨਕਸ਼ਾ ਬਦਲਾ। ਪੰਜਾਬ ਬਾਰੇ ਕੀ ਸੋਚਦੇ ਹੋ ਕਿ ਪੰਜਾਬ ਦੇ ਵਿੱਚ ਇਲੈਕਸ਼ਨ, ਵਿਧਾਨ ਸਭਾ ਇਲੈਕਸ਼ਨ ਹੋਣ ਜਾ ਰਿਹਾ ਹੈ, ਸਰਗਰਮੀਆਂ ਤੇਜ਼ ਆ, ਆਮ ਆਦਮੀ ਪਾਰਟੀ ਉੱਥੇ ਵੀ ਦਾਅਵੇ ਕਰ ਰਹੀ ਹੈ, ਪੰਜਾਬ ਬਾਰੇ ਕੀ ਦੇਖਦੇ? ਦੇਖੋ, ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਸਾਨੂੰ ਆਮ ਆਦਮੀ ਪਾਰਟੀ ਨੂੰ ਪਿਆਰ ਮਿਲਿਆ, ਉਹ ਪਿਆਰ ਇਸ ਕਰਕੇ ਮਿਲਿਆ, ਪਹਿਲੀ ਵਾਰ MC ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ, 14 ਸੀਟਾਂ ਕੱਢੀਆਂ ਨੇ। ਜਨਤਾ ਨੇ ਪਿਆਰ ਦਿੱਤਾ ਕੇਜਰੀਵਾਲ ਰੋਲ ਮਾਡਲ ਨੂੰ, ਕਿਉਂਕਿ ਜਨਤਾ ਬਦਲਾਵ ਚਾਹੁੰਦੀ ਹੈ। ਸੇਮ ਹੀ ਹਾਲਾਤ ਇਸ ਟਾਈਮ ਪੰਜਾਬ ਦੇ ਨੇ। ਪੰਜਾਬ ਦੇ ਵਿੱਚ 2 ਹੀ ਸਿਆਸੀ ਪਾਰਟੀਆਂ ਨੇ, ਅਕਾਲੀ, BJP, ਜਾਂ ਤੁਹਾਡੀ ਕਾਂਗਰਸ, ਜਾਂ ਹੁਣ ਨਵੀਂ ਕਾਂਗਰਸ ਪਾਰਟ 2 ਲਾ ਲਓ, ਜਾਂ BJP ਪਾਰਟ 2 ਲਾ ਲਓ। ਸੋ ਬੰਦੇ ਉਹੀ ਨੇ, ਚਿਹਰੇ ਉਹੀ ਨੇ, ਉਹਨਾਂ ਨੂੰ ਸਿਰਫ ਆਪਣੀ ਕੁਰਸੀ ਦਾ ਪਤਾ ਹੈ, ਵਿਕਾਸ ਦਾ ਨਹੀਂ ਪਤਾ।
ਤੇ ਪੰਜਾਬ ਦੀ ਜਨਤਾ ਵੀ ਡੈਫੀਨੇਟਲੀ ਬਦਲਾਵ ਚਾਹੁੰਦੀ ਹੈ। ਔਰ ਇਸ ਵਾਰੀ ਤੁਸੀਂ ਦੇਖਣਾ 101% ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਔਰ ਜੋ ਦਿੱਲੀ ਰੋਲ ਮਾਡਲ ਬਣਿਆ ਉਹ ਚੰਡੀਗੜ੍ਹ ਰੋਲ ਮਾਡਲ ਬਣ ਜਾਣਾ ਹੈ, ਫਿਰ ਉਹ ਪੰਜਾਬ ਰੋਲ ਮਾਡਲ ਬਣ ਜਾਣਾ ਹੈ, ਫਿਰ ਇਹਨਾਂ ਸਾਰਿਆਂ ਦਾ ਪ੍ਰਭਾਵ ਗੋਆ ਵੀ ਪਏਗਾ, ਉੱਤਰਾਖੰਡ ਵੀ ਪਏਗਾ, ਔਰ ਇੱਕ ਦਿਨ ਆਏਗਾ ਸਾਡੇ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣ ਜਾਣਗੇ। ਇਹ ਬੀਜੇਪੀ ਦੀਆਂ ਜੜ੍ਹਾਂ ਕੱਢਣੀਆਂ ਆਪਾਂ, ਇਹ ਜੜ੍ਹਾਂ ਚੰਡੀਗੜ੍ਹ ਤੋਂ ਵੱਢਣੀਆਂ ਸ਼ੁਰੂ ਹੋ ਚੁੱਕੀਆਂ ਨੇ। ਪੰਜਾਬ 'ਚ ਵੱਢਾਂਗੇ, ਹੌਲੀ ਹੌਲੀ ਸਾਰੇ ਦੇਸ਼ 'ਚ ਫੈਲਾਂਗੇ। ਜਦੋਂ ਕੇਜਰੀਵਾਲ ਜੀ ਬਣ ਗਏ ਪ੍ਰਧਾਨ ਮੰਤਰੀ ਤਾਂ ਸ਼ਾਇਦ ਹੀ ਕੋਈ ਬੱਚਾ ਭੁੱਖਾ ਸੋਏਗਾ। ਨਹੀਂ, ਪੰਜਾਬ ਦੇ ਵਿੱਚ ਤਾਂ ਸਿਆਸੀ ਪਾਰਟੀਆਂ ਇਹ ਵੀ ਕਹਿੰਦੀਆਂ ਕਿ ਜਿਹੜੇ ਕੇਜਰੀਵਾਲ ਸਾਹਿਬ ਨੇ ਇਹ ਬੀਜੇਪੀ ਦਾ ਪਾਰਟ 2 ਨੇ ਜਾਂ ਬੀਜੇਪੀ ਦੀ ਬੀ ਟੀਮ ਦਾ ਹਿੱਸਾ ਨੇ, ਇਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਜਾ ਰਹੇ ਆ। ਦੇਖੋ, ਜਦੋਂ ਕਿਸੇ ਬੰਦੇ ਨੇ ਸੇਵਾ ਕਰਨੀ ਹੁੰਦੀ, ਸੇਵਾ ਭਾਵਨਾ ਉਹਦੇ ਅੰਦਰ ਹੁੰਦੀ ਹੈ, ਉਹਨੇ ਸੇਵਾ ਕਰਨੀ ਹੈ। ਪਰ ਜਦੋਂ ਪਾਰਟੀ ਉਹਨੂੰ ਸੇਵਾ ਕਰਨ ਨਾ ਦੇਵੇ, ਹਾਈ ਕਮਾਨ ਆਪਣੀ ਚੀਜ਼ਾਂ ਚਲਾਉਣ, ਤਾਂ ਕੋਈ ਵੀ ਆਮ ਆਦਮੀ ਪਾਰਟੀ 'ਚ ਆ ਕੇ ਆਮ ਇਨਸਾਨ ਇਮਾਨਦਾਰ ਇਨਸਾਨ ਜੁੜ ਸਕਦਾ। ਸੋ ਬੀਜੇਪੀ ਦੇ ਵੀ ਕਾਫੀ ਜੁੜੇ ਹੋਏ ਨੇ, ਕਾਂਗਰਸ ਦੇ ਵੀ ਕਾਫੀ ਜੁੜੇ ਹੋਏ ਨੇ, ਇੱਧਰੋਂ ਟੁੱਟ ਕੇ ਉੱਧਰ ਵੀ ਗਏ ਨੇ। ਗੱਲ ਇਹ ਹੈ ਵੀ ਕੇਜਰੀਵਾਲ ਸਾਹਿਬ ਦੀ ਸੋਚ ਨਹੀਂ। ਇੱਕ ਹੋਰ ਜਿਹੜਾ ਕਿ ਤੁਹਾਡੇ ਜਵਾਬ ਦੇ ਵਿੱਚੋਂ ਇਹ ਸਵਾਲ ਉੱਠ ਰਿਹਾ ਕਿ ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ? ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਨ੍ਹਾਂ ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਿਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਕਰਨਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਦਿੰਦੇ ਤਾਂ ਪਾਰਟੀ ਨਾ ਛੱਡਦੇ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ, ਸ਼੍ਰੀ ਪ੍ਰਦੀਪ ਛਾਬੜਾ ਜੀ 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ, 14 ਸੀਟਾਂ ਲੈ ਕੇ ਆਏ ਨੇ, ਪਿਆਰ ਮਿਲਿਆ ਜਨਤਾ ਦਾ। ਕੇਜਰੀਵਾਲ ਸਾਹਿਬ ਨੇ ਜਦੋਂ ਦਿੱਲੀ ਦੇ ਵਿੱਚ ਕੰਮ ਕਰਨੇ ਸ਼ੁਰੂ ਕੀਤੇ ਤਾਂ ਉਦੋਂ ਉੱਥੇ ਉਹਨਾਂ ਦੀ ਸਰਕਾਰ ਨਹੀਂ ਬਣੀ। ਕਿੰਨੀ ਸੀਟਾਂ ਸੀ? 32। ਸਰਕਾਰ ਨਹੀਂ ਬਣੀ, ਨਹੀਂ ਸੈਟਿੰਗ ਹੋਈ, ਦੁਬਾਰਾ ਇਲੈਕਸ਼ਨ ਹੋਈ, ਕਿੰਨੀ ਸੀਟਾਂ ਆਈਆਂ? 67। ਇਹ ਸਿਰਫ 2 ਮਹੀਨੇ 'ਚ ਕੰਮ ਦਾ ਹੀ ਨਤੀਜਾ ਸੀ, 32 ਤੋਂ 67 ਹੋ ਗਿਆ। ਸੋ ਸੋਚ ਹੈ ਉਸ ਬੰਦੇ ਦੀ, ਕਿਉਂਕਿ ਉਹ ਵੀ ਸਿਸਟਮ ਤੋਂ ਪਰੇਸ਼ਾਨ ਹੋ ਕੇ ਆਪਣੀ ਜੌਬ ਤੋਂ ਅਸਤੀਫਾ ਦਿੱਤਾ, ਅੰਦੋਲਨ 'ਚ ਬੈਠੇ, ਪਾਰਟੀ ਤਿਆਰ ਕੀਤੀ। ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ, ਵੀ ਗੰਦਗੀ ਤੇ ਝਾੜੂ ਫੇਰਨਾ। ਸੋ ਇੱਕ ਉਹਨਾਂ ਦਾ ਜਿਹੜਾ ਮਿਹਨਤ ਕੀਤੀ ਹੋਈ ਦਿੱਲੀ ਦੀ, ਅੱਜ ਚੰਡੀਗੜ੍ਹ 'ਚ ਰੰਗ ਲਿਆਈ ਹੈ ਔਰ ਪੰਜਾਬ 'ਚ ਵੀ ਲੈ ਕੇ ਆਈ। ਸੋ ਇਹ ਸਨ ਦਮਨਪ੍ਰੀਤ ਸਿੰਘ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਜੇਤੂ ਰਹੇ ਨੇ। ਇਹਨਾਂ ਵੱਲੋਂ ਕਿਹਾ ਇਹ ਵੀ ਜਾ ਰਿਹਾ ਕਿ ਜਿਹੜੇ ਇਸ ਵਾਰਡ ਦੇ ਲੋਕ ਨੇ ਉਹਨਾਂ ਨੇ ਇਹਨਾਂ ਤੇ ਭਰੋਸਾ ਕੀਤਾ ਤੇ ਇਹ ਵੀ ਉਹਨਾਂ ਦੇ ਭਰੋਸੇ ਨੂੰ ਪੂਰਨ ਤੌਰ ਤੇ ਨਿਭਾਉਣਗੇ। ਪਰ ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾਂਦੇ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਇਹਨਾਂ ਵੱਲੋਂ ਨਿਭਾਈਆਂ ਜਾਂਦੀਆਂ। ਸੋ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਦੇ ਰਹਾਂਗੇ। ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ। ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ। ਠੇਕੇ ਦੇ ਦਿੱਤੇ ਬਾਥਰੂਮਸ ਦੇ, ਠੇਕੇ ਦੇ ਦਿੱਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ। ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ।
ਜਿਹੜੀ ਸਥਿਤੀ ਹੈ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ। ਬੀਜੇਪੀ ਦਾ ਨਾ ਇਹ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਂਡ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਂਡ ਦੇ ਨਾਲ ਹਾਂ, ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਂਡ। ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ ਹੈ? ਕਿਉਂਕਿ ਬਹੁਤ ਸਾਰੇ ਇਦਾਂ ਦੇ ਲੋਕ ਆ ਜਿਹਨਾਂ ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਦਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਭਾਜੀ ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਨਹੀਂ ਦਿੰਦੇ ਤਾਂ ਪਾਰਟੀ ਨਾ ਛੱਡੋ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ ਸ਼੍ਰੀ ਪ੍ਰਦੀਪ ਸ਼ਰਮਾ, 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ 14 ਸੀਟਾਂ ਲੈ ਕੇ ਪਿਆਰ ਮਿਲਿਆ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਹੁੰਦਾ ਤੇ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਪ੍ਰਾਪਤ ਹੁੰਦੀ ਹੈ ਤੇ ਇਸ ਜਿੱਤ ਦੌਰਾਨ ਜਿਹੜੀ ਸਭ ਤੋਂ ਖਾਸ ਸੀਟ ਰਹਿੰਦੀ ਹੈ ਉਹ ਹੈ ਸੈਕਟਰ 22 ਦੀ, ਜਿੱਥੋਂ ਕਿ ਕਾਉਂਸਲਰ ਦਮਨਪ੍ਰੀਤ ਸਿੰਘ ਬਾਦਲ ਜੋ ਕਿ ਜਿੱਤਦੇ ਆ ਤੇ ਪ੍ਰੈਜ਼ੈਂਟ ਜੋ ਸਿਟਿੰਗ ਮੇਅਰ ਹੈ ਉਹਨੂੰ ਸ਼ਿਕਸ਼ ਦਿੰਦੇ ਆ। ਦਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਰ, ਥੈਂਕ ਯੂ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ, ਕਿੱਦਾਂ ਦੀ ਸਿਚੁਏਸ਼ਨ ਸੀ? ਸਿਚੁਏਸ਼ਨ ਬਹੁਤ ਹੀ ਵਧੀਆ ਸੀਗੀ ਜੀ, ਕਿਉਂਕਿ ਜਦੋਂ ਅਸੀਂ ਸਿਸਟਮ ਤੋਂ ਪਰੇਸ਼ਾਨ ਹੋ ਗਏ, ਕਰਪਟ ਸਿਸਟਮ ਤੋਂ, ਸਾਡੇ ਕੋਲ ਪਹਿਲਾਂ ਨਾ ਵਿਕਲਪ ਨਹੀਂ ਹੁੰਦਾ ਸੀ, ਜਾਂ ਕਾਂਗਰਸ ਜਾਂ ਬੀਜੇਪੀ, ਜਾਂ ਕਾਂਗਰਸ ਜਾਂ ਬੀਜੇਪੀ। ਬਟ ਜੋ ਕੇਜਰੀਵਾਲ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ, ਜੋ ਉਹਨਾਂ ਦਾ ਰੋਲ ਮਾਡਲ ਹੈ, ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਂ ਉਹਨਾਂ ਨੂੰ ਜੁਆਇਨ ਕੀਤਾ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਕਰੋਨਾ ਕਾਲ ਤੋਂ ਹੀ ਸੋਸ਼ਲ ਵਰਕਿੰਗ ਸਾਡੀ ਚੱਲ ਰਹੀ ਹੈ, ਸੇਵਾਵਾਂ ਸਾਡੀਆਂ ਚੱਲ ਰਹੀਆਂ ਸੰਸਥਾਵਾਂ ਦੇ ਨਾਲ ਮਿਲ ਕੇ। ਸੋ ਆਪਣੇ ਵਾਰਡ ਦੇ ਵਿੱਚ ਜਨਤਾ ਨਾਲ ਵਿਚਰਦੇ ਰਹਿੰਦੇ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ, ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ, ਠੇਕੇ ਦੇਤੇ, ਬਾਥਰੂਮਸ ਦੇ ਠੇਕੇ ਦੇਤੇ, ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ ਤੇ ਇਸ ਸਿਸਟਮ ਤੋਂ ਮੈਂ ਹੋ ਗਿਆ ਸੀ ਪਰੇਸ਼ਾਨ। ਸਿਸਟਮ ਚੇਂਜ ਕਰਨ ਲਈ ਨਾ ਸਿਸਟਮ 'ਚ ਆਉਣਾ ਪੈਂਦਾ। ਜੀ ਜੀ ਜੀ। ਨਾਰੇ ਲਾ ਕੇ ਨਹੀਂ ਹੁੰਦਾ, ਭਗਤ ਸਿੰਘ ਤੇਰੀ ਸੋਚ ਤੇ ਪੈਰਾ ਦਿਆਂਗੇ ਠੋਕ ਕੇ, ਭਗਤ ਸਿੰਘ ਬਣਨਾ ਪੈਂਦਾ, ਫਾਂਸੀ ਚੜ੍ਹਨਾ ਪੈਂਦਾ। ਸੋ ਵਾਹਿਗੁਰੂ ਅੱਗੇ ਅਰਦਾਸ ਕੀਤੀ ਔਰ ਮੈਦਾਨ 'ਚ ਉਤਰ ਗਏ ਔਰ ਘਰ ਘਰ ਜਾ ਕੇ ਜਨਤਾ ਨੂੰ, ਵਾਰਡ ਵਾਸੀਆਂ ਨੂੰ ਅਸੀਂ ਕੇਜਰੀਵਾਲ ਰੋਲ ਮਾਡਲ ਸਮਝਾਇਆ। ਕੇਜਰੀਵਾਲ ਦੇ ਨਾਮ ਦੇ ਅੱਗੇ ਰੋਲ ਮਾਡਲ ਇਸ ਕਰਕੇ ਲੱਗਦਾ ਕਿਉਂਕਿ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਕੰਮ ਕੀਤੇ ਨੇ, ਕੰਮ ਦੇ ਹੀ ਕਰਕੇ ਰੋਲ ਮਾਡਲ ਲੱਗਿਆ। ਕੋਈ ਵੀ ਸੀਐਮ ਨਹੀਂ ਹੈ ਜਿਹਦੇ ਨਾਮ ਦੇ ਅੱਗੇ ਰੋਲ ਮਾਡਲ ਲੱਗਦਾ। ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਜਿਹੜੀ ਭਾਜਪਾ ਵੱਲੋਂ ਕਾਉਂਸਲਰ ਨੂੰ ਖਰੀਦਣ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ ਜੀ, ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾਂ,
ਜ਼ਮੀਰ ਹੈ, ਜ਼ਮੀਨ ਨਹੀਂ ਹੈ, ਔਰ ਇਹ ਜ਼ਮੀਰ ਵਿਕਦੀ ਨਹੀਂ। ਜਿੰਨਾ ਮਰਜ਼ੀ ਲਾਲਚ ਉਹ ਦੇ ਦੇਣ। ਆਮ ਆਦਮੀ ਪਾਰਟੀ ਲਈ ਜੁੜਿਆ, ਖੜਾ ਹੋਇਆ, ਜਿੱਤਿਆ, ਹੋਰ ਆਮ ਆਦਮੀ ਪਾਰਟੀ ਲਈ ਹੀ ਕੰਮ ਕਰਦਾ ਰਹਾਂਗਾ। ਸੋ ਇਹ ਵਰਕਾ ਹੀ ਪਾੜ ਦੇਣ ਕਿ ਮੈਂ ਇੱਥੋਂ ਉਹਨਾਂ ਕੋ ਨਹੀਂ, ਜਿਹੜੇ ਬਾਕੀ ਕਾਉਂਸਲਰਸ ਨੂੰ ਤਾਲਮੇਲ ਕੀਤਾ ਜਾ ਰਿਹਾ, ਉਹਨਾਂ ਨਾਲ ਟਾਈ ਅਪ ਕੀਤਾ ਜਾ ਰਿਹਾ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ? ਦੇਖੋ, ਆਫਰ ਆ ਰਹੀ ਹੈ, ਕੀ ਸਾਡੇ ਜਿੰਨੇ ਵੀ ਇਹ 14 ਯੋਧੇ ਜਿੱਤ ਕੇ ਆਏ ਨੇ, ਵੈਸੇ ਸਾਡੇ 35 ਯੋਧੇ ਨੇ ਜਿਨ੍ਹਾਂ ਨੇ ਲੜਾਈ ਲੜੀ ਹੈ, ਕਿਉਂਕਿ ਦੇਖੋ ਹਾਰ ਜਿੱਤ ਇੱਕ ਦੀ ਹੁੰਦੀ ਹੈ। ਸੋ 14 ਯੋਧੇ ਸਾਡੇ ਜਿੱਤ ਕੇ ਆਏ ਨੇ। ਸੋ ਇਹ 14 ਦੇ 14 ਯੋਧੇ ਇਹ ਵਿਕਣ ਵਾਲੇ ਨਹੀਂ ਹੈ, ਕਿਉਂਕਿ ਇਹਨਾਂ ਚੋਂ ਕਈ ਟੀਚਰ ਨੇ, ਕੋਈ ਸੀਏ ਹੈ, ਤੇ ਕੋਈ ਪ੍ਰੋਪਰਟੀ ਡੀਲਰ ਹੈ, ਤੇ ਕੋਈ ਟੈਕਸੀ ਡਰਾਈਵਰ ਹੈ, ਤੇ ਮੈਂ ਢਾਬੇ ਵਾਲਾ। ਸੋ ਸਾਡਾ ਇੱਕ ਈਮਾਨ ਹੈ, ਸਾਡੇ ਕੋਲ ਜ਼ਮੀਰ ਹੈ, ਉਹ ਵਿਕਣ ਵਾਲੀ ਨਹੀਂ ਹੈ। ਸੋ ਅਸੀਂ ਪੋਲੀਟਿਕਸ ਦੇ ਵਿੱਚ ਇਸ ਕਰਕੇ ਆਏ ਹਾਂ ਕਿਉਂਕਿ ਅਸੀਂ ਇਹ ਕਰਪਟ ਸਿਸਟਮ ਰਾਜਨੀਤੀ ਦੀ ਜਿਹੜੀ ਸਥਿਤੀ ਆ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਆ, ਕਿਉਂਕਿ ਸਰਕਾਰਾਂ ਤੋੜੀਆਂ ਵੀ ਬਹੁਤ ਗਈਆਂ। ਜੇ ਆਪਾਂ ਪੂਰੇ ਭਾਰਤ ਦੀ ਗੱਲ ਕਰੀਏ, ਇਹ ਦੇਖੋ ਬੀਜੇਪੀ ਦਾ ਨਾ ਇਹ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ, ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਨ ਜੋ ਸਾਡੇ ਲਈ ਹੁਕਮ ਲਗਾਏਗੀ, ਅਸੀਂ ਹਾਈ ਕਮਾਨ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ, ਅਸੀਂ ਹਾਈ ਕਮਾਨ ਦੇ ਨਾਲ ਹਾਂ। ਜਿਹੜੇ ਖਰੀਦਣ ਦੀ ਗੱਲ ਹੋਈ ਹੈ, ਕਿਉਂਕਿ ਮੇਰਾ ਵਾਰ-ਵਾਰ ਪੁੱਛਣ ਦਾ ਮਕਸਦ ਇਹ ਹੈ ਕਿ ਆਖਿਰ ਕੀਮਤ ਕੀ ਤੈਅ ਕਰ ਰਹੇ ਨੇ? ਇੱਕ ਕਾਉਂਸਲਰ ਦੀ ਕੀ ਕੀਮਤ ਤੈਅ ਕੀਤੀ ਜਾ ਰਹੀ ਹੈ? ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ, ਮੈਂ ਕਿਵੇਂ ਦੱਸ ਸਕਦਾ ਕੀ ਤੈਅ ਕੀਤੀ? ਗੱਲਬਾਤ ਆਪਸੇ ਤਾਲਮੇਲ ਤਾਂ ਹੁੰਦਾ ਹੀ ਹੈ। ਹਾਲੇ ਤੱਕ ਮੇਰੇ ਮਤਲਬ ਸੰਗਿਆਨ ਚ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਇੱਦਾਂ ਦੀ ਜਦੋਂ ਤੁਸੀਂ ਜਿਹੜੀ ਵੋਟਾਂ ਦੀ ਗਿਣਤੀ ਹੁੰਦੀ ਹੈ, ਉਸ ਸਮੇਂ ਦੇ ਦਿਲ ਦੇ ਹਾਲਾਤ ਕੀ ਸੀ? ਕੀ ਸਿਚੁਏਸ਼ਨ ਸੀ ਜਦੋਂ ਅੰਦਰ ਮਸ਼ੀਨਾਂ ਖੁੱਲੀਆਂ ਜਾ ਰਹੀਆਂ ਸੀ, ਵੋਟਾਂ ਗਿਣੀਆਂ ਜਾ ਰਹੀਆਂ ਸੀ? ਉਦੋਂ ਕਿਵੇਂ ਦਾ ਲੱਗਦਾ ਸੀ ਕਿ ਯਾਰ ਇੱਕ ਆਮ ਇਨਸਾਨ ਤੇ ਦੂਜੇ ਪਾਸੇ ਸਿਟਿੰਗ ਮੇਅਰ? ਦੇਖੋ, ਜਦੋਂ ਬੈਲਟ ਬਾਕਸ ਖੁੱਲੇ, ਇੱਕ ਵਾਰੀ ਤਾਂ ਲੱਗ ਰਿਹਾ ਸੀ ਵੀ ਹੁਣ ਕੀ ਹੋਏਗਾ, ਪਰ ਜਿਵੇਂ ਪਹਿਲਾ ਰਾਊਂਡ ਹੋਇਆ ਤੇ ਮੈਂ 55 ਵੋਟਾਂ ਦੀ ਲੀਡ ਤੇ ਆਇਆ। ਪਹਿਲੇ ਰਾਊਂਡ ਦਾ ਰਿਜ਼ਲਟ ਆਇਆ 55 ਵੋਟਾਂ ਦੀ ਲੀਡ ਤੇ, ਤਾਂ ਮੈਂ ਉਸੇ ਟਾਈਮ ਆਪਣੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਤਾ। ਸੋ ਦੂਜੇ ਰਾਊਂਡ ਦੇ ਵਿੱਚ 356 355 ਦੀ ਲੀਡ ਹੋ ਗਈ, ਤੀਜੇ ਰਾਊਂਡ 'ਚ 400 ਕੁਛ ਦੀ, ਔਰ ਜਿੱਦਾਂ ਹੀ ਆਖਰੀ ਰਾਊਂਡ ਆਇਆ ਉਹ 828 ਤੇ ਕਾਊਂਟਿੰਗ ਕਲੋਜ਼ ਹੋਈ। ਸੋ ਇੱਕ ਵਾਰੀ ਤਾਂ ਦੇਖੋ ਡਰ ਲੱਗਦਾ ਹੀ ਹੈ ਵੀ ਵਾਕਈ ਮੈਂ ਜਨਤਾ ਦੀ ਉਮੀਦਾਂ ਤੇ, ਜਨਤਾ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਹੈ ਤੇ ਮੈਂ ਹੁਣ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਨਾ, ਤੇ ਇੱਕ ਵਾਰੀ ਤਾਂ ਲੱਗਦਾ ਹੀ ਹੈ ਜੀ। ਹੁਣ ਕਿਸ ਤਰ੍ਹਾਂ ਦੇ ਕੰਮ ਕਰਨੇ ਆ ਲੋਕਾਂ ਵਾਸਤੇ? ਇਹ ਤੁਹਾਡੇ ਜਿਹੜਾ ਵਾਰਡ ਹੈ, ਉਸ ਵਾਰਡ ਦੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਉਹਨਾਂ ਵਾਸਤੇ ਕਿਸ ਤਰ੍ਹਾਂ ਦੇ ਕੰਮ ਕਰਨੇ? ਸਾਡੇ ਵਾਰਡ ਦੇ ਵਿੱਚ ਨਾ ਹਰ ਥਾਂ ਅਲੱਗ-ਅਲੱਗ ਪਰੇਸ਼ਾਨੀ ਹੈ, ਦਿੱਕਤ ਹੈ, ਔਰ ਕੋਈ ਜ਼ਿਆਦਾ ਵੱਡੀ ਨਹੀਂ ਹੈ। ਮਤਲਬ ਜਿਵੇਂ ਮੈਂ ਵੋਟ ਮੰਗਣ ਕਿਸੇ ਦੇ ਘਰ ਗਿਆ ਤਾਂ ਬਜ਼ੁਰਗ ਮਾਤਾ ਬਾਹਰ ਬੈਠੀ ਹੈ, ਤਾਂ ਉਹ ਕਹਿੰਦੀ ਬੱਚੇ ਮੇਰੇ ਘਰ ਦੇ ਬਾਹਰ ਨਾ ਧੁੱਪ ਨਹੀਂ ਆਉਂਦੀ, ਆ ਪੇੜ ਕਟਵਾਉਣੇ। ਸੋ ਇੱਦਾਂ ਮਤਲਬ ਇੱਦਾਂ ਦੇ ਵੀ ਕੰਮ ਹੈਗੇ ਨੇ, ਔਰ ਅਸੀਂ ਇੱਕ ਬੜਾ ਹੀ ਸਿਸਟਮੈਟਿਕ ਵੇ ਨਾਲ ਪ੍ਰਾਇਓਰਟੀ ਬੇਸਿਸ ਨਾਲ ਜਨਤਾ ਦੇ ਵਿੱਚ ਵਿਚਰਨਾ, ਉਹਨਾਂ ਨੂੰ ਪੁੱਛਣਾ ਵੀ ਤੁਹਾਡੀ ਪ੍ਰਾਇਓਰਟੀਜ਼ ਕੀ ਹੈ। ਕਿਉਂਕਿ ਸਾਡੇ 22 ਸੈਕਟਰ ਦੇ ਵਿੱਚ 35 ਪਾਰਕਸ ਨੇ ਜਿਹਦਾ ਠੇਕਾ 21 ਬੰਦੇ ਕੋਲ ਹੈ, ਉਹ ਵੀ ਇਹਨਾਂ ਦਾ ਲੀਡਰ ਹੈ ਬੀਜੇਪੀ ਦਾ। ਕਿਉਂਕਿ ਤੁਹਾਨੂੰ ਪਤਾ ਇਹਨਾਂ 'ਚ ਭ੍ਰਸ਼ਟਾਚਾਰ ਭਰਿਆ ਪਿਆ, ਆਪਣੇ ਰਿਸ਼ਤੇਦਾਰਾਂ ਨੂੰ ਦੇਈ ਜੋ ਠੇਕੇ, ਪੈਸੇ ਦੇਈ ਜੋ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ MOU ਚੈੱਕ ਕਰਨਾ ਵੀ ਕਿਸ ਸ਼ਰਤਾਂ 'ਤੇ ਤੁਹਾਨੂੰ ਇਹ ਮਿਲਿਆ, ਔਰ ਸ਼ਰਤਾਂ ਪੂਰੀਆਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਔਰ ਇੱਦਾਂ ਹੀ ਸਾਡੇ ਪਬਲਿਕ ਟੋਇਲਟਸ ਨੇ, ਉਹਦੇ ਠੇਕੇ ਵੀ ਉਹਦੇ ਕੋਲ ਹੀ ਨੇ। ਸੋ ਬਹੁਤ ਵੱਡਾ ਇਹਨਾਂ ਦੇ ਵਿੱਚ ਝੋਲ ਚਾਲ ਹੈ। ਪਹਿਲਾਂ ਤਾਂ ਇਹ ਝੋਲ ਚਾਲ ਖਤਮ ਕਰਨਾ ਪਏਗਾ, ਫਿਰ ਜਨਤਾ ਦੀ ਪ੍ਰਾਇਓਰਟੀ ਬੇਸਿਸ ਦੇ ਵਿੱਚ ਸਾਡੇ ਜਿਹੜੇ ਕੇਜਰੀਵਾਲ ਜੀ ਦੀ ਗਰੰਟੀਆਂ ਨੇ, ਪਾਣੀ, ਬਿਜਲੀ, ਹੈਲਥ, ਐਜੂਕੇਸ਼ਨ, ਸਫਾਈ, ਇਹਨਾਂ 'ਤੇ ਅਸੀਂ ਵਰਕਆਊਟ ਕਰਨਾ ਸ਼ੁਰੂ ਕਰ ਦੇਣਾ। ਕਿਉਂਕਿ ਬਹੁਤ ਸਾਰੇ ਇਹਦੇ 'ਚ ਸੀਨੀਅਰ ਆਪਣਾ ਅਫਸਰਸ ਹੁੰਦੇ ਨੇ, ਐਕਸੀਅਨਸ ਹੁੰਦੇ ਨੇ, ਹੈਲਥ ਅਫਸਰ ਹੁੰਦੇ ਨੇ, ਸਾਰਿਆਂ ਨੇ ਇੱਕ ਮੀਟਿੰਗ ਰੱਖਾਂਗੇ, ਉਹਨਾਂ ਨੂੰ ਪੁੱਛਾਂਗੇ ਤੁਸੀਂ ਕਿਹੜੇ, ਕਿਉਂਕਿ ਨਵਾਂ ਇਸ ਲਾਈਨ ਦੇ ਵਿੱਚ ਆ, ਪੋਲੀਟਿਕਸ ਮੈਨੂੰ ਆਉਂਦੀ ਨਹੀਂ ਹੈ, ਕੰਮ ਕਰਨੇ ਮੈਨੂੰ ਆਉਂਦੇ ਨੇ। ਸੋ ਜੋ ਕੰਮ ਕਰਨ ਦੀ ਸਟ੍ਰੈਟਜੀ ਬਣੇਗੀ ਉਹ ਕੰਮ ਅਸੀਂ ਕਰਾਂਗੇ। ਮੇਅਰ ਦੀ ਦੌੜ ਵਿੱਚ ਹੈਗੇ ਹੋ? ਇਹ ਵੀ ਪਾਰਟੀ ਹਾਈ ਕਮਾਂਡ ਦਾ ਫੈਸਲਾ। ਮੇਅਰ ਨਹੀਂ, ਤੁਹਾਡਾ ਅੰਦਰੋਂ ਇੱਕ ਬੰਦੇ ਦੀ ਭਾਵਨਾਵਾਂ ਤਾਂ ਹੁੰਦੀਆਂ, ਜਜ਼ਬਾਤ ਹੁੰਦੇ ਆ। ਨਹੀਂ ਬਿਲਕੁਲ ਸਰ, ਜੇ ਹੁਣ ਪਾਰਟੀ ਹਾਈ ਕਮਾਂਡ ਮੈਨੂੰ ਕਹੇਗੀ ਕਿ ਅਸੀਂ ਤੁਹਾਨੂੰ ਐਜ਼ ਏ ਮੇਅਰ ਨੋਮੀਨੇਟ ਕਰ ਰਹੇ ਹਾਂ, ਤੇ ਮੈਂ ਬਿਲਕੁਲ ਉਹ ਵੀ ਸੇਵਾ ਨਿਭਾਵਾਂਗਾ। ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਰਿਜ਼ਰਵ ਹੈ ਸ਼ਾਇਦ। ਨਾ, ਇਸ ਵਾਰੀ ਤਾਂ ਲੇਡੀਜ਼ ਰਿਜ਼ਰਵ ਹੈ, ਲੇਡੀਜ਼ ਰਿਜ਼ਰਵ ਹੈ। ਸੋ ਜਰਨਲ ਵੀ ਹੈ,
ਫਿਰ ਐਸਸੀ ਹੈ, ਫਿਰ ਜਰਨਲ ਹੈ, ਫਿਰ ਜਨਰਲ। ਸੋ ਇਦਾਂ ਇੱਕ ਇਹਨਾਂ ਦਾ ਸਭ ਤੋਂ ਜ਼ਿਆਦਾ ਜਿਹੜੀ ਸਥਿਤੀ ਜਿਹੜੀ ਇਹ ਹੁੰਦੀ ਹੈ ਕਿ ਤੁਹਾਡੀ ਜਿਹੜੀ ਪ੍ਰਮੋਸ਼ਨ ਕਹਿ ਲਓ ਜਾਂ ਇੱਕ ਪਪੂਲੈਰਿਟੀ ਉਦੋਂ ਬਣੀ ਕਿ ਜਦੋਂ ਤੁਹਾਡੀ ਫੋਟੋ ਆ ਜਿਹੜੀ ਸੋਸ਼ਲ ਮੀਡੀਆ 'ਤੇ ਚਾਰੇ ਪਾਸੇ ਵਾਇਰਲ ਹੁੰਦੀ ਹੈ ਕਿ ਸਿਟਿੰਗ ਮੇਅਰ ਨੂੰ ਇਹਨਾਂ ਵੱਲੋਂ ਦਮਨਪ੍ਰੀਤ ਜੀ ਵੱਲੋਂ ਹਰਾਇਆ ਗਿਆ, ਦਮਨਪ੍ਰੀਤ ਜੀ ਵੱਲੋਂ ਜਿਹੜੀ ਸੀਟ ਵਿਨ ਕੀਤੀ ਗਈ। ਉਦੋਂ ਜਜ਼ਬਾਤ ਕਿੱਦਾਂ ਦੇ ਜਦੋਂ ਚਾਰੇ ਪਾਸੇ ਦੋਸਤਾਂ ਦੇ, ਮਿੱਤਰਾਂ ਦੇ, ਰਿਸ਼ਤੇਦਾਰਾਂ ਦੇ? ਬਿਲਕੁਲ ਜੀ ਬਿਲਕੁਲ। ਮਤਲਬ ਤੁਸੀਂ ਯਕੀਨ ਨਹੀਂ ਕਰੋਗੇ, ਅੱਜ 3 ਦਿਨ ਹੋ ਗਏ ਨੇ ਤਾਂ ਮਤਲਬ ਹਲੇ ਵੀ ਕਈ ਬੰਦਿਆਂ ਦੀ ਇਹੀ ਕੰਪਲੇਂਟਸ ਹੈ, ਤੂੰ ਮੇਰਾ ਫੋਨ ਨਹੀਂ ਚੱਕ ਰਿਹਾ। ਹੁਣ ਮੈਂ ਤੁਹਾਡੇ ਨਾਲ ਬੈਠਾ, ਮੇਰਾ ਫੋਨ ਮੇਰੇ ਮੁੰਡੇ ਕੋਲ ਆ, ਘੱਟੋ ਘੱਟ 5-7 ਫੋਨ ਆ ਚੁੱਕੇ ਹੋਣੇ। ਸੋ ਇੱਦਾਂ ਕਰਕੇ ਫੋਨ ਵੀ ਬਹੁਤ ਆ ਰਹੇ ਨੇ। ਦੇਖੋ ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ ਹੈ ਉਹ ਸਪੈਸ਼ਲ ਮੈਨੂੰ ਫੋਨ ਕਰ ਰਹੇ ਨੇ, ਮੇਰੇ ਯਾਰ ਦੋਸਤ, ਮੇਰੇ ਪਰਿਵਾਰ। ਦੇਖੋ ਜਿਹੜੀ ਇਹ ਜਿੱਤ ਹੋਈ ਹੈ ਨਾ, ਇਹ ਮੇਰੀ ਇਕੱਲੇ ਦੀ ਜਿੱਤ ਨਹੀਂ ਹੈ, ਇਹ ਮੇਰੇ ਪਰਿਵਾਰ ਦੀ ਜਿੱਤ ਹੈ। ਮੇਰਾ ਪਰਿਵਾਰ ਪਲੱਸ ਮੇਰੇ ਵਾਰਡ ਵਾਸੀਆਂ ਦੀ ਜਿੱਤ ਹੈ। ਵਾਰਡ ਵਾਸੀਆਂ ਦੀ ਮਿਹਨਤ, ਮੇਰੇ ਪਰਿਵਾਰ ਦੀ ਮਿਹਨਤ ਅੱਜ ਇਹ ਰੰਗ ਲਿਆਈ ਹੈ। ਕਿਉਂਕਿ ਇਹ ਜਿਹੜੀ ਵੋਟਾਂ ਮਿਲੀਆਂ ਨੇ ਇਹ ਕੇਜਰੀਵਾਲ ਰੋਲ ਮਾਡਲ ਨੂੰ ਮਿਲੀ ਹੈ। ਮੈਨੂੰ ਸ਼ਾਇਦ ਘੱਟ ਮਿਲੀਆਂ ਹੋਣ, ਬਟ ਕੇਜਰੀਵਾਲ ਜੀ ਨੇ ਦਿੱਲੀ ਦਾ ਨਕਸ਼ਾ ਬਦਲਤਾ। ਇਹ ਵੋਟਾਂ ਉਹਨੂੰ ਮਿਲੀਆਂ ਔਰ ਜਨਤਾ ਹੁਣ ਬਦਲਾਵ ਚਾਹੁੰਦੀ ਹੈ ਔਰ ਅਸੀਂ ਵੀ 22 ਸੈਕਟਰ ਦਾ 23 ਸੈਕਟਰ ਦਾ ਨਕਸ਼ਾ ਬਦਲਾ। ਪੰਜਾਬ ਬਾਰੇ ਕੀ ਸੋਚਦੇ ਹੋ ਕਿ ਪੰਜਾਬ ਦੇ ਵਿੱਚ ਇਲੈਕਸ਼ਨ, ਵਿਧਾਨ ਸਭਾ ਇਲੈਕਸ਼ਨ ਹੋਣ ਜਾ ਰਿਹਾ ਹੈ, ਸਰਗਰਮੀਆਂ ਤੇਜ਼ ਆ, ਆਮ ਆਦਮੀ ਪਾਰਟੀ ਉੱਥੇ ਵੀ ਦਾਅਵੇ ਕਰ ਰਹੀ ਹੈ, ਪੰਜਾਬ ਬਾਰੇ ਕੀ ਦੇਖਦੇ? ਦੇਖੋ ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਸਾਨੂੰ ਆਮ ਆਦਮੀ ਪਾਰਟੀ ਨੂੰ ਪਿਆਰ ਮਿਲਿਆ, ਉਹ ਪਿਆਰ ਇਸ ਕਰਕੇ ਮਿਲਿਆ, ਪਹਿਲੀ ਵਾਰ ਐਮਸੀ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ, 14 ਸੀਟਾਂ ਕੱਢੀਆਂ ਨੇ। ਜਨਤਾ ਨੇ ਪਿਆਰ ਦਿੱਤਾ ਕੇਜਰੀਵਾਲ ਰੋਲ ਮਾਡਲ ਨੂੰ, ਕਿਉਂਕਿ ਜਨਤਾ ਬਦਲਾਵ ਚਾਹੁੰਦੀ ਹੈ। ਸੇਮ ਹੀ ਹਾਲਾਤ ਇਸ ਟਾਈਮ ਪੰਜਾਬ ਦੇ ਨੇ। ਪੰਜਾਬ ਦੇ ਵਿੱਚ 2 ਹੀ ਸਿਆਸੀ ਪਾਰਟੀਆਂ ਨੇ, ਅਕਾਲੀ, ਬੀਜੇਪੀ ਜਾਂ ਤੁਹਾਡੀ ਕਾਂਗਰਸ, ਜਾਂ ਹੁਣ ਨਵੀਂ ਕਾਂਗਰਸ ਪਾਰਟ 2 ਲਾ ਲਓ ਜਾਂ ਬੀਜੇਪੀ ਪਾਰਟ 2 ਲਾ ਲਓ। ਸੋ ਬੰਦੇ ਉਹੀ ਨੇ, ਚਿਹਰੇ ਹੋਈ ਨੇ, ਉਹੀ ਨੇ। ਉਹਨਾਂ ਨੂੰ ਸਿਰਫ ਆਪਣੀ ਕੁਰਸੀ ਦਾ ਪਤਾ ਹੈ, ਵਿਕਾਸ ਦਾ ਨਹੀਂ ਪਤਾ। ਅਤੇ ਪੰਜਾਬ ਦੀ ਜਨਤਾ ਵੀ ਡੈਫੀਨੇਟਲੀ ਬਦਲਾਵ ਚਾਹੁੰਦੀ ਹੈ। ਔਰ ਇਸ ਵਾਰੀ ਤੁਸੀਂ ਦੇਖਣਾ 101% ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਔਰ ਜੋ ਦਿੱਲੀ ਰੋਲ ਮਾਡਲ ਬਣਿਆ ਉਹ ਚੰਡੀਗੜ੍ਹ ਰੋਲ ਮਾਡਲ ਬਣ ਜਾਣਾ ਹੈ, ਫਿਰ ਉਹ ਪੰਜਾਬ ਰੋਲ ਮਾਡਲ ਬਣ ਜਾਣਾ ਹੈ। ਫਿਰ ਇਹਨਾਂ ਸਾਰਿਆਂ ਦਾ ਪ੍ਰਭਾਵ ਗੋਆ ਵੀ ਪਏਗਾ, ਉੱਤਰਾਖੰਡ ਵੀ ਪਏਗਾ। ਔਰ ਇੱਕ ਦਿਨ ਆਏਗਾ ਸਾਡੇ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣ ਜਾਣਗੇ। ਇਹ ਬੀਜੇਪੀ ਦੀਆਂ ਜੜ੍ਹਾਂ ਕੱਢਣੀਆਂ ਆਪਾਂ। ਇਹ ਜੜ੍ਹਾਂ ਚੰਡੀਗੜ੍ਹ ਤੋਂ ਵੱਢਣੀਆਂ ਸ਼ੁਰੂ ਹੋ ਚੁੱਕੀਆਂ ਨੇ, ਪੰਜਾਬ 'ਚ ਵੱਢਾਂਗੇ, ਹੌਲੀ ਹੌਲੀ ਸਾਰੇ ਦੇਸ਼ 'ਚ ਫੈਲਾਂਗੇ। ਜਦੋਂ ਕੇਜਰੀਵਾਲ ਜੀ ਬਣ ਗਏ ਪ੍ਰਧਾਨ ਮੰਤਰੀ ਤਾਂ ਸ਼ਾਇਦ ਹੀ ਕੋਈ ਬੱਚਾ ਭੁੱਖਾ ਸੋਏਗਾ। ਨਹੀਂ, ਪੰਜਾਬ ਦੇ ਵਿੱਚ ਤਾਂ ਸਿਆਸੀ ਪਾਰਟੀਆਂ ਇਹ ਵੀ ਕਹਿੰਦੀਆਂ ਕਿ ਜਿਹੜੇ ਕੇਜਰੀਵਾਲ ਸਾਹਿਬ ਨੇ ਇਹ ਬੀਜੇਪੀ ਦਾ ਪਾਰਟ 2 ਨੇ ਜਾਂ ਬੀਜੇਪੀ ਦੀ ਬੀ ਟੀਮ ਦਾ ਹਿੱਸਾ ਨੇ, ਇਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਜਾ ਰਹੇ ਆ। ਦੇਖੋ ਜਦੋਂ ਕਿਸੇ ਬੰਦੇ ਨੇ ਸੇਵਾ ਕਰਨੀ ਹੁੰਦੀ, ਸੇਵਾ ਭਾਵਨਾ ਉਹਦੇ ਅੰਦਰ ਹੁੰਦੀ ਹੈ, ਉਹਨੇ ਸੇਵਾ ਕਰਨੀ ਹੈ। ਪਰ ਜਦੋਂ ਪਾਰਟੀ ਉਹਨੂੰ ਸੇਵਾ ਕਰਨ ਨਾ ਦੇਵੇ, ਹਾਈਕਮਾਨ ਆਪਣੀ ਚੀਜ਼ਾਂ ਚਲਾਉਣ, ਤਾਂ ਕੋਈ ਵੀ ਆਮ ਆਦਮੀ ਪਾਰਟੀ 'ਚ ਆ ਕੇ ਇਨਸਾਨ, ਆਮ ਇਨਸਾਨ, ਇਮਾਨਦਾਰ ਇਨਸਾਨ ਜੁੜ ਸਕਦਾ। ਸੋ ਬੀਜੇਪੀ ਦੇ ਵੀ ਕਾਫੀ ਜੁੜੇ ਹੋਏ ਨੇ, ਕਾਂਗਰਸ ਦੇ ਵੀ ਕਾਫੀ ਜੁੜੇ ਹੋਏ ਨੇ, ਇੱਧਰੋਂ ਟੁੱਟ ਕੇ ਉੱਧਰ ਵੀ ਗਏ ਨੇ। ਗੱਲ ਇਹ ਹੈ ਵੀ ਕੇਜਰੀਵਾਲ ਸਾਹਿਬ ਦੀ ਸੋਚ ਨਹੀਂ। ਇੱਕ ਹੋਰ ਜਿਹੜਾ ਕਿ ਤੁਹਾਡੇ ਜਵਾਬ ਦੇ ਵਿੱਚੋਂ ਇਹ ਸਵਾਲ ਉੱਠ ਰਿਹਾ ਕਿ ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ? ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਨ੍ਹਾਂ 'ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਿਲ ਹੋ ਰਹੇ ਨੇ। ਸੋ ਇਹ ਗੱਲ ਥੋੜ੍ਹੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਕਰਨਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਦਿੰਦੇ ਤਾਂ ਪਾਰਟੀ ਨਾ ਛੱਡਦੇ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ, ਸ਼੍ਰੀ ਪ੍ਰਦੀਪ ਛਾਬੜਾ ਜੀ 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ, 14 ਸੀਟਾਂ ਲੈ ਕੇ ਆਏ ਨੇ, ਪਿਆਰ ਮਿਲਿਆ ਜਨਤਾ ਦਾ। ਕੇਜਰੀਵਾਲ ਸਾਹਿਬ ਨੇ ਜਦੋਂ ਦਿੱਲੀ ਦੇ ਵਿੱਚ ਕੰਮ ਕਰਨੇ ਸ਼ੁਰੂ ਕੀਤੇ ਤਾਂ ਉਦੋਂ ਉੱਥੇ ਉਹਨਾਂ ਦੀ ਸਰਕਾਰ ਨਹੀਂ ਬਣੀ। ਕਿੰਨੀ ਸੀਟਾਂ ਸੀ? 32। ਸਰਕਾਰ ਨਹੀਂ ਬਣੀ, ਨਹੀਂ ਸੈਟਿੰਗ ਹੋਈ, ਦੁਬਾਰਾ ਇਲੈਕਸ਼ਨ ਹੋਈ, ਕਿੰਨੀ ਸੀਟਾਂ ਆਈਆਂ? 67। ਇਹ ਸਿਰਫ 2 ਮਹੀਨੇ 'ਚ ਕੰਮ ਦਾ ਹੀ ਨਤੀਜਾ ਸੀ, 32 ਤੋਂ 67 ਹੋ ਗਿਆ। ਸੋ ਸੋਚ ਹੈ ਉਸ ਬੰਦੇ ਦੀ, ਕਿਉਂਕਿ ਉਹ ਵੀ ਸਿਸਟਮ ਤੋਂ ਪਰੇਸ਼ਾਨ ਹੋ ਕੇ ਆਪਣੀ ਜੌਬ ਤੋਂ ਅਸਤੀਫਾ ਦਿੱਤਾ, ਅੰਦੋਲਨ 'ਚ ਬੈਠੇ, ਪਾਰਟੀ ਤਿਆਰ ਕੀਤੀ। ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ, ਵੀ ਗੰਦਗੀ 'ਤੇ ਝਾੜੂ ਫੇਰਨਾ।
ਸੋ ਇੱਕ ਉਹਨਾਂ ਦਾ ਜਿਹੜਾ ਮਿਹਨਤ ਕੀਤੀ ਹੋਈ ਦਿੱਲੀ ਦੀ ਅੱਜ ਚੰਡੀਗੜ੍ਹ 'ਚ ਰੰਗ ਲਿਆਈ ਹੈ ਔਰ ਪੰਜਾਬ 'ਚ ਵੀ ਲੈ ਕੇ ਆਈ। ਸੋ ਇਹ ਸਨ ਦਮਨਪ੍ਰੀਤ ਸਿੰਘ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਜੇਤੂ ਰਹੇ ਨੇ। ਇਹਨਾਂ ਵੱਲੋਂ ਕਿਹਾ ਇਹ ਵੀ ਜਾ ਰਿਹਾ ਕਿ ਜਿਹੜੇ ਇਸ ਵਾਰਡ ਦੇ ਲੋਕ ਨੇ ਉਹਨਾਂ ਨੇ ਇਹਨਾਂ ਤੇ ਭਰੋਸਾ ਕੀਤਾ ਤੇ ਇਹ ਵੀ ਉਹਨਾਂ ਦੇ ਭਰੋਸੇ ਨੂੰ ਪੂਰਨ ਤੌਰ ਤੇ ਨਿਭਾਉਣਗੇ। ਪਰ ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾਂਦੇ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਇਹਨਾਂ ਵੱਲੋਂ ਨਿਭਾਈਆਂ ਜਾਂਦੀਆਂ। ਸੋ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਦੇ ਰਵਾਂਗੇ। ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ। ਠੇਕੇ ਦੇ ਦਿੱਤੇ ਬਾਥਰੂਮਸ ਦੇ, ਠੇਕੇ ਦੇ ਦਿੱਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ। ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ। ਜਿਹੜੀ ਇਹ ਸਥਿਤੀ ਹੈ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ। ਬੀਜੇਪੀ ਦਾ ਨਾ ਇਹ ਕੰਮ ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਂਡ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਂਡ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਂਡ। ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ ਹੈ? ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਹੜੇ ਜਿਹਨਾਂ ਤੇ ਕਰਪਸ਼ਨ ਚਾਰਜ 'ਚ ਵੀ ਲੱਗੇ ਨੇ। ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਦਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਭਾਜੀ ਨਹੀਂ ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਦਿੰਦੇ ਤਾਂ ਪਾਰਟੀ ਨਾ ਛੱਡ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ ਸ਼੍ਰੀ ਪ੍ਰਦੀਪ ਸ਼ਰਮਾ 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ 14 ਸੀਟਾਂ ਲੈ ਕੇ ਪਿਆਰ ਮਿਲਿਆ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਪਾਲ ਸਿੰਘ। ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਹੁੰਦਾ ਤੇ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਪ੍ਰਾਪਤ ਹੁੰਦੀ ਹੈ ਤੇ ਇਸ ਜਿੱਤ ਦੌਰਾਨ ਜਿਹੜੀ ਸਭ ਤੋਂ ਖਾਸ ਸੀਟ ਰਹਿੰਦੀ ਹੈ ਉਹ ਹੈ ਸੈਕਟਰ 22 ਦੀ, ਜਿੱਥੋਂ ਕਿ ਕਾਉਂਸਲਰ ਦਮਨਪ੍ਰੀਤ ਸਿੰਘ ਬਾਦਲ ਜੋ ਕਿ ਜਿੱਤਦੇ ਆ ਤੇ ਪ੍ਰੈਜ਼ੈਂਟ ਜੋ ਸਿਟਿੰਗ ਮੇਅਰ ਹੈ ਉਹਨੂੰ ਸ਼ਿਕਸ਼ ਦਿੰਦੇ ਆ। ਦਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਰ, ਥੈਂਕ ਯੂ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਕਿੱਦਾਂ ਦੀ ਸਿਚੁਏਸ਼ਨ? ਸਿਚੁਏਸ਼ਨ ਬਹੁਤ ਹੀ ਵਧੀਆ ਸੀਗੀ ਜੀ, ਕਿਉਂਕਿ ਜਦੋਂ ਅਸੀਂ
ਸਿਸਟਮ ਤੋਂ ਪਰੇਸ਼ਾਨ ਹੋ ਗਏ, ਕਰਪਟ ਸਿਸਟਮ ਤੋਂ। ਸਾਡੇ ਕੋਲ ਪਹਿਲਾਂ ਨਾ ਵਿਕਲਪ ਨਹੀਂ ਹੁੰਦਾ ਸੀ, ਜਾਂ ਕਾਂਗਰਸ ਜਾਂ ਬੀਜੇਪੀ, ਜਾਂ ਕਾਂਗਰਸ ਜਾਂ ਬੀਜੇਪੀ। ਬਟ ਜੋ ਕੇਜਰੀਵਾਲ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ, ਜੋ ਉਹਨਾਂ ਦਾ ਰੋਲ ਮਾਡਲ ਹੈ, ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਂ ਉਹਨਾਂ ਨੂੰ ਜੁਆਇਨ ਕੀਤਾ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ, ਕਰੋਨਾ ਕਾਲ ਤੋਂ ਹੀ ਸੋਸ਼ਲ ਵਰਕਿੰਗ ਸਾਡੀ ਚੱਲ ਰਹੀ ਹੈ, ਸੇਵਾਵਾਂ ਸਾਡੀਆਂ ਚੱਲ ਰਹੀਆਂ ਸੰਸਥਾਵਾਂ ਦੇ ਨਾਲ ਮਿਲ ਕੇ। ਸੋ ਆਪਣੇ ਵਾਰਡ ਦੇ ਵਿੱਚ ਜਨਤਾ ਨਾਲ ਵਿਚਰਦੇ ਰਹਿੰਦੇ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ। ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ, ਠੇਕੇ ਦੇਤੇ ਬਾਥਰੂਮਸ ਦੇ, ਠੇਕੇ ਦੇਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ। ਤੇ ਇਸ ਸਿਸਟਮ ਤੋਂ ਮੈਂ ਹੋ ਗਿਆ ਸੀ ਪਰੇਸ਼ਾਨ। ਸਿਸਟਮ ਚੇਂਜ ਕਰਨ ਲਈ ਨਾ ਸਿਸਟਮ 'ਚ ਆਉਣਾ ਪੈਂਦਾ। ਜੀ ਜੀ ਜੀ। ਨਾਰੇ ਲਾ ਕੇ ਨਹੀਂ ਹੁੰਦਾ, ਭਗਤ ਸਿੰਘ ਤੇਰੀ ਸੋਚ ਤੇ ਪੈਰਾ ਦਿਆਂਗੇ ਠੋਕ ਕੇ। ਭਗਤ ਸਿੰਘ ਬਣਨਾ ਪੈਂਦਾ, ਫਾਂਸੀ ਚੜ੍ਹਨਾ ਪੈਂਦਾ। ਸੋ ਵਾਹਿਗੁਰੂ ਅੱਗੇ ਅਰਦਾਸ ਕੀਤੀ ਔਰ ਮੈਦਾਨ 'ਚ ਉਤਰ ਗਏ। ਔਰ ਘਰ ਘਰ ਜਾ ਕੇ ਜਨਤਾ ਨੂੰ, ਵਾਰਡ ਵਾਸੀਆਂ ਨੂੰ ਅਸੀਂ ਕੇਜਰੀਵਾਲ ਰੋਲ ਮਾਡਲ ਸਮਝਾਇਆ। ਕੇਜਰੀਵਾਲ ਦੇ ਨਾਮ ਦੇ ਅੱਗੇ ਰੋਲ ਮਾਡਲ ਇਸ ਕਰਕੇ ਲੱਗਦਾ ਕਿਉਂਕਿ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਕੰਮ ਕੀਤੇ ਨੇ, ਕੰਮ ਦੇ ਹੀ ਕਰਕੇ ਰੋਲ ਮਾਡਲ ਲੱਗਿਆ। ਕੋਈ ਵੀ ਸੀਐਮ ਨਹੀਂ ਹੈ ਜਿਹਦੇ ਨਾਮ ਦੇ ਅੱਗੇ ਰੋਲ ਮਾਡਲ ਲੱਗਦਾ। ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਜਿਹੜੀ ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ ਜੀ। ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ, ਔਰ ਇਹ ਜ਼ਮੀਰ ਵਿਕਦੀ ਨਹੀਂ। ਜਿੰਨਾ ਮਰਜ਼ੀ ਲਾਲਚ ਉਹ ਦੇ ਦੇਣ। ਆਮ ਆਦਮੀ ਪਾਰਟੀ ਲਈ ਜੁੜਿਆ, ਖੜਾ ਹੋਇਆ, ਜਿੱਤਿਆ, ਹੋਰ ਆਮ ਆਦਮੀ ਪਾਰਟੀ ਲਈ ਹੀ ਕੰਮ ਕਰਦਾ ਰਹਾਂਗਾ। ਸੋ ਇਹ ਵਰਕਾ ਹੀ ਪਾੜ ਦੇਣ ਕਿ ਮੈਂ ਇੱਥੋਂ ਉਹਨਾਂ ਕੋ ਨਹੀਂ। ਜਿਹੜੇ ਬਾਕੀ ਕਾਉਂਸਲਰਸ ਨੂੰ ਤਾਲਮੇਲ ਕੀਤਾ ਜਾ ਰਿਹਾ, ਉਹਨਾਂ ਨਾਲ ਟਾਈ ਅਪ ਕੀਤਾ ਜਾ ਰਿਹਾ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ? ਦੇਖੋ, ਆਫਰ ਆ ਰਹੀ ਹੈ, ਕੀ ਸਾਡੇ ਜਿੰਨੇ ਵੀ ਇਹ 14 ਯੋਧੇ ਜਿੱਤ ਕੇ ਆਏ ਨੇ, ਵੈਸੇ ਸਾਡੇ 35 ਯੋਧੇ ਨੇ ਜਿਨ੍ਹਾਂ ਨੇ ਲੜਾਈ ਲੜੀ ਹੈ। ਕਿਉਂਕਿ ਦੇਖੋ ਹਾਰ ਜਿੱਤ ਇੱਕ ਦੀ ਹੁੰਦੀ ਹੈ। ਸੋ 14 ਯੋਧੇ ਸਾਡੇ ਜਿੱਤ ਕੇ ਆਏ ਨੇ। ਸੋ ਇਹ 14 ਦੇ 14 ਯੋਧੇ ਇਹ ਵਿਕਣ ਵਾਲੇ ਨਹੀਂ ਹੈ, ਕਿਉਂਕਿ ਇਹਨਾਂ 'ਚੋਂ ਕਈ ਟੀਚਰ ਨੇ, ਕੋਈ ਸੀਏ ਹੈ, ਤੇ ਕੋਈ ਪ੍ਰੋਪਰਟੀ ਡੀਲਰ ਹੈ, ਤੇ ਕੋਈ ਟੈਕਸੀ ਡਰਾਈਵਰ ਹੈ, ਤੇ ਮੈਂ ਢਾਬੇ ਵਾਲਾ। ਸੋ ਸਾਡਾ ਇੱਕ ਈਮਾਨ ਹੈ, ਸਾਡੇ ਕੋਲ ਜ਼ਮੀਰ ਹੈ, ਉਹ ਵਿਕਣ ਵਾਲੀ ਨਹੀਂ ਹੈ। ਸੋ ਅਸੀਂ ਪੋਲੀਟਿਕਸ ਦੇ ਵਿੱਚ ਇਸ ਕਰਕੇ ਆਏ ਹਾਂ ਕਿਉਂਕਿ ਅਸੀਂ ਇਹ ਕਰਪਟ ਸਿਸਟਮ ਰਾਜਨੀਤੀ ਦੀ ਜਿਹੜੀ ਸਥਿਤੀ ਆ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਆ, ਕਿਉਂਕਿ ਸਰਕਾਰਾਂ ਤੋੜੀਆਂ ਵੀ ਬਹੁਤ ਗਈਆਂ। ਜੇ ਆਪਾਂ ਪੂਰੇ ਭਾਰਤ ਦੀ ਗੱਲ ਕਰੀਏ, ਇਹ ਦੇਖੋ ਬੀਜੇਪੀ ਦਾ ਨਾ ਇਹ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਨ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ। ਜਿਹੜੇ ਖਰੀਦਣ ਦੀ ਗੱਲ ਹੋਈ ਹੈ, ਕਿਉਂਕਿ ਮੇਰਾ ਵਾਰ-ਵਾਰ ਪੁੱਛਣ ਦਾ ਮਕਸਦ ਇਹ ਹੈ ਕਿ ਆਖਿਰ ਕੀਮਤ ਕੀ ਤੈਅ ਕਰ ਰਹੇ ਨੇ? ਇੱਕ ਕਾਉਂਸਲਰ ਦੀ ਕੀ ਕੀਮਤ ਤੈਅ ਕੀਤੀ ਜਾ ਰਹੀ ਹੈ? ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ, ਮੈਂ ਕਿਵੇਂ ਦੱਸ ਸਕਦਾ ਕੀ ਤੈਅ ਕੀਤੀ? ਗੱਲਬਾਤ ਆਪਸੇ ਤਾਲਮੇਲ ਤਾਂ ਹੁੰਦਾ ਹੀ ਹੈ। ਹਾਲੇ ਤੱਕ ਮੇਰੇ ਮਤਲਬ ਸੰਗਿਆਨ 'ਚ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਇੱਦਾਂ ਦੀ ਜਦੋਂ ਤੁਸੀਂ ਜਿਹੜੀ ਵੋਟਾਂ ਦੀ ਗਿਣਤੀ ਹੁੰਦੀ ਹੈ, ਉਸ ਸਮੇਂ ਦੇ ਦਿਲ ਦੇ ਹਾਲਾਤ ਕੀ ਸੀ? ਕੀ ਸਿਚੁਏਸ਼ਨ ਸੀ ਜਦੋਂ ਅੰਦਰ ਮਸ਼ੀਨਾਂ ਖੋਲ੍ਹੀਆਂ ਜਾ ਰਹੀਆਂ ਸੀ, ਵੋਟਾਂ ਗਿਣੀਆਂ ਜਾ ਰਹੀਆਂ ਸੀ? ਉਦੋਂ ਕਿਵੇਂ ਦਾ ਲੱਗਦਾ ਸੀ ਕਿ ਯਾਰ ਇੱਕ ਆਮ ਇਨਸਾਨ ਤੇ ਦੂਜੇ ਪਾਸੇ ਸਿਟਿੰਗ ਮੇਅਰ? ਦੇਖੋ, ਜਦੋਂ ਬੈਲਟ ਬਾਕਸ ਖੁੱਲੇ ਇੱਕ ਵਾਰੀ ਤਾਂ ਲੱਗ ਰਿਹਾ ਸੀ ਵੀ ਹੁਣ ਕੀ ਹੋਏਗਾ, ਪਰ ਜਿਵੇਂ ਪਹਿਲਾ ਰਾਊਂਡ ਹੋਇਆ ਤੇ ਮੈਂ 55 ਵੋਟਾਂ ਦੀ ਲੀਡ ਤੇ ਆਇਆ। ਪਹਿਲੇ ਰਾਊਂਡ ਦਾ ਰਿਜ਼ਲਟ ਆਇਆ 55 ਵੋਟਾਂ ਦੀ ਲੀਡ ਤੇ, ਤਾਂ ਮੈਂ ਉਸੇ ਟਾਈਮ ਆਪਣੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਤਾ। ਸੋ ਦੂਜੇ ਰਾਊਂਡ ਦੇ ਵਿੱਚ 356 355 ਦੀ ਲੀਡ ਹੋ ਗਈ, ਤੀਜੇ ਰਾਊਂਡ 'ਚ 400 ਕੁਛ ਦੀ, ਔਰ ਜਿੱਦਾਂ ਹੀ ਆਖਰੀ ਰਾਊਂਡ ਆਇਆ ਉਹ 828 ਤੇ ਕਾਊਂਟਿੰਗ ਕਲੋਜ਼। ਸੋ ਇੱਕ ਵਾਰੀ ਤਾਂ ਦੇਖੋ ਡਰ ਲੱਗਦਾ ਹੀ ਹੈ ਵੀ ਵਾਕਈ ਮੈਂ ਜਨਤਾ ਦੀ ਉਮੀਦਾਂ ਤੇ, ਜਨਤਾ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਹੈ ਤੇ ਮੈਂ ਹੁਣ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਨਾ, ਤੇ ਇੱਕ ਵਾਰੀ ਤਾਂ ਲੱਗਦਾ ਹੀ ਹੈ ਜੀ।
ਹੁਣ ਕਿਸ ਤਰ੍ਹਾਂ ਦੇ ਕੰਮ ਕਰਨੇ ਆ ਲੋਕਾਂ ਵਾਸਤੇ? ਇਹ ਤੁਹਾਡੇ ਜਿਹੜਾ ਵਾਰਡ ਹੈ, ਉਸ ਵਾਰਡ ਦੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਉਹਨਾਂ ਵਾਸਤੇ ਕਿਸ ਤਰ੍ਹਾਂ ਦੇ ਕੰਮ ਕਰਨੇ? ਸਾਡੇ ਵਾਰਡ ਦੇ ਵਿੱਚ ਨਾ ਹਰ ਥਾਂ ਅਲੱਗ-ਅਲੱਗ ਪਰੇਸ਼ਾਨੀ ਹੈ, ਦਿੱਕਤ ਹੈ, ਔਰ ਕੋਈ ਜ਼ਿਆਦਾ ਵੱਡੀ ਨਹੀਂ ਹੈ। ਮਤਲਬ ਜਿਵੇਂ ਮੈਂ ਵੋਟ ਮੰਗਣ ਕਿਸੇ ਦੇ ਘਰ ਗਿਆ ਤਾਂ ਬਜ਼ੁਰਗ ਮਾਤਾ ਬਾਹਰ ਬੈਠੀ ਹੈ, ਤਾਂ ਕਹਿੰਦੀ ਬੱਚੇ ਮੇਰੇ ਘਰ ਦੇ ਬਾਹਰ ਨਾ ਧੁੱਪ ਨਹੀਂ ਆਉਂਦੀ, ਆ ਪੇੜ ਕਟਵਾਉਣੇ। ਸੋ ਇੱਦਾਂ ਮਤਲਬ ਇੱਦਾਂ ਦੇ ਵੀ ਕੰਮ ਹੈਗੇ ਨੇ। ਔਰ ਅਸੀਂ ਇੱਕ ਬੜਾ ਹੀ ਸਿਸਟਮੈਟਿਕ ਵੇ ਨਾਲ ਪ੍ਰਾਇਓਰਟੀ ਬੇਸਿਸ ਨਾਲ ਜਨਤਾ ਦੇ ਵਿੱਚ ਵਿਚਰਨਾ, ਉਹਨਾਂ ਨੂੰ ਪੁੱਛਣਾ ਵੀ ਤੁਹਾਡੀ ਪ੍ਰਾਇਓਰਟੀਜ਼ ਕੀ ਹੈ। ਕਿਉਂਕਿ ਸਾਡੇ 22 ਸੈਕਟਰ ਦੇ ਵਿੱਚ 35 ਪਾਰਕਸ ਨੇ ਜਿਹਦਾ ਠੇਕਾ 21 ਬੰਦੇ ਕੋਲ ਹੈ, ਉਹ ਵੀ ਇਹਨਾਂ ਦਾ ਲੀਡਰ ਹੈ ਬੀਜੇਪੀ ਦਾ। ਕਿਉਂਕਿ ਤੁਹਾਨੂੰ ਪਤਾ ਇਹਨਾਂ 'ਚ ਭ੍ਰਸ਼ਟਾਚਾਰ ਭਰਿਆ ਪਿਆ, ਆਪਣੇ ਰਿਸ਼ਤੇਦਾਰਾਂ ਨੂੰ ਦੇਈ ਜੋ ਠੇਕੇ, ਪੈਸੇ ਦੇਈ ਜੋ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ MOU ਚੈੱਕ ਕਰਨਾ ਵੀ ਕਿਸ ਸ਼ਰਤਾਂ 'ਤੇ ਤੁਹਾਨੂੰ ਇਹ ਮਿਲਿਆ, ਉਹ ਸ਼ਰਤਾਂ ਪੂਰੀਆਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਔਰ ਇੱਦਾਂ ਹੀ ਸਾਡੇ ਪਬਲਿਕ ਟੋਇਲਟਸ ਨੇ, ਉਹਦੇ ਠੇਕੇ ਵੀ ਉਹਦੇ ਕੋਲ ਹੀ ਨੇ। ਸੋ ਬਹੁਤ ਵੱਡਾ ਇਹਨਾਂ ਦੇ ਵਿੱਚ ਝੋਲ ਚਾਲ ਹੈ। ਪਹਿਲਾਂ ਤਾਂ ਇਹ ਝੋਲ ਚਾਲ ਖਤਮ ਕਰਨਾ ਪਏਗਾ, ਫਿਰ ਜਨਤਾ ਦੀ ਪ੍ਰਾਇਓਰਟੀ ਬੇਸਿਸ ਦੇ ਵਿੱਚ ਸਾਡੇ ਜਿਹੜੇ ਕੇਜਰੀਵਾਲ ਜੀ ਦੀ ਗਰੰਟੀਆਂ ਨੇ, ਪਾਣੀ, ਬਿਜਲੀ, ਹੈਲਥ, ਐਜੂਕੇਸ਼ਨ, ਸਫਾਈ, ਇਹਨਾਂ 'ਤੇ ਅਸੀਂ ਵਰਕਆਊਟ ਕਰਨਾ ਸ਼ੁਰੂ ਕਰ ਦੇਣਾ। ਕਿਉਂਕਿ ਬਹੁਤ ਸਾਰੇ ਇਹਦੇ 'ਚ ਸੀਨੀਅਰ ਆਪਣਾ ਅਫਸਰਸ ਹੁੰਦੇ ਨੇ, ਐਕਸੀਅਨਸ ਹੁੰਦੇ ਨੇ, ਹੈਲਥ ਅਫਸਰ ਹੁੰਦੇ ਨੇ। ਸਾਰਿਆਂ ਨੇ ਇੱਕ ਮੀਟਿੰਗ ਰੱਖਾਂਗੇ, ਉਹਨਾਂ ਨੂੰ ਪੁੱਛਾਂਗੇ ਤੁਸੀਂ ਕਿਹੜੇ, ਕਿਉਂਕਿ ਨਵਾਂ ਇਸ ਲਾਈਨ ਦੇ ਵਿੱਚ ਆ, ਪੋਲੀਟਿਕਸ ਮੈਨੂੰ ਆਉਂਦੀ ਨਹੀਂ ਹੈ, ਕੰਮ ਕਰਨੇ ਮੈਨੂੰ ਆਉਂਦੇ ਨੇ। ਸੋ ਜੋ ਕੰਮ ਕਰਨ ਦੀ ਸਟ੍ਰੈਟਜੀ ਬਣੇਗੀ ਉਹ ਕੰਮ ਅਸੀਂ ਕਰਾਂਗੇ। ਮੇਅਰ ਦੀ ਦੌੜ ਵਿੱਚ ਹੈਗੇ ਹੋ? ਇਹ ਵੀ ਪਾਰਟੀ ਹਾਈ ਕਮਾਨ ਦਾ ਫੈਸਲਾ। ਮੇਅਰ ਨਹੀਂ, ਤੁਹਾਡਾ ਅੰਦਰੋਂ ਇੱਕ ਬੰਦੇ ਦੀ ਭਾਵਨਾਵਾਂ ਤਾਂ ਹੁੰਦੀਆਂ, ਜਜ਼ਬਾਤ ਹੁੰਦੇ ਆ। ਨਹੀਂ ਬਿਲਕੁਲ ਸਰ, ਜੇ ਹੁਣ ਪਾਰਟੀ ਹਾਈ ਕਮਾਨ ਮੈਨੂੰ ਕਹੇਗੀ ਕਿ ਅਸੀਂ ਤੁਹਾਨੂੰ ਐਜ਼ ਏ ਮੇਅਰ ਨੋਮੀਨੇਟ ਕਰ ਰਹੇ ਹਾਂ ਤਾਂ ਮੈਂ ਬਿਲਕੁਲ ਉਹ ਵੀ ਸੇਵਾ ਨਿਭਾਵਾਂਗਾ। ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਰਿਜ਼ਰਵ ਹੈ ਸ਼ਾਇਦ। ਨਾ, ਇਸ ਵਾਰੀ ਤਾਂ ਲੇਡੀਜ਼ ਰਿਜ਼ਰਵ ਹੈ, ਲੇਡੀਜ਼ ਰਿਜ਼ਰਵ ਹੈ। ਸੋ ਜਰਨਲ ਵੀ ਹੈ, ਫਿਰ SC ਹੈ, ਫਿਰ ਜਰਨਲ ਹੈ, ਫਿਰ ਜਨਰਲ। ਸੋ ਇੱਦਾਂ ਹੀ ਕਿੰਨਾ ਦਾ ਸਭ ਤੋਂ ਜ਼ਿਆਦਾ ਜਿਹੜੀ ਸਥਿਤੀ ਜਿਹੜੀ ਇਹ ਹੁੰਦੀ ਹੈ ਕਿ ਤੁਹਾਡੀ ਜਿਹੜੀ ਪ੍ਰਮੋਸ਼ਨ ਕਹਿ ਲਓ ਜਾਂ ਇੱਕ ਪਪੂਲੈਰਿਟੀ ਉਦੋਂ ਬਣੀ ਕਿ ਜਦੋਂ ਤੁਹਾਡੀ ਫੋਟੋ ਆ ਜਿਹੜੀ ਸੋਸ਼ਲ ਮੀਡੀਆ 'ਤੇ ਚਾਰੇ ਪਾਸੇ ਵਾਇਰਲ ਹੁੰਦੀ ਹੈ ਕਿ ਸਿਟਿੰਗ ਮੇਅਰ ਨੂੰ ਇਹਨਾਂ ਵੱਲੋਂ ਦਮਨਪ੍ਰੀਤ ਜੀ ਵੱਲੋਂ ਹਰਾਇਆ ਗਿਆ, ਦਮਨਪ੍ਰੀਤ ਜੀ ਵੱਲੋਂ ਜਿਹੜੀ ਸੀਟ ਵਿਨ ਕੀਤੀ ਗਈ। ਉਦੋਂ ਜਜ਼ਬਾਤ ਕਿੱਦਾਂ ਦੇ ਜਦੋਂ ਚਾਰੇ ਪਾਸੇ ਦੋਸਤਾਂ ਦੇ, ਮਿੱਤਰਾਂ ਦੇ, ਰਿਸ਼ਤੇਦਾਰਾਂ ਦੇ? ਬਿਲਕੁਲ ਜੀ ਬਿਲਕੁਲ। ਮਤਲਬ ਤੁਸੀਂ ਯਕੀਨ ਨਹੀਂ ਕਰੋਗੇ, ਅੱਜ 3 ਦਿਨ ਹੋ ਗਏ ਨੇ ਤਾਂ ਮਤਲਬ ਹਲੇ ਵੀ ਕਈ ਬੰਦਿਆਂ ਦੀ ਇਹੀ ਕੰਪਲੇਂਟਸ ਹੈ, ਤੂੰ ਮੇਰਾ ਫੋਨ ਨਹੀਂ ਚੱਕ ਰਿਹਾ। ਹੁਣ ਮੈਂ ਤੁਹਾਡੇ ਨਾਲ ਬੈਠਾ, ਮੇਰਾ ਫੋਨ ਮੇਰੇ ਮੁੰਡੇ ਕੋਲ ਆ, ਘੱਟੋ ਘੱਟ 5-7 ਫੋਨ ਆ ਚੁੱਕੇ ਹੋਣੇ ਆ। ਸੋ ਇੱਦਾਂ ਕਰਕੇ ਫੋਨ ਵੀ ਬਹੁਤ ਆ ਰਹੇ ਨੇ। ਦੇਖੋ, ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ ਹੈ ਉਹ ਸਪੈਸ਼ਲ ਮੈਨੂੰ ਫੋਨ ਕਰ ਰਹੇ ਨੇ, ਮੇਰੇ ਯਾਰ ਦੋਸਤ, ਮੇਰੇ ਪਰਿਵਾਰ। ਦੇਖੋ, ਜਿਹੜੀ ਇਹ ਜਿੱਤ ਹੋਈ ਹੈ ਨਾ, ਇਹ ਮੇਰੀ ਇਕੱਲੇ ਦੀ ਜਿੱਤ ਨਹੀਂ ਹੈ, ਇਹ ਮੇਰੇ ਪਰਿਵਾਰ ਦੀ ਜਿੱਤ ਹੈ। ਮੇਰਾ ਪਰਿਵਾਰ ਪਲੱਸ ਮੇਰੇ ਵਾਰਡ ਵਾਸੀਆਂ ਦੀ ਜਿੱਤ ਹੈ। ਵਾਰਡ ਵਾਸੀਆਂ ਦੀ ਮਿਹਨਤ, ਮੇਰੇ ਪਰਿਵਾਰ ਦੀ ਮਿਹਨਤ ਅੱਜ ਇਹ ਰੰਗ ਲਿਆਈ ਹੈ। ਕਿਉਂਕਿ ਇਹ ਜਿਹੜੀ ਵੋਟਾਂ ਮਿਲੀਆਂ ਨੇ, ਇਹ ਕੇਜਰੀਵਾਲ ਰੋਲ ਮਾਡਲ ਨੂੰ ਮਿਲੀ ਹੈ। ਮੈਨੂੰ ਸ਼ਾਇਦ ਘੱਟ ਮਿਲੀਆਂ ਹੋਣ, ਬਟ ਕੇਜਰੀਵਾਲ ਜੀ ਨੇ ਦਿੱਲੀ ਦਾ ਨਕਸ਼ਾ ਬਦਲਤਾ। ਇਹ ਵੋਟਾਂ ਉਹਨੂੰ ਮਿਲੀਆਂ ਔਰ ਜਨਤਾ ਹੁਣ ਬਦਲਾਵ ਚਾਹੁੰਦੀ ਹੈ। ਔਰ ਅਸੀਂ ਵੀ 22 ਸੈਕਟਰ ਦਾ, 23 ਸੈਕਟਰ ਦਾ ਨਕਸ਼ਾ ਬਦਲਾ। ਪੰਜਾਬ ਬਾਰੇ ਕੀ ਸੋਚਦੇ ਹੋ ਕਿ ਪੰਜਾਬ ਦੇ ਵਿੱਚ ਇਲੈਕਸ਼ਨ, ਵਿਧਾਨ ਸਭਾ ਇਲੈਕਸ਼ਨ ਹੋਣ ਜਾ ਰਿਹਾ ਹੈ, ਸਰਗਰਮੀਆਂ ਤੇਜ਼ ਆ, ਆਮ ਆਦਮੀ ਪਾਰਟੀ ਉੱਥੇ ਵੀ ਦਾਅਵੇ ਕਰ ਰਹੀ ਹੈ, ਪੰਜਾਬ ਬਾਰੇ ਕੀ ਦੇਖਦੇ? ਦੇਖੋ, ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਸਾਨੂੰ ਆਮ ਆਦਮੀ ਪਾਰਟੀ ਨੂੰ ਪਿਆਰ ਮਿਲਿਆ, ਉਹ ਪਿਆਰ ਇਸ ਕਰਕੇ ਮਿਲਿਆ, ਪਹਿਲੀ ਵਾਰ MC ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ, 14 ਸੀਟਾਂ ਕੱਢੀਆਂ ਨੇ। ਜਨਤਾ ਨੇ ਪਿਆਰ ਦਿੱਤਾ ਕੇਜਰੀਵਾਲ ਰੋਲ ਮਾਡਲ ਨੂੰ, ਕਿਉਂਕਿ ਜਨਤਾ ਬਦਲਾਵ ਚਾਹੁੰਦੀ ਹੈ। ਸੇਮ ਹੀ ਹਾਲਾਤ ਇਸ ਟਾਈਮ ਪੰਜਾਬ ਦੇ ਨੇ। ਪੰਜਾਬ ਦੇ ਵਿੱਚ 2 ਹੀ ਸਿਆਸੀ ਪਾਰਟੀਆਂ ਨੇ, ਅਕਾਲੀ, BJP ਜਾਂ ਤੁਹਾਡੀ ਕਾਂਗਰਸ, ਜਾਂ ਹੁਣ ਨਵੀਂ ਕਾਂਗਰਸ ਪਾਰਟ 2 ਲਾ ਲਓ ਜਾਂ BJP ਪਾਰਟ 2 ਲਾ ਲਓ। ਸੋ ਬੰਦੇ ਉਹੀ ਨੇ, ਚਿਹਰੇ ਉਹੀ ਨੇ, ਉਹਨਾਂ ਨੂੰ ਸਿਰਫ ਆਪਣੀ ਕੁਰਸੀ ਦਾ ਪਤਾ ਹੈ, ਵਿਕਾਸ ਦਾ ਨਹੀਂ ਪਤਾ। ਤੇ ਪੰਜਾਬ ਦੀ ਜਨਤਾ ਵੀ ਡੈਫੀਨੇਟਲੀ ਬਦਲਾਵ ਚਾਹੁੰਦੀ ਹੈ। ਔਰ ਇਸ ਵਾਰੀ ਤੁਸੀਂ ਦੇਖਣਾ 101% ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਔਰ ਜੋ ਦਿੱਲੀ ਰੋਲ ਮਾਡਲ ਬਣਿਆ ਉਹ ਚੰਡੀਗੜ੍ਹ ਰੋਲ ਮਾਡਲ ਬਣ ਜਾਣਾ, ਫਿਰ ਉਹ ਪੰਜਾਬ ਰੋਲ ਮਾਡਲ ਬਣ ਜਾਣਾ, ਫਿਰ ਇਹਨਾਂ ਸਾਰਿਆਂ ਦਾ ਪ੍ਰਭਾਵ ਗੋਆ ਵੀ ਪਏਗਾ, ਉੱਤਰਾਖੰਡ ਵੀ ਪਏਗਾ, ਔਰ ਇੱਕ ਦਿਨ ਆਏਗਾ ਸਾਡੇ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣ ਜਾਣਗੇ। ਇਹ BJP ਦੀਆਂ ਜੜ੍ਹਾਂ ਕੱਢਣੀਆਂ ਆਪਾਂ, ਇਹ ਜੜ੍ਹਾਂ ਚੰਡੀਗੜ੍ਹ ਤੋਂ ਵੱਢਣੀਆਂ ਸ਼ੁਰੂ ਹੋ ਚੁੱਕੀਆਂ ਨੇ। ਪੰਜਾਬ 'ਚ ਵੱਢਾਂਗੇ, ਹੌਲੀ ਹੌਲੀ ਸਾਰੇ ਦੇਸ਼ 'ਚ ਫੈਲਾਂਗੇ। ਜਦੋਂ ਕੇਜਰੀਵਾਲ ਜੀ ਬਣ ਗਏ ਪ੍ਰਧਾਨ ਮੰਤਰੀ ਤਾਂ ਸ਼ਾਇਦ ਹੀ ਕੋਈ ਬੱਚਾ ਭੁੱਖਾ ਸੋਏਗਾ। ਨਹੀਂ, ਪੰਜਾਬ ਦੇ ਵਿੱਚ ਤਾਂ ਸਿਆਸੀ ਪਾਰਟੀਆਂ ਇਹ ਵੀ ਕਹਿੰਦੀਆਂ ਕਿ ਜਿਹੜੀ ਕੇਜਰੀਵਾਲ ਸਾਹਿਬ ਨੇ ਇਹ BJP ਦਾ ਪਾਰਟ 2 ਨੇ।
ਜਾਂ ਬੀਜੇਪੀ ਦੀ ਬੀ ਟੀਮ ਦਾ ਹਿੱਸਾ ਨਹੀਂ, ਇਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਜਾ ਰਹੇ ਆ। ਦੇਖੋ, ਜਦੋਂ ਕਿਸੇ ਬੰਦੇ ਨੇ ਸੇਵਾ ਕਰਨੀ ਹੁੰਦੀ, ਹੂੰ, ਸੇਵਾ ਭਾਵਨਾ ਉਹਦੇ ਅੰਦਰ ਹੁੰਦੀ ਹੈ, ਉਹਨੇ ਸੇਵਾ ਕਰਨੀ ਹੈ, ਪਰ ਜਦੋਂ ਪਾਰਟੀ ਉਹਨੂੰ ਸੇਵਾ ਕਰਨ ਨਾ ਦੇਵੇ, ਹਾਈ ਕਮਾਨ ਆਪਣੀ ਚੀਜ਼ਾਂ ਚਲਾਉਣ, ਤਾਂ ਕੋਈ ਵੀ ਆਮ ਆਦਮੀ ਪਾਰਟੀ 'ਚ ਆ ਕੇ ਆਮ ਇਨਸਾਨ, ਇਮਾਨਦਾਰ ਇਨਸਾਨ ਜੁੜ ਸਕਦਾ। ਸੋ ਬੀਜੇਪੀ ਦੇ ਵੀ ਕਾਫੀ ਜੁੜੇ ਹੋਏ ਨੇ, ਕਾਂਗਰਸ ਦੇ ਵੀ ਕਾਫੀ ਜੁੜੇ ਹੋਏ ਨੇ, ਇੱਧਰੋਂ ਟੁੱਟ ਕੇ ਉੱਧਰ ਵੀ ਗਏ ਨੇ। ਗੱਲ ਇਹ ਹੈ ਵੀ ਕੇਜਰੀਵਾਲ ਸਾਹਿਬ ਦੀ ਸੋਚ ਨਹੀਂ, ਇੱਕ ਹੋਰ ਜਿਹੜਾ ਕਿ ਤੁਹਾਡੇ ਜਵਾਬ ਦੇ ਵਿੱਚੋਂ ਇਹ ਸਵਾਲ ਉੱਠ ਰਿਹਾ ਕਿ ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ, ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ? ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਨ੍ਹਾਂ ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਿਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਕਰਨਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਦਿੰਦੇ ਤਾਂ ਪਾਰਟੀ ਨਾ ਛੱਡਦੇ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ, ਸ਼੍ਰੀ ਪ੍ਰਦੀਪ ਛਾਬੜਾ ਜੀ 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ, 14 ਸੀਟਾਂ ਲੈ ਕੇ ਆਏ ਨੇ, ਪਿਆਰ ਮਿਲਿਆ ਜਨਤਾ ਦਾ। ਕੇਜਰੀਵਾਲ ਸਾਹਿਬ ਨੇ ਜਦੋਂ ਦਿੱਲੀ ਦੇ ਵਿੱਚ ਕੰਮ ਕਰਨੇ ਸ਼ੁਰੂ ਕੀਤੇ ਤਾਂ ਉਦੋਂ ਉੱਥੇ ਉਹਨਾਂ ਦੀ ਸਰਕਾਰ ਨਹੀਂ ਬਣੀ। ਕਿੰਨੀ ਸੀਟਾਂ ਸੀ? 32। ਸਰਕਾਰ ਨਹੀਂ ਬਣੀ, ਨਹੀਂ ਸੈਟਿੰਗ ਹੋਈ, ਦੁਬਾਰਾ ਇਲੈਕਸ਼ਨ ਹੋਈ, ਕਿੰਨੀ ਸੀਟਾਂ ਆਈਆਂ? 67। ਇਹ ਸਿਰਫ 2 ਮਹੀਨੇ 'ਚ ਕੰਮ ਦਾ ਹੀ ਨਤੀਜਾ ਸੀ, 32 ਤੋਂ 67 ਹੋ ਗਿਆ। ਸੋ ਸੋਚ ਹੈ ਉਸ ਬੰਦੇ ਦੀ, ਕਿਉਂਕਿ ਉਹ ਵੀ ਸਿਸਟਮ ਤੋਂ ਪਰੇਸ਼ਾਨ ਹੋ ਕੇ ਆਪਣੀ ਜੌਬ ਤੋਂ ਅਸਤੀਫਾ ਦਿੱਤਾ, ਅੰਦੋਲਨ 'ਚ ਬੈਠੇ, ਪਾਰਟੀ ਤਿਆਰ ਕੀਤੀ। ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ, ਵੀ ਗੰਦਗੀ ਤੇ ਝਾੜੂ ਫੇਰਨਾ। ਸੋ ਇੱਕ ਉਹਨਾਂ ਦਾ ਜਿਹੜਾ ਮਿਹਨਤ ਕੀਤੀ ਹੋਈ ਦਿੱਲੀ ਦੀ, ਅੱਜ ਚੰਡੀਗੜ੍ਹ 'ਚ ਰੰਗ ਲਿਆਈ ਹੈ ਔਰ ਪੰਜਾਬ 'ਚ ਵੀ ਲੈ ਕੇ ਆਈ। ਸੋ ਇਹ ਸਨ ਦਮਨਪ੍ਰੀਤ ਸਿੰਘ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਜੇਤੂ ਰਹੇ ਨੇ। ਇਹਨਾਂ ਵੱਲੋਂ ਕਿਹਾ ਇਹ ਵੀ ਜਾ ਰਿਹਾ ਕਿ ਜਿਹੜੇ ਇਸ ਵਾਰਡ ਦੇ ਲੋਕ ਨੇ ਉਹਨਾਂ ਨੇ ਇਹਨਾਂ 'ਤੇ ਭਰੋਸਾ ਕੀਤਾ ਤੇ ਇਹ ਵੀ ਉਹਨਾਂ ਦੇ ਭਰੋਸੇ ਨੂੰ ਪੂਰਨ ਤੌਰ 'ਤੇ ਨਿਭਾਉਣਗੇ। ਪਰ ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾਂਦੇ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਇਹਨਾਂ ਵੱਲੋਂ ਨਿਭਾਈਆਂ ਜਾਂਦੀਆਂ। ਸੋ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਦੇ ਰਹਾਂਗੇ। ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ, ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ। ਠੇਕੇ ਦੇ ਦਿੱਤੇ ਬਾਥਰੂਮਸ ਦੇ, ਠੇਕੇ ਦੇ ਦਿੱਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ। ਭਾਜਪਾ ਵੱਲੋਂ ਕਾਉਂਸਲਰ ਨੂੰ ਖਰੀਦਣ ਦੀ ਗੱਲ ਕੀਤੀ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ। ਜਿਹੜੀ ਇਹ ਸਥਿਤੀ ਹੈ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ MLAs ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ। ਬੀਜੇਪੀ ਦਾ ਨਾ ਇਹ ਕੰਮ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦਣ। ਸਾਡੀ ਪਾਰਟੀ ਹਾਈ ਕਮਾਨ ਜੋ ਸਾਡੇ ਲਈ ਹੁਕਮ ਲਗਾਏਗੀ, ਅਸੀਂ ਹਾਈ ਕਮਾਨ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ, ਅਸੀਂ ਹਾਈ ਕਮਾਨ। ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ, ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ?
ਕਿਉਂਕਿ ਬਹੁਤ ਸਾਰੇ ਇਦਾਂ ਦੇ ਲੋਕ ਆ ਜਿਨ੍ਹਾਂ ਦੇ ਕਰਪਸ਼ਨ ਚਾਰजेस ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਦਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਫਿਰ ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਭਾਜੀ ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਨਹੀਂ ਦਿੰਦੇ ਤਾਂ ਪਾਰਟੀ ਨਾ ਛੱਡੋ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ ਸ਼੍ਰੀ ਪ੍ਰਦੀਪ ਸਿੰਘ, 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ, 14 ਸੀਟਾਂ ਲੈ ਕੇ ਪਿਆਰ ਮਿਲਿਆ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਹੁੰਦਾ ਤੇ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਪ੍ਰਾਪਤ ਹੁੰਦੀ ਹੈ ਤੇ ਇਸ ਜਿੱਤ ਦੌਰਾਨ ਜਿਹੜੀ ਸਭ ਤੋਂ ਖਾਸ ਸੀਟ ਰਹਿੰਦੀ ਹੈ ਉਹ ਹੈ ਸੈਕਟਰ 22 ਦੀ, ਜਿੱਥੋਂ ਕਿ ਕਾਉਂਸਲਰ ਦਮਨਪ੍ਰੀਤ ਸਿੰਘ ਬਾਦਲ ਜੋ ਕਿ ਜਿੱਤਦੇ ਆ ਤੇ ਪ੍ਰੈਜ਼ੈਂਟ ਜੋ ਸਿਟਿੰਗ ਮੇਅਰ ਹੈ ਉਹਨੂੰ ਸ਼ਿਕਸ਼ ਦਿੰਦੇ ਆ। ਦਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਰ, ਥੈਂਕ ਯੂ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ, ਕਿੱਦਾਂ ਦੀ ਸਿਚੁਏਸ਼ਨ ਸੀ? ਸਿਚੁਏਸ਼ਨ ਬਹੁਤ ਹੀ ਵਧੀਆ ਸੀਗੀ ਜੀ, ਕਿਉਂਕਿ ਜਦੋਂ ਅਸੀਂ ਸਿਸਟਮ ਤੋਂ ਪਰੇਸ਼ਾਨ ਹੋ ਗਏ, ਕਰਪਟ ਸਿਸਟਮ ਤੋਂ, ਸਾਡੇ ਕੋਲ ਪਹਿਲਾਂ ਨਾ ਵਿਕਲਪ ਨਹੀਂ ਹੁੰਦਾ ਸੀ, ਜਾਂ ਕਾਂਗਰਸ ਜਾਂ ਬੀਜੇਪੀ, ਜਾਂ ਕਾਂਗਰਸ ਜਾਂ ਬੀਜੇਪੀ। ਬਟ ਜੋ ਕੇਜਰੀਵਾਲ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ, ਜੋ ਉਹਨਾਂ ਦਾ ਰੋਲ ਮਾਡਲ ਹੈ, ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਂ ਉਹਨਾਂ ਨੂੰ ਜੁਆਇਨ ਕੀਤਾ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ, ਕਰੋਨਾ ਕਾਲ ਤੋਂ ਹੀ ਸੋਸ਼ਲ ਵਰਕਿੰਗ ਸਾਡੀ ਚੱਲ ਰਹੀ ਹੈ, ਸੇਵਾਵਾਂ ਸਾਡੀਆਂ ਚੱਲ ਰਹੀਆਂ ਸੰਸਥਾਵਾਂ ਦੇ ਨਾਲ ਮਿਲ ਕੇ। ਸੋ ਆਪਣੇ ਵਾਰਡ ਦੇ ਵਿੱਚ ਜਨਤਾ ਨਾਲ ਵਿਚਰਦੇ ਰਹਿੰਦੇ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ, ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ, ਠੇਕੇ ਦੇਤੇ, ਬਾਥਰੂਮਸ ਦੇ ਠੇਕੇ ਦੇਤੇ, ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ ਤੇ ਇਸ ਸਿਸਟਮ ਤੋਂ ਮੈਂ ਹੋ ਗਿਆ ਸੀ ਪਰੇਸ਼ਾਨ। ਸਿਸਟਮ ਚੇਂਜ ਕਰਨ ਲਈ ਨਾ ਸਿਸਟਮ 'ਚ ਆਉਣਾ ਪੈਂਦਾ। ਜੀ ਜੀ ਜੀ। ਨਾਰੇ ਲਾ ਕੇ ਨਹੀਂ ਹੁੰਦਾ, ਭਗਤ ਸਿੰਘ ਤੇਰੀ ਸੋਚ ਤੇ ਪੈਰਾ ਦਿਆਂਗੇ ਠੋਕ ਕੇ, ਭਗਤ ਸਿੰਘ ਬਣਨਾ ਪੈਂਦਾ, ਫਾਂਸੀ ਚੜ੍ਹਨਾ ਪੈਂਦਾ। ਸੋ ਵਾਹਿਗੁਰੂ ਅੱਗੇ ਅਰਦਾਸ ਕੀਤੀ ਔਰ ਮੈਦਾਨ 'ਚ ਉਤਰ ਗਏ ਔਰ ਘਰ ਘਰ ਜਾ ਕੇ ਜਨਤਾ ਨੂੰ, ਵਾਰਡ ਵਾਸੀਆਂ ਨੂੰ ਅਸੀਂ ਕੇਜਰੀਵਾਲ ਰੋਲ ਮਾਡਲ ਸਮਝਾਇਆ। ਕੇਜਰੀਵਾਲ ਦੇ ਨਾਮ ਦੇ ਅੱਗੇ ਰੋਲ ਮਾਡਲ ਇਸ ਕਰਕੇ ਲੱਗਦਾ ਕਿਉਂਕਿ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਕੰਮ ਕੀਤੇ ਨੇ, ਕੰਮ ਦੇ ਹੀ ਕਰਕੇ ਰੋਲ ਮਾਡਲ ਲੱਗਿਆ। ਕੋਈ ਵੀ ਸੀਐਮ ਨਹੀਂ ਹੈ ਜਿਹਦੇ ਨਾਮ ਦੇ ਅੱਗੇ ਰੋਲ ਮਾਡਲ ਲੱਗਦਾ। ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਜਿਹੜੀ ਭਾਜਪਾ ਵੱਲੋਂ ਕਾਉਂਸਲਰ ਨੂੰ ਖਰੀਦਣ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ ਜੀ, ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ, ਔਰ ਇਹ ਜ਼ਮੀਰ ਵਿਕਦੀ ਨਹੀਂ। ਜਿੰਨਾ ਮਰਜ਼ੀ ਲਾਲਚ ਉਹ ਦੇ ਦੇਣ। ਆਮ ਆਦਮੀ ਪਾਰਟੀ ਲਈ ਜੁੜਿਆ, ਖੜਾ ਹੋਇਆ, ਜਿੱਤਿਆ, ਹੋਰ ਆਮ ਆਦਮੀ ਪਾਰਟੀ ਲਈ ਹੀ ਕੰਮ ਕਰਦਾ ਰਹਾਂਗਾ। ਸੋ ਇਹ ਵਰਕਾ ਹੀ ਪਾੜ ਦੇਣ ਕਿ ਮੈਂ ਇੱਥੋਂ ਉਹਨਾਂ ਕੋ ਨਹੀਂ। ਜਿਹੜੇ ਬਾਕੀ ਕਾਉਂਸਲਰਸ ਨੂੰ ਤਾਲਮੇਲ ਕੀਤਾ ਜਾ ਰਿਹਾ, ਉਹਨਾਂ ਨਾਲ ਟਾਈ ਅਪ ਕੀਤਾ ਜਾ ਰਿਹਾ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ? ਦੇਖੋ, ਸਾਡੇ ਜਿੰਨੇ ਵੀ ਇਹ 14 ਯੋਧੇ ਜਿੱਤ ਕੇ ਆਏ ਨੇ, ਵੈਸੇ ਸਾਡੇ 35 ਯੋਧੇ ਨੇ ਜਿਨ੍ਹਾਂ ਨੇ ਲੜਾਈ ਲੜੀ ਹੈ, ਕਿਉਂਕਿ ਦੇਖੋ ਹਾਰ ਜਿੱਤ ਇੱਕ ਦੀ ਹੁੰਦੀ ਹੈ। ਸੋ 14 ਯੋਧੇ ਸਾਡੇ ਜਿੱਤ ਕੇ ਆਏ ਨੇ। ਸੋ ਇਹ 14 ਦੇ 14 ਯੋਧੇ ਇਹ ਵਿਕਣ ਵਾਲੇ ਨਹੀਂ ਹੈ, ਕਿਉਂਕਿ ਇਹਨਾਂ 'ਚੋਂ ਕਈ ਟੀਚਰ ਨੇ, ਕੋਈ ਸੀਏ ਹੈ ਤੇ ਕੋਈ ਪ੍ਰੋਪਰਟੀ ਡੀਲਰ ਹੈ ਤੇ ਕੋਈ ਟੈਕਸੀ ਡਰਾਈਵਰ ਹੈ ਤੇ ਮੈਂ ਢਾਬੇ ਵਾਲਾ। ਸੋ ਸਾਡਾ ਇੱਕ ਈਮਾਨ ਹੈ, ਸਾਡੇ ਕੋਲ ਜ਼ਮੀਰ ਹੈ, ਉਹ ਵਿਕਣ ਵਾਲੀ ਨਹੀਂ ਹੈ। ਸੋ
ਅਸੀਂ ਪੋਲਿਟਿਕਸ ਦੇ ਵਿੱਚ ਇਸ ਕਰਕੇ ਆਏ ਹਾਂ ਕਿਉਂਕਿ ਅਸੀਂ ਇਹ ਕਰਪਟ ਨਹੀਂ, ਸਿਸਟਮ ਰਾਜਨੀਤੀ ਦੀ ਜਿਹੜੀ ਇਹ ਸਥਿਤੀ ਆ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਆ, ਕਿਉਂਕਿ ਸਰਕਾਰਾਂ ਤੋੜੀਆਂ ਵੀ ਬਹੁਤ ਗਈਆਂ। ਜੇ ਆਪਾਂ ਪੂਰੇ ਭਾਰਤ ਦੀ ਗੱਲ ਕਰੀਏ, ਇਹ ਦੇਖੋ ਬੀਜੇਪੀ ਦਾ ਨਾ ਇਹ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ, ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਨ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ, ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ। ਜਿਹੜੇ ਖਰੀਦਣ ਦੀ ਗੱਲ ਹੋਈ ਹੈ, ਕਿਉਂਕਿ ਮੇਰਾ ਵਾਰ-ਵਾਰ ਪੁੱਛਣ ਦਾ ਮਕਸਦ ਇਹ ਹੈ ਕਿ ਆਖਰ ਕੀਮਤ ਕੀ ਤੈਅ ਕਰ ਰਹੇ ਨੇ, ਇੱਕ ਕਾਉਂਸਲਰ ਦੀ ਕੀ ਕੀਮਤ ਤੈਅ ਕੀਤੀ ਜਾ ਰਹੀ ਹੈ? ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ, ਮੈਂ ਕਿਵੇਂ ਦੱਸ ਸਕਦਾ ਕੀ ਤੈਅ ਕੀ ਗੱਲਬਾਤ ਆਪਸੀ ਤਾਲਮੇਲ ਤਾਂ ਹੁੰਦਾ ਹੀ ਹੈ। ਹਾਲੇ ਤੱਕ ਮੇਰੇ ਮਤਲਬ ਸੰਗਿਆਨ ਚ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਇੱਦਾਂ ਦੀ ਜਦੋਂ ਤੁਸੀਂ ਜਿਹੜੀ ਵੋਟਾਂ ਦੀ ਗਿਣਤੀ ਹੁੰਦੀ ਹੈ, ਉਸ ਸਮੇਂ ਦੇ ਦਿਲ ਦੇ ਹਾਲਾਤ ਕੀ ਸੀ, ਕੀ ਸਿਚੁਏਸ਼ਨ ਸੀ ਜਦੋਂ ਅੰਦਰ ਮਸ਼ੀਨਾਂ ਖੋਲ੍ਹੀਆਂ ਜਾ ਰਹੀਆਂ ਸੀ, ਵੋਟਾਂ ਗਿਣੀਆਂ ਜਾ ਰਹੀਆਂ ਸੀ, ਉਦੋਂ ਕਿਵੇਂ ਦਾ ਲੱਗਦਾ ਸੀ ਕਿ ਯਾਰ ਇੱਕ ਆਮ ਇਨਸਾਨ ਤੇ ਦੂਜੇ ਪਾਸੇ ਸਿਟਿੰਗ ਮੇਅਰ? ਦੇਖੋ ਜਦੋਂ ਬੈਲਟ ਬਾਕਸ ਖੁੱਲੇ ਇੱਕ ਵਾਰੀ ਤਾਂ ਲੱਗ ਰਿਹਾ ਸੀ ਵੀ ਹੁਣ ਕੀ ਹੋਏਗਾ, ਪਰ ਜਿਵੇਂ ਪਹਿਲਾ ਰਾਊਂਡ ਹੋਇਆ ਤੇ ਮੈਂ 55 ਵੋਟਾਂ ਦੀ ਲੀਡ ਤੇ ਆਇਆ। ਪਹਿਲੇ ਰਾਊਂਡ ਦਾ ਰਿਜ਼ਲਟ ਆਇਆ 55 ਵੋਟਾਂ ਦੀ ਲੀਡ ਤੇ, ਤਾਂ ਮੈਂ ਉਸੇ ਟਾਈਮ ਆਪਣੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਤਾ। ਸੋ ਦੂਜੇ ਰਾਊਂਡ ਦੇ ਵਿੱਚ 356 355 ਦੀ ਲੀਡ ਹੋ ਗਈ, ਤੀਜੇ ਰਾਊਂਡ 'ਚ 400 ਕੁਛ ਦੀ, ਔਰ ਜਿੱਦਾਂ ਹੀ ਆਖਰੀ ਰਾਊਂਡ ਆਇਆ ਉਹ 828 ਤੇ ਕਾਊਂਟਿੰਗ ਕਲੋਜ਼ ਹੋਈ। ਸੋ ਇੱਕ ਵਾਰੀ ਤਾਂ ਦੇਖੋ ਡਰ ਲੱਗਦਾ ਹੀ ਹੈ ਵੀ ਵਾਕਈ ਮੈਂ ਜਨਤਾ ਦੀ ਉਮੀਦਾਂ ਤੇ, ਜਨਤਾ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਤੇ ਮੈਂ ਹੁਣ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਨਾ, ਤੇ ਇੱਕ ਵਾਰੀ ਤਾਂ ਲੱਗਦਾ ਹੀ ਹੈ ਜੀ। ਹੁਣ ਕਿਸ ਤਰ੍ਹਾਂ ਦੇ ਕੰਮ ਕਰਨੇ ਆ ਲੋਕਾਂ ਵਾਸਤੇ? ਇਹ ਤੁਹਾਡੇ ਜਿਹੜਾ ਵਾਰਡ ਹੈ, ਉਸ ਵਾਰਡ ਦੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਉਹਨਾਂ ਵਾਸਤੇ ਕਿਸ ਤਰ੍ਹਾਂ ਦੇ ਕੰਮ ਕਰਨੇ? ਸਾਡੇ ਵਾਰਡ ਦੇ ਵਿੱਚ ਨਾ ਹਰ ਥਾਂ ਅਲੱਗ-ਅਲੱਗ ਪਰੇਸ਼ਾਨੀ ਹੈ, ਦਿੱਕਤ ਹੈ, ਔਰ ਕੋਈ ਜ਼ਿਆਦਾ ਵੱਡੀ ਨਹੀਂ ਹੈ। ਮਤਲਬ ਜਿਵੇਂ ਮੈਂ ਵੋਟ ਮੰਗਣ ਕਿਸੇ ਦੇ ਘਰ ਗਿਆ ਤਾਂ ਬਜ਼ੁਰਗ ਮਾਤਾ ਬਾਹਰ ਬੈਠੀ ਹੈ, ਤਾਂ ਕਹਿੰਦੀ ਬੱਚੇ ਮੇਰੇ ਘਰ ਦੇ ਬਾਹਰ ਨਾ ਧੁੱਪ ਨਹੀਂ ਆਉਂਦੀ, ਆ ਪੇੜ ਕਟਵਾਉਣੇ। ਸੋ ਇੱਦਾਂ ਮਤਲਬ ਇੱਦਾਂ ਦੇ ਵੀ ਕੰਮ ਹੈਗੇ ਨੇ, ਔਰ ਅਸੀਂ ਇੱਕ ਬੜਾ ਹੀ ਸਿਸਟਮੈਟਿਕ ਵੇ ਨਾਲ ਪ੍ਰਾਇਓਰਟੀ ਬੇਸਿਸ ਨਾਲ ਜਨਤਾ ਦੇ ਵਿੱਚ ਵਿਚਰਨਾ, ਉਹਨਾਂ ਨੂੰ ਪੁੱਛਣਾ ਵੀ ਤੁਹਾਡੀ ਪ੍ਰਾਇਓਰਟੀਜ਼ ਕੀ ਹੈ, ਕਿਉਂਕਿ ਸਾਡੇ 22 ਸੈਕਟਰ ਦੇ ਵਿੱਚ 35 ਪਾਰਕਸ ਨੇ ਜਿਹਦਾ ਠੇਕਾ 21 ਬੰਦੇ ਕੋਲ ਹੈ, ਉਹ ਵੀ ਇਹਨਾਂ ਦਾ ਲੀਡਰ ਹੈ ਬੀਜੇਪੀ ਦਾ। ਕਿਉਂਕਿ ਤੁਹਾਨੂੰ ਪਤਾ ਇਹਨਾਂ 'ਚ ਭ੍ਰਸ਼ਟਾਚਾਰ ਭਰਿਆ ਪਿਆ, ਆਪਣੇ ਰਿਸ਼ਤੇਦਾਰਾਂ ਨੂੰ ਦੇਈ ਜੋ ਠੇਕੇ, ਪੈਸੇ ਦੇਈ ਜੋ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ MOU ਚੈੱਕ ਕਰਨਾ ਵੀ ਕਿਸ ਸ਼ਰਤਾਂ 'ਤੇ ਤੁਹਾਨੂੰ ਇਹ ਮਿਲਿਆ, ਔਰ ਸ਼ਰਤਾਂ ਪੂਰੀਆਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਔਰ ਇੱਦਾਂ ਹੀ ਸਾਡੇ ਪਬਲਿਕ ਟੋਇਲਟਸ ਨੇ, ਉਹਦੇ ਠੇਕੇ ਵੀ ਉਹਦੇ ਕੋਲ ਹੀ ਨੇ। ਸੋ ਬਹੁਤ ਵੱਡਾ ਇਹਨਾਂ ਦੇ ਵਿੱਚ ਝੋਲ ਚਾਲ ਹੈ। ਪਹਿਲਾਂ ਤਾਂ ਇਹ ਝੋਲ ਚਾਲ ਖਤਮ ਕਰਨਾ ਪਏਗਾ, ਫਿਰ ਜਨਤਾ ਦੀ ਪ੍ਰਾਇਓਰਟੀ ਬੇਸਿਸ ਦੇ ਵਿੱਚ ਸਾਡੇ ਜਿਹੜੇ ਕੇਜਰੀਵਾਲ ਜੀ ਦੀ ਗਰੰਟੀਆਂ ਨੇ, ਪਾਣੀ, ਬਿਜਲੀ, ਹੈਲਥ, ਐਜੂਕੇਸ਼ਨ, ਸਫਾਈ, ਇਹਨਾਂ 'ਤੇ ਅਸੀਂ ਵਰਕਆਊਟ ਕਰਨਾ ਸ਼ੁਰੂ ਕਰ ਦੇਣਾ, ਕਿਉਂਕਿ ਬਹੁਤ ਸਾਰੇ ਇਹਦੇ 'ਚ ਸੀਨੀਅਰ ਆਪਣਾ ਅਫਸਰਸ ਹੁੰਦੇ ਨੇ, ਐਕਸੀਅਨਸ ਹੁੰਦੇ ਨੇ, ਹੈਲਥ ਅਫਸਰ ਹੁੰਦੇ ਨੇ। ਸਾਰਿਆਂ ਨੇ ਇੱਕ ਮੀਟਿੰਗ ਰੱਖਾਂਗੇ, ਉਹਨਾਂ ਨੂੰ ਪੁੱਛਾਂਗੇ ਤੁਸੀਂ ਕਿਹੜੇ, ਕਿਉਂਕਿ ਨਵਾਂ ਇਸ ਲਾਈਨ ਦੇ ਵਿੱਚ ਆ, ਪੋਲੀਟਿਕਸ ਮੈਨੂੰ ਆਉਂਦੀ ਨਹੀਂ ਹੈ, ਕੰਮ ਕਰਨੇ ਮੈਨੂੰ ਆਉਂਦੇ ਨੇ। ਸੋ ਜੋ ਕੰਮ ਕਰਨ ਦੀ ਸਟ੍ਰੈਟਜੀ ਬਣੇਗੀ ਉਹ ਕੰਮ ਅਸੀਂ ਕਰਾਂਗੇ। ਮੇਅਰ ਦੀ ਦੌੜ ਵਿੱਚ ਹੈਗੇ ਹੋ? ਇਹ ਵੀ ਪਾਰਟੀ ਹਾਈ ਕਮਾਂਡ ਦਾ ਫੈਸਲਾ। ਮੇਅਰ ਨਹੀਂ, ਤੁਹਾਡਾ ਅੰਦਰੋਂ ਇੱਕ ਬੰਦੇ ਦੀ ਭਾਵਨਾਵਾਂ ਤਾਂ ਹੁੰਦੀਆਂ, ਜਜ਼ਬਾਤ ਹੁੰਦੇ ਆ। ਨਹੀਂ ਬਿਲਕੁਲ ਸਰ, ਜੇ ਹੁਣ ਪਾਰਟੀ ਹਾਈ ਕਮਾਂਡ ਮੈਨੂੰ ਕਹੇਗੀ ਕਿ ਅਸੀਂ ਤੁਹਾਨੂੰ ਐਜ਼ ਏ ਮੇਅਰ ਨੋਮੀਨੇਟ ਕਰ ਰਹੇ ਹਾਂ, ਤੇ ਮੈਂ ਬਿਲਕੁਲ ਉਹ ਵੀ ਸੇਵਾ ਨਿਭਾਵਾਂਗਾ। ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਰਿਜ਼ਰਵ ਹੈ ਸ਼ਾਇਦ। ਨਾ, ਇਸ ਵਾਰੀ ਤਾਂ ਲੇਡੀਜ਼ ਰਿਜ਼ਰਵ ਹੈ, ਲੇਡੀਜ਼ ਰਿਜ਼ਰਵ ਹੈ। ਸੋ ਜਰਨਲ ਵੀ ਹੈ, ਫਿਰ SC ਹੈ, ਫਿਰ ਜਰਨਲ ਹੈ, ਫਿਰ ਜਨਰਲ। ਸੋ ਇੱਦਾਂ ਇੱਕ ਇਹਨਾਂ ਦਾ ਸਭ ਤੋਂ ਜ਼ਿਆਦਾ ਜਿਹੜੀ ਸਥਿਤੀ ਜਿਹੜੀ ਇਹ ਹੁੰਦੀ ਹੈ ਕਿ ਤੁਹਾਡੀ ਜਿਹੜੀ ਪ੍ਰਮੋਸ਼ਨ ਕਹਿ ਲਓ ਜਾਂ ਇੱਕ ਪਪੂਲੈਰਿਟੀ ਉਦੋਂ ਬਣੀ ਕਿ ਜਦੋਂ ਤੁਹਾਡੀ ਫੋਟੋ ਆ ਜਿਹੜੀ ਸੋਸ਼ਲ ਮੀਡੀਆ 'ਤੇ ਚਾਰੇ ਪਾਸੇ ਵਾਇਰਲ ਹੁੰਦੀ ਹੈ ਕਿ ਸਿਟਿੰਗ ਮੇਅਰ ਨੂੰ ਇਹਨਾਂ ਵੱਲੋਂ ਦਮਨਪ੍ਰੀਤ ਜੀ ਵੱਲੋਂ ਹਰਾਇਆ ਗਿਆ, ਦਮਨਪ੍ਰੀਤ ਜੀ ਵੱਲੋਂ ਜਿਹੜੀ ਸੀਟ ਵਿਨ ਕੀਤੀ ਗਈ। ਉਦੋਂ ਜਜ਼ਬਾਤ ਕਿੱਦਾਂ ਦੇ ਜਦੋਂ ਚਾਰੇ ਪਾਸੇ ਦੋਸਤਾਂ ਦੇ, ਮਿੱਤਰਾਂ ਦੇ, ਰਿਸ਼ਤੇਦਾਰਾਂ ਦੇ? ਬਿਲਕੁਲ ਜੀ ਬਿਲਕੁਲ। ਮਤਲਬ ਤੁਸੀਂ ਯਕੀਨ ਨਹੀਂ ਕਰੋਗੇ, ਅੱਜ 3 ਦਿਨ ਹੋ ਗਏ ਨੇ, ਤਾਂ ਮਤਲਬ ਹਲੇ ਵੀ ਕਈ ਬੰਦਿਆਂ ਦੀ ਇਹੀ ਕੰਪਲੇਂਟਸ ਹੈ, ਤੂੰ ਮੇਰਾ ਫੋਨ ਨਹੀਂ ਚੱਕ ਰਿਹਾ। ਹੁਣ ਮੈਂ ਤੁਹਾਡੇ ਨਾਲ ਬੈਠਾ, ਮੇਰਾ ਫੋਨ ਮੇਰੇ ਮੁੰਡੇ ਕੋਲ ਆ, ਘੱਟੋ ਘੱਟ 5-7 ਫੋਨ ਆ ਚੁੱਕੇ ਹੋਣੇ। ਸੋ ਇੱਦਾਂ ਕਰਕੇ ਫੋਨ ਵੀ ਬਹੁਤ ਆ ਰਹੇ ਨੇ। ਦੇਖੋ, ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ ਹੈ ਉਹ ਸਪੈਸ਼ਲ ਮੈਨੂੰ ਫੋਨ ਕਰ ਰਹੇ ਨੇ, ਮੇਰੇ ਯਾਰ ਦੋਸਤ, ਮੇਰੇ ਪਰਿਵਾਰ। ਦੇਖੋ, ਜਿਹੜੀ ਇਹ ਜਿੱਤ ਹੋਈ ਹੈ ਨਾ, ਇਹ ਮੇਰੀ ਇਕੱਲੇ ਦੀ ਜਿੱਤ ਨਹੀਂ ਹੈ, ਇਹ ਮੇਰੇ ਪਰਿਵਾਰ ਦੀ ਜਿੱਤ ਹੈ।
ਮੇਰਾ ਪਰਿਵਾਰ ਪਲੱਸ ਮੇਰੇ ਵਾਰਡ ਵਾਸੀਆਂ ਦੀ ਜਿੱਤ ਹੈ। ਵਾਰਡ ਵਾਸੀਆਂ ਦੀ ਮਿਹਨਤ, ਮੇਰੇ ਪਰਿਵਾਰ ਦੀ ਮਿਹਨਤ ਅੱਜ ਇਹ ਰੰਗ ਲਿਆਈ ਹੈ, ਕਿਉਂਕਿ ਇਹ ਜਿਹੜੀ ਵੋਟਾਂ ਮਿਲੀਆਂ ਨੇ ਇਹ ਕੇਜਰੀਵਾਲ ਰੋਲ ਮਾਡਲ ਨੂੰ ਮਿਲੀ ਹੈ। ਮੈਨੂੰ ਸ਼ਾਇਦ ਘੱਟ ਮਿਲੀਆਂ ਹੋਣ, ਬਟ ਕੇਜਰੀਵਾਲ ਜੀ ਨੇ ਦਿੱਲੀ ਦਾ ਨਕਸ਼ਾ ਬਦਲਤਾ। ਇਹ ਵੋਟਾਂ ਉਹਨੂੰ ਮਿਲੀਆਂ ਔਰ ਜਨਤਾ ਹੁਣ ਬਦਲਾਵ ਚਾਹੁੰਦੀ ਹੈ, ਔਰ ਅਸੀਂ ਵੀ 22 ਸੈਕਟਰ ਦਾ 23 ਸੈਕਟਰ ਦਾ ਨਕਸ਼ਾ ਬਦਲਾ। ਪੰਜਾਬ ਬਾਰੇ ਕੀ ਸੋਚਦੇ ਹੋ ਕਿ ਪੰਜਾਬ ਦੇ ਵਿੱਚ ਇਲੈਕਸ਼ਨ, ਵਿਧਾਨ ਸਭਾ ਇਲੈਕਸ਼ਨ ਹੋਣ ਜਾ ਰਿਹਾ ਹੈ, ਸਰਗਰਮੀਆਂ ਤੇਜ਼ ਆ, ਆਮ ਆਦਮੀ ਪਾਰਟੀ ਉੱਥੇ ਵੀ ਦਾਅਵੇ ਕਰ ਰਹੀ ਹੈ, ਪੰਜਾਬ ਬਾਰੇ ਕੀ ਦੇਖਦੇ? ਦੇਖੋ, ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਸਾਨੂੰ ਆਮ ਆਦਮੀ ਪਾਰਟੀ ਨੂੰ ਪਿਆਰ ਮਿਲਿਆ, ਉਹ ਪਿਆਰ ਇਸ ਕਰਕੇ ਮਿਲਿਆ, ਪਹਿਲੀ ਵਾਰ ਐਮਸੀ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ, 14 ਸੀਟਾਂ ਕੱਢੀਆਂ ਨੇ, ਜਨਤਾ ਨੇ ਪਿਆਰ ਦਿੱਤਾ ਕੇਜਰੀਵਾਲ ਰੋਲ ਮਾਡਲ ਨੂੰ, ਕਿਉਂਕਿ ਜਨਤਾ ਬਦਲਾਵ ਚਾਹੁੰਦੀ ਹੈ। ਸੇਮ ਹੀ ਹਾਲਾਤ ਇਸ ਟਾਈਮ ਪੰਜਾਬ ਦੇ ਨੇ। ਪੰਜਾਬ ਦੇ ਵਿੱਚ ਦੋ ਹੀ ਸਿਆਸੀ ਪਾਰਟੀਆਂ ਨੇ, ਅਕਾਲੀ, ਬੀਜੇਪੀ ਜਾਂ ਤੁਹਾਡੀ ਕਾਂਗਰਸ, ਜਾਂ ਹੁਣ ਨਵੀਂ ਕਾਂਗਰਸ ਪਾਰਟ 2 ਲਾ ਲਓ ਜਾਂ ਬੀਜੇਪੀ ਪਾਰਟ 2 ਲਾ ਲਓ। ਸੋ ਬੰਦੇ ਉਹੀ ਨੇ, ਚਿਹਰੇ ਉਹੀ ਨੇ, ਉਹਨਾਂ ਨੂੰ ਸਿਰਫ ਆਪਣੀ ਕੁਰਸੀ ਦਾ ਪਤਾ ਹੈ, ਵਿਕਾਸ ਦਾ ਨਹੀਂ ਪਤਾ। ਤੇ ਪੰਜਾਬ ਦੀ ਜਨਤਾ ਵੀ ਡੈਫੀਨੇਟਲੀ ਬਦਲਾਵ ਚਾਹੁੰਦੀ ਹੈ, ਔਰ ਇਸ ਵਾਰੀ ਤੁਸੀਂ ਦੇਖਣਾ 101% ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ, ਔਰ ਜੋ ਦਿੱਲੀ ਰੋਲ ਮਾਡਲ ਬਣਿਆ ਉਹ ਚੰਡੀਗੜ੍ਹ ਰੋਲ ਮਾਡਲ ਬਣ ਜਾਣਾ ਹੈ, ਫਿਰ ਉਹ ਪੰਜਾਬ ਰੋਲ ਮਾਡਲ ਬਣ ਜਾਣਾ ਹੈ, ਫਿਰ ਇਹਨਾਂ ਸਾਰਿਆਂ ਦਾ ਪ੍ਰਭਾਵ ਗੋਆ ਵੀ ਪਏਗਾ, ਉੱਤਰਾਖੰਡ ਵੀ ਪਏਗਾ, ਔਰ ਇੱਕ ਦਿਨ ਆਏਗਾ ਸਾਡੇ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣ ਜਾਣਗੇ। ਇਹ ਬੀਜੇਪੀ ਦੀਆਂ ਜੜ੍ਹਾਂ ਕੱਢਣੀਆਂ ਆਪਾਂ, ਇਹ ਜੜ੍ਹਾਂ ਚੰਡੀਗੜ੍ਹ ਤੋਂ ਵੱਢਣੀਆਂ ਸ਼ੁਰੂ ਹੋ ਚੁੱਕੀਆਂ ਨੇ, ਪੰਜਾਬ 'ਚ ਵੱਢਾਂਗੇ, ਹੌਲੀ ਹੌਲੀ ਸਾਰੇ ਦੇਸ਼ 'ਚ ਫੈਲਾਂਗੇ। ਜਦੋਂ ਕੇਜਰੀਵਾਲ ਜੀ ਬਣ ਗਏ ਪ੍ਰਧਾਨ ਮੰਤਰੀ ਤਾਂ ਸ਼ਾਇਦ ਹੀ ਕੋਈ ਬੱਚਾ ਭੁੱਖਾ ਸੋਏਗਾ। ਨਹੀਂ, ਪੰਜਾਬ ਦੇ ਵਿੱਚ ਤਾਂ ਸਿਆਸੀ ਪਾਰਟੀਆਂ ਇਹ ਵੀ ਕਹਿੰਦੀਆਂ ਕਿ ਜਿਹੜੇ ਕੇਜਰੀਵਾਲ ਸਾਹਿਬ ਨੇ ਇਹ ਬੀਜੇਪੀ ਦਾ ਪਾਰਟ 2 ਨੇ ਜਾਂ ਬੀਜੇਪੀ ਦੀ ਬੀ ਟੀਮ ਦਾ ਹਿੱਸਾ ਨੇ, ਇਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਜਾ ਰਹੇ ਆ। ਦੇਖੋ, ਜਦੋਂ ਕਿਸੇ ਬੰਦੇ ਨੇ ਸੇਵਾ ਕਰਨੀ ਹੁੰਦੀ, ਸੇਵਾ ਭਾਵਨਾ ਉਹਦੇ ਅੰਦਰ ਹੁੰਦੀ ਹੈ, ਉਹਨੇ ਸੇਵਾ ਕਰਨੀ ਹੈ, ਪਰ ਜਦੋਂ ਪਾਰਟੀ ਉਹਨੂੰ ਸੇਵਾ ਕਰਨ ਨਾ ਦੇਵੇ, ਹਾਈ ਕਮਾਨ ਆਪਣੀ ਚੀਜ਼ਾਂ ਚਲਾਉਣ, ਤਾਂ ਕੋਈ ਵੀ ਆਮ ਆਦਮੀ ਪਾਰਟੀ 'ਚ ਆ ਕੇ ਆਮ ਇਨਸਾਨ, ਇਮਾਨਦਾਰ ਇਨਸਾਨ ਜੁੜ ਸਕਦਾ। ਸੋ ਬੀਜੇਪੀ ਦੇ ਵੀ ਕਾਫੀ ਜੁੜੇ ਹੋਏ ਨੇ, ਕਾਂਗਰਸ ਦੇ ਵੀ ਕਾਫੀ ਜੁੜੇ ਹੋਏ ਨੇ, ਇੱਧਰੋਂ ਟੁੱਟ ਕੇ ਉੱਧਰ ਵੀ ਗਏ ਨੇ। ਗੱਲ ਇਹ ਹੈ ਵੀ ਕੇਜਰੀਵਾਲ ਸਾਹਿਬ ਦੀ ਸੋਚ ਨਹੀਂ, ਇੱਕ ਹੋਰ ਜਿਹੜਾ ਕਿ ਤੁਹਾਡੇ ਜਵਾਬ ਦੇ ਵਿੱਚੋਂ ਇਹ ਸਵਾਲ ਉੱਠ ਰਿਹਾ ਕਿ ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ? ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਹੜੇ ਜਿਨ੍ਹਾਂ 'ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਿਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਕਰਨਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਦਿੰਦੇ ਤਾਂ ਪਾਰਟੀ ਨਾ ਛੱਡਦੇ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ, ਸ਼੍ਰੀ ਪ੍ਰਦੀਪ ਛਾਬੜਾ ਜੀ 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ, 14 ਸੀਟਾਂ ਲੈ ਕੇ ਆਏ ਨੇ, ਪਿਆਰ ਮਿਲਿਆ ਜਨਤਾ ਦਾ। ਕੇਜਰੀਵਾਲ ਸਾਹਿਬ ਨੇ ਜਦੋਂ ਦਿੱਲੀ ਦੇ ਵਿੱਚ ਕੰਮ ਕਰਨੇ ਸ਼ੁਰੂ ਕੀਤੇ ਤਾਂ ਉਦੋਂ ਉੱਥੇ ਉਹਨਾਂ ਦੀ ਸਰਕਾਰ ਨਹੀਂ ਬਣੀ। ਕਿੰਨੀ ਸੀਟਾਂ ਸੀ? 32। ਸਰਕਾਰ ਨਹੀਂ ਬਣੀ, ਨਹੀਂ ਸੈਟਿੰਗ ਹੋਈ, ਦੁਬਾਰਾ ਇਲੈਕਸ਼ਨ ਹੋਈ, ਕਿੰਨੀ ਸੀਟਾਂ ਆਈਆਂ? 67। ਇਹ ਸਿਰਫ 2 ਮਹੀਨੇ 'ਚ ਕੰਮ ਦਾ ਹੀ ਨਤੀਜਾ ਸੀ, 32 ਤੋਂ 67 ਹੋ ਗਿਆ। ਸੋ ਸੋਚ ਹੈ ਉਸ ਬੰਦੇ ਦੀ, ਕਿਉਂਕਿ ਉਹ ਵੀ ਸਿਸਟਮ ਤੋਂ ਪਰੇਸ਼ਾਨ ਹੋ ਕੇ ਆਪਣੀ ਜੌਬ ਤੋਂ ਅਸਤੀਫਾ ਦਿੱਤਾ, ਅੰਦੋਲਨ 'ਚ ਬੈਠੇ, ਪਾਰਟੀ ਤਿਆਰ ਕੀਤੀ। ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ, ਵੀ ਗੰਦਗੀ ਤੇ ਝਾੜੂ ਫੇਰਨਾ। ਸੋ ਇੱਕ ਉਹਨਾਂ ਦਾ ਜਿਹੜਾ ਮਿਹਨਤ ਕੀਤੀ ਹੋਈ ਦਿੱਲੀ ਦੀ, ਅੱਜ ਚੰਡੀਗੜ੍ਹ 'ਚ ਰੰਗ ਲਿਆਈ ਹੈ ਔਰ ਪੰਜਾਬ 'ਚ ਵੀ ਲੈ ਕੇ ਆਈ। ਸੋ ਇਹ ਸਨ ਦਮਨਪ੍ਰੀਤ ਸਿੰਘ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਜੇਤੂ ਰਹੇ ਨੇ। ਇਹਨਾਂ ਵੱਲੋਂ ਕਿਹਾ ਇਹ ਵੀ ਜਾ ਰਿਹਾ ਕਿ ਜਿਹੜੇ ਇਸ ਵਾਰਡ ਦੇ ਲੋਕ ਨੇ ਉਹਨਾਂ ਨੇ ਇਹਨਾਂ 'ਤੇ ਭਰੋਸਾ ਕੀਤਾ ਤੇ ਇਹ ਵੀ ਉਹਨਾਂ ਦੇ ਭਰੋਸੇ ਨੂੰ ਪੂਰਨ ਤੌਰ 'ਤੇ ਨਿਭਾਉਣਗੇ। ਪਰ ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾਂਦੇ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਇਹਨਾਂ ਵੱਲੋਂ ਨਿਭਾਈਆਂ ਜਾਂਦੀਆਂ। ਸੋ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਦੇ ਰਹਾਂਗੇ। ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ।
ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ, ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ। ਠੇਕੇ ਦੇ ਦਿੱਤੇ ਬਾਥਰੂਮਸ ਦੇ, ਠੇਕੇ ਦੇ ਦਿੱਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ। ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ, ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ। ਜਿਹੜੀ ਇਹ ਸਥਿਤੀ ਹੈ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇਦਾਂ ਦੀ ਜਿਹੜੀ ਸਥਿਤੀ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ। ਬੀਜੇਪੀ ਦਾ ਨਾ ਇਹ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ, ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਂਡ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਂਡ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਂਡ। ਇਸ ਤਰ੍ਹਾਂ ਦੀ ਕਿਹੜੀ ਸਥਿਤੀ ਹੈ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ ਹੈ? ਕਿਉਂਕਿ ਬਹੁਤ ਸਾਰੇ ਇਦਾਂ ਦੇ ਲੋਕ ਆ ਜਿਹੜੇ ਜਿਹਨਾਂ ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਦਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ, ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਨਹੀਂ ਦਿੰਦੇ ਤਾਂ ਪਾਰਟੀ ਨਾ ਛੱਡੋ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ, ਸ਼੍ਰੀ ਪ੍ਰਦੀਪ ਸ਼ਰਮਾ 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ 14 ਸੀਟਾਂ ਲੈ ਕੇ ਪਿਆਰ ਮਿਲਿਆ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਹੁੰਦਾ ਤੇ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਪ੍ਰਾਪਤ ਹੁੰਦੀ ਹੈ ਤੇ ਇਸ ਜਿੱਤ ਦੌਰਾਨ ਜਿਹੜੀ ਸਭ ਤੋਂ ਖਾਸ ਸੀਟ ਰਹਿੰਦੀ ਹੈ ਉਹ ਹੈ ਸੈਕਟਰ 22 ਦੀ, ਜਿੱਥੋਂ ਕਿ ਕਾਉਂਸਲਰ ਦਮਨਪ੍ਰੀਤ ਸਿੰਘ ਬਾਦਲ ਜੋ ਕਿ ਜਿੱਤਦੇ ਆ ਤੇ ਪ੍ਰੈਜ਼ੈਂਟ ਜੋ ਸਿਟਿੰਗ ਮੇਅਰ ਹੈ ਉਹਨੂੰ ਸ਼ਿਕਸ਼ ਦਿੰਦੇ ਆ। ਦਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਰ, ਥੈਂਕ ਯੂ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ, ਕਿੱਦਾਂ ਦੀ ਸਿਚੁਏਸ਼ਨ? ਸਿਚੁਏਸ਼ਨ ਬਹੁਤ ਹੀ ਵਧੀਆ ਸੀਗੀ ਜੀ, ਕਿਉਂਕਿ ਜਦੋਂ ਅਸੀਂ ਸਿਸਟਮ ਤੋਂ ਪਰੇਸ਼ਾਨ ਹੋ ਗਏ, ਕਰਪਟ ਸਿਸਟਮ ਤੋਂ, ਸਾਡੇ ਕੋਲ ਪਹਿਲਾਂ ਨਾ ਵਿਕਲਪ ਨਹੀਂ ਹੁੰਦਾ ਸੀ, ਜਾਂ ਕਾਂਗਰਸ ਜਾਂ ਬੀਜੇਪੀ, ਜਾਂ ਕਾਂਗਰਸ ਜਾਂ ਬੀਜੇਪੀ। ਬਟ ਜੋ ਕੇਜਰੀਵਾਲ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ, ਜੋ ਉਹਨਾਂ ਦਾ ਰੋਲ ਮਾਡਲ ਹੈ, ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਂ ਉਹਨਾਂ ਨੂੰ ਜੁਆਇਨ ਕੀਤਾ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਕਰੋਨਾ ਕਾਲ ਤੋਂ ਹੀ ਸੋਸ਼ਲ ਵਰਕਿੰਗ ਸਾਡੀ ਚੱਲ ਰਹੀ ਹੈ, ਸੇਵਾਵਾਂ ਸਾਡੀਆਂ ਚੱਲ ਰਹੀਆਂ ਸੰਸਥਾਵਾਂ ਦੇ ਨਾਲ ਮਿਲ ਕੇ। ਸੋ ਆਪਣੇ ਵਾਰਡ ਦੇ ਵਿੱਚ ਜਨਤਾ ਨਾਲ ਵਿਚਰਦੇ ਰਹਿੰਦੇ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ, ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ,
ਠੇਕੇ ਦੇਤੇ ਬਾਥਰੂਮਸ ਦੇ, ਠੇਕੇ ਦੇਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ ਤੇ ਇਸ ਸਿਸਟਮ ਤੋਂ ਮੈਂ ਹੋ ਗਿਆ ਸੀ ਪਰੇਸ਼ਾਨ। ਸਿਸਟਮ ਚੇਂਜ ਕਰਨ ਲਈ ਨਾ ਸਿਸਟਮ 'ਚ ਆਉਣਾ ਪੈਂਦਾ। ਜੀ ਜੀ ਜੀ। ਨਾਰੇ ਲਾ ਕੇ ਨਹੀਂ ਹੁੰਦਾ। ਭਗਤ ਸਿੰਘ ਤੇਰੀ ਸੋਚ ਤੇ ਪੈਰਾ ਦਿਆਂਗੇ ਠੋਕ ਕੇ, ਭਗਤ ਸਿੰਘ ਬਣਨਾ ਪੈਂਦਾ, ਫਾਂਸੀ ਚੜ੍ਹਨਾ ਪੈਂਦਾ। ਸੋ ਵਾਹਿਗੁਰੂ ਅੱਗੇ ਅਰਦਾਸ ਕੀਤੀ ਔਰ ਮੈਦਾਨ 'ਚ ਉਤਰ ਗਏ ਔਰ ਘਰ ਘਰ ਜਾ ਕੇ ਜਨਤਾ ਨੂੰ, ਵਾਰਡ ਵਾਸੀਆਂ ਨੂੰ ਅਸੀਂ ਕੇਜਰੀਵਾਲ ਰੋਲ ਮਾਡਲ ਸਮਝਾਇਆ। ਕੇਜਰੀਵਾਲ ਦੇ ਨਾਮ ਦੇ ਅੱਗੇ ਰੋਲ ਮਾਡਲ ਇਸ ਕਰਕੇ ਲੱਗਦਾ ਕਿਉਂਕਿ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਕੰਮ ਕੀਤੇ ਨੇ, ਕੰਮ ਦੇ ਹੀ ਕਰਕੇ ਰੋਲ ਮਾਡਲ ਲੱਗਿਆ। ਕੋਈ ਵੀ ਸੀਐਮ ਨਹੀਂ ਹੈ ਜਿਹਦੇ ਨਾਮ ਦੇ ਅੱਗੇ ਰੋਲ ਮਾਡਲ ਲੱਗਦਾ। ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਜਿਹੜੀ ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ ਜੀ। ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ, ਔਰ ਇਹ ਜ਼ਮੀਰ ਵਿਕਦੀ ਨਹੀਂ। ਜਿੰਨਾ ਮਰਜ਼ੀ ਲਾਲਚ ਉਹ ਦੇ ਦੇਣ। ਆਮ ਆਦਮੀ ਪਾਰਟੀ ਲਈ ਜੁੜਿਆ, ਖੜਾ ਹੋਇਆ, ਜਿੱਤਿਆ, ਹੋਰ ਆਮ ਆਦਮੀ ਪਾਰਟੀ ਲਈ ਹੀ ਕੰਮ ਕਰਦਾ ਰਹਾਂਗਾ। ਸੋ ਇਹ ਵਰਕਾ ਹੀ ਪਾੜ ਦੇਣ ਕਿ ਮੈਂ ਇੱਥੋਂ ਉਹਨਾਂ ਕੋ ਨਹੀਂ। ਜਿਹੜੇ ਬਾਕੀ ਕਾਉਂਸਲਰਸ ਨੂੰ ਤਾਲਮੇਲ ਕੀਤਾ ਜਾ ਰਿਹਾ, ਉਹਨਾਂ ਨਾਲ ਟਾਈ ਅਪ ਕੀਤਾ ਜਾ ਰਿਹਾ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ? ਦੇਖੋ ਆਫਰ ਆ ਰਹੀ ਹੈ? ਕੀ ਸਾਡੇ ਜਿੰਨੇ ਵੀ ਇਹ 14 ਯੋਧੇ ਜਿੱਤ ਕੇ ਆਏ ਨੇ, ਵੈਸੇ ਸਾਡੇ 35 ਯੋਧੇ ਨੇ ਜਿਨ੍ਹਾਂ ਨੇ ਲੜਾਈ ਲੜੀ ਹੈ, ਕਿਉਂਕਿ ਦੇਖੋ ਹਾਰ ਜਿੱਤ ਇੱਕ ਦੀ ਹੁੰਦੀ ਹੈ। ਸੋ 14 ਯੋਧੇ ਸਾਡੇ ਜਿੱਤ ਕੇ ਆਏ ਨੇ। ਸੋ ਇਹ 14 ਦੇ 14 ਯੋਧੇ ਇਹ ਵਿਕਣ ਵਾਲੇ ਨਹੀਂ ਹੈ, ਕਿਉਂਕਿ ਇਹਨਾਂ 'ਚੋਂ ਕਈ ਟੀਚਰ ਨੇ, ਕੋਈ ਸੀਏ ਹੈ ਤੇ ਕੋਈ ਪ੍ਰੋਪਰਟੀ ਡੀਲਰ ਹੈ ਤੇ ਕੋਈ ਟੈਕਸੀ ਡਰਾਈਵਰ ਹੈ ਤੇ ਮੈਂ ਢਾਬੇ ਵਾਲਾ। ਸੋ ਸਾਡਾ ਇੱਕ ਈਮਾਨ ਹੈ, ਸਾਡੇ ਕੋਲ ਜ਼ਮੀਰ ਹੈ, ਉਹ ਵਿਕਣ ਵਾਲੀ ਨਹੀਂ ਹੈ। ਸੋ ਅਸੀਂ ਪੋਲੀਟਿਕਸ ਦੇ ਵਿੱਚ ਇਸ ਕਰਕੇ ਆਏ ਹਾਂ ਕਿਉਂਕਿ ਅਸੀਂ ਇਹ ਕਰਪਟ ਸਿਸਟਮ ਰਾਜਨੀਤੀ ਦੀ ਜਿਹੜੀ ਸਥਿਤੀ ਆ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ, ਕਿਉਂਕਿ ਸਰਕਾਰਾਂ ਤੋੜੀਆਂ ਵੀ ਬਹੁਤ ਗਈਆਂ। ਜੇ ਆਪਾਂ ਪੂਰੇ ਭਾਰਤ ਦੀ ਗੱਲ ਕਰੀਏ, ਇਹ ਦੇਖੋ ਬੀਜੇਪੀ ਦਾ ਨਾ ਇਹ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਨ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ। ਜਿਹੜੇ ਖਰੀਦਣ ਦੀ ਗੱਲ ਹੋਈ ਹੈ, ਕਿਉਂਕਿ ਮੇਰਾ ਵਾਰ-ਵਾਰ ਪੁੱਛਣ ਦਾ ਮਕਸਦ ਇਹ ਹੈ ਕਿ ਆਖਰ ਕੀਮਤ ਕੀ ਤੈਅ ਕਰ ਰਹੇ ਨੇ? ਇੱਕ ਕਾਉਂਸਲਰ ਦੀ ਕੀ ਕੀਮਤ ਤੈਅ ਕੀਤੀ ਜਾ ਰਹੀ ਹੈ? ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ, ਮੈਂ ਕਿਵੇਂ ਦੱਸ ਸਕਦਾ ਕੀ ਤੈਅ ਕੀਤੀ? ਗੱਲਬਾਤ ਆਪਸੇ ਤਾਲਮੇਲ ਤਾਂ ਹੁੰਦਾ ਹੀ ਹੈ। ਹਾਲੇ ਤੱਕ ਮੇਰੇ ਮਤਲਬ ਸੰਗਿਆਨ 'ਚ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਇੱਦਾਂ ਦੀ ਜਦੋਂ ਤੁਸੀਂ ਜਿਹੜੀ ਵੋਟਾਂ ਦੀ ਗਿਣਤੀ ਹੁੰਦੀ ਹੈ, ਉਸ ਸਮੇਂ ਦੇ ਦਿਲ ਦੇ ਹਾਲਾਤ ਕੀ ਸੀ? ਕੀ ਸਿਚੁਏਸ਼ਨ ਸੀ ਜਦੋਂ ਅੰਦਰ ਮਸ਼ੀਨਾਂ ਖੋਲ੍ਹੀਆਂ ਜਾ ਰਹੀਆਂ ਸੀ, ਵੋਟਾਂ ਗਿਣੀਆਂ ਜਾ ਰਹੀਆਂ ਸੀ? ਉਦੋਂ ਕਿਵੇਂ ਦਾ ਲੱਗਦਾ ਸੀ ਕਿ ਯਾਰ ਇੱਕ ਆਮ ਇਨਸਾਨ ਤੇ ਦੂਜੇ ਪਾਸੇ ਸਿਟਿੰਗ ਮੇਅਰ? ਦੇਖੋ ਜਦੋਂ ਬੈਲਟ ਬਾਕਸ ਖੁੱਲੇ ਇੱਕ ਵਾਰੀ ਤਾਂ ਲੱਗ ਰਿਹਾ ਸੀ ਵੀ ਹੁਣ ਕੀ ਹੋਏਗਾ, ਪਰ ਜਿਵੇਂ ਪਹਿਲਾ ਰਾਊਂਡ ਹੋਇਆ ਤੇ ਮੈਂ 55 ਵੋਟਾਂ ਦੀ ਲੀਡ ਤੇ ਆਇਆ। ਪਹਿਲੇ ਰਾਊਂਡ ਦਾ ਰਿਜ਼ਲਟ ਆਇਆ 55 ਵੋਟਾਂ ਦੀ ਲੀਡ ਤੇ, ਤਾਂ ਮੈਂ ਉਸੇ ਟਾਈਮ ਆਪਣੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਤਾ। ਸੋ ਦੂਜੇ ਰਾਊਂਡ ਦੇ ਵਿੱਚ 356 355 ਦੀ ਲੀਡ ਹੋ ਗਈ, ਤੀਜੇ ਰਾਊਂਡ 'ਚ 400 ਕੁਛ ਦੀ, ਔਰ ਜਿੱਦਾਂ ਹੀ ਆਖਰੀ ਰਾਊਂਡ ਆਇਆ ਉਹ 828 ਤੇ ਕਾਊਂਟਿੰਗ ਕਲੋਜ਼। ਸੋ ਇੱਕ ਵਾਰੀ ਤਾਂ ਦੇਖੋ ਡਰ ਲੱਗਦਾ ਹੀ ਹੈ ਵੀ ਵਾਕਈ ਮੈਂ ਜਨਤਾ ਦੀ ਉਮੀਦਾਂ ਤੇ, ਜਨਤਾ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਹੈ ਤੇ ਮੈਂ ਹੁਣ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਨਾ, ਤੇ ਇੱਕ ਵਾਰੀ ਤਾਂ ਲੱਗਦਾ ਹੀ ਹੈ ਜੀ। ਹੁਣ ਕਿਸ ਤਰ੍ਹਾਂ ਦੇ ਕੰਮ ਕਰਨੇ ਆ ਲੋਕਾਂ ਵਾਸਤੇ? ਇਹ ਤੁਹਾਡੇ ਜਿਹੜਾ ਵਾਰਡ ਹੈ, ਉਸ ਵਾਰਡ ਦੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਉਹਨਾਂ ਵਾਸਤੇ ਕਿਸ ਤਰ੍ਹਾਂ ਦੇ ਕੰਮ ਕਰਨੇ? ਸਾਡੇ ਵਾਰਡ ਦੇ ਵਿੱਚ ਨਾ ਹਰ ਥਾਂ ਅਲੱਗ-ਅਲੱਗ ਪਰੇਸ਼ਾਨੀ ਹੈ, ਦਿੱਕਤ ਹੈ, ਔਰ ਕੋਈ ਜ਼ਿਆਦਾ ਵੱਡੀ ਨਹੀਂ ਹੈ। ਮਤਲਬ ਜਿਵੇਂ ਮੈਂ ਵੋਟ ਮੰਗਣ ਕਿਸੇ ਦੇ ਘਰ ਗਿਆ ਤਾਂ ਬਜ਼ੁਰਗ ਮਾਤਾ ਬਾਹਰ ਬੈਠੀ ਹੈ, ਤਾਂ ਕਹਿੰਦੀ ਬੱਚੇ ਮੇਰੇ ਘਰ ਦੇ ਬਾਹਰ ਨਾ ਧੁੱਪ ਨਹੀਂ ਆਉਂਦੀ, ਆ ਪੇੜ ਕਟਵਾਉਣੇ। ਸੋ ਇੱਦਾਂ ਮਤਲਬ ਇੱਦਾਂ ਦੇ ਵੀ ਕੰਮ ਹੈਗੇ ਨੇ, ਔਰ ਅਸੀਂ ਇੱਕ ਬੜਾ ਹੀ ਸਿਸਟਮੈਟਿਕ ਵੇ ਨਾਲ ਪ੍ਰਾਇਓਰਟੀ ਬੇਸਿਸ ਨਾਲ ਜਨਤਾ ਦੇ ਵਿੱਚ ਵਿਚਰਨਾ, ਉਹਨਾਂ ਨੂੰ ਪੁੱਛਣਾ ਵੀ ਤੁਹਾਡੀ ਪ੍ਰਾਇਓਰਟੀਜ਼ ਕੀ ਹੈ। ਕਿਉਂਕਿ ਸਾਡੇ 22 ਸੈਕਟਰ ਦੇ ਵਿੱਚ 35 ਪਾਰਕਸ ਨੇ ਜਿਹਦਾ ਠੇਕਾ 21 ਬੰਦੇ ਕੋਲ ਹੈ, ਉਹ ਵੀ ਇਹਨਾਂ ਦਾ ਲੀਡਰ ਹੈ ਬੀਜੇਪੀ ਦਾ। ਕਿਉਂਕਿ ਤੁਹਾਨੂੰ ਪਤਾ ਇਹਨਾਂ 'ਚ ਭ੍ਰਸ਼ਟਾਚਾਰ ਭਰਿਆ ਪਿਆ, ਆਪਣੇ ਰਿਸ਼ਤੇਦਾਰਾਂ ਨੂੰ ਦੇਈ ਜੋ ਠੇਕੇ, ਪੈਸੇ ਦੇਈ ਜੋ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ MOU ਚੈੱਕ ਕਰਨਾ ਵੀ
ਕਿਸ ਸ਼ਰਤਾਂ ਤੇ ਤੁਹਾਨੂੰ ਇਹ ਮਿਲਿਆ ਔਰ ਸ਼ਰਤਾਂ ਪੂਰੀਆਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਔਰ ਇਦਾਂ ਹੀ ਸਾਡੇ ਪਬਲਿਕ ਟਾਇਲਟਸ ਨੇ, ਉਹਦੇ ਠੇਕੇ ਵੀ ਉਹਦੇ ਕੋਲ ਹੀ ਨੇ। ਸੋ ਬਹੁਤ ਵੱਡਾ ਇਹਨਾਂ ਦੇ ਵਿੱਚ ਝੋਲ ਚਾਲ ਹੈ। ਪਹਿਲਾਂ ਤਾਂ ਇਹ ਝੋਲ ਚਾਲ ਖਤਮ ਕਰਨਾ ਪਏਗਾ, ਫਿਰ ਜਨਤਾ ਦੀ ਪ੍ਰਾਇਓਰਟੀ ਬੇਸਿਸ ਦੇ ਵਿੱਚ ਸਾਡੇ ਜਿਹੜੇ ਕੇਜਰੀਵਾਲ ਜੀ ਦੀ ਗਰੰਟੀਆਂ ਨੇ, ਪਾਣੀ, ਬਿਜਲੀ, ਹੈਲਥ, ਐਜੂਕੇਸ਼ਨ, ਸਫਾਈ, ਇਹਨਾਂ 'ਤੇ ਅਸੀਂ ਵਰਕਆਊਟ ਕਰਨਾ ਸ਼ੁਰੂ ਕਰ ਦੇਣਾ, ਕਿਉਂਕਿ ਬਹੁਤ ਸਾਰੇ ਇਹਦੇ 'ਚ ਸੀਨੀਅਰ ਆਪਣਾ ਅਫਸਰਸ ਹੁੰਦੇ ਨੇ, ਐਕਸੀਅਨਸ ਹੁੰਦੇ ਨੇ, ਹੈਲਥ ਅਫਸਰ ਹੁੰਦੇ ਨੇ। ਸਾਰਿਆਂ ਨੇ ਇੱਕ ਮੀਟਿੰਗ ਰੱਖਾਂਗੇ, ਉਹਨਾਂ ਨੂੰ ਪੁੱਛਾਂਗੇ ਤੁਸੀਂ ਕਿਹੜੇ, ਕਿਉਂਕਿ ਨਵਾਂ ਇਸ ਲਾਈਨ ਦੇ ਵਿੱਚ ਆ, ਪੋਲੀਟਿਕਸ ਮੈਨੂੰ ਆਉਂਦੀ ਨਹੀਂ ਹੈ, ਕੰਮ ਕਰਨੇ ਮੈਨੂੰ ਆਉਂਦੇ ਨੇ। ਸੋ ਜੋ ਕੰਮ ਕਰਨ ਦੀ ਸਟ੍ਰੈਟਜੀ ਬਣੇਗੀ ਉਹ ਕੰਮ ਅਸੀਂ ਕਰਾਂਗੇ। ਮੇਅਰ ਦੀ ਦੌੜ ਵਿੱਚ ਹੈਗੇ ਹੋ? ਇਹ ਵੀ ਪਾਰਟੀ ਹਾਈ ਕਮਾਂਡ ਦਾ ਫੈਸਲਾ। ਮੇਅਰ ਨਹੀਂ, ਤੁਹਾਡਾ ਅੰਦਰੋਂ ਇੱਕ ਬੰਦੇ ਦੀ ਭਾਵਨਾਵਾਂ ਤਾਂ ਹੁੰਦੀਆਂ, ਜਜ਼ਬਾਤ ਹੁੰਦੇ ਆ। ਨਹੀਂ ਬਿਲਕੁਲ ਸਰ, ਜੇ ਹੁਣ ਪਾਰਟੀ ਹਾਈ ਕਮਾਂਡ ਮੈਨੂੰ ਕਹੇਗੀ ਕਿ ਅਸੀਂ ਤੁਹਾਨੂੰ ਐਜ਼ ਏ ਮੇਅਰ ਨੋਮੀਨੇਟ ਕਰ ਰਹੇ ਹਾਂ ਤਾਂ ਮੈਂ ਬਿਲਕੁਲ ਉਹ ਵੀ ਸੇਵਾ ਨਿਭਾਵਾਂਗਾ। ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਰਿਜ਼ਰਵ ਹੈ ਸ਼ਾਇਦ। ਨਾ, ਇਸ ਵਾਰੀ ਤਾਂ ਲੇਡੀਜ਼ ਰਿਜ਼ਰਵ ਹੈ। ਲੇਡੀਜ਼ ਰਿਜ਼ਰਵ ਹੈ। ਸੋ ਜਰਨਲ ਵੀ ਹੈ, ਫਿਰ ਐਸਸੀ ਹੈ, ਫਿਰ ਜਰਨਲ ਹੈ, ਫਿਰ ਜਨਰਲ। ਸੋ ਇਦਾਂ ਹੀ ਕਿੰਨਾ ਦਾ ਸਭ ਤੋਂ ਜ਼ਿਆਦਾ ਜਿਹੜੀ ਸਥਿਤੀ ਜਿਹੜੀ ਇਹ ਹੁੰਦੀ ਹੈ ਕਿ ਤੁਹਾਡੀ ਜਿਹੜੀ ਪ੍ਰਮੋਸ਼ਨ ਕਹਿ ਲਓ ਜਾਂ ਇੱਕ ਪਪੂਲੈਰਿਟੀ ਉਦੋਂ ਬਣੀ ਕਿ ਜਦੋਂ ਤੁਹਾਡੀ ਫੋਟੋ ਆ ਜਿਹੜੀ ਸੋਸ਼ਲ ਮੀਡੀਆ ਦੇ ਚਾਰੇ ਪਾਸੇ ਵਾਇਰਲ ਹੁੰਦੀ ਹੈ ਕਿ ਸਿਟਿੰਗ ਮੇਅਰ ਨੂੰ ਇਹਨਾਂ ਵੱਲੋਂ ਦਮਨਪ੍ਰੀਤ ਜੀ ਵੱਲੋਂ ਹਰਾਇਆ ਗਿਆ, ਦਮਨਪ੍ਰੀਤ ਜੀ ਵੱਲੋਂ ਜਿਹੜੀ ਸੀਟ ਵਿਨ ਕੀਤੀ ਗਈ। ਉਦੋਂ ਜਜ਼ਬਾਤ ਕਿੱਦਾਂ ਦੇ ਜਦੋਂ ਚਾਰੇ ਪਾਸੇ ਦੋਸਤਾਂ ਦੇ, ਮਿੱਤਰਾਂ ਦੇ, ਰਿਸ਼ਤੇਦਾਰਾਂ ਦੇ? ਬਿਲਕੁਲ ਜੀ ਬਿਲਕੁਲ, ਮਤਲਬ ਤੁਸੀਂ ਯਕੀਨ ਨਹੀਂ ਕਰੋਗੇ, ਅੱਜ 3 ਦਿਨ ਹੋ ਗਏ ਨੇ ਤਾਂ ਮਤਲਬ ਹਲੇ ਵੀ ਕਈ ਬੰਦਿਆਂ ਦੀ ਇਹੀ ਕੰਪਲੇਂਟਸ ਹੈ, ਤੂੰ ਮੇਰਾ ਫੋਨ ਨਹੀਂ ਚੱਕ ਰਿਹਾ। ਹੁਣ ਮੈਂ ਤੁਹਾਡੇ ਨਾਲ ਬੈਠਾ, ਮੇਰਾ ਫੋਨ ਮੇਰੇ ਮੁੰਡੇ ਕੋਲ ਆ, ਘੱਟੋ ਘੱਟ 5-7 ਫੋਨ ਆ ਚੁੱਕੇ ਹੋਣੇ। ਸੋ ਇੱਦਾਂ ਕਰਕੇ ਫੋਨ ਵੀ ਬਹੁਤ ਆ ਰਹੇ ਨੇ। ਦੇਖੋ, ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ ਹੈ ਉਹ ਸਪੈਸ਼ਲ ਮੈਨੂੰ ਫੋਨ ਕਰ ਰਹੇ ਨੇ, ਮੇਰੇ ਯਾਰ ਦੋਸਤ, ਮੇਰੇ ਪਰਿਵਾਰ। ਦੇਖੋ, ਜਿਹੜੀ ਇਹ ਜਿੱਤ ਹੋਈ ਹੈ ਨਾ, ਇਹ ਮੇਰੀ ਇਕੱਲੇ ਦੀ ਜਿੱਤ ਨਹੀਂ ਹੈ, ਇਹ ਮੇਰੇ ਪਰਿਵਾਰ ਦੀ ਜਿੱਤ ਹੈ। ਮੇਰਾ ਪਰਿਵਾਰ ਪਲੱਸ ਮੇਰੇ ਵਾਰਡ ਵਾਸੀਆਂ ਦੀ ਜਿੱਤ ਹੈ। ਵਾਰਡ ਵਾਸੀਆਂ ਦੀ ਮਿਹਨਤ, ਮੇਰੇ ਪਰਿਵਾਰ ਦੀ ਮਿਹਨਤ ਅੱਜ ਇਹ ਰੰਗ ਲਿਆਈ ਹੈ, ਕਿਉਂਕਿ ਇਹ ਜਿਹੜੀ ਵੋਟਾਂ ਮਿਲੀਆਂ ਨੇ ਇਹ ਕੇਜਰੀਵਾਲ ਰੋਲ ਮਾਡਲ ਨੂੰ ਮਿਲੀ ਹੈ। ਮੈਨੂੰ ਸ਼ਾਇਦ ਘੱਟ ਮਿਲੀਆਂ ਹੁਣ, ਬਟ ਕੇਜਰੀਵਾਲ ਜੀ ਨੇ ਦਿੱਲੀ ਦਾ ਨਕਸ਼ਾ ਬਦਲਤਾ। ਇਹ ਵੋਟਾਂ ਉਹਨੂੰ ਮਿਲੀਆਂ ਔਰ ਜਨਤਾ ਹੁਣ ਬਦਲਾਵ ਚਾਹੁੰਦੀ ਹੈ ਔਰ ਅਸੀਂ ਵੀ 22 ਸੈਕਟਰ ਦਾ 23 ਸੈਕਟਰ ਦਾ ਨਕਸ਼ਾ ਬਦਲਾ। ਪੰਜਾਬ ਬਾਰੇ ਕੀ ਸੋਚਦੇ ਹੋ ਕਿ ਪੰਜਾਬ ਦੇ ਵਿੱਚ ਇਲੈਕਸ਼ਨ, ਵਿਧਾਨ ਸਭਾ ਇਲੈਕਸ਼ਨ ਹੋਣ ਜਾ ਰਿਹਾ ਹੈ, ਸਰਗਰਮੀਆਂ ਤੇਜ਼ ਆ, ਆਮ ਆਦਮੀ ਪਾਰਟੀ ਉੱਥੇ ਵੀ ਦਾਅਵੇ ਕਰ ਰਹੀ ਹੈ, ਪੰਜਾਬ ਬਾਰੇ ਕੀ ਦੇਖਦੇ? ਦੇਖੋ, ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਸਾਨੂੰ ਆਮ ਆਦਮੀ ਪਾਰਟੀ ਨੂੰ ਪਿਆਰ ਮਿਲਿਆ, ਉਹ ਪਿਆਰ ਇਸ ਕਰਕੇ ਮਿਲਿਆ, ਪਹਿਲੀ ਵਾਰ ਐਮਸੀ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ, 14 ਸੀਟਾਂ ਕੱਢੀਆਂ ਨੇ। ਜਨਤਾ ਨੇ ਪਿਆਰ ਦਿੱਤਾ ਕੇਜਰੀਵਾਲ ਰੋਲ ਮਾਡਲ ਨੂੰ, ਕਿਉਂਕਿ ਜਨਤਾ ਬਦਲਾਵ ਚਾਹੁੰਦੀ ਹੈ। ਸੇਮ ਹੀ ਹਾਲਾਤ ਇਸ ਟਾਈਮ ਪੰਜਾਬ ਦੇ ਨੇ। ਪੰਜਾਬ ਦੇ ਵਿੱਚ 2 ਹੀ ਸਿਆਸੀ ਪਾਰਟੀਆਂ ਨੇ, ਅਕਾਲੀ, ਬੀਜੇਪੀ, ਜਾਂ ਤੁਹਾਡੀ ਕਾਂਗਰਸ, ਜਾਂ ਹੁਣ ਨਵੀਂ ਕਾਂਗਰਸ ਪਾਰਟ 2 ਲਾ ਲਓ ਜਾਂ ਬੀਜੇਪੀ ਪਾਰਟ 2 ਲਾ ਲਓ। ਸੋ ਬੰਦੇ ਉਹੀ ਨੇ, ਚਿਹਰੇ ਹੋਈ ਨੇ, ਉਹੀ ਨੇ। ਉਹਨਾਂ ਨੂੰ ਸਿਰਫ ਆਪਣੀ ਕੁਰਸੀ ਦਾ ਪਤਾ ਹੈ, ਵਿਕਾਸ ਦਾ ਨਹੀਂ ਪਤਾ। ਅਤੇ ਪੰਜਾਬ ਦੀ ਜਨਤਾ ਵੀ ਡੈਫੀਨੇਟਲੀ ਬਦਲਾਵ ਚਾਹੁੰਦੀ ਹੈ। ਔਰ ਇਸ ਵਾਰੀ ਤੁਸੀਂ ਦੇਖਣਾ 101% ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਔਰ ਜੋ ਦਿੱਲੀ ਰੋਲ ਮਾਡਲ ਬਣਿਆ ਉਹ ਚੰਡੀਗੜ੍ਹ ਰੋਲ ਮਾਡਲ ਬਣ ਜਾਣਾ, ਫਿਰ ਉਹ ਪੰਜਾਬ ਰੋਲ ਮਾਡਲ ਬਣ ਜਾਣਾ, ਫਿਰ ਇਹਨਾਂ ਸਾਰਿਆਂ ਦਾ ਪ੍ਰਭਾਵ ਗੋਆ ਵੀ ਪਏਗਾ, ਉੱਤਰਾਖੰਡ ਵੀ ਪਏਗਾ, ਔਰ ਇੱਕ ਦਿਨ ਆਏਗਾ ਸਾਡੇ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣ ਜਾਣਗੇ। ਇਹ ਬੀਜੇਪੀ ਦੀਆਂ ਜੜ੍ਹਾਂ ਕੱਢਣੀਆਂ ਆਪਾਂ, ਇਹ ਜੜ੍ਹਾਂ ਚੰਡੀਗੜ੍ਹ ਤੋਂ ਵੱਢਣੀਆਂ ਸ਼ੁਰੂ ਹੋ ਚੁੱਕੀਆਂ ਨੇ। ਪੰਜਾਬ 'ਚ ਵੱਢਾਂਗੇ, ਹੌਲੀ ਹੌਲੀ ਸਾਰੇ ਦੇਸ਼ 'ਚ ਫੈਲਾਂਗੇ। ਜਦੋਂ ਕੇਜਰੀਵਾਲ ਜੀ ਬਣ ਗਏ ਪ੍ਰਧਾਨ ਮੰਤਰੀ ਤਾਂ ਸ਼ਾਇਦ ਹੀ ਕੋਈ ਬੱਚਾ ਭੁੱਖਾ ਸੋਏਗਾ। ਨਹੀਂ, ਪੰਜਾਬ ਦੇ ਵਿੱਚ ਤਾਂ ਸਿਆਸੀ ਪਾਰਟੀਆਂ ਇਹ ਵੀ ਕਹਿੰਦੀਆਂ ਕਿ ਜਿਹੜੇ ਕੇਜਰੀਵਾਲ ਸਾਹਿਬ ਨੇ ਇਹ ਬੀਜੇਪੀ ਦਾ ਪਾਰਟ 2 ਨੇ ਜਾਂ ਬੀਜੇਪੀ ਦੀ ਬੀ ਟੀਮ ਦਾ ਹਿੱਸਾ ਨੇ, ਇਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਜਾ ਰਹੇ। ਦੇਖੋ, ਜਦੋਂ ਕਿਸੇ ਬੰਦੇ ਨੇ ਸੇਵਾ ਕਰਨੀ ਹੁੰਦੀ, ਸੇਵਾ ਭਾਵਨਾ ਉਹਦੇ ਅੰਦਰ ਹੁੰਦੀ ਹੈ, ਉਹਨੇ ਸੇਵਾ ਕਰਨੀ ਹੈ। ਪਰ ਜਦੋਂ ਪਾਰਟੀ ਉਹਨੂੰ ਸੇਵਾ ਕਰਨ ਨਾ ਦੇਵੇ, ਹਾਈ ਕਮਾਂਡ ਆਪਣੀ ਚੀਜ਼ਾਂ ਚਲਾਉਣ, ਤਾਂ ਕੋਈ ਵੀ ਆਮ ਆਦਮੀ ਪਾਰਟੀ 'ਚ ਆ ਕੇ ਆਮ ਇਨਸਾਨ, ਇਮਾਨਦਾਰ ਇਨਸਾਨ ਜੁੜ ਸਕਦਾ। ਸੋ ਬੀਜੇਪੀ ਦੇ ਵੀ ਕਾਫੀ ਜੁੜੇ ਹੋਏ ਨੇ, ਕਾਂਗਰਸ ਦੇ ਵੀ ਕਾਫੀ ਜੁੜੇ ਹੋਏ ਨੇ, ਇੱਧਰੋਂ ਟੁੱਟ ਕੇ ਉੱਧਰ ਵੀ ਗਏ ਨੇ। ਗੱਲ ਇਹ ਹੈ ਵੀ ਕੇਜਰੀਵਾਲ ਸਾਹਿਬ ਦੀ ਸੋਚ ਨਹੀਂ। ਇੱਕ ਹੋਰ ਜਿਹੜਾ ਕਿ ਤੁਹਾਡੇ ਜਵਾਬ ਦੇ ਵਿੱਚੋਂ ਸਵਾਲ ਉੱਠ ਰਿਹਾ ਕਿ ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ?
ਕਿਉਂਕਿ ਬਹੁਤ ਸਾਰੇ ਇਦਾਂ ਦੇ ਲੋਕ ਆ ਜਿਹੜੇ ਜਿਨ੍ਹਾਂ ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਕਰਨਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਦਿੰਦੇ ਤਾਂ ਪਾਰਟੀ ਨਾ ਛੱਡਦੇ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ, ਸ਼੍ਰੀ ਪ੍ਰਦੀਪ ਛਾਬੜਾ ਜੀ 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ, 14 ਸੀਟਾਂ ਲੈ ਕੇ ਆਏ ਨੇ, ਪਿਆਰ ਮਿਲਿਆ ਜਨਤਾ ਦਾ। ਕੇਜਰੀਵਾਲ ਸਾਹਿਬ ਨੇ ਜਦੋਂ ਦਿੱਲੀ ਦੇ ਵਿੱਚ ਕੰਮ ਕਰਨੇ ਸ਼ੁਰੂ ਕੀਤੇ ਤਾਂ ਉਦੋਂ ਉੱਥੇ ਉਹਨਾਂ ਦੀ ਸਰਕਾਰ ਨਹੀਂ ਬਣੀ। ਕਿੰਨੀ ਸੀਟਾਂ ਸੀ? 32। ਸਰਕਾਰ ਨਹੀਂ ਬਣੀ, ਨਹੀਂ ਸੈਟਿੰਗ ਹੋਈ, ਦੁਬਾਰਾ ਇਲੈਕਸ਼ਨ ਹੋਈ, ਕਿੰਨੀ ਸੀਟਾਂ ਆਈਆਂ? 67। ਇਹ ਸਿਰਫ 2 ਮਹੀਨੇ 'ਚ ਕੰਮ ਦਾ ਹੀ ਨਤੀਜਾ ਸੀ, 32 ਤੋਂ 67 ਹੋ ਗਿਆ। ਸੋ ਸੋਚ ਹੈ ਉਸ ਬੰਦੇ ਦੀ, ਕਿਉਂਕਿ ਉਹ ਵੀ ਸਿਸਟਮ ਤੋਂ ਪਰੇਸ਼ਾਨ ਹੋ ਕੇ ਆਪਣੀ ਜੌਬ ਤੋਂ ਅਸਤੀਫਾ ਦਿੱਤਾ, ਅੰਦੋਲਨ 'ਚ ਬੈਠੇ, ਪਾਰਟੀ ਤਿਆਰ ਕੀਤੀ, ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ, ਵੀ ਗੰਦਗੀ ਤੇ ਝਾੜੂ ਫੇਰਨਾ। ਸੋ ਇੱਕ ਉਹਨਾਂ ਦਾ ਜਿਹੜਾ ਮਿਹਨਤ ਕੀਤੀ ਹੋਈ ਦਿੱਲੀ ਦੀ, ਅੱਜ ਚੰਡੀਗੜ੍ਹ 'ਚ ਰੰਗ ਲਿਆਈ ਹੈ ਔਰ ਪੰਜਾਬ 'ਚ ਵੀ ਲੈ ਕੇ ਆਈ। ਸੋ ਇਹ ਸਨ ਦਮਨਪ੍ਰੀਤ ਸਿੰਘ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਜੇਤੂ ਰਹੇ ਨੇ। ਇਹਨਾਂ ਵੱਲੋਂ ਕਿਹਾ ਇਹ ਵੀ ਜਾ ਰਿਹਾ ਕਿ ਜਿਹੜੇ ਇਸ ਵਾਰਡ ਦੇ ਲੋਕ ਨੇ ਉਹਨਾਂ ਨੇ ਇਹਨਾਂ ਤੇ ਭਰੋਸਾ ਕੀਤਾ ਤੇ ਇਹ ਵੀ ਉਹਨਾਂ ਦੇ ਭਰੋਸੇ ਨੂੰ ਪੂਰਨ ਤੌਰ ਤੇ ਨਿਭਾਉਣਗੇ। ਪਰ ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾਂਦੇ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਇਹਨਾਂ ਵੱਲੋਂ ਨਿਭਾਈਆਂ ਜਾਂਦੀਆਂ। ਸੋ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਦੇ ਰਹਾਂਗੇ। ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ, ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ। ਠੇਕੇ ਦੇ ਦਿੱਤੇ ਬਾਥਰੂਮਸ ਦੇ, ਠੇਕੇ ਦੇ ਦਿੱਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ। ਭਾਜਪਾ ਵੱਲੋਂ ਕਾਉਂਸਲਰ ਨੂੰ ਖਰੀਦਣ ਦੀ ਗੱਲ ਕੀਤੀ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ। ਜਿਹੜੀ ਇਹ ਸਥਿਤੀ ਹੈ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ। ਬੀਜੇਪੀ ਦਾ ਨਾ ਇਹ ਕੰਮ ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਨ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਨ। ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ ਹੈ? ਕਿਉਂਕਿ ਬਹੁਤ ਸਾਰੇ ਇਦਾਂ ਦੇ ਲੋਕ ਆ ਜਿਹੜੇ ਜਿਨ੍ਹਾਂ ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਦਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ ਕਰ ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਨਹੀਂ ਦਿੰਦੇ ਤਾਂ ਪਾਰਟੀ ਨਾ ਛੱਡੇ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ, ਸ਼੍ਰੀ ਪ੍ਰਦੀਪ ਛਾਬੜਾ 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ,
14 ਸੀਟਾਂ ਲੈ ਕੇ ਆਏ। ਪਿਆਰ ਮਿਲਿਆ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਹੁੰਦਾ ਤੇ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਪ੍ਰਾਪਤ ਹੁੰਦੀ ਹੈ ਤੇ ਇਸ ਜਿੱਤ ਦੌਰਾਨ ਜਿਹੜੀ ਸਭ ਤੋਂ ਖਾਸ ਸੀਟ ਰਹਿੰਦੀ ਹੈ ਉਹ ਹੈ ਸੈਕਟਰ 22 ਦੀ, ਜਿੱਥੋਂ ਕਿ ਕਾਉਂਸਲਰ ਦਮਨਪ੍ਰੀਤ ਸਿੰਘ ਬਾਦਲ ਜੋ ਕਿ ਜਿੱਤਦੇ ਆ ਤੇ ਪ੍ਰੈਜ਼ੈਂਟ ਜੋ ਸਿਟਿੰਗ ਮੇਅਰ ਹੈ ਉਹਨੂੰ ਸ਼ਿਕਸ਼ ਦਿੰਦੇ ਆ। ਦਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਰ, ਥੈਂਕ ਯੂ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ, ਕਿੱਦਾਂ ਦੀ ਸਿਚੁਏਸ਼ਨ ਸੀ? ਸਿਚੁਏਸ਼ਨ ਬਹੁਤ ਹੀ ਵਧੀਆ ਸੀਗੀ ਜੀ, ਕਿਉਂਕਿ ਜਦੋਂ ਅਸੀਂ ਸਿਸਟਮ ਤੋਂ ਪਰੇਸ਼ਾਨ ਹੋ ਗਏ, ਕਰਪਟ ਸਿਸਟਮ ਤੋਂ, ਸਾਡੇ ਕੋਲ ਪਹਿਲਾਂ ਨਾ ਵਿਕਲਪ ਨਹੀਂ ਹੁੰਦਾ ਸੀ, ਜਾਂ ਕਾਂਗਰਸ ਜਾਂ ਬੀਜੇਪੀ, ਜਾਂ ਕਾਂਗਰਸ ਜਾਂ ਬੀਜੇਪੀ। ਬਟ ਜੋ ਕੇਜਰੀਵਾਲ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ, ਜੋ ਉਹਨਾਂ ਦਾ ਰੋਲ ਮਾਡਲ ਹੈ, ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਂ ਉਹਨਾਂ ਨੂੰ ਜੁਆਇਨ ਕੀਤਾ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ, ਕਰੋਨਾ ਕਾਲ ਤੋਂ ਹੀ ਸੋਸ਼ਲ ਵਰਕਿੰਗ ਸਾਡੀ ਚੱਲ ਰਹੀ ਹੈ, ਸੇਵਾਵਾਂ ਸਾਡੀਆਂ ਚੱਲ ਰਹੀਆਂ ਸੰਸਥਾਵਾਂ ਦੇ ਨਾਲ ਮਿਲ ਕੇ। ਸੋ ਆਪਣੇ ਵਾਰਡ ਦੇ ਵਿੱਚ ਜਨਤਾ ਨਾਲ ਵਿਚਰਦੇ ਰਹਿੰਦੇ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ। ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ, ਠੇਕੇ ਦੇਤੇ ਬਾਥਰੂਮਸ ਦੇ, ਠੇਕੇ ਦੇਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ ਤੇ ਇਸ ਸਿਸਟਮ ਤੋਂ ਮੈਂ ਹੋ ਗਿਆ ਸੀ ਪਰੇਸ਼ਾਨ। ਸਿਸਟਮ ਚੇਂਜ ਕਰਨ ਲਈ ਨਾ ਸਿਸਟਮ 'ਚ ਆਉਣਾ ਪੈਂਦਾ। ਜੀ ਜੀ ਜੀ। ਨਾਰੇ ਲਾ ਕੇ ਨਹੀਂ ਹੁੰਦਾ, ਭਗਤ ਸਿੰਘ ਤੇਰੀ ਸੋਚ ਤੇ ਪੈਰਾ ਦਿਆਂਗੇ ਠੋਕ ਕੇ, ਭਗਤ ਸਿੰਘ ਬਣਨਾ ਪੈਂਦਾ, ਫਾਂਸੀ ਚੜ੍ਹਨਾ ਪੈਂਦਾ। ਸੋ ਵਾਹਿਗੁਰੂ ਅੱਗੇ ਅਰਦਾਸ ਕੀਤੀ ਔਰ ਮੈਦਾਨ 'ਚ ਉਤਰ ਗਏ ਔਰ ਘਰ ਘਰ ਜਾ ਕੇ ਜਨਤਾ ਨੂੰ, ਵਾਰਡ ਵਾਸੀਆਂ ਨੂੰ ਅਸੀਂ ਕੇਜਰੀਵਾਲ ਰੋਲ ਮਾਡਲ ਸਮਝਾਇਆ। ਕੇਜਰੀਵਾਲ ਦੇ ਨਾਮ ਦੇ ਅੱਗੇ ਰੋਲ ਮਾਡਲ ਇਸ ਕਰਕੇ ਲੱਗਦਾ ਕਿਉਂਕਿ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਕੰਮ ਕੀਤੇ ਨੇ, ਕੰਮ ਦੇ ਹੀ ਕਰਕੇ ਰੋਲ ਮਾਡਲ ਲੱਗਿਆ। ਕੋਈ ਵੀ ਸੀਐਮ ਨਹੀਂ ਹੈ ਜਿਹਦੇ ਨਾਮ ਦੇ ਅੱਗੇ ਰੋਲ ਮਾਡਲ ਲੱਗਦਾ। ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਜਿਹੜੀ ਭਾਜਪਾ ਵੱਲੋਂ ਕਾਉਂਸਲਰ ਨੂੰ ਖਰੀਦਣ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ ਜੀ, ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ, ਔਰ ਇਹ ਜ਼ਮੀਰ ਵਿਕਦੀ ਨਹੀਂ। ਜਿੰਨਾ ਮਰਜ਼ੀ ਲਾਲਚ ਉਹ ਦੇ ਦੇਣ। ਆਮ ਆਦਮੀ ਪਾਰਟੀ ਲਈ ਜੁੜਿਆ, ਖੜਾ ਹੋਇਆ, ਜਿੱਤਿਆ, ਹੋਰ ਆਮ ਆਦਮੀ ਪਾਰਟੀ ਲਈ ਹੀ ਕੰਮ ਕਰਦਾ ਰਹਾਂਗਾ। ਸੋ ਇਹ ਵਰਕਾ ਹੀ ਪਾੜ ਦੇਣ ਕਿ ਮੈਂ ਇੱਥੋਂ ਉਹਨਾਂ ਕੋ ਨਹੀਂ। ਜਿਹੜੇ ਬਾਕੀ ਕਾਉਂਸਲਰਸ ਨੂੰ ਤਾਲਮੇਲ ਕੀਤਾ ਜਾ ਰਿਹਾ, ਉਹਨਾਂ ਨਾਲ ਟਾਈ ਅਪ ਕੀਤਾ ਜਾ ਰਿਹਾ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ? ਦੇਖੋ, ਸਾਡੇ ਜਿੰਨੇ ਵੀ ਇਹ 14 ਯੋਧੇ ਜਿੱਤ ਕੇ ਆਏ ਨੇ, ਵੈਸੇ ਸਾਡੇ 35 ਯੋਧੇ ਨੇ ਜਿਨ੍ਹਾਂ ਨੇ ਲੜਾਈ ਲੜੀ ਹੈ, ਕਿਉਂਕਿ ਦੇਖੋ ਹਾਰ ਜਿੱਤ ਇੱਕ ਦੀ ਹੁੰਦੀ ਹੈ। ਸੋ 14 ਯੋਧੇ ਸਾਡੇ ਜਿੱਤ ਕੇ ਆਏ ਨੇ। ਸੋ ਇਹ 14 ਦੇ 14 ਯੋਧੇ ਇਹ ਵਿਕਣ ਵਾਲੇ ਨਹੀਂ ਹੈ, ਕਿਉਂਕਿ ਇਹਨਾਂ 'ਚੋਂ ਕਈ ਟੀਚਰ ਨੇ, ਕੋਈ ਸੀਏ ਹੈ ਤੇ ਕੋਈ ਪ੍ਰੋਪਰਟੀ ਡੀਲਰ ਹੈ ਤੇ ਕੋਈ ਟੈਕਸੀ ਡਰਾਈਵਰ ਹੈ ਤੇ ਮੈਂ ਢਾਬੇ ਵਾਲਾ। ਸੋ ਸਾਡਾ ਇੱਕ ਈਮਾਨ ਹੈ, ਸਾਡੇ ਕੋਲ ਜ਼ਮੀਰ ਹੈ, ਉਹ ਵਿਕਣ ਵਾਲੀ ਨਹੀਂ ਹੈ। ਸੋ ਅਸੀਂ ਪੋਲੀਟਿਕਸ ਦੇ ਵਿੱਚ ਇਸ ਕਰਕੇ ਆਏ ਹਾਂ ਕਿਉਂਕਿ ਅਸੀਂ ਇਹ ਕਰਪਟ ਸਿਸਟਮ। ਰਾਜਨੀਤੀ ਦੀ ਜਿਹੜੀ ਸਥਿਤੀ ਆ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ, ਕਿਉਂਕਿ ਸਰਕਾਰਾਂ ਤੋੜੀਆਂ ਵੀ ਬਹੁਤ ਗਈਆਂ। ਜੇ ਆਪਾਂ ਪੂਰੇ ਭਾਰਤ ਦੀ ਗੱਲ ਕਰੀਏ, ਇਹ ਦੇਖੋ ਬੀਜੇਪੀ ਦਾ ਨਾ ਇਹ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਨ ਜੋ ਸਾਡੇ ਲਈ ਹੁਕਮ ਲਗਾਏਗੀ
ਅਸੀਂ ਹਾਈ ਕਮਾਂਡ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਂਡ ਦੇ ਨਾਲ ਹਾਂ। ਜਿਹੜੇ ਖਰੀਦਣ ਦੀ ਗੱਲ ਹੋਈ ਹੈ, ਕਿਉਂਕਿ ਮੇਰਾ ਵਾਰ-ਵਾਰ ਪੁੱਛਣ ਦਾ ਮਕਸਦ ਇਹ ਹੈ ਕਿ ਆਖਰ ਕੀਮਤ ਕੀ ਤੈਅ ਕਰ ਰਹੇ ਨੇ, ਇੱਕ ਕਾਉਂਸਲਰ ਦੀ ਕੀ ਕੀਮਤ ਤੈਅ ਕੀਤੀ ਜਾ ਰਹੀ ਹੈ? ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ, ਮੈਂ ਕਿਵੇਂ ਦੱਸ ਸਕਦਾ ਕੀ ਤੈਅ ਕੀ ਗੱਲਬਾਤ ਆਪਸ ਵਿੱਚ ਤਾਲਮੇਲ ਤਾਂ ਹੁੰਦਾ ਹੀ ਹੈ। ਹਾਲੇ ਤੱਕ ਮੇਰੇ ਮਤਲਬ ਸੰਗਿਆਨ ਚ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਇੱਦਾਂ ਦੀ ਜਦੋਂ ਤੁਸੀਂ ਜਿਹੜੀ ਵੋਟਾਂ ਦੀ ਗਿਣਤੀ ਹੁੰਦੀ ਹੈ, ਉਸ ਸਮੇਂ ਦੇ ਦਿਲ ਦੇ ਹਾਲਾਤ ਕੀ ਸੀ, ਕੀ ਸਿਚੁਏਸ਼ਨ ਸੀ ਜਦੋਂ ਅੰਦਰ ਮਸ਼ੀਨਾਂ ਖੋਲ੍ਹੀਆਂ ਜਾ ਰਹੀਆਂ ਸੀ, ਵੋਟਾਂ ਗਿਣੀਆਂ ਜਾ ਰਹੀਆਂ ਸੀ, ਉਦੋਂ ਕਿਵੇਂ ਦਾ ਲੱਗਦਾ ਸੀ ਕਿ ਯਾਰ ਇੱਕ ਆਮ ਇਨਸਾਨ ਤੇ ਦੂਜੇ ਪਾਸੇ ਸਿਟਿੰਗ ਮੇਅਰ? ਦੇਖੋ, ਜਦੋਂ ਬੈਲਟ ਬਾਕਸ ਖੁੱਲ੍ਹੇ ਇੱਕ ਵਾਰੀ ਤਾਂ ਲੱਗ ਰਿਹਾ ਸੀ ਵੀ ਹੁਣ ਕੀ ਹੋਏਗਾ, ਪਰ ਜਿਵੇਂ ਪਹਿਲਾ ਰਾਊਂਡ ਹੋਇਆ ਤੇ ਮੈਂ 55 ਵੋਟਾਂ ਦੀ ਲੀਡ ਤੇ ਆਇਆ। ਪਹਿਲੇ ਰਾਊਂਡ ਦਾ ਰਿਜ਼ਲਟ ਆਇਆ 55 ਵੋਟਾਂ ਦੀ ਲੀਡ ਤੇ, ਤਾਂ ਮੈਂ ਉਸੇ ਟਾਈਮ ਆਪਣੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਤਾ। ਸੋ ਦੂਜੇ ਰਾਊਂਡ ਦੇ ਵਿੱਚ 356 355 ਦੀ ਲੀਡ ਹੋ ਗਈ, ਤੀਜੇ ਰਾਊਂਡ 'ਚ 400 ਕੁਛ ਦੀ, ਔਰ ਜਿੱਦਾਂ ਹੀ ਆਖਰੀ ਰਾਊਂਡ ਆਇਆ ਉਹ 828 ਤੇ ਕਾਊਂਟਿੰਗ ਕਲੋਜ਼ ਸੀ। ਸੋ ਇੱਕ ਵਾਰੀ ਤਾਂ ਦੇਖੋ ਡਰ ਲੱਗਦਾ ਹੀ ਹੈ ਵੀ ਵਾਕਈ ਮੈਂ ਜਨਤਾ ਦੀ ਉਮੀਦਾਂ ਤੇ, ਜਨਤਾ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਤੇ ਮੈਂ ਹੁਣ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਨਾ, ਤੇ ਇੱਕ ਵਾਰੀ ਤਾਂ ਲੱਗਦਾ ਹੀ ਹੈ ਜੀ। ਹੁਣ ਕਿਸ ਤਰ੍ਹਾਂ ਦੇ ਕੰਮ ਕਰਨੇ ਆ ਲੋਕਾਂ ਵਾਸਤੇ? ਇਹ ਤੁਹਾਡੇ ਜਿਹੜਾ ਵਾਰਡ ਹੈ, ਉਸ ਵਾਰਡ ਦੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਉਹਨਾਂ ਵਾਸਤੇ ਕਿਸ ਤਰ੍ਹਾਂ ਦੇ ਕੰਮ ਕਰਨੇ? ਸਾਡੇ ਵਾਰਡ ਦੇ ਵਿੱਚ ਨਾ ਹਰ ਥਾਂ ਅਲੱਗ-ਅਲੱਗ ਪਰੇਸ਼ਾਨੀ ਹੈ, ਦਿੱਕਤ ਹੈ, ਔਰ ਕੋਈ ਜ਼ਿਆਦਾ ਵੱਡੀ ਨਹੀਂ ਹੈ। ਮਤਲਬ ਜਿਵੇਂ ਮੈਂ ਵੋਟ ਮੰਗਣ ਕਿਸੇ ਦੇ ਘਰ ਗਿਆ ਤਾਂ ਬਜ਼ੁਰਗ ਮਾਤਾ ਬਾਹਰ ਬੈਠੀ ਹੈ, ਤਾਂ ਉਹ ਕਹਿੰਦੀ ਬੱਚੇ ਮੇਰੇ ਘਰ ਦੇ ਬਾਹਰ ਨਾ ਧੁੱਪ ਨਹੀਂ ਆਉਂਦੀ, ਆ ਪੇੜ ਕਟਵਾਉਣੇ। ਸੋ ਇੱਦਾਂ ਮਤਲਬ ਇੱਦਾਂ ਦੇ ਵੀ ਕੰਮ ਹੈਗੇ ਨੇ, ਔਰ ਅਸੀਂ ਇੱਕ ਬੜਾ ਹੀ ਸਿਸਟਮੈਟਿਕ ਵੇ ਨਾਲ ਪ੍ਰਾਇਓਰਟੀ ਬੇਸਿਸ ਨਾਲ ਜਨਤਾ ਦੇ ਵਿੱਚ ਵਿਚਰਨਾ, ਉਹਨਾਂ ਨੂੰ ਪੁੱਛਣਾ ਵੀ ਤੁਹਾਡੀ ਪ੍ਰਾਇਓਰਟੀਜ਼ ਕੀ ਹੈ, ਕਿਉਂਕਿ ਸਾਡੇ 22 ਸੈਕਟਰ ਦੇ ਵਿੱਚ 35 ਪਾਰਕਸ ਨੇ ਜਿਹਦਾ ਠੇਕਾ 21 ਬੰਦੇ ਕੋਲ ਹੈ, ਉਹ ਵੀ ਇਹਨਾਂ ਦਾ ਲੀਡਰ ਹੈ ਬੀਜੇਪੀ ਦਾ। ਕਿਉਂਕਿ ਤੁਹਾਨੂੰ ਪਤਾ ਇਹਨਾਂ 'ਚ ਭ੍ਰਸ਼ਟਾਚਾਰ ਭਰਿਆ ਪਿਆ, ਆਪਣੇ ਰਿਸ਼ਤੇਦਾਰਾਂ ਨੂੰ ਦੇਈ ਜੋ ਠੇਕੇ, ਪੈਸੇ ਦੇਈ ਜੋ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ MOU ਚੈੱਕ ਕਰਨਾ ਵੀ ਕਿਸ ਸ਼ਰਤਾਂ 'ਤੇ ਤੁਹਾਨੂੰ ਇਹ ਮਿਲਿਆ, ਔਰ ਸ਼ਰਤਾਂ ਪੂਰੀਆਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਔਰ ਇੱਦਾਂ ਹੀ ਸਾਡੇ ਪਬਲਿਕ ਟੋਇਲਟਸ ਨੇ, ਉਹਦੇ ਠੇਕੇ ਵੀ ਉਹਦੇ ਕੋਲ ਹੀ ਨੇ। ਸੋ ਬਹੁਤ ਵੱਡਾ ਇਹਨਾਂ ਦੇ ਵਿੱਚ ਝੋਲ ਚਾਲ ਹੈ। ਪਹਿਲਾਂ ਤਾਂ ਇਹ ਝੋਲ ਚਾਲ ਖਤਮ ਕਰਨਾ ਪਏਗਾ, ਫਿਰ ਜਨਤਾ ਦੀ ਪ੍ਰਾਇਓਰਟੀ ਬੇਸਿਸ ਦੇ ਵਿੱਚ ਸਾਡੇ ਜਿਹੜੇ ਕੇਜਰੀਵਾਲ ਜੀ ਦੀ ਗਰੰਟੀਆਂ ਨੇ, ਪਾਣੀ, ਬਿਜਲੀ, ਹੈਲਥ, ਐਜੂਕੇਸ਼ਨ, ਸਫਾਈ, ਇਹਨਾਂ 'ਤੇ ਅਸੀਂ ਵਰਕਆਊਟ ਕਰਨਾ ਸ਼ੁਰੂ ਕਰ ਦੇਣਾ, ਕਿਉਂਕਿ ਬਹੁਤ ਸਾਰੇ ਇਹਦੇ 'ਚ ਸੀਨੀਅਰ ਆਪਣਾ ਅਫਸਰਸ ਹੁੰਦੇ ਨੇ, ਐਕਸੀਅਨਸ ਹੁੰਦੇ ਨੇ, ਹੈਲਥ ਅਫਸਰ ਹੁੰਦੇ ਨੇ। ਸਾਰਿਆਂ ਨੇ ਇੱਕ ਮੀਟਿੰਗ ਰੱਖਾਂਗੇ, ਉਹਨਾਂ ਨੂੰ ਪੁੱਛਾਂਗੇ ਤੁਸੀਂ ਕਿਹੜੇ, ਕਿਉਂਕਿ ਨਵਾਂ ਇਸ ਲਾਈਨ ਦੇ ਵਿੱਚ ਆ, ਪੋਲੀਟਿਕਸ ਮੈਨੂੰ ਆਉਂਦੀ ਨਹੀਂ ਹੈ, ਕੰਮ ਕਰਨੇ ਮੈਨੂੰ ਆਉਂਦੇ ਨੇ। ਸੋ ਜੋ ਕੰਮ ਕਰਨ ਦੀ ਸਟ੍ਰੈਟਜੀ ਬਣੇਗੀ ਉਹ ਕੰਮ ਅਸੀਂ ਕਰਾਂਗੇ। ਮੇਅਰ ਦੀ ਦੌੜ ਵਿੱਚ ਹੈਗੇ ਹੋ? ਇਹ ਵੀ ਪਾਰਟੀ ਹਾਈ ਕਮਾਂਡ ਦਾ ਫੈਸਲਾ। ਮੇਅਰ ਨਹੀਂ, ਤੁਹਾਡਾ ਅੰਦਰੋਂ ਇੱਕ ਬੰਦੇ ਦੀ ਭਾਵਨਾਵਾਂ ਤਾਂ ਹੁੰਦੀਆਂ, ਜਜ਼ਬਾਤ ਹੁੰਦੇ ਆ। ਨਹੀਂ ਬਿਲਕੁਲ ਸਰ, ਜੇ ਹੁਣ ਪਾਰਟੀ ਹਾਈ ਕਮਾਂਡ ਮੈਨੂੰ ਕਹੇਗੀ ਕਿ ਅਸੀਂ ਤੁਹਾਨੂੰ ਐਜ਼ ਏ ਮੇਅਰ ਨੋਮੀਨੇਟ ਕਰ ਰਹੇ ਹਾਂ, ਤਾਂ ਮੈਂ ਬਿਲਕੁਲ ਉਹ ਵੀ ਸੇਵਾ ਨਿਭਾਵਾਂਗਾ। ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਰਿਜ਼ਰਵ ਹੈ ਸ਼ਾਇਦ ਨਾ, ਇਸ ਵਾਰੀ ਤਾਂ ਲੇਡੀਜ਼ ਰਿਜ਼ਰਵ ਹੈ, ਲੇਡੀਜ਼ ਰਿਜ਼ਰਵ ਹੈ। ਸੋ ਜਰਨਲ ਵੀ ਹੈ, ਫਿਰ SC ਹੈ, ਫਿਰ ਜਰਨਲ ਹੈ, ਫਿਰ ਜਨਰਲ। ਸੋ ਇੱਦਾਂ ਹੀ ਕਿੰਨਾ ਦਾ ਸਭ ਤੋਂ ਜ਼ਿਆਦਾ ਜਿਹੜੀ ਸਥਿਤੀ ਜਿਹੜੀ ਇਹ ਹੁੰਦੀ ਹੈ ਕਿ ਤੁਹਾਡੀ ਜਿਹੜੀ ਪ੍ਰਮੋਸ਼ਨ ਕਹਿ ਲਓ ਜਾਂ ਇੱਕ ਪਪੂਲੈਰਿਟੀ ਉਦੋਂ ਬਣੀ ਕਿ ਜਦੋਂ ਤੁਹਾਡੀ ਫੋਟੋ ਆ ਜਿਹੜੀ ਸੋਸ਼ਲ ਮੀਡੀਆ ਦੇ ਚਾਰੇ ਪਾਸੇ ਵਾਇਰਲ ਹੁੰਦੀ ਹੈ ਕਿ ਸਿਟਿੰਗ ਮੇਅਰ ਨੂੰ ਇਹਨਾਂ ਵੱਲੋਂ ਦਮਨਪ੍ਰੀਤ ਜੀ ਵੱਲੋਂ ਹਰਾਇਆ ਗਿਆ, ਦਮਨਪ੍ਰੀਤ ਜੀ ਵੱਲੋਂ ਜਿਹੜੀ ਸੀਟ ਵਿਨ ਕੀਤੀ ਗਈ। ਉਦੋਂ ਜਜ਼ਬਾਤ ਕਿੱਦਾਂ ਦੇ ਜਦੋਂ ਚਾਰੇ ਪਾਸੇ ਦੋਸਤਾਂ ਦੇ, ਮਿੱਤਰਾਂ ਦੇ, ਰਿਸ਼ਤੇਦਾਰਾਂ ਦੇ? ਬਿਲਕੁਲ ਜੀ ਬਿਲਕੁਲ, ਮਤਲਬ ਤੁਸੀਂ ਯਕੀਨ ਨਹੀਂ ਕਰੋਗੇ, ਅੱਜ 3 ਦਿਨ ਹੋ ਗਏ ਨੇ, ਤਾਂ ਮਤਲਬ ਹਲੇ ਵੀ ਕਈ ਬੰਦਿਆਂ ਦੀ ਇਹੀ ਕੰਪਲੇਂਟਸ ਹੈ, ਤੂੰ ਮੇਰਾ ਫੋਨ ਨਹੀਂ ਚੱਕ ਰਿਹਾ। ਹੁਣ ਮੈਂ ਤੁਹਾਡੇ ਨਾਲ ਬੈਠਾ, ਮੇਰਾ ਫੋਨ ਮੇਰੇ ਮੁੰਡੇ ਕੋਲ ਆ, ਘੱਟੋ ਘੱਟ 5-7 ਫੋਨ ਆ ਚੁੱਕੇ ਹੋਣੇ। ਸੋ ਇੱਦਾਂ ਕਰਕੇ ਫੋਨ ਵੀ ਬਹੁਤ ਆ ਰਹੇ ਨੇ। ਦੇਖੋ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਹੈ ਉਹ ਸਪੈਸ਼ਲ ਮੈਨੂੰ ਫੋਨ ਕਰ ਰਹੇ ਨੇ, ਮੇਰੇ ਯਾਰ ਦੋਸਤ, ਮੇਰੇ ਪਰਿਵਾਰ। ਦੇਖੋ, ਜਿਹੜੀ ਇਹ ਜਿੱਤ ਹੋਈ ਹੈ ਨਾ, ਇਹ ਮੇਰੀ ਇਕੱਲੇ ਦੀ ਜਿੱਤ ਨਹੀਂ ਹੈ, ਇਹ ਮੇਰੇ ਪਰਿਵਾਰ ਦੀ ਜਿੱਤ ਹੈ। ਮੇਰਾ ਪਰਿਵਾਰ ਪਲੱਸ ਮੇਰੇ ਵਾਰਡ ਵਾਸੀਆਂ ਦੀ ਜਿੱਤ ਹੈ। ਵਾਰਡ ਵਾਸੀਆਂ ਦੀ ਮਿਹਨਤ, ਮੇਰੇ ਪਰਿਵਾਰ ਦੀ ਮਿਹਨਤ ਅੱਜ ਇਹ ਰੰਗ ਲਿਆਈ ਹੈ, ਕਿਉਂਕਿ ਇਹ ਜਿਹੜੀ ਵੋਟਾਂ ਮਿਲੀਆਂ ਨੇ ਇਹ ਕੇਜਰੀਵਾਲ ਰੋਲ ਮਾਡਲ ਨੂੰ ਮਿਲੀ ਹੈ। ਮੈਨੂੰ ਸ਼ਾਇਦ ਘੱਟ ਮਿਲੀਆਂ ਹੋਣ, ਬਟ ਕੇਜਰੀਵਾਲ ਜੀ ਨੇ ਦਿੱਲੀ ਦਾ ਨਕਸ਼ਾ ਬਦਲਤਾ। ਇਹ ਵੋਟਾਂ ਉਹਨੂੰ ਮਿਲੀਆਂ, ਔਰ ਜਨਤਾ ਹੁਣ ਬਦਲਾਵ ਚਾਹੁੰਦੀ ਹੈ, ਔਰ ਅਸੀਂ ਵੀ 22 ਸੈਕਟਰ ਦਾ 23 ਸੈਕਟਰ ਦਾ ਨਕਸ਼ਾ ਬਦਲਾ। ਪੰਜਾਬ ਬਾਰੇ ਕੀ ਸੋਚਦੇ ਹੋ ਕਿ ਪੰਜਾਬ ਦੇ ਵਿੱਚ ਇਲੈਕਸ਼ਨ, ਵਿਧਾਨ ਸਭਾ ਇਲੈਕਸ਼ਨ ਹੋਣ ਜਾ ਰਿਹਾ ਹੈ, ਸਰਗਰਮੀਆਂ ਤੇਜ਼ ਆ, ਆਮ ਆਦਮੀ ਪਾਰਟੀ ਉੱਥੇ ਵੀ ਦਾਅਵੇ ਕਰ ਰਹੀ ਹੈ, ਪੰਜਾਬ ਬਾਰੇ ਕੀ ਦੇਖਦੇ? ਦੇਖੋ, ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਸਾਨੂੰ ਆਮ ਆਦਮੀ ਪਾਰਟੀ ਨੂੰ ਪਿਆਰ ਮਿਲਿਆ, ਉਹ ਪਿਆਰ ਇਸ ਕਰਕੇ ਮਿਲਿਆ
ਪਹਿਲੀ ਵਾਰ ਐਮਸੀ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ, 14 ਸੀਟਾਂ ਕੱਢੀਆਂ ਨੇ। ਜੀ ਜਨਤਾ ਨੇ ਪਿਆਰ ਦਿੱਤਾ ਹੈ ਕੇਜਰੀਵਾਲ ਰੋਲ ਮਾਡਲ ਨੂੰ, ਕਿਉਂਕਿ ਜਨਤਾ ਬਦਲਾਵ ਚਾਹੁੰਦੀ ਹੈ। ਸੇਮ ਹੀ ਹਾਲਾਤ ਇਸ ਟਾਈਮ ਪੰਜਾਬ ਦੇ ਨੇ। ਪੰਜਾਬ ਦੇ ਵਿੱਚ ਦੋ ਹੀ ਸਿਆਸੀ ਪਾਰਟੀਆਂ ਨੇ, ਅਕਾਲੀ ਬੀਜੇਪੀ ਜਾਂ ਤੁਹਾਡੀ ਕਾਂਗਰਸ, ਜਾਂ ਹੁਣ ਨਵੀਂ ਕਾਂਗਰਸ ਪਾਰਟ 2 ਲਾ ਲਓ ਜਾਂ ਬੀਜੇਪੀ ਪਾਰਟ 2 ਲਾ ਲਓ। ਸੋ ਬੰਦੇ ਉਹੀ ਨੇ, ਚਿਹਰੇ ਉਹੀ ਨੇ, ਉਹਨਾਂ ਨੂੰ ਸਿਰਫ ਆਪਣੀ ਕੁਰਸੀ ਦਾ ਪਤਾ ਹੈ, ਵਿਕਾਸ ਦਾ ਨਹੀਂ ਪਤਾ। ਤੇ ਪੰਜਾਬ ਦੀ ਜਨਤਾ ਵੀ ਡੈਫੀਨੇਟਲੀ ਬਦਲਾਵ ਚਾਹੁੰਦੀ ਹੈ। ਔਰ ਇਸ ਵਾਰੀ ਤੁਸੀਂ ਦੇਖਣਾ 101% ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਔਰ ਜੋ ਦਿੱਲੀ ਰੋਲ ਮਾਡਲ ਬਣਿਆ ਉਹ ਚੰਡੀਗੜ੍ਹ ਰੋਲ ਮਾਡਲ ਬਣ ਜਾਣਾ ਹੈ, ਫਿਰ ਉਹ ਪੰਜਾਬ ਰੋਲ ਮਾਡਲ ਬਣ ਜਾਣਾ ਹੈ, ਫਿਰ ਇਹਨਾਂ ਸਾਰਿਆਂ ਦਾ ਪ੍ਰਭਾਵ ਗੋਆ ਵੀ ਪਏਗਾ, ਉੱਤਰਾਖੰਡ ਵੀ ਪਏਗਾ, ਔਰ ਇੱਕ ਦਿਨ ਆਏਗਾ ਸਾਡੇ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣ ਜਾਣਗੇ। ਇਹ ਬੀਜੇਪੀ ਦੀਆਂ ਜੜ੍ਹਾਂ ਕੱਢਣੀਆਂ ਆਪਾਂ, ਇਹ ਜੜ੍ਹਾਂ ਚੰਡੀਗੜ੍ਹ ਤੋਂ ਵੱਢਣੀਆਂ ਸ਼ੁਰੂ ਹੋ ਚੁੱਕੀਆਂ ਨੇ। ਪੰਜਾਬ 'ਚ ਵੱਢਾਂਗੇ, ਹੌਲੀ ਹੌਲੀ ਸਾਰੇ ਦੇਸ਼ 'ਚ ਫੈਲਾਂਗੇ। ਜਦੋਂ ਕੇਜਰੀਵਾਲ ਜੀ ਬਣ ਗਏ ਪ੍ਰਧਾਨ ਮੰਤਰੀ ਤਾਂ ਸ਼ਾਇਦ ਹੀ ਕੋਈ ਬੱਚਾ ਭੁੱਖਾ ਸੋਏਗਾ। ਨਹੀਂ, ਪੰਜਾਬ ਦੇ ਵਿੱਚ ਤਾਂ ਸਿਆਸੀ ਪਾਰਟੀਆਂ ਇਹ ਵੀ ਕਹਿੰਦੀਆਂ ਕਿ ਜਿਹੜੀ ਕੇਜਰੀਵਾਲ ਸਾਹਿਬ ਨੇ ਇਹ ਬੀਜੇਪੀ ਦਾ ਪਾਰਟ 2 ਨੇ ਜਾਂ ਬੀਜੇਪੀ ਦੀ ਬੀ ਟੀਮ ਦਾ ਹਿੱਸਾ ਨੇ, ਇਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਜਾ ਰਹੇ ਆ। ਦੇਖੋ, ਜਦੋਂ ਕਿਸੇ ਬੰਦੇ ਨੇ ਸੇਵਾ ਕਰਨੀ ਹੁੰਦੀ, ਸੇਵਾ ਭਾਵਨਾ ਉਹਦੇ ਅੰਦਰ ਹੁੰਦੀ ਹੈ, ਉਹਨੇ ਸੇਵਾ ਕਰਨੀ ਹੈ। ਪਰ ਜਦੋਂ ਪਾਰਟੀ ਉਹਨੂੰ ਸੇਵਾ ਕਰਨ ਨਾ ਦੇਵੇ, ਹਾਈ ਕਮਾਨ ਆਪਣੀ ਚੀਜ਼ਾਂ ਚਲਾਉਣ, ਤਾਂ ਕੋਈ ਵੀ ਆਮ ਆਦਮੀ ਪਾਰਟੀ 'ਚ ਆ ਕੇ ਆਮ ਇਨਸਾਨ ਇਮਾਨਦਾਰ ਇਨਸਾਨ ਜੁੜ ਸਕਦਾ। ਸੋ ਬੀਜੇਪੀ ਦੇ ਵੀ ਕਾਫੀ ਜੁੜੇ ਹੋਏ ਨੇ, ਕਾਂਗਰਸ ਦੇ ਵੀ ਕਾਫੀ ਜੁੜੇ ਹੋਏ ਨੇ, ਇੱਧਰੋਂ ਟੁੱਟ ਕੇ ਉੱਧਰ ਵੀ ਗਏ ਨੇ। ਗੱਲ ਇਹ ਹੈ ਵੀ ਕੇਜਰੀਵਾਲ ਸਾਹਿਬ ਦੀ ਸੋਚ ਨਹੀਂ, ਇੱਕ ਹੋਰ ਜਿਹੜਾ ਕਿ ਤੁਹਾਡੇ ਜਵਾਬ ਦੇ ਵਿੱਚੋਂ ਇਹ ਸਵਾਲ ਉੱਠ ਰਿਹਾ ਕਿ ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ? ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਨ੍ਹਾਂ ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਿਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਕਰਨਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਦਿੰਦੇ ਤਾਂ ਪਾਰਟੀ ਨਾ ਛੱਡਦੇ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ, ਸ਼੍ਰੀ ਪ੍ਰਦੀਪ ਛਾਬੜਾ ਜੀ 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ, 14 ਸੀਟਾਂ ਲੈ ਕੇ ਆਏ ਨੇ, ਪਿਆਰ ਮਿਲਿਆ ਜਨਤਾ ਦਾ। ਕੇਜਰੀਵਾਲ ਸਾਹਿਬ ਨੇ ਜਦੋਂ ਦਿੱਲੀ ਦੇ ਵਿੱਚ ਕੰਮ ਕਰਨੇ ਸ਼ੁਰੂ ਕੀਤੇ ਤਾਂ ਉਦੋਂ ਉੱਥੇ ਉਹਨਾਂ ਦੀ ਸਰਕਾਰ ਨਹੀਂ ਬਣੀ। ਕਿੰਨੀ ਸੀਟਾਂ ਸੀ? 32। ਸਰਕਾਰ ਨਹੀਂ ਬਣੀ, ਨਹੀਂ ਸੈਟਿੰਗ ਹੋਈ, ਦੁਬਾਰਾ ਇਲੈਕਸ਼ਨ ਹੋਈ, ਕਿੰਨੀ ਸੀਟਾਂ ਆਈਆਂ? 67। ਇਹ ਸਿਰਫ 2 ਮਹੀਨੇ 'ਚ ਕੰਮ ਦਾ ਹੀ ਨਤੀਜਾ ਸੀ, 32 ਤੋਂ 67 ਹੋ ਗਿਆ। ਸੋ ਸੋਚ ਹੈ ਉਸ ਬੰਦੇ ਦੀ, ਕਿਉਂਕਿ ਉਹ ਵੀ ਸਿਸਟਮ ਤੋਂ ਪਰੇਸ਼ਾਨ ਹੋ ਕੇ ਆਪਣੀ ਜੌਬ ਤੋਂ ਅਸਤੀਫਾ ਦਿੱਤਾ, ਅੰਦੋਲਨ 'ਚ ਬੈਠੇ, ਪਾਰਟੀ ਤਿਆਰ ਕੀਤੀ। ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ, ਵੀ ਗੰਦਗੀ ਤੇ ਝਾੜੂ ਫੇਰਨਾ। ਸੋ ਇੱਕ ਉਹਨਾਂ ਦਾ ਜਿਹੜਾ ਮਿਹਨਤ ਕੀਤੀ ਹੋਈ ਦਿੱਲੀ ਦੀ, ਅੱਜ ਚੰਡੀਗੜ੍ਹ 'ਚ ਰੰਗ ਲਿਆਈ ਹੈ ਔਰ ਪੰਜਾਬ 'ਚ ਵੀ ਲੈ ਕੇ ਆਈ। ਸੋ ਇਹ ਸਨ ਦਮਨਪ੍ਰੀਤ ਸਿੰਘ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਜੇਤੂ ਰਹੇ ਨੇ। ਇਹਨਾਂ ਵੱਲੋਂ ਕਿਹਾ ਇਹ ਵੀ ਜਾ ਰਿਹਾ ਕਿ ਜਿਹੜੇ ਇਸ ਵਾਰਡ ਦੇ ਲੋਕ ਨੇ ਉਹਨਾਂ ਨੇ ਇਹਨਾਂ 'ਤੇ ਭਰੋਸਾ ਕੀਤਾ ਤੇ ਇਹ ਵੀ ਉਹਨਾਂ ਦੇ ਭਰੋਸੇ ਨੂੰ ਪੂਰਨ ਤੌਰ 'ਤੇ ਨਿਭਾਉਣਗੇ। ਪਰ ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾਂਦੇ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਇਹਨਾਂ ਵੱਲੋਂ ਨਿਭਾਈਆਂ ਜਾਂਦੀਆਂ। ਸੋ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਦੇ ਰਹਾਂਗੇ। ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ। ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ, ਠੇਕੇ ਦੇ ਦਿੱਤੇ ਬਾਥਰੂਮਸ ਦੇ, ਠੇਕੇ ਦੇ ਦਿੱਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ।
ਸੋ ਇਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ। ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ, ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ। ਜਿਹੜੀ ਇਹ ਸਥਿਤੀ ਹੈ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇਦਾਂ ਦੀ ਜਿਹੜੀ ਸਥਿਤੀ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ। ਬੀਜੇਪੀ ਦਾ ਨਾ ਇਹ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਂਡ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਂਡ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਂਡ। ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ ਹੈ? ਕਿਉਂਕਿ ਬਹੁਤ ਸਾਰੇ ਇਦਾਂ ਦੇ ਲੋਕ ਆ ਜਿਹਨਾਂ ਤੇ ਕਰਪਸ਼ਨ ਚਾਰਜ ਵੀ ਲੱਗੇ ਨੇ। ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਦਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਭਾਜੀ ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਨਹੀਂ ਦਿੰਦੇ ਤਾਂ ਪਾਰਟੀ ਨਾ ਛੱਡੋ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ ਸ਼੍ਰੀ ਪ੍ਰਦੀਪ ਸ਼ਰਮਾ, 35 ਸਾਲ ਕਾਂਗਰਸ ਨੂੰ ਦਿੱਤੇ ਨੇ। ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ 14 ਸੀਟਾਂ ਲੈ ਕੇ ਪਿਆਰ ਮਿਲਿਆ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਹੁੰਦਾ ਤੇ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਪ੍ਰਾਪਤ ਹੁੰਦੀ ਹੈ ਤੇ ਇਸ ਜਿੱਤ ਦੌਰਾਨ ਜਿਹੜੀ ਸਭ ਤੋਂ ਖਾਸ ਸੀਟ ਰਹਿੰਦੀ ਹੈ ਉਹ ਹੈ ਸੈਕਟਰ 22 ਦੀ, ਜਿੱਥੋਂ ਕਿ ਕਾਉਂਸਲਰ ਦਮਨਪ੍ਰੀਤ ਸਿੰਘ ਬਾਦਲ ਜੋ ਕਿ ਜਿੱਤਦੇ ਆ ਤੇ ਪ੍ਰੈਜ਼ੈਂਟ ਜੋ ਸਿਟਿੰਗ ਮੇਅਰ ਹੈ ਉਹਨੂੰ ਸ਼ਿਕਸ਼ ਦਿੰਦੇ ਆ। ਦਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਰ, ਥੈਂਕ ਯੂ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਕਿੱਦਾਂ ਦੀ ਸਿਚੁਏਸ਼ਨ? ਸਿਚੁਏਸ਼ਨ ਬਹੁਤ ਹੀ ਵਧੀਆ ਸੀਗੀ ਜੀ, ਕਿਉਂਕਿ ਜਦੋਂ ਅਸੀਂ ਸਿਸਟਮ ਤੋਂ ਪਰੇਸ਼ਾਨ ਹੋ ਗਏ, ਕਰਪਟ ਸਿਸਟਮ ਤੋਂ, ਸਾਡੇ ਕੋਲ ਪਹਿਲਾਂ ਨਾ ਵਿਕਲਪ ਨਹੀਂ ਹੁੰਦਾ ਸੀ, ਜਾਂ ਕਾਂਗਰਸ ਜਾਂ ਬੀਜੇਪੀ, ਜਾਂ ਕਾਂਗਰਸ ਜਾਂ ਬੀਜੇਪੀ। ਬਟ ਜੋ ਕੇਜਰੀਵਾਲ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ, ਜੋ ਉਹਨਾਂ ਦਾ ਰੋਲ ਮਾਡਲ ਹੈ, ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਂ ਉਹਨਾਂ ਨੂੰ ਜੁਆਇਨ ਕੀਤਾ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਕਰੋਨਾ ਕਾਲ ਤੋਂ ਹੀ ਸੋਸ਼ਲ ਵਰਕਿੰਗ ਸਾਡੀ ਚੱਲ ਰਹੀ ਹੈ, ਸੇਵਾਵਾਂ ਸਾਡੀਆਂ ਚੱਲ ਰਹੀਆਂ ਸੰਸਥਾਵਾਂ ਦੇ ਨਾਲ ਮਿਲ ਕੇ। ਸੋ ਆਪਣੇ ਵਾਰਡ ਦੇ ਵਿੱਚ ਜਨਤਾ ਨਾਲ ਵਿਚਰਦੇ ਰਹਿੰਦੇ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ। ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ, ਠੇਕੇ ਦੇਤੇ, ਬਾਥਰੂਮਸ ਦੇ ਠੇਕੇ ਦੇਤੇ, ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ ਤੇ ਇਸ ਸਿਸਟਮ ਤੋਂ ਮੈਂ ਹੋ ਗਿਆ ਸੀ ਪਰੇਸ਼ਾਨ। ਸਿਸਟਮ ਚੇਂਜ ਕਰਨ ਲਈ ਨਾ ਸਿਸਟਮ 'ਚ ਆਉਣਾ ਪੈਂਦਾ। ਜੀ ਜੀ ਜੀ। ਨਾਰੇ ਲਾ ਕੇ ਨਹੀਂ ਹੁੰਦਾ, ਭਗਤ ਸਿੰਘ ਤੇਰੀ ਸੋਚ ਤੇ ਪੈਰਾ ਦਿਆਂਗੇ ਠੋਕ ਕੇ, ਭਗਤ ਸਿੰਘ ਬਣਨਾ ਪੈਂਦਾ, ਫਾਂਸੀ ਚੜ੍ਹਨਾ ਪੈਂਦਾ। ਸੋ ਵਾਹਿਗੁਰੂ ਅੱਗੇ ਅਰਦਾਸ ਕੀਤੀ ਔਰ ਮੈਦਾਨ 'ਚ ਉਤਰ ਗਏ ਔਰ ਘਰ ਘਰ ਜਾ ਕੇ ਜਨਤਾ ਨੂੰ, ਵਾਰਡ ਵਾਸੀਆਂ ਨੂੰ ਅਸੀਂ ਕੇਜਰੀਵਾਲ ਰੋਲ ਮਾਡਲ ਸਮਝਾਇਆ
ਕੇਜਰੀਵਾਲ ਦੇ ਨਾਮ ਦੇ ਅੱਗੇ ਰੋਲ ਮਾਡਲ ਇਸ ਕਰਕੇ ਲੱਗਦਾ ਕਿਉਂਕਿ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਕੰਮ ਕੀਤੇ ਨੇ, ਕੰਮ ਦੇ ਹੀ ਕਰਕੇ ਰੋਲ ਮਾਡਲ ਲੱਗਿਆ। ਕੋਈ ਵੀ ਸੀਐਮ ਨਹੀਂ ਹੈ ਜਿਹਦੇ ਨਾਮ ਦੇ ਅੱਗੇ ਰੋਲ ਮਾਡਲ ਲੱਗਦਾ। ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਜਿਹੜੀ ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ ਜੀ, ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ, ਔਰ ਇਹ ਜ਼ਮੀਰ ਵਿਕਦੀ ਨਹੀਂ। ਜਿੰਨਾ ਮਰਜ਼ੀ ਲਾਲਚ ਉਹ ਦੇ ਦੇਣ। ਆਮ ਆਦਮੀ ਪਾਰਟੀ ਲਈ ਜੁੜਿਆ, ਖੜਾ ਹੋਇਆ, ਜਿੱਤਿਆ, ਹੋਰ ਆਮ ਆਦਮੀ ਪਾਰਟੀ ਲਈ ਹੀ ਕੰਮ ਕਰਦਾ ਰਹਾਂਗਾ। ਸੋ ਇਹ ਵਰਕਾ ਹੀ ਪਾੜ ਦੇਣ ਕਿ ਮੈਂ ਇੱਥੋਂ ਉਹਨਾਂ ਕੋ ਨਹੀਂ। ਜਿਹੜੇ ਬਾਕੀ ਕਾਉਂਸਲਰਸ ਨੂੰ ਤਾਲਮੇਲ ਕੀਤਾ ਜਾ ਰਿਹਾ, ਉਹਨਾਂ ਨਾਲ ਟਾਈ ਅਪ ਕੀਤਾ ਜਾ ਰਿਹਾ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ? ਦੇਖੋ ਆਫਰ ਆ ਰਹੀ ਹੈ, ਕੀ ਸਾਡੇ ਜਿੰਨੇ ਵੀ ਇਹ 14 ਯੋਧੇ ਜਿੱਤ ਕੇ ਆਏ ਨੇ, ਵੈਸੇ ਸਾਡੇ 35 ਯੋਧੇ ਨੇ ਜਿਨ੍ਹਾਂ ਨੇ ਲੜਾਈ ਲੜੀ ਹੈ, ਕਿਉਂਕਿ ਦੇਖੋ ਹਾਰ ਜਿੱਤ ਇੱਕ ਦੀ ਹੁੰਦੀ ਹੈ। ਸੋ 14 ਯੋਧੇ ਸਾਡੇ ਜਿੱਤ ਕੇ ਆਏ ਨੇ। ਸੋ ਇਹ 14 ਦੇ 14 ਯੋਧੇ ਇਹ ਵਿਕਣ ਵਾਲੇ ਨਹੀਂ ਹੈ, ਕਿਉਂਕਿ ਇਹਨਾਂ 'ਚੋਂ ਕਈ ਟੀਚਰ ਨੇ, ਕੋਈ ਸੀਏ ਹੈ ਤੇ ਕੋਈ ਪ੍ਰੋਪਰਟੀ ਡੀਲਰ ਹੈ ਤੇ ਕੋਈ ਟੈਕਸੀ ਡਰਾਈਵਰ ਹੈ ਤੇ ਮੈਂ ਢਾਬੇ ਵਾਲਾ। ਸੋ ਸਾਡਾ ਇੱਕ ਈਮਾਨ ਹੈ, ਸਾਡੇ ਕੋਲ ਜ਼ਮੀਰ ਹੈ, ਉਹ ਵਿਕਣ ਵਾਲੀ ਨਹੀਂ ਹੈ। ਸੋ ਅਸੀਂ ਪੋਲੀਟਿਕਸ ਦੇ ਵਿੱਚ ਇਸ ਕਰਕੇ ਆਏ ਹਾਂ ਕਿਉਂਕਿ ਅਸੀਂ ਇਹ ਕਰਪਟ ਸਿਸਟਮ ਰਾਜਨੀਤੀ ਦੀ ਜਿਹੜੀ ਸਥਿਤੀ ਆ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ, ਕਿਉਂਕਿ ਸਰਕਾਰਾਂ ਤੋੜੀਆਂ ਵੀ ਬਹੁਤ ਗਈਆਂ। ਜੇ ਆਪਾਂ ਪੂਰੇ ਭਾਰਤ ਦੀ ਗੱਲ ਕਰੀਏ, ਇਹ ਦੇਖੋ ਬੀਜੇਪੀ ਦਾ ਨਾ ਇਹ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਨ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ। ਜਿਹੜੇ ਖਰੀਦਣ ਦੀ ਗੱਲ ਹੋਈ ਹੈ, ਕਿਉਂਕਿ ਮੇਰਾ ਵਾਰ-ਵਾਰ ਪੁੱਛਣ ਦਾ ਮਕਸਦ ਇਹ ਹੈ ਕਿ ਆਖਰ ਕੀਮਤ ਕੀ ਤੈਅ ਕਰ ਰਹੇ ਨੇ? ਇੱਕ ਕਾਉਂਸਲਰ ਦੀ ਕੀ ਕੀਮਤ ਤੈਅ ਕੀਤੀ ਜਾ ਰਹੀ ਹੈ? ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ, ਮੈਂ ਕਿਵੇਂ ਦੱਸ ਸਕਦਾ ਕੀ ਤੈਅ ਕੀ ਗੱਲਬਾਤ? ਆਪਸ ਵਿੱਚ ਤਾਲਮੇਲ ਤਾਂ ਹੁੰਦਾ ਹੀ ਹੈ। ਹਾਲੇ ਤੱਕ ਮੇਰੇ ਮਤਲਬ ਸੰਗਿਆਨ ਚ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਇੱਦਾਂ ਦੀ ਜਦੋਂ ਤੁਸੀਂ ਜਿਹੜੀ ਵੋਟਾਂ ਦੀ ਗਿਣਤੀ ਹੁੰਦੀ ਹੈ, ਉਸ ਸਮੇਂ ਦੇ ਦਿਲ ਦੇ ਹਾਲਾਤ ਕੀ ਸੀ? ਕੀ ਸਿਚੁਏਸ਼ਨ ਸੀ ਜਦੋਂ ਅੰਦਰ ਮਸ਼ੀਨਾਂ ਖੁੱਲੀਆਂ ਜਾ ਰਹੀਆਂ ਸੀ, ਵੋਟਾਂ ਗਿਣੀਆਂ ਜਾ ਰਹੀਆਂ ਸੀ? ਉਦੋਂ ਕਿਵੇਂ ਦਾ ਲੱਗਦਾ ਸੀ ਕਿ ਯਾਰ ਇੱਕ ਆਮ ਇਨਸਾਨ ਤੇ ਦੂਜੇ ਪਾਸੇ ਸਿਟਿੰਗ ਮੇਅਰ? ਦੇਖੋ ਜਦੋਂ ਬੈਲਟ ਬਾਕਸ ਖੁੱਲੇ ਇੱਕ ਵਾਰੀ ਤਾਂ ਲੱਗ ਰਿਹਾ ਸੀ ਵੀ ਹੁਣ ਕੀ ਹੋਏਗਾ, ਪਰ ਜਿਵੇਂ ਪਹਿਲਾ ਰਾਊਂਡ ਹੋਇਆ ਤੇ ਮੈਂ 55 ਵੋਟਾਂ ਦੀ ਲੀਡ ਤੇ ਆਇਆ। ਪਹਿਲੇ ਰਾਊਂਡ ਦਾ ਰਿਜ਼ਲਟ ਆਇਆ 55 ਵੋਟਾਂ ਦੀ ਲੀਡ ਤੇ, ਤਾਂ ਮੈਂ ਉਸੇ ਟਾਈਮ ਆਪਣੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਤਾ। ਸੋ ਦੂਜੇ ਰਾਊਂਡ ਦੇ ਵਿੱਚ 356 355 ਦੀ ਲੀਡ ਹੋ ਗਈ, ਤੀਜੇ ਰਾਊਂਡ 'ਚ 400 ਕੁਛ ਦੀ, ਔਰ ਜਿੱਦਾਂ ਹੀ ਆਖਰੀ ਰਾਊਂਡ ਆਇਆ ਉਹ 828 ਤੇ ਕਾਊਂਟਿੰਗ ਕਲੋਜ਼ ਸੀ। ਸੋ ਇੱਕ ਵਾਰੀ ਤਾਂ ਦੇਖੋ ਡਰ ਲੱਗਦਾ ਹੀ ਹੈ ਵੀ ਵਾਕਈ ਮੈਂ ਜਨਤਾ ਦੀ ਉਮੀਦਾਂ ਤੇ, ਜਨਤਾ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਹੈ ਤੇ ਮੈਂ ਹੁਣ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਨਾ, ਤੇ ਇੱਕ ਵਾਰੀ ਤਾਂ ਲੱਗਦਾ ਹੀ ਹੈ ਜੀ। ਹੁਣ ਕਿਸ ਤਰ੍ਹਾਂ ਦੇ ਕੰਮ ਕਰਨੇ ਆ ਲੋਕਾਂ ਵਾਸਤੇ? ਇਹ ਤੁਹਾਡੇ ਜਿਹੜਾ ਵਾਰਡ ਹੈ, ਉਸ ਵਾਰਡ ਦੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਉਹਨਾਂ ਵਾਸਤੇ ਕਿਸ ਤਰ੍ਹਾਂ ਦੇ ਕੰਮ ਕਰਨੇ? ਸਾਡੇ ਵਾਰਡ ਦੇ ਵਿੱਚ ਨਾ ਹਰ ਥਾਂ ਅਲੱਗ-ਅਲੱਗ ਪਰੇਸ਼ਾਨੀ ਹੈ, ਦਿੱਕਤ ਹੈ, ਔਰ ਕੋਈ ਜ਼ਿਆਦਾ ਵੱਡੀ ਨਹੀਂ ਹੈ। ਮਤਲਬ ਜਿਵੇਂ ਮੈਂ ਵੋਟ ਮੰਗਣ ਕਿਸੇ ਦੇ ਘਰ ਗਿਆ ਤਾਂ ਬਜ਼ੁਰਗ ਮਾਤਾ ਬਾਹਰ ਬੈਠੀ ਹੈ, ਤਾਂ ਉਹ ਕਹਿੰਦੀ ਬੱਚੇ ਮੇਰੇ ਘਰ ਦੇ ਬਾਹਰ ਨਾ ਧੁੱਪ ਨਹੀਂ ਆਉਂਦੀ, ਆ ਪੇੜ ਕਟਵਾਉਣੇ। ਸੋ ਇੱਦਾਂ ਮਤਲਬ ਇੱਦਾਂ ਦੇ ਵੀ ਕੰਮ ਹੈਗੇ ਨੇ, ਔਰ ਅਸੀਂ ਇੱਕ ਬੜਾ ਹੀ ਸਿਸਟਮੈਟਿਕ ਵੇ ਨਾਲ ਪ੍ਰਾਇਓਰਟੀ ਬੇਸਿਸ ਨਾਲ ਜਨਤਾ ਦੇ ਵਿੱਚ ਵਿਚਰਨਾ, ਉਹਨਾਂ ਨੂੰ ਪੁੱਛਣਾ ਵੀ ਤੁਹਾਡੀ ਪ੍ਰਾਇਓਰਟੀਜ਼ ਕੀ ਹੈ। ਕਿਉਂਕਿ ਸਾਡੇ 22 ਸੈਕਟਰ ਦੇ ਵਿੱਚ 35 ਪਾਰਕਸ ਨੇ ਜਿਹਦਾ ਠੇਕਾ 21 ਬੰਦੇ ਕੋਲ ਹੈ, ਉਹ ਵੀ ਇਹਨਾਂ ਦਾ ਲੀਡਰ ਹੈ ਬੀਜੇਪੀ ਦਾ। ਕਿਉਂਕਿ ਤੁਹਾਨੂੰ ਪਤਾ ਇਹਨਾਂ 'ਚ ਭ੍ਰਿਸ਼ਟਾਚਾਰ ਭਰਿਆ ਪਿਆ, ਆਪਣੇ ਰਿਸ਼ਤੇਦਾਰਾਂ ਨੂੰ ਦੇਈ ਜੋ ਠੇਕੇ, ਪੈਸੇ ਦੇਈ ਜੋ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ MOU ਚੈੱਕ ਕਰਨਾ ਵੀ ਕਿਸ ਸ਼ਰਤਾਂ 'ਤੇ ਤੁਹਾਨੂੰ ਇਹ ਮਿਲਿਆ, ਔਰ ਸ਼ਰਤਾਂ ਪੂਰੀਆਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਔਰ ਇੱਦਾਂ ਹੀ ਸਾਡੇ ਪਬਲਿਕ ਟੋਇਲਟਸ ਨੇ, ਉਹਦੇ ਠੇਕੇ ਵੀ ਉਹਦੇ ਕੋਲ ਹੀ ਨੇ। ਸੋ ਬਹੁਤ ਵੱਡਾ ਇਹਨਾਂ ਦੇ ਵਿੱਚ ਝੋਲ ਚਾਲ ਹੈ। ਪਹਿਲਾਂ ਤਾਂ ਇਹ ਝੋਲ ਚਾਲ ਖਤਮ ਕਰਨਾ ਪਏਗਾ, ਫਿਰ ਜਨਤਾ ਦੀ ਪ੍ਰਾਇਓਰਟੀ ਬੇਸਿਸ ਦੇ ਵਿੱਚ ਸਾਡੇ ਜਿਹੜੇ ਕੇਜਰੀਵਾਲ ਜੀ ਦੀ ਗਰੰਟੀਆਂ ਨੇ, ਪਾਣੀ, ਬਿਜਲੀ, ਹੈਲਥ, ਐਜੂਕੇਸ਼ਨ, ਸਫਾਈ, ਇਹਨਾਂ 'ਤੇ ਅਸੀਂ ਵਰਕਆਊਟ ਕਰਨਾ ਸ਼ੁਰੂ ਕਰ ਦੇਣਾ। ਕਿਉਂਕਿ ਬਹੁਤ ਸਾਰੇ ਇਹਦੇ 'ਚ ਸੀਨੀਅਰ ਆਪਣਾ ਅਫਸਰਸ ਹੁੰਦੇ ਨੇ, ਐਕਸੀਅਨਸ ਹੁੰਦੇ ਨੇ,
ਹੈਲਥ ਅਫਸਰ ਹੁੰਦੇ ਨੇ, ਸਾਰਿਆਂ ਨੇ ਇੱਕ ਮੀਟਿੰਗ ਰੱਖਾਂਗੇ, ਉਹਨਾਂ ਨੂੰ ਪੁੱਛਾਂਗੇ ਤੁਸੀਂ ਕਿਹੜੇ, ਕਿਉਂਕਿ ਨਵਾਂ ਇਸ ਲਾਈਨ ਦੇ ਵਿੱਚ ਆ, ਪੋਲੀਟਿਕਸ ਮੈਨੂੰ ਆਉਂਦੀ ਨਹੀਂ ਹੈ, ਕੰਮ ਕਰਨੇ ਮੈਨੂੰ ਆਉਂਦੇ ਨੇ। ਸੋ ਜੋ ਕੰਮ ਕਰਨ ਦੀ ਸਟ੍ਰੈਟਜੀ ਬਣੇਗੀ ਉਹ ਕੰਮ ਅਸੀਂ ਕਰਾਂਗੇ। ਮੇਅਰ ਦੀ ਦੌੜ ਵਿੱਚ ਹੈਗੇ ਹੋ? ਇਹ ਵੀ ਪਾਰਟੀ ਹਾਈ ਕਮਾਂਡ ਦਾ ਫੈਸਲਾ। ਮੇਅਰ ਨਹੀਂ, ਤੁਹਾਡਾ ਅੰਦਰੋਂ ਇੱਕ ਬੰਦੇ ਦੀ ਭਾਵਨਾਵਾਂ ਤਾਂ ਹੁੰਦੀਆਂ, ਜਜ਼ਬਾਤ ਹੁੰਦੇ ਆ। ਨਹੀਂ ਬਿਲਕੁਲ ਸਰ, ਜੇ ਹੁਣ ਪਾਰਟੀ ਹਾਈ ਕਮਾਂਡ ਮੈਨੂੰ ਕਹੇਗੀ ਕਿ ਅਸੀਂ ਤੁਹਾਨੂੰ ਐਜ਼ ਏ ਮੇਅਰ ਨੋਮੀਨੇਟ ਕਰ ਰਹੇ ਹਾਂ, ਤਾਂ ਮੈਂ ਬਿਲਕੁਲ ਉਹ ਵੀ ਸੇਵਾ ਨਿਭਾਵਾਂਗਾ। ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਰਿਜ਼ਰਵ ਹੈ ਸ਼ਾਇਦ। ਨਾ, ਇਸ ਵਾਰੀ ਤਾਂ ਲੇਡੀਜ਼ ਰਿਜ਼ਰਵ ਹੈ। ਲੇਡੀਜ਼ ਰਿਜ਼ਰਵ ਹੈ। ਸੋ ਜਰਨਲ ਵੀ ਹੈ, ਫਿਰ ਐਸਸੀ ਹੈ, ਫਿਰ ਜਰਨਲ ਹੈ, ਫਿਰ ਜਨਰਲ। ਸੋ ਇਦਾਂ ਹੀ ਕਿੰਨਾ ਦਾ ਸਭ ਤੋਂ ਜ਼ਿਆਦਾ ਜਿਹੜੀ ਸਥਿਤੀ ਜਿਹੜੀ ਇਹ ਹੁੰਦੀ ਹੈ ਕਿ ਤੁਹਾਡੀ ਜਿਹੜੀ ਪ੍ਰਮੋਸ਼ਨ ਕਹਿ ਲਓ ਜਾਂ ਇੱਕ ਪਪੂਲੈਰਿਟੀ ਉਦੋਂ ਬਣੀ ਕਿ ਜਦੋਂ ਤੁਹਾਡੀ ਫੋਟੋ ਆ ਜਿਹੜੀ ਸੋਸ਼ਲ ਮੀਡੀਆ ਦੇ ਚਾਰੇ ਪਾਸੇ ਵਾਇਰਲ ਹੁੰਦੀ ਹੈ ਕਿ ਸਿਟਿੰਗ ਮੇਅਰ ਨੂੰ ਇਹਨਾਂ ਵੱਲੋਂ ਦਮਨਪ੍ਰੀਤ ਜੀ ਵੱਲੋਂ ਹਰਾਇਆ ਗਿਆ, ਦਮਨਪ੍ਰੀਤ ਜੀ ਵੱਲੋਂ ਜਿਹੜੀ ਸੀਟ ਵਿਨ ਕੀਤੀ ਗਈ। ਉਦੋਂ ਜਜ਼ਬਾਤ ਕਿੱਦਾਂ ਦੇ ਜਦੋਂ ਚਾਰੇ ਪਾਸੇ ਦੋਸਤਾਂ ਦੇ, ਮਿੱਤਰਾਂ ਦੇ, ਰਿਸ਼ਤੇਦਾਰਾਂ ਦੇ? ਬਿਲਕੁਲ ਜੀ ਬਿਲਕੁਲ, ਮਤਲਬ ਤੁਸੀਂ ਯਕੀਨ ਨਹੀਂ ਕਰੋਗੇ, ਅੱਜ 3 ਦਿਨ ਹੋ ਗਏ ਨੇ ਤਾਂ ਮਤਲਬ ਹਲੇ ਵੀ ਕਈ ਬੰਦਿਆਂ ਦੀ ਇਹੀ ਕੰਪਲੇਂਟਸ ਹੈ, ਤੂੰ ਮੇਰਾ ਫੋਨ ਨਹੀਂ ਚੱਕ ਰਿਹਾ। ਹੁਣ ਮੈਂ ਤੁਹਾਡੇ ਨਾਲ ਬੈਠਾ, ਮੇਰਾ ਫੋਨ ਮੇਰੇ ਮੁੰਡੇ ਕੋਲ ਆ, ਘੱਟੋ ਘੱਟ 5-7 ਫੋਨ ਆ ਚੁੱਕੇ ਹੋਣੇ ਆ। ਸੋ ਇੱਦਾਂ ਕਰਕੇ ਫੋਨ ਵੀ ਬਹੁਤ ਆ ਰਹੇ ਨੇ। ਦੇਖੋ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਹੈ ਉਹ ਸਪੈਸ਼ਲ ਮੈਨੂੰ ਫੋਨ ਕਰ ਰਹੇ ਨੇ, ਮੇਰੇ ਯਾਰ ਦੋਸਤ, ਮੇਰੇ ਪਰਿਵਾਰ। ਦੇਖੋ, ਜਿਹੜੀ ਇਹ ਜਿੱਤ ਹੋਈ ਹੈ ਨਾ, ਇਹ ਮੇਰੀ ਇਕੱਲੇ ਦੀ ਜਿੱਤ ਨਹੀਂ ਹੈ, ਇਹ ਮੇਰੇ ਪਰਿਵਾਰ ਦੀ ਜਿੱਤ ਹੈ। ਮੇਰਾ ਪਰਿਵਾਰ ਪਲੱਸ ਮੇਰੇ ਵਾਰਡ ਵਾਸੀਆਂ ਦੀ ਜਿੱਤ ਹੈ। ਵਾਰਡ ਵਾਸੀਆਂ ਦੀ ਮਿਹਨਤ, ਮੇਰੇ ਪਰਿਵਾਰ ਦੀ ਮਿਹਨਤ ਅੱਜ ਇਹ ਰੰਗ ਲਿਆਈ ਹੈ। ਕਿਉਂਕਿ ਇਹ ਜਿਹੜੀ ਵੋਟਾਂ ਮਿਲੀਆਂ ਨੇ, ਇਹ ਕੇਜਰੀਵਾਲ ਰੋਲ ਮਾਡਲ ਨੂੰ ਮਿਲੀ ਹੈ। ਮੈਨੂੰ ਸ਼ਾਇਦ ਘੱਟ ਮਿਲੀਆਂ ਹੋਣ, ਬਟ ਕੇਜਰੀਵਾਲ ਜੀ ਨੇ ਦਿੱਲੀ ਦਾ ਨਕਸ਼ਾ ਬਦਲਤਾ। ਇਹ ਵੋਟਾਂ ਉਹਨੂੰ ਮਿਲੀਆਂ ਔਰ ਜਨਤਾ ਹੁਣ ਬਦਲਾਵ ਚਾਹੁੰਦੀ ਹੈ, ਔਰ ਅਸੀਂ ਵੀ 22 ਸੈਕਟਰ ਦਾ 23 ਸੈਕਟਰ ਦਾ ਨਕਸ਼ਾ ਬਦਲਾ। ਪੰਜਾਬ ਬਾਰੇ ਕੀ ਸੋਚਦੇ ਹੋ ਕਿ ਪੰਜਾਬ ਦੇ ਵਿੱਚ ਇਲੈਕਸ਼ਨ, ਵਿਧਾਨ ਸਭਾ ਇਲੈਕਸ਼ਨ ਹੋਣ ਜਾ ਰਿਹਾ ਹੈ, ਸਰਗਰਮੀਆਂ ਤੇਜ਼ ਆ, ਆਮ ਆਦਮੀ ਪਾਰਟੀ ਉੱਥੇ ਵੀ ਦਾਅਵੇ ਕਰ ਰਹੀ ਹੈ, ਪੰਜਾਬ ਬਾਰੇ ਕੀ ਦੇਖਦੇ? ਦੇਖੋ, ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਸਾਨੂੰ ਆਮ ਆਦਮੀ ਪਾਰਟੀ ਨੂੰ ਪਿਆਰ ਮਿਲਿਆ, ਉਹ ਪਿਆਰ ਇਸ ਕਰਕੇ ਮਿਲਿਆ, ਪਹਿਲੀ ਵਾਰ ਐਮਸੀ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ, 14 ਸੀਟਾਂ ਕੱਢੀਆਂ ਨੇ। ਜਨਤਾ ਨੇ ਪਿਆਰ ਦਿੱਤਾ ਹੈ ਕੇਜਰੀਵਾਲ ਰੋਲ ਮਾਡਲ ਨੂੰ, ਕਿਉਂਕਿ ਜਨਤਾ ਬਦਲਾਵ ਚਾਹੁੰਦੀ ਹੈ। ਸੇਮ ਹੀ ਹਾਲਾਤ ਇਸ ਟਾਈਮ ਪੰਜਾਬ ਦੇ ਨੇ। ਪੰਜਾਬ ਦੇ ਵਿੱਚ 2 ਹੀ ਸਿਆਸੀ ਪਾਰਟੀਆਂ ਨੇ, ਅਕਾਲੀ, ਬੀਜੇਪੀ, ਜਾਂ ਤੁਹਾਡੀ ਕਾਂਗਰਸ, ਜਾਂ ਹੁਣ ਨਵੀਂ ਕਾਂਗਰਸ ਪਾਰਟ 2 ਲਾ ਲਓ, ਜਾਂ ਬੀਜੇਪੀ ਪਾਰਟ 2 ਲਾ ਲਓ। ਸੋ ਬੰਦੇ ਉਹੀ ਨੇ, ਚਿਹਰੇ ਉਹੀ ਨੇ, ਉਹਨਾਂ ਨੂੰ ਸਿਰਫ ਆਪਣੀ ਕੁਰਸੀ ਦਾ ਪਤਾ ਹੈ, ਵਿਕਾਸ ਦਾ ਨਹੀਂ ਪਤਾ। ਤੇ ਪੰਜਾਬ ਦੀ ਜਨਤਾ ਵੀ ਡੈਫੀਨੇਟਲੀ ਬਦਲਾਵ ਚਾਹੁੰਦੀ ਹੈ। ਔਰ ਇਸ ਵਾਰੀ ਤੁਸੀਂ ਦੇਖਣਾ 101% ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਔਰ ਜੋ ਦਿੱਲੀ ਰੋਲ ਮਾਡਲ ਬਣਿਆ ਉਹ ਚੰਡੀਗੜ੍ਹ ਰੋਲ ਮਾਡਲ ਬਣ ਜਾਣਾ ਹੈ, ਫਿਰ ਉਹ ਪੰਜਾਬ ਰੋਲ ਮਾਡਲ ਬਣ ਜਾਣਾ ਹੈ, ਫਿਰ ਇਹਨਾਂ ਸਾਰਿਆਂ ਦਾ ਪ੍ਰਭਾਵ ਗੋਆ ਵੀ ਪਏਗਾ, ਉੱਤਰਾਖੰਡ ਵੀ ਪਏਗਾ, ਔਰ ਇੱਕ ਦਿਨ ਆਏਗਾ ਸਾਡੇ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣ ਜਾਣਗੇ। ਇਹ ਬੀਜੇਪੀ ਦੀਆਂ ਜੜ੍ਹਾਂ ਕੱਢਣੀਆਂ ਆਪਾਂ, ਇਹ ਜੜ੍ਹਾਂ ਚੰਡੀਗੜ੍ਹ ਤੋਂ ਵੱਢਣੀਆਂ ਸ਼ੁਰੂ ਹੋ ਚੁੱਕੀਆਂ ਨੇ। ਪੰਜਾਬ 'ਚ ਵੱਢਾਂਗੇ, ਹੌਲੀ ਹੌਲੀ ਸਾਰੇ ਦੇਸ਼ 'ਚ ਫੈਲਾਂਗੇ। ਜਦੋਂ ਕੇਜਰੀਵਾਲ ਜੀ ਬਣ ਗਏ ਪ੍ਰਧਾਨ ਮੰਤਰੀ ਤਾਂ ਸ਼ਾਇਦ ਹੀ ਕੋਈ ਬੱਚਾ ਭੁੱਖਾ ਸੋਏਗਾ। ਨਹੀਂ, ਪੰਜਾਬ ਦੇ ਵਿੱਚ ਤਾਂ ਸਿਆਸੀ ਪਾਰਟੀਆਂ ਇਹ ਵੀ ਕਹਿੰਦੀਆਂ ਕਿ ਜਿਹੜੀ ਕੇਜਰੀਵਾਲ ਸਾਹਿਬ ਨੇ ਇਹ ਬੀਜੇਪੀ ਦਾ ਪਾਰਟ 2 ਨੇ ਜਾਂ ਬੀਜੇਪੀ ਦੀ ਬੀ ਟੀਮ ਦਾ ਹਿੱਸਾ ਨੇ, ਇਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਜਾ ਰਹੇ। ਦੇਖੋ, ਜਦੋਂ ਕਿਸੇ ਬੰਦੇ ਨੇ ਸੇਵਾ ਕਰਨੀ ਹੁੰਦੀ, ਸੇਵਾ ਭਾਵਨਾ ਉਹਦੇ ਅੰਦਰ ਹੁੰਦੀ ਹੈ, ਉਹਨੇ ਸੇਵਾ ਕਰਨੀ ਹੈ। ਪਰ ਜਦੋਂ ਪਾਰਟੀ ਉਹਨੂੰ ਸੇਵਾ ਕਰਨ ਨਾ ਦੇਵੇ, ਹਾਈ ਕਮਾਂਡ ਆਪਣੀ ਚੀਜ਼ਾਂ ਚਲਾਉਣ, ਤਾਂ ਕੋਈ ਵੀ ਆਮ ਆਦਮੀ ਪਾਰਟੀ 'ਚ ਆ ਕੇ ਆਮ ਇਨਸਾਨ, ਇਮਾਨਦਾਰ ਇਨਸਾਨ ਜੁੜ ਸਕਦਾ। ਸੋ ਬੀਜੇਪੀ ਦੇ ਵੀ ਕਾਫੀ ਜੁੜੇ ਹੋਏ ਨੇ, ਕਾਂਗਰਸ ਦੇ ਵੀ ਕਾਫੀ ਜੁੜੇ ਹੋਏ ਨੇ, ਇੱਧਰੋਂ ਟੁੱਟ ਕੇ ਉੱਧਰ ਵੀ ਗਏ ਨੇ। ਗੱਲ ਇਹ ਹੈ ਵੀ ਕੇਜਰੀਵਾਲ ਸਾਹਿਬ ਦੀ ਸੋਚ ਨਹੀਂ। ਇੱਕ ਹੋਰ ਜਿਹੜਾ ਕਿ ਤੁਹਾਡੇ ਜਵਾਬ ਦੇ ਵਿੱਚੋਂ ਇਹ ਸਵਾਲ ਉੱਠ ਰਿਹਾ ਕਿ ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ? ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਨ੍ਹਾਂ ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਿਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਕਰਨਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਦਿੰਦੇ ਤਾਂ ਪਾਰਟੀ ਨਾ ਛੱਡਦੇ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ, ਸ਼੍ਰੀ ਪ੍ਰਦੀਪ ਛਾਬੜਾ ਜੀ 35 ਸਾਲ ਕਾਂਗਰਸ ਨੂੰ ਦਿੱਤੇ ਨੇ। ਅੱਜ
ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ 14 ਸੀਟਾਂ ਲੈ ਕੇ ਆਏ ਨੇ, ਪਿਆਰ ਮਿਲਿਆ ਜਨਤਾ ਦਾ ਜੀ। ਕੇਜਰੀਵਾਲ ਸਾਹਿਬ ਨੇ ਜਦੋਂ ਦਿੱਲੀ ਦੇ ਵਿੱਚ ਕੰਮ ਕਰਨੇ ਸ਼ੁਰੂ ਕੀਤੇ ਤਾਂ ਉਦੋਂ ਉੱਥੇ ਉਹਨਾਂ ਦੀ ਸਰਕਾਰ ਨਹੀਂ ਬਣੀ। ਕਿੰਨੀ ਸੀਟਾਂ ਸੀ? 32। ਸਰਕਾਰ ਨਹੀਂ ਬਣੀ, ਨਹੀਂ ਸੈਟਿੰਗ ਹੋਈ, ਦੁਬਾਰਾ ਇਲੈਕਸ਼ਨ ਹੋਈ, ਕਿੰਨੀ ਸੀਟਾਂ ਆਈਆਂ? 67। ਇਹ ਸਿਰਫ 2 ਮਹੀਨੇ 'ਚ ਕੰਮ ਦਾ ਹੀ ਨਤੀਜਾ ਸੀ, 32 ਤੋਂ 67 ਹੋ ਗਿਆ। ਸੋ ਸੋਚ ਹੈ ਉਸ ਬੰਦੇ ਦੀ, ਕਿਉਂਕਿ ਉਹ ਵੀ ਸਿਸਟਮ ਤੋਂ ਪਰੇਸ਼ਾਨ ਹੋ ਕੇ ਆਪਣੀ ਜੌਬ ਤੋਂ ਅਸਤੀਫਾ ਦਿੱਤਾ, ਅੰਦੋਲਨ 'ਚ ਬੈਠੇ, ਪਾਰਟੀ ਤਿਆਰ ਕੀਤੀ, ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ, ਵੀ ਗੰਦਗੀ ਤੇ ਝਾੜੂ ਫੇਰਨਾ। ਸੋ ਇੱਕ ਉਹਨਾਂ ਦਾ ਜਿਹੜਾ ਮਿਹਨਤ ਕੀਤੀ ਹੋਈ ਦਿੱਲੀ ਦੀ ਅੱਜ ਚੰਡੀਗੜ੍ਹ 'ਚ ਰੰਗ ਲਿਆਈ ਹੈ ਔਰ ਪੰਜਾਬ 'ਚ ਵੀ ਲੈ ਕੇ ਆਈ। ਸੋ ਇਹ ਸਨ ਦਮਨਪ੍ਰੀਤ ਸਿੰਘ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਜੇਤੂ ਰਹੇ ਨੇ। ਇਹਨਾਂ ਵੱਲੋਂ ਕਿਹਾ ਇਹ ਵੀ ਜਾ ਰਿਹਾ ਕਿ ਜਿਹੜੇ ਇਸ ਵਾਰਡ ਦੇ ਲੋਕ ਨੇ ਉਹਨਾਂ ਨੇ ਇਹਨਾਂ ਤੇ ਭਰੋਸਾ ਕੀਤਾ ਤੇ ਇਹ ਵੀ ਉਹਨਾਂ ਦੇ ਭਰੋਸੇ ਨੂੰ ਪੂਰਨ ਤੌਰ ਤੇ ਨਿਭਾਉਣਗੇ। ਪਰ ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾਂਦੇ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਇਹਨਾਂ ਵੱਲੋਂ ਨਿਭਾਈਆਂ ਜਾਂਦੀਆਂ। ਸੋ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਦੇ ਰਹਾਂਗੇ। ਜੁੜੇ ਰਹੋ ਇੰਡੋਜ਼ TV ਆਸਟ੍ਰੇਲੀਆ ਨਾਲ। ਧੰਨਵਾਦ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ। ਠੇਕੇ ਦੇ ਦਿੱਤੇ ਬਾਥਰੂਮਸ ਦੇ, ਠੇਕੇ ਦੇ ਦਿੱਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ। ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ, ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ। ਜਿਹੜੀ ਸਥਿਤੀ ਹੈ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ MLAs ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਉਹ BJP ਦੀ ਪਹਿਲਾਂ ਰਹੀ ਹੈ। BJP ਦਾ ਨਾ ਕੰਮ ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਂਡ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਂਡ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਂਡ। ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ ਹੈ? ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਹੜੇ ਜਿਹਨਾਂ ਤੇ ਕਰਪਸ਼ਨ ਚਾਰਜ ਵੀ ਲੱਗੇ ਨੇ। ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਦਾ। ਬਟ ਜਿਹੜੇ ਲੋਕ BJP 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਭਾਜੀ ਨਹੀਂ ਉਹ BJP ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਨਹੀਂ ਦਿੰਦੇ ਤਾਂ ਪਾਰਟੀ ਨਾ ਛੱਡੋ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ ਸ਼੍ਰੀ ਪ੍ਰਦੀਪ ਸ਼ਰਮਾ, 35 ਸਾਲ ਕਾਂਗਰਸ ਨੂੰ ਦਿੱਤੇ ਨੇ। ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ 14 ਸੀਟਾਂ ਲੈ ਕੇ ਆਏ, ਪਿਆਰ ਮਿਲਿਆ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ TV ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਪਾਲ ਸਿੰਘ। ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਹੁੰਦਾ ਤੇ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ
ਵੱਡੀ ਜਿੱਤ ਪ੍ਰਾਪਤ ਹੁੰਦੀ ਹੈ ਤੇ ਇਸ ਜਿੱਤ ਦੌਰਾਨ ਜਿਹੜੀ ਸਭ ਤੋਂ ਖਾਸ ਸੀਟ ਰਹਿੰਦੀ ਹੈ ਉਹ ਹੈ ਸੈਕਟਰ 22 ਦੀ, ਜਿੱਥੋਂ ਕਿ ਕਾਉਂਸਲਰ ਦਮਨਪ੍ਰੀਤ ਸਿੰਘ ਬਾਦਲ ਜੋ ਕਿ ਜਿੱਤਦੇ ਆ ਤੇ ਪ੍ਰੈਜ਼ੈਂਟ ਜੋ ਸਿਟਿੰਗ ਮੇਅਰ ਹੈ ਉਹਨੂੰ ਸ਼ਿਕਸ਼ ਦਿੰਦੇ ਆ। ਦਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੰਡੋਸ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਰ, ਥੈਂਕ ਯੂ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ, ਕਿੱਦਾਂ ਦੀ ਸਿਚੁਏਸ਼ਨ ਸੀ? ਸਿਚੁਏਸ਼ਨ ਬਹੁਤ ਹੀ ਵਧੀਆ ਸੀਗੀ ਜੀ, ਕਿਉਂਕਿ ਜਦੋਂ ਅਸੀਂ ਸਿਸਟਮ ਤੋਂ ਪਰੇਸ਼ਾਨ ਹੋ ਗਏ, ਕਰਪਟ ਸਿਸਟਮ ਤੋਂ, ਸਾਡੇ ਕੋਲ ਪਹਿਲਾਂ ਨਾ ਵਿਕਲਪ ਨਹੀਂ ਹੁੰਦਾ ਸੀ, ਜਾਂ ਕਾਂਗਰਸ ਜਾਂ ਬੀਜੇਪੀ, ਜਾਂ ਕਾਂਗਰਸ ਜਾਂ ਬੀਜੇਪੀ। ਬਟ ਜੋ ਕੇਜਰੀਵਾਲ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ, ਜੋ ਉਹਨਾਂ ਦਾ ਰੋਲ ਮਾਡਲ ਹੈ, ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਂ ਉਹਨਾਂ ਨੂੰ ਜੁਆਇਨ ਕੀਤਾ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਕਰੋਨਾ ਕਾਲ ਤੋਂ ਹੀ ਸੋਸ਼ਲ ਵਰਕਿੰਗ ਸਾਡੀ ਚੱਲ ਰਹੀ ਹੈ, ਸੇਵਾਵਾਂ ਸਾਡੀਆਂ ਚੱਲ ਰਹੀਆਂ ਸੰਸਥਾਵਾਂ ਦੇ ਨਾਲ ਮਿਲ ਕੇ। ਸੋ ਆਪਣੇ ਵਾਰਡ ਦੇ ਵਿੱਚ ਜਨਤਾ ਨਾਲ ਵਿਚਰਦੇ ਰਹਿੰਦੇ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਿਆ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ, ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ, ਠੇਕੇ ਦੇਤੇ, ਬਾਥਰੂਮਸ ਦੇ ਠੇਕੇ ਦੇਤੇ, ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ ਤੇ ਇਸ ਸਿਸਟਮ ਤੋਂ ਮੈਂ ਹੋ ਗਿਆ ਸੀ ਪਰੇਸ਼ਾਨ। ਸਿਸਟਮ ਚੇਂਜ ਕਰਨ ਲਈ ਨਾ ਸਿਸਟਮ 'ਚ ਆਉਣਾ ਪੈਂਦਾ। ਜੀ ਜੀ ਜੀ। ਨਾਰੇ ਲਾ ਕੇ ਨਹੀਂ ਹੁੰਦਾ, ਭਗਤ ਸਿੰਘ ਤੇਰੀ ਸੋਚ ਤੇ ਪੈਰਾ ਦਿਆਂਗੇ ਠੋਕ ਕੇ, ਭਗਤ ਸਿੰਘ ਬਣਨਾ ਪੈਂਦਾ, ਫਾਂਸੀ ਚੜ੍ਹਨਾ ਪੈਂਦਾ। ਸੋ ਵਾਹਿਗੁਰੂ ਅੱਗੇ ਅਰਦਾਸ ਕੀਤੀ ਔਰ ਮੈਦਾਨ 'ਚ ਉਤਰ ਗਏ, ਔਰ ਘਰ ਘਰ ਜਾ ਕੇ ਜਨਤਾ ਨੂੰ, ਵਾਰਡ ਵਾਸੀਆਂ ਨੂੰ ਅਸੀਂ ਕੇਜਰੀਵਾਲ ਰੋਲ ਮਾਡਲ ਸਮਝਾਇਆ। ਕੇਜਰੀਵਾਲ ਦੇ ਨਾਮ ਦੇ ਅੱਗੇ ਰੋਲ ਮਾਡਲ ਇਸ ਕਰਕੇ ਲੱਗਦਾ ਕਿਉਂਕਿ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਕੰਮ ਕੀਤੇ ਨੇ, ਕੰਮ ਦੇ ਹੀ ਕਰਕੇ ਰੋਲ ਮਾਡਲ ਲੱਗਿਆ। ਕੋਈ ਵੀ ਸੀਐਮ ਨਹੀਂ ਹੈ ਜਿਹਦੇ ਨਾਮ ਦੇ ਅੱਗੇ ਰੋਲ ਮਾਡਲ ਲੱਗਦਾ। ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਜਿਹੜੀ ਭਾਜਪਾ ਵੱਲੋਂ ਕਾਉਂਸਲਰ ਨੂੰ ਖਰੀਦਣ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ ਜੀ, ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ, ਔਰ ਇਹ ਜ਼ਮੀਰ ਵਿਕਦੀ ਨਹੀਂ। ਜਿੰਨਾ ਮਰਜ਼ੀ ਲਾਲਚ ਉਹ ਦੇ ਦੇਣ। ਆਮ ਆਦਮੀ ਪਾਰਟੀ ਲਈ ਜੁੜਿਆ, ਖੜਾ ਹੋਇਆ, ਜਿੱਤਿਆ, ਹੋਰ ਆਮ ਆਦਮੀ ਪਾਰਟੀ ਲਈ ਹੀ ਕੰਮ ਕਰਦਾ ਰਹਾਂਗਾ। ਸੋ ਇਹ ਵਰਕਾ ਹੀ ਪਾੜ ਦੇਣ ਕਿ ਮੈਂ ਇੱਥੋਂ ਉਹਨਾਂ ਕੋ ਨਹੀਂ। ਜਿਹੜੇ ਬਾਕੀ ਕਾਉਂਸਲਰਸ ਨੂੰ ਤਾਲਮੇਲ ਕੀਤਾ ਜਾ ਰਿਹਾ, ਉਹਨਾਂ ਨਾਲ ਟਾਈ ਅਪ ਕੀਤਾ ਜਾ ਰਿਹਾ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ? ਦੇਖੋ, ਆ ਰਹੀ ਹੈ ਕੀ ਸਾਡੇ ਜਿੰਨੇ ਵੀ ਇਹ 14 ਯੋਧੇ ਜਿੱਤ ਕੇ ਆਏ ਨੇ, ਵੈਸੇ ਸਾਡੇ 35 ਯੋਧੇ ਨੇ ਜਿਨ੍ਹਾਂ ਨੇ ਲੜਾਈ ਲੜੀ ਹੈ, ਕਿਉਂਕਿ ਦੇਖੋ ਹਾਰ ਜਿੱਤ ਇੱਕ ਦੀ ਹੁੰਦੀ ਹੈ। ਸੋ 14 ਯੋਧੇ ਸਾਡੇ ਜਿੱਤ ਕੇ ਆਏ ਨੇ। ਸੋ ਇਹ 14 ਦੇ 14 ਯੋਧੇ ਇਹ ਵਿਕਣ ਵਾਲੇ ਨਹੀਂ ਹੈ, ਕਿਉਂਕਿ ਇਹਨਾਂ 'ਚੋਂ ਕਈ ਟੀਚਰ ਨੇ, ਕੋਈ ਸੀਏ ਹੈ ਤੇ ਕੋਈ ਪ੍ਰੋਪਰਟੀ ਡੀਲਰ ਹੈ ਤੇ ਕੋਈ ਟੈਕਸੀ ਡਰਾਈਵਰ ਹੈ ਤੇ ਮੈਂ ਢਾਬੇ ਵਾਲਾ। ਸੋ ਸਾਡਾ ਇੱਕ ਈਮਾਨ ਹੈ, ਸਾਡੇ ਕੋਲ ਜ਼ਮੀਰ ਹੈ, ਉਹ ਵਿਕਣ ਵਾਲੀ ਨਹੀਂ ਹੈ। ਸੋ ਅਸੀਂ ਪੋਲੀਟਿਕਸ ਦੇ ਵਿੱਚ ਇਸ ਕਰਕੇ ਆਏ ਹਾਂ ਕਿਉਂਕਿ ਅਸੀਂ ਇਹ ਕਰਪਟ ਸਿਸਟਮ ਰਾਜਨੀਤੀ ਦੀ ਜਿਹੜੀ ਸਥਿਤੀ ਆ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਆ, ਕਿਉਂਕਿ ਸਰਕਾਰਾਂ ਤੋੜੀਆਂ ਵੀ ਬਹੁਤ ਗਈਆਂ। ਜੇ ਆਪਾਂ ਪੂਰੇ ਭਾਰਤ ਦੀ ਗੱਲ ਕਰੀਏ, ਇਹ ਦੇਖੋ ਬੀਜੇਪੀ ਦਾ ਨਾ ਇੱਕ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਨ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ, ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ। ਜਿਹੜੇ ਖਰੀਦਣ ਦੀ ਗੱਲ ਹੋਈ ਹੈ, ਕਿਉਂਕਿ ਮੇਰਾ ਵਾਰ-ਵਾਰ ਪੁੱਛਣ ਦਾ ਮਕਸਦ ਇਹ ਹੈ ਕਿ ਆਖਰ ਕੀਮਤ ਕੀ ਤੈਅ ਕਰ ਰਹੇ ਨੇ? ਇੱਕ ਕਾਉਂਸਲਰ ਦੀ ਕੀ ਕੀਮਤ ਤੈਅ ਕੀਤੀ ਜਾਏ? ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ, ਮੈਂ ਕਿਵੇਂ ਦੱਸ ਸਕਦਾ ਕੀ ਤੈਅ ਕੀ ਗੱਲਬਾਤ? ਆਪਸ ਵਿੱਚ ਤਾਲਮੇਲ ਤਾਂ ਹੁੰਦਾ ਹੀ ਹੈ। ਹਾਲੇ ਤੱਕ ਮੇਰੇ ਮਤਲਬ ਸੰਗਿਆਨ 'ਚ ਇੱਦਾਂ ਦੀ ਕੋਈ ਗੱਲਬਾਤ ਨਹੀਂ ਇੱਦਾਂ ਦੀ। ਜਦੋਂ ਤੁਸੀਂ ਜਿਹੜੀ ਵੋਟਾਂ ਦੀ ਗਿਣਤੀ ਹੁੰਦੀ ਹੈ, ਉਸ ਸਮੇਂ ਦੇ ਦਿਲ ਦੇ ਹਾਲਾਤ ਕੀ ਸੀ? ਕੀ ਸਿਚੁਏਸ਼ਨ ਸੀ ਜਦੋਂ ਅੰਦਰ ਮਸ਼ੀਨਾਂ ਖੁੱਲੀਆਂ ਜਾ ਰਹੀਆਂ ਸੀ, ਵੋਟਾਂ ਗਿਣੀਆਂ ਜਾ ਰਹੀਆਂ ਸੀ? ਉਦੋਂ ਕਿਵੇਂ ਦਾ ਲੱਗਦਾ ਸੀ ਕਿ ਯਾਰ ਇੱਕ ਆਮ ਇਨਸਾਨ ਤੇ ਦੂਜੇ ਪਾਸੇ ਸਿਟਿੰਗ ਮੇਅਰ
ਦੇਖੋ ਜਦੋਂ ਬੈਲਟ ਬਾਕਸ ਖੁੱਲੇ ਇੱਕ ਵਾਰੀ ਤਾਂ ਲੱਗ ਰਿਹਾ ਸੀ ਵੀ ਹੁਣ ਕੀ ਹੋਏਗਾ, ਪਰ ਜਿਵੇਂ ਪਹਿਲਾ ਰਾਊਂਡ ਹੋਇਆ ਤੇ ਮੈਂ 55 ਵੋਟਾਂ ਦੀ ਲੀਡ ਤੇ ਆਇਆ। ਪਹਿਲੇ ਰਾਊਂਡ ਦਾ ਰਿਜ਼ਲਟ ਆਇਆ 55 ਵੋਟਾਂ ਦੀ ਲੀਡ ਤੇ, ਤਾਂ ਮੈਂ ਉਸੇ ਟਾਈਮ ਆਪਣੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਤਾ। ਸੋ ਦੂਜੇ ਰਾਊਂਡ ਦੇ ਵਿੱਚ 356 355 ਦੀ ਲੀਡ ਹੋ ਗਈ, ਤੀਜੇ ਰਾਊਂਡ 'ਚ 400 ਕੁਛ ਦੀ, ਔਰ ਜਿੱਦਾਂ ਹੀ ਆਖਰੀ ਰਾਊਂਡ ਆਇਆ ਉਹ 828 ਤੇ ਕਾਊਂਟਿੰਗ ਕਲੋਜ਼। ਸੋ ਇੱਕ ਵਾਰੀ ਤਾਂ ਦੇਖੋ ਡਰ ਲੱਗਦਾ ਹੀ ਹੈ ਵੀ ਵਾਕਈ ਮੈਂ ਜਨਤਾ ਦੀ ਉਮੀਦਾਂ ਤੇ, ਜਨਤਾ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਤੇ ਮੈਂ ਹੁਣ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਨਾ, ਤੇ ਇੱਕ ਵਾਰੀ ਤਾਂ ਲੱਗਦਾ ਹੀ ਹੈ ਜੀ। ਹੁਣ ਕਿਸ ਤਰ੍ਹਾਂ ਦੇ ਕੰਮ ਕਰਨੇ ਆ ਲੋਕਾਂ ਵਾਸਤੇ? ਇਹ ਤੁਹਾਡੇ ਜਿਹੜਾ ਵਾਰਡ ਹੈ, ਉਸ ਵਾਰਡ ਦੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ ਉਹਨਾਂ ਵਾਸਤੇ ਕਿਸ ਤਰ੍ਹਾਂ ਦੇ ਕੰਮ ਕਰਨੇ? ਸਾਡੇ ਵਾਰਡ ਦੇ ਵਿੱਚ ਨਾ ਹਰ ਥਾਂ ਅਲੱਗ-ਅਲੱਗ ਪਰੇਸ਼ਾਨੀ ਹੈ, ਦਿੱਕਤ ਹੈ, ਔਰ ਕੋਈ ਜ਼ਿਆਦਾ ਵੱਡੀ ਨਹੀਂ ਹੈ। ਮਤਲਬ ਜਿਵੇਂ ਮੈਂ ਵੋਟ ਮੰਗਣ ਕਿਸੇ ਦੇ ਘਰ ਗਿਆ ਤਾਂ ਬਜ਼ੁਰਗ ਮਾਤਾ ਬਾਹਰ ਬੈਠੀ ਹੈ ਤੇ ਉਹ ਕਹਿੰਦੀ ਬੱਚੇ ਮੇਰੇ ਘਰ ਦੇ ਬਾਹਰ ਨਾ ਧੁੱਪ ਨਹੀਂ ਆਉਂਦੀ ਆ, ਪੇੜ ਕਟਵਾਉਣੇ। ਸੋ ਇੱਦਾਂ ਮਤਲਬ ਇੱਦਾਂ ਦੇ ਵੀ ਕੰਮ ਹੈਗੇ ਨੇ, ਔਰ ਅਸੀਂ ਇੱਕ ਬੜਾ ਹੀ ਸਿਸਟਮੈਟਿਕ ਵੇ ਨਾਲ ਪ੍ਰਾਇਓਰਟੀ ਬੇਸਿਸ ਨਾਲ ਜਨਤਾ ਦੇ ਵਿੱਚ ਵਿਚਰਨਾ, ਉਹਨਾਂ ਨੂੰ ਪੁੱਛਣਾ ਵੀ ਤੁਹਾਡੀ ਪ੍ਰਾਇਓਰਟੀਜ਼ ਕੀ ਹੈ, ਕਿਉਂਕਿ ਸਾਡੇ 22 ਸੈਕਟਰ ਦੇ ਵਿੱਚ 35 ਪਾਰਕਸ ਨੇ ਜਿਹਦਾ ਠੇਕਾ 21 ਬੰਦੇ ਕੋਲ ਹੈ, ਉਹ ਵੀ ਇਹਨਾਂ ਦਾ ਲੀਡਰ ਹੈ ਬੀਜੇਪੀ ਦਾ। ਕਿਉਂਕਿ ਤੁਹਾਨੂੰ ਪਤਾ ਇਹਨਾਂ 'ਚ ਭ੍ਰਸ਼ਟਾਚਾਰ ਭਰਿਆ ਪਿਆ, ਆਪਣੇ ਰਿਸ਼ਤੇਦਾਰਾਂ ਨੂੰ ਦੇਈ ਜੋ ਠੇਕੇ, ਪੈਸੇ ਦੇਈ ਜੋ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ MOU ਚੈੱਕ ਕਰਨਾ ਵੀ ਕਿਸ ਸ਼ਰਤਾਂ 'ਤੇ ਤੁਹਾਨੂੰ ਇਹ ਮਿਲਿਆ, ਉਹ ਸ਼ਰਤਾਂ ਪੂਰੀਆਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਔਰ ਇੱਦਾਂ ਹੀ ਸਾਡੇ ਪਬਲਿਕ ਟੋਇਲਟਸ ਨੇ, ਉਹਦੇ ਠੇਕੇ ਵੀ ਉਹਦੇ ਕੋਲ ਹੀ ਨੇ। ਸੋ ਬਹੁਤ ਵੱਡਾ ਇਹਨਾਂ ਦੇ ਵਿੱਚ ਝੋਲ ਚਾਲ ਹੈ। ਪਹਿਲਾਂ ਤਾਂ ਇਹ ਝੋਲ ਚਾਲ ਖਤਮ ਕਰਨਾ ਪਏਗਾ, ਫਿਰ ਜਨਤਾ ਦੀ ਪ੍ਰਾਇਓਰਟੀ ਬੇਸਿਸ ਦੇ ਵਿੱਚ ਸਾਡੇ ਜਿਹੜੇ ਕੇਜਰੀਵਾਲ ਜੀ ਦੀ ਗਰੰਟੀਆਂ ਨੇ, ਪਾਣੀ, ਬਿਜਲੀ, ਹੈਲਥ, ਐਜੂਕੇਸ਼ਨ, ਸਫਾਈ, ਇਹਨਾਂ 'ਤੇ ਅਸੀਂ ਵਰਕਆਊਟ ਕਰਨਾ ਸ਼ੁਰੂ ਕਰ ਦੇਣਾ, ਕਿਉਂਕਿ ਬਹੁਤ ਸਾਰੇ ਇਹਦੇ 'ਚ ਸੀਨੀਅਰ ਆਪਣਾ ਅਫਸਰਸ ਹੁੰਦੇ ਨੇ, ਐਕਸੀਅਨਸ ਹੁੰਦੇ ਨੇ, ਹੈਲਥ ਅਫਸਰ ਹੁੰਦੇ ਨੇ। ਸਾਰਿਆਂ ਨੇ ਇੱਕ ਮੀਟਿੰਗ ਰੱਖਾਂਗੇ, ਉਹਨਾਂ ਨੂੰ ਪੁੱਛਾਂਗੇ ਤੁਸੀਂ ਕਿਹੜੇ, ਕਿਉਂਕਿ ਨਵਾਂ ਇਸ ਲਾਈਨ ਦੇ ਵਿੱਚ ਆ, ਪੋਲੀਟਿਕਸ ਮੈਨੂੰ ਆਉਂਦੀ ਨਹੀਂ ਹੈ, ਕੰਮ ਕਰਨੇ ਮੈਨੂੰ ਆਉਂਦੇ ਨੇ। ਸੋ ਜੋ ਕੰਮ ਕਰਨ ਦੀ ਸਟ੍ਰੈਟਜੀ ਬਣੇਗੀ ਉਹ ਕੰਮ ਅਸੀਂ ਕਰਾਂਗੇ। ਮੇਅਰ ਦੀ ਦੌੜ ਵਿੱਚ ਹੈਗੇ ਹੋ? ਇਹ ਵੀ ਪਾਰਟੀ ਹਾਈ ਕਮਾਂਡ ਦਾ ਫੈਸਲਾ। ਮੇਅਰ ਨਹੀਂ, ਤੁਹਾਡਾ ਅੰਦਰੋਂ ਇੱਕ ਬੰਦੇ ਦੀ ਭਾਵਨਾਵਾਂ ਤਾਂ ਹੁੰਦੀਆਂ, ਜਜ਼ਬਾਤ ਹੁੰਦੇ ਆ। ਨਹੀਂ ਬਿਲਕੁਲ ਸਰ, ਜੇ ਹੁਣ ਪਾਰਟੀ ਹਾਈ ਕਮਾਂਡ ਮੈਨੂੰ ਕਹੇਗੀ ਕਿ ਅਸੀਂ ਤੁਹਾਨੂੰ ਐਜ਼ ਏ ਮੇਅਰ ਨੋਮੀਨੇਟ ਕਰ ਰਹੇ ਹਾਂ, ਤਾਂ ਮੈਂ ਬਿਲਕੁਲ ਉਹ ਵੀ ਸੇਵਾ ਨਿਭਾਵਾਂਗਾ। ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਰਿਜ਼ਰਵ ਹੈ ਸ਼ਾਇਦ ਨਾ, ਇਸ ਵਾਰੀ ਤਾਂ ਲੇਡੀਜ਼ ਰਿਜ਼ਰਵ ਹੈ, ਲੇਡੀਜ਼ ਰਿਜ਼ਰਵ ਹੈ। ਸੋ ਜਰਨਲ ਵੀ ਹੈ, ਫਿਰ SC ਹੈ, ਫਿਰ ਜਰਨਲ ਹੈ, ਫਿਰ ਜਨਰਲ। ਸੋ ਇੱਦਾਂ ਹੀ ਕਿੰਨਾ ਦਾ ਸਭ ਤੋਂ ਜ਼ਿਆਦਾ ਜਿਹੜੀ ਸਥਿਤੀ ਜਿਹੜੀ ਇਹ ਹੁੰਦੀ ਹੈ ਕਿ ਤੁਹਾਡੀ ਜਿਹੜੀ ਪ੍ਰਮੋਸ਼ਨ ਕਹਿ ਲਓ ਜਾਂ ਇੱਕ ਪਪੂਲੈਰਿਟੀ ਉਦੋਂ ਬਣੀ ਕਿ ਜਦੋਂ ਤੁਹਾਡੀ ਫੋਟੋ ਆ ਜਿਹੜੀ ਸੋਸ਼ਲ ਮੀਡੀਆ ਦੇ ਚਾਰੇ ਪਾਸੇ ਵਾਇਰਲ ਹੁੰਦੀ ਹੈ ਕਿ ਸਿਟਿੰਗ ਮੇਅਰ ਨੂੰ ਇਹਨਾਂ ਵੱਲੋਂ ਦਮਨਪ੍ਰੀਤ ਜੀ ਵੱਲੋਂ ਹਰਾਇਆ ਗਿਆ, ਦਮਨਪ੍ਰੀਤ ਜੀ ਵੱਲੋਂ ਜਿਹੜੀ ਸੀਟ ਵਿਨ ਕੀਤੀ ਗਈ। ਉਦੋਂ ਜਜ਼ਬਾਤ ਕਿੱਦਾਂ ਦੇ ਜਦੋਂ ਚਾਰੇ ਪਾਸੇ ਦੋਸਤਾਂ ਦੇ, ਮਿੱਤਰਾਂ ਦੇ, ਰਿਸ਼ਤੇਦਾਰਾਂ ਦੇ? ਬਿਲਕੁਲ ਜੀ ਬਿਲਕੁਲ। ਮਤਲਬ ਤੁਸੀਂ ਯਕੀਨ ਨਹੀਂ ਕਰੋਗੇ, ਅੱਜ 3 ਦਿਨ ਹੋ ਗਏ ਨੇ ਤਾਂ ਮਤਲਬ ਹਲੇ ਵੀ ਕਈ ਬੰਦਿਆਂ ਦੀ ਇਹੀ ਕੰਪਲੇਂਟਸ ਹੈ, ਤੂੰ ਮੇਰਾ ਫੋਨ ਨਹੀਂ ਚੱਕ ਰਿਹਾ। ਹੁਣ ਮੈਂ ਤੁਹਾਡੇ ਨਾਲ ਬੈਠਾ, ਮੇਰਾ ਫੋਨ ਮੇਰੇ ਮੁੰਡੇ ਕੋਲ ਆ, ਘੱਟੋ ਘੱਟ 5-7 ਫੋਨ ਆ ਚੁੱਕੇ ਹੋਣੇ। ਸੋ ਇੱਦਾਂ ਕਰਕੇ ਫੋਨ ਵੀ ਬਹੁਤ ਆ ਰਹੇ ਨੇ। ਦੇਖੋ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਹੈ ਉਹ ਸਪੈਸ਼ਲ ਮੈਨੂੰ ਫੋਨ ਕਰ ਰਹੇ ਨੇ, ਮੇਰੇ ਯਾਰ ਦੋਸਤ, ਮੇਰੇ ਪਰਿਵਾਰ। ਦੇਖੋ ਜਿਹੜੀ ਇਹ ਜਿੱਤ ਹੋਈ ਹੈ ਨਾ, ਇਹ ਮੇਰੀ ਇਕੱਲੇ ਦੀ ਜਿੱਤ ਨਹੀਂ ਹੈ, ਇਹ ਮੇਰੇ ਪਰਿਵਾਰ ਦੀ ਜਿੱਤ ਹੈ। ਮੇਰਾ ਪਰਿਵਾਰ ਪਲੱਸ ਮੇਰੇ ਵਾਰਡ ਵਾਸੀਆਂ ਦੀ ਜਿੱਤ ਹੈ। ਵਾਰਡ ਵਾਸੀਆਂ ਦੀ ਮਿਹਨਤ, ਮੇਰੇ ਪਰਿਵਾਰ ਦੀ ਮਿਹਨਤ ਅੱਜ ਇਹ ਰੰਗ ਲਿਆਈ ਹੈ, ਕਿਉਂਕਿ ਇਹ ਜਿਹੜੀ ਵੋਟਾਂ ਮਿਲੀਆਂ ਨੇ ਇਹ ਕੇਜਰੀਵਾਲ ਰੋਲ ਮਾਡਲ ਨੂੰ ਮਿਲੀ ਹੈ। ਮੈਨੂੰ ਸ਼ਾਇਦ ਘੱਟ ਮਿਲੀਆਂ ਹੋਣ, ਬਟ ਕੇਜਰੀਵਾਲ ਜੀ ਨੇ ਦਿੱਲੀ ਦਾ ਨਕਸ਼ਾ ਬਦਲਤਾ। ਇਹ ਵੋਟਾਂ ਉਹਨੂੰ ਮਿਲੀਆਂ ਔਰ ਜਨਤਾ ਹੁਣ ਬਦਲਾਵ ਚਾਹੁੰਦੀ ਹੈ, ਔਰ ਅਸੀਂ ਵੀ 22 ਸੈਕਟਰ ਦਾ 23 ਸੈਕਟਰ ਦਾ ਨਕਸ਼ਾ ਬਦਲਾ। ਪੰਜਾਬ ਬਾਰੇ ਕੀ ਸੋਚਦੇ ਹੋ ਕਿ ਪੰਜਾਬ ਦੇ ਵਿੱਚ ਇਲੈਕਸ਼ਨ, ਵਿਧਾਨ ਸਭਾ ਇਲੈਕਸ਼ਨ ਹੋਣ ਜਾ ਰਿਹਾ ਹੈ, ਸਰਗਰਮੀਆਂ ਤੇਜ਼ ਆ, ਆਮ ਆਦਮੀ ਪਾਰਟੀ ਉੱਥੇ ਵੀ ਦਾਅਵੇ ਕਰ ਰਹੀ ਹੈ, ਪੰਜਾਬ ਬਾਰੇ ਕੀ ਦੇਖਦੇ? ਦੇਖੋ ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਸਾਨੂੰ ਆਮ ਆਦਮੀ ਪਾਰਟੀ ਨੂੰ ਪਿਆਰ ਮਿਲਿਆ, ਉਹ ਪਿਆਰ ਇਸ ਕਰਕੇ ਮਿਲਿਆ, ਪਹਿਲੀ ਵਾਰ MC ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ, 14 ਸੀਟਾਂ ਕੱਢੀਆਂ ਨੇ। ਜਨਤਾ ਨੇ ਪਿਆਰ ਦਿੱਤਾ ਕੇਜਰੀਵਾਲ ਰੋਲ ਮਾਡਲ ਨੂੰ, ਕਿਉਂਕਿ ਜਨਤਾ ਬਦਲਾਵ ਚਾਹੁੰਦੀ ਹੈ। ਸੇਮ ਹੀ ਹਾਲਾਤ ਇਸ ਟਾਈਮ ਪੰਜਾਬ ਦੇ ਨੇ। ਪੰਜਾਬ ਦੇ ਵਿੱਚ 2 ਹੀ ਸਿਆਸੀ ਪਾਰਟੀਆਂ ਨੇ, ਅਕਾਲੀ, BJP ਜਾਂ ਤੁਹਾਡੀ ਕਾਂਗਰਸ, ਜਾਂ ਹੁਣ ਨਵੀਂ ਕਾਂਗਰਸ ਪਾਰਟ 2 ਲਾ ਲਓ ਜਾਂ BJP ਪਾਰਟ 2 ਲਾ ਲਓ। ਸੋ ਬੰਦੇ ਉਹੀ ਨੇ, ਚਿਹਰੇ ਹੋਈ ਨੇ, ਉਹੀ ਨੇ, ਉਹਨਾਂ ਨੂੰ ਸਿਰਫ ਆਪਣੀ ਕੁਰਸੀ ਦਾ ਪਤਾ ਹੈ, ਵਿਕਾਸ ਦਾ ਨਹੀਂ ਪਤਾ। ਤੇ ਪੰਜਾਬ ਦੀ ਜਨਤਾ ਵੀ ਡੈਫੀਨੇਟਲੀ ਬਦਲਾਵ ਚਾਹੁੰਦੀ ਹੈ। ਔਰ ਇਸ ਵਾਰੀ ਤੁਸੀਂ ਦੇਖਣਾ
101% ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ ਔਰ ਜੋ ਦਿੱਲੀ ਰੋਲ ਮਾਡਲ ਬਣਿਆ ਉਹ ਚੰਡੀਗੜ੍ਹ ਰੋਲ ਮਾਡਲ ਬਣ ਜਾਣਾ ਹੈ, ਫਿਰ ਉਹ ਪੰਜਾਬ ਰੋਲ ਮਾਡਲ ਬਣ ਜਾਣਾ ਹੈ, ਫਿਰ ਇਹਨਾਂ ਸਾਰਿਆਂ ਦਾ ਪ੍ਰਭਾਵ ਗੋਆ ਵੀ ਪਏਗਾ, ਉੱਤਰਾਖੰਡ ਵੀ ਪਏਗਾ ਔਰ ਇੱਕ ਦਿਨ ਆਏਗਾ ਸਾਡੇ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣ ਜਾਣਗੇ। ਇਹ ਬੀਜੇਪੀ ਦੀਆਂ ਜੜ੍ਹਾਂ ਕੱਢਣੀਆਂ ਆਪਾਂ, ਇਹ ਜੜ੍ਹਾਂ ਚੰਡੀਗੜ੍ਹ ਤੋਂ ਵੱਢਣੀਆਂ ਸ਼ੁਰੂ ਹੋ ਚੁੱਕੀਆਂ ਨੇ, ਪੰਜਾਬ 'ਚ ਵੱਢਾਂਗੇ, ਹੌਲੀ ਹੌਲੀ ਸਾਰੇ ਦੇਸ਼ 'ਚ ਫੈਲਾਂਗੇ। ਜਦੋਂ ਕੇਜਰੀਵਾਲ ਜੀ ਬਣ ਗਏ ਪ੍ਰਧਾਨ ਮੰਤਰੀ ਤਾਂ ਸ਼ਾਇਦ ਹੀ ਕੋਈ ਬੱਚਾ ਭੁੱਖਾ ਸੋਏਗਾ। ਨਹੀਂ, ਪੰਜਾਬ ਦੇ ਵਿੱਚ ਤਾਂ ਸਿਆਸੀ ਪਾਰਟੀਆਂ ਇਹ ਵੀ ਕਹਿੰਦੀਆਂ ਕਿ ਜਿਹੜੀ ਕੇਜਰੀਵਾਲ ਸਾਹਿਬ ਨੇ ਇਹ ਬੀਜੇਪੀ ਦਾ ਪਾਰਟ 2 ਨੇ ਜਾਂ ਬੀਜੇਪੀ ਦੀ ਬੀ ਟੀਮ ਦਾ ਹਿੱਸਾ ਨੇ, ਇਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਜਾ ਰਹੇ ਆ। ਦੇਖੋ, ਜਦੋਂ ਕਿਸੇ ਬੰਦੇ ਨੇ ਸੇਵਾ ਕਰਨੀ ਹੁੰਦੀ, ਸੇਵਾ ਭਾਵਨਾ ਉਹਦੇ ਅੰਦਰ ਹੁੰਦੀ ਹੈ, ਉਹਨੇ ਸੇਵਾ ਕਰਨੀ ਹੈ, ਪਰ ਜਦੋਂ ਪਾਰਟੀ ਉਹਨੂੰ ਸੇਵਾ ਕਰਨ ਨਾ ਦੇਵੇ, ਹਾਈ ਕਮਾਂਡ ਆਪਣੀ ਚੀਜ਼ਾਂ ਚਲਾਉਣ, ਤਾਂ ਕੋਈ ਵੀ ਆਮ ਆਦਮੀ ਪਾਰਟੀ 'ਚ ਆ ਕੇ ਆਮ ਇਨਸਾਨ ਇਮਾਨਦਾਰ ਇਨਸਾਨ ਜੁੜ ਸਕਦਾ। ਸੋ ਬੀਜੇਪੀ ਦੇ ਵੀ ਕਾਫੀ ਜੁੜੇ ਹੋਏ ਨੇ, ਕਾਂਗਰਸ ਦੇ ਵੀ ਕਾਫੀ ਜੁੜੇ ਹੋਏ ਨੇ, ਇੱਧਰੋਂ ਟੁੱਟ ਕੇ ਉੱਧਰ ਵੀ ਗਏ ਨੇ। ਗੱਲ ਇਹ ਹੈ ਵੀ ਕੇਜਰੀਵਾਲ ਸਾਹਿਬ ਦੀ ਸੋਚ ਨਹੀਂ, ਇੱਕ ਹੋਰ ਜਿਹੜਾ ਕਿ ਤੁਹਾਡੇ ਜਵਾਬ ਦੇ ਵਿੱਚੋਂ ਇਹ ਸਵਾਲ ਉੱਠ ਰਿਹਾ ਕਿ ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ? ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਨ੍ਹਾਂ 'ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਿਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਕਰਨਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਦਿੰਦੇ ਤਾਂ ਪਾਰਟੀ ਨਾ ਛੱਡਦੇ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ, ਸ਼੍ਰੀ ਪ੍ਰਦੀਪ ਛਾਬੜਾ ਜੀ 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ, 14 ਸੀਟਾਂ ਲੈ ਕੇ ਆਏ ਨੇ, ਪਿਆਰ ਮਿਲਿਆ ਜਨਤਾ ਦਾ। ਕੇਜਰੀਵਾਲ ਸਾਹਿਬ ਨੇ ਜਦੋਂ ਦਿੱਲੀ ਦੇ ਵਿੱਚ ਕੰਮ ਕਰਨੇ ਸ਼ੁਰੂ ਕੀਤੇ ਤਾਂ ਉਦੋਂ ਉੱਥੇ ਉਹਨਾਂ ਦੀ ਸਰਕਾਰ ਨਹੀਂ ਬਣੀ। ਕਿੰਨੀ ਸੀਟਾਂ ਸੀ? 32। ਸਰਕਾਰ ਨਹੀਂ ਬਣੀ, ਨਹੀਂ ਸੈਟਿੰਗ ਹੋਈ, ਦੁਬਾਰਾ ਇਲੈਕਸ਼ਨ ਹੋਈ, ਕਿੰਨੀ ਸੀਟਾਂ ਆਈਆਂ? 67। ਇਹ ਸਿਰਫ 2 ਮਹੀਨੇ 'ਚ ਕੰਮ ਦਾ ਹੀ ਨਤੀਜਾ ਸੀ, 32 ਤੋਂ 67 ਹੋ ਗਿਆ। ਸੋ ਸੋਚ ਹੈ ਉਸ ਬੰਦੇ ਦੀ, ਕਿਉਂਕਿ ਉਹ ਵੀ ਸਿਸਟਮ ਤੋਂ ਪਰੇਸ਼ਾਨ ਹੋ ਕੇ ਆਪਣੀ ਜੌਬ ਤੋਂ ਅਸਤੀਫਾ ਦਿੱਤਾ, ਅੰਦੋਲਨ 'ਚ ਬੈਠੇ, ਪਾਰਟੀ ਤਿਆਰ ਕੀਤੀ। ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ, ਵੀ ਗੰਦਗੀ ਤੇ ਝਾੜੂ ਫੇਰਨਾ। ਸੋ ਇੱਕ ਉਹਨਾਂ ਦਾ ਜਿਹੜਾ ਮਿਹਨਤ ਕੀਤੀ ਹੋਈ ਦਿੱਲੀ ਦੀ, ਅੱਜ ਚੰਡੀਗੜ੍ਹ 'ਚ ਰੰਗ ਲਿਆਈ ਹੈ ਔਰ ਪੰਜਾਬ 'ਚ ਵੀ ਲੈ ਕੇ ਆਈ। ਸੋ ਇਹ ਸਨ ਦਮਨਪ੍ਰੀਤ ਸਿੰਘ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਜੇਤੂ ਰਹੇ ਨੇ। ਇਹਨਾਂ ਵੱਲੋਂ ਕਿਹਾ ਇਹ ਵੀ ਜਾ ਰਿਹਾ ਕਿ ਜਿਹੜੇ ਇਸ ਵਾਰਡ ਦੇ ਲੋਕ ਨੇ ਉਹਨਾਂ ਨੇ ਇਹਨਾਂ 'ਤੇ ਭਰੋਸਾ ਕੀਤਾ ਤੇ ਇਹ ਵੀ ਉਹਨਾਂ ਦੇ ਭਰੋਸੇ ਨੂੰ ਪੂਰਨ ਤੌਰ 'ਤੇ ਨਿਭਾਉਣਗੇ। ਪਰ ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾਂਦੇ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਇਹਨਾਂ ਵੱਲੋਂ ਨਿਭਾਈਆਂ ਜਾਂਦੀਆਂ। ਸੋ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਦੇ ਰਹਾਂਗੇ। ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ। ਠੇਕੇ ਦੇ ਦਿੱਤੇ ਬਾਥਰੂਮਸ ਦੇ, ਠੇਕੇ ਦੇ ਦਿੱਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ। ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ। ਜਿਹੜੀ ਇਹ ਸਥਿਤੀ ਹੈ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ MLAs ਨੇ, ਚਾਹੇ ਉਹ ਕਾਉਂਸਲਰ ਨੇ,
ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ ਉਹਨਾਂ ਨੂੰ ਖਰੀਦ ਲਿਆ ਜਾਵੇ। ਇਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ। ਬੀਜੇਪੀ ਦਾ ਨਾ ਇਹ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਂਡ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਂਡ ਦੇ ਨਾਲ ਹਾਂ, ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਂਡ। ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ ਹੈ? ਕਿਉਂਕਿ ਬਹੁਤ ਸਾਰੇ ਇਦਾਂ ਦੇ ਲੋਕ ਆ ਜਿਹੜੇ ਜਿਹਨਾਂ ਦੇ ਕਰਪਸ਼ਨ ਚਾਰਜ 'ਚ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਦਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਭਾਜੀ ਨਹੀਂ ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਨਹੀਂ ਦਿੰਦੇ ਤਾਂ ਪਾਰਟੀ ਨਾ ਛੱਡੋ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ ਸ਼੍ਰੀ ਪ੍ਰਦੀਪ ਸ਼ਰਮਾ, 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ 14 ਸੀਟਾਂ ਲੈ ਕੇ ਪਿਆਰ ਮਿਲਿਆ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਹੁੰਦਾ ਤੇ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਪ੍ਰਾਪਤ ਹੁੰਦੀ ਹੈ ਤੇ ਇਸ ਜਿੱਤ ਦੌਰਾਨ ਜਿਹੜੀ ਸਭ ਤੋਂ ਖਾਸ ਸੀਟ ਰਹਿੰਦੀ ਹੈ ਉਹ ਹੈ ਸੈਕਟਰ 22 ਦੀ, ਜਿੱਥੋਂ ਕਿ ਕਾਉਂਸਲਰ ਦਮਨਪ੍ਰੀਤ ਸਿੰਘ ਬਾਦਲ ਜੋ ਕਿ ਜਿੱਤਦੇ ਆ ਤੇ ਪ੍ਰੈਜ਼ੈਂਟ ਜੋ ਸਿਟਿੰਗ ਮੇਅਰ ਹੈ ਉਹਨੂੰ ਸ਼ਿਕਸ਼ ਦਿੰਦੇ ਆ। ਦਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਰ, ਥੈਂਕ ਯੂ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ, ਕਿੱਦਾਂ ਦੀ ਸਿਚੁਏਸ਼ਨ ਸੀ? ਸਿਚੁਏਸ਼ਨ ਬਹੁਤ ਹੀ ਵਧੀਆ ਸੀਗੀ ਜੀ, ਕਿਉਂਕਿ ਜਦੋਂ ਅਸੀਂ ਸਿਸਟਮ ਤੋਂ ਪਰੇਸ਼ਾਨ ਹੋ ਗਏ, ਕਰਪਟ ਸਿਸਟਮ ਤੋਂ, ਸਾਡੇ ਕੋਲ ਪਹਿਲਾਂ ਨਾ ਵਿਕਲਪ ਨਹੀਂ ਹੁੰਦਾ ਸੀ, ਜਾਂ ਕਾਂਗਰਸ ਜਾਂ ਬੀਜੇਪੀ, ਜਾਂ ਕਾਂਗਰਸ ਜਾਂ ਬੀਜੇਪੀ। ਬਟ ਜੋ ਕੇਜਰੀਵਾਲ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ, ਜੋ ਉਹਨਾਂ ਦਾ ਰੋਲ ਮਾਡਲ ਹੈ, ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਂ ਉਹਨਾਂ ਨੂੰ ਜੁਆਇਨ ਕੀਤਾ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਕਰੋਨਾ ਕਾਲ ਤੋਂ ਹੀ ਸੋਸ਼ਲ ਵਰਕਿੰਗ ਸਾਡੀ ਚੱਲ ਰਹੀ ਹੈ, ਸੇਵਾਵਾਂ ਸਾਡੀਆਂ ਚੱਲ ਰਹੀਆਂ ਸੰਸਥਾਵਾਂ ਦੇ ਨਾਲ ਮਿਲ ਕੇ। ਸੋ ਆਪਣੇ ਵਾਰਡ ਦੇ ਵਿੱਚ ਜਨਤਾ ਨਾਲ ਵਿਚਰਦੇ ਰਹਿੰਦੇ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ। ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ, ਠੇਕੇ ਦੇਤੇ, ਬਾਥਰੂਮਸ ਦੇ ਠੇਕੇ ਦੇਤੇ, ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ ਤੇ ਇਸ ਸਿਸਟਮ ਤੋਂ ਮੈਂ ਹੋ ਗਿਆ ਸੀ ਪਰੇਸ਼ਾਨ। ਸਿਸਟਮ ਚੇਂਜ ਕਰਨ ਲਈ ਨਾ ਸਿਸਟਮ 'ਚ ਆਉਣਾ ਪੈਂਦਾ। ਜੀ ਜੀ ਜੀ। ਨਾਰੇ ਲਾ ਕੇ ਨਹੀਂ ਹੁੰਦਾ, ਭਗਤ ਸਿੰਘ ਤੇਰੀ ਸੋਚ ਤੇ ਪੈਰਾ ਦਿਆਂਗੇ ਠੋਕ ਕੇ, ਭਗਤ ਸਿੰਘ ਬਣਨਾ ਪੈਂਦਾ, ਫਾਂਸੀ ਚੜ੍ਹਨਾ ਪੈਂਦਾ। ਸੋ ਵਾਹਿਗੁਰੂ ਅੱਗੇ ਅਰਦਾਸ ਕੀਤੀ ਔਰ ਮੈਦਾਨ 'ਚ ਉਤਰ ਗਏ ਔਰ ਘਰ ਘਰ ਜਾ ਕੇ ਜਨਤਾ ਨੂੰ, ਵਾਰਡ ਵਾਸੀਆਂ ਨੂੰ ਅਸੀਂ ਕੇਜਰੀਵਾਲ ਰੋਲ ਮਾਡਲ ਸਮਝਾਇਆ। ਕੇਜਰੀਵਾਲ ਦੇ ਨਾਮ ਦੇ ਅੱਗੇ ਰੋਲ ਮਾਡਲ ਇਸ ਕਰਕੇ ਲੱਗਦਾ ਕਿਉਂਕਿ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਕੰਮ ਕੀਤੇ ਨੇ, ਕੰਮ ਦੇ ਹੀ ਕਰਕੇ ਰੋਲ ਮਾਡਲ ਲੱਗਿਆ। ਕੋਈ ਵੀ ਸੀਐਮ ਨਹੀਂ ਹੈ ਜਿਹਦੇ ਨਾਮ ਦੇ ਅੱਗੇ ਰੋਲ ਮਾਡਲ ਲੱਗਦਾ। ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਜਿਹੜੀ ਭਾਜਪਾ ਵੱਲੋਂ ਕਾਉਂਸਲਰ ਨੂੰ ਖਰੀਦਣ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ ਜੀ, ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ, ਔਰ ਇਹ ਜ਼ਮੀਰ ਵਿਕਦੀ ਨਹੀਂ। ਜਿੰਨਾ ਮਰਜ਼ੀ ਲਾਲਚ ਉਹ ਦੇ ਦੇਣ,
ਆਮ ਆਦਮੀ ਪਾਰਟੀ ਲਈ ਜੁੜਿਆ, ਖੜਾ ਹੋਇਆ, ਜਿੱਤਿਆ, ਹੋਰ ਆਮ ਆਦਮੀ ਪਾਰਟੀ ਲਈ ਹੀ ਕੰਮ ਕਰਦਾ ਰਹਾਂਗਾ। ਸੋ ਇਹ ਵਰਕਾ ਹੀ ਪਾੜ ਦੇਣ ਕਿ ਮੈਂ ਇੱਥੋਂ ਉਹਨਾਂ ਕੋ ਨਹੀਂ, ਜਿਹੜੇ ਬਾਕੀ ਕਾਉਂਸਲਰਸ ਨੂੰ ਤਾਲਮੇਲ ਕੀਤਾ ਜਾ ਰਿਹਾ, ਉਹਨਾਂ ਨਾਲ ਟਾਈ ਅਪ ਕੀਤਾ ਜਾ ਰਿਹਾ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ? ਦੇਖੋ offer ਆ ਰਹੀ ਹੈ, ਕੀ ਸਾਡੇ ਜਿੰਨੇ ਵੀ ਇਹ 14 ਯੋਧੇ ਜਿੱਤ ਕੇ ਆਏ ਨੇ, ਵੈਸੇ ਸਾਡੇ 35 ਯੋਧੇ ਨੇ ਜਿਨ੍ਹਾਂ ਨੇ ਲੜਾਈ ਲੜੀ ਹੈ, ਕਿਉਂਕਿ ਦੇਖੋ ਹਾਰ ਜਿੱਤ ਇੱਕ ਦੀ ਹੁੰਦੀ ਹੈ। ਸੋ 14 ਯੋਧੇ ਸਾਡੇ ਜਿੱਤ ਕੇ ਆਏ ਨੇ। ਸੋ ਇਹ 14 ਦੇ 14 ਯੋਧੇ ਇਹ ਵਿਕਣ ਵਾਲੇ ਨਹੀਂ ਹੈ, ਕਿਉਂਕਿ ਇਹਨਾਂ ਚੋਂ ਕਈ ਟੀਚਰ ਨੇ, ਕੋਈ ਸੀਏ ਹੈ ਤੇ ਕੋਈ ਪ੍ਰੋਪਰਟੀ ਡੀਲਰ ਹੈ ਤੇ ਕੋਈ ਟੈਕਸੀ ਡਰਾਈਵਰ ਹੈ ਤੇ ਮੈਂ ਢਾਬੇ ਵਾਲਾ। ਸੋ ਸਾਡਾ ਇੱਕ ਈਮਾਨ ਹੈ, ਸਾਡੇ ਕੋਲ ਜ਼ਮੀਰ ਹੈ, ਉਹ ਵਿਕਣ ਵਾਲੀ ਨਹੀਂ ਹੈ। ਸੋ ਅਸੀਂ ਪੋਲੀਟਿਕਸ ਦੇ ਵਿੱਚ ਇਸ ਕਰਕੇ ਆਏ ਹਾਂ ਕਿਉਂਕਿ ਅਸੀਂ ਇਹ ਕਰਪਟ ਸਿਸਟਮ ਤੋਂ ਰਾਜਨੀਤੀ ਦੀ ਜਿਹੜੀ ਸਥਿਤੀ ਆ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ, ਕਿਉਂਕਿ ਸਰਕਾਰਾਂ ਤੋੜੀਆਂ ਵੀ ਬਹੁਤ ਗਈਆਂ। ਜੇ ਆਪਾਂ ਪੂਰੇ ਭਾਰਤ ਦੀ ਗੱਲ ਕਰੀਏ, ਇਹ ਦੇਖੋ ਬੀਜੇਪੀ ਦਾ ਨਾ ਇੱਕ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਨ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ, ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ। ਜਿਹੜੇ ਖਰੀਦਣ ਦੀ ਗੱਲ ਹੋਈ ਹੈ, ਕਿਉਂਕਿ ਮੇਰਾ ਵਾਰ-ਵਾਰ ਪੁੱਛਣ ਦਾ ਮਕਸਦ ਇਹ ਹੈ ਕਿ ਆਖਿਰ ਕੀਮਤ ਕੀ ਤੈਅ ਕਰ ਰਹੇ ਨੇ? ਇੱਕ ਕਾਉਂਸਲਰ ਦੀ ਕੀ ਕੀਮਤ ਤੈਅ ਕੀਤੀ ਜਾ ਰਹੀ ਹੈ? ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ, ਮੈਂ ਕਿਵੇਂ ਦੱਸ ਸਕਦਾ ਕੀ ਤੈਅ ਕੀ ਗੱਲਬਾਤ? ਆਪਸੇ ਤਾਲਮੇਲ ਤਾਂ ਹੁੰਦਾ ਹੀ ਹੈ। ਹਾਲੇ ਤੱਕ ਮੇਰੇ ਮਤਲਬ ਸੰਗਿਆਨ ਚ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਇੱਦਾਂ ਦੀ ਜਦੋਂ ਤੁਸੀਂ ਜਿਹੜੀ ਵੋਟਾਂ ਦੀ ਗਿਣਤੀ ਹੁੰਦੀ ਹੈ, ਉਸ ਸਮੇਂ ਦੇ ਦਿਲ ਦੇ ਹਾਲਾਤ ਕੀ ਸੀ? ਕੀ ਸਿਚੁਏਸ਼ਨ ਸੀ ਜਦੋਂ ਅੰਦਰ ਮਸ਼ੀਨਾਂ ਖੁੱਲੀਆਂ ਜਾ ਰਹੀਆਂ ਸੀ, ਵੋਟਾਂ ਗਿਣੀਆਂ ਜਾ ਰਹੀਆਂ ਸੀ? ਉਦੋਂ ਕਿਵੇਂ ਦਾ ਲੱਗਦਾ ਸੀ ਕਿ ਯਾਰ ਇੱਕ ਆਮ ਇਨਸਾਨ ਤੇ ਦੂਜੇ ਪਾਸੇ ਸਿਟਿੰਗ ਮੇਅਰ? ਦੇਖੋ ਜਦੋਂ ਬੈਲਟ ਬਾਕਸ ਖੁੱਲੇ ਇੱਕ ਵਾਰੀ ਤਾਂ ਲੱਗ ਰਿਹਾ ਸੀ ਵੀ ਹੁਣ ਕੀ ਹੋਏਗਾ, ਪਰ ਜਿਵੇਂ ਪਹਿਲਾ ਰਾਊਂਡ ਹੋਇਆ ਤੇ ਮੈਂ 55 ਵੋਟਾਂ ਦੀ ਲੀਡ ਤੇ ਆਇਆ। ਪਹਿਲੇ ਰਾਊਂਡ ਦਾ ਰਿਜ਼ਲਟ ਆਇਆ 55 ਵੋਟਾਂ ਦੀ ਲੀਡ ਤੇ, ਤਾਂ ਮੈਂ ਉਸੇ ਟਾਈਮ ਆਪਣੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਤਾ। ਸੋ ਦੂਜੇ ਰਾਊਂਡ ਦੇ ਵਿੱਚ 356 355 ਦੀ ਲੀਡ ਹੋ ਗਈ, ਤੀਜੇ ਰਾਊਂਡ 'ਚ 400 ਕੁਛ ਦੀ, ਔਰ ਜਿੱਦਾਂ ਹੀ ਆਖਰੀ ਰਾਊਂਡ ਆਇਆ ਉਹ 828 ਤੇ ਕਾਊਂਟਿੰਗ ਕਲੋਜ਼ ਸੀ। ਸੋ ਇੱਕ ਵਾਰੀ ਤਾਂ ਦੇਖੋ ਡਰ ਲੱਗਦਾ ਹੀ ਹੈ ਵੀ ਵਾਕਈ ਮੈਂ ਜਨਤਾ ਦੀ ਉਮੀਦਾਂ ਤੇ, ਜਨਤਾ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਹੈ ਤੇ ਮੈਂ ਹੁਣ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਨਾ, ਤੇ ਇੱਕ ਵਾਰੀ ਤਾਂ ਲੱਗਦਾ ਹੀ ਹੈ ਜੀ। ਹੁਣ ਕਿਸ ਤਰ੍ਹਾਂ ਦੇ ਕੰਮ ਕਰਨੇ ਆ ਲੋਕਾਂ ਵਾਸਤੇ? ਇਹ ਤੁਹਾਡੇ ਜਿਹੜਾ ਵਾਰਡ ਹੈ, ਉਸ ਵਾਰਡ ਦੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਉਹਨਾਂ ਵਾਸਤੇ ਕਿਸ ਤਰ੍ਹਾਂ ਦੇ ਕੰਮ ਕਰਨੇ? ਸਾਡੇ ਵਾਰਡ ਦੇ ਵਿੱਚ ਨਾ ਹਰ ਥਾਂ ਅਲੱਗ-ਅਲੱਗ ਪਰੇਸ਼ਾਨੀ ਹੈ, ਦਿੱਕਤ ਹੈ, ਔਰ ਕੋਈ ਜ਼ਿਆਦਾ ਵੱਡੀ ਨਹੀਂ ਹੈ। ਮਤਲਬ ਜਿਵੇਂ ਮੈਂ ਵੋਟ ਮੰਗਣ ਕਿਸੇ ਦੇ ਘਰ ਗਿਆ ਤਾਂ ਬਜ਼ੁਰਗ ਮਾਤਾ ਬਾਹਰ ਬੈਠੀ ਹੈ, ਤਾਂ ਉਹ ਕਹਿੰਦੀ ਬੱਚੇ ਮੇਰੇ ਘਰ ਦੇ ਬਾਹਰ ਨਾ ਧੁੱਪ ਨਹੀਂ ਆਉਂਦੀ, ਆ ਪੇੜ ਕਟਵਾਉਣੇ। ਸੋ ਇੱਦਾਂ ਮਤਲਬ ਇੱਦਾਂ ਦੇ ਵੀ ਕੰਮ ਹੈਗੇ ਨੇ, ਔਰ ਅਸੀਂ ਇੱਕ ਬੜਾ ਹੀ ਸਿਸਟਮੈਟਿਕ ਵੇ ਨਾਲ ਪ੍ਰਾਇਓਰਟੀ ਬੇਸਿਸ ਨਾਲ ਜਨਤਾ ਦੇ ਵਿੱਚ ਵਿਚਰਨਾ, ਉਹਨਾਂ ਨੂੰ ਪੁੱਛਣਾ ਵੀ ਤੁਹਾਡੀ ਪ੍ਰਾਇਓਰਟੀਜ਼ ਕੀ ਹੈ। ਕਿਉਂਕਿ ਸਾਡੇ 22 ਸੈਕਟਰ ਦੇ ਵਿੱਚ 35 ਪਾਰਕਸ ਨੇ ਜਿਹਦਾ ਠੇਕਾ 21 ਬੰਦੇ ਕੋਲ ਹੈ, ਉਹ ਵੀ ਇਹਨਾਂ ਦਾ ਲੀਡਰ ਹੈ ਬੀਜੇਪੀ ਦਾ। ਕਿਉਂਕਿ ਤੁਹਾਨੂੰ ਪਤਾ ਇਹਨਾਂ 'ਚ ਭ੍ਰਿਸ਼ਟਾਚਾਰ ਭਰਿਆ ਪਿਆ, ਆਪਣੇ ਰਿਸ਼ਤੇਦਾਰਾਂ ਨੂੰ ਦੇਈ ਜੋ ਠੇਕੇ, ਪੈਸੇ ਦੇਈ ਜੋ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ MOU ਚੈੱਕ ਕਰਨਾ ਵੀ ਕਿਸ ਸ਼ਰਤਾਂ 'ਤੇ ਤੁਹਾਨੂੰ ਇਹ ਮਿਲਿਆ, ਔਰ ਸ਼ਰਤਾਂ ਪੂਰੀਆਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਔਰ ਇੱਦਾਂ ਹੀ ਸਾਡੇ ਪਬਲਿਕ ਟੋਇਲਟਸ ਨੇ, ਉਹਦੇ ਠੇਕੇ ਵੀ ਉਹਦੇ ਕੋਲ ਹੀ ਨੇ। ਸੋ ਬਹੁਤ ਵੱਡਾ ਇਹਨਾਂ ਦੇ ਵਿੱਚ ਝੋਲ ਚਾਲ ਹੈ। ਪਹਿਲਾਂ ਤਾਂ ਇਹ ਝੋਲ ਚਾਲ ਖਤਮ ਕਰਨਾ ਪਏਗਾ, ਫਿਰ ਜਨਤਾ ਦੀ ਪ੍ਰਾਇਓਰਟੀ ਬੇਸਿਸ ਦੇ ਵਿੱਚ ਸਾਡੇ ਜਿਹੜੇ ਕੇਜਰੀਵਾਲ ਜੀ ਦੀ ਗਰੰਟੀਆਂ ਨੇ, ਪਾਣੀ, ਬਿਜਲੀ, ਹੈਲਥ, ਐਜੂਕੇਸ਼ਨ, ਸਫਾਈ, ਇਹਨਾਂ 'ਤੇ ਅਸੀਂ ਵਰਕਆਊਟ ਕਰਨਾ ਸ਼ੁਰੂ ਕਰ ਦੇਣਾ। ਕਿਉਂਕਿ ਬਹੁਤ ਸਾਰੇ ਇਹਦੇ 'ਚ ਸੀਨੀਅਰ ਆਪਣਾ ਅਫਸਰਸ ਹੁੰਦੇ ਨੇ, ਐਕਸੀਅਨਸ ਹੁੰਦੇ ਨੇ, ਹੈਲਥ ਅਫਸਰ ਹੁੰਦੇ ਨੇ, ਸਾਰਿਆਂ ਨੇ ਇੱਕ ਮੀਟਿੰਗ ਰੱਖਾਂਗੇ, ਉਹਨਾਂ ਨੂੰ ਪੁੱਛਾਂਗੇ ਤੁਸੀਂ ਕਿਹੜੇ, ਕਿਉਂਕਿ ਨਵਾਂ ਇਸ ਲਾਈਨ ਦੇ ਵਿੱਚ ਆ, ਪੋਲੀਟਿਕਸ ਮੈਨੂੰ ਆਉਂਦੀ ਨਹੀਂ ਹੈ, ਕੰਮ ਕਰਨੇ ਮੈਨੂੰ ਆਉਂਦੇ ਨੇ। ਸੋ ਜੋ ਕੰਮ ਕਰਨ ਦੀ ਸਟ੍ਰੈਟਜੀ ਬਣੇਗੀ ਉਹ ਕੰਮ ਅਸੀਂ ਕਰਾਂਗੇ। ਮੇਅਰ ਦੀ ਦੌੜ ਵਿੱਚ ਹੈਗੇ ਹੋ? ਇਹ ਵੀ ਪਾਰਟੀ ਹਾਈ ਕਮਾਂਡ ਦਾ ਫੈਸਲਾ। ਮੇਅਰ ਨਹੀਂ, ਤੁਹਾਡਾ ਅੰਦਰੋਂ ਇੱਕ ਬੰਦੇ ਦੀ ਭਾਵਨਾਵਾਂ ਤਾਂ ਹੁੰਦੀਆਂ, ਜਜ਼ਬਾਤ ਹੁੰਦੇ ਆ। ਨਹੀਂ ਬਿਲਕੁਲ ਸਰ, ਜੇ ਹੁਣ ਪਾਰਟੀ ਹਾਈ ਕਮਾਂਡ ਮੈਨੂੰ ਕਹੇਗੀ ਕਿ ਅਸੀਂ ਤੁਹਾਨੂੰ ਐਜ਼ ਏ ਮੇਅਰ ਨੋਮੀਨੇਟ ਕਰ ਰਹੇ ਹਾਂ, ਤਾਂ ਮੈਂ ਬਿਲਕੁਲ ਉਹ ਵੀ ਸੇਵਾ ਨਿਭਾਵਾਂਗਾ। ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਰਿਜ਼ਰਵ ਹੈ ਸ਼ਾਇਦ ਨਾ, ਇਸ ਵਾਰੀ ਤਾਂ ਲੇਡੀਜ਼ ਰਿਜ਼ਰਵ ਹੈ, ਲੇਡੀਜ਼ ਰਿਜ਼ਰਵ ਹੈ। ਸੋ ਜਰਨਲ ਵੀ ਹੈ, ਫਿਰ SC ਹੈ, ਫਿਰ ਜਰਨਲ ਹੈ, ਫਿਰ ਜਨਰਲ। ਸੋ ਇੱਦਾਂ ਹੀ ਕਿੰਨਾ ਦਾ ਸਭ ਤੋਂ ਜ਼ਿਆਦਾ ਜਿਹੜੀ ਸਥਿਤੀ ਜਿਹੜੀ ਇਹ ਹੁੰਦੀ ਹੈ ਕਿ ਤੁਹਾਡੀ ਜਿਹੜੀ
ਪ੍ਰਮੋਸ਼ਨ ਕਹਿ ਲਓ ਜਾਂ ਇੱਕ ਪਪੂਲੈਰਿਟੀ ਉਦੋਂ ਬਣੀ ਕਿ ਜਦੋਂ ਤੁਹਾਡੀ ਫੋਟੋ ਆ ਜਿਹੜੀ ਸੋਸ਼ਲ ਮੀਡੀਆ ਦੇ ਚਾਰੇ ਪਾਸੇ ਵਾਇਰਲ ਹੁੰਦੀ ਹੈ ਕਿ ਸਿਟਿੰਗ ਮੇਅਰ ਨੂੰ ਇਹਨਾਂ ਵੱਲੋਂ ਦਮਨਪ੍ਰੀਤ ਜੀ ਵੱਲੋਂ ਹਰਾਇਆ ਗਿਆ, ਦਮਨਪ੍ਰੀਤ ਜੀ ਵੱਲੋਂ ਜਿਹੜੀ ਸੀਟ ਵਿਨ ਕੀਤੀ ਗਈ। ਉਦੋਂ ਜਜ਼ਬਾਤ ਕਿੱਦਾਂ ਦੇ ਜਦੋਂ ਚਾਰੇ ਪਾਸੇ ਦੋਸਤਾਂ ਦੇ, ਮਿੱਤਰਾਂ ਦੇ, ਰਿਸ਼ਤੇਦਾਰਾਂ ਦੇ? ਬਿਲਕੁਲ ਜੀ, ਬਿਲਕੁਲ। ਮਤਲਬ ਤੁਸੀਂ ਯਕੀਨ ਨਹੀਂ ਕਰੋਗੇ, ਅੱਜ 3 ਦਿਨ ਹੋ ਗਏ ਨੇ ਤਾਂ ਮਤਲਬ ਹਲੇ ਵੀ ਕਈ ਬੰਦਿਆਂ ਦੀ ਇਹੀ ਕੰਪਲੇਂਟਸ ਹੈ, ਤੂੰ ਮੇਰਾ ਫੋਨ ਨਹੀਂ ਚੱਕ ਰਿਹਾ। ਹੁਣ ਮੈਂ ਤੁਹਾਡੇ ਨਾਲ ਬੈਠਾ, ਮੇਰਾ ਫੋਨ ਮੇਰੇ ਮੁੰਡੇ ਕੋਲ ਆ, ਘੱਟੋ ਘੱਟ 5-7 ਫੋਨ ਆ ਚੁੱਕੇ ਹੋਣੇ ਆ। ਸੋ ਇੱਦਾਂ ਕਰਕੇ ਫੋਨ ਵੀ ਬਹੁਤ ਆ ਰਹੇ ਨੇ। ਦੇਖੋ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਹੈ ਉਹ ਸਪੈਸ਼ਲ ਮੈਨੂੰ ਫੋਨ ਕਰ ਰਹੇ ਨੇ, ਮੇਰੇ ਯਾਰ ਦੋਸਤ, ਮੇਰੇ ਪਰਿਵਾਰ। ਦੇਖੋ, ਜਿਹੜੀ ਇਹ ਜਿੱਤ ਹੋਈ ਹੈ ਨਾ, ਇਹ ਮੇਰੀ ਇਕੱਲੇ ਦੀ ਜਿੱਤ ਨਹੀਂ ਹੈ, ਇਹ ਮੇਰੇ ਪਰਿਵਾਰ ਦੀ ਜਿੱਤ ਹੈ। ਮੇਰਾ ਪਰਿਵਾਰ ਪਲੱਸ ਮੇਰੇ ਵਾਰਡ ਵਾਸੀਆਂ ਦੀ ਜਿੱਤ ਹੈ। ਵਾਰਡ ਵਾਸੀਆਂ ਦੀ ਮਿਹਨਤ, ਮੇਰੇ ਪਰਿਵਾਰ ਦੀ ਮਿਹਨਤ ਅੱਜ ਇਹ ਰੰਗ ਲਿਆਈ ਹੈ। ਕਿਉਂਕਿ ਇਹ ਜਿਹੜੀ ਵੋਟਾਂ ਮਿਲੀਆਂ ਨੇ, ਇਹ ਕੇਜਰੀਵਾਲ ਰੋਲ ਮਾਡਲ ਨੂੰ ਮਿਲੀ ਹੈ। ਮੈਨੂੰ ਸ਼ਾਇਦ ਘੱਟ ਮਿਲੀਆਂ ਹੋਣ, ਬਟ ਕੇਜਰੀਵਾਲ ਜੀ ਨੇ ਦਿੱਲੀ ਦਾ ਨਕਸ਼ਾ ਬਦਲਤਾ। ਇਹ ਵੋਟਾਂ ਉਹਨੂੰ ਮਿਲੀਆਂ ਔਰ ਜਨਤਾ ਹੁਣ ਬਦਲਾਵ ਚਾਹੁੰਦੀ ਹੈ ਔਰ ਅਸੀਂ ਵੀ 22 ਸੈਕਟਰ ਦਾ 23 ਸੈਕਟਰ ਦਾ ਨਕਸ਼ਾ ਬਦਲਾ। ਪੰਜਾਬ ਬਾਰੇ ਕੀ ਸੋਚਦੇ ਹੋ ਕਿ ਪੰਜਾਬ ਦੇ ਵਿੱਚ ਇਲੈਕਸ਼ਨ, ਵਿਧਾਨ ਸਭਾ ਇਲੈਕਸ਼ਨ ਹੋਣ ਜਾ ਰਿਹਾ ਹੈ, ਸਰਗਰਮੀਆਂ ਤੇਜ਼ ਆ, ਆਮ ਆਦਮੀ ਪਾਰਟੀ ਉੱਥੇ ਵੀ ਦਾਅਵੇ ਕਰ ਰਹੀ ਹੈ, ਪੰਜਾਬ ਬਾਰੇ ਕੀ ਦੇਖਦੇ? ਦੇਖੋ, ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਸਾਨੂੰ ਆਮ ਆਦਮੀ ਪਾਰਟੀ ਨੂੰ ਪਿਆਰ ਮਿਲਿਆ, ਉਹ ਪਿਆਰ ਇਸ ਕਰਕੇ ਮਿਲਿਆ, ਪਹਿਲੀ ਵਾਰ ਐਮਸੀ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ, 14 ਸੀਟਾਂ ਕੱਢੀਆਂ ਨੇ। ਜਨਤਾ ਨੇ ਪਿਆਰ ਦਿੱਤਾ ਹੈ ਕੇਜਰੀਵਾਲ ਰੋਲ ਮਾਡਲ ਨੂੰ, ਕਿਉਂਕਿ ਜਨਤਾ ਬਦਲਾਵ ਚਾਹੁੰਦੀ ਹੈ। ਸੇਮ ਹੀ ਹਾਲਾਤ ਇਸ ਟਾਈਮ ਪੰਜਾਬ ਦੇ ਨੇ। ਪੰਜਾਬ ਦੇ ਵਿੱਚ 2 ਹੀ ਸਿਆਸੀ ਪਾਰਟੀਆਂ ਨੇ, ਅਕਾਲੀ, ਬੀਜੇਪੀ ਜਾਂ ਤੁਹਾਡੀ ਕਾਂਗਰਸ, ਜਾਂ ਹੁਣ ਨਵੀਂ ਕਾਂਗਰਸ ਪਾਰਟ 2 ਲਾ ਲਓ ਜਾਂ ਬੀਜੇਪੀ ਪਾਰਟ 2 ਲਾ ਲਓ। ਸੋ ਬੰਦੇ ਉਹੀ ਨੇ, ਚਿਹਰੇ ਉਹੀ ਨੇ, ਉਹਨਾਂ ਨੂੰ ਸਿਰਫ ਆਪਣੀ ਕੁਰਸੀ ਦਾ ਪਤਾ ਹੈ, ਵਿਕਾਸ ਦਾ ਨਹੀਂ ਪਤਾ। ਤੇ ਪੰਜਾਬ ਦੀ ਜਨਤਾ ਵੀ ਡੈਫੀਨੇਟਲੀ ਬਦਲਾਵ ਚਾਹੁੰਦੀ ਹੈ ਔਰ ਇਸ ਵਾਰੀ ਤੁਸੀਂ ਦੇਖਣਾ 101% ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ ਔਰ ਜੋ ਦਿੱਲੀ ਰੋਲ ਮਾਡਲ ਬਣਿਆ ਉਹ ਚੰਡੀਗੜ੍ਹ ਰੋਲ ਮਾਡਲ ਬਣ ਜਾਣਾ ਹੈ, ਫਿਰ ਉਹ ਪੰਜਾਬ ਰੋਲ ਮਾਡਲ ਬਣ ਜਾਣਾ ਹੈ, ਫਿਰ ਇਹਨਾਂ ਸਾਰਿਆਂ ਦਾ ਪ੍ਰਭਾਵ ਗੋਆ ਵੀ ਪਏਗਾ, ਉੱਤਰਾਖੰਡ ਵੀ ਪਏਗਾ ਔਰ ਇੱਕ ਦਿਨ ਆਏਗਾ ਸਾਡੇ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣ ਜਾਣਗੇ। ਇਹ ਬੀਜੇਪੀ ਦੀਆਂ ਜੜ੍ਹਾਂ ਕੱਢਣੀਆਂ ਆਪਾਂ, ਇਹ ਜੜ੍ਹਾਂ ਚੰਡੀਗੜ੍ਹ ਤੋਂ ਵੱਢਣੀਆਂ ਸ਼ੁਰੂ ਹੋ ਚੁੱਕੀਆਂ ਨੇ। ਪੰਜਾਬ 'ਚ ਵੱਢਾਂਗੇ, ਹੌਲੀ ਹੌਲੀ ਸਾਰੇ ਦੇਸ਼ 'ਚ ਫੈਲਾਂਗੇ। ਜਦੋਂ ਕੇਜਰੀਵਾਲ ਜੀ ਬਣ ਗਏ ਪ੍ਰਧਾਨ ਮੰਤਰੀ ਤਾਂ ਸ਼ਾਇਦ ਹੀ ਕੋਈ ਬੱਚਾ ਭੁੱਖਾ ਸੋਏਗਾ। ਨਹੀਂ, ਪੰਜਾਬ ਦੇ ਵਿੱਚ ਤਾਂ ਸਿਆਸੀ ਪਾਰਟੀਆਂ ਇਹ ਵੀ ਕਹਿੰਦੀਆਂ ਕਿ ਜਿਹੜੀ ਕੇਜਰੀਵਾਲ ਸਾਹਿਬ ਨੇ ਇਹ ਬੀਜੇਪੀ ਦਾ ਪਾਰਟ 2 ਨੇ ਜਾਂ ਬੀਜੇਪੀ ਦੀ ਬੀ ਟੀਮ ਦਾ ਹਿੱਸਾ ਨੇ, ਇਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਜਾ ਰਹੇ ਆ। ਦੇਖੋ, ਜਦੋਂ ਕਿਸੇ ਬੰਦੇ ਨੇ ਸੇਵਾ ਕਰਨੀ ਹੁੰਦੀ, ਸੇਵਾ ਭਾਵਨਾ ਉਹਦੇ ਅੰਦਰ ਹੁੰਦੀ ਹੈ, ਉਹਨੇ ਸੇਵਾ ਕਰਨੀ ਹੈ, ਪਰ ਜਦੋਂ ਪਾਰਟੀ ਉਹਨੂੰ ਸੇਵਾ ਕਰਨ ਨਾ ਦੇਵੇ, ਹਾਈ ਕਮਾਨ ਆਪਣੀ ਚੀਜ਼ਾਂ ਚਲਾਉਣ, ਤਾਂ ਕੋਈ ਵੀ ਆਮ ਆਦਮੀ ਪਾਰਟੀ 'ਚ ਆ ਕੇ ਆਮ ਇਨਸਾਨ, ਇਮਾਨਦਾਰ ਇਨਸਾਨ ਜੁੜ ਸਕਦਾ। ਸੋ ਬੀਜੇਪੀ ਦੇ ਵੀ ਕਾਫੀ ਜੁੜੇ ਹੋਏ ਨੇ, ਕਾਂਗਰਸ ਦੇ ਵੀ ਕਾਫੀ ਜੁੜੇ ਹੋਏ ਨੇ, ਇੱਧਰੋਂ ਟੁੱਟ ਕੇ ਉੱਧਰ ਵੀ ਗਏ ਨੇ। ਗੱਲ ਇਹ ਹੈ ਵੀ ਕੇਜਰੀਵਾਲ ਸਾਹਿਬ ਦੀ ਸੋਚ ਨਹੀਂ। ਇੱਕ ਹੋਰ ਜਿਹੜਾ ਕਿ ਤੁਹਾਡੇ ਜਵਾਬ ਦੇ ਵਿੱਚੋਂ ਇਹ ਸਵਾਲ ਉੱਠ ਰਿਹਾ ਕਿ ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ? ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਨ੍ਹਾਂ ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਿਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਕਰਨਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਦਿੰਦੇ ਤਾਂ ਪਾਰਟੀ ਨਾ ਛੱਡਦੇ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ, ਸ਼੍ਰੀ ਪ੍ਰਦੀਪ ਛਾਬੜਾ ਜੀ 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ, 14 ਸੀਟਾਂ ਲੈ ਕੇ ਆਏ ਨੇ, ਪਿਆਰ ਮਿਲਿਆ ਜਨਤਾ ਦਾ। ਕੇਜਰੀਵਾਲ ਸਾਹਿਬ ਨੇ ਜਦੋਂ ਦਿੱਲੀ ਦੇ ਵਿੱਚ ਕੰਮ ਕਰਨੇ ਸ਼ੁਰੂ ਕੀਤੇ ਤਾਂ ਉਦੋਂ ਉੱਥੇ ਉਹਨਾਂ ਦੀ ਸਰਕਾਰ ਨਹੀਂ ਬਣੀ। ਕਿੰਨੀ ਸੀਟਾਂ ਸੀ? 32। ਸਰਕਾਰ ਨਹੀਂ ਬਣੀ, ਨਹੀਂ ਸੈਟਿੰਗ ਹੋਈ, ਦੁਬਾਰਾ ਇਲੈਕਸ਼ਨ ਹੋਈ, ਕਿੰਨੀ ਸੀਟਾਂ ਆਈਆਂ? 67। ਇਹ ਸਿਰਫ 2 ਮਹੀਨੇ 'ਚ ਕੰਮ ਦਾ ਹੀ ਨਤੀਜਾ ਸੀ, 32 ਤੋਂ 67 ਹੋ ਗਿਆ। ਸੋ ਸੋਚ ਹੈ ਉਸ ਬੰਦੇ ਦੀ, ਕਿਉਂਕਿ ਉਹ ਵੀ ਸਿਸਟਮ ਤੋਂ ਪਰੇਸ਼ਾਨ ਹੋ ਕੇ ਆਪਣੀ ਜੌਬ ਤੋਂ ਅਸਤੀਫਾ ਦਿੱਤਾ, ਅੰਦੋਲਨ 'ਚ ਬੈਠੇ, ਪਾਰਟੀ ਤਿਆਰ ਕੀਤੀ, ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ, ਵੀ ਗੰਦਗੀ ਤੇ ਝਾੜੂ ਫੇਰਨਾ। ਸੋ ਇੱਕ ਉਹਨਾਂ ਦਾ ਜਿਹੜਾ ਮਿਹਨਤ ਕੀਤੀ ਹੋਈ ਦਿੱਲੀ ਦੀ ਅੱਜ ਚੰਡੀਗੜ੍ਹ 'ਚ ਰੰਗ ਲਿਆਈ ਹੈ ਔਰ ਪੰਜਾਬ 'ਚ ਵੀ ਲੈ ਕੇ ਆਈ।
ਸੋ ਇਹ ਸਨ ਦਮਨਪ੍ਰੀਤ ਸਿੰਘ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਜੇਤੂ ਰਹੇ ਨੇ। ਇਹਨਾਂ ਵੱਲੋਂ ਕਿਹਾ ਇਹ ਵੀ ਜਾ ਰਿਹਾ ਕਿ ਜਿਹੜੇ ਇਸ ਵਾਰਡ ਦੇ ਲੋਕ ਨੇ ਉਹਨਾਂ ਨੇ ਇਹਨਾਂ ਤੇ ਭਰੋਸਾ ਕੀਤਾ ਤੇ ਇਹ ਵੀ ਉਹਨਾਂ ਦੇ ਭਰੋਸੇ ਨੂੰ ਪੂਰਨ ਤੌਰ ਤੇ ਨਿਭਾਉਣਗੇ। ਪਰ ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾਂਦੇ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਇਹਨਾਂ ਵੱਲੋਂ ਨਿਭਾਈਆਂ ਜਾਂਦੀਆਂ। ਸੋ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਦੇ ਰਹਾਂਗੇ। ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ। ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ। ਠੇਕੇ ਦੇ ਦਿੱਤੇ ਬਾਥਰੂਮਸ ਦੇ, ਠੇਕੇ ਦੇ ਦਿੱਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ। ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ। ਜਿਹੜੀ ਇਹ ਸਥਿਤੀ ਹੈ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ MLAs ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਆ ਉਹ BJP ਦੀ ਪਹਿਲਾਂ ਰਹੀ ਹੈ। BJP ਦਾ ਨਾ ਕੰਮ ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਂਡ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਂਡ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਂਡ। ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ ਹੈ? ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਹਨਾਂ ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ। ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਦਾ। ਬਟ ਜਿਹੜੇ ਲੋਕ BJP 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਭਾਜੀ ਨਹੀਂ ਉਹ BJP ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਨਹੀਂ ਦਿੰਦੇ ਤਾਂ ਪਾਰਟੀ ਨਾ ਛੱਡੋ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ ਸ਼੍ਰੀ ਪ੍ਰਦੀਪ ਸ਼ਰਮਾ, 35 ਸਾਲ ਕਾਂਗਰਸ ਨੂੰ ਦਿੱਤੇ ਨੇ। ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ 14 ਸੀਟਾਂ ਲੈ ਕੇ ਪਿਆਰ ਮਿਲਿਆ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਹੁੰਦਾ ਤੇ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਪ੍ਰਾਪਤ ਹੁੰਦੀ ਹੈ ਤੇ ਇਸ ਜਿੱਤ ਦੌਰਾਨ ਜਿਹੜੀ ਸਭ ਤੋਂ ਖਾਸ ਸੀਟ ਰਹਿੰਦੀ ਹੈ ਉਹ ਹੈ ਸੈਕਟਰ 22 ਦੀ, ਜਿੱਥੋਂ ਕਿ ਕਾਉਂਸਲਰ ਦਮਨਪ੍ਰੀਤ ਸਿੰਘ ਬਾਦਲ ਜੋ ਕਿ ਜਿੱਤਦੇ ਆ ਤੇ ਪ੍ਰੈਜ਼ੈਂਟ ਜੋ ਸਿਟਿੰਗ ਮੇਅਰ ਹੈ ਉਹਨੂੰ ਸ਼ਿਕਸ਼ ਦਿੰਦੇ ਆ। ਦਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਰ, ਥੈਂਕ ਯੂ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਕਿੱਦਾਂ ਦੀ ਸਿਚੁਏਸ਼ਨ ਬਹੁਤ ਹੀ ਵਧੀਆ ਸੀਗੀ ਜੀ, ਕਿਉਂਕਿ ਜਦੋਂ ਅਸੀਂ ਸਿਸਟਮ ਤੋਂ ਪਰੇਸ਼ਾਨ ਹੋ ਗਏ, ਕਰਪਟ ਸਿਸਟਮ ਤੋਂ, ਸਾਡੇ ਕੋਲ ਪਹਿਲਾਂ ਨਾ ਵਿਕਲਪ ਨਹੀਂ ਹੁੰਦਾ ਸੀ, ਜਾਂ ਕਾਂਗਰਸ
या बीजेपी या कांग्रेस या बीजेपी, बट जो केजरीवाल जी, श्री अरविंद केजरीवाल जी की जी सोच, जो उन्होंने रोल मॉडल है, मैनू बहुत ही वधिया लग्या। मैं उन्होंने ज्वाइन किया क्योंकि पिछले काफ़ी समय तो कोरोना काल तो ही सोशल वर्किंग साडी चल रही है, सेवावां साडियां चल रही संस्थावां दे नाल मिल के। सो अपने वार्ड दे विच जनता नाल विचरदे रहिंदे सी। जदों दे मेयर रविकांत शर्मा जी अपने वार्ड दे विच आए ने, उन्होंने कोई भी विकास कार्य नहीं किया, कोई भी उन्होंने काम नहीं किया, और जिन्ना भी कारपोरेशन का पैसा है वो भ्रष्टाचारी दे विच अपने रिश्तेदारां नूं वंडता, ठेके देते बाथरूम्स दे, ठेके देते पब्लिक टॉयलेट्स दे, पार्क्स दे। सो इदां करके एक बड़ा ही झोल सीगा, ते इस सिस्टम तो मैं हो गया सी परेशान। सिस्टम चेंज करन लई ना सिस्टम च आना पैंदा है। जी जी। नारे ला के नहीं हुंदा, भगत सिंह तेरी सोच ते पैरा देंगे ठोक के, भगत सिंह बनना पैंदा, फांसी चढ़ना पैंदा। सो वाहिगुरू अगे अरदास कीती और मैदान च उतर गए, और घर घर जाके जनता नूं, वार्ड वासियों नूं असीं केजरीवाल रोल मॉडल समझाया। केजरीवाल दे नाम दे अगे रोल मॉडल इस करके लगता है क्योंकि केजरीवाल साहब ने दिल्ली दे विच काम कीते ने, काम दे ही करके रोल मॉडल लग्या। कोई भी सीएम नहीं है जिहदे नाम दे अगे रोल मॉडल लगता है। एक होर बड़ी वड्डी गल है कि जिहड़ी भाजपा ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ ਜੀ, ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ, ਔਰ ਇਹ ਜ਼ਮੀਰ ਵਿਕਦੀ ਨਹੀਂ। ਜਿੰਨਾ ਮਰਜ਼ੀ ਲਾਲਚ ਉਹ ਦੇ ਦੇਣ। ਆਮ ਆਦਮੀ ਪਾਰਟੀ ਲਈ ਜੁੜਿਆ, ਖੜਾ ਹੋਇਆ, ਜਿੱਤਿਆ, और आम आदमी पार्टी लिए ही काम करता रहांगा। सो ये वर्का ही पाड़ देन कि मैं इत्थों उन्हां को नहीं, ਜਿਹੜੇ ਬਾਕੀ ਕਾਉਂਸਲਰਸ ਨੂੰ ਤਾਲਮੇਲ ਕੀਤਾ ਜਾ ਰਿਹਾ, ਉਹਨਾਂ ਨਾਲ ਟਾਈ ਅਪ ਕੀਤਾ ਜਾ ਰਿਹਾ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ? देखो साढ़े जिन्ने भी ये 14 योद्धे जित के आए ने, वैसे साढ़े 35 योद्धे ने जिन्हों ने लड़ाई लड़ी है, क्योंकि देखो हार जित एक दी होंदी है। सो 14 योद्धे साढ़े जित के आए ने। सो ये 14 दे 14 योद्धे ये विकन वाले नहीं है, क्योंकि इन्हां चों कई टीचर ने, कोई सीए है, तो कोई प्रॉपर्टी डीलर है, तो कोई टैक्सी ड्राइवर है, तो मैं ढाबे वाला। सो साडा एक ईमान है, साडे कोल ज़मीर है, वो विकन वाली नहीं है। सो असी पॉलिटिक्स दे विच इस करके आए हैं क्योंकि असी एक करप्ट सिस्टम राजनीति की जिहड़ी स्थिति है कि अगर तुसी इलैक्शन हार जाते हो तो दूसरी पार्टी दे चाहे वो MLAs ने, चाहे वो काउंसलर ने, जां किसी भी होर तरीके दे जिहड़े चुने हुए नुमाइंदे आ, उन्हां नूं खरीद लिया जाए। इदां दी जिहड़ी स्थिति है बीजेपी की पहलां रही है, क्योंकि सरकारां तोड़ियां भी बहुत गईयां। जे आपां पूरे भारत की गल करिए, देखो बीजेपी का ना एक काम है, अपनी सरकार अगर बंदा जित के आ जाए ठीक है, नहीं तो खरीद लो। सो साडे आम आदमी पार्टी के योद्धे तो बिल्कुल नहीं विकन लगे, बाकी कांग्रेस नूं खरीद लैन क्योंकि वो आदत तो मजबूर ने। सो उन्होंने इहो जिहे काम करने ही ने। बाकी कांग्रेस दे खरीद लैन, नहीं खरीद लैन, साडी पार्टी हाई कमान जो साडे लई हुक्म लगाएगी असी हाई कमान दे नाल हां, जो सेवा का मौका देगी असी हाई कमान दे नाल हां। ਜਿਹੜੇ ਖਰੀਦਣ ਦੀ ਗੱਲ ਹੋਈ ਹੈ, ਕਿਉਂਕਿ ਮੇਰਾ ਵਾਰ-ਵਾਰ ਪੁੱਛਣ ਦਾ ਮਕਸਦ ਇਹ ਹੈ ਕਿ ਆਖਰ ਕੀਮਤ ਕੀ ਤੈਅ ਕਰ ਰਹੇ ਨੇ? ਇੱਕ ਕਾਉਂਸਲਰ ਦੀ ਕੀ ਕੀਮਤ ਤੈਅ ਕੀਤੀ ਜਾ ਰਹੀ ਹੈ? ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ, ਮੈਂ ਕਿਵੇਂ ਦੱਸ ਸਕਦਾ ਕੀ ਤੈਅ ਕੀਤੀ? ਗੱਲਬਾਤ ਆਪਸੇ ਤਾਲਮੇਲ ਤਾਂ ਹੁੰਦਾ ਹੀ ਹੈ। ਹਾਲੇ ਤੱਕ ਮੇਰੇ ਮਤਲਬ ਸੰਗਿਆਨ ਚ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਇੱਦਾਂ ਦੀ ਜਦੋਂ ਤੁਸੀਂ ਜਿਹੜੀ ਵੋਟਾਂ ਦੀ ਗਿਣਤੀ ਹੁੰਦੀ ਹੈ, ਉਸ ਸਮੇਂ ਦੇ ਦਿਲ ਦੇ ਹਾਲਾਤ ਕੀ ਸੀ? ਕੀ ਸਿਚੁਏਸ਼ਨ ਸੀ ਜਦੋਂ ਅੰਦਰ ਮਸ਼ੀਨਾਂ ਖੋਲੀਆਂ ਜਾ ਰਹੀਆਂ ਸੀ, ਵੋਟਾਂ ਗਿਣੀਆਂ ਜਾ ਰਹੀਆਂ ਸੀ? ਉਦੋਂ ਕਿਵੇਂ ਦਾ ਲੱਗਦਾ ਸੀ ਕਿ ਯਾਰ ਇੱਕ ਆਮ ਇਨਸਾਨ ਤੇ ਦੂਜੇ ਪਾਸੇ ਸਿਟਿੰਗ ਮੇਅਰ? ਦੇਖੋ ਜਦੋਂ ਬੈਲਟ ਬਾਕਸ ਖੁੱਲੇ ਇੱਕ ਵਾਰੀ ਤਾਂ ਲੱਗ ਰਿਹਾ ਸੀ ਵੀ ਹੁਣ ਕੀ ਹੋਏਗਾ, ਪਰ ਜਿਵੇਂ ਪਹਿਲਾ ਰਾਊਂਡ ਹੋਇਆ ਤੇ ਮੈਂ 55 ਵੋਟਾਂ ਦੀ ਲੀਡ ਤੇ ਆਇਆ। ਪਹਿਲੇ ਰਾਊਂਡ ਦਾ ਰਿਜ਼ਲਟ ਆਇਆ 55 ਵੋਟਾਂ ਦੀ ਲੀਡ ਤੇ, ਤਾਂ ਮੈਂ ਉਸੇ ਟਾਈਮ ਆਪਣੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਤਾ। ਸੋ ਦੂਜੇ ਰਾਊਂਡ ਦੇ ਵਿੱਚ 356 355 ਦੀ ਲੀਡ ਹੋ ਗਈ, ਤੀਜੇ ਰਾਊਂਡ 'ਚ 400 ਕੁਛ ਦੀ, ਔਰ ਜਿੱਦਾਂ ਹੀ ਆਖਰੀ ਰਾਊਂਡ ਆਇਆ ਉਹ 828 ਤੇ ਕਾਊਂਟਿੰਗ ਕਲੋਜ਼। ਸੋ ਇੱਕ ਵਾਰੀ ਤਾਂ ਦੇਖੋ ਡਰ ਲੱਗਦਾ ਹੀ ਹੈ ਵੀ ਵਾਕਈ ਮੈਂ ਜਨਤਾ ਦੀ ਉਮੀਦਾਂ ਤੇ, ਜਨਤਾ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਹੈ ਤੇ ਮੈਂ ਹੁਣ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਨਾ, ਤੇ ਇੱਕ ਵਾਰੀ ਤਾਂ ਲੱਗਦਾ ਹੀ ਹੈ ਜੀ। ਹੁਣ ਕਿਸ ਤਰ੍ਹਾਂ ਦੇ ਕੰਮ ਕਰਨੇ ਆ ਲੋਕਾਂ ਵਾਸਤੇ? ਇਹ ਤੁਹਾਡੇ ਜਿਹੜਾ ਵਾਰਡ ਹੈ, ਉਸ ਵਾਰਡ ਦੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ,
ਉਹਨਾਂ ਵਾਸਤੇ ਕਿਸ ਤਰ੍ਹਾਂ ਦੇ ਕੰਮ ਕਰਨੇ? ਸਾਡੇ ਵਾਰਡ ਦੇ ਵਿੱਚ ਨਾ ਹਰ ਥਾਂ ਅਲੱਗ-ਅਲੱਗ ਪਰੇਸ਼ਾਨੀ ਹੈ, ਦਿੱਕਤ ਹੈ, ਔਰ ਕੋਈ ਜ਼ਿਆਦਾ ਵੱਡੀ ਨਹੀਂ ਹੈ। ਮਤਲਬ ਜਿਵੇਂ ਮੈਂ ਵੋਟ ਮੰਗਣ ਕਿਸੇ ਦੇ ਘਰ ਗਿਆ ਤਾਂ ਬਜ਼ੁਰਗ ਮਾਤਾ ਬਾਹਰ ਬੈਠੀ ਹੈ ਤੇ ਉਹ ਕਹਿੰਦੀ ਬੱਚੇ ਮੇਰੇ ਘਰ ਦੇ ਬਾਹਰ ਨਾ ਧੁੱਪ ਨਹੀਂ ਆਉਂਦੀ, ਆ ਪੇੜ ਕਟਵਾਉਣੇ। ਸੋ ਇੱਦਾਂ ਮਤਲਬ ਇੱਦਾਂ ਦੇ ਵੀ ਕੰਮ ਹੈਗੇ ਨੇ। ਔਰ ਅਸੀਂ ਇੱਕ ਬੜਾ ਹੀ ਸਿਸਟਮੈਟਿਕ ਵੇ ਨਾਲ ਪ੍ਰਾਇਓਰਟੀ ਬੇਸਿਸ ਨਾਲ ਜਨਤਾ ਦੇ ਵਿੱਚ ਵਿਚਰਨਾ, ਉਹਨਾਂ ਨੂੰ ਪੁੱਛਣਾ ਵੀ ਤੁਹਾਡੀ ਪ੍ਰਾਇਓਰਟੀਜ਼ ਕੀ ਹੈ। ਕਿਉਂਕਿ ਸਾਡੇ 22 ਸੈਕਟਰ ਦੇ ਵਿੱਚ 35 ਪਾਰਕਸ ਨੇ ਜਿਹਦਾ ਠੇਕਾ 21 ਬੰਦੇ ਕੋਲ ਹੈ, ਉਹ ਵੀ ਇਹਨਾਂ ਦਾ ਲੀਡਰ ਹੈ ਬੀਜੇਪੀ ਦਾ। ਕਿਉਂਕਿ ਤੁਹਾਨੂੰ ਪਤਾ ਇਹਨਾਂ 'ਚ ਭ੍ਰਸ਼ਟਾਚਾਰ ਭਰਿਆ ਪਿਆ, ਆਪਣੇ ਰਿਸ਼ਤੇਦਾਰਾਂ ਨੂੰ ਦੇਈ ਜੋ ਠੇਕੇ, ਪੈਸੇ ਦੇਈ ਜੋ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ MOU ਚੈੱਕ ਕਰਨਾ ਵੀ ਕਿਸ ਸ਼ਰਤਾਂ 'ਤੇ ਤੁਹਾਨੂੰ ਇਹ ਮਿਲਿਆ, ਉਹ ਸ਼ਰਤਾਂ ਪੂਰੀਆਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਔਰ ਇੱਦਾਂ ਹੀ ਸਾਡੇ ਪਬਲਿਕ ਟੋਇਲਟਸ ਨੇ, ਉਹਦੇ ਠੇਕੇ ਵੀ ਉਹਦੇ ਕੋਲ ਹੀ ਨੇ। ਸੋ ਬਹੁਤ ਵੱਡਾ ਇਹਨਾਂ ਦੇ ਵਿੱਚ ਝੋਲ ਚਾਲ ਹੈ। ਪਹਿਲਾਂ ਤਾਂ ਇਹ ਝੋਲ ਚਾਲ ਖਤਮ ਕਰਨਾ ਪਏਗਾ, ਫਿਰ ਜਨਤਾ ਦੀ ਪ੍ਰਾਇਓਰਟੀ ਬੇਸਿਸ ਦੇ ਵਿੱਚ ਸਾਡੇ ਜਿਹੜੇ ਕੇਜਰੀਵਾਲ ਜੀ ਦੀ ਗਰੰਟੀਆਂ ਨੇ, ਪਾਣੀ, ਬਿਜਲੀ, ਹੈਲਥ, ਐਜੂਕੇਸ਼ਨ, ਸਫਾਈ, ਇਹਨਾਂ 'ਤੇ ਅਸੀਂ ਵਰਕਆਊਟ ਕਰਨਾ ਸ਼ੁਰੂ ਕਰ ਦੇਣਾ। ਕਿਉਂਕਿ ਬਹੁਤ ਸਾਰੇ ਇਹਦੇ 'ਚ ਸੀਨੀਅਰ ਆਪਣਾ ਅਫਸਰਸ ਹੁੰਦੇ ਨੇ, ਐਕਸੀਅਨਸ ਹੁੰਦੇ ਨੇ, ਹੈਲਥ ਅਫਸਰ ਹੁੰਦੇ ਨੇ। ਸਾਰਿਆਂ ਨੇ ਇੱਕ ਮੀਟਿੰਗ ਰੱਖਾਂਗੇ, ਉਹਨਾਂ ਨੂੰ ਪੁੱਛਾਂਗੇ ਤੁਸੀਂ ਕਿਹੜੇ, ਕਿਉਂਕਿ ਨਵਾਂ ਇਸ ਲਾਈਨ ਦੇ ਵਿੱਚ ਆ, ਪੋਲੀਟਿਕਸ ਮੈਨੂੰ ਆਉਂਦੀ ਨਹੀਂ ਹੈ, ਕੰਮ ਕਰਨੇ ਮੈਨੂੰ ਆਉਂਦੇ ਨੇ। ਸੋ ਜੋ ਕੰਮ ਕਰਨ ਦੀ ਸਟ੍ਰੈਟਜੀ ਬਣੇਗੀ ਉਹ ਕੰਮ ਅਸੀਂ ਕਰਾਂਗੇ। ਮੇਅਰ ਦੀ ਦੌੜ ਵਿੱਚ ਹੈਗੇ ਹੋ? ਇਹ ਵੀ ਪਾਰਟੀ ਹਾਈ ਕਮਾਂਡ ਦਾ ਫੈਸਲਾ। ਮੇਅਰ ਨਹੀਂ, ਤੁਹਾਡਾ ਅੰਦਰੋਂ ਇੱਕ ਬੰਦੇ ਦੀ ਭਾਵਨਾਵਾਂ ਤਾਂ ਹੁੰਦੀਆਂ, ਜਜ਼ਬਾਤ ਹੁੰਦੇ ਆ। ਨਹੀਂ ਬਿਲਕੁਲ ਸਰ, ਜੇ ਹੁਣ ਪਾਰਟੀ ਹਾਈ ਕਮਾਂਡ ਮੈਨੂੰ ਕਹੇਗੀ ਕਿ ਅਸੀਂ ਤੁਹਾਨੂੰ ਐਜ਼ ਏ ਮੇਅਰ ਨੋਮੀਨੇਟ ਕਰ ਰਹੇ ਹਾਂ ਤਾਂ ਮੈਂ ਬਿਲਕੁਲ ਉਹ ਵੀ ਸੇਵਾ ਨਿਭਾਵਾਂਗਾ। ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਰਿਜ਼ਰਵ ਹੈ ਸ਼ਾਇਦ ਨਾ, ਇਸ ਵਾਰੀ ਤਾਂ ਲੇਡੀਜ਼ ਰਿਜ਼ਰਵ ਹੈ। ਲੇਡੀਜ਼ ਰਿਜ਼ਰਵ ਹੈ। ਸੋ ਜਰਨਲ ਵੀ ਹੈ, ਫਿਰ SC ਹੈ, ਫਿਰ ਜਰਨਲ ਹੈ, ਫਿਰ ਜਨਰਲ। ਸੋ ਇਦਾਂ ਹੀ ਕਿੰਨਾ ਦਾ ਸਭ ਤੋਂ ਜ਼ਿਆਦਾ ਜਿਹੜੀ ਸਥਿਤੀ ਜਿਹੜੀ ਇਹ ਹੁੰਦੀ ਹੈ ਕਿ ਤੁਹਾਡੀ ਜਿਹੜੀ ਪ੍ਰਮੋਸ਼ਨ ਕਹਿ ਲਓ ਜਾਂ ਇੱਕ ਪਪੂਲੈਰਿਟੀ ਉਦੋਂ ਬਣੀ ਕਿ ਜਦੋਂ ਤੁਹਾਡੀ ਫੋਟੋ ਆ ਜਿਹੜੀ ਸੋਸ਼ਲ ਮੀਡੀਆ ਦੇ ਚਾਰੇ ਪਾਸੇ ਵਾਇਰਲ ਹੁੰਦੀ ਹੈ ਕਿ ਸਿਟਿੰਗ ਮੇਅਰ ਨੂੰ ਇਹਨਾਂ ਵੱਲੋਂ ਦਮਨਪ੍ਰੀਤ ਜੀ ਵੱਲੋਂ ਹਰਾਇਆ ਗਿਆ, ਦਮਨਪ੍ਰੀਤ ਜੀ ਵੱਲੋਂ ਜਿਹੜੀ ਸੀਟ ਵਿਨ ਕੀਤੀ ਗਈ। ਉਦੋਂ ਜਜ਼ਬਾਤ ਕਿੱਦਾਂ ਦੇ ਜਦੋਂ ਚਾਰੇ ਪਾਸੇ ਦੋਸਤਾਂ ਦੇ, ਮਿੱਤਰਾਂ ਦੇ, ਰਿਸ਼ਤੇਦਾਰਾਂ ਦੇ? ਬਿਲਕੁਲ ਜੀ ਬਿਲਕੁਲ। ਮਤਲਬ ਤੁਸੀਂ ਯਕੀਨ ਨਹੀਂ ਕਰੋਗੇ, ਅੱਜ 3 ਦਿਨ ਹੋ ਗਏ ਨੇ ਤਾਂ ਮਤਲਬ ਹਲੇ ਵੀ ਕਈ ਬੰਦਿਆਂ ਦੀ ਇਹੀ ਕੰਪਲੇਂਟਸ ਹੈ, ਤੂੰ ਮੇਰਾ ਫੋਨ ਨਹੀਂ ਚੱਕ ਰਿਹਾ। ਹੁਣ ਮੈਂ ਤੁਹਾਡੇ ਨਾਲ ਬੈਠਾ, ਮੇਰਾ ਫੋਨ ਮੇਰੇ ਮੁੰਡੇ ਕੋਲ ਆ, ਘੱਟੋ ਘੱਟ 5-7 ਫੋਨ ਆ ਚੁੱਕੇ ਹੋਣੇ। ਸੋ ਇੱਦਾਂ ਕਰਕੇ ਫੋਨ ਵੀ ਬਹੁਤ ਆ ਰਹੇ ਨੇ। ਦੇਖੋ ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ ਹੈ ਉਹ ਸਪੈਸ਼ਲ ਮੈਨੂੰ ਫੋਨ ਕਰ ਰਹੇ ਨੇ, ਮੇਰੇ ਯਾਰ ਦੋਸਤ, ਮੇਰੇ ਪਰਿਵਾਰ। ਦੇਖੋ ਜਿਹੜੀ ਇਹ ਜਿੱਤ ਹੋਈ ਹੈ ਨਾ, ਇਹ ਮੇਰੀ ਇਕੱਲੇ ਦੀ ਜਿੱਤ ਨਹੀਂ ਹੈ, ਇਹ ਮੇਰੇ ਪਰਿਵਾਰ ਦੀ ਜਿੱਤ ਹੈ। ਮੇਰਾ ਪਰਿਵਾਰ ਪਲੱਸ ਮੇਰੇ ਵਾਰਡ ਵਾਸੀਆਂ ਦੀ ਜਿੱਤ ਹੈ। ਵਾਰਡ ਵਾਸੀਆਂ ਦੀ ਮਿਹਨਤ, ਮੇਰੇ ਪਰਿਵਾਰ ਦੀ ਮਿਹਨਤ ਅੱਜ ਇਹ ਰੰਗ ਲਿਆਈ ਹੈ। ਕਿਉਂਕਿ ਇਹ ਜਿਹੜੀ ਵੋਟਾਂ ਮਿਲੀਆਂ ਨੇ ਇਹ ਕੇਜਰੀਵਾਲ ਰੋਲ ਮਾਡਲ ਨੂੰ ਮਿਲੀ ਹੈ। ਮੈਨੂੰ ਸ਼ਾਇਦ ਘੱਟ ਮਿਲੀਆਂ ਹੋਣ, ਬਟ ਕੇਜਰੀਵਾਲ ਜੀ ਨੇ ਦਿੱਲੀ ਦਾ ਨਕਸ਼ਾ ਬਦਲਤਾ। ਇਹ ਵੋਟਾਂ ਉਹਨੂੰ ਮਿਲੀਆਂ ਔਰ ਜਨਤਾ ਹੁਣ ਬਦਲਾਵ ਚਾਹੁੰਦੀ ਹੈ। ਔਰ ਅਸੀਂ ਵੀ 22 ਸੈਕਟਰ ਦਾ 23 ਸੈਕਟਰ ਦਾ ਨਕਸ਼ਾ ਬਦਲਾ। ਪੰਜਾਬ ਬਾਰੇ ਕੀ ਸੋਚਦੇ ਹੋ ਕਿ ਪੰਜਾਬ ਦੇ ਵਿੱਚ ਇਲੈਕਸ਼ਨ, ਵਿਧਾਨ ਸਭਾ ਇਲੈਕਸ਼ਨ ਹੋਣ ਜਾ ਰਿਹਾ ਹੈ, ਸਰਗਰਮੀਆਂ ਤੇਜ਼ ਆ, ਆਮ ਆਦਮੀ ਪਾਰਟੀ ਉੱਥੇ ਵੀ ਦਾਅਵੇ ਕਰ ਰਹੀ ਹੈ, ਪੰਜਾਬ ਬਾਰੇ ਕੀ ਦੇਖਦੇ? ਦੇਖੋ ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਸਾਨੂੰ ਆਮ ਆਦਮੀ ਪਾਰਟੀ ਨੂੰ ਪਿਆਰ ਮਿਲਿਆ, ਉਹ ਪਿਆਰ ਇਸ ਕਰਕੇ ਮਿਲਿਆ, ਪਹਿਲੀ ਵਾਰ MC ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ, 14 ਸੀਟਾਂ ਕੱਢੀਆਂ ਨੇ। ਜਨਤਾ ਨੇ ਪਿਆਰ ਦਿੱਤਾ ਕੇਜਰੀਵਾਲ ਰੋਲ ਮਾਡਲ ਨੂੰ, ਕਿਉਂਕਿ ਜਨਤਾ ਬਦਲਾਵ ਚਾਹੁੰਦੀ ਹੈ। ਸੇਮ ਹੀ ਹਾਲਾਤ ਇਸ ਟਾਈਮ ਪੰਜਾਬ ਦੇ ਨੇ। ਪੰਜਾਬ ਦੇ ਵਿੱਚ 2 ਹੀ ਸਿਆਸੀ ਪਾਰਟੀਆਂ ਨੇ, ਅਕਾਲੀ, BJP ਜਾਂ ਤੁਹਾਡੀ ਕਾਂਗਰਸ, ਜਾਂ ਹੁਣ ਨਵੀਂ ਕਾਂਗਰਸ ਪਾਰਟ 2 ਲਾ ਲਓ ਜਾਂ BJP ਪਾਰਟ 2 ਲਾ ਲਓ। ਸੋ ਬੰਦੇ ਉਹੀ ਨੇ, ਚਿਹਰੇ ਹੋਈ ਨੇ, ਉਹੀ ਨੇ। ਉਹਨਾਂ ਨੂੰ ਸਿਰਫ ਆਪਣੀ ਕੁਰਸੀ ਦਾ ਪਤਾ ਹੈ, ਵਿਕਾਸ ਦਾ ਨਹੀਂ ਪਤਾ। ਅਤੇ ਪੰਜਾਬ ਦੀ ਜਨਤਾ ਵੀ ਡੈਫੀਨੇਟਲੀ ਬਦਲਾਵ ਚਾਹੁੰਦੀ ਹੈ। ਔਰ ਇਸ ਵਾਰੀ ਤੁਸੀਂ ਦੇਖਣਾ 101% ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਔਰ ਜੋ ਦਿੱਲੀ ਰੋਲ ਮਾਡਲ ਬਣਿਆ ਉਹ ਚੰਡੀਗੜ੍ਹ ਰੋਲ ਮਾਡਲ ਬਣ ਜਾਣਾ ਹੈ, ਫਿਰ ਉਹ ਪੰਜਾਬ ਰੋਲ ਮਾਡਲ ਬਣ ਜਾਣਾ ਹੈ। ਫਿਰ ਇਹਨਾਂ ਸਾਰਿਆਂ ਦਾ ਪ੍ਰਭਾਵ ਗੋਆ ਵੀ ਪਏਗਾ, ਉੱਤਰਾਖੰਡ ਵੀ ਪਏਗਾ। ਔਰ ਇੱਕ ਦਿਨ ਆਏਗਾ ਸਾਡੇ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣ ਜਾਣਗੇ। ਇਹ BJP ਦੀਆਂ ਜੜ੍ਹਾਂ ਕੱਢਣੀਆਂ ਆਪਾਂ। ਇਹ ਜੜ੍ਹਾਂ ਚੰਡੀਗੜ੍ਹ ਤੋਂ ਵੱਢਣੀਆਂ ਸ਼ੁਰੂ ਹੋ ਚੁੱਕੀਆਂ ਨੇ, ਪੰਜਾਬ 'ਚ ਵੱਢਾਂਗੇ, ਹੌਲੀ ਹੌਲੀ ਸਾਰੇ ਦੇਸ਼ 'ਚ ਫੈਲਾਂਗੇ। ਜਦੋਂ ਕੇਜਰੀਵਾਲ ਜੀ ਬਣ ਗਏ ਪ੍ਰਧਾਨ ਮੰਤਰੀ ਤਾਂ ਸ਼ਾਇਦ ਹੀ ਕੋਈ ਬੱਚਾ ਭੁੱਖਾ ਸੋਏਗਾ। ਨਹੀਂ, ਪੰਜਾਬ ਦੇ ਵਿੱਚ ਤਾਂ ਸਿਆਸੀ ਪਾਰਟੀਆਂ ਇਹ ਵੀ ਕਹਿੰਦੀਆਂ ਕਿ ਜਿਹੜੇ ਕੇਜਰੀਵਾਲ ਸਾਹਿਬ ਨੇ ਇਹ BJP ਦਾ ਪਾਰਟ 2 ਨੇ ਜਾਂ BJP ਦੀ B ਟੀਮ ਦਾ ਹਿੱਸਾ ਨੇ, ਇਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਜਾ ਰਹੇ ਆ। ਦੇਖੋ ਜਦੋਂ ਕਿਸੇ ਬੰਦੇ ਨੇ ਸੇਵਾ ਕਰਨੀ ਹੁੰਦੀ
ਸੇਵਾ ਭਾਵਨਾ ਉਹਦੇ ਅੰਦਰ ਹੁੰਦੀ ਹੈ, ਉਹਨੇ ਸੇਵਾ ਕਰਨੀ ਹੈ। ਪਰ ਜਦੋਂ ਪਾਰਟੀ ਉਹਨੂੰ ਸੇਵਾ ਕਰਨ ਨਾ ਦੇਵੇ, ਹਾਈ ਕਮਾਂਡ ਆਪਣੀ ਚੀਜ਼ਾਂ ਚਲਾਉਣ, ਤਾਂ ਕੋਈ ਵੀ ਆਮ ਆਦਮੀ ਪਾਰਟੀ 'ਚ ਆ ਕੇ ਆਮ ਇਨਸਾਨ, ਇਮਾਨਦਾਰ ਇਨਸਾਨ ਜੁੜ ਸਕਦਾ। ਸੋ ਬੀਜੇਪੀ ਦੇ ਵੀ ਕਾਫੀ ਜੁੜੇ ਹੋਏ ਨੇ, ਕਾਂਗਰਸ ਦੇ ਵੀ ਕਾਫੀ ਜੁੜੇ ਹੋਏ ਨੇ, ਇੱਧਰੋਂ ਟੁੱਟ ਕੇ ਉੱਧਰ ਵੀ ਗਏ ਨੇ। ਗੱਲ ਇਹ ਹੈ ਵੀ ਕੇਜਰੀਵਾਲ ਸਾਹਿਬ ਦੀ ਸੋਚ ਨਹੀਂ, ਇੱਕ ਹੋਰ ਜਿਹੜਾ ਕਿ ਤੁਹਾਡੇ ਜਵਾਬ ਦੇ ਵਿੱਚੋਂ ਇਹ ਸਵਾਲ ਉੱਠ ਰਿਹਾ ਕਿ ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ, ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ? ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਨ੍ਹਾਂ 'ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਿਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਕਰਨਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਦਿੰਦੇ ਤਾਂ ਪਾਰਟੀ ਨਾ ਛੱਡਦੇ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ, ਸ਼੍ਰੀ ਪ੍ਰਦੀਪ ਛਾਬੜਾ ਜੀ 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ, 14 ਸੀਟਾਂ ਲੈ ਕੇ ਆਏ ਨੇ, ਪਿਆਰ ਮਿਲਿਆ ਜਨਤਾ ਦਾ। ਕੇਜਰੀਵਾਲ ਸਾਹਿਬ ਨੇ ਜਦੋਂ ਦਿੱਲੀ ਦੇ ਵਿੱਚ ਕੰਮ ਕਰਨੇ ਸ਼ੁਰੂ ਕੀਤੇ ਤਾਂ ਉਦੋਂ ਉੱਥੇ ਉਹਨਾਂ ਦੀ ਸਰਕਾਰ ਨਹੀਂ ਬਣੀ। ਕਿੰਨੀ ਸੀਟਾਂ ਸੀ? 32। ਸਰਕਾਰ ਨਹੀਂ ਬਣੀ, ਨਹੀਂ ਸੈਟਿੰਗ ਹੋਈ, ਦੁਬਾਰਾ ਇਲੈਕਸ਼ਨ ਹੋਈ, ਕਿੰਨੀ ਸੀਟਾਂ ਆਈਆਂ? 67। ਇਹ ਸਿਰਫ 2 ਮਹੀਨੇ 'ਚ ਕੰਮ ਦਾ ਹੀ ਨਤੀਜਾ ਸੀ, 32 ਤੋਂ 67 ਹੋ ਗਿਆ। ਸੋ ਸੋਚ ਹੈ ਉਸ ਬੰਦੇ ਦੀ, ਕਿਉਂਕਿ ਉਹ ਵੀ ਸਿਸਟਮ ਤੋਂ ਪਰੇਸ਼ਾਨ ਹੋ ਕੇ ਆਪਣੀ ਜੌਬ ਤੋਂ ਅਸਤੀਫਾ ਦਿੱਤਾ, ਅੰਦੋਲਨ 'ਚ ਬੈਠੇ, ਪਾਰਟੀ ਤਿਆਰ ਕੀਤੀ। ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ, ਵੀ ਗੰਦਗੀ ਤੇ ਝਾੜੂ ਫੇਰਨਾ। ਸੋ ਇੱਕ ਉਹਨਾਂ ਦਾ ਜਿਹੜਾ ਮਿਹਨਤ ਕੀਤੀ ਹੋਈ ਦਿੱਲੀ ਦੀ, ਅੱਜ ਚੰਡੀਗੜ੍ਹ 'ਚ ਰੰਗ ਲਿਆਈ ਹੈ ਔਰ ਪੰਜਾਬ 'ਚ ਵੀ ਲੈ ਕੇ ਆਈ। ਸੋ ਇਹ ਸਨ ਦਮਨਪ੍ਰੀਤ ਸਿੰਘ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਜੇਤੂ ਰਹੇ ਨੇ। ਇਹਨਾਂ ਵੱਲੋਂ ਕਿਹਾ ਇਹ ਵੀ ਜਾ ਰਿਹਾ ਕਿ ਜਿਹੜੇ ਇਸ ਵਾਰਡ ਦੇ ਲੋਕ ਨੇ ਉਹਨਾਂ ਨੇ ਇਹਨਾਂ 'ਤੇ ਭਰੋਸਾ ਕੀਤਾ ਤੇ ਇਹ ਵੀ ਉਹਨਾਂ ਦੇ ਭਰੋਸੇ ਨੂੰ ਪੂਰਨ ਤੌਰ 'ਤੇ ਨਿਭਾਉਣਗੇ। ਪਰ ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾਂਦੇ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਇਹਨਾਂ ਵੱਲੋਂ ਨਿਭਾਈਆਂ ਜਾਂਦੀਆਂ। ਸੋ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਦੇ ਰਹਾਂਗੇ। ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ। ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ, ਠੇਕੇ ਦੇ ਦਿੱਤੇ ਬਾਥਰੂਮਸ ਦੇ, ਠੇਕੇ ਦੇ ਦਿੱਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ। ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ। ਜਿਹੜੀ ਇਹ ਸਥਿਤੀ ਹੈ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ MLAs ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ। ਬੀਜੇਪੀ ਦਾ ਨਾ ਕੰਮ ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨਹੀਂ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਂਡ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਂਡ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਂਡ। ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ, ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ ਹੈ? ਕਿਉਂਕਿ
ਕਿਉਂਕਿ ਬਹੁਤ ਸਾਰੇ ਇਦਾਂ ਦੇ ਲੋਕ ਆ ਜਿਹੜੇ ਜਿਨ੍ਹਾਂ ਦੇ ਕਰਪਸ਼ਨ ਚਾਰजेस ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਦਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਭਾਜੀ ਨਹੀਂ ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਨਹੀਂ ਦਿੰਦੇ ਤਾਂ ਪਾਰਟੀ ਨਾ ਛੱਡੋ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ ਸ਼੍ਰੀ ਪ੍ਰਦੀਪ ਸ਼ਰਮਾ, 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ, 14 ਸੀਟਾਂ ਲੈ ਕੇ ਆਏ, ਪਿਆਰ ਮਿਲਿਆ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਹੁੰਦਾ ਤੇ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਪ੍ਰਾਪਤ ਹੁੰਦੀ ਹੈ ਤੇ ਇਸ ਜਿੱਤ ਦੌਰਾਨ ਜਿਹੜੀ ਸਭ ਤੋਂ ਖਾਸ ਸੀਟ ਰਹਿੰਦੀ ਹੈ ਉਹ ਹੈ ਸੈਕਟਰ 22 ਦੀ, ਜਿੱਥੋਂ ਕਿ ਕਾਉਂਸਲਰ ਦਮਨਪ੍ਰੀਤ ਸਿੰਘ ਬਾਦਲ ਜੋ ਕਿ ਜਿੱਤਦੇ ਆ ਤੇ ਪ੍ਰੈਜ਼ੈਂਟ ਜੋ ਸਿਟਿੰਗ ਮੇਅਰ ਹੈ ਉਹਨੂੰ ਸ਼ਿਕਸ਼ ਦਿੰਦੇ ਆ। ਦਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਰ, ਥੈਂਕ ਯੂ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ, ਕਿੱਦਾਂ ਦੀ ਸਿਚੁਏਸ਼ਨ ਸੀ? ਸਿਚੁਏਸ਼ਨ ਬਹੁਤ ਹੀ ਵਧੀਆ ਸੀਗੀ ਜੀ, ਕਿਉਂਕਿ ਜਦੋਂ ਅਸੀਂ ਸਿਸਟਮ ਤੋਂ ਪਰੇਸ਼ਾਨ ਹੋ ਗਏ, ਕਰਪਟ ਸਿਸਟਮ ਤੋਂ, ਸਾਡੇ ਕੋਲ ਪਹਿਲਾਂ ਨਾ ਵਿਕਲਪ ਨਹੀਂ ਹੁੰਦਾ ਸੀ, ਜਾਂ ਕਾਂਗਰਸ ਜਾਂ ਬੀਜੇਪੀ, ਜਾਂ ਕਾਂਗਰਸ ਜਾਂ ਬੀਜੇਪੀ। ਬਟ ਜੋ ਕੇਜਰੀਵਾਲ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ, ਜੋ ਉਹਨਾਂ ਦਾ ਰੋਲ ਮਾਡਲ ਹੈ, ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਂ ਉਹਨਾਂ ਨੂੰ ਜੁਆਇਨ ਕੀਤਾ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਕਰੋਨਾ ਕਾਲ ਤੋਂ ਹੀ ਸੋਸ਼ਲ ਵਰਕਿੰਗ ਸਾਡੀ ਚੱਲ ਰਹੀ ਹੈ, ਸੇਵਾਵਾਂ ਸਾਡੀਆਂ ਚੱਲ ਰਹੀਆਂ ਸੰਸਥਾਵਾਂ ਦੇ ਨਾਲ ਮਿਲ ਕੇ। ਸੋ ਆਪਣੇ ਵਾਰਡ ਦੇ ਵਿੱਚ ਜਨਤਾ ਨਾਲ ਵਿਚਰਦੇ ਰਹਿੰਦੇ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ, ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ, ਠੇਕੇ ਦੇਤੇ, ਬਾਥਰੂਮਸ ਦੇ ਠੇਕੇ ਦੇਤੇ, ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ ਤੇ ਇਸ ਸਿਸਟਮ ਤੋਂ ਮੈਂ ਹੋ ਗਿਆ ਸੀ ਪਰੇਸ਼ਾਨ। ਸਿਸਟਮ ਚੇਂਜ ਕਰਨ ਲਈ ਨਾ ਸਿਸਟਮ 'ਚ ਆਉਣਾ ਪੈਂਦਾ। ਜੀ ਜੀ ਜੀ। ਨਾਰੇ ਲਾ ਕੇ ਨਹੀਂ ਹੁੰਦਾ, ਭਗਤ ਸਿੰਘ ਤੇਰੀ ਸੋਚ ਤੇ ਪੈਰਾ ਦਿਆਂਗੇ ਠੋਕ ਕੇ, ਭਗਤ ਸਿੰਘ ਬਣਨਾ ਪੈਂਦਾ, ਫਾਂਸੀ ਚੜ੍ਹਨਾ ਪੈਂਦਾ। ਸੋ ਵਾਹਿਗੁਰੂ ਅੱਗੇ ਅਰਦਾਸ ਕੀਤੀ ਔਰ ਮੈਦਾਨ 'ਚ ਉਤਰ ਗਏ ਔਰ ਘਰ ਘਰ ਜਾ ਕੇ ਜਨਤਾ ਨੂੰ, ਵਾਰਡ ਵਾਸੀਆਂ ਨੂੰ ਅਸੀਂ ਕੇਜਰੀਵਾਲ ਰੋਲ ਮਾਡਲ ਸਮਝਾਇਆ। ਕੇਜਰੀਵਾਲ ਦੇ ਨਾਮ ਦੇ ਅੱਗੇ ਰੋਲ ਮਾਡਲ ਇਸ ਕਰਕੇ ਲੱਗਦਾ ਕਿਉਂਕਿ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਕੰਮ ਕੀਤੇ ਨੇ, ਕੰਮ ਦੇ ਹੀ ਕਰਕੇ ਰੋਲ ਮਾਡਲ ਲੱਗਿਆ। ਕੋਈ ਵੀ ਸੀਐਮ ਨਹੀਂ ਹੈ ਜਿਹਦੇ ਨਾਮ ਦੇ ਅੱਗੇ ਰੋਲ ਮਾਡਲ ਲੱਗਦਾ। ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਜਿਹੜੀ ਭਾਜਪਾ ਵੱਲੋਂ ਕਾਉਂਸਲਰ ਨੂੰ ਖਰੀਦਣ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ ਜੀ, ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ, ਔਰ ਇਹ ਜ਼ਮੀਰ ਵਿਕਦੀ ਨਹੀਂ। ਜਿੰਨਾ ਮਰਜ਼ੀ ਲਾਲਚ ਉਹ ਦੇ ਦੇਣ। ਆਮ ਆਦਮੀ ਪਾਰਟੀ ਲਈ ਜੁੜਿਆ, ਖੜਾ ਹੋਇਆ, ਜਿੱਤਿਆ, ਔਰ ਆਮ ਆਦਮੀ ਪਾਰਟੀ ਲਈ ਹੀ ਕੰਮ ਕਰਦਾ ਰਹਾਂਗਾ। ਸੋ ਇਹ ਵਰਕਾ ਹੀ ਪਾੜ ਦੇਣ ਕਿ ਮੈਂ ਇੱਥੋਂ ਉਹਨਾਂ ਕੋ ਨਹੀਂ, ਜਿਹੜੇ ਬਾਕੀ ਕਾਉਂਸਲਰਸ ਨੂੰ ਤਾਲਮੇਲ ਕੀਤਾ ਜਾ ਰਿਹਾ, ਉਹਨਾਂ ਨਾਲ ਟਾਈ ਅਪ ਕੀਤਾ ਜਾ ਰਿਹਾ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ? ਦੇਖੋ, ਆਫਰ ਆ ਰਹੀ ਹੈ, ਕੀ ਸਾਡੇ ਜਿੰਨੇ ਵੀ ਇਹ 14 ਯੋਧੇ ਜਿੱਤ ਕੇ ਆਏ ਨੇ, ਵੈਸੇ ਸਾਡੇ 35 ਯੋਧੇ ਨੇ ਜਿਨ੍ਹਾਂ ਨੇ ਲੜਾਈ ਲੜੀ ਹੈ, ਕਿਉਂਕਿ ਦੇਖੋ ਹਾਰ ਜਿੱਤ ਇੱਕ ਦੀ ਹੁੰਦੀ ਹੈ। ਸੋ 14 ਯੋਧੇ ਸਾਡੇ ਜਿੱਤ ਕੇ ਆਏ ਨੇ। ਸੋ ਇਹ 14 ਦੇ 14 ਯੋਧੇ ਇਹ ਵਿਕਣ ਵਾਲੇ ਨਹੀਂ ਹੈ, ਕਿਉਂਕਿ ਇਹਨਾਂ 'ਚੋਂ ਕਈ ਟੀਚਰ ਨੇ, ਕੋਈ ਸੀਏ ਹੈ ਤੇ ਕੋਈ ਪ੍ਰੋਪਰਟੀ ਡੀਲਰ ਹੈ ਤੇ ਕੋਈ ਟੈਕਸੀ ਡਰਾਈਵਰ ਹੈ ਤੇ ਮੈਂ ਢਾਬੇ ਵਾਲਾ। ਸੋ ਸਾਡਾ ਇੱਕ ਈਮਾਨ ਹੈ, ਸਾਡੇ ਕੋਲ ਜ਼ਮੀਰ ਹੈ, ਉਹ ਵਿਕਣ ਵਾਲੀ ਨਹੀਂ ਹੈ। ਸੋ
ਅਸੀਂ ਪੋਲਿਟਿਕਸ ਦੇ ਵਿੱਚ ਇਸ ਕਰਕੇ ਆਏ ਹਾਂ ਕਿਉਂਕਿ ਅਸੀਂ ਇਹ ਕਰਪਟ ਨਹੀਂ, ਸਿਸਟਮ ਰਾਜਨੀਤੀ ਦੀ ਜਿਹੜੀ ਇਹ ਸਥਿਤੀ ਆ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ, ਕਿਉਂਕਿ ਸਰਕਾਰਾਂ ਤੋੜੀਆਂ ਵੀ ਬਹੁਤ ਗਈਆਂ। ਜੇ ਆਪਾਂ ਪੂਰੇ ਭਾਰਤ ਦੀ ਗੱਲ ਕਰੀਏ, ਇਹ ਦੇਖੋ ਬੀਜੇਪੀ ਦਾ ਨਾ ਇਹ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ, ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਨ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ, ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ। ਜਿਹੜੇ ਖਰੀਦਣ ਦੀ ਗੱਲ ਹੋਈ ਹੈ, ਕਿਉਂਕਿ ਮੇਰਾ ਵਾਰ-ਵਾਰ ਪੁੱਛਣ ਦਾ ਮਕਸਦ ਇਹ ਹੈ ਕਿ ਆਖਰ ਕੀਮਤ ਕੀ ਤੈਅ ਕਰ ਰਹੇ ਨੇ, ਇੱਕ ਕਾਉਂਸਲਰ ਦੀ ਕੀ ਕੀਮਤ ਤੈਅ ਕੀਤੀ ਜਾ ਰਹੀ ਹੈ? ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ, ਮੈਂ ਕਿਵੇਂ ਦੱਸ ਸਕਦਾ ਕੀ ਤੈਅ ਕੀ ਗੱਲਬਾਤ ਆਪਸੇ ਤਾਲਮੇਲ ਤਾਂ ਹੁੰਦਾ ਹੀ ਹੈ। ਹਾਲੇ ਤੱਕ ਮੇਰੇ ਮਤਲਬ ਸੰਗਿਆਨ ਚ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਇੱਦਾਂ ਦੀ ਜਦੋਂ ਤੁਸੀਂ ਜਿਹੜੀ ਵੋਟਾਂ ਦੀ ਗਿਣਤੀ ਹੁੰਦੀ ਹੈ, ਉਸ ਸਮੇਂ ਦੇ ਦਿਲ ਦੇ ਹਾਲਾਤ ਕੀ ਸੀ, ਕੀ ਸਿਚੁਏਸ਼ਨ ਸੀ ਜਦੋਂ ਅੰਦਰ ਮਸ਼ੀਨਾਂ ਖੋਲ੍ਹੀਆਂ ਜਾ ਰਹੀਆਂ ਸੀ, ਵੋਟਾਂ ਗਿਣੀਆਂ ਜਾ ਰਹੀਆਂ ਸੀ, ਉਦੋਂ ਕਿਵੇਂ ਦਾ ਲੱਗਦਾ ਸੀ ਕਿ ਯਾਰ ਇੱਕ ਆਮ ਇਨਸਾਨ ਤੇ ਦੂਜੇ ਪਾਸੇ ਸਿਟਿੰਗ ਮੇਅਰ? ਦੇਖੋ ਜਦੋਂ ਬੈਲਟ ਬਾਕਸ ਖੁੱਲੇ ਇੱਕ ਵਾਰੀ ਤਾਂ ਲੱਗ ਰਿਹਾ ਸੀ ਵੀ ਹੁਣ ਕੀ ਹੋਏਗਾ, ਪਰ ਜਿਵੇਂ ਪਹਿਲਾ ਰਾਊਂਡ ਹੋਇਆ ਤੇ ਮੈਂ 55 ਵੋਟਾਂ ਦੀ ਲੀਡ ਤੇ ਆਇਆ। ਪਹਿਲੇ ਰਾਊਂਡ ਦਾ ਰਿਜ਼ਲਟ ਆਇਆ 55 ਵੋਟਾਂ ਦੀ ਲੀਡ ਤੇ, ਤਾਂ ਮੈਂ ਉਸੇ ਟਾਈਮ ਆਪਣੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਤਾ। ਸੋ ਦੂਜੇ ਰਾਊਂਡ ਦੇ ਵਿੱਚ 356 355 ਦੀ ਲੀਡ ਹੋ ਗਈ, ਤੀਜੇ ਰਾਊਂਡ 'ਚ 400 ਕੁਛ ਦੀ, ਔਰ ਜਿੱਦਾਂ ਹੀ ਆਖਰੀ ਰਾਊਂਡ ਆਇਆ ਉਹ 828 ਤੇ ਕਾਊਂਟਿੰਗ ਕਲੋਜ਼ ਸੀ। ਸੋ ਇੱਕ ਵਾਰੀ ਤਾਂ ਦੇਖੋ ਡਰ ਲੱਗਦਾ ਹੀ ਹੈ ਵੀ ਵਾਕਈ ਮੈਂ ਜਨਤਾ ਦੀ ਉਮੀਦਾਂ ਤੇ, ਜਨਤਾ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਹੈ ਤੇ ਮੈਂ ਹੁਣ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਨਾ, ਤੇ ਇੱਕ ਵਾਰੀ ਤਾਂ ਲੱਗਦਾ ਹੀ ਹੈ ਜੀ। ਹੁਣ ਕਿਸ ਤਰ੍ਹਾਂ ਦੇ ਕੰਮ ਕਰਨੇ ਆ ਲੋਕਾਂ ਵਾਸਤੇ? ਇਹ ਤੁਹਾਡੇ ਜਿਹੜਾ ਵਾਰਡ ਹੈ, ਉਸ ਵਾਰਡ ਦੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਉਹਨਾਂ ਵਾਸਤੇ ਕਿਸ ਤਰ੍ਹਾਂ ਦੇ ਕੰਮ ਕਰਨੇ? ਸਾਡੇ ਵਾਰਡ ਦੇ ਵਿੱਚ ਨਾ ਹਰ ਥਾਂ ਅਲੱਗ-ਅਲੱਗ ਪਰੇਸ਼ਾਨੀ ਹੈ, ਦਿੱਕਤ ਹੈ, ਔਰ ਕੋਈ ਜ਼ਿਆਦਾ ਵੱਡੀ ਨਹੀਂ ਹੈ। ਮਤਲਬ ਜਿਵੇਂ ਮੈਂ ਵੋਟ ਮੰਗਣ ਕਿਸੇ ਦੇ ਘਰ ਗਿਆ ਤਾਂ ਬਜ਼ੁਰਗ ਮਾਤਾ ਬਾਹਰ ਬੈਠੀ ਹੈ, ਤਾਂ ਉਹ ਕਹਿੰਦੀ ਬੱਚੇ ਮੇਰੇ ਘਰ ਦੇ ਬਾਹਰ ਨਾ ਧੁੱਪ ਨਹੀਂ ਆਉਂਦੀ, ਆ ਪੇੜ ਕਟਵਾਉਣੇ। ਸੋ ਇੱਦਾਂ ਮਤਲਬ ਇੱਦਾਂ ਦੇ ਵੀ ਕੰਮ ਹੈਗੇ ਨੇ, ਔਰ ਅਸੀਂ ਇੱਕ ਬੜਾ ਹੀ ਸਿਸਟਮੈਟਿਕ ਵੇ ਨਾਲ ਪ੍ਰਾਇਓਰਟੀ ਬੇਸਿਸ ਨਾਲ ਜਨਤਾ ਦੇ ਵਿੱਚ ਵਿਚਰਨਾ, ਉਹਨਾਂ ਨੂੰ ਪੁੱਛਣਾ ਵੀ ਤੁਹਾਡੀ ਪ੍ਰਾਇਓਰਟੀਜ਼ ਕੀ ਹੈ, ਕਿਉਂਕਿ ਸਾਡੇ 22 ਸੈਕਟਰ ਦੇ ਵਿੱਚ 35 ਪਾਰਕਸ ਨੇ ਜਿਹਦਾ ਠੇਕਾ 21 ਬੰਦੇ ਕੋਲ ਹੈ, ਉਹ ਵੀ ਇਹਨਾਂ ਦਾ ਲੀਡਰ ਹੈ ਬੀਜੇਪੀ ਦਾ। ਕਿਉਂਕਿ ਤੁਹਾਨੂੰ ਪਤਾ ਇਹਨਾਂ 'ਚ ਭ੍ਰਿਸ਼ਟਾਚਾਰ ਭਰਿਆ ਪਿਆ, ਆਪਣੇ ਰਿਸ਼ਤੇਦਾਰਾਂ ਨੂੰ ਦੇਈ ਜੋ ਠੇਕੇ, ਪੈਸੇ ਦੇਈ ਜੋ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ MOU ਚੈੱਕ ਕਰਨਾ ਵੀ ਕਿਸ ਸ਼ਰਤਾਂ 'ਤੇ ਤੁਹਾਨੂੰ ਇਹ ਮਿਲਿਆ, ਔਰ ਸ਼ਰਤਾਂ ਪੂਰੀਆਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਔਰ ਇੱਦਾਂ ਹੀ ਸਾਡੇ ਪਬਲਿਕ ਟੋਇਲਟਸ ਨੇ, ਉਹਦੇ ਠੇਕੇ ਵੀ ਉਹਦੇ ਕੋਲ ਹੀ ਨੇ। ਸੋ ਬਹੁਤ ਵੱਡਾ ਇਹਨਾਂ ਦੇ ਵਿੱਚ ਝੋਲ ਚਾਲ ਹੈ। ਪਹਿਲਾਂ ਤਾਂ ਇਹ ਝੋਲ ਚਾਲ ਖਤਮ ਕਰਨਾ ਪਏਗਾ, ਫਿਰ ਜਨਤਾ ਦੀ ਪ੍ਰਾਇਓਰਟੀ ਬੇਸਿਸ ਦੇ ਵਿੱਚ ਸਾਡੇ ਜਿਹੜੇ ਕੇਜਰੀਵਾਲ ਜੀ ਦੀ ਗਰੰਟੀਆਂ ਨੇ, ਪਾਣੀ, ਬਿਜਲੀ, ਹੈਲਥ, ਐਜੂਕੇਸ਼ਨ, ਸਫਾਈ, ਇਹਨਾਂ 'ਤੇ ਅਸੀਂ ਵਰਕਆਊਟ ਕਰਨਾ ਸ਼ੁਰੂ ਕਰ ਦੇਣਾ, ਕਿਉਂਕਿ ਬਹੁਤ ਸਾਰੇ ਇਹਦੇ 'ਚ ਸੀਨੀਅਰ ਆਪਣਾ ਅਫਸਰਸ ਹੁੰਦੇ ਨੇ, ਐਕਸੀਅਨਸ ਹੁੰਦੇ ਨੇ, ਹੈਲਥ ਅਫਸਰ ਹੁੰਦੇ ਨੇ। ਸਾਰਿਆਂ ਨੇ ਇੱਕ ਮੀਟਿੰਗ ਰੱਖਾਂਗੇ, ਉਹਨਾਂ ਨੂੰ ਪੁੱਛਾਂਗੇ ਤੁਸੀਂ ਕਿਹੜੇ, ਕਿਉਂਕਿ ਨਵਾਂ ਇਸ ਲਾਈਨ ਦੇ ਵਿੱਚ ਆ, ਪੋਲੀਟਿਕਸ ਮੈਨੂੰ ਆਉਂਦੀ ਨਹੀਂ ਹੈ, ਕੰਮ ਕਰਨੇ ਮੈਨੂੰ ਆਉਂਦੇ ਨੇ। ਸੋ ਜੋ ਕੰਮ ਕਰਨ ਦੀ ਸਟ੍ਰੈਟਜੀ ਬਣੇਗੀ ਉਹ ਕੰਮ ਅਸੀਂ ਕਰਾਂਗੇ। ਮੇਅਰ ਦੀ ਦੌੜ ਵਿੱਚ ਹੈਗੇ ਹੋ? ਇਹ ਵੀ ਪਾਰਟੀ ਹਾਈ ਕਮਾਂਡ ਦਾ ਫੈਸਲਾ। ਮੇਅਰ ਨਹੀਂ, ਤੁਹਾਡਾ ਅੰਦਰੋਂ ਇੱਕ ਬੰਦੇ ਦੀ ਭਾਵਨਾਵਾਂ ਤਾਂ ਹੁੰਦੀਆਂ, ਜਜ਼ਬਾਤ ਹੁੰਦੇ ਆ। ਨਹੀਂ ਬਿਲਕੁਲ ਸਰ, ਜੇ ਹੁਣ ਪਾਰਟੀ ਹਾਈ ਕਮਾਂਡ ਮੈਨੂੰ ਕਹੇਗੀ ਕਿ ਅਸੀਂ ਤੁਹਾਨੂੰ ਐਜ਼ ਏ ਮੇਅਰ ਨੋਮੀਨੇਟ ਕਰ ਰਹੇ ਹਾਂ, ਤਾਂ ਮੈਂ ਬਿਲਕੁਲ ਉਹ ਵੀ ਸੇਵਾ ਨਿਭਾਵਾਂਗਾ। ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਰਿਜ਼ਰਵ ਹੈ ਸ਼ਾਇਦ। ਨਾ, ਇਸ ਵਾਰੀ ਤਾਂ ਲੇਡੀਜ਼ ਰਿਜ਼ਰਵ ਹੈ, ਲੇਡੀਜ਼ ਰਿਜ਼ਰਵ ਹੈ। ਸੋ ਜਰਨਲ ਵੀ ਹੈ, ਫਿਰ SC ਹੈ, ਫਿਰ ਜਰਨਲ ਹੈ, ਫਿਰ ਜਨਰਲ। ਸੋ ਇੱਦਾਂ ਹੀ ਕਿੰਨਾ ਦਾ ਸਭ ਤੋਂ ਜ਼ਿਆਦਾ ਜਿਹੜੀ ਸਥਿਤੀ ਜਿਹੜੀ ਇਹ ਹੁੰਦੀ ਹੈ ਕਿ ਤੁਹਾਡੀ ਜਿਹੜੀ ਪ੍ਰਮੋਸ਼ਨ ਕਹਿ ਲਓ ਜਾਂ ਇੱਕ ਪਪੂਲੈਰਿਟੀ ਉਦੋਂ ਬਣੀ ਕਿ ਜਦੋਂ ਤੁਹਾਡੀ ਫੋਟੋ ਆ ਜਿਹੜੀ ਸੋਸ਼ਲ ਮੀਡੀਆ ਦੇ ਚਾਰੇ ਪਾਸੇ ਵਾਇਰਲ ਹੁੰਦੀ ਹੈ ਕਿ ਸਿਟਿੰਗ ਮੇਅਰ ਨੂੰ ਇਹਨਾਂ ਵੱਲੋਂ ਦਮਨਪ੍ਰੀਤ ਜੀ ਵੱਲੋਂ ਹਰਾਇਆ ਗਿਆ, ਦਮਨਪ੍ਰੀਤ ਜੀ ਵੱਲੋਂ ਜਿਹੜੀ ਸੀਟ ਵਿਨ ਕੀਤੀ ਗਈ। ਉਦੋਂ ਜਜ਼ਬਾਤ ਕਿੱਦਾਂ ਦੇ ਜਦੋਂ ਚਾਰੇ ਪਾਸੇ ਦੋਸਤਾਂ ਦੇ, ਮਿੱਤਰਾਂ ਦੇ, ਰਿਸ਼ਤੇਦਾਰਾਂ ਦੇ? ਬਿਲਕੁਲ ਜੀ ਬਿਲਕੁਲ। ਮਤਲਬ ਤੁਸੀਂ ਯਕੀਨ ਨਹੀਂ ਕਰੋਗੇ, ਅੱਜ 3 ਦਿਨ ਹੋ ਗਏ ਨੇ ਤਾਂ ਮਤਲਬ ਹਲੇ ਵੀ ਕਈ ਬੰਦਿਆਂ ਦੀ ਇਹੀ ਕੰਪਲੇਂਟਸ ਹੈ, ਤੂੰ ਮੇਰਾ ਫੋਨ ਨਹੀਂ ਚੱਕ ਰਿਹਾ। ਹੁਣ ਮੈਂ ਤੁਹਾਡੇ ਨਾਲ ਬੈਠਾ, ਮੇਰਾ ਫੋਨ ਮੇਰੇ ਮੁੰਡੇ ਕੋਲ ਆ, ਘੱਟੋ ਘੱਟ 5-7 ਫੋਨ ਆ ਚੁੱਕੇ ਹੋਣੇ। ਸੋ ਇੱਦਾਂ ਕਰਕੇ ਫੋਨ ਵੀ ਬਹੁਤ ਆ ਰਹੇ ਨੇ। ਦੇਖੋ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਹੈ ਉਹ ਸਪੈਸ਼ਲ ਮੈਨੂੰ ਫੋਨ ਕਰ ਰਹੇ ਨੇ, ਮੇਰੇ ਯਾਰ ਦੋਸਤ, ਮੇਰੇ ਪਰਿਵਾਰ। ਦੇਖੋ ਜਿਹੜੀ ਇਹ ਜਿੱਤ ਹੋਈ ਹੈ ਨਾ, ਇਹ ਮੇਰੀ ਇਕੱਲੇ ਦੀ ਜਿੱਤ ਨਹੀਂ ਹੈ, ਇਹ ਮੇਰੇ ਪਰਿਵਾਰ ਦੀ ਜਿੱਤ ਹੈ।
ਮੇਰਾ ਪਰਿਵਾਰ ਪਲੱਸ ਮੇਰੇ ਵਾਰਡ ਵਾਸੀਆਂ ਦੀ ਜਿੱਤ ਹੈ। ਵਾਰਡ ਵਾਸੀਆਂ ਦੀ ਮਿਹਨਤ, ਮੇਰੇ ਪਰਿਵਾਰ ਦੀ ਮਿਹਨਤ ਅੱਜ ਇਹ ਰੰਗ ਲਿਆਈ ਹੈ, ਕਿਉਂਕਿ ਇਹ ਜਿਹੜੀ ਵੋਟਾਂ ਮਿਲੀਆਂ ਨੇ ਇਹ ਕੇਜਰੀਵਾਲ ਰੋਲ ਮਾਡਲ ਨੂੰ ਮਿਲੀ ਹੈ। ਮੈਨੂੰ ਸ਼ਾਇਦ ਘੱਟ ਮਿਲੀਆਂ ਹੋਣ, ਬਟ ਕੇਜਰੀਵਾਲ ਜੀ ਨੇ ਦਿੱਲੀ ਦਾ ਨਕਸ਼ਾ ਬਦਲਤਾ। ਇਹ ਵੋਟਾਂ ਉਹਨੂੰ ਮਿਲੀਆਂ ਔਰ ਜਨਤਾ ਹੁਣ ਬਦਲਾਵ ਚਾਹੁੰਦੀ ਹੈ ਔਰ ਅਸੀਂ ਵੀ 22 ਸੈਕਟਰ ਦਾ 23 ਸੈਕਟਰ ਦਾ ਨਕਸ਼ਾ ਬਦਲਾਂਗੇ। ਪੰਜਾਬ ਬਾਰੇ ਕੀ ਸੋਚਦੇ ਹੋ ਕਿ ਪੰਜਾਬ ਦੇ ਵਿੱਚ ਇਲੈਕਸ਼ਨ, ਵਿਧਾਨ ਸਭਾ ਇਲੈਕਸ਼ਨ ਹੋਣ ਜਾ ਰਿਹਾ ਹੈ, ਸਰਗਰਮੀਆਂ ਤੇਜ਼ ਆ, ਆਮ ਆਦਮੀ ਪਾਰਟੀ ਉੱਥੇ ਵੀ ਦਾਅਵੇ ਕਰ ਰਹੀ ਹੈ, ਪੰਜਾਬ ਬਾਰੇ ਕੀ ਦੇਖਦੇ? ਦੇਖੋ, ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਸਾਨੂੰ ਆਮ ਆਦਮੀ ਪਾਰਟੀ ਨੂੰ ਪਿਆਰ ਮਿਲਿਆ, ਉਹ ਪਿਆਰ ਇਸ ਕਰਕੇ ਮਿਲਿਆ, ਪਹਿਲੀ ਵਾਰ ਐਮਸੀ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ, 14 ਸੀਟਾਂ ਕੱਢੀਆਂ ਨੇ, ਜਨਤਾ ਨੇ ਪਿਆਰ ਦਿੱਤਾ ਕੇਜਰੀਵਾਲ ਰੋਲ ਮਾਡਲ ਨੂੰ, ਕਿਉਂਕਿ ਜਨਤਾ ਬਦਲਾਵ ਚਾਹੁੰਦੀ ਹੈ। ਸੇਮ ਹੀ ਹਾਲਾਤ ਇਸ ਟਾਈਮ ਪੰਜਾਬ ਦੇ ਨੇ। ਪੰਜਾਬ ਦੇ ਵਿੱਚ ਦੋ ਹੀ ਸਿਆਸੀ ਪਾਰਟੀਆਂ ਨੇ, ਅਕਾਲੀ, ਬੀਜੇਪੀ ਜਾਂ ਤੁਹਾਡੀ ਕਾਂਗਰਸ, ਜਾਂ ਹੁਣ ਨਵੀਂ ਕਾਂਗਰਸ ਪਾਰਟ 2 ਲਾ ਲਓ ਜਾਂ ਬੀਜੇਪੀ ਪਾਰਟ 2 ਲਾ ਲਓ। ਸੋ ਬੰਦੇ ਉਹੀ ਨੇ, ਚਿਹਰੇ ਉਹੀ ਨੇ, ਉਹਨਾਂ ਨੂੰ ਸਿਰਫ ਆਪਣੀ ਕੁਰਸੀ ਦਾ ਪਤਾ ਹੈ, ਵਿਕਾਸ ਦਾ ਨਹੀਂ ਪਤਾ। ਤੇ ਪੰਜਾਬ ਦੀ ਜਨਤਾ ਵੀ ਡੈਫੀਨੇਟਲੀ ਬਦਲਾਵ ਚਾਹੁੰਦੀ ਹੈ ਔਰ ਇਸ ਵਾਰੀ ਤੁਸੀਂ ਦੇਖਣਾ 101% ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ ਔਰ ਜੋ ਦਿੱਲੀ ਰੋਲ ਮਾਡਲ ਬਣਿਆ ਉਹ ਚੰਡੀਗੜ੍ਹ ਰੋਲ ਮਾਡਲ ਬਣ ਜਾਣਾ ਹੈ, ਫਿਰ ਉਹ ਪੰਜਾਬ ਰੋਲ ਮਾਡਲ ਬਣ ਜਾਣਾ ਹੈ, ਫਿਰ ਇਹਨਾਂ ਸਾਰਿਆਂ ਦਾ ਪ੍ਰਭਾਵ ਗੋਆ ਵੀ ਪਏਗਾ, ਉੱਤਰਾਖੰਡ ਵੀ ਪਏਗਾ ਔਰ ਇੱਕ ਦਿਨ ਆਏਗਾ ਸਾਡੇ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣ ਜਾਣਗੇ। ਇਹ ਬੀਜੇਪੀ ਦੀਆਂ ਜੜ੍ਹਾਂ ਕੱਢਣੀਆਂ ਆਪਾਂ, ਇਹ ਜੜ੍ਹਾਂ ਚੰਡੀਗੜ੍ਹ ਤੋਂ ਵੱਢਣੀਆਂ ਸ਼ੁਰੂ ਹੋ ਚੁੱਕੀਆਂ ਨੇ, ਪੰਜਾਬ 'ਚ ਵੱਢਾਂਗੇ, ਹੌਲੀ ਹੌਲੀ ਸਾਰੇ ਦੇਸ਼ 'ਚ ਫੈਲਾਂਗੇ। ਜਦੋਂ ਕੇਜਰੀਵਾਲ ਜੀ ਬਣ ਗਏ ਪ੍ਰਧਾਨ ਮੰਤਰੀ ਤਾਂ ਸ਼ਾਇਦ ਹੀ ਕੋਈ ਬੱਚਾ ਭੁੱਖਾ ਸੋਏਗਾ। ਨਹੀਂ, ਪੰਜਾਬ ਦੇ ਵਿੱਚ ਤਾਂ ਸਿਆਸੀ ਪਾਰਟੀਆਂ ਇਹ ਵੀ ਕਹਿੰਦੀਆਂ ਕਿ ਜਿਹੜੇ ਕੇਜਰੀਵਾਲ ਸਾਹਿਬ ਨੇ ਇਹ ਬੀਜੇਪੀ ਦਾ ਪਾਰਟ 2 ਨੇ ਜਾਂ ਬੀਜੇਪੀ ਦੀ ਬੀ ਟੀਮ ਦਾ ਹਿੱਸਾ ਨੇ, ਇਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਜਾ ਰਹੇ ਆ। ਦੇਖੋ, ਜਦੋਂ ਕਿਸੇ ਬੰਦੇ ਨੇ ਸੇਵਾ ਕਰਨੀ ਹੁੰਦੀ, ਸੇਵਾ ਭਾਵਨਾ ਉਹਦੇ ਅੰਦਰ ਹੁੰਦੀ ਹੈ, ਉਹਨੇ ਸੇਵਾ ਕਰਨੀ ਹੈ, ਪਰ ਜਦੋਂ ਪਾਰਟੀ ਉਹਨੂੰ ਸੇਵਾ ਕਰਨ ਨਾ ਦੇਵੇ, ਹਾਈ ਕਮਾਨ ਆਪਣੀ ਚੀਜ਼ਾਂ ਚਲਾਉਣ, ਤਾਂ ਕੋਈ ਵੀ ਆਮ ਆਦਮੀ ਪਾਰਟੀ 'ਚ ਆ ਕੇ ਆਮ ਇਨਸਾਨ, ਇਮਾਨਦਾਰ ਇਨਸਾਨ ਜੁੜ ਸਕਦਾ। ਸੋ ਬੀਜੇਪੀ ਦੇ ਵੀ ਕਾਫੀ ਜੁੜੇ ਹੋਏ ਨੇ, ਕਾਂਗਰਸ ਦੇ ਵੀ ਕਾਫੀ ਜੁੜੇ ਹੋਏ ਨੇ, ਇੱਧਰੋਂ ਟੁੱਟ ਕੇ ਉੱਧਰ ਵੀ ਗਏ ਨੇ। ਗੱਲ ਇਹ ਹੈ ਵੀ ਕੇਜਰੀਵਾਲ ਸਾਹਿਬ ਦੀ ਸੋਚ ਨਹੀਂ, ਇੱਕ ਹੋਰ ਜਿਹੜਾ ਕਿ ਤੁਹਾਡੇ ਜਵਾਬ ਦੇ ਵਿੱਚੋਂ ਇਹ ਸਵਾਲ ਉੱਠ ਰਿਹਾ ਕਿ ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ? ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਨ੍ਹਾਂ ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਿਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਕਰਨਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਦਿੰਦੇ ਤਾਂ ਪਾਰਟੀ ਨਾ ਛੱਡਦੇ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ, ਸ਼੍ਰੀ ਪ੍ਰਦੀਪ ਛਾਬੜਾ ਜੀ 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ, 14 ਸੀਟਾਂ ਲੈ ਕੇ ਆਏ ਨੇ, ਪਿਆਰ ਮਿਲਿਆ ਜਨਤਾ ਦਾ। ਕੇਜਰੀਵਾਲ ਸਾਹਿਬ ਨੇ ਜਦੋਂ ਦਿੱਲੀ ਦੇ ਵਿੱਚ ਕੰਮ ਕਰਨੇ ਸ਼ੁਰੂ ਕੀਤੇ ਤਾਂ ਉਦੋਂ ਉੱਥੇ ਉਹਨਾਂ ਦੀ ਸਰਕਾਰ ਨਹੀਂ ਬਣੀ। ਕਿੰਨੀ ਸੀਟਾਂ ਸੀ? 32। ਸਰਕਾਰ ਨਹੀਂ ਬਣੀ, ਨਹੀਂ ਸੈਟਿੰਗ ਹੋਈ, ਦੁਬਾਰਾ ਇਲੈਕਸ਼ਨ ਹੋਈ, ਕਿੰਨੀ ਸੀਟਾਂ ਆਈਆਂ? 67। ਇਹ ਸਿਰਫ 2 ਮਹੀਨੇ 'ਚ ਕੰਮ ਦਾ ਹੀ ਨਤੀਜਾ ਸੀ, 32 ਤੋਂ 67 ਹੋ ਗਿਆ। ਸੋ ਸੋਚ ਹੈ ਉਸ ਬੰਦੇ ਦੀ, ਕਿਉਂਕਿ ਉਹ ਵੀ ਸਿਸਟਮ ਤੋਂ ਪਰੇਸ਼ਾਨ ਹੋ ਕੇ ਆਪਣੀ ਜੌਬ ਤੋਂ ਅਸਤੀਫਾ ਦਿੱਤਾ, ਅੰਦੋਲਨ 'ਚ ਬੈਠੇ, ਪਾਰਟੀ ਤਿਆਰ ਕੀਤੀ, ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ, ਵੀ ਗੰਦਗੀ ਤੇ ਝਾੜੂ ਫੇਰਨਾ। ਸੋ ਇੱਕ ਉਹਨਾਂ ਦਾ ਜਿਹੜਾ ਮਿਹਨਤ ਕੀਤੀ ਹੋਈ ਦਿੱਲੀ ਦੀ, ਅੱਜ ਚੰਡੀਗੜ੍ਹ 'ਚ ਰੰਗ ਲਿਆਈ ਹੈ ਔਰ ਪੰਜਾਬ 'ਚ ਵੀ ਲੈ ਕੇ ਆਈ। ਸੋ ਇਹ ਸਨ ਦਮਨਪ੍ਰੀਤ ਸਿੰਘ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਜੇਤੂ ਰਹੇ ਨੇ। ਇਹਨਾਂ ਵੱਲੋਂ ਕਿਹਾ ਇਹ ਵੀ ਜਾ ਰਿਹਾ ਕਿ ਜਿਹੜੇ ਇਸ ਵਾਰਡ ਦੇ ਲੋਕ ਨੇ ਉਹਨਾਂ ਨੇ ਇਹਨਾਂ 'ਤੇ ਭਰੋਸਾ ਕੀਤਾ ਤੇ ਇਹ ਵੀ ਉਹਨਾਂ ਦੇ ਭਰੋਸੇ ਨੂੰ ਪੂਰਨ ਤੌਰ 'ਤੇ ਨਿਭਾਉਣਗੇ। ਪਰ ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾਂਦੇ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਇਹਨਾਂ ਵੱਲੋਂ ਨਿਭਾਈਆਂ ਜਾਂਦੀਆਂ। ਸੋ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਦੇ ਰਹਾਂਗੇ। ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ।
ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ, ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ। ਠੇਕੇ ਦੇ ਦਿੱਤੇ ਬਾਥਰੂਮਸ ਦੇ, ਠੇਕੇ ਦੇ ਦਿੱਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ। ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ, ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ। ਜਿਹੜੀ ਇਹ ਸਥਿਤੀ ਹੈ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ। ਬੀਜੇਪੀ ਦਾ ਨਾ ਕੰਮ ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਂਡ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਂਡ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਂਡ। ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ ਹੈ? ਕਿਉਂਕਿ ਬਹੁਤ ਸਾਰੇ ਇਦਾਂ ਦੇ ਲੋਕ ਆ ਜਿਹੜੇ ਜਿਹਨਾਂ ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਦਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਭਾਜੀ ਨਹੀਂ ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਨਹੀਂ ਦਿੰਦੇ ਤਾਂ ਪਾਰਟੀ ਨਾ ਛੱਡੋ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ ਸ਼੍ਰੀ ਪ੍ਰਦੀਪ ਸ਼ਰਮਾ, 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ 14 ਸੀਟਾਂ ਲੈ ਕੇ ਪਿਆਰ ਮਿਲਿਆ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਹੁੰਦਾ ਤੇ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਪ੍ਰਾਪਤ ਹੁੰਦੀ ਹੈ ਤੇ ਇਸ ਜਿੱਤ ਦੌਰਾਨ ਜਿਹੜੀ ਸਭ ਤੋਂ ਖਾਸ ਸੀਟ ਰਹਿੰਦੀ ਹੈ ਉਹ ਹੈ ਸੈਕਟਰ 22 ਦੀ, ਜਿੱਥੋਂ ਕਿ ਕਾਉਂਸਲਰ ਦਮਨਪ੍ਰੀਤ ਸਿੰਘ ਬਾਦਲ ਜੋ ਕਿ ਜਿੱਤਦੇ ਆ ਤੇ ਪ੍ਰੈਜ਼ੈਂਟ ਜੋ ਸਿਟਿੰਗ ਮੇਅਰ ਹੈ ਉਹਨੂੰ ਸ਼ਿਕਸ਼ ਦਿੰਦੇ ਆ। ਦਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਰ, ਥੈਂਕ ਯੂ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ, ਕਿੱਦਾਂ ਦੀ ਸਿਚੁਏਸ਼ਨ? ਸਿਚੁਏਸ਼ਨ ਬਹੁਤ ਹੀ ਵਧੀਆ ਸੀਗੀ ਜੀ, ਕਿਉਂਕਿ ਜਦੋਂ ਅਸੀਂ ਸਿਸਟਮ ਤੋਂ ਪਰੇਸ਼ਾਨ ਹੋ ਗਏ, ਕਰਪਟ ਸਿਸਟਮ ਤੋਂ, ਸਾਡੇ ਕੋਲ ਪਹਿਲਾਂ ਨਾ ਵਿਕਲਪ ਨਹੀਂ ਹੁੰਦਾ ਸੀ, ਜਾਂ ਕਾਂਗਰਸ ਜਾਂ ਬੀਜੇਪੀ, ਜਾਂ ਕਾਂਗਰਸ ਜਾਂ ਬੀਜੇਪੀ। ਬਟ ਜੋ ਕੇਜਰੀਵਾਲ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ, ਜੋ ਉਹਨਾਂ ਦਾ ਰੋਲ ਮਾਡਲ ਹੈ, ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਂ ਉਹਨਾਂ ਨੂੰ ਜੁਆਇਨ ਕੀਤਾ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਕਰੋਨਾ ਕਾਲ ਤੋਂ ਹੀ ਸੋਸ਼ਲ ਵਰਕਿੰਗ ਸਾਡੀ ਚੱਲ ਰਹੀ ਹੈ, ਸੇਵਾਵਾਂ ਸਾਡੀਆਂ ਚੱਲ ਰਹੀਆਂ ਸੰਸਥਾਵਾਂ ਦੇ ਨਾਲ ਮਿਲ ਕੇ। ਸੋ ਆਪਣੇ ਵਾਰਡ ਦੇ ਵਿੱਚ ਜਨਤਾ ਨਾਲ ਵਿਚਰਦੇ ਰਹਿੰਦੇ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ, ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ।
ਠੇਕੇ ਦੇਤੇ ਬਾਥਰੂਮਸ ਦੇ, ਠੇਕੇ ਦੇਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ ਤੇ ਇਸ ਸਿਸਟਮ ਤੋਂ ਮੈਂ ਹੋ ਗਿਆ ਸੀ ਪਰੇਸ਼ਾਨ। ਸਿਸਟਮ ਚੇਂਜ ਕਰਨ ਲਈ ਨਾ ਸਿਸਟਮ 'ਚ ਆਉਣਾ ਪੈਂਦਾ। ਜੀ ਜੀ ਜੀ। ਨਾਰੇ ਲਾ ਕੇ ਨਹੀਂ ਹੁੰਦਾ, ਭਗਤ ਸਿੰਘ ਤੇਰੀ ਸੋਚ ਤੇ ਪੈਰਾ ਦਿਆਂਗੇ ਠੋਕ ਕੇ, ਭਗਤ ਸਿੰਘ ਬਣਨਾ ਪੈਂਦਾ, ਫਾਂਸੀ ਚੜ੍ਹਨਾ ਪੈਂਦਾ। ਸੋ ਵਾਹਿਗੁਰੂ ਅੱਗੇ ਅਰਦਾਸ ਕੀਤੀ ਔਰ ਮੈਦਾਨ 'ਚ ਉਤਰ ਗਏ ਔਰ ਘਰ ਘਰ ਜਾ ਕੇ ਜਨਤਾ ਨੂੰ, ਵਾਰਡ ਵਾਸੀਆਂ ਨੂੰ ਅਸੀਂ ਕੇਜਰੀਵਾਲ ਰੋਲ ਮਾਡਲ ਸਮਝਾਇਆ। ਕੇਜਰੀਵਾਲ ਦੇ ਨਾਮ ਦੇ ਅੱਗੇ ਰੋਲ ਮਾਡਲ ਇਸ ਕਰਕੇ ਲੱਗਦਾ ਕਿਉਂਕਿ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਕੰਮ ਕੀਤੇ ਨੇ, ਕੰਮ ਦੇ ਹੀ ਕਰਕੇ ਰੋਲ ਮਾਡਲ ਲੱਗਿਆ। ਕੋਈ ਵੀ ਸੀਐਮ ਨਹੀਂ ਹੈ ਜਿਹਦੇ ਨਾਮ ਦੇ ਅੱਗੇ ਰੋਲ ਮਾਡਲ ਲੱਗਦਾ। ਕਮਲ ਜੀ, ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਜਿਹੜੀ ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ ਜੀ। ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ, ਔਰ ਇਹ ਜ਼ਮੀਰ ਵਿਕਦੀ ਨਹੀਂ। ਜਿੰਨਾ ਮਰਜ਼ੀ ਲਾਲਚ ਉਹ ਦੇ ਦੇਣ। ਆਮ ਆਦਮੀ ਪਾਰਟੀ ਲਈ ਜੁੜਿਆ, ਖੜਾ ਹੋਇਆ, ਜਿੱਤਿਆ, ਔਰ ਆਮ ਆਦਮੀ ਪਾਰਟੀ ਲਈ ਹੀ ਕੰਮ ਕਰਦਾ ਰਹਾਂਗਾ। ਸੋ ਇਹ ਵਰਕਾ ਹੀ ਪਾੜ ਦੇਣ ਕਿ ਮੈਂ ਇੱਥੋਂ ਉਹਨਾਂ ਕੋ ਨਹੀਂ। ਜਿਹੜੇ ਬਾਕੀ ਕਾਉਂਸਲਰਸ ਨੂੰ ਤਾਲਮੇਲ ਕੀਤਾ ਜਾ ਰਿਹਾ, ਉਹਨਾਂ ਨਾਲ ਟਾਈ ਅਪ ਕੀਤਾ ਜਾ ਰਿਹਾ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ? ਦੇਖੋ, ਆ ਰਹੀ ਹੈ ਕੀ ਸਾਡੇ ਜਿੰਨੇ ਵੀ ਇਹ 14 ਯੋਧੇ ਜਿੱਤ ਕੇ ਆਏ ਨੇ, ਵੈਸੇ ਸਾਡੇ 35 ਯੋਧੇ ਨੇ ਜਿਨ੍ਹਾਂ ਨੇ ਲੜਾਈ ਲੜੀ ਹੈ। ਕਿਉਂਕਿ ਦੇਖੋ ਹਾਰ ਜਿੱਤ ਇੱਕ ਦੀ ਹੁੰਦੀ ਹੈ। ਸੋ 14 ਯੋਧੇ ਸਾਡੇ ਜਿੱਤ ਕੇ ਆਏ ਨੇ। ਸੋ ਇਹ 14 ਦੇ 14 ਯੋਧੇ ਇਹ ਵਿਕਣ ਵਾਲੇ ਨਹੀਂ ਹੈ, ਕਿਉਂਕਿ ਇਹਨਾਂ 'ਚੋਂ ਕਈ ਟੀਚਰ ਨੇ, ਕੋਈ ਸੀਏ ਹੈ ਤੇ ਕੋਈ ਪ੍ਰੋਪਰਟੀ ਡੀਲਰ ਹੈ ਤੇ ਕੋਈ ਟੈਕਸੀ ਡਰਾਈਵਰ ਹੈ ਤੇ ਮੈਂ ਢਾਬੇ ਵਾਲਾ। ਸੋ ਸਾਡਾ ਇੱਕ ਈਮਾਨ ਹੈ, ਸਾਡੇ ਕੋਲ ਜ਼ਮੀਰ ਹੈ, ਉਹ ਵਿਕਣ ਵਾਲੀ ਨਹੀਂ ਹੈ। ਸੋ ਅਸੀਂ ਪੋਲੀਟਿਕਸ ਦੇ ਵਿੱਚ ਇਸ ਕਰਕੇ ਆਏ ਹਾਂ ਕਿਉਂਕਿ ਅਸੀਂ ਇਹ ਕਰਪਟ ਸਿਸਟਮ ਰਾਜਨੀਤੀ ਦੀ ਜਿਹੜੀ ਸਥਿਤੀ ਆ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਆ, ਕਿਉਂਕਿ ਸਰਕਾਰਾਂ ਤੋੜੀਆਂ ਵੀ ਬਹੁਤ ਗਈਆਂ। ਜੇ ਆਪਾਂ ਪੂਰੇ ਭਾਰਤ ਦੀ ਗੱਲ ਕਰੀਏ, ਇਹ ਦੇਖੋ ਬੀਜੇਪੀ ਦਾ ਨਾ ਇਹ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਨ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ। ਜਿਹੜੇ ਖਰੀਦਣ ਦੀ ਗੱਲ ਹੋਈ ਹੈ, ਕਿਉਂਕਿ ਮੇਰਾ ਵਾਰ-ਵਾਰ ਪੁੱਛਣ ਦਾ ਮਕਸਦ ਇਹ ਹੈ ਕਿ ਆਖਰ ਕੀਮਤ ਕੀ ਤੈਅ ਕਰ ਰਹੇ ਨੇ? ਇੱਕ ਕਾਉਂਸਲਰ ਦੀ ਕੀ ਕੀਮਤ ਤੈਅ ਕੀਤੀ ਜਾਵੇ? ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ, ਮੈਂ ਕਿਵੇਂ ਦੱਸ ਸਕਦਾ ਕੀ ਤੈਅ ਕੀ? ਗੱਲਬਾਤ ਆਪਸੇ ਤਾਲਮੇਲ ਤਾਂ ਹੁੰਦਾ ਹੀ ਹੈ। ਹਾਲੇ ਤੱਕ ਮੇਰੇ ਮਤਲਬ ਸੰਗਿਆਨ 'ਚ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਇੱਦਾਂ ਦੀ ਜਦੋਂ ਤੁਸੀਂ ਜਿਹੜੀ ਵੋਟਾਂ ਦੀ ਗਿਣਤੀ ਹੁੰਦੀ ਹੈ, ਉਸ ਸਮੇਂ ਦੇ ਦਿਲ ਦੇ ਹਾਲਾਤ ਕੀ ਸੀ? ਕੀ ਸਿਚੁਏਸ਼ਨ ਸੀ ਜਦੋਂ ਅੰਦਰ ਮਸ਼ੀਨਾਂ ਖੁੱਲੀਆਂ ਜਾ ਰਹੀਆਂ ਸੀ, ਵੋਟਾਂ ਗਿਣੀਆਂ ਜਾ ਰਹੀਆਂ ਸੀ? ਉਦੋਂ ਕਿਵੇਂ ਦਾ ਲੱਗਦਾ ਸੀ ਕਿ ਯਾਰ ਇੱਕ ਆਮ ਇਨਸਾਨ ਤੇ ਦੂਜੇ ਪਾਸੇ ਸਿਟਿੰਗ ਮੇਅਰ? ਦੇਖੋ, ਜਦੋਂ ਬੈਲਟ ਬਾਕਸ ਖੁੱਲੇ ਇੱਕ ਵਾਰੀ ਤਾਂ ਲੱਗ ਰਿਹਾ ਸੀ ਵੀ ਹੁਣ ਕੀ ਹੋਏਗਾ, ਪਰ ਜਿਵੇਂ ਪਹਿਲਾ ਰਾਊਂਡ ਹੋਇਆ ਤੇ ਮੈਂ 55 ਵੋਟਾਂ ਦੀ ਲੀਡ ਤੇ ਆਇਆ। ਪਹਿਲੇ ਰਾਊਂਡ ਦਾ ਰਿਜ਼ਲਟ ਆਇਆ 55 ਵੋਟਾਂ ਦੀ ਲੀਡ ਤੇ, ਤਾਂ ਮੈਂ ਉਸੇ ਟਾਈਮ ਆਪਣੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਤਾ। ਸੋ ਦੂਜੇ ਰਾਊਂਡ ਦੇ ਵਿੱਚ 356 355 ਦੀ ਲੀਡ ਹੋ ਗਈ, ਤੀਜੇ ਰਾਊਂਡ 'ਚ 400 ਕੁਛ ਦੀ, ਔਰ ਜਿੱਦਾਂ ਹੀ ਆਖਰੀ ਰਾਊਂਡ ਆਇਆ ਉਹ 828 ਤੇ ਕਾਊਂਟਿੰਗ ਕਲੋਜ਼। ਸੋ ਇੱਕ ਵਾਰੀ ਤਾਂ ਦੇਖੋ ਡਰ ਲੱਗਦਾ ਹੀ ਹੈ ਵੀ ਵਾਕਈ ਮੈਂ ਜਨਤਾ ਦੀ ਉਮੀਦਾਂ ਤੇ, ਜਨਤਾ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਹੈ ਤੇ ਮੈਂ ਹੁਣ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਨਾ, ਤੇ ਇੱਕ ਵਾਰੀ ਤਾਂ ਲੱਗਦਾ ਹੀ ਹੈ ਜੀ। ਹੁਣ ਕਿਸ ਤਰ੍ਹਾਂ ਦੇ ਕੰਮ ਕਰਨੇ ਆ ਲੋਕਾਂ ਵਾਸਤੇ? ਇਹ ਤੁਹਾਡੇ ਜਿਹੜਾ ਵਾਰਡ ਹੈ, ਉਸ ਵਾਰਡ ਦੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਉਹਨਾਂ ਵਾਸਤੇ ਕਿਸ ਤਰ੍ਹਾਂ ਦੇ ਕੰਮ ਕਰਨੇ? ਸਾਡੇ ਵਾਰਡ ਦੇ ਵਿੱਚ ਨਾ ਹਰ ਥਾਂ ਅਲੱਗ-ਅਲੱਗ ਪਰੇਸ਼ਾਨੀ ਹੈ, ਦਿੱਕਤ ਹੈ, ਔਰ ਕੋਈ ਜ਼ਿਆਦਾ ਵੱਡੀ ਨਹੀਂ ਹੈ। ਮਤਲਬ ਜਿਵੇਂ ਮੈਂ ਵੋਟ ਮੰਗਣ ਕਿਸੇ ਦੇ ਘਰ ਗਿਆ ਤਾਂ ਬਜ਼ੁਰਗ ਮਾਤਾ ਬਾਹਰ ਬੈਠੀ ਹੈ ਤੇ ਉਹ ਕਹਿੰਦੀ ਬੱਚੇ ਮੇਰੇ ਘਰ ਦੇ ਬਾਹਰ ਨਾ ਧੁੱਪ ਨਹੀਂ ਆਉਂਦੀ, ਆ ਪੇੜ ਕਟਵਾਉਣੇ। ਸੋ ਇੱਦਾਂ ਮਤਲਬ ਇੱਦਾਂ ਦੇ ਵੀ ਕੰਮ ਹੈਗੇ ਨੇ, ਔਰ ਅਸੀਂ ਇੱਕ ਬੜਾ ਹੀ ਸਿਸਟਮੈਟਿਕ ਵੇ ਨਾਲ ਪ੍ਰਾਇਓਰਟੀ ਬੇਸਿਸ ਨਾਲ ਜਨਤਾ ਦੇ ਵਿੱਚ ਵਿਚਰਨਾ, ਉਹਨਾਂ ਨੂੰ ਪੁੱਛਣਾ ਵੀ ਤੁਹਾਡੀ ਪ੍ਰਾਇਓਰਟੀਜ਼ ਕੀ ਹੈ। ਕਿਉਂਕਿ ਸਾਡੇ 22 ਸੈਕਟਰ ਦੇ ਵਿੱਚ 35 ਪਾਰਕਸ ਨੇ ਜਿਹਦਾ ਠੇਕਾ 21 ਬੰਦੇ ਕੋਲ ਹੈ, ਉਹ ਵੀ ਇਹਨਾਂ ਦਾ ਲੀਡਰ ਹੈ ਬੀਜੇਪੀ ਦਾ। ਕਿਉਂਕਿ ਤੁਹਾਨੂੰ ਪਤਾ ਇਹਨਾਂ 'ਚ ਭ੍ਰਸ਼ਟਾਚਾਰ ਭਰਿਆ ਪਿਆ, ਆਪਣੇ ਰਿਸ਼ਤੇਦਾਰਾਂ ਨੂੰ ਦੇਈ ਜੋ ਠੇਕੇ, ਪੈਸੇ ਦੇਈ ਜੋ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ MOU ਚੈੱਕ ਕਰਨਾ ਵੀ
ਕਿਸ ਸ਼ਰਤਾਂ ਤੇ ਤੁਹਾਨੂੰ ਇਹ ਮਿਲਿਆ ਔਰ ਸ਼ਰਤਾਂ ਪੂਰੀਆਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਔਰ ਇਦਾਂ ਹੀ ਸਾਡੇ ਪਬਲਿਕ ਟਾਇਲਟਸ ਨੇ, ਉਹਦੇ ਠੇਕੇ ਵੀ ਉਹਦੇ ਕੋਲ ਹੀ ਨੇ। ਸੋ ਬਹੁਤ ਵੱਡਾ ਇਹਨਾਂ ਦੇ ਵਿੱਚ ਝੋਲ ਚਾਲ ਹੈ। ਪਹਿਲਾਂ ਤਾਂ ਇਹ ਝੋਲ ਚਾਲ ਖਤਮ ਕਰਨਾ ਪਏਗਾ, ਫਿਰ ਜਨਤਾ ਦੀ ਪ੍ਰਾਇਓਰਟੀ ਬੇਸਿਸ ਦੇ ਵਿੱਚ ਸਾਡੇ ਜਿਹੜੇ ਕੇਜਰੀਵਾਲ ਜੀ ਦੀ ਗਰੰਟੀਆਂ ਨੇ, ਪਾਣੀ, ਬਿਜਲੀ, ਹੈਲਥ, ਐਜੂਕੇਸ਼ਨ, ਸਫਾਈ, ਇਹਨਾਂ 'ਤੇ ਅਸੀਂ ਵਰਕਆਊਟ ਕਰਨਾ ਸ਼ੁਰੂ ਕਰ ਦੇਣਾ, ਕਿਉਂਕਿ ਬਹੁਤ ਸਾਰੇ ਇਹਦੇ 'ਚ ਸੀਨੀਅਰ ਆਪਣਾ ਅਫਸਰਸ ਹੁੰਦੇ ਨੇ, ਐਕਸੀਅਨਸ ਹੁੰਦੇ ਨੇ, ਹੈਲਥ ਅਫਸਰ ਹੁੰਦੇ ਨੇ। ਸਾਰਿਆਂ ਨੇ ਇੱਕ ਮੀਟਿੰਗ ਰੱਖਾਂਗੇ, ਉਹਨਾਂ ਨੂੰ ਪੁੱਛਾਂਗੇ ਤੁਸੀਂ ਕਿਹੜੇ, ਕਿਉਂਕਿ ਨਵਾਂ ਇਸ ਲਾਈਨ ਦੇ ਵਿੱਚ ਆ, ਪੋਲੀਟਿਕਸ ਮੈਨੂੰ ਆਉਂਦੀ ਨਹੀਂ ਹੈ, ਕੰਮ ਕਰਨੇ ਮੈਨੂੰ ਆਉਂਦੇ ਨੇ। ਸੋ ਜੋ ਕੰਮ ਕਰਨ ਦੀ ਸਟ੍ਰੈਟਜੀ ਬਣੇਗੀ ਉਹ ਕੰਮ ਅਸੀਂ ਕਰਾਂਗੇ। ਮੇਅਰ ਦੀ ਦੌੜ ਵਿੱਚ ਹੈਗੇ ਹੋ? ਇਹ ਵੀ ਪਾਰਟੀ ਹਾਈ ਕਮਾਂਡ ਦਾ ਫੈਸਲਾ। ਮੇਅਰ ਨਹੀਂ, ਤੁਹਾਡਾ ਅੰਦਰੋਂ ਇੱਕ ਬੰਦੇ ਦੀ ਭਾਵਨਾਵਾਂ ਤਾਂ ਹੁੰਦੀਆਂ, ਜਜ਼ਬਾਤ ਹੁੰਦੇ ਆ। ਨਹੀਂ, ਬਿਲਕੁਲ ਸਰ, ਜੇ ਹੁਣ ਪਾਰਟੀ ਹਾਈ ਕਮਾਂਡ ਮੈਨੂੰ ਕਹੇਗੀ ਕਿ ਅਸੀਂ ਤੁਹਾਨੂੰ ਐਜ਼ ਏ ਮੇਅਰ ਨੋਮੀਨੇਟ ਕਰ ਰਹੇ ਹਾਂ, ਤਾਂ ਮੈਂ ਬਿਲਕੁਲ ਉਹ ਵੀ ਸੇਵਾ ਨਿਭਾਵਾਂਗਾ। ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਰਿਜ਼ਰਵ ਹੈ ਸ਼ਾਇਦ। ਨਾ, ਇਸ ਵਾਰੀ ਤਾਂ ਲੇਡੀਜ਼ ਰਿਜ਼ਰਵ ਹੈ। ਲੇਡੀਜ਼ ਰਿਜ਼ਰਵ ਹੈ। ਸੋ ਜਰਨਲ ਵੀ ਹੈ, ਫਿਰ ਐਸਸੀ ਹੈ, ਫਿਰ ਜਰਨਲ ਹੈ, ਫਿਰ ਜਨਰਲ। ਸੋ ਇਦਾਂ ਹੀ ਕਿੰਨਾ ਦਾ ਸਭ ਤੋਂ ਜ਼ਿਆਦਾ ਜਿਹੜੀ ਸਥਿਤੀ ਜਿਹੜੀ ਇਹ ਹੁੰਦੀ ਹੈ ਕਿ ਤੁਹਾਡੀ ਜਿਹੜੀ ਪ੍ਰਮੋਸ਼ਨ ਕਹਿ ਲਓ ਜਾਂ ਇੱਕ ਪਪੂਲੈਰਿਟੀ ਉਦੋਂ ਬਣੀ ਕਿ ਜਦੋਂ ਤੁਹਾਡੀ ਫੋਟੋ ਆ ਜਿਹੜੀ ਸੋਸ਼ਲ ਮੀਡੀਆ ਦੇ ਚਾਰੇ ਪਾਸੇ ਵਾਇਰਲ ਹੁੰਦੀ ਹੈ ਕਿ ਸਿਟਿੰਗ ਮੇਅਰ ਨੂੰ ਇਹਨਾਂ ਵੱਲੋਂ ਦਮਨਪ੍ਰੀਤ ਜੀ ਵੱਲੋਂ ਹਰਾਇਆ ਗਿਆ, ਦਮਨਪ੍ਰੀਤ ਜੀ ਵੱਲੋਂ ਜਿਹੜੀ ਸੀਟ ਵਿਨ ਕੀਤੀ ਗਈ। ਉਦੋਂ ਜਜ਼ਬਾਤ ਕਿੱਦਾਂ ਦੇ ਜੀ? ਉਹਦੇ ਚਾਰੇ ਪਾਸੇ ਦੋਸਤਾਂ ਦੇ, ਮਿੱਤਰਾਂ ਦੇ, ਰਿਸ਼ਤੇਦਾਰਾਂ ਦੇ। ਬਿਲਕੁਲ ਜੀ, ਬਿਲਕੁਲ। ਮਤਲਬ ਤੁਸੀਂ ਯਕੀਨ ਨਹੀਂ ਕਰੋਗੇ, ਅੱਜ 3 ਦਿਨ ਹੋ ਗਏ ਨੇ, ਤਾਂ ਮਤਲਬ ਹਲੇ ਵੀ ਕਈ ਬੰਦਿਆਂ ਦੀ ਇਹੀ ਕੰਪਲੇਂਟਸ ਹੈ, ਤੂੰ ਮੇਰਾ ਫੋਨ ਨਹੀਂ ਚੱਕ ਰਿਹਾ। ਹੁਣ ਮੈਂ ਤੁਹਾਡੇ ਨਾਲ ਬੈਠਾ, ਮੇਰਾ ਫੋਨ ਮੇਰੇ ਮੁੰਡੇ ਕੋਲ ਆ, ਘੱਟੋ ਘੱਟ 5-7 ਫੋਨ ਆ ਚੁੱਕੇ ਹੋਣੇ। ਸੋ ਇੱਦਾਂ ਕਰਕੇ ਫੋਨ ਵੀ ਬਹੁਤ ਆ ਰਹੇ ਨੇ। ਦੇਖੋ, ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ ਹੈ ਉਹ ਸਪੈਸ਼ਲ ਮੈਨੂੰ ਫੋਨ ਕਰ ਰਹੇ ਨੇ, ਮੇਰੇ ਯਾਰ ਦੋਸਤ, ਮੇਰੇ ਪਰਿਵਾਰ। ਦੇਖੋ, ਜਿਹੜੀ ਇਹ ਜਿੱਤ ਹੋਈ ਹੈ ਨਾ, ਇਹ ਮੇਰੀ ਇਕੱਲੇ ਦੀ ਜਿੱਤ ਨਹੀਂ ਹੈ, ਇਹ ਮੇਰੇ ਪਰਿਵਾਰ ਦੀ ਜਿੱਤ ਹੈ। ਮੇਰਾ ਪਰਿਵਾਰ ਪਲੱਸ ਮੇਰੇ ਵਾਰਡ ਵਾਸੀਆਂ ਦੀ ਜਿੱਤ ਹੈ। ਵਾਰਡ ਵਾਸੀਆਂ ਦੀ ਮਿਹਨਤ, ਮੇਰੇ ਪਰਿਵਾਰ ਦੀ ਮਿਹਨਤ ਅੱਜ ਇਹ ਰੰਗ ਲਿਆਈ ਹੈ, ਕਿਉਂਕਿ ਇਹ ਜਿਹੜੀ ਵੋਟਾਂ ਮਿਲੀਆਂ ਨੇ ਇਹ ਕੇਜਰੀਵਾਲ ਰੋਲ ਮਾਡਲ ਨੂੰ ਮਿਲੀ ਹੈ। ਮੈਨੂੰ ਸ਼ਾਇਦ ਘੱਟ ਮਿਲੀਆਂ ਹੋਣ, ਬਟ ਕੇਜਰੀਵਾਲ ਜੀ ਨੇ ਦਿੱਲੀ ਦਾ ਨਕਸ਼ਾ ਬਦਲਤਾ। ਇਹ ਵੋਟਾਂ ਉਹਨੂੰ ਮਿਲੀਆਂ ਔਰ ਜਨਤਾ ਹੁਣ ਬਦਲਾਵ ਚਾਹੁੰਦੀ ਹੈ, ਔਰ ਅਸੀਂ ਵੀ 22 ਸੈਕਟਰ ਦਾ 23 ਸੈਕਟਰ ਦਾ ਨਕਸ਼ਾ ਬਦਲਾ। ਪੰਜਾਬ ਬਾਰੇ ਕੀ ਸੋਚਦੇ ਹੋ ਕਿ ਪੰਜਾਬ ਦੇ ਵਿੱਚ ਇਲੈਕਸ਼ਨ, ਵਿਧਾਨ ਸਭਾ ਇਲੈਕਸ਼ਨ ਹੋਣ ਜਾ ਰਿਹਾ ਹੈ, ਸਰਗਰਮੀਆਂ ਤੇਜ਼ ਆ, ਆਮ ਆਦਮੀ ਪਾਰਟੀ ਉੱਥੇ ਵੀ ਦਾਅਵੇ ਕਰ ਰਹੀ ਹੈ, ਪੰਜਾਬ ਬਾਰੇ ਕੀ ਦੇਖਦੇ? ਦੇਖੋ, ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਸਾਨੂੰ ਆਮ ਆਦਮੀ ਪਾਰਟੀ ਨੂੰ ਪਿਆਰ ਮਿਲਿਆ, ਉਹ ਪਿਆਰ ਇਸ ਕਰਕੇ ਮਿਲਿਆ, ਪਹਿਲੀ ਵਾਰ ਐਮਸੀ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ, 14 ਸੀਟਾਂ ਕੱਢੀਆਂ ਨੇ। ਜਨਤਾ ਨੇ ਪਿਆਰ ਦਿੱਤਾ ਕੇਜਰੀਵਾਲ ਰੋਲ ਮਾਡਲ ਨੂੰ, ਕਿਉਂਕਿ ਜਨਤਾ ਬਦਲਾਵ ਚਾਹੁੰਦੀ ਹੈ। ਸੇਮ ਹੀ ਹਾਲਾਤ ਇਸ ਟਾਈਮ ਪੰਜਾਬ ਦੇ ਨੇ। ਪੰਜਾਬ ਦੇ ਵਿੱਚ 2 ਹੀ ਸਿਆਸੀ ਪਾਰਟੀਆਂ ਨੇ, ਅਕਾਲੀ, ਬੀਜੇਪੀ, ਜਾਂ ਤੁਹਾਡੀ ਕਾਂਗਰਸ, ਜਾਂ ਹੁਣ ਨਵੀਂ ਕਾਂਗਰਸ ਪਾਰਟ 2 ਲਾ ਲਓ, ਜਾਂ ਬੀਜੇਪੀ ਪਾਰਟ 2 ਲਾ ਲਓ। ਸੋ ਬੰਦੇ ਉਹੀ ਨੇ, ਚਿਹਰੇ ਹੋਈ ਨੇ, ਉਹੀ ਨੇ। ਉਹਨਾਂ ਨੂੰ ਸਿਰਫ ਆਪਣੀ ਕੁਰਸੀ ਦਾ ਪਤਾ ਹੈ, ਵਿਕਾਸ ਦਾ ਨਹੀਂ ਪਤਾ। ਅਤੇ ਪੰਜਾਬ ਦੀ ਜਨਤਾ ਵੀ ਡੈਫੀਨੇਟਲੀ ਬਦਲਾਵ ਚਾਹੁੰਦੀ ਹੈ। ਔਰ ਇਸ ਵਾਰੀ ਤੁਸੀਂ ਦੇਖਣਾ 101% ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਔਰ ਜੋ ਦਿੱਲੀ ਰੋਲ ਮਾਡਲ ਬਣਿਆ ਉਹ ਚੰਡੀਗੜ੍ਹ ਰੋਲ ਮਾਡਲ ਬਣ ਜਾਣਾ ਹੈ, ਫਿਰ ਉਹ ਪੰਜਾਬ ਰੋਲ ਮਾਡਲ ਬਣ ਜਾਣਾ ਹੈ। ਫਿਰ ਇਹਨਾਂ ਸਾਰਿਆਂ ਦਾ ਪ੍ਰਭਾਵ ਗੋਆ ਵੀ ਪਏਗਾ, ਉੱਤਰਾਖੰਡ ਵੀ ਪਏਗਾ, ਔਰ ਇੱਕ ਦਿਨ ਆਏਗਾ ਸਾਡੇ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣ ਜਾਣਗੇ। ਇਹ ਬੀਜੇਪੀ ਦੀਆਂ ਜੜ੍ਹਾਂ ਕੱਢਣੀਆਂ ਆਪਾਂ। ਇਹ ਜੜ੍ਹਾਂ ਚੰਡੀਗੜ੍ਹ ਤੋਂ ਵੱਢਣੀਆਂ ਸ਼ੁਰੂ ਹੋ ਚੁੱਕੀਆਂ ਨੇ, ਪੰਜਾਬ 'ਚ ਵੱਢਾਂਗੇ, ਹੌਲੀ ਹੌਲੀ ਸਾਰੇ ਦੇਸ਼ 'ਚ ਫੈਲਾਂਗੇ। ਜਦੋਂ ਕੇਜਰੀਵਾਲ ਜੀ ਬਣ ਗਏ ਪ੍ਰਧਾਨ ਮੰਤਰੀ ਤਾਂ ਸ਼ਾਇਦ ਹੀ ਕੋਈ ਬੱਚਾ ਭੁੱਖਾ ਸੋਏਗਾ। ਨਹੀਂ, ਪੰਜਾਬ ਦੇ ਵਿੱਚ ਤਾਂ ਸਿਆਸੀ ਪਾਰਟੀਆਂ ਇਹ ਵੀ ਕਹਿੰਦੀਆਂ ਕਿ ਜਿਹੜੀ ਕੇਜਰੀਵਾਲ ਸਾਹਿਬ ਨੇ ਇਹ ਬੀਜੇਪੀ ਦਾ ਪਾਰਟ 2 ਨੇ ਜਾਂ ਬੀਜੇਪੀ ਦੀ ਬੀ ਟੀਮ ਦਾ ਹਿੱਸਾ ਨੇ, ਇਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਜਾ ਰਹੇ ਆ। ਦੇਖੋ, ਜਦੋਂ ਕਿਸੇ ਬੰਦੇ ਨੇ ਸੇਵਾ ਕਰਨੀ ਹੁੰਦੀ, ਸੇਵਾ ਭਾਵਨਾ ਉਹਦੇ ਅੰਦਰ ਹੁੰਦੀ ਹੈ, ਉਹਨੇ ਸੇਵਾ ਕਰਨੀ ਹੈ। ਪਰ ਜਦੋਂ ਪਾਰਟੀ ਉਹਨੂੰ ਸੇਵਾ ਕਰਨ ਨਾ ਦੇਵੇ, ਹਾਈ ਕਮਾਂਡ ਆਪਣੀ ਚੀਜ਼ਾਂ ਚਲਾਉਣ, ਤਾਂ ਕੋਈ ਵੀ ਆਮ ਆਦਮੀ ਪਾਰਟੀ 'ਚ ਆ ਕੇ ਆਮ ਇਨਸਾਨ, ਇਮਾਨਦਾਰ ਇਨਸਾਨ ਜੁੜ ਸਕਦਾ। ਸੋ ਬੀਜੇਪੀ ਦੇ ਵੀ ਕਾਫੀ ਜੁੜੇ ਹੋਏ ਨੇ, ਕਾਂਗਰਸ ਦੇ ਵੀ ਕਾਫੀ ਜੁੜੇ ਹੋਏ ਨੇ, ਇੱਧਰੋਂ ਟੁੱਟ ਕੇ ਉੱਧਰ ਵੀ ਗਏ ਨੇ। ਗੱਲ ਇਹ ਹੈ ਵੀ ਕੇਜਰੀਵਾਲ ਸਾਹਿਬ ਦੀ ਸੋਚ ਨਹੀਂ। ਇੱਕ ਹੋਰ ਜਿਹੜਾ ਕਿ ਤੁਹਾਡੇ ਜਵਾਬ ਦੇ ਵਿੱਚੋਂ ਇਹ ਸਵਾਲ ਉੱਠ ਰਿਹਾ ਕਿ ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ?
ਕਿਉਂਕਿ ਬਹੁਤ ਸਾਰੇ ਇਦਾਂ ਦੇ ਲੋਕ ਆ ਜਿਹੜੇ ਜਿਨ੍ਹਾਂ ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਕਰਨਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਦਿੰਦੇ ਤਾਂ ਪਾਰਟੀ ਨਾ ਛੱਡਦੇ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ, ਸ਼੍ਰੀ ਪ੍ਰਦੀਪ ਛਾਬੜਾ ਜੀ 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ 14 ਸੀਟਾਂ ਲੈ ਕੇ ਆਏ ਨੇ, ਪਿਆਰ ਮਿਲਿਆ ਜਨਤਾ ਦਾ। ਕੇਜਰੀਵਾਲ ਸਾਹਿਬ ਨੇ ਜਦੋਂ ਦਿੱਲੀ ਦੇ ਵਿੱਚ ਕੰਮ ਕਰਨੇ ਸ਼ੁਰੂ ਕੀਤੇ ਤਾਂ ਉਦੋਂ ਉੱਥੇ ਉਹਨਾਂ ਦੀ ਸਰਕਾਰ ਨਹੀਂ ਬਣੀ। ਕਿੰਨੀ ਸੀਟਾਂ ਸੀ? 32। ਸਰਕਾਰ ਨਹੀਂ ਬਣੀ, ਨਹੀਂ ਸੈਟਿੰਗ ਹੋਈ, ਦੁਬਾਰਾ ਇਲੈਕਸ਼ਨ ਹੋਈ, ਕਿੰਨੀ ਸੀਟਾਂ ਆਈਆਂ? 67। ਇਹ ਸਿਰਫ 2 ਮਹੀਨੇ 'ਚ ਕੰਮ ਦਾ ਹੀ ਨਤੀਜਾ ਸੀ, 32 ਤੋਂ 67 ਹੋ ਗਿਆ। ਸੋ ਸੋਚ ਹੈ ਉਸ ਬੰਦੇ ਦੀ, ਕਿਉਂਕਿ ਉਹ ਵੀ ਸਿਸਟਮ ਤੋਂ ਪਰੇਸ਼ਾਨ ਹੋ ਕੇ ਆਪਣੀ ਜੌਬ ਤੋਂ ਅਸਤੀਫਾ ਦਿੱਤਾ, ਅੰਦੋਲਨ 'ਚ ਬੈਠੇ, ਪਾਰਟੀ ਤਿਆਰ ਕੀਤੀ। ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ, ਵੀ ਗੰਦਗੀ ਤੇ ਝਾੜੂ ਫੇਰਨਾ। ਸੋ ਇੱਕ ਉਹਨਾਂ ਦਾ ਜਿਹੜਾ ਮਿਹਨਤ ਕੀਤੀ ਹੋਈ ਦਿੱਲੀ ਦੀ, ਅੱਜ ਚੰਡੀਗੜ੍ਹ 'ਚ ਰੰਗ ਲਿਆਈ ਹੈ ਔਰ ਪੰਜਾਬ 'ਚ ਵੀ ਲੈ ਕੇ ਆਈ। ਸੋ ਇਹ ਸਨ ਦਮਨਪ੍ਰੀਤ ਸਿੰਘ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਜੇਤੂ ਰਹੇ ਨੇ। ਇਹਨਾਂ ਵੱਲੋਂ ਕਿਹਾ ਇਹ ਵੀ ਜਾ ਰਿਹਾ ਕਿ ਜਿਹੜੇ ਇਸ ਵਾਰਡ ਦੇ ਲੋਕ ਨੇ ਉਹਨਾਂ ਨੇ ਇਹਨਾਂ 'ਤੇ ਭਰੋਸਾ ਕੀਤਾ ਤੇ ਇਹ ਵੀ ਉਹਨਾਂ ਦੇ ਭਰੋਸੇ ਨੂੰ ਪੂਰਨ ਤੌਰ 'ਤੇ ਨਿਭਾਉਣਗੇ। ਪਰ ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾਂਦੇ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਇਹਨਾਂ ਵੱਲੋਂ ਨਿਭਾਈਆਂ ਜਾਂਦੀਆਂ। ਸੋ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਦੇ ਰਹਾਂਗੇ। ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ। ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ, ਠੇਕੇ ਦੇ ਦਿੱਤੇ ਬਾਥਰੂਮਸ ਦੇ, ਠੇਕੇ ਦੇ ਦਿੱਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ। ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ। ਜਿਹੜੀ ਇਹ ਸਥਿਤੀ ਹੈ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ MLAs ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ। ਬੀਜੇਪੀ ਦਾ ਨੇ ਕੰਮ ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨਹੀਂ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਂਡ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਂਡ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਂਡ। ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ ਹੈ? ਕਿਉਂਕਿ ਬਹੁਤ ਸਾਰੇ ਇਦਾਂ ਦੇ ਲੋਕ ਆ ਜਿਹੜੇ ਜਿਨ੍ਹਾਂ ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਕਰਨਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ, ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਦਿੰਦੇ ਤਾਂ ਪਾਰਟੀ ਨਾ ਛੱਡੇ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ, ਸ਼੍ਰੀ ਪ੍ਰਦੀਪ ਛਾਬੜਾ 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ।
14 ਸੀਟਾਂ ਲੈ ਕੇ ਆਏ। ਪਿਆਰ ਮਿਲਿਆ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਹੁੰਦਾ ਤੇ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਪ੍ਰਾਪਤ ਹੁੰਦੀ ਹੈ ਤੇ ਇਸ ਜਿੱਤ ਦੌਰਾਨ ਜਿਹੜੀ ਸਭ ਤੋਂ ਖਾਸ ਸੀਟ ਰਹਿੰਦੀ ਹੈ ਉਹ ਹੈ ਸੈਕਟਰ 22 ਦੀ, ਜਿੱਥੋਂ ਕਿ ਕਾਉਂਸਲਰ ਦਮਨਪ੍ਰੀਤ ਸਿੰਘ ਬਾਦਲ ਜੋ ਕਿ ਜਿੱਤਦੇ ਆ ਤੇ ਪ੍ਰੈਜ਼ੈਂਟ ਜੋ ਸਿਟਿੰਗ ਮੇਅਰ ਹੈ ਉਹਨੂੰ ਸ਼ਿਕਸ਼ ਦਿੰਦੇ ਆ। ਦਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਰ, ਥੈਂਕ ਯੂ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ, ਕਿੱਦਾਂ ਦੀ ਸਿਚੁਏਸ਼ਨ ਸੀ? ਸਿਚੁਏਸ਼ਨ ਬਹੁਤ ਹੀ ਵਧੀਆ ਸੀਗੀ ਜੀ, ਕਿਉਂਕਿ ਜਦੋਂ ਅਸੀਂ ਸਿਸਟਮ ਤੋਂ ਪਰੇਸ਼ਾਨ ਹੋ ਗਏ, ਕਰਪਟ ਸਿਸਟਮ ਤੋਂ, ਸਾਡੇ ਕੋਲ ਪਹਿਲਾਂ ਨਾ ਵਿਕਲਪ ਨਹੀਂ ਹੁੰਦਾ ਸੀ, ਜਾਂ ਕਾਂਗਰਸ ਜਾਂ ਬੀਜੇਪੀ, ਜਾਂ ਕਾਂਗਰਸ ਜਾਂ ਬੀਜੇਪੀ। ਬਟ ਜੋ ਕੇਜਰੀਵਾਲ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ, ਜੋ ਉਹਨਾਂ ਦਾ ਰੋਲ ਮਾਡਲ ਹੈ, ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਂ ਉਹਨਾਂ ਨੂੰ ਜੁਆਇਨ ਕੀਤਾ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਕਰੋਨਾ ਕਾਲ ਤੋਂ ਹੀ ਸੋਸ਼ਲ ਵਰਕਿੰਗ ਸਾਡੀ ਚੱਲ ਰਹੀ ਹੈ, ਸੇਵਾਵਾਂ ਸਾਡੀਆਂ ਚੱਲ ਰਹੀਆਂ ਸੰਸਥਾਵਾਂ ਦੇ ਨਾਲ ਮਿਲ ਕੇ। ਸੋ ਆਪਣੇ ਵਾਰਡ ਦੇ ਵਿੱਚ ਜਨਤਾ ਨਾਲ ਵਿਚਰਦੇ ਰਹਿੰਦੇ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ। ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ, ਠੇਕੇ ਦੇਤੇ ਬਾਥਰੂਮਸ ਦੇ, ਠੇਕੇ ਦੇਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ ਤੇ ਇਸ ਸਿਸਟਮ ਤੋਂ ਮੈਂ ਹੋ ਗਿਆ ਸੀ ਪਰੇਸ਼ਾਨ। ਸਿਸਟਮ ਚੇਂਜ ਕਰਨ ਲਈ ਨਾ ਸਿਸਟਮ 'ਚ ਆਉਣਾ ਪੈਂਦਾ। ਜੀ ਜੀ ਜੀ। ਨਾਰੇ ਲਾ ਕੇ ਨਹੀਂ ਹੁੰਦਾ, ਭਗਤ ਸਿੰਘ ਤੇਰੀ ਸੋਚ ਤੇ ਪੈਰਾ ਦਿਆਂਗੇ ਠੋਕ ਕੇ, ਭਗਤ ਸਿੰਘ ਬਣਨਾ ਪੈਂਦਾ, ਫਾਂਸੀ ਚੜ੍ਹਨਾ ਪੈਂਦਾ। ਸੋ ਵਾਹਿਗੁਰੂ ਅੱਗੇ ਅਰਦਾਸ ਕੀਤੀ ਔਰ ਮੈਦਾਨ 'ਚ ਉਤਰ ਗਏ ਔਰ ਘਰ ਘਰ ਜਾ ਕੇ ਜਨਤਾ ਨੂੰ, ਵਾਰਡ ਵਾਸੀਆਂ ਨੂੰ ਅਸੀਂ ਕੇਜਰੀਵਾਲ ਰੋਲ ਮਾਡਲ ਸਮਝਾਇਆ। ਕੇਜਰੀਵਾਲ ਦੇ ਨਾਮ ਦੇ ਅੱਗੇ ਰੋਲ ਮਾਡਲ ਇਸ ਕਰਕੇ ਲੱਗਦਾ ਕਿਉਂਕਿ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਕੰਮ ਕੀਤੇ ਨੇ, ਕੰਮ ਦੇ ਹੀ ਕਰਕੇ ਰੋਲ ਮਾਡਲ ਲੱਗਿਆ। ਕੋਈ ਵੀ ਸੀਐਮ ਨਹੀਂ ਹੈ ਜਿਹਦੇ ਨਾਮ ਦੇ ਅੱਗੇ ਰੋਲ ਮਾਡਲ ਲੱਗਦਾ। ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਜਿਹੜੀ ਭਾਜਪਾ ਵੱਲੋਂ ਕਾਉਂਸਲਰ ਨੂੰ ਖਰੀਦਣ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ ਜੀ। ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ, ਔਰ ਇਹ ਜ਼ਮੀਰ ਵਿਕਦੀ ਨਹੀਂ। ਜਿੰਨਾ ਮਰਜ਼ੀ ਲਾਲਚ ਉਹ ਦੇ ਦੇਣ। ਆਮ ਆਦਮੀ ਪਾਰਟੀ ਲਈ ਜੁੜਿਆ, ਖੜਾ ਹੋਇਆ, ਜਿੱਤਿਆ, ਔਰ ਆਮ ਆਦਮੀ ਪਾਰਟੀ ਲਈ ਹੀ ਕੰਮ ਕਰਦਾ ਰਹਾਂਗਾ। ਸੋ ਇਹ ਵਰਕਾ ਹੀ ਪਾੜ ਦੇਣ ਕਿ ਮੈਂ ਇੱਥੋਂ ਉਹਨਾਂ ਕੋ ਨਹੀਂ। ਜਿਹੜੇ ਬਾਕੀ ਕਾਉਂਸਲਰਸ ਨੂੰ ਤਾਲਮੇਲ ਕੀਤਾ ਜਾ ਰਿਹਾ, ਉਹਨਾਂ ਨਾਲ ਟਾਈ ਅਪ ਕੀਤਾ ਜਾ ਰਿਹਾ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ? ਦੇਖੋ, ਆਫਰ ਆ ਰਹੀ ਹੈ ਕੀ? ਸਾਡੇ ਜਿੰਨੇ ਵੀ ਇਹ 14 ਯੋਧੇ ਜਿੱਤ ਕੇ ਆਏ ਨੇ, ਵੈਸੇ ਸਾਡੇ 35 ਯੋਧੇ ਨੇ ਜਿਨ੍ਹਾਂ ਨੇ ਲੜਾਈ ਲੜੀ ਹੈ, ਕਿਉਂਕਿ ਦੇਖੋ ਹਾਰ ਜਿੱਤ ਇੱਕ ਦੀ ਹੁੰਦੀ ਹੈ। ਸੋ 14 ਯੋਧੇ ਸਾਡੇ ਜਿੱਤ ਕੇ ਆਏ ਨੇ। ਸੋ ਇਹ 14 ਦੇ 14 ਯੋਧੇ ਇਹ ਵਿਕਣ ਵਾਲੇ ਨਹੀਂ ਹੈ, ਕਿਉਂਕਿ ਇਹਨਾਂ 'ਚੋਂ ਕਈ ਟੀਚਰ ਨੇ, ਕੋਈ ਸੀਏ ਹੈ ਤੇ ਕੋਈ ਪ੍ਰੋਪਰਟੀ ਡੀਲਰ ਹੈ ਤੇ ਕੋਈ ਟੈਕਸੀ ਡਰਾਈਵਰ ਹੈ ਤੇ ਮੈਂ ਢਾਬੇ ਵਾਲਾ। ਸੋ ਸਾਡਾ ਇੱਕ ਈਮਾਨ ਹੈ, ਸਾਡੇ ਕੋਲ ਜ਼ਮੀਰ ਹੈ, ਉਹ ਵਿਕਣ ਵਾਲੀ ਨਹੀਂ ਹੈ। ਸੋ ਅਸੀਂ ਪੋਲੀਟਿਕਸ ਦੇ ਵਿੱਚ ਇਸ ਕਰਕੇ ਆਏ ਹਾਂ ਕਿਉਂਕਿ ਅਸੀਂ ਇਹ ਕਰਪਟ ਸਿਸਟਮ ਤੋਂ ਰਾਜਨੀਤੀ ਦੀ ਜਿਹੜੀ ਸਥਿਤੀ ਆ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ, ਕਿਉਂਕਿ ਸਰਕਾਰਾਂ ਤੋੜੀਆਂ ਵੀ ਬਹੁਤ ਗਈਆਂ। ਜੇ ਆਪਾਂ ਪੂਰੇ ਭਾਰਤ ਦੀ ਗੱਲ ਕਰੀਏ, ਇਹ ਦੇਖੋ ਬੀਜੇਪੀ ਦਾ ਨਾ ਇਹ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਨ ਜੋ ਸਾਡੇ ਲਈ ਹੁਕਮ ਲਗਾਏਗੀ
ਅਸੀਂ ਹਾਈ ਕਮਾਂਡ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਂਡ ਦੇ ਨਾਲ ਹਾਂ। ਜਿਹੜੇ ਖਰੀਦਣ ਦੀ ਗੱਲ ਹੋਈ ਹੈ, ਕਿਉਂਕਿ ਮੇਰਾ ਵਾਰ-ਵਾਰ ਪੁੱਛਣ ਦਾ ਮਕਸਦ ਇਹ ਹੈ ਕਿ ਆਖਰ ਕੀਮਤ ਕੀ ਤੈਅ ਕਰ ਰਹੇ ਨੇ, ਇੱਕ ਕਾਉਂਸਲਰ ਦੀ ਕੀ ਕੀਮਤ ਤੈਅ ਕੀਤੀ ਜਾ ਰਹੀ ਹੈ? ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ, ਮੈਂ ਕਿਵੇਂ ਦੱਸ ਸਕਦਾ ਕੀ ਤੈਅ ਕੀਤੀ? ਗੱਲਬਾਤ ਆਪਸ ਵਿੱਚ ਤਾਲਮੇਲ ਤਾਂ ਹੁੰਦਾ ਹੀ ਹੈ। ਹਾਲੇ ਤੱਕ ਮੇਰੇ ਮਤਲਬ ਸੰਗਿਆਨ ਚ ਇੱਦਾਂ ਦੀ ਕੋਈ ਗੱਲਬਾਤ ਨਹੀਂ ਇੱਦਾਂ ਦੀ ਜਦੋਂ ਤੁਸੀਂ ਜਿਹੜੀ ਵੋਟਾਂ ਦੀ ਗਿਣਤੀ ਹੁੰਦੀ ਹੈ, ਉਸ ਸਮੇਂ ਦੇ ਦਿਲ ਦੇ ਹਾਲਾਤ ਕੀ ਸੀ, ਕੀ ਸਿਚੁਏਸ਼ਨ ਸੀ ਜਦੋਂ ਅੰਦਰ ਮਸ਼ੀਨਾਂ ਖੋਲ੍ਹੀਆਂ ਜਾ ਰਹੀਆਂ ਸੀ, ਵੋਟਾਂ ਗਿਣੀਆਂ ਜਾ ਰਹੀਆਂ ਸੀ, ਉਦੋਂ ਕਿਵੇਂ ਦਾ ਲੱਗਦਾ ਸੀ ਕਿ ਯਾਰ ਇੱਕ ਆਮ ਇਨਸਾਨ ਤੇ ਦੂਜੇ ਪਾਸੇ ਸਿਟਿੰਗ ਮੇਅਰ? ਦੇਖੋ, ਜਦੋਂ ਬੈਲਟ ਬਾਕਸ ਖੁੱਲੇ ਇੱਕ ਵਾਰੀ ਤਾਂ ਲੱਗ ਰਿਹਾ ਸੀ ਵੀ ਹੁਣ ਕੀ ਹੋਏਗਾ, ਪਰ ਜਿਵੇਂ ਪਹਿਲਾ ਰਾਊਂਡ ਹੋਇਆ ਤੇ ਮੈਂ 55 ਵੋਟਾਂ ਦੀ ਲੀਡ ਤੇ ਆਇਆ। ਪਹਿਲੇ ਰਾਊਂਡ ਦਾ ਰਿਜ਼ਲਟ ਆਇਆ 55 ਵੋਟਾਂ ਦੀ ਲੀਡ ਤੇ, ਤਾਂ ਮੈਂ ਉਸੇ ਟਾਈਮ ਆਪਣੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਤਾ। ਸੋ ਦੂਜੇ ਰਾਊਂਡ ਦੇ ਵਿੱਚ 356 355 ਦੀ ਲੀਡ ਹੋ ਗਈ, ਤੀਜੇ ਰਾਊਂਡ 'ਚ 400 ਕੁਛ ਦੀ, ਔਰ ਜਿੱਦਾਂ ਹੀ ਆਖਰੀ ਰਾਊਂਡ ਆਇਆ ਉਹ 828 ਤੇ ਕਾਊਂਟਿੰਗ ਕਲੋਜ਼ ਸੀ। ਸੋ ਇੱਕ ਵਾਰੀ ਤਾਂ ਦੇਖੋ ਡਰ ਲੱਗਦਾ ਹੀ ਹੈ ਵੀ ਵਾਕਈ ਮੈਂ ਜਨਤਾ ਦੀ ਉਮੀਦਾਂ ਤੇ, ਜਨਤਾ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਹੈ ਤੇ ਮੈਂ ਹੁਣ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਨਾ, ਤੇ ਇੱਕ ਵਾਰੀ ਤਾਂ ਲੱਗਦਾ ਹੀ ਹੈ ਜੀ। ਹੁਣ ਕਿਸ ਤਰ੍ਹਾਂ ਦੇ ਕੰਮ ਕਰਨੇ ਆ ਲੋਕਾਂ ਵਾਸਤੇ? ਇਹ ਤੁਹਾਡੇ ਜਿਹੜਾ ਵਾਰਡ ਹੈ, ਉਸ ਵਾਰਡ ਦੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਉਹਨਾਂ ਵਾਸਤੇ ਕਿਸ ਤਰ੍ਹਾਂ ਦੇ ਕੰਮ ਕਰਨੇ? ਸਾਡੇ ਵਾਰਡ ਦੇ ਵਿੱਚ ਨਾ ਹਰ ਥਾਂ ਅਲੱਗ-ਅਲੱਗ ਪਰੇਸ਼ਾਨੀ ਹੈ, ਦਿੱਕਤ ਹੈ, ਔਰ ਕੋਈ ਜ਼ਿਆਦਾ ਵੱਡੀ ਨਹੀਂ ਹੈ। ਮਤਲਬ ਜਿਵੇਂ ਮੈਂ ਵੋਟ ਮੰਗਣ ਕਿਸੇ ਦੇ ਘਰ ਗਿਆ ਤਾਂ ਬਜ਼ੁਰਗ ਮਾਤਾ ਬਾਹਰ ਬੈਠੀ ਹੈ, ਤਾਂ ਕਹਿੰਦੀ ਬੱਚੇ ਮੇਰੇ ਘਰ ਦੇ ਬਾਹਰ ਨਾ ਧੁੱਪ ਨਹੀਂ ਆਉਂਦੀ ਆ, ਪੇੜ ਕਟਵਾਉਣੇ। ਸੋ ਇੱਦਾਂ ਮਤਲਬ ਇੱਦਾਂ ਦੇ ਵੀ ਕੰਮ ਹੈਗੇ ਨੇ, ਔਰ ਅਸੀਂ ਇੱਕ ਬੜਾ ਹੀ ਸਿਸਟਮੈਟਿਕ ਵੇ ਨਾਲ ਪ੍ਰਾਇਓਰਟੀ ਬੇਸਿਸ ਨਾਲ ਜਨਤਾ ਦੇ ਵਿੱਚ ਵਿਚਰਨਾ, ਉਹਨਾਂ ਨੂੰ ਪੁੱਛਣਾ ਵੀ ਤੁਹਾਡੀ ਪ੍ਰਾਇਓਰਟੀਜ਼ ਕੀ ਹੈ, ਕਿਉਂਕਿ ਸਾਡੇ 22 ਸੈਕਟਰ ਦੇ ਵਿੱਚ 35 ਪਾਰਕਸ ਨੇ ਜਿਹਦਾ ਠੇਕਾ 21 ਬੰਦੇ ਕੋਲ ਹੈ, ਉਹ ਵੀ ਇਹਨਾਂ ਦਾ ਲੀਡਰ ਹੈ ਬੀਜੇਪੀ ਦਾ। ਕਿਉਂਕਿ ਤੁਹਾਨੂੰ ਪਤਾ ਇਹਨਾਂ 'ਚ ਭ੍ਰਿਸ਼ਟਾਚਾਰ ਭਰਿਆ ਪਿਆ, ਆਪਣੇ ਰਿਸ਼ਤੇਦਾਰਾਂ ਨੂੰ ਦੇਈ ਜੋ ਠੇਕੇ, ਪੈਸੇ ਦੇਈ ਜੋ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ MOU ਚੈੱਕ ਕਰਨਾ ਵੀ ਕਿਸ ਸ਼ਰਤਾਂ 'ਤੇ ਤੁਹਾਨੂੰ ਇਹ ਮਿਲਿਆ, ਔਰ ਸ਼ਰਤਾਂ ਪੂਰੀਆਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਔਰ ਇੱਦਾਂ ਹੀ ਸਾਡੇ ਪਬਲਿਕ ਟੋਇਲਟਸ ਨੇ, ਉਹਦੇ ਠੇਕੇ ਵੀ ਉਹਦੇ ਕੋਲ ਹੀ ਨੇ। ਸੋ ਬਹੁਤ ਵੱਡਾ ਇਹਨਾਂ ਦੇ ਵਿੱਚ ਝੋਲ ਚਾਲ ਹੈ। ਪਹਿਲਾਂ ਤਾਂ ਇਹ ਝੋਲ ਚਾਲ ਖਤਮ ਕਰਨਾ ਪਏਗਾ, ਫਿਰ ਜਨਤਾ ਦੀ ਪ੍ਰਾਇਓਰਟੀ ਬੇਸਿਸ ਦੇ ਵਿੱਚ ਸਾਡੇ ਜਿਹੜੇ ਕੇਜਰੀਵਾਲ ਜੀ ਦੀ ਗਰੰਟੀਆਂ ਨੇ, ਪਾਣੀ, ਬਿਜਲੀ, ਹੈਲਥ, ਐਜੂਕੇਸ਼ਨ, ਸਫਾਈ, ਇਹਨਾਂ 'ਤੇ ਅਸੀਂ ਵਰਕਆਊਟ ਕਰਨਾ ਸ਼ੁਰੂ ਕਰ ਦੇਣਾ, ਕਿਉਂਕਿ ਬਹੁਤ ਸਾਰੇ ਇਹਦੇ 'ਚ ਸੀਨੀਅਰ ਆਪਣਾ ਅਫਸਰਸ ਹੁੰਦੇ ਨੇ, ਐਕਸੀਅਨਸ ਹੁੰਦੇ ਨੇ, ਹੈਲਥ ਅਫਸਰ ਹੁੰਦੇ ਨੇ। ਸਾਰਿਆਂ ਨੇ ਇੱਕ ਮੀਟਿੰਗ ਰੱਖਾਂਗੇ, ਉਹਨਾਂ ਨੂੰ ਪੁੱਛਾਂਗੇ ਤੁਸੀਂ ਕਿਹੜੇ, ਕਿਉਂਕਿ ਨਵਾਂ ਇਸ ਲਾਈਨ ਦੇ ਵਿੱਚ ਆ, ਪੋਲੀਟਿਕਸ ਮੈਨੂੰ ਆਉਂਦੀ ਨਹੀਂ ਹੈ, ਕੰਮ ਕਰਨੇ ਮੈਨੂੰ ਆਉਂਦੇ ਨੇ। ਸੋ ਜੋ ਕੰਮ ਕਰਨ ਦੀ ਸਟ੍ਰੈਟਜੀ ਬਣੇਗੀ ਉਹ ਕੰਮ ਅਸੀਂ ਕਰਾਂਗੇ। ਮੇਅਰ ਦੀ ਦੌੜ ਵਿੱਚ ਹੈਗੇ ਹੋ? ਇਹ ਵੀ ਪਾਰਟੀ ਹਾਈ ਕਮਾਂਡ ਦਾ ਫੈਸਲਾ। ਮੇਅਰ ਨਹੀਂ, ਤੁਹਾਡਾ ਅੰਦਰੋਂ ਇੱਕ ਬੰਦੇ ਦੀ ਭਾਵਨਾਵਾਂ ਤਾਂ ਹੁੰਦੀਆਂ, ਜਜ਼ਬਾਤ ਹੁੰਦੇ ਆ। ਨਹੀਂ ਬਿਲਕੁਲ ਸਰ, ਜੇ ਹੁਣ ਪਾਰਟੀ ਹਾਈ ਕਮਾਂਡ ਮੈਨੂੰ ਕਹੇਗੀ ਕਿ ਅਸੀਂ ਤੁਹਾਨੂੰ ਐਜ਼ ਏ ਮੇਅਰ ਨੋਮੀਨੇਟ ਕਰ ਰਹੇ ਹਾਂ, ਤੇ ਮੈਂ ਬਿਲਕੁਲ ਉਹ ਵੀ ਸੇਵਾ ਨਿਭਾਵਾਂਗਾ। ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਰਿਜ਼ਰਵ ਹੈ ਸ਼ਾਇਦ ਨਾ, ਇਸ ਵਾਰੀ ਤਾਂ ਲੇਡੀਜ਼ ਰਿਜ਼ਰਵ ਹੈ, ਲੇਡੀਜ਼ ਰਿਜ਼ਰਵ ਹੈ। ਸੋ ਜਰਨਲ ਵੀ ਹੈ, ਫਿਰ SC ਹੈ, ਫਿਰ ਜਰਨਲ ਹੈ, ਫਿਰ ਜਨਰਲ। ਸੋ ਇਦਾਂ ਹੀ ਕਿੰਨਾ ਦਾ ਸਭ ਤੋਂ ਜ਼ਿਆਦਾ ਜਿਹੜੀ ਸਥਿਤੀ ਜਿਹੜੀ ਇਹ ਹੁੰਦੀ ਹੈ ਕਿ ਤੁਹਾਡੀ ਜਿਹੜੀ ਪ੍ਰਮੋਸ਼ਨ ਕਹਿ ਲਓ ਜਾਂ ਇੱਕ ਪਪੂਲੈਰਿਟੀ ਉਦੋਂ ਬਣੀ ਕਿ ਜਦੋਂ ਤੁਹਾਡੀ ਫੋਟੋ ਆ ਜਿਹੜੀ ਸੋਸ਼ਲ ਮੀਡੀਆ ਦੇ ਚਾਰੇ ਪਾਸੇ ਵਾਇਰਲ ਹੁੰਦੀ ਹੈ ਕਿ ਸਿਟਿੰਗ ਮੇਅਰ ਨੂੰ ਇਹਨਾਂ ਵੱਲੋਂ ਦਮਨਪ੍ਰੀਤ ਜੀ ਵੱਲੋਂ ਹਰਾਇਆ ਗਿਆ, ਦਮਨਪ੍ਰੀਤ ਜੀ ਵੱਲੋਂ ਜਿਹੜੀ ਸੀਟ ਵਿਨ ਕੀਤੀ ਗਈ। ਉਦੋਂ ਜਜ਼ਬਾਤ ਕਿੱਦਾਂ ਦੇ ਜਦੋਂ ਚਾਰੇ ਪਾਸੇ ਦੋਸਤਾਂ ਦੇ, ਮਿੱਤਰਾਂ ਦੇ, ਰਿਸ਼ਤੇਦਾਰਾਂ ਦੇ? ਬਿਲਕੁਲ ਜੀ ਬਿਲਕੁਲ। ਮਤਲਬ ਤੁਸੀਂ ਯਕੀਨ ਨਹੀਂ ਕਰੋਗੇ, ਅੱਜ 3 ਦਿਨ ਹੋ ਗਏ ਨੇ, ਤਾਂ ਮਤਲਬ ਹਲੇ ਵੀ ਕਈ ਬੰਦਿਆਂ ਦੀ ਇਹੀ ਕੰਪਲੇਂਟਸ ਹੈ, ਤੂੰ ਮੇਰਾ ਫੋਨ ਨਹੀਂ ਚੱਕ ਰਿਹਾ। ਹੁਣ ਮੈਂ ਤੁਹਾਡੇ ਨਾਲ ਬੈਠਾ, ਮੇਰਾ ਫੋਨ ਮੇਰੇ ਮੁੰਡੇ ਕੋਲ ਆ, ਘੱਟੋ ਘੱਟ 5-7 ਫੋਨ ਆ ਚੁੱਕੇ ਹੋਣੇ। ਸੋ ਇੱਦਾਂ ਕਰਕੇ ਫੋਨ ਵੀ ਬਹੁਤ ਆ ਰਹੇ ਨੇ। ਦੇਖੋ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਹੈ ਉਹ ਸਪੈਸ਼ਲ ਮੈਨੂੰ ਫੋਨ ਕਰ ਰਹੇ ਨੇ, ਮੇਰੇ ਯਾਰ ਦੋਸਤ, ਮੇਰੇ ਪਰਿਵਾਰ। ਦੇਖੋ, ਜਿਹੜੀ ਇਹ ਜਿੱਤ ਹੋਈ ਹੈ ਨਾ, ਇਹ ਮੇਰੀ ਇਕੱਲੇ ਦੀ ਜਿੱਤ ਨਹੀਂ ਹੈ, ਇਹ ਮੇਰੇ ਪਰਿਵਾਰ ਦੀ ਜਿੱਤ ਹੈ। ਮੇਰਾ ਪਰਿਵਾਰ ਪਲੱਸ ਮੇਰੇ ਵਾਰਡ ਵਾਸੀਆਂ ਦੀ ਜਿੱਤ ਹੈ। ਵਾਰਡ ਵਾਸੀਆਂ ਦੀ ਮਿਹਨਤ, ਮੇਰੇ ਪਰਿਵਾਰ ਦੀ ਮਿਹਨਤ ਅੱਜ ਇਹ ਰੰਗ ਲਿਆਈ ਹੈ, ਕਿਉਂਕਿ ਇਹ ਜਿਹੜੀ ਵੋਟਾਂ ਮਿਲੀਆਂ ਨੇ ਇਹ ਕੇਜਰੀਵਾਲ ਰੋਲ ਮਾਡਲ ਨੂੰ ਮਿਲੀ ਹੈ। ਮੈਨੂੰ ਸ਼ਾਇਦ ਘੱਟ ਮਿਲੀਆਂ ਹੋਣ, ਬਟ ਕੇਜਰੀਵਾਲ ਜੀ ਨੇ ਦਿੱਲੀ ਦਾ ਨਕਸ਼ਾ ਬਦਲਤਾ। ਇਹ ਵੋਟਾਂ ਉਹਨੂੰ ਮਿਲੀਆਂ, ਔਰ ਜਨਤਾ ਹੁਣ ਬਦਲਾਵ ਚਾਹੁੰਦੀ ਹੈ, ਔਰ ਅਸੀਂ ਵੀ 22 ਸੈਕਟਰ ਦਾ 23 ਸੈਕਟਰ ਦਾ ਨਕਸ਼ਾ ਬਦਲਾ। ਪੰਜਾਬ ਬਾਰੇ ਕੀ ਸੋਚਦੇ ਹੋ ਕਿ ਪੰਜਾਬ ਦੇ ਵਿੱਚ ਇਲੈਕਸ਼ਨ, ਵਿਧਾਨ ਸਭਾ ਇਲੈਕਸ਼ਨ ਹੋਣ ਜਾ ਰਿਹਾ ਹੈ, ਸਰਗਰਮੀਆਂ ਤੇਜ਼ ਆ, ਆਮ ਆਦਮੀ ਪਾਰਟੀ ਉੱਥੇ ਵੀ ਦਾਅਵੇ ਕਰ ਰਹੀ ਹੈ, ਪੰਜਾਬ ਬਾਰੇ ਕੀ ਦੇਖਦੇ? ਦੇਖੋ, ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਸਾਨੂੰ ਆਮ ਆਦਮੀ ਪਾਰਟੀ ਨੂੰ ਪਿਆਰ ਮਿਲਿਆ, ਉਹ ਪਿਆਰ ਇਸ ਕਰਕੇ ਮਿਲਿਆ,
ਪਹਿਲੀ ਵਾਰ ਐਮਸੀ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ, 14 ਸੀਟਾਂ ਕੱਢੀਆਂ ਨੇ। ਜੀ ਜਨਤਾ ਨੇ ਪਿਆਰ ਦਿੱਤਾ ਹੈ ਕੇਜਰੀਵਾਲ ਰੋਲ ਮਾਡਲ ਨੂੰ, ਕਿਉਂਕਿ ਜਨਤਾ ਬਦਲਾਵ ਚਾਹੁੰਦੀ ਹੈ। ਸੇਮ ਹੀ ਹਾਲਾਤ ਇਸ ਟਾਈਮ ਪੰਜਾਬ ਦੇ ਨੇ। ਪੰਜਾਬ ਦੇ ਵਿੱਚ ਦੋ ਹੀ ਸਿਆਸੀ ਪਾਰਟੀਆਂ ਨੇ, ਅਕਾਲੀ ਬੀਜੇਪੀ ਜਾਂ ਤੁਹਾਡੀ ਕਾਂਗਰਸ, ਜਾਂ ਹੁਣ ਨਵੀਂ ਕਾਂਗਰਸ ਪਾਰਟ 2 ਲਾ ਲਓ ਜਾਂ ਬੀਜੇਪੀ ਪਾਰਟ 2 ਲਾ ਲਓ। ਸੋ ਬੰਦੇ ਉਹੀ ਨੇ, ਚਿਹਰੇ ਹੋਈ ਨੇ, ਉਹੀ ਨੇ। ਉਹਨਾਂ ਨੂੰ ਸਿਰਫ ਆਪਣੀ ਕੁਰਸੀ ਦਾ ਪਤਾ ਹੈ, ਵਿਕਾਸ ਦਾ ਨਹੀਂ ਪਤਾ। ਤੇ ਪੰਜਾਬ ਦੀ ਜਨਤਾ ਵੀ ਡੈਫੀਨੇਟਲੀ ਬਦਲਾਵ ਚਾਹੁੰਦੀ ਹੈ। ਔਰ ਇਸ ਵਾਰੀ ਤੁਸੀਂ ਦੇਖਣਾ 101% ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਔਰ ਜੋ ਦਿੱਲੀ ਰੋਲ ਮਾਡਲ ਬਣਿਆ ਉਹ ਚੰਡੀਗੜ੍ਹ ਰੋਲ ਮਾਡਲ ਬਣ ਜਾਣਾ ਹੈ, ਫਿਰ ਉਹ ਪੰਜਾਬ ਰੋਲ ਮਾਡਲ ਬਣ ਜਾਣਾ ਹੈ। ਫਿਰ ਇਹਨਾਂ ਸਾਰਿਆਂ ਦਾ ਪ੍ਰਭਾਵ ਗੋਆ ਵੀ ਪਏਗਾ, ਉੱਤਰਾਖੰਡ ਵੀ ਪਏਗਾ, ਔਰ ਇੱਕ ਦਿਨ ਆਏਗਾ ਸਾਡੇ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣ ਜਾਣਗੇ। ਇਹ ਬੀਜੇਪੀ ਦੀਆਂ ਜੜ੍ਹਾਂ ਕੱਢਣੀਆਂ ਆਪਾਂ। ਇਹ ਜੜ੍ਹਾਂ ਚੰਡੀਗੜ੍ਹ ਤੋਂ ਵੱਢਣੀਆਂ ਸ਼ੁਰੂ ਹੋ ਚੁੱਕੀਆਂ ਨੇ। ਪੰਜਾਬ 'ਚ ਵੱਢਾਂਗੇ, ਹੌਲੀ ਹੌਲੀ ਸਾਰੇ ਦੇਸ਼ 'ਚ ਫੈਲਾਂਗੇ। ਜਦੋਂ ਕੇਜਰੀਵਾਲ ਜੀ ਬਣ ਗਏ ਪ੍ਰਧਾਨ ਮੰਤਰੀ ਤਾਂ ਸ਼ਾਇਦ ਹੀ ਕੋਈ ਬੱਚਾ ਭੁੱਖਾ ਸੋਏਗਾ। ਨਹੀਂ, ਪੰਜਾਬ ਦੇ ਵਿੱਚ ਤਾਂ ਸਿਆਸੀ ਪਾਰਟੀਆਂ ਇਹ ਵੀ ਕਹਿੰਦੀਆਂ ਕਿ ਜਿਹੜੇ ਕੇਜਰੀਵਾਲ ਸਾਹਿਬ ਨੇ ਇਹ ਬੀਜੇਪੀ ਦਾ ਪਾਰਟ 2 ਨੇ ਜਾਂ ਬੀਜੇਪੀ ਦੀ ਬੀ ਟੀਮ ਦਾ ਹਿੱਸਾ ਨੇ। ਇਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਜਾ ਰਹੇ ਆ। ਦੇਖੋ, ਜਦੋਂ ਕਿਸੇ ਬੰਦੇ ਨੇ ਸੇਵਾ ਕਰਨੀ ਹੁੰਦੀ, ਸੇਵਾ ਭਾਵਨਾ ਉਹਦੇ ਅੰਦਰ ਹੁੰਦੀ ਹੈ, ਉਹਨੇ ਸੇਵਾ ਕਰਨੀ ਹੈ। ਪਰ ਜਦੋਂ ਪਾਰਟੀ ਉਹਨੂੰ ਸੇਵਾ ਕਰਨ ਨਾ ਦੇਵੇ, ਹਾਈ ਕਮਾਨ ਆਪਣੀ ਚੀਜ਼ਾਂ ਚਲਾਉਣ, ਤਾਂ ਕੋਈ ਵੀ ਆਮ ਆਦਮੀ ਪਾਰਟੀ 'ਚ ਆ ਕੇ ਆਮ ਇਨਸਾਨ, ਇਮਾਨਦਾਰ ਇਨਸਾਨ ਜੁੜ ਸਕਦਾ। ਸੋ ਬੀਜੇਪੀ ਦੇ ਵੀ ਕਾਫੀ ਜੁੜੇ ਹੋਏ ਨੇ, ਕਾਂਗਰਸ ਦੇ ਵੀ ਕਾਫੀ ਜੁੜੇ ਹੋਏ ਨੇ, ਇੱਧਰੋਂ ਟੁੱਟ ਕੇ ਉੱਧਰ ਵੀ ਗਏ ਨੇ। ਗੱਲ ਇਹ ਹੈ ਵੀ ਕੇਜਰੀਵਾਲ ਸਾਹਿਬ ਦੀ ਸੋਚ ਨਹੀਂ। ਇੱਕ ਹੋਰ ਜਿਹੜਾ ਕਿ ਤੁਹਾਡੇ ਜਵਾਬ ਦੇ ਵਿੱਚੋਂ ਇਹ ਸਵਾਲ ਉੱਠ ਰਿਹਾ ਕਿ ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ? ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਨ੍ਹਾਂ ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ। ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਿਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਕਰਨਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ ਕਰ ਉਹ ਸਕੇ, ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਦਿੰਦੇ ਤਾਂ ਪਾਰਟੀ ਨਾ ਛੱਡਦੇ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ, ਸ਼੍ਰੀ ਪ੍ਰਦੀਪ ਛਾਬੜਾ ਜੀ 35 ਸਾਲ ਕਾਂਗਰਸ ਨੂੰ ਦਿੱਤੇ ਨੇ। ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ 14 ਸੀਟਾਂ ਲੈ ਕੇ ਆਏ ਨੇ। ਪਿਆਰ ਮਿਲਿਆ ਜਨਤਾ ਦਾ। ਕੇਜਰੀਵਾਲ ਸਾਹਿਬ ਨੇ ਜਦੋਂ ਦਿੱਲੀ ਦੇ ਵਿੱਚ ਕੰਮ ਕਰਨੇ ਸ਼ੁਰੂ ਕੀਤੇ ਤਾਂ ਉਦੋਂ ਉੱਥੇ ਉਹਨਾਂ ਦੀ ਸਰਕਾਰ ਨਹੀਂ ਬਣੀ। ਕਿੰਨੀ ਸੀਟਾਂ ਸੀ? 32। ਸਰਕਾਰ ਨਹੀਂ ਬਣੀ, ਨਹੀਂ ਸੈਟਿੰਗ ਹੋਈ। ਦੁਬਾਰਾ ਇਲੈਕਸ਼ਨ ਹੋਈ, ਕਿੰਨੀ ਸੀਟਾਂ ਆਈਆਂ? 67। ਇਹ ਸਿਰਫ 2 ਮਹੀਨੇ 'ਚ ਕੰਮ ਦਾ ਹੀ ਨਤੀਜਾ ਸੀ। 32 ਤੋਂ 67 ਹੋ ਗਿਆ। ਸੋ ਸੋਚ ਹੈ ਉਸ ਬੰਦੇ ਦੀ, ਕਿਉਂਕਿ ਉਹ ਵੀ ਸਿਸਟਮ ਤੋਂ ਪਰੇਸ਼ਾਨ ਹੋ ਕੇ ਆਪਣੀ ਜੌਬ ਤੋਂ ਅਸਤੀਫਾ ਦਿੱਤਾ, ਅੰਦੋਲਨ 'ਚ ਬੈਠੇ, ਪਾਰਟੀ ਤਿਆਰ ਕੀਤੀ। ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ, ਵੀ ਗੰਦਗੀ ਤੇ ਝਾੜੂ ਫੇਰਨਾ। ਸੋ ਇੱਕ ਉਹਨਾਂ ਦਾ ਜਿਹੜਾ ਮਿਹਨਤ ਕੀਤੀ ਹੋਈ ਦਿੱਲੀ ਦੀ, ਅੱਜ ਚੰਡੀਗੜ੍ਹ 'ਚ ਰੰਗ ਲਿਆਈ ਹੈ ਔਰ ਪੰਜਾਬ 'ਚ ਵੀ ਲੈ ਕੇ ਆਈ। ਸੋ ਇਹ ਸਨ ਦਮਨਪ੍ਰੀਤ ਸਿੰਘ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਜੇਤੂ ਰਹੇ ਨੇ। ਇਹਨਾਂ ਵੱਲੋਂ ਕਿਹਾ ਇਹ ਵੀ ਜਾ ਰਿਹਾ ਕਿ ਜਿਹੜੇ ਇਸ ਵਾਰਡ ਦੇ ਲੋਕ ਨੇ ਉਹਨਾਂ ਨੇ ਇਹਨਾਂ 'ਤੇ ਭਰੋਸਾ ਕੀਤਾ ਤੇ ਇਹ ਵੀ ਉਹਨਾਂ ਦੇ ਭਰੋਸੇ ਨੂੰ ਪੂਰਨ ਤੌਰ 'ਤੇ ਨਿਭਾਉਣਗੇ। ਪਰ ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾਂਦੇ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਇਹਨਾਂ ਵੱਲੋਂ ਨਿਭਾਈਆਂ ਜਾਂਦੀਆਂ। ਸੋ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਦੇ ਰਹਾਂਗੇ। ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ। ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ। ਠੇਕੇ ਦੇ ਦਿੱਤੇ ਬਾਥਰੂਮਸ ਦੇ, ਠੇਕੇ ਦੇ ਦਿੱਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ।
ਸੋ ਇਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ। ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ ਹੈ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ, ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ। ਜਿਹੜੀ ਇਹ ਸਥਿਤੀ ਹੈ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਤੁਸੀਂ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇਦਾਂ ਦੀ ਜਿਹੜੀ ਸਥਿਤੀ ਹੈ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ। ਬੀਜੇਪੀ ਦਾ ਨਾ ਇਹ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਂਡ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਂਡ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਂਡ। ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ ਹੈ? ਕਿਉਂਕਿ ਬਹੁਤ ਸਾਰੇ ਇਦਾਂ ਦੇ ਲੋਕ ਆ ਜਿਹੜੇ ਜਿਹਨਾਂ ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਦਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਭਾਜੀ ਨਹੀਂ ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਨਹੀਂ ਦਿੰਦੇ ਤਾਂ ਪਾਰਟੀ ਨਾ ਛੱਡੋ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ ਸ਼੍ਰੀ ਪ੍ਰਦੀਪ ਸ਼ਰਮਾ, 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ 14 ਸੀਟਾਂ ਲੈ ਕੇ ਪਿਆਰ ਮਿਲਿਆ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਹੁੰਦਾ ਤੇ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਪ੍ਰਾਪਤ ਹੁੰਦੀ ਹੈ ਤੇ ਇਸ ਜਿੱਤ ਦੌਰਾਨ ਜਿਹੜੀ ਸਭ ਤੋਂ ਖਾਸ ਸੀਟ ਰਹਿੰਦੀ ਹੈ ਉਹ ਹੈ ਸੈਕਟਰ 22 ਦੀ, ਜਿੱਥੋਂ ਕਿ ਕਾਉਂਸਲਰ ਦਮਨਪ੍ਰੀਤ ਸਿੰਘ ਬਾਦਲ ਜੋ ਕਿ ਜਿੱਤਦੇ ਆ ਤੇ ਪ੍ਰੈਜ਼ੈਂਟ ਜੋ ਸਿਟਿੰਗ ਮੇਅਰ ਹੈ ਉਹਨੂੰ ਸ਼ਿਕਸ਼ ਦਿੰਦੇ ਆ। ਦਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਰ, ਥੈਂਕ ਯੂ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ, ਕਿੱਦਾਂ ਦੀ ਸਿਚੁਏਸ਼ਨ ਸੀ? ਸਿਚੁਏਸ਼ਨ ਬਹੁਤ ਹੀ ਵਧੀਆ ਸੀਗੀ ਜੀ, ਕਿਉਂਕਿ ਜਦੋਂ ਅਸੀਂ ਸਿਸਟਮ ਤੋਂ ਪਰੇਸ਼ਾਨ ਹੋ ਗਏ, ਕਰਪਟ ਸਿਸਟਮ ਤੋਂ, ਸਾਡੇ ਕੋਲ ਪਹਿਲਾਂ ਨਾ ਵਿਕਲਪ ਨਹੀਂ ਹੁੰਦਾ ਸੀ, ਜਾਂ ਕਾਂਗਰਸ ਜਾਂ ਬੀਜੇਪੀ, ਜਾਂ ਕਾਂਗਰਸ ਜਾਂ ਬੀਜੇਪੀ। ਬਟ ਜੋ ਕੇਜਰੀਵਾਲ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ, ਜੋ ਉਹਨਾਂ ਦਾ ਰੋਲ ਮਾਡਲ ਹੈ, ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਂ ਉਹਨਾਂ ਨੂੰ ਜੁਆਇਨ ਕੀਤਾ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਕਰੋਨਾ ਕਾਲ ਤੋਂ ਹੀ ਸੋਸ਼ਲ ਵਰਕਿੰਗ ਸਾਡੀ ਚੱਲ ਰਹੀ ਹੈ, ਸੇਵਾਵਾਂ ਸਾਡੀਆਂ ਚੱਲ ਰਹੀਆਂ ਸੰਸਥਾਵਾਂ ਦੇ ਨਾਲ ਮਿਲ ਕੇ। ਸੋ ਆਪਣੇ ਵਾਰਡ ਦੇ ਵਿੱਚ ਜਨਤਾ ਨਾਲ ਵਿਚਰਦੇ ਰਹਿੰਦੇ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ, ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ, ਠੇਕੇ ਦੇਤੇ, ਬਾਥਰੂਮਸ ਦੇ ਠੇਕੇ ਦੇਤੇ, ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ ਤੇ ਇਸ ਸਿਸਟਮ ਤੋਂ ਮੈਂ ਹੋ ਗਿਆ ਸੀ ਪਰੇਸ਼ਾਨ। ਸਿਸਟਮ ਚੇਂਜ ਕਰਨ ਲਈ ਨਾ ਸਿਸਟਮ 'ਚ ਆਉਣਾ ਪੈਂਦਾ। ਜੀ ਜੀ ਜੀ। ਨਾਰੇ ਲਾ ਕੇ ਨਹੀਂ ਹੁੰਦਾ, ਭਗਤ ਸਿੰਘ ਤੇਰੀ ਸੋਚ ਤੇ ਪੈਰਾ ਦਿਆਂਗੇ ਠੋਕ ਕੇ, ਭਗਤ ਸਿੰਘ ਬਣਨਾ ਪੈਂਦਾ, ਫਾਂਸੀ ਚੜ੍ਹਨਾ ਪੈਂਦਾ। ਸੋ ਵਾਹਿਗੁਰੂ ਅੱਗੇ ਅਰਦਾਸ ਕੀਤੀ ਔਰ ਮੈਦਾਨ 'ਚ ਉਤਰ ਗਏ ਔਰ ਘਰ ਘਰ ਜਾ ਕੇ ਜਨਤਾ ਨੂੰ, ਵਾਰਡ ਵਾਸੀਆਂ ਨੂੰ ਅਸੀਂ ਕੇਜਰੀਵਾਲ ਰੋਲ ਮਾਡਲ ਸਮਝਾਇਆ
ਕੇਜਰੀਵਾਲ ਦੇ ਨਾਮ ਦੇ ਅੱਗੇ ਰੋਲ ਮਾਡਲ ਇਸ ਕਰਕੇ ਲੱਗਦਾ ਕਿਉਂਕਿ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਕੰਮ ਕੀਤੇ ਨੇ, ਕੰਮ ਦੇ ਹੀ ਕਰਕੇ ਰੋਲ ਮਾਡਲ ਲੱਗਿਆ। ਕੋਈ ਵੀ ਸੀਐਮ ਨਹੀਂ ਹੈ ਜਿਹਦੇ ਨਾਮ ਦੇ ਅੱਗੇ ਰੋਲ ਮਾਡਲ ਲੱਗਦਾ। ਕਮਲ ਜੀ, ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਜਿਹੜੀ ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ ਜੀ, ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ, ਔਰ ਇਹ ਜ਼ਮੀਰ ਵਿਕਦੀ ਨਹੀਂ। ਜਿੰਨਾ ਮਰਜ਼ੀ ਲਾਲਚ ਉਹ ਦੇ ਦੇਣ। ਆਮ ਆਦਮੀ ਪਾਰਟੀ ਲਈ ਜੁੜਿਆ, ਖੜਾ ਹੋਇਆ, ਜਿੱਤਿਆ, ਹੋਰ ਆਮ ਆਦਮੀ ਪਾਰਟੀ ਲਈ ਹੀ ਕੰਮ ਕਰਦਾ ਰਹਾਂਗਾ। ਸੋ ਇਹ ਵਰਕਾ ਹੀ ਪਾੜ ਦੇਣ ਕਿ ਮੈਂ ਇੱਥੋਂ ਉਹਨਾਂ ਕੋ ਨਹੀਂ। ਜਿਹੜੇ ਬਾਕੀ ਕਾਉਂਸਲਰਸ ਨੂੰ ਤਾਲਮੇਲ ਕੀਤਾ ਜਾ ਰਿਹਾ, ਉਹਨਾਂ ਨਾਲ ਟਾਈ ਅਪ ਕੀਤਾ ਜਾ ਰਿਹਾ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ? ਦੇਖੋ, ਆ ਰਹੀ ਹੈ ਕੀ ਸਾਡੇ ਜਿੰਨੇ ਵੀ ਇਹ 14 ਯੋਧੇ ਜਿੱਤ ਕੇ ਆਏ ਨੇ, ਵੈਸੇ ਸਾਡੇ 35 ਯੋਧੇ ਨੇ ਜਿਨ੍ਹਾਂ ਨੇ ਲੜਾਈ ਲੜੀ ਹੈ, ਕਿਉਂਕਿ ਦੇਖੋ ਹਾਰ ਜਿੱਤ ਇੱਕ ਦੀ ਹੁੰਦੀ ਹੈ। ਸੋ 14 ਯੋਧੇ ਸਾਡੇ ਜਿੱਤ ਕੇ ਆਏ ਨੇ। ਸੋ ਇਹ 14 ਦੇ 14 ਯੋਧੇ ਇਹ ਵਿਕਣ ਵਾਲੇ ਨਹੀਂ ਹੈ, ਕਿਉਂਕਿ ਇਹਨਾਂ ਚੋਂ ਕਈ ਟੀਚਰ ਨੇ, ਕੋਈ ਸੀਏ ਹੈ ਤੇ ਕੋਈ ਪ੍ਰੋਪਰਟੀ ਡੀਲਰ ਹੈ ਤੇ ਕੋਈ ਟੈਕਸੀ ਡਰਾਈਵਰ ਹੈ ਤੇ ਮੈਂ ਢਾਬੇ ਵਾਲਾ। ਸੋ ਸਾਡਾ ਇੱਕ ਈਮਾਨ ਹੈ, ਸਾਡੇ ਕੋਲ ਜ਼ਮੀਰ ਹੈ, ਉਹ ਵਿਕਣ ਵਾਲੀ ਨਹੀਂ ਹੈ। ਸੋ ਅਸੀਂ ਪੋਲੀਟਿਕਸ ਦੇ ਵਿੱਚ ਇਸ ਕਰਕੇ ਆਏ ਹਾਂ ਕਿਉਂਕਿ ਅਸੀਂ ਇਹ ਕਰਪਟ ਸਿਸਟਮ ਰਾਜਨੀਤੀ ਦੀ ਜਿਹੜੀ ਸਥਿਤੀ ਆ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਆ, ਕਿਉਂਕਿ ਸਰਕਾਰਾਂ ਤੋੜੀਆਂ ਵੀ ਬਹੁਤ ਗਈਆਂ। ਜੇ ਆਪਾਂ ਪੂਰੇ ਭਾਰਤ ਦੀ ਗੱਲ ਕਰੀਏ, ਇਹ ਦੇਖੋ ਬੀਜੇਪੀ ਦਾ ਨਾ ਇੱਕ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਨ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ। ਜਿਹੜੇ ਖਰੀਦਣ ਦੀ ਗੱਲ ਹੋਈ ਹੈ, ਕਿਉਂਕਿ ਮੇਰਾ ਵਾਰ-ਵਾਰ ਪੁੱਛਣ ਦਾ ਮਕਸਦ ਇਹ ਹੈ ਕਿ ਆਖਿਰ ਕੀਮਤ ਕੀ ਤੈਅ ਕਰ ਰਹੇ ਨੇ? ਇੱਕ ਕਾਉਂਸਲਰ ਦੀ ਕੀ ਕੀਮਤ ਤੈਅ ਕੀਤੀ ਜਾ ਰਹੀ ਹੈ? ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ, ਮੈਂ ਕਿਵੇਂ ਦੱਸ ਸਕਦਾ ਕੀ ਤੈਅ ਕੀਤੀ? ਗੱਲਬਾਤ ਆਪਸ ਵਿੱਚ ਤਾਲਮੇਲ ਤਾਂ ਹੁੰਦਾ ਹੀ ਹੈ। ਹਾਲੇ ਤੱਕ ਮੇਰੇ ਮਤਲਬ ਸੰਗਿਆਨ ਚ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਇੱਦਾਂ ਦੀ ਜਦੋਂ ਤੁਸੀਂ ਜਿਹੜੀ ਵੋਟਾਂ ਦੀ ਗਿਣਤੀ ਹੁੰਦੀ ਹੈ, ਉਸ ਸਮੇਂ ਦੇ ਦਿਲ ਦੇ ਹਾਲਾਤ ਕੀ ਸੀ? ਕੀ ਸਿਚੁਏਸ਼ਨ ਸੀ ਜਦੋਂ ਅੰਦਰ ਮਸ਼ੀਨਾਂ ਖੋਲ੍ਹੀਆਂ ਜਾ ਰਹੀਆਂ ਸੀ, ਵੋਟਾਂ ਗਿਣੀਆਂ ਜਾ ਰਹੀਆਂ ਸੀ? ਉਦੋਂ ਕਿਵੇਂ ਦਾ ਲੱਗਦਾ ਸੀ ਕਿ ਯਾਰ ਇੱਕ ਆਮ ਇਨਸਾਨ ਤੇ ਦੂਜੇ ਪਾਸੇ ਸਿਟਿੰਗ ਮੇਅਰ? ਦੇਖੋ, ਜਦੋਂ ਬੈਲਟ ਬਾਕਸ ਖੁੱਲ੍ਹੇ ਇੱਕ ਵਾਰੀ ਤਾਂ ਲੱਗ ਰਿਹਾ ਸੀ ਵੀ ਹੁਣ ਕੀ ਹੋਏਗਾ, ਪਰ ਜਿਵੇਂ ਪਹਿਲਾ ਰਾਊਂਡ ਹੋਇਆ ਤੇ ਮੈਂ 55 ਵੋਟਾਂ ਦੀ ਲੀਡ ਤੇ ਆਇਆ। ਪਹਿਲੇ ਰਾਊਂਡ ਦਾ ਰਿਜ਼ਲਟ ਆਇਆ 55 ਵੋਟਾਂ ਦੀ ਲੀਡ ਤੇ, ਤਾਂ ਮੈਂ ਉਸੇ ਟਾਈਮ ਆਪਣੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਤਾ। ਸੋ ਦੂਜੇ ਰਾਊਂਡ ਦੇ ਵਿੱਚ 356 355 ਦੀ ਲੀਡ ਹੋ ਗਈ, ਤੀਜੇ ਰਾਊਂਡ 'ਚ 400 ਕੁਛ ਦੀ, ਔਰ ਜਿੱਦਾਂ ਹੀ ਆਖਰੀ ਰਾਊਂਡ ਆਇਆ ਉਹ 828 ਤੇ ਕਾਊਂਟਿੰਗ ਕਲੋਜ਼। ਸੋ ਇੱਕ ਵਾਰੀ ਤਾਂ ਦੇਖੋ ਡਰ ਲੱਗਦਾ ਹੀ ਹੈ ਵੀ ਵਾਕਈ ਮੈਂ ਜਨਤਾ ਦੀ ਉਮੀਦਾਂ ਤੇ, ਜਨਤਾ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਹੈ ਤੇ ਮੈਂ ਹੁਣ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਨਾ, ਤੇ ਇੱਕ ਵਾਰੀ ਤਾਂ ਲੱਗਦਾ ਹੀ ਹੈ ਜੀ। ਹੁਣ ਕਿਸ ਤਰ੍ਹਾਂ ਦੇ ਕੰਮ ਕਰਨੇ ਆ ਲੋਕਾਂ ਵਾਸਤੇ? ਇਹ ਤੁਹਾਡੇ ਜਿਹੜਾ ਵਾਰਡ ਹੈ, ਉਸ ਵਾਰਡ ਦੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਉਹਨਾਂ ਵਾਸਤੇ ਕਿਸ ਤਰ੍ਹਾਂ ਦੇ ਕੰਮ ਕਰਨੇ? ਸਾਡੇ ਵਾਰਡ ਦੇ ਵਿੱਚ ਨਾ ਹਰ ਥਾਂ ਅਲੱਗ-ਅਲੱਗ ਪਰੇਸ਼ਾਨੀ ਹੈ, ਦਿੱਕਤ ਹੈ, ਔਰ ਕੋਈ ਜ਼ਿਆਦਾ ਵੱਡੀ ਨਹੀਂ ਹੈ। ਮਤਲਬ ਜਿਵੇਂ ਮੈਂ ਵੋਟ ਮੰਗਣ ਕਿਸੇ ਦੇ ਘਰ ਗਿਆ ਤਾਂ ਬਜ਼ੁਰਗ ਮਾਤਾ ਬਾਹਰ ਬੈਠੀ ਹੈ, ਤਾਂ ਕਹਿੰਦੀ ਬੱਚੇ ਮੇਰੇ ਘਰ ਦੇ ਬਾਹਰ ਨਾ ਧੁੱਪ ਨਹੀਂ ਆਉਂਦੀ ਆ, ਪੇੜ ਕਟਵਾਉਣੇ। ਸੋ ਇੱਦਾਂ ਮਤਲਬ ਇੱਦਾਂ ਦੇ ਵੀ ਕੰਮ ਹੈਗੇ ਨੇ, ਔਰ ਅਸੀਂ ਇੱਕ ਬੜਾ ਹੀ ਸਿਸਟਮੈਟਿਕ ਵੇ ਨਾਲ ਪ੍ਰਾਇਓਰਟੀ ਬੇਸਿਸ ਨਾਲ ਜਨਤਾ ਦੇ ਵਿੱਚ ਵਿਚਰਨਾ, ਉਹਨਾਂ ਨੂੰ ਪੁੱਛਣਾ ਵੀ ਤੁਹਾਡੀ ਪ੍ਰਾਇਓਰਟੀਜ਼ ਕੀ ਹੈ। ਕਿਉਂਕਿ ਸਾਡੇ 22 ਸੈਕਟਰ ਦੇ ਵਿੱਚ 35 ਪਾਰਕਸ ਨੇ ਜਿਹਦਾ ਠੇਕਾ 21 ਬੰਦੇ ਕੋਲ ਹੈ, ਉਹ ਵੀ ਇਹਨਾਂ ਦਾ ਲੀਡਰ ਹੈ ਬੀਜੇਪੀ ਦਾ। ਕਿਉਂਕਿ ਤੁਹਾਨੂੰ ਪਤਾ ਇਹਨਾਂ 'ਚ ਭ੍ਰਸ਼ਟਾਚਾਰ ਭਰਿਆ ਪਿਆ, ਆਪਣੇ ਰਿਸ਼ਤੇਦਾਰਾਂ ਨੂੰ ਦੇਈ ਜੋ ਠੇਕੇ, ਪੈਸੇ ਦੇਈ ਜੋ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ MOU ਚੈੱਕ ਕਰਨਾ ਵੀ ਕਿਸ ਸ਼ਰਤਾਂ 'ਤੇ ਤੁਹਾਨੂੰ ਇਹ ਮਿਲਿਆ, ਔਰ ਸ਼ਰਤਾਂ ਪੂਰੀਆਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਔਰ ਇੱਦਾਂ ਹੀ ਸਾਡੇ ਪਬਲਿਕ ਟੋਇਲਟਸ ਨੇ, ਉਹਦੇ ਠੇਕੇ ਵੀ ਉਹਦੇ ਕੋਲ ਹੀ ਨੇ। ਸੋ ਬਹੁਤ ਵੱਡਾ ਇਹਨਾਂ ਦੇ ਵਿੱਚ ਝੋਲ ਚਾਲ ਹੈ। ਪਹਿਲਾਂ ਤਾਂ ਇਹ ਝੋਲ ਚਾਲ ਖਤਮ ਕਰਨਾ ਪਏਗਾ, ਫਿਰ ਜਨਤਾ ਦੀ ਪ੍ਰਾਇਓਰਟੀ ਬੇਸਿਸ ਦੇ ਵਿੱਚ ਸਾਡੇ ਜਿਹੜੇ ਕੇਜਰੀਵਾਲ ਜੀ ਦੀ ਗਰੰਟੀਆਂ ਨੇ, ਪਾਣੀ, ਬਿਜਲੀ, ਹੈਲਥ, ਐਜੂਕੇਸ਼ਨ, ਸਫਾਈ, ਇਹਨਾਂ 'ਤੇ ਅਸੀਂ ਵਰਕਆਊਟ ਕਰਨਾ ਸ਼ੁਰੂ ਕਰ ਦੇਣਾ। ਕਿਉਂਕਿ
ਬਹੁਤ ਸਾਰੇ ਇਹਦੇ 'ਚ ਸੀਨੀਅਰ ਆਪਣਾ ਅਫਸਰਸ ਹੁੰਦੇ ਨੇ, ਜੀ ਐਕਸੀਅਨਸ ਹੁੰਦੇ ਨੇ, ਹੈਲਥ ਅਫਸਰ ਹੁੰਦੇ ਨੇ, ਸਾਰਿਆਂ ਨੇ ਇੱਕ ਮੀਟਿੰਗ ਰੱਖਾਂਗੇ, ਉਹਨਾਂ ਨੂੰ ਪੁੱਛਾਂਗੇ ਤੁਸੀਂ ਕਿਹੜੇ, ਕਿਉਂਕਿ ਨਵਾਂ ਇਸ ਲਾਈਨ ਦੇ ਵਿੱਚ ਆ, ਪੋਲੀਟਿਕਸ ਮੈਨੂੰ ਆਉਂਦੀ ਨਹੀਂ ਹੈ, ਕੰਮ ਕਰਨੇ ਮੈਨੂੰ ਆਉਂਦੇ ਨੇ। ਸੋ ਜੋ ਕੰਮ ਕਰਨ ਦੀ ਸਟ੍ਰੈਟਜੀ ਬਣੇਗੀ ਉਹ ਕੰਮ ਅਸੀਂ ਕਰਾਂਗੇ। ਮੇਅਰ ਦੀ ਦੌੜ ਵਿੱਚ ਹੈਗੇ ਹੋ? ਇਹ ਵੀ ਪਾਰਟੀ ਹਾਈ ਕਮਾਂਡ ਦਾ ਫੈਸਲਾ। ਮੇਅਰ ਨਹੀਂ, ਤੁਹਾਡਾ ਅੰਦਰੋਂ ਇੱਕ ਬੰਦੇ ਦੀ ਭਾਵਨਾਵਾਂ ਤਾਂ ਹੁੰਦੀਆਂ, ਜਜ਼ਬਾਤ ਹੁੰਦੇ ਆ। ਨਹੀਂ ਬਿਲਕੁਲ ਸਰ, ਜੇ ਹੁਣ ਪਾਰਟੀ ਹਾਈ ਕਮਾਂਡ ਮੈਨੂੰ ਕਹੇਗੀ ਕਿ ਅਸੀਂ ਤੁਹਾਨੂੰ ਐਜ਼ ਏ ਮੇਅਰ ਨੋਮੀਨੇਟ ਕਰ ਰਹੇ ਹਾਂ, ਤਾਂ ਮੈਂ ਬਿਲਕੁਲ ਉਹ ਵੀ ਸੇਵਾ ਨਿਭਾਵਾਂਗਾ। ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਰਿਜ਼ਰਵ ਹੈ ਸ਼ਾਇਦ। ਨਾ, ਇਸ ਵਾਰੀ ਤਾਂ ਲੇਡੀਜ਼ ਰਿਜ਼ਰਵ ਹੈ, ਲੇਡੀਜ਼ ਰਿਜ਼ਰਵ ਹੈ। ਸੋ ਜਰਨਲ ਵੀ ਹੈ, ਫਿਰ ਐਸਸੀ ਹੈ, ਫਿਰ ਜਰਨਲ ਹੈ, ਫਿਰ ਜਨਰਲ। ਸੋ ਇਦਾਂ ਹੀ ਕਿੰਨਾ ਸਭ ਤੋਂ ਜ਼ਿਆਦਾ ਜਿਹੜੀ ਸਥਿਤੀ ਜਿਹੜੀ ਇਹ ਹੁੰਦੀ ਹੈ ਕਿ ਤੁਹਾਡੀ ਜਿਹੜੀ ਪ੍ਰਮੋਸ਼ਨ ਕਹਿ ਲਓ ਜਾਂ ਇੱਕ ਪਪੂਲੈਰਿਟੀ ਉਦੋਂ ਬਣੀ ਕਿ ਜਦੋਂ ਤੁਹਾਡੀ ਫੋਟੋ ਹੈ ਜਿਹੜੀ ਸੋਸ਼ਲ ਮੀਡੀਆ ਦੇ ਚਾਰੇ ਪਾਸੇ ਵਾਇਰਲ ਹੁੰਦੀ ਹੈ ਕਿ ਸਿਟਿੰਗ ਮੇਅਰ ਨੂੰ ਇਹਨਾਂ ਵੱਲੋਂ ਦਮਨਪ੍ਰੀਤ ਜੀ ਵੱਲੋਂ ਹਰਾਇਆ ਗਿਆ, ਦਮਨਪ੍ਰੀਤ ਜੀ ਵੱਲੋਂ ਜਿਹੜੀ ਸੀਟ ਵਿਨ ਕੀਤੀ ਗਈ। ਉਦੋਂ ਜਜ਼ਬਾਤ ਕਿੱਦਾਂ ਦੇ ਜੀ? ਉਹਦੇ ਚਾਰੇ ਪਾਸੇ ਦੋਸਤਾਂ ਦੇ, ਮਿੱਤਰਾਂ ਦੇ, ਰਿਸ਼ਤੇਦਾਰਾਂ ਦੇ? ਬਿਲਕੁਲ ਜੀ ਬਿਲਕੁਲ, ਮਤਲਬ ਤੁਸੀਂ ਯਕੀਨ ਨਹੀਂ ਕਰੋਗੇ, ਅੱਜ 3 ਦਿਨ ਹੋ ਗਏ ਨੇ ਤਾਂ ਮਤਲਬ ਹਲੇ ਵੀ ਕਈ ਬੰਦਿਆਂ ਦੀ ਇਹੀ ਕੰਪਲੇਂਟਸ ਹੈ, ਤੂੰ ਮੇਰਾ ਫੋਨ ਨਹੀਂ ਚੱਕ ਰਿਹਾ। ਹੁਣ ਮੈਂ ਤੁਹਾਡੇ ਨਾਲ ਬੈਠਾ, ਮੇਰਾ ਫੋਨ ਮੇਰੇ ਮੁੰਡੇ ਕੋਲ ਆ, ਘੱਟੋ ਘੱਟ 5-7 ਫੋਨ ਆ ਚੁੱਕੇ ਹੋਣੇ। ਸੋ ਇੱਦਾਂ ਕਰਕੇ ਫੋਨ ਵੀ ਬਹੁਤ ਆ ਰਹੇ ਨੇ। ਦੇਖੋ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਹੈ ਉਹ ਸਪੈਸ਼ਲ ਮੈਨੂੰ ਫੋਨ ਕਰ ਰਹੇ ਨੇ, ਮੇਰੇ ਯਾਰ ਦੋਸਤ, ਮੇਰੇ ਪਰਿਵਾਰ। ਦੇਖੋ, ਜਿਹੜੀ ਇਹ ਜਿੱਤ ਹੋਈ ਹੈ ਨਾ, ਇਹ ਮੇਰੀ ਇਕੱਲੇ ਦੀ ਜਿੱਤ ਨਹੀਂ ਹੈ, ਇਹ ਮੇਰੇ ਪਰਿਵਾਰ ਦੀ ਜਿੱਤ ਹੈ। ਮੇਰਾ ਪਰਿਵਾਰ ਪਲੱਸ ਮੇਰੇ ਵਾਰਡ ਵਾਸੀਆਂ ਦੀ ਜਿੱਤ ਹੈ। ਵਾਰਡ ਵਾਸੀਆਂ ਦੀ ਮਿਹਨਤ, ਮੇਰੇ ਪਰਿਵਾਰ ਦੀ ਮਿਹਨਤ ਅੱਜ ਇਹ ਰੰਗ ਲਿਆਈ ਹੈ। ਕਿਉਂਕਿ ਇਹ ਜਿਹੜੀ ਵੋਟਾਂ ਮਿਲੀਆਂ ਨੇ, ਇਹ ਕੇਜਰੀਵਾਲ ਰੋਲ ਮਾਡਲ ਨੂੰ ਮਿਲੀ ਹੈ। ਮੈਨੂੰ ਸ਼ਾਇਦ ਘੱਟ ਮਿਲੀਆਂ ਹੋਣ, ਬਟ ਕੇਜਰੀਵਾਲ ਜੀ ਨੇ ਦਿੱਲੀ ਦਾ ਨਕਸ਼ਾ ਬਦਲਤਾ। ਇਹ ਵੋਟਾਂ ਉਹਨੂੰ ਮਿਲੀਆਂ ਔਰ ਜਨਤਾ ਹੁਣ ਬਦਲਾਵ ਚਾਹੁੰਦੀ ਹੈ, ਔਰ ਅਸੀਂ ਵੀ 22 ਸੈਕਟਰ ਦਾ 23 ਸੈਕਟਰ ਦਾ ਨਕਸ਼ਾ ਬਦਲਾ। ਪੰਜਾਬ ਬਾਰੇ ਕੀ ਸੋਚਦੇ ਹੋ ਕਿ ਪੰਜਾਬ ਦੇ ਵਿੱਚ ਇਲੈਕਸ਼ਨ, ਵਿਧਾਨ ਸਭਾ ਇਲੈਕਸ਼ਨ ਹੋਣ ਜਾ ਰਿਹਾ ਹੈ, ਸਰਗਰਮੀਆਂ ਤੇਜ਼ ਆ, ਆਮ ਆਦਮੀ ਪਾਰਟੀ ਉੱਥੇ ਵੀ ਦਾਅਵੇ ਕਰ ਰਹੀ ਹੈ, ਪੰਜਾਬ ਬਾਰੇ ਕੀ ਦੇਖਦੇ? ਦੇਖੋ, ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਸਾਨੂੰ ਆਮ ਆਦਮੀ ਪਾਰਟੀ ਨੂੰ ਪਿਆਰ ਮਿਲਿਆ, ਉਹ ਪਿਆਰ ਇਸ ਕਰਕੇ ਮਿਲਿਆ, ਪਹਿਲੀ ਵਾਰ ਐਮਸੀ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ, 14 ਸੀਟਾਂ ਕੱਢੀਆਂ ਨੇ। ਜਨਤਾ ਨੇ ਪਿਆਰ ਦਿੱਤਾ ਕੇਜਰੀਵਾਲ ਰੋਲ ਮਾਡਲ ਨੂੰ, ਕਿਉਂਕਿ ਜਨਤਾ ਬਦਲਾਵ ਚਾਹੁੰਦੀ ਹੈ। ਸੇਮ ਹੀ ਹਾਲਾਤ ਇਸ ਟਾਈਮ ਪੰਜਾਬ ਦੇ ਨੇ। ਪੰਜਾਬ ਦੇ ਵਿੱਚ 2 ਹੀ ਸਿਆਸੀ ਪਾਰਟੀਆਂ ਨੇ, ਅਕਾਲੀ, ਬੀਜੇਪੀ, ਜਾਂ ਤੁਹਾਡੀ ਕਾਂਗਰਸ, ਜਾਂ ਹੁਣ ਨਵੀਂ ਕਾਂਗਰਸ ਪਾਰਟ 2 ਲਾ ਲਓ, ਜਾਂ ਬੀਜੇਪੀ ਪਾਰਟ 2 ਲਾ ਲਓ। ਸੋ ਬੰਦੇ ਉਹੀ ਨੇ, ਚਿਹਰੇ ਹੋਈ ਨੇ, ਉਹੀ ਨੇ। ਉਹਨਾਂ ਨੂੰ ਸਿਰਫ ਆਪਣੀ ਕੁਰਸੀ ਦਾ ਪਤਾ ਹੈ, ਵਿਕਾਸ ਦਾ ਨਹੀਂ ਪਤਾ। ਅਤੇ ਪੰਜਾਬ ਦੀ ਜਨਤਾ ਵੀ ਡੈਫੀਨੇਟਲੀ ਬਦਲਾਵ ਚਾਹੁੰਦੀ ਹੈ। ਔਰ ਇਸ ਵਾਰੀ ਤੁਸੀਂ ਦੇਖਣਾ 101% ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਔਰ ਜੋ ਦਿੱਲੀ ਰੋਲ ਮਾਡਲ ਬਣਿਆ, ਉਹ ਚੰਡੀਗੜ੍ਹ ਰੋਲ ਮਾਡਲ ਬਣ ਜਾਣਾ, ਫਿਰ ਉਹ ਪੰਜਾਬ ਰੋਲ ਮਾਡਲ ਬਣ ਜਾਣਾ, ਫਿਰ ਇਹਨਾਂ ਸਾਰਿਆਂ ਦਾ ਪ੍ਰਭਾਵ ਗੋਆ ਵੀ ਪਏਗਾ, ਉੱਤਰਾਖੰਡ ਵੀ ਪਏਗਾ, ਔਰ ਇੱਕ ਦਿਨ ਆਏਗਾ ਸਾਡੇ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣ ਜਾਣਗੇ। ਇਹ ਬੀਜੇਪੀ ਦੀਆਂ ਜੜ੍ਹਾਂ ਕੱਢਣੀਆਂ ਆਪਾਂ। ਇਹ ਜੜ੍ਹਾਂ ਚੰਡੀਗੜ੍ਹ ਤੋਂ ਵੱਢਣੀਆਂ ਸ਼ੁਰੂ ਹੋ ਚੁੱਕੀਆਂ ਨੇ, ਪੰਜਾਬ 'ਚ ਵੱਢਾਂਗੇ, ਹੌਲੀ ਹੌਲੀ ਸਾਰੇ ਦੇਸ਼ 'ਚ ਫੈਲਾਂਗੇ। ਜਦੋਂ ਕੇਜਰੀਵਾਲ ਜੀ ਬਣ ਗਏ ਪ੍ਰਧਾਨ ਮੰਤਰੀ ਤਾਂ ਸ਼ਾਇਦ ਹੀ ਕੋਈ ਬੱਚਾ ਭੁੱਖਾ ਸੋਏਗਾ। ਨਹੀਂ, ਪੰਜਾਬ ਦੇ ਵਿੱਚ ਤਾਂ ਸਿਆਸੀ ਪਾਰਟੀਆਂ ਇਹ ਵੀ ਕਹਿੰਦੀਆਂ ਕਿ ਜਿਹੜੇ ਕੇਜਰੀਵਾਲ ਸਾਹਿਬ ਨੇ ਇਹ ਬੀਜੇਪੀ ਦਾ ਪਾਰਟ 2 ਨੇ ਜਾਂ ਬੀਜੇਪੀ ਦੀ ਬੀ ਟੀਮ ਦਾ ਹਿੱਸਾ ਨੇ, ਇਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਜਾ ਰਹੇ ਆ। ਦੇਖੋ, ਜਦੋਂ ਕਿਸੇ ਬੰਦੇ ਨੇ ਸੇਵਾ ਕਰਨੀ ਹੁੰਦੀ, ਸੇਵਾ ਭਾਵਨਾ ਉਹਦੇ ਅੰਦਰ ਹੁੰਦੀ ਹੈ, ਉਹਨੇ ਸੇਵਾ ਕਰਨੀ ਹੈ। ਪਰ ਜਦੋਂ ਪਾਰਟੀ ਉਹਨੂੰ ਸੇਵਾ ਕਰਨ ਨਾ ਦੇਵੇ, ਹਾਈ ਕਮਾਂਡ ਆਪਣੀ ਚੀਜ਼ਾਂ ਚਲਾਉਣ, ਤਾਂ ਕੋਈ ਵੀ ਆਮ ਆਦਮੀ ਪਾਰਟੀ 'ਚ ਆ ਕੇ ਆਮ ਇਨਸਾਨ, ਇਮਾਨਦਾਰ ਇਨਸਾਨ ਜੁੜ ਸਕਦਾ। ਸੋ ਬੀਜੇਪੀ ਦੇ ਵੀ ਕਾਫੀ ਜੁੜੇ ਹੋਏ ਨੇ, ਕਾਂਗਰਸ ਦੇ ਵੀ ਕਾਫੀ ਜੁੜੇ ਹੋਏ ਨੇ, ਇੱਧਰੋਂ ਟੁੱਟ ਕੇ ਉੱਧਰ ਵੀ ਗਏ ਨੇ। ਗੱਲ ਇਹ ਹੈ ਵੀ ਕੇਜਰੀਵਾਲ ਸਾਹਿਬ ਦੀ ਸੋਚ ਨਹੀਂ। ਇੱਕ ਹੋਰ ਜਿਹੜਾ ਕਿ ਤੁਹਾਡੇ ਜਵਾਬ ਦੇ ਵਿੱਚੋਂ ਸਵਾਲ ਉੱਠ ਰਿਹਾ ਕਿ ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ, ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ? ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਨ੍ਹਾਂ 'ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਿਲ ਹੋ ਰਹੇ ਨੇ। ਸੋ ਇਹ ਗੱਲ ਥੋੜ੍ਹੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਕਰਨਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਦਿੰਦੇ ਤਾਂ ਪਾਰਟੀ ਨਾ ਛੱਡਦੇ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ, ਸ਼੍ਰੀ ਪ੍ਰਦੀਪ ਛਾਬੜਾ ਜੀ 35 ਸਾਲ ਕਾਂਗਰਸ ਨੂੰ ਦਿੱਤੇ ਨੇ,
ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ 14 ਸੀਟਾਂ ਲੈ ਕੇ ਆਏ ਨੇ, ਪਿਆਰ ਮਿਲਿਆ ਜਨਤਾ ਦਾ ਜੀ। ਕੇਜਰੀਵਾਲ ਸਾਹਿਬ ਨੇ ਜਦੋਂ ਦਿੱਲੀ ਦੇ ਵਿੱਚ ਕੰਮ ਕਰਨੇ ਸ਼ੁਰੂ ਕੀਤੇ ਤਾਂ ਉਦੋਂ ਉੱਥੇ ਉਹਨਾਂ ਦੀ ਸਰਕਾਰ ਨਹੀਂ ਬਣੀ। ਕਿੰਨੀ ਸੀਟਾਂ ਸੀ? 32। ਸਰਕਾਰ ਨਹੀਂ ਬਣੀ, ਨਹੀਂ ਸੈਟਿੰਗ ਹੋਈ, ਦੁਬਾਰਾ ਇਲੈਕਸ਼ਨ ਹੋਈ, ਕਿੰਨੀ ਸੀਟਾਂ ਆਈਆਂ? 67। ਇਹ ਸਿਰਫ 2 ਮਹੀਨੇ 'ਚ ਕੰਮ ਦਾ ਹੀ ਨਤੀਜਾ ਸੀ, 32 ਤੋਂ 67 ਹੋ ਗਿਆ। ਸੋ ਸੋਚ ਹੈ ਉਸ ਬੰਦੇ ਦੀ, ਕਿਉਂਕਿ ਉਹ ਵੀ ਸਿਸਟਮ ਤੋਂ ਪਰੇਸ਼ਾਨ ਹੋ ਕੇ ਆਪਣੀ ਜੌਬ ਤੋਂ ਅਸਤੀਫਾ ਦਿੱਤਾ, ਅੰਦੋਲਨ 'ਚ ਬੈਠੇ, ਪਾਰਟੀ ਤਿਆਰ ਕੀਤੀ। ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ, ਵੀ ਗੰਦਗੀ ਤੇ ਝਾੜੂ ਫੇਰਨਾ। ਸੋ ਇੱਕ ਉਹਨਾਂ ਦਾ ਜਿਹੜਾ ਮਿਹਨਤ ਕੀਤੀ ਹੋਈ ਦਿੱਲੀ ਦੀ ਅੱਜ ਚੰਡੀਗੜ੍ਹ 'ਚ ਰੰਗ ਲਿਆਈ ਹੈ ਔਰ ਪੰਜਾਬ 'ਚ ਵੀ ਲੈ ਕੇ ਆਈ। ਸੋ ਇਹ ਸਨ ਦਮਨਪ੍ਰੀਤ ਸਿੰਘ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਜੇਤੂ ਰਹੇ ਨੇ। ਇਹਨਾਂ ਵੱਲੋਂ ਕਿਹਾ ਇਹ ਵੀ ਜਾ ਰਿਹਾ ਕਿ ਜਿਹੜੇ ਇਸ ਵਾਰਡ ਦੇ ਲੋਕ ਨੇ ਉਹਨਾਂ ਨੇ ਇਹਨਾਂ ਤੇ ਭਰੋਸਾ ਕੀਤਾ ਤੇ ਇਹ ਵੀ ਉਹਨਾਂ ਦੇ ਭਰੋਸੇ ਨੂੰ ਪੂਰਨ ਤੌਰ ਤੇ ਨਿਭਾਉਣਗੇ। ਪਰ ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾਂਦੇ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਇਹਨਾਂ ਵੱਲੋਂ ਨਿਭਾਈਆਂ ਜਾਂਦੀਆਂ। ਸੋ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਦੇ ਰਹਾਂਗੇ। ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ। ਠੇਕੇ ਦੇ ਦਿੱਤੇ ਬਾਥਰੂਮਸ ਦੇ, ਠੇਕੇ ਦੇ ਦਿੱਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ। ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ। ਜਿਹੜੀ ਇਹ ਸਥਿਤੀ ਹੈ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ। ਬੀਜੇਪੀ ਦਾ ਨੇ ਕੰਮ ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨਹੀਂ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਂਡ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਂਡ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਂਡ। ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ ਹੈ? ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਹਨਾਂ ਤੇ ਕਰਪਸ਼ਨ ਚਾਰਜਿਸ ਵੀ ਲੱਗੇ ਨੇ। ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਿਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਦਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ ਭਾਜੀ ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਨਹੀਂ ਦਿੰਦੇ ਤਾਂ ਪਾਰਟੀ ਨਾ ਛੱਡੋ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ ਸ਼੍ਰੀ ਪ੍ਰਦੀਪ ਸ਼ਰਮਾ, 35 ਸਾਲ ਕਾਂਗਰਸ ਨੂੰ ਦਿੱਤੇ ਨੇ। ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ 14 ਸੀਟਾਂ ਲੈ ਕੇ ਆਏ, ਪਿਆਰ ਮਿਲਿਆ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਚੰਡੀਗੜ੍ਹ ਦੇ ਵਿੱਚ
ਇਲੈਕਸ਼ਨ ਹੁੰਦਾ ਤੇ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਪ੍ਰਾਪਤ ਹੁੰਦੀ ਹੈ ਤੇ ਇਸ ਜਿੱਤ ਦੌਰਾਨ ਜਿਹੜੀ ਸਭ ਤੋਂ ਖਾਸ ਸੀਟ ਰਹਿੰਦੀ ਹੈ ਉਹ ਹੈ ਸੈਕਟਰ 22 ਦੀ, ਜਿੱਥੋਂ ਕਿ ਕਾਉਂਸਲਰ ਦਮਨਪ੍ਰੀਤ ਸਿੰਘ ਬਾਦਲ ਜੋ ਕਿ ਜਿੱਤਦੇ ਆ ਤੇ ਪ੍ਰੈਜ਼ੈਂਟ ਜੋ ਸਿਟਿੰਗ ਮੇਅਰ ਹੈ ਉਹਨੂੰ ਸ਼ਿਕਸ਼ ਦਿੰਦੇ ਆ। ਦਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੰਡੋਸ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਰ, ਥੈਂਕ ਯੂ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ, ਕਿੱਦਾਂ ਦੀ ਸਿਚੁਏਸ਼ਨ ਸੀ? ਸਿਚੁਏਸ਼ਨ ਬਹੁਤ ਹੀ ਵਧੀਆ ਸੀਗੀ ਜੀ, ਕਿਉਂਕਿ ਜਦੋਂ ਅਸੀਂ ਸਿਸਟਮ ਤੋਂ ਪਰੇਸ਼ਾਨ ਹੋ ਗਏ, ਕਰਪਟ ਸਿਸਟਮ ਤੋਂ, ਸਾਡੇ ਕੋਲ ਪਹਿਲਾਂ ਨਾ ਵਿਕਲਪ ਨਹੀਂ ਹੁੰਦਾ ਸੀ, ਜਾਂ ਕਾਂਗਰਸ ਜਾਂ ਬੀਜੇਪੀ ਜਾਂ ਕਾਂਗਰਸ ਜਾਂ ਬੀਜੇਪੀ। ਬਟ ਜੋ ਕੇਜਰੀਵਾਲ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ, ਜੋ ਉਹਨਾਂ ਦਾ ਰੋਲ ਮਾਡਲ ਹੈ, ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਂ ਉਹਨਾਂ ਨੂੰ ਜੁਆਇਨ ਕੀਤਾ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਕਰੋਨਾ ਕਾਲ ਤੋਂ ਹੀ ਸੋਸ਼ਲ ਵਰਕਿੰਗ ਸਾਡੀ ਚੱਲ ਰਹੀ ਹੈ, ਸੇਵਾਵਾਂ ਸਾਡੀਆਂ ਚੱਲ ਰਹੀਆਂ ਸੰਸਥਾਵਾਂ ਦੇ ਨਾਲ ਮਿਲ ਕੇ। ਸੋ ਆਪਣੇ ਵਾਰਡ ਦੇ ਵਿੱਚ ਜਨਤਾ ਨਾਲ ਵਿਚਰਦੇ ਰਹਿੰਦੇ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ। ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ, ਠੇਕੇ ਦੇਤੇ ਬਾਥਰੂਮਸ ਦੇ, ਠੇਕੇ ਦੇਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ ਤੇ ਇਸ ਸਿਸਟਮ ਤੋਂ ਮੈਂ ਹੋ ਗਿਆ ਸੀ ਪਰੇਸ਼ਾਨ। ਸਿਸਟਮ ਚੇਂਜ ਕਰਨ ਲਈ ਨਾ ਸਿਸਟਮ 'ਚ ਆਉਣਾ ਪੈਂਦਾ। ਜੀ ਜੀ ਜੀ। ਨਾਰੇ ਲਾ ਕੇ ਨਹੀਂ ਹੁੰਦਾ, ਭਗਤ ਸਿੰਘ ਤੇਰੀ ਸੋਚ ਤੇ ਪੈਰਾ ਦਿਆਂਗੇ ਠੋਕ ਕੇ, ਭਗਤ ਸਿੰਘ ਬਣਨਾ ਪੈਂਦਾ, ਫਾਂਸੀ ਚੜ੍ਹਨਾ ਪੈਂਦਾ। ਸੋ ਵਾਹਿਗੁਰੂ ਅੱਗੇ ਅਰਦਾਸ ਕੀਤੀ ਔਰ ਮੈਦਾਨ 'ਚ ਉਤਰ ਗਏ ਔਰ ਘਰ ਘਰ ਜਾ ਕੇ ਜਨਤਾ ਨੂੰ, ਵਾਰਡ ਵਾਸੀਆਂ ਨੂੰ ਅਸੀਂ ਕੇਜਰੀਵਾਲ ਰੋਲ ਮਾਡਲ ਸਮਝਾਇਆ। ਕੇਜਰੀਵਾਲ ਦੇ ਨਾਮ ਦੇ ਅੱਗੇ ਰੋਲ ਮਾਡਲ ਇਸ ਕਰਕੇ ਲੱਗਦਾ ਕਿਉਂਕਿ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਕੰਮ ਕੀਤੇ ਨੇ, ਕੰਮ ਦੇ ਹੀ ਕਰਕੇ ਰੋਲ ਮਾਡਲ ਲੱਗਿਆ। ਕੋਈ ਵੀ ਸੀਐਮ ਨਹੀਂ ਹੈ ਜਿਹਦੇ ਨਾਮ ਦੇ ਅੱਗੇ ਰੋਲ ਮਾਡਲ ਲੱਗਦਾ। ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਜਿਹੜੀ ਭਾਜਪਾ ਵੱਲੋਂ ਕਾਉਂਸਲਰ ਨੂੰ ਖਰੀਦਣ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ ਜੀ, ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ, ਔਰ ਇਹ ਜ਼ਮੀਰ ਵਿਕਦੀ ਨਹੀਂ। ਜਿੰਨਾ ਮਰਜ਼ੀ ਲਾਲਚ ਉਹ ਦੇ ਦੇਣ। ਆਮ ਆਦਮੀ ਪਾਰਟੀ ਲਈ ਜੁੜਿਆ, ਖੜਾ ਹੋਇਆ, ਜਿੱਤਿਆ, ਔਰ ਆਮ ਆਦਮੀ ਪਾਰਟੀ ਲਈ ਹੀ ਕੰਮ ਕਰਦਾ ਰਹਾਂਗਾ। ਸੋ ਇਹ ਵਰਕਾ ਹੀ ਪਾੜ ਦੇਣ ਕਿ ਮੈਂ ਇੱਥੋਂ ਉਹਨਾਂ ਕੋ ਨਹੀਂ। ਜਿਹੜੇ ਬਾਕੀ ਕਾਉਂਸਲਰਸ ਨੂੰ ਤਾਲਮੇਲ ਕੀਤਾ ਜਾ ਰਿਹਾ, ਉਹਨਾਂ ਨਾਲ ਟਾਈ ਅਪ ਕੀਤਾ ਜਾ ਰਿਹਾ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ? ਦੇਖੋ, ਆਫਰ ਆ ਰਹੀ ਹੈ? ਕੀ ਸਾਡੇ ਜਿੰਨੇ ਵੀ ਇਹ 14 ਯੋਧੇ ਜਿੱਤ ਕੇ ਆਏ ਨੇ, ਵੈਸੇ ਸਾਡੇ 35 ਯੋਧੇ ਨੇ ਜਿਨ੍ਹਾਂ ਨੇ ਲੜਾਈ ਲੜੀ ਹੈ, ਕਿਉਂਕਿ ਦੇਖੋ ਹਾਰ ਜਿੱਤ ਇੱਕ ਦੀ ਹੁੰਦੀ ਹੈ। ਸੋ 14 ਯੋਧੇ ਸਾਡੇ ਜਿੱਤ ਕੇ ਆਏ ਨੇ। ਸੋ ਇਹ 14 ਦੇ 14 ਯੋਧੇ ਇਹ ਵਿਕਣ ਵਾਲੇ ਨਹੀਂ ਹੈ, ਕਿਉਂਕਿ ਇਹਨਾਂ 'ਚੋਂ ਕਈ ਟੀਚਰ ਨੇ, ਕੋਈ ਸੀਏ ਹੈ ਤੇ ਕੋਈ ਪ੍ਰੋਪਰਟੀ ਡੀਲਰ ਹੈ ਤੇ ਕੋਈ ਟੈਕਸੀ ਡਰਾਈਵਰ ਹੈ ਤੇ ਮੈਂ ਢਾਬੇ ਵਾਲਾ। ਸੋ ਸਾਡਾ ਇੱਕ ਈਮਾਨ ਹੈ, ਸਾਡੇ ਕੋਲ ਜ਼ਮੀਰ ਹੈ, ਉਹ ਵਿਕਣ ਵਾਲੀ ਨਹੀਂ ਹੈ। ਸੋ ਅਸੀਂ ਪੋਲੀਟਿਕਸ ਦੇ ਵਿੱਚ ਇਸ ਕਰਕੇ ਆਏ ਹਾਂ ਕਿਉਂਕਿ ਅਸੀਂ ਇਹ ਕਰਪਟ ਸਿਸਟਮ ਤੋਂ ਰਾਜਨੀਤੀ ਦੀ ਜਿਹੜੀ ਸਥਿਤੀ ਆ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ, ਕਿਉਂਕਿ ਸਰਕਾਰਾਂ ਤੋੜੀਆਂ ਵੀ ਬਹੁਤ ਗਈਆਂ। ਜੇ ਆਪਾਂ ਪੂਰੇ ਭਾਰਤ ਦੀ ਗੱਲ ਕਰੀਏ, ਇਹ ਦੇਖੋ ਬੀਜੇਪੀ ਦਾ ਨਾ ਇਹ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਨ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ, ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ। ਜਿਹੜੇ ਖਰੀਦਣ ਦੀ ਗੱਲ ਹੋਈ ਹੈ, ਕਿਉਂਕਿ ਮੇਰਾ ਵਾਰ-ਵਾਰ ਪੁੱਛਣ ਦਾ ਮਕਸਦ ਇਹ ਹੈ ਕਿ ਆਖਿਰ ਕੀਮਤ ਕੀ ਤੈਅ ਕਰ ਰਹੇ ਨੇ? ਇੱਕ ਕਾਉਂਸਲਰ ਦੀ ਕੀ ਕੀਮਤ ਤੈਅ ਕੀਤੀ ਜਾ ਰਹੀ ਹੈ? ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ, ਮੈਂ ਕਿਵੇਂ ਦੱਸ ਸਕਦਾ ਕੀ ਤੈਅ ਕੀਤੀ? ਗੱਲਬਾਤ ਆਪਸ ਵਿੱਚ ਤਾਲਮੇਲ ਤਾਂ ਹੁੰਦਾ ਹੀ ਹੈ। ਹਾਲੇ ਤੱਕ ਮੇਰੇ ਮਤਲਬ ਸੰਗਿਆਨ ਚ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਇੱਦਾਂ ਦੀ ਜਦੋਂ ਤੁਸੀਂ ਜਿਹੜੀ ਵੋਟਾਂ ਦੀ ਗਿਣਤੀ ਹੁੰਦੀ ਹੈ, ਉਸ ਸਮੇਂ ਦੇ ਦਿਲ ਦੇ ਹਾਲਾਤ ਕੀ ਸੀ? ਕੀ ਸਿਚੁਏਸ਼ਨ ਸੀ ਜਦੋਂ ਅੰਦਰ ਮਸ਼ੀਨਾਂ ਖੋਲ੍ਹੀਆਂ ਜਾ ਰਹੀਆਂ ਸੀ, ਵੋਟਾਂ ਗਿਣੀਆਂ ਜਾ ਰਹੀਆਂ ਸੀ? ਉਦੋਂ
ਕਿਵੇਂ ਦਾ ਲੱਗਦਾ ਸੀ ਕਿ ਯਾਰ ਇੱਕ ਆਮ ਇਨਸਾਨ ਤੇ ਦੂਜੇ ਪਾਸੇ ਸਿਟਿੰਗ ਮੇਅਰ? ਦੇਖੋ, ਜਦੋਂ ਬੈਲਟ ਬਾਕਸ ਖੁੱਲੇ ਇੱਕ ਵਾਰੀ ਤਾਂ ਲੱਗ ਰਿਹਾ ਸੀ ਵੀ ਹੁਣ ਕੀ ਹੋਏਗਾ, ਪਰ ਜਿਵੇਂ ਪਹਿਲਾ ਰਾਊਂਡ ਹੋਇਆ ਤੇ ਮੈਂ 55 ਵੋਟਾਂ ਦੀ ਲੀਡ ਤੇ ਆਇਆ। ਪਹਿਲੇ ਰਾਊਂਡ ਦਾ ਰਿਜ਼ਲਟ ਆਇਆ 55 ਵੋਟਾਂ ਦੀ ਲੀਡ ਤੇ, ਤਾਂ ਮੈਂ ਉਸੇ ਟਾਈਮ ਆਪਣੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਤਾ। ਸੋ ਦੂਜੇ ਰਾਊਂਡ ਦੇ ਵਿੱਚ 356 355 ਦੀ ਲੀਡ ਹੋ ਗਈ, ਤੀਜੇ ਰਾਊਂਡ 'ਚ 400 ਕੁਛ ਦੀ, ਔਰ ਜਿੱਦਾਂ ਹੀ ਆਖਰੀ ਰਾਊਂਡ ਆਇਆ ਉਹ 828 ਤੇ ਕਾਊਂਟਿੰਗ ਕਲੋਜ਼ ਸੀ। ਸੋ ਇੱਕ ਵਾਰੀ ਤਾਂ ਦੇਖੋ ਡਰ ਲੱਗਦਾ ਹੀ ਹੈ ਵੀ ਵਾਕਈ ਮੈਂ ਜਨਤਾ ਦੀ ਉਮੀਦਾਂ ਤੇ, ਜਨਤਾ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਹੈ ਤੇ ਮੈਂ ਹੁਣ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਨਾ, ਤੇ ਇੱਕ ਵਾਰੀ ਤਾਂ ਲੱਗਦਾ ਹੀ ਹੈ ਜੀ। ਹੁਣ ਕਿਸ ਤਰ੍ਹਾਂ ਦੇ ਕੰਮ ਕਰਨੇ ਆ ਲੋਕਾਂ ਵਾਸਤੇ? ਇਹ ਤੁਹਾਡੇ ਜਿਹੜਾ ਵਾਰਡ ਹੈ, ਉਸ ਵਾਰਡ ਦੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ ਉਹਨਾਂ ਵਾਸਤੇ ਕਿਸ ਤਰ੍ਹਾਂ ਦੇ ਕੰਮ ਕਰਨੇ? ਸਾਡੇ ਵਾਰਡ ਦੇ ਵਿੱਚ ਨਾ ਹਰ ਥਾਂ ਅਲੱਗ-ਅਲੱਗ ਪਰੇਸ਼ਾਨੀ ਹੈ, ਦਿੱਕਤ ਹੈ, ਔਰ ਕੋਈ ਜ਼ਿਆਦਾ ਵੱਡੀ ਨਹੀਂ ਹੈ। ਮਤਲਬ ਜਿਵੇਂ ਮੈਂ ਵੋਟ ਮੰਗਣ ਕਿਸੇ ਦੇ ਘਰ ਗਿਆ ਤਾਂ ਬਜ਼ੁਰਗ ਮਾਤਾ ਬਾਹਰ ਬੈਠੀ ਹੈ, ਤਾਂ ਕਹਿੰਦੀ ਬੱਚੇ ਮੇਰੇ ਘਰ ਦੇ ਬਾਹਰ ਨਾ ਧੁੱਪ ਨਹੀਂ ਆਉਂਦੀ, ਆ ਪੇੜ ਕਟਵਾਉਣੇ। ਸੋ ਇੱਦਾਂ ਮਤਲਬ ਇੱਦਾਂ ਦੇ ਵੀ ਕੰਮ ਹੈਗੇ ਨੇ, ਔਰ ਅਸੀਂ ਇੱਕ ਬੜਾ ਹੀ ਸਿਸਟਮੈਟਿਕ ਵੇ ਨਾਲ ਪ੍ਰਾਇਓਰਟੀ ਬੇਸਿਸ ਨਾਲ ਜਨਤਾ ਦੇ ਵਿੱਚ ਵਿਚਰਨਾ, ਉਹਨਾਂ ਨੂੰ ਪੁੱਛਣਾ ਵੀ ਤੁਹਾਡੀ ਪ੍ਰਾਇਓਰਟੀਜ਼ ਕੀ ਹੈ, ਕਿਉਂਕਿ ਸਾਡੇ 22 ਸੈਕਟਰ ਦੇ ਵਿੱਚ 35 ਪਾਰਕਸ ਨੇ ਜਿਹਦਾ ਠੇਕਾ 21 ਬੰਦੇ ਕੋਲ ਹੈ, ਉਹ ਵੀ ਇਹਨਾਂ ਦਾ ਲੀਡਰ ਹੈ ਬੀਜੇਪੀ ਦਾ। ਕਿਉਂਕਿ ਤੁਹਾਨੂੰ ਪਤਾ ਇਹਨਾਂ 'ਚ ਭ੍ਰਸ਼ਟਾਚਾਰ ਭਰਿਆ ਪਿਆ, ਆਪਣੇ ਰਿਸ਼ਤੇਦਾਰਾਂ ਨੂੰ ਦੇਈ ਜੋ ਠੇਕੇ, ਪੈਸੇ ਦੇਈ ਜੋ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ MOU ਚੈੱਕ ਕਰਨਾ ਵੀ ਕਿਸ ਸ਼ਰਤਾਂ 'ਤੇ ਤੁਹਾਨੂੰ ਇਹ ਮਿਲਿਆ, ਔਰ ਸ਼ਰਤਾਂ ਪੂਰੀਆਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਔਰ ਇੱਦਾਂ ਹੀ ਸਾਡੇ ਪਬਲਿਕ ਟੋਇਲਟਸ ਨੇ, ਉਹਦੇ ਠੇਕੇ ਵੀ ਉਹਦੇ ਕੋਲ ਹੀ ਨੇ। ਸੋ ਬਹੁਤ ਵੱਡਾ ਇਹਨਾਂ ਦੇ ਵਿੱਚ ਝੋਲ ਚਾਲ ਹੈ। ਪਹਿਲਾਂ ਤਾਂ ਇਹ ਝੋਲ ਚਾਲ ਖਤਮ ਕਰਨਾ ਪਏਗਾ, ਫਿਰ ਜਨਤਾ ਦੀ ਪ੍ਰਾਇਓਰਟੀ ਬੇਸਿਸ ਦੇ ਵਿੱਚ ਸਾਡੇ ਜਿਹੜੇ ਕੇਜਰੀਵਾਲ ਜੀ ਦੀ ਗਰੰਟੀਆਂ ਨੇ, ਪਾਣੀ, ਬਿਜਲੀ, ਹੈਲਥ, ਐਜੂਕੇਸ਼ਨ, ਸਫਾਈ, ਇਹਨਾਂ 'ਤੇ ਅਸੀਂ ਵਰਕਆਊਟ ਕਰਨਾ ਸ਼ੁਰੂ ਕਰ ਦੇਣਾ, ਕਿਉਂਕਿ ਬਹੁਤ ਸਾਰੇ ਇਹਦੇ 'ਚ ਸੀਨੀਅਰ ਆਪਣਾ ਅਫਸਰਸ ਹੁੰਦੇ ਨੇ, ਐਕਸੀਅਨਸ ਹੁੰਦੇ ਨੇ, ਹੈਲਥ ਅਫਸਰ ਹੁੰਦੇ ਨੇ। ਸਾਰਿਆਂ ਨੇ ਇੱਕ ਮੀਟਿੰਗ ਰੱਖਾਂਗੇ, ਉਹਨਾਂ ਨੂੰ ਪੁੱਛਾਂਗੇ ਤੁਸੀਂ ਕਿਹੜੇ, ਕਿਉਂਕਿ ਨਵਾਂ ਇਸ ਲਾਈਨ ਦੇ ਵਿੱਚ ਆ, ਪੋਲੀਟਿਕਸ ਮੈਨੂੰ ਆਉਂਦੀ ਨਹੀਂ ਹੈ, ਕੰਮ ਕਰਨੇ ਮੈਨੂੰ ਆਉਂਦੇ ਨੇ। ਸੋ ਜੋ ਕੰਮ ਕਰਨ ਦੀ ਸਟ੍ਰੈਟਜੀ ਬਣੇਗੀ ਉਹ ਕੰਮ ਅਸੀਂ ਕਰਾਂਗੇ। ਮੇਅਰ ਦੀ ਦੌੜ ਵਿੱਚ ਹੈਗੇ ਹੋ? ਇਹ ਵੀ ਪਾਰਟੀ ਹਾਈ ਕਮਾਂਡ ਦਾ ਫੈਸਲਾ। ਮੇਅਰ ਨਹੀਂ, ਤੁਹਾਡਾ ਅੰਦਰੋਂ ਇੱਕ ਬੰਦੇ ਦੀ ਭਾਵਨਾਵਾਂ ਤਾਂ ਹੁੰਦੀਆਂ, ਜਜ਼ਬਾਤ ਹੁੰਦੇ ਆ। ਨਹੀਂ ਬਿਲਕੁਲ ਸਰ, ਜੇ ਹੁਣ ਪਾਰਟੀ ਹਾਈ ਕਮਾਂਡ ਮੈਨੂੰ ਕਹੇਗੀ ਕਿ ਅਸੀਂ ਤੁਹਾਨੂੰ ਐਜ਼ ਏ ਮੇਅਰ ਨੋਮੀਨੇਟ ਕਰ ਰਹੇ ਹਾਂ, ਤਾਂ ਮੈਂ ਬਿਲਕੁਲ ਉਹ ਵੀ ਸੇਵਾ ਨਿਭਾਵਾਂਗਾ। ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਰਿਜ਼ਰਵ ਹੈ ਸ਼ਾਇਦ ਨਾ, ਇਸ ਵਾਰੀ ਤਾਂ ਲੇਡੀਜ਼ ਰਿਜ਼ਰਵ ਹੈ, ਲੇਡੀਜ਼ ਰਿਜ਼ਰਵ ਹੈ। ਸੋ ਜਰਨਲ ਵੀ ਹੈ, ਫਿਰ SC ਹੈ, ਫਿਰ ਜਰਨਲ ਹੈ, ਫਿਰ ਜਨਰਲ। ਸੋ ਇੱਦਾਂ ਇੱਕ ਇਹਨਾਂ ਦਾ ਸਭ ਤੋਂ ਜ਼ਿਆਦਾ ਜਿਹੜੀ ਸਥਿਤੀ ਜਿਹੜੀ ਇਹ ਹੁੰਦੀ ਹੈ ਕਿ ਤੁਹਾਡੀ ਜਿਹੜੀ ਪ੍ਰਮੋਸ਼ਨ ਕਹਿ ਲਓ ਜਾਂ ਇੱਕ ਪਪੂਲੈਰਿਟੀ ਉਦੋਂ ਬਣੀ ਕਿ ਜਦੋਂ ਤੁਹਾਡੀ ਫੋਟੋ ਆ ਜਿਹੜੀ ਸੋਸ਼ਲ ਮੀਡੀਆ ਦੇ ਚਾਰੇ ਪਾਸੇ ਵਾਇਰਲ ਹੁੰਦੀ ਹੈ ਕਿ ਸਿਟਿੰਗ ਮੇਅਰ ਨੂੰ ਇਹਨਾਂ ਵੱਲੋਂ ਦਮਨਪ੍ਰੀਤ ਜੀ ਵੱਲੋਂ ਹਰਾਇਆ ਗਿਆ, ਦਮਨਪ੍ਰੀਤ ਜੀ ਵੱਲੋਂ ਜਿਹੜੀ ਸੀਟ ਵਿਨ ਕੀਤੀ ਗਈ। ਉਦੋਂ ਜਜ਼ਬਾਤ ਕਿੱਦਾਂ ਦੇ ਜਦੋਂ ਚਾਰੇ ਪਾਸੇ ਦੋਸਤਾਂ ਦੇ, ਮਿੱਤਰਾਂ ਦੇ, ਰਿਸ਼ਤੇਦਾਰਾਂ? ਬਿਲਕੁਲ ਜੀ ਬਿਲਕੁਲ। ਮਤਲਬ ਤੁਸੀਂ ਯਕੀਨ ਨਹੀਂ ਕਰੋਗੇ, ਅੱਜ 3 ਦਿਨ ਹੋ ਗਏ ਨੇ, ਤਾਂ ਮਤਲਬ ਹਲੇ ਵੀ ਕਈ ਬੰਦਿਆਂ ਦੀ ਇਹੀ ਕੰਪਲੇਂਟਸ ਹੈ, ਤੂੰ ਮੇਰਾ ਫੋਨ ਨਹੀਂ ਚੱਕ ਰਿਹਾ। ਹੁਣ ਮੈਂ ਤੁਹਾਡੇ ਨਾਲ ਬੈਠਾ, ਮੇਰਾ ਫੋਨ ਮੇਰੇ ਮੁੰਡੇ ਕੋਲ ਆ, ਘੱਟੋ ਘੱਟ 5-7 ਫੋਨ ਆ ਚੁੱਕੇ ਹੋਣੇ ਆ। ਸੋ ਇੱਦਾਂ ਕਰਕੇ ਫੋਨ ਵੀ ਬਹੁਤ ਆ ਰਹੇ ਨੇ। ਦੇਖੋ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਹੈ ਉਹ ਸਪੈਸ਼ਲ ਮੈਨੂੰ ਫੋਨ ਕਰ ਰਹੇ ਨੇ, ਮੇਰੇ ਯਾਰ ਦੋਸਤ, ਮੇਰੇ ਪਰਿਵਾਰ। ਦੇਖੋ, ਜਿਹੜੀ ਇਹ ਜਿੱਤ ਹੋਈ ਹੈ ਨਾ, ਇਹ ਮੇਰੀ ਇਕੱਲੇ ਦੀ ਜਿੱਤ ਨਹੀਂ ਹੈ, ਇਹ ਮੇਰੇ ਪਰਿਵਾਰ ਦੀ ਜਿੱਤ ਹੈ। ਮੇਰਾ ਪਰਿਵਾਰ ਪਲੱਸ ਮੇਰੇ ਵਾਰਡ ਵਾਸੀਆਂ ਦੀ ਜਿੱਤ ਹੈ। ਵਾਰਡ ਵਾਸੀਆਂ ਦੀ ਮਿਹਨਤ, ਮੇਰੇ ਪਰਿਵਾਰ ਦੀ ਮਿਹਨਤ ਅੱਜ ਇਹ ਰੰਗ ਲਿਆਈ ਹੈ, ਕਿਉਂਕਿ ਇਹ ਜਿਹੜੀ ਵੋਟਾਂ ਮਿਲੀਆਂ ਨੇ ਇਹ ਕੇਜਰੀਵਾਲ ਰੋਲ ਮਾਡਲ ਨੂੰ ਮਿਲੀ ਹੈ। ਮੈਨੂੰ ਸ਼ਾਇਦ ਘੱਟ ਮਿਲੀਆਂ ਹੋਣ, ਬਟ ਕੇਜਰੀਵਾਲ ਜੀ ਨੇ ਦਿੱਲੀ ਦਾ ਨਕਸ਼ਾ ਬਦਲਤਾ। ਇਹ ਵੋਟਾਂ ਉਹਨੂੰ ਮਿਲੀਆਂ, ਔਰ ਜਨਤਾ ਹੁਣ ਬਦਲਾਵ ਚਾਹੁੰਦੀ ਹੈ, ਔਰ ਅਸੀਂ ਵੀ 22 ਸੈਕਟਰ ਦਾ 23 ਸੈਕਟਰ ਦਾ ਨਕਸ਼ਾ ਬਦਲਾ। ਪੰਜਾਬ ਬਾਰੇ ਕੀ ਸੋਚਦੇ ਹੋ ਕਿ ਪੰਜਾਬ ਦੇ ਵਿੱਚ ਇਲੈਕਸ਼ਨ, ਵਿਧਾਨ ਸਭਾ ਇਲੈਕਸ਼ਨ ਹੋਣ ਜਾ ਰਿਹਾ ਹੈ, ਸਰਗਰਮੀਆਂ ਤੇਜ਼ ਆ, ਆਮ ਆਦਮੀ ਪਾਰਟੀ ਉੱਥੇ ਵੀ ਦਾਅਵੇ ਕਰ ਰਹੀ ਹੈ, ਪੰਜਾਬ ਬਾਰੇ ਕੀ ਦੇਖਦੇ? ਦੇਖੋ, ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਸਾਨੂੰ ਆਮ ਆਦਮੀ ਪਾਰਟੀ ਨੂੰ ਪਿਆਰ ਮਿਲਿਆ, ਉਹ ਪਿਆਰ ਇਸ ਕਰਕੇ ਮਿਲਿਆ, ਪਹਿਲੀ ਵਾਰ MC ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ, 14 ਸੀਟਾਂ ਕੱਢੀਆਂ ਨੇ। ਜਨਤਾ ਨੇ ਪਿਆਰ ਦਿੱਤਾ ਕੇਜਰੀਵਾਲ ਰੋਲ ਮਾਡਲ ਨੂੰ, ਕਿਉਂਕਿ ਜਨਤਾ ਬਦਲਾਵ ਚਾਹੁੰਦੀ ਹੈ। ਸੇਮ ਹੀ ਹਾਲਾਤ ਇਸ ਟਾਈਮ ਪੰਜਾਬ ਦੇ ਨੇ। ਪੰਜਾਬ ਦੇ ਵਿੱਚ 2 ਹੀ ਸਿਆਸੀ ਪਾਰਟੀਆਂ ਨੇ, ਅਕਾਲੀ, BJP, ਜਾਂ ਤੁਹਾਡੀ ਕਾਂਗਰਸ, ਜਾਂ ਹੁਣ ਨਵੀਂ ਕਾਂਗਰਸ ਪਾਰਟ 2 ਲਾ ਲਓ, ਜਾਂ BJP ਪਾਰਟ 2 ਲਾ ਲਓ। ਸੋ ਬੰਦੇ ਉਹੀ ਨੇ, ਚਿਹਰੇ ਉਹੀ ਨੇ, ਉਹਨਾਂ ਨੂੰ ਸਿਰਫ ਆਪਣੀ ਕੁਰਸੀ ਦਾ ਪਤਾ ਹੈ, ਵਿਕਾਸ ਦਾ ਨਹੀਂ ਪਤਾ।
ਤੇ ਪੰਜਾਬ ਦੀ ਜਨਤਾ ਵੀ ਡੈਫੀਨੇਟਲੀ ਬਦਲਾਵ ਚਾਹੁੰਦੀ ਹੈ। ਔਰ ਇਸ ਵਾਰੀ ਤੁਸੀਂ ਦੇਖਣਾ 101% ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਔਰ ਜੋ ਦਿੱਲੀ ਰੋਲ ਮਾਡਲ ਬਣਿਆ ਉਹ ਚੰਡੀਗੜ੍ਹ ਰੋਲ ਮਾਡਲ ਬਣ ਜਾਣਾ ਹੈ, ਫਿਰ ਉਹ ਪੰਜਾਬ ਰੋਲ ਮਾਡਲ ਬਣ ਜਾਣਾ ਹੈ, ਫਿਰ ਇਹਨਾਂ ਸਾਰਿਆਂ ਦਾ ਪ੍ਰਭਾਵ ਗੋਆ ਵੀ ਪਏਗਾ, ਉੱਤਰਾਖੰਡ ਵੀ ਪਏਗਾ, ਔਰ ਇੱਕ ਦਿਨ ਆਏਗਾ ਸਾਡੇ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣ ਜਾਣਗੇ। ਇਹ ਬੀਜੇਪੀ ਦੀਆਂ ਜੜ੍ਹਾਂ ਕੱਢਣੀਆਂ ਆਪਾਂ, ਇਹ ਜੜ੍ਹਾਂ ਚੰਡੀਗੜ੍ਹ ਤੋਂ ਵੱਢਣੀਆਂ ਸ਼ੁਰੂ ਹੋ ਚੁੱਕੀਆਂ ਨੇ। ਪੰਜਾਬ 'ਚ ਵੱਢਾਂਗੇ, ਹੌਲੀ ਹੌਲੀ ਸਾਰੇ ਦੇਸ਼ 'ਚ ਫੈਲਾਂਗੇ। ਜਦੋਂ ਕੇਜਰੀਵਾਲ ਜੀ ਬਣ ਗਏ ਪ੍ਰਧਾਨ ਮੰਤਰੀ ਤਾਂ ਸ਼ਾਇਦ ਹੀ ਕੋਈ ਬੱਚਾ ਭੁੱਖਾ ਸੋਏਗਾ। ਨਹੀਂ, ਪੰਜਾਬ ਦੇ ਵਿੱਚ ਤਾਂ ਸਿਆਸੀ ਪਾਰਟੀਆਂ ਇਹ ਵੀ ਕਹਿੰਦੀਆਂ ਕਿ ਜਿਹੜੇ ਕੇਜਰੀਵਾਲ ਸਾਹਿਬ ਨੇ ਇਹ ਬੀਜੇਪੀ ਦਾ ਪਾਰਟ 2 ਨੇ ਜਾਂ ਬੀਜੇਪੀ ਦੀ ਬੀ ਟੀਮ ਦਾ ਹਿੱਸਾ ਨੇ, ਇਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਜਾ ਰਹੇ ਆ। ਦੇਖੋ, ਜਦੋਂ ਕਿਸੇ ਬੰਦੇ ਨੇ ਸੇਵਾ ਕਰਨੀ ਹੁੰਦੀ, ਸੇਵਾ ਭਾਵਨਾ ਉਹਦੇ ਅੰਦਰ ਹੁੰਦੀ ਹੈ, ਉਹਨੇ ਸੇਵਾ ਕਰਨੀ ਹੈ। ਪਰ ਜਦੋਂ ਪਾਰਟੀ ਉਹਨੂੰ ਸੇਵਾ ਕਰਨ ਨਾ ਦੇਵੇ, ਹਾਈ ਕਮਾਨ ਆਪਣੀ ਚੀਜ਼ਾਂ ਚਲਾਉਣ, ਤਾਂ ਕੋਈ ਵੀ ਆਮ ਆਦਮੀ ਪਾਰਟੀ 'ਚ ਆ ਕੇ ਆਮ ਇਨਸਾਨ ਇਮਾਨਦਾਰ ਇਨਸਾਨ ਜੁੜ ਸਕਦਾ। ਸੋ ਬੀਜੇਪੀ ਦੇ ਵੀ ਕਾਫੀ ਜੁੜੇ ਹੋਏ ਨੇ, ਕਾਂਗਰਸ ਦੇ ਵੀ ਕਾਫੀ ਜੁੜੇ ਹੋਏ ਨੇ, ਇੱਧਰੋਂ ਟੁੱਟ ਕੇ ਉੱਧਰ ਵੀ ਗਏ ਨੇ। ਗੱਲ ਇਹ ਹੈ ਵੀ ਕੇਜਰੀਵਾਲ ਸਾਹਿਬ ਦੀ ਸੋਚ ਨਹੀਂ, ਇੱਕ ਹੋਰ ਜਿਹੜਾ ਕਿ ਤੁਹਾਡੇ ਜਵਾਬ ਦੇ ਵਿੱਚੋਂ ਇਹ ਸਵਾਲ ਉੱਠ ਰਿਹਾ ਕਿ ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ? ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਨ੍ਹਾਂ ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਿਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਕਰਨਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਦਿੰਦੇ ਤਾਂ ਪਾਰਟੀ ਨਾ ਛੱਡਦੇ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ, ਸ਼੍ਰੀ ਪ੍ਰਦੀਪ ਛਾਬੜਾ ਜੀ 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ, 14 ਸੀਟਾਂ ਲੈ ਕੇ ਆਏ ਨੇ, ਪਿਆਰ ਮਿਲਿਆ ਜਨਤਾ ਦਾ। ਕੇਜਰੀਵਾਲ ਸਾਹਿਬ ਨੇ ਜਦੋਂ ਦਿੱਲੀ ਦੇ ਵਿੱਚ ਕੰਮ ਕਰਨੇ ਸ਼ੁਰੂ ਕੀਤੇ ਤਾਂ ਉਦੋਂ ਉੱਥੇ ਉਹਨਾਂ ਦੀ ਸਰਕਾਰ ਨਹੀਂ ਬਣੀ। ਕਿੰਨੀ ਸੀਟਾਂ ਸੀ? 32। ਸਰਕਾਰ ਨਹੀਂ ਬਣੀ, ਨਹੀਂ ਸੈਟਿੰਗ ਹੋਈ, ਦੁਬਾਰਾ ਇਲੈਕਸ਼ਨ ਹੋਈ, ਕਿੰਨੀ ਸੀਟਾਂ ਆਈਆਂ? 67। ਇਹ ਸਿਰਫ 2 ਮਹੀਨੇ 'ਚ ਕੰਮ ਦਾ ਹੀ ਨਤੀਜਾ ਸੀ, 32 ਤੋਂ 67 ਹੋ ਗਿਆ। ਸੋ ਸੋਚ ਹੈ ਉਸ ਬੰਦੇ ਦੀ, ਕਿਉਂਕਿ ਉਹ ਵੀ ਸਿਸਟਮ ਤੋਂ ਪਰੇਸ਼ਾਨ ਹੋ ਕੇ ਆਪਣੀ ਜੌਬ ਤੋਂ ਅਸਤੀਫਾ ਦਿੱਤਾ, ਅੰਦੋਲਨ 'ਚ ਬੈਠੇ, ਪਾਰਟੀ ਤਿਆਰ ਕੀਤੀ। ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ, ਵੀ ਗੰਦਗੀ ਤੇ ਝਾੜੂ ਫੇਰਨਾ। ਸੋ ਇੱਕ ਉਹਨਾਂ ਦਾ ਜਿਹੜਾ ਮਿਹਨਤ ਕੀਤੀ ਹੋਈ ਦਿੱਲੀ ਦੀ, ਅੱਜ ਚੰਡੀਗੜ੍ਹ 'ਚ ਰੰਗ ਲਿਆਈ ਹੈ ਔਰ ਪੰਜਾਬ 'ਚ ਵੀ ਲੈ ਕੇ ਆਈ। ਸੋ ਇਹ ਸਨ ਦਮਨਪ੍ਰੀਤ ਸਿੰਘ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਜੇਤੂ ਰਹੇ ਨੇ। ਇਹਨਾਂ ਵੱਲੋਂ ਕਿਹਾ ਇਹ ਵੀ ਜਾ ਰਿਹਾ ਕਿ ਜਿਹੜੇ ਇਸ ਵਾਰਡ ਦੇ ਲੋਕ ਨੇ ਉਹਨਾਂ ਨੇ ਇਹਨਾਂ 'ਤੇ ਭਰੋਸਾ ਕੀਤਾ ਤੇ ਇਹ ਵੀ ਉਹਨਾਂ ਦੇ ਭਰੋਸੇ ਨੂੰ ਪੂਰਨ ਤੌਰ 'ਤੇ ਨਿਭਾਉਣਗੇ। ਪਰ ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾਂਦੇ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਇਹਨਾਂ ਵੱਲੋਂ ਨਿਭਾਈਆਂ ਜਾਂਦੀਆਂ। ਸੋ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਦੇ ਰਹਾਂਗੇ। ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ। ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ, ਠੇਕੇ ਦੇ ਦਿੱਤੇ ਬਾਥਰੂਮਸ ਦੇ, ਠੇਕੇ ਦੇ ਦਿੱਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ। ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ। ਜਿਹੜੀ
ਸਥਿਤੀ ਹੈ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇਦਾਂ ਦੀ ਜਿਹੜੀ ਸਥਿਤੀ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ। ਬੀਜੇਪੀ ਦਾ ਨਾ ਇਹ ਕੰਮ ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਂਡ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਂਡ ਦੇ ਨਾਲ ਹਾਂ, ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਂਡ। ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ ਹੈ? ਕਿਉਂਕਿ ਬਹੁਤ ਸਾਰੇ ਇਦਾਂ ਦੇ ਲੋਕ ਆ ਜਿਹਨਾਂ ਤੇ ਕਰਪਸ਼ਨ ਚਾਰਜ 'ਚ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਦਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਭਾਜੀ ਨਹੀਂ ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਨਹੀਂ ਦਿੰਦੇ ਤਾਂ ਪਾਰਟੀ ਨਾ ਛੱਡੋ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ ਸ਼੍ਰੀ ਪ੍ਰਦੀਪ ਸ਼ਰਮਾ, 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ 14 ਸੀਟਾਂ ਲੈ ਕੇ ਪਿਆਰ ਮਿਲਿਆ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਹੁੰਦਾ ਤੇ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਪ੍ਰਾਪਤ ਹੁੰਦੀ ਹੈ ਤੇ ਇਸ ਜਿੱਤ ਦੌਰਾਨ ਜਿਹੜੀ ਸਭ ਤੋਂ ਖਾਸ ਸੀਟ ਰਹਿੰਦੀ ਹੈ ਉਹ ਹੈ ਸੈਕਟਰ 22 ਦੀ, ਜਿੱਥੋਂ ਕਿ ਕਾਉਂਸਲਰ ਦਮਨਪ੍ਰੀਤ ਸਿੰਘ ਬਾਦਲ ਜੋ ਕਿ ਜਿੱਤਦੇ ਆ ਤੇ ਪ੍ਰੈਜ਼ੈਂਟ ਜੋ ਸਿਟਿੰਗ ਮੇਅਰ ਹੈ ਉਹਨੂੰ ਸ਼ਿਕਸ਼ ਦਿੰਦੇ ਆ। ਦਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਰ, ਥੈਂਕ ਯੂ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ, ਕਿੱਦਾਂ ਦੀ ਸਿਚੁਏਸ਼ਨ? ਸਿਚੁਏਸ਼ਨ ਬਹੁਤ ਹੀ ਵਧੀਆ ਸੀਗੀ ਜੀ, ਕਿਉਂਕਿ ਜਦੋਂ ਅਸੀਂ ਸਿਸਟਮ ਤੋਂ ਪਰੇਸ਼ਾਨ ਹੋ ਗਏ, ਕਰਪਟ ਸਿਸਟਮ ਤੋਂ, ਸਾਡੇ ਕੋਲ ਪਹਿਲਾਂ ਨਾ ਵਿਕਲਪ ਨਹੀਂ ਹੁੰਦਾ ਸੀ, ਜਾਂ ਕਾਂਗਰਸ ਜਾਂ ਬੀਜੇਪੀ, ਜਾਂ ਕਾਂਗਰਸ ਜਾਂ ਬੀਜੇਪੀ। ਬਟ ਜੋ ਕੇਜਰੀਵਾਲ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ, ਜੋ ਉਹਨਾਂ ਦਾ ਰੋਲ ਮਾਡਲ ਹੈ, ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਂ ਉਹਨਾਂ ਨੂੰ ਜੁਆਇਨ ਕੀਤਾ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਕਰੋਨਾ ਕਾਲ ਤੋਂ ਹੀ ਸੋਸ਼ਲ ਵਰਕਿੰਗ ਸਾਡੀ ਚੱਲ ਰਹੀ ਹੈ, ਸੇਵਾਵਾਂ ਸਾਡੀਆਂ ਚੱਲ ਰਹੀਆਂ ਸੰਸਥਾਵਾਂ ਦੇ ਨਾਲ ਮਿਲ ਕੇ। ਸੋ ਆਪਣੇ ਵਾਰਡ ਦੇ ਵਿੱਚ ਜਨਤਾ ਨਾਲ ਵਿਚਰਦੇ ਰਹਿੰਦੇ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ, ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ, ਠੇਕੇ ਦੇਤੇ, ਬਾਥਰੂਮਸ ਦੇ ਠੇਕੇ ਦੇਤੇ, ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ ਤੇ ਇਸ ਸਿਸਟਮ ਤੋਂ ਮੈਂ ਹੋ ਗਿਆ ਸੀ ਪਰੇਸ਼ਾਨ। ਸਿਸਟਮ ਚੇਂਜ ਕਰਨ ਲਈ ਨਾ ਸਿਸਟਮ 'ਚ ਆਉਣਾ ਪੈਂਦਾ। ਜੀ ਜੀ ਜੀ। ਨਾਰੇ ਲਾ ਕੇ ਨਹੀਂ ਹੁੰਦਾ, ਭਗਤ ਸਿੰਘ ਤੇਰੀ ਸੋਚ ਤੇ ਪੈਰਾ ਦਿਆਂਗੇ ਠੋਕ ਕੇ, ਭਗਤ ਸਿੰਘ ਬਣਨਾ ਪੈਂਦਾ, ਫਾਂਸੀ ਚੜ੍ਹਨਾ ਪੈਂਦਾ। ਸੋ ਵਾਹਿਗੁਰੂ ਅੱਗੇ ਅਰਦਾਸ ਕੀਤੀ ਔਰ ਮੈਦਾਨ 'ਚ ਉਤਰ ਗਏ ਔਰ ਘਰ ਘਰ ਜਾ ਕੇ ਜਨਤਾ ਨੂੰ, ਵਾਰਡ ਵਾਸੀਆਂ ਨੂੰ ਅਸੀਂ ਕੇਜਰੀਵਾਲ ਰੋਲ ਮਾਡਲ ਸਮਝਾਇਆ। ਕੇਜਰੀਵਾਲ ਦੇ ਨਾਮ ਦੇ ਅੱਗੇ ਰੋਲ ਮਾਡਲ ਇਸ ਕਰਕੇ ਲੱਗਦਾ ਕਿਉਂਕਿ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਕੰਮ ਕੀਤੇ ਨੇ, ਕੰਮ ਦੇ ਹੀ ਕਰਕੇ ਰੋਲ ਮਾਡਲ ਲੱਗਿਆ। ਕੋਈ ਵੀ ਸੀਐਮ ਨਹੀਂ ਹੈ ਜਿਹਦੇ ਨਾਮ ਦੇ ਅੱਗੇ ਰੋਲ ਮਾਡਲ ਲੱਗਦਾ। ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਜਿਹੜੀ ਭਾਜਪਾ ਵੱਲੋਂ ਕਾਉਂਸਲਰ ਨੂੰ ਖਰੀਦਣ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ ਜੀ। ਉਹ ਇਸ ਕਰਕੇ
ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾਂ। ਜ਼ਮੀਰ ਹੈ, ਜ਼ਮੀਨ ਨਹੀਂ ਹੈ, ਔਰ ਇਹ ਜ਼ਮੀਰ ਵਿਕਦੀ ਨਹੀਂ। ਜਿੰਨਾ ਮਰਜ਼ੀ ਲਾਲਚ ਉਹ ਦੇ ਦੇਣ। ਆਮ ਆਦਮੀ ਪਾਰਟੀ ਲਈ ਜੁੜਿਆ, ਖੜਾ ਹੋਇਆ, ਜਿੱਤਿਆ, ਹੋਰ ਆਮ ਆਦਮੀ ਪਾਰਟੀ ਲਈ ਹੀ ਕੰਮ ਕਰਦਾ ਰਹਾਂਗਾ। ਸੋ ਇਹ ਵਰਕਾ ਹੀ ਪਾੜ ਦੇਣ ਕਿ ਮੈਂ ਇੱਥੋਂ ਉਹਨਾਂ ਕੋ ਨਹੀਂ। ਜਿਹੜੇ ਬਾਕੀ ਕਾਉਂਸਲਰਸ ਨੂੰ ਤਾਲਮੇਲ ਕੀਤਾ ਜਾ ਰਿਹਾ, ਉਹਨਾਂ ਨਾਲ ਟਾਈ ਅਪ ਕੀਤਾ ਜਾ ਰਿਹਾ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ? ਦੇਖੋ, ਆਫਰ ਆ ਰਹੀ ਹੈ? ਕੀ ਸਾਡੇ ਜਿੰਨੇ ਵੀ ਇਹ 14 ਯੋਧੇ ਜਿੱਤ ਕੇ ਆਏ ਨੇ, ਵੈਸੇ ਸਾਡੇ 35 ਯੋਧੇ ਨੇ ਜਿਨ੍ਹਾਂ ਨੇ ਲੜਾਈ ਲੜੀ ਹੈ। ਕਿਉਂਕਿ ਦੇਖੋ ਹਾਰ ਜਿੱਤ ਇੱਕ ਦੀ ਹੁੰਦੀ ਹੈ। ਸੋ 14 ਯੋਧੇ ਸਾਡੇ ਜਿੱਤ ਕੇ ਆਏ ਨੇ। ਸੋ ਇਹ 14 ਦੇ 14 ਯੋਧੇ ਇਹ ਵਿਕਣ ਵਾਲੇ ਨਹੀਂ ਹੈ। ਕਿਉਂਕਿ ਇਹਨਾਂ 'ਚੋਂ ਕਈ ਟੀਚਰ ਨੇ, ਕੋਈ ਸੀਏ ਹੈ, ਤੇ ਕੋਈ ਪ੍ਰੋਪਰਟੀ ਡੀਲਰ ਹੈ, ਤੇ ਕੋਈ ਟੈਕਸੀ ਡਰਾਈਵਰ ਹੈ, ਤੇ ਮੈਂ ਢਾਬੇ ਵਾਲਾ। ਸੋ ਸਾਡਾ ਇੱਕ ਈਮਾਨ ਹੈ, ਸਾਡੇ ਕੋਲ ਜ਼ਮੀਰ ਹੈ, ਉਹ ਵਿਕਣ ਵਾਲੀ ਨਹੀਂ ਹੈ। ਸੋ ਅਸੀਂ ਪੋਲੀਟਿਕਸ ਦੇ ਵਿੱਚ ਇਸ ਕਰਕੇ ਆਏ ਹਾਂ ਕਿਉਂਕਿ ਅਸੀਂ ਇਹ ਕਰਪਟ ਸਿਸਟਮ ਰਾਜਨੀਤੀ ਦੀ ਜਿਹੜੀ ਸਥਿਤੀ ਆ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਆ, ਕਿਉਂਕਿ ਸਰਕਾਰਾਂ ਤੋੜੀਆਂ ਵੀ ਬਹੁਤ ਗਈਆਂ। ਜੇ ਆਪਾਂ ਪੂਰੇ ਭਾਰਤ ਦੀ ਗੱਲ ਕਰੀਏ, ਇਹ ਦੇਖੋ ਬੀਜੇਪੀ ਦਾ ਨਾ ਇੱਕ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ। ਸਾਡੀ ਪਾਰਟੀ ਹਾਈ ਕਮਾਨ ਜੋ ਸਾਡੇ ਲਈ ਹੁਕਮ ਲਗਾਏਗੀ, ਅਸੀਂ ਹਾਈ ਕਮਾਨ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ, ਅਸੀਂ ਹਾਈ ਕਮਾਨ ਦੇ ਨਾਲ ਹਾਂ। ਜਿਹੜੇ ਖਰੀਦਣ ਦੀ ਗੱਲ ਹੋਈ ਹੈ, ਕਿਉਂਕਿ ਮੇਰਾ ਵਾਰ-ਵਾਰ ਪੁੱਛਣ ਦਾ ਮਕਸਦ ਇਹ ਹੈ ਕਿ ਆਖਿਰ ਕੀਮਤ ਕੀ ਤੈਅ ਕਰ ਰਹੇ ਨੇ? ਇੱਕ ਕਾਉਂਸਲਰ ਦੀ ਕੀ ਕੀਮਤ ਤੈਅ ਕੀਤੀ ਜਾ ਰਹੀ ਹੈ? ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ, ਮੈਂ ਕਿਵੇਂ ਦੱਸ ਸਕਦਾ ਕੀ ਤੈਅ ਕੀਤੀ? ਗੱਲਬਾਤ ਆਪਸੇ ਤਾਲਮੇਲ ਤਾਂ ਹੁੰਦਾ ਹੀ ਹੈ। ਹਾਲੇ ਤੱਕ ਮੇਰੇ ਮਤਲਬ ਸੰਗਿਆਨ ਚ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਇੱਦਾਂ ਦੀ ਜਦੋਂ ਤੁਸੀਂ ਜਿਹੜੀ ਵੋਟਾਂ ਦੀ ਗਿਣਤੀ ਹੁੰਦੀ ਹੈ, ਉਸ ਸਮੇਂ ਦੇ ਦਿਲ ਦੇ ਹਾਲਾਤ ਕੀ ਸੀ? ਕੀ ਸਿਚੁਏਸ਼ਨ ਸੀ ਜਦੋਂ ਅੰਦਰ ਮਸ਼ੀਨਾਂ ਖੋਲ੍ਹੀਆਂ ਜਾ ਰਹੀਆਂ ਸੀ, ਵੋਟਾਂ ਗਿਣੀਆਂ ਜਾ ਰਹੀਆਂ ਸੀ? ਉਦੋਂ ਕਿਵੇਂ ਦਾ ਲੱਗਦਾ ਸੀ ਕਿ ਯਾਰ ਇੱਕ ਆਮ ਇਨਸਾਨ ਤੇ ਦੂਜੇ ਪਾਸੇ ਸਿਟਿੰਗ ਮੇਅਰ? ਦੇਖੋ, ਜਦੋਂ ਬੈਲਟ ਬਾਕਸ ਖੁੱਲੇ ਇੱਕ ਵਾਰੀ ਤਾਂ ਲੱਗ ਰਿਹਾ ਸੀ ਵੀ ਹੁਣ ਕੀ ਹੋਏਗਾ, ਪਰ ਜਿਵੇਂ ਪਹਿਲਾ ਰਾਊਂਡ ਹੋਇਆ ਤੇ ਮੈਂ 55 ਵੋਟਾਂ ਦੀ ਲੀਡ ਤੇ ਆਇਆ। ਪਹਿਲੇ ਰਾਊਂਡ ਦਾ ਰਿਜ਼ਲਟ ਆਇਆ 55 ਵੋਟਾਂ ਦੀ ਲੀਡ ਤੇ, ਤਾਂ ਮੈਂ ਉਸੇ ਟਾਈਮ ਆਪਣੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਤਾ। ਸੋ ਦੂਜੇ ਰਾਊਂਡ ਦੇ ਵਿੱਚ 356 355 ਦੀ ਲੀਡ ਹੋ ਗਈ, ਤੀਜੇ ਰਾਊਂਡ 'ਚ 400 ਕੁਛ ਦੀ, ਔਰ ਜਿੱਦਾਂ ਹੀ ਆਖਰੀ ਰਾਊਂਡ ਆਇਆ ਉਹ 828 ਤੇ ਕਾਊਂਟਿੰਗ ਕਲੋਜ਼। ਸੋ ਇੱਕ ਵਾਰੀ ਤਾਂ ਦੇਖੋ ਡਰ ਲੱਗਦਾ ਹੀ ਹੈ ਵੀ ਵਾਕਈ ਮੈਂ ਜਨਤਾ ਦੀ ਉਮੀਦਾਂ ਤੇ, ਜਨਤਾ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਹੈ ਤੇ ਮੈਂ ਹੁਣ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਨਾ, ਤੇ ਇੱਕ ਵਾਰੀ ਤਾਂ ਲੱਗਦਾ ਹੀ ਹੈ ਜੀ। ਹੁਣ ਕਿਸ ਤਰ੍ਹਾਂ ਦੇ ਕੰਮ ਕਰਨੇ ਆ ਲੋਕਾਂ ਵਾਸਤੇ? ਇਹ ਤੁਹਾਡੇ ਜਿਹੜਾ ਵਾਰਡ ਹੈ, ਉਸ ਵਾਰਡ ਦੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਉਹਨਾਂ ਵਾਸਤੇ ਕਿਸ ਤਰ੍ਹਾਂ ਦੇ ਕੰਮ ਕਰਨੇ? ਸਾਡੇ ਵਾਰਡ ਦੇ ਵਿੱਚ ਨਾ ਹਰ ਥਾਂ ਅਲੱਗ-ਅਲੱਗ ਪਰੇਸ਼ਾਨੀ ਹੈ, ਦਿੱਕਤ ਹੈ, ਔਰ ਕੋਈ ਜ਼ਿਆਦਾ ਵੱਡੀ ਨਹੀਂ ਹੈ। ਮਤਲਬ ਜਿਵੇਂ ਮੈਂ ਵੋਟ ਮੰਗਣ ਕਿਸੇ ਦੇ ਘਰ ਗਿਆ ਤਾਂ ਬਜ਼ੁਰਗ ਮਾਤਾ ਬਾਹਰ ਬੈਠੀ ਹੈ, ਤਾਂ ਕਹਿੰਦੀ ਬੱਚੇ ਮੇਰੇ ਘਰ ਦੇ ਬਾਹਰ ਨਾ ਧੁੱਪ ਨਹੀਂ ਆਉਂਦੀ, ਆ ਪੇੜ ਕਟਵਾਉਣੇ। ਸੋ ਇੱਦਾਂ ਮਤਲਬ ਇੱਦਾਂ ਦੇ ਵੀ ਕੰਮ ਹੈਗੇ ਨੇ, ਔਰ ਅਸੀਂ ਇੱਕ ਬੜਾ ਹੀ ਸਿਸਟਮੈਟਿਕ ਵੇ ਨਾਲ ਪ੍ਰਾਇਓਰਟੀ ਬੇਸਿਸ ਨਾਲ ਜਨਤਾ ਦੇ ਵਿੱਚ ਵਿਚਰਨਾ, ਉਹਨਾਂ ਨੂੰ ਪੁੱਛਣਾ ਵੀ ਤੁਹਾਡੀ ਪ੍ਰਾਇਓਰਟੀਜ਼ ਕੀ ਹੈ। ਕਿਉਂਕਿ ਸਾਡੇ 22 ਸੈਕਟਰ ਦੇ ਵਿੱਚ 35 ਪਾਰਕਸ ਨੇ ਜਿਹਦਾ ਠੇਕਾ 21 ਬੰਦੇ ਕੋਲ ਹੈ, ਉਹ ਵੀ ਇਹਨਾਂ ਦਾ ਲੀਡਰ ਹੈ ਬੀਜੇਪੀ ਦਾ। ਕਿਉਂਕਿ ਤੁਹਾਨੂੰ ਪਤਾ ਇਹਨਾਂ 'ਚ ਭ੍ਰਸ਼ਟਾਚਾਰ ਭਰਿਆ ਪਿਆ, ਆਪਣੇ ਰਿਸ਼ਤੇਦਾਰਾਂ ਨੂੰ ਦੇਈ ਜੋ ਠੇਕੇ, ਪੈਸੇ ਦੇਈ ਜੋ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ MOU ਚੈੱਕ ਕਰਨਾ ਵੀ ਕਿਸ ਸ਼ਰਤਾਂ 'ਤੇ ਤੁਹਾਨੂੰ ਇਹ ਮਿਲਿਆ, ਉਹ ਸ਼ਰਤਾਂ ਪੂਰੀਆਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਔਰ ਇੱਦਾਂ ਹੀ ਸਾਡੇ ਪਬਲਿਕ ਟੋਇਲਟਸ ਨੇ, ਉਹਦੇ ਠੇਕੇ ਵੀ ਉਹਦੇ ਕੋਲ ਹੀ ਨੇ। ਸੋ ਬਹੁਤ ਵੱਡਾ ਇਹਨਾਂ ਦੇ ਵਿੱਚ ਝੋਲ ਚਾਲ ਹੈ। ਪਹਿਲਾਂ ਤਾਂ ਇਹ ਝੋਲ ਚਾਲ ਖਤਮ ਕਰਨਾ ਪਏਗਾ, ਫਿਰ ਜਨਤਾ ਦੀ ਪ੍ਰਾਇਓਰਟੀ ਬੇਸਿਸ ਦੇ ਵਿੱਚ ਸਾਡੇ ਜਿਹੜੇ ਕੇਜਰੀਵਾਲ ਜੀ ਦੀ ਗਰੰਟੀਆਂ ਨੇ, ਪਾਣੀ, ਬਿਜਲੀ, ਹੈਲਥ, ਐਜੂਕੇਸ਼ਨ, ਸਫਾਈ, ਇਹਨਾਂ 'ਤੇ ਅਸੀਂ ਵਰਕਆਊਟ ਕਰਨਾ ਸ਼ੁਰੂ ਕਰ ਦੇਣਾ। ਕਿਉਂਕਿ ਬਹੁਤ ਸਾਰੇ ਇਹਦੇ 'ਚ ਸੀਨੀਅਰ ਆਪਣਾ ਅਫਸਰਸ ਹੁੰਦੇ ਨੇ, ਐਕਸੀਅਨਸ ਹੁੰਦੇ ਨੇ, ਹੈਲਥ ਅਫਸਰ ਹੁੰਦੇ ਨੇ, ਸਾਰਿਆਂ ਨੇ ਇੱਕ ਮੀਟਿੰਗ ਰੱਖਾਂਗੇ, ਉਹਨਾਂ ਨੂੰ ਪੁੱਛਾਂਗੇ ਤੁਸੀਂ ਕਿਹੜੇ, ਕਿਉਂਕਿ ਨਵਾਂ ਇਸ ਲਾਈਨ ਦੇ ਵਿੱਚ ਆ, ਪੋਲੀਟਿਕਸ ਮੈਨੂੰ ਆਉਂਦੀ ਨਹੀਂ ਹੈ, ਕੰਮ ਕਰਨੇ ਮੈਨੂੰ ਆਉਂਦੇ ਨੇ। ਸੋ ਜੋ ਕੰਮ ਕਰਨ ਦੀ ਸਟ੍ਰੈਟਜੀ ਬਣੇਗੀ ਉਹ ਕੰਮ ਅਸੀਂ ਕਰਾਂਗੇ। ਮੇਅਰ ਦੀ ਦੌੜ ਵਿੱਚ ਹੈਗੇ ਹੋ? ਇਹ ਵੀ ਪਾਰਟੀ ਹਾਈ ਕਮਾਨ ਦਾ ਫੈਸਲਾ। ਮੇਅਰ ਨਹੀਂ, ਤੁਹਾਡਾ ਅੰਦਰੋਂ ਇੱਕ ਬੰਦੇ ਦੀ ਭਾਵਨਾਵਾਂ ਤਾਂ ਹੁੰਦੀਆਂ, ਜਜ਼ਬਾਤ ਹੁੰਦੇ ਆ। ਨਹੀਂ ਬਿਲਕੁਲ ਸਰ, ਜੇ ਹੁਣ ਪਾਰਟੀ ਹਾਈ ਕਮਾਨ ਮੈਨੂੰ ਕਹੇਗੀ ਕਿ ਅਸੀਂ ਤੁਹਾਨੂੰ ਐਜ਼ ਏ ਮੇਅਰ ਨੋਮੀਨੇਟ ਕਰ ਰਹੇ ਹਾਂ, ਤਾਂ ਮੈਂ ਬਿਲਕੁਲ ਉਹ ਵੀ ਸੇਵਾ ਨਿਭਾਵਾਂਗਾ। ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਰਿਜ਼ਰਵ ਹੈ ਸ਼ਾਇਦ ਨਾ, ਇਸ ਵਾਰੀ ਤਾਂ ਲੇਡੀਜ਼ ਰਿਜ਼ਰਵ ਹੈ, ਲੇਡੀਜ਼ ਰਿਜ਼ਰਵ ਹੈ। ਸੋ ਜਰਨਲ ਵੀ ਹੈ,
ਫਿਰ ਐਸਸੀ ਹੈ, ਫਿਰ ਜਰਨਲ ਹੈ, ਫਿਰ ਜਨਰਲ। ਸੋ ਇਦਾਂ ਇੱਕ ਇਹਨਾਂ ਦਾ ਸਭ ਤੋਂ ਜ਼ਿਆਦਾ ਜਿਹੜੀ ਸਥਿਤੀ ਜਿਹੜੀ ਇਹ ਹੁੰਦੀ ਹੈ ਕਿ ਤੁਹਾਡੀ ਜਿਹੜੀ ਪ੍ਰਮੋਸ਼ਨ ਕਹਿ ਲਓ ਜਾਂ ਇੱਕ ਪਪੂਲੈਰਿਟੀ ਉਦੋਂ ਬਣੀ ਕਿ ਜਦੋਂ ਤੁਹਾਡੀ ਫੋਟੋ ਆ ਜਿਹੜੀ ਸੋਸ਼ਲ ਮੀਡੀਆ ਦੇ ਚਾਰੇ ਪਾਸੇ ਵਾਇਰਲ ਹੁੰਦੀ ਹੈ ਕਿ ਸਿਟਿੰਗ ਮੇਅਰ ਨੂੰ ਇਹਨਾਂ ਵੱਲੋਂ ਦਮਨਪ੍ਰੀਤ ਜੀ ਵੱਲੋਂ ਹਰਾਇਆ ਗਿਆ, ਦਮਨਪ੍ਰੀਤ ਜੀ ਵੱਲੋਂ ਜਿਹੜੀ ਇਹ ਸੀਟ ਵਿਨ ਕੀਤੀ ਗਈ। ਉਦੋਂ ਜਜ਼ਬਾਤ ਕਿੱਦਾਂ ਦੇ ਜਦੋਂ ਚਾਰੇ ਪਾਸੇ ਦੋਸਤਾਂ ਦੇ, ਮਿੱਤਰਾਂ ਦੇ, ਰਿਸ਼ਤੇਦਾਰਾਂ ਦੇ? ਬਿਲਕੁਲ ਜੀ, ਬਿਲਕੁਲ। ਮਤਲਬ ਤੁਸੀਂ ਯਕੀਨ ਨਹੀਂ ਕਰੋਗੇ, ਅੱਜ 3 ਦਿਨ ਹੋ ਗਏ ਨੇ ਤਾਂ ਮਤਲਬ ਹਲੇ ਵੀ ਕਈ ਬੰਦਿਆਂ ਦੀ ਇਹੀ ਕੰਪਲੇਂਟਸ ਹੈ, ਤੂੰ ਮੇਰਾ ਫੋਨ ਨਹੀਂ ਚੱਕ ਰਿਹਾ। ਹੁਣ ਮੈਂ ਤੁਹਾਡੇ ਨਾਲ ਬੈਠਾ, ਮੇਰਾ ਫੋਨ ਮੇਰੇ ਮੁੰਡੇ ਕੋਲ ਆ, ਘੱਟੋ ਘੱਟ 5-7 ਫੋਨ ਆ ਚੁੱਕੇ ਹੋਣੇ ਆ। ਸੋ ਇੱਦਾਂ ਕਰਕੇ ਫੋਨ ਵੀ ਬਹੁਤ ਆ ਰਹੇ ਨੇ। ਦੇਖੋ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਹੈ ਉਹ ਸਪੈਸ਼ਲ ਮੈਨੂੰ ਫੋਨ ਕਰ ਰਹੇ ਨੇ, ਮੇਰੇ ਯਾਰ ਦੋਸਤ, ਮੇਰੇ ਪਰਿਵਾਰ। ਦੇਖੋ, ਜਿਹੜੀ ਇਹ ਜਿੱਤ ਹੋਈ ਹੈ ਨਾ, ਇਹ ਮੇਰੀ ਇਕੱਲੇ ਦੀ ਜਿੱਤ ਨਹੀਂ ਹੈ, ਇਹ ਮੇਰੇ ਪਰਿਵਾਰ ਦੀ ਜਿੱਤ ਹੈ। ਮੇਰਾ ਪਰਿਵਾਰ ਪਲੱਸ ਮੇਰੇ ਵਾਰਡ ਵਾਸੀਆਂ ਦੀ ਜਿੱਤ ਹੈ। ਵਾਰਡ ਵਾਸੀਆਂ ਦੀ ਮਿਹਨਤ, ਮੇਰੇ ਪਰਿਵਾਰ ਦੀ ਮਿਹਨਤ ਅੱਜ ਇਹ ਰੰਗ ਲਿਆਈ ਹੈ। ਕਿਉਂਕਿ ਇਹ ਜਿਹੜੀ ਵੋਟਾਂ ਮਿਲੀਆਂ ਨੇ, ਇਹ ਕੇਜਰੀਵਾਲ ਰੋਲ ਮਾਡਲ ਨੂੰ ਮਿਲੀ ਹੈ। ਮੈਨੂੰ ਸ਼ਾਇਦ ਘੱਟ ਮਿਲੀਆਂ ਹੋਣ, ਬਟ ਕੇਜਰੀਵਾਲ ਜੀ ਨੇ ਦਿੱਲੀ ਦਾ ਨਕਸ਼ਾ ਬਦਲਤਾ। ਇਹ ਵੋਟਾਂ ਉਹਨੂੰ ਮਿਲੀਆਂ ਔਰ ਜਨਤਾ ਹੁਣ ਬਦਲਾਵ ਚਾਹੁੰਦੀ ਹੈ ਔਰ ਅਸੀਂ ਵੀ 22 ਸੈਕਟਰ ਦਾ, 23 ਸੈਕਟਰ ਦਾ ਨਕਸ਼ਾ ਬਦਲਾ। ਪੰਜਾਬ ਬਾਰੇ ਕੀ ਸੋਚਦੇ ਹੋ ਕਿ ਪੰਜਾਬ ਦੇ ਵਿੱਚ ਇਲੈਕਸ਼ਨ, ਵਿਧਾਨ ਸਭਾ ਇਲੈਕਸ਼ਨ ਹੋਣ ਜਾ ਰਿਹਾ ਹੈ, ਸਰਗਰਮੀਆਂ ਤੇਜ਼ ਆ, ਆਮ ਆਦਮੀ ਪਾਰਟੀ ਉੱਥੇ ਵੀ ਦਾਅਵੇ ਕਰ ਰਹੀ ਹੈ, ਪੰਜਾਬ ਬਾਰੇ ਕੀ ਦੇਖਦੇ? ਦੇਖੋ, ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਸਾਨੂੰ ਆਮ ਆਦਮੀ ਪਾਰਟੀ ਨੂੰ ਪਿਆਰ ਮਿਲਿਆ, ਉਹ ਪਿਆਰ ਇਸ ਕਰਕੇ ਮਿਲਿਆ, ਪਹਿਲੀ ਵਾਰ ਐਮਸੀ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ, 14 ਸੀਟਾਂ ਕੱਢੀਆਂ ਨੇ। ਜਨਤਾ ਨੇ ਪਿਆਰ ਦਿੱਤਾ ਕੇਜਰੀਵਾਲ ਰੋਲ ਮਾਡਲ ਨੂੰ, ਕਿਉਂਕਿ ਜਨਤਾ ਬਦਲਾਵ ਚਾਹੁੰਦੀ ਹੈ। ਸੇਮ ਹੀ ਹਾਲਾਤ ਇਸ ਟਾਈਮ ਪੰਜਾਬ ਦੇ ਨੇ। ਪੰਜਾਬ ਦੇ ਵਿੱਚ 2 ਹੀ ਸਿਆਸੀ ਪਾਰਟੀਆਂ ਨੇ, ਅਕਾਲੀ, ਬੀਜੇਪੀ, ਜਾਂ ਤੁਹਾਡੀ ਕਾਂਗਰਸ, ਜਾਂ ਹੁਣ ਨਵੀਂ ਕਾਂਗਰਸ ਪਾਰਟ 2 ਲਾ ਲਓ ਜਾਂ ਬੀਜੇਪੀ ਪਾਰਟ 2 ਲਾ ਲਓ। ਸੋ ਬੰਦੇ ਉਹੀ ਨੇ, ਚਿਹਰੇ ਹੋਈ ਨੇ, ਉਹੀ ਨੇ। ਉਹਨਾਂ ਨੂੰ ਸਿਰਫ ਆਪਣੀ ਕੁਰਸੀ ਦਾ ਪਤਾ ਹੈ, ਵਿਕਾਸ ਦਾ ਨਹੀਂ ਪਤਾ। ਤੇ ਪੰਜਾਬ ਦੀ ਜਨਤਾ ਵੀ ਡੈਫੀਨੇਟਲੀ ਬਦਲਾਵ ਚਾਹੁੰਦੀ ਹੈ। ਔਰ ਇਸ ਵਾਰੀ ਤੁਸੀਂ ਦੇਖਣਾ 101% ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਔਰ ਜੋ ਦਿੱਲੀ ਰੋਲ ਮਾਡਲ ਬਣਿਆ, ਉਹ ਚੰਡੀਗੜ੍ਹ ਰੋਲ ਮਾਡਲ ਬਣ ਜਾਣਾ, ਫਿਰ ਉਹ ਪੰਜਾਬ ਰੋਲ ਮਾਡਲ ਬਣ ਜਾਣਾ, ਫਿਰ ਇਹਨਾਂ ਸਾਰਿਆਂ ਦਾ ਪ੍ਰਭਾਵ ਗੋਆ ਵੀ ਪਏਗਾ, ਉੱਤਰਾਖੰਡ ਵੀ ਪਏਗਾ, ਔਰ ਇੱਕ ਦਿਨ ਆਏਗਾ ਸਾਡੇ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣ ਜਾਣਗੇ। ਇਹ ਬੀਜੇਪੀ ਦੀਆਂ ਜੜ੍ਹਾਂ ਕੱਢਣੀਆਂ ਆਪਾਂ, ਇਹ ਜੜ੍ਹਾਂ ਚੰਡੀਗੜ੍ਹ ਤੋਂ ਵੱਢਣੀਆਂ ਸ਼ੁਰੂ ਹੋ ਚੁੱਕੀਆਂ ਨੇ। ਪੰਜਾਬ 'ਚ ਵੱਢਾਂਗੇ, ਹੌਲੀ ਹੌਲੀ ਸਾਰੇ ਦੇਸ਼ 'ਚ ਫੈਲਾਂਗੇ। ਜਦੋਂ ਕੇਜਰੀਵਾਲ ਜੀ ਬਣ ਗਏ ਪ੍ਰਧਾਨ ਮੰਤਰੀ ਤਾਂ ਸ਼ਾਇਦ ਹੀ ਕੋਈ ਬੱਚਾ ਭੁੱਖਾ ਸੋਏਗਾ। ਨਹੀਂ, ਪੰਜਾਬ ਦੇ ਵਿੱਚ ਤਾਂ ਸਿਆਸੀ ਪਾਰਟੀਆਂ ਇਹ ਵੀ ਕਹਿੰਦੀਆਂ ਕਿ ਜਿਹੜੇ ਕੇਜਰੀਵਾਲ ਸਾਹਿਬ ਨੇ ਇਹ ਬੀਜੇਪੀ ਦਾ ਪਾਰਟ 2 ਨੇ ਜਾਂ ਬੀਜੇਪੀ ਦੀ ਬੀ ਟੀਮ ਦਾ ਹਿੱਸਾ ਨੇ, ਇਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਜਾ ਰਹੇ। ਦੇਖੋ, ਜਦੋਂ ਕਿਸੇ ਬੰਦੇ ਨੇ ਸੇਵਾ ਕਰਨੀ ਹੁੰਦੀ, ਸੇਵਾ ਭਾਵਨਾ ਉਹਦੇ ਅੰਦਰ ਹੁੰਦੀ ਹੈ, ਉਹਨੇ ਸੇਵਾ ਕਰਨੀ ਹੈ। ਪਰ ਜਦੋਂ ਪਾਰਟੀ ਉਹਨੂੰ ਸੇਵਾ ਕਰਨ ਨਾ ਦੇਵੇ, ਹਾਈ ਕਮਾਨ ਆਪਣੀ ਚੀਜ਼ਾਂ ਚਲਾਉਣ, ਤਾਂ ਕੋਈ ਵੀ ਆਮ ਆਦਮੀ ਪਾਰਟੀ 'ਚ ਆ ਕੇ ਆਮ ਇਨਸਾਨ, ਇਮਾਨਦਾਰ ਇਨਸਾਨ ਜੁੜ ਸਕਦਾ। ਸੋ ਬੀਜੇਪੀ ਦੇ ਵੀ ਕਾਫੀ ਜੁੜੇ ਹੋਏ ਨੇ, ਕਾਂਗਰਸ ਦੇ ਵੀ ਕਾਫੀ ਜੁੜੇ ਹੋਏ ਨੇ, ਇੱਧਰੋਂ ਟੁੱਟ ਕੇ ਉੱਧਰ ਵੀ ਗਏ ਨੇ। ਗੱਲ ਇਹ ਹੈ ਵੀ ਕੇਜਰੀਵਾਲ ਸਾਹਿਬ ਦੀ ਸੋਚ ਨਹੀਂ। ਇੱਕ ਹੋਰ ਜਿਹੜਾ ਕਿ ਤੁਹਾਡੇ ਜਵਾਬ ਦੇ ਵਿੱਚੋਂ ਇਹ ਸਵਾਲ ਉੱਠ ਰਿਹਾ ਕਿ ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ, ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ? ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਨ੍ਹਾਂ ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਿਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਕਰਨਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਦਿੰਦੇ ਤਾਂ ਪਾਰਟੀ ਨਾ ਛੱਡਦੇ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ, ਸ਼੍ਰੀ ਪ੍ਰਦੀਪ ਛਾਬੜਾ ਜੀ 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ, 14 ਸੀਟਾਂ ਲੈ ਕੇ ਆਏ ਨੇ, ਪਿਆਰ ਮਿਲਿਆ ਜਨਤਾ ਦਾ। ਕੇਜਰੀਵਾਲ ਸਾਹਿਬ ਨੇ ਜਦੋਂ ਦਿੱਲੀ ਦੇ ਵਿੱਚ ਕੰਮ ਕਰਨੇ ਸ਼ੁਰੂ ਕੀਤੇ ਤਾਂ ਉਦੋਂ ਉੱਥੇ ਉਹਨਾਂ ਦੀ ਸਰਕਾਰ ਨਹੀਂ ਬਣੀ। ਕਿੰਨੀ ਸੀਟਾਂ ਸੀ? 32। ਸਰਕਾਰ ਨਹੀਂ ਬਣੀ, ਨਹੀਂ ਸੈਟਿੰਗ ਹੋਈ, ਦੁਬਾਰਾ ਇਲੈਕਸ਼ਨ ਹੋਈ, ਕਿੰਨੀ ਸੀਟਾਂ ਆਈਆਂ? 67। ਇਹ ਸਿਰਫ 2 ਮਹੀਨੇ 'ਚ ਕੰਮ ਦਾ ਹੀ ਨਤੀਜਾ ਸੀ, 32 ਤੋਂ 67 ਹੋ ਗਿਆ। ਸੋ ਸੋਚ ਹੈ ਉਸ ਬੰਦੇ ਦੀ, ਕਿਉਂਕਿ ਉਹ ਵੀ ਸਿਸਟਮ ਤੋਂ ਪਰੇਸ਼ਾਨ ਹੋ ਕੇ ਆਪਣੀ ਜੌਬ ਤੋਂ ਅਸਤੀਫਾ ਦਿੱਤਾ, ਅੰਦੋਲਨ 'ਚ ਬੈਠੇ, ਪਾਰਟੀ ਤਿਆਰ ਕੀਤੀ। ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ, ਵੀ ਗੰਦਗੀ ਤੇ ਝਾੜੂ ਫੇਰਨਾ।
ਸੋ ਇੱਕ ਉਹਨਾਂ ਦਾ ਜਿਹੜਾ ਮਿਹਨਤ ਕੀਤੀ ਹੋਈ ਦਿੱਲੀ ਦੀ ਅੱਜ ਚੰਡੀਗੜ੍ਹ 'ਚ ਰੰਗ ਲਿਆਈ ਹੈ ਔਰ ਪੰਜਾਬ 'ਚ ਵੀ ਲੈ ਕੇ ਆਈ। ਸੋ ਇਹ ਸਨ ਦਮਨਪ੍ਰੀਤ ਸਿੰਘ ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਜੇਤੂ ਰਹੇ ਨੇ। ਇਹਨਾਂ ਵੱਲੋਂ ਕਿਹਾ ਇਹ ਵੀ ਜਾ ਰਿਹਾ ਕਿ ਜਿਹੜੇ ਇਸ ਵਾਰਡ ਦੇ ਲੋਕ ਨੇ ਉਹਨਾਂ ਨੇ ਇਹਨਾਂ ਤੇ ਭਰੋਸਾ ਕੀਤਾ ਤੇ ਇਹ ਵੀ ਉਹਨਾਂ ਦੇ ਭਰੋਸੇ ਨੂੰ ਪੂਰਨ ਤੌਰ ਤੇ ਨਿਭਾਉਣਗੇ। ਪਰ ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾਂਦੇ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਇਹਨਾਂ ਵੱਲੋਂ ਨਿਭਾਈਆਂ ਜਾਂਦੀਆਂ। ਸੋ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਦੇ ਰਹਾਂਗੇ। ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ। ਠੇਕੇ ਦੇ ਦਿੱਤੇ ਬਾਥਰੂਮਸ ਦੇ, ਠੇਕੇ ਦੇ ਦਿੱਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ। ਭਾਜਪਾ ਵੱਲੋਂ ਕਾਉਂਸਲਰ ਨੂੰ ਖਰੀਦਣ ਦੀ ਗੱਲ ਕੀਤੀ ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ। ਜਿਹੜੀ ਇਹ ਸਥਿਤੀ ਹੈ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਹੈ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ। ਬੀਜੇਪੀ ਦਾ ਨਾ ਇਹ ਕੰਮ ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ ਨਹੀਂ ਖਰੀਦ ਲੈਣ। ਸਾਡੀ ਪਾਰਟੀ ਹਾਈ ਕਮਾਂਡ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਂਡ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਂਡ। ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ ਹੈ? ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਹੜੇ ਜਿਹਨਾਂ ਦੇ ਕਰਪਸ਼ਨ ਚਾਰਜਸ ਵੀ ਲੱਗੇ ਨੇ। ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਦਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਭਾਜੀ ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਨਹੀਂ ਦਿੰਦੇ ਤਾਂ ਪਾਰਟੀ ਨਾ ਛੱਡੋ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ ਸ਼੍ਰੀ ਪ੍ਰਦੀਪ ਸ਼ਰਮਾ 35 ਸਾਲ ਕਾਂਗਰਸ ਨੂੰ ਦਿੱਤੇ ਨੇ। ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ 14 ਸੀਟਾਂ ਲੈ ਕੇ ਪਿਆਰ ਮਿਲਿਆ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਹੁੰਦਾ ਤੇ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਪ੍ਰਾਪਤ ਹੁੰਦੀ ਹੈ ਤੇ ਇਸ ਜਿੱਤ ਦੌਰਾਨ ਜਿਹੜੀ ਸਭ ਤੋਂ ਖਾਸ ਸੀਟ ਰਹਿੰਦੀ ਹੈ ਉਹ ਹੈ ਸੈਕਟਰ 22 ਦੀ, ਜਿੱਥੋਂ ਕਿ ਕਾਉਂਸਲਰ ਦਮਨਪ੍ਰੀਤ ਸਿੰਘ ਬਾਦਲ ਜੋ ਕਿ ਜਿੱਤਦੇ ਆ ਤੇ ਪ੍ਰੈਜ਼ੈਂਟ ਜੋ ਸਿਟਿੰਗ ਮੇਅਰ ਹੈ ਉਹਨੂੰ ਸ਼ਿਕਸ਼ ਦਿੰਦੇ ਆ। ਦਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਰ, ਥੈਂਕ ਯੂ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਕਿੱਦਾਂ ਦੀ ਸਿਚੁਏਸ਼ਨ ਸੀ? ਸਿਚੁਏਸ਼ਨ ਬਹੁਤ ਹੀ ਵਧੀਆ ਸੀਗੀ ਜੀ, ਕਿਉਂਕਿ ਜਦੋਂ ਅਸੀਂ
ਸਿਸਟਮ ਤੋਂ ਪਰੇਸ਼ਾਨ ਹੋ ਗਏ, ਕਰਪਟ ਸਿਸਟਮ ਤੋਂ। ਸਾਡੇ ਕੋਲ ਪਹਿਲਾਂ ਨਾ ਵਿਕਲਪ ਨਹੀਂ ਹੁੰਦਾ ਸੀ, ਜਾਂ ਕਾਂਗਰਸ ਜਾਂ ਬੀਜੇਪੀ, ਜਾਂ ਕਾਂਗਰਸ ਜਾਂ ਬੀਜੇਪੀ। ਬਟ ਜੋ ਕੇਜਰੀਵਾਲ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ, ਜੋ ਉਹਨਾਂ ਦਾ ਰੋਲ ਮਾਡਲ ਹੈ, ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਂ ਉਹਨਾਂ ਨੂੰ ਜੁਆਇਨ ਕੀਤਾ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ, ਕਰੋਨਾ ਕਾਲ ਤੋਂ ਹੀ ਸੋਸ਼ਲ ਵਰਕਿੰਗ ਸਾਡੀ ਚੱਲ ਰਹੀ ਹੈ, ਸੇਵਾਵਾਂ ਸਾਡੀਆਂ ਚੱਲ ਰਹੀਆਂ ਸੰਸਥਾਵਾਂ ਦੇ ਨਾਲ ਮਿਲ ਕੇ। ਸੋ ਆਪਣੇ ਵਾਰਡ ਦੇ ਵਿੱਚ ਜਨਤਾ ਨਾਲ ਵਿਚਰਦੇ ਰਹਿੰਦੇ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ। ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ, ਠੇਕੇ ਦੇਤੇ, ਬਾਥਰੂਮਸ ਦੇ ਠੇਕੇ ਦੇਤੇ, ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ। ਅਤੇ ਇਸ ਸਿਸਟਮ ਤੋਂ ਮੈਂ ਹੋ ਗਿਆ ਸੀ ਪਰੇਸ਼ਾਨ। ਸਿਸਟਮ ਚੇਂਜ ਕਰਨ ਲਈ ਨਾ ਸਿਸਟਮ 'ਚ ਆਉਣਾ ਪੈਂਦਾ। ਜੀ ਜੀ ਜੀ। ਨਾਰੇ ਲਾ ਕੇ ਨਹੀਂ ਹੁੰਦਾ, ਭਗਤ ਸਿੰਘ ਤੇਰੀ ਸੋਚ ਤੇ ਪੈਰਾ ਦਿਆਂਗੇ ਠੋਕ ਕੇ। ਭਗਤ ਸਿੰਘ ਬਣਨਾ ਪੈਂਦਾ, ਫਾਂਸੀ ਚੜ੍ਹਨਾ ਪੈਂਦਾ। ਸੋ ਵਾਹਿਗੁਰੂ ਅੱਗੇ ਅਰਦਾਸ ਕੀਤੀ ਔਰ ਮੈਦਾਨ 'ਚ ਉਤਰ ਗਏ। ਔਰ ਘਰ ਘਰ ਜਾ ਕੇ ਜਨਤਾ ਨੂੰ, ਵਾਰਡ ਵਾਸੀਆਂ ਨੂੰ ਅਸੀਂ ਕੇਜਰੀਵਾਲ ਰੋਲ ਮਾਡਲ ਸਮਝਾਇਆ। ਕੇਜਰੀਵਾਲ ਦੇ ਨਾਮ ਦੇ ਅੱਗੇ ਰੋਲ ਮਾਡਲ ਇਸ ਕਰਕੇ ਲੱਗਦਾ ਕਿਉਂਕਿ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਕੰਮ ਕੀਤੇ ਨੇ, ਕੰਮ ਦੇ ਹੀ ਕਰਕੇ ਰੋਲ ਮਾਡਲ ਲੱਗਿਆ। ਕੋਈ ਵੀ ਸੀਐਮ ਨਹੀਂ ਹੈ ਜਿਹਦੇ ਨਾਮ ਦੇ ਅੱਗੇ ਰੋਲ ਮਾਡਲ ਲੱਗਦਾ। ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਜਿਹੜੀ ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ ਜੀ। ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ, ਔਰ ਇਹ ਜ਼ਮੀਰ ਵਿਕਦੀ ਨਹੀਂ। ਜਿੰਨਾ ਮਰਜ਼ੀ ਲਾਲਚ ਉਹ ਦੇ ਦੇਣ। ਆਮ ਆਦਮੀ ਪਾਰਟੀ ਲਈ ਜੁੜਿਆ, ਖੜਾ ਹੋਇਆ, ਜਿੱਤਿਆ, ਹੋਰ ਆਮ ਆਦਮੀ ਪਾਰਟੀ ਲਈ ਹੀ ਕੰਮ ਕਰਦਾ ਰਹਾਂਗਾ। ਸੋ ਇਹ ਵਰਕਾ ਹੀ ਪਾੜ ਦੇਣ ਕਿ ਮੈਂ ਇੱਥੋਂ ਉਹਨਾਂ ਕੋ ਨਹੀਂ। ਜਿਹੜੇ ਬਾਕੀ ਕਾਉਂਸਲਰਸ ਨੂੰ ਤਾਲਮੇਲ ਕੀਤਾ ਜਾ ਰਿਹਾ, ਉਹਨਾਂ ਨਾਲ ਟਾਈ ਅਪ ਕੀਤਾ ਜਾ ਰਿਹਾ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ? ਦੇਖੋ, ਸਾਡੇ ਜਿੰਨੇ ਵੀ ਇਹ 14 ਯੋਧੇ ਜਿੱਤ ਕੇ ਆਏ ਨੇ, ਵੈਸੇ ਸਾਡੇ 35 ਯੋਧੇ ਨੇ ਜਿਨ੍ਹਾਂ ਨੇ ਲੜਾਈ ਲੜੀ ਹੈ। ਕਿਉਂਕਿ ਦੇਖੋ ਹਾਰ ਜਿੱਤ ਇੱਕ ਦੀ ਹੁੰਦੀ ਹੈ। ਸੋ 14 ਯੋਧੇ ਸਾਡੇ ਜਿੱਤ ਕੇ ਆਏ ਨੇ। ਸੋ ਇਹ 14 ਦੇ 14 ਯੋਧੇ ਇਹ ਵਿਕਣ ਵਾਲੇ ਨਹੀਂ ਹੈ, ਕਿਉਂਕਿ ਇਹਨਾਂ 'ਚੋਂ ਕਈ ਟੀਚਰ ਨੇ, ਕੋਈ ਸੀਏ ਹੈ, ਅਤੇ ਕੋਈ ਪ੍ਰੋਪਰਟੀ ਡੀਲਰ ਹੈ, ਅਤੇ ਕੋਈ ਟੈਕਸੀ ਡਰਾਈਵਰ ਹੈ, ਅਤੇ ਮੈਂ ਢਾਬੇ ਵਾਲਾ। ਸੋ ਸਾਡਾ ਇੱਕ ਈਮਾਨ ਹੈ, ਸਾਡੇ ਕੋਲ ਜ਼ਮੀਰ ਹੈ, ਉਹ ਵਿਕਣ ਵਾਲੀ ਨਹੀਂ ਹੈ। ਸੋ ਅਸੀਂ ਪੋਲੀਟਿਕਸ ਦੇ ਵਿੱਚ ਇਸ ਕਰਕੇ ਆਏ ਹਾਂ ਕਿਉਂਕਿ ਅਸੀਂ ਇਹ ਕਰਪਟ ਸਿਸਟਮ। ਰਾਜਨੀਤੀ ਦੀ ਜਿਹੜੀ ਸਥਿਤੀ ਆ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਆ, ਕਿਉਂਕਿ ਸਰਕਾਰਾਂ ਤੋੜੀਆਂ ਵੀ ਬਹੁਤ ਗਈਆਂ। ਜੇ ਆਪਾਂ ਪੂਰੇ ਭਾਰਤ ਦੀ ਗੱਲ ਕਰੀਏ, ਇਹ ਦੇਖੋ ਬੀਜੇਪੀ ਦਾ ਨਾ ਇਹ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਨ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ। ਜਿਹੜੇ ਖਰੀਦਣ ਦੀ ਗੱਲ ਹੋਈ ਹੈ, ਕਿਉਂਕਿ ਮੇਰਾ ਵਾਰ-ਵਾਰ ਪੁੱਛਣ ਦਾ ਮਕਸਦ ਇਹ ਹੈ ਕਿ ਆਖਿਰ ਕੀਮਤ ਕੀ ਤੈਅ ਕਰ ਰਹੇ ਨੇ? ਇੱਕ ਕਾਉਂਸਲਰ ਦੀ ਕੀ ਕੀਮਤ ਤੈਅ ਕੀਤੀ ਜਾ ਰਹੀ ਹੈ? ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ, ਮੈਂ ਕਿਵੇਂ ਦੱਸ ਸਕਦਾ ਕੀ ਤੈਅ ਕੀਤੀ? ਗੱਲਬਾਤ ਆਪਸੀ ਤਾਲਮੇਲ ਤਾਂ ਹੁੰਦਾ ਹੀ ਹੈ। ਹਾਲੇ ਤੱਕ ਮੇਰੇ ਮਤਲਬ ਸੰਗਿਆਨ 'ਚ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਇੱਦਾਂ ਦੀ ਜਦੋਂ ਤੁਸੀਂ ਜਿਹੜੀ ਵੋਟਾਂ ਦੀ ਗਿਣਤੀ ਹੁੰਦੀ ਹੈ, ਉਸ ਸਮੇਂ ਦੇ ਦਿਲ ਦੇ ਹਾਲਾਤ ਕੀ ਸੀ? ਕੀ ਸਿਚੁਏਸ਼ਨ ਸੀ ਜਦੋਂ ਅੰਦਰ ਮਸ਼ੀਨਾਂ ਖੋਲ੍ਹੀਆਂ ਜਾ ਰਹੀਆਂ ਸੀ, ਵੋਟਾਂ ਗਿਣੀਆਂ ਜਾ ਰਹੀਆਂ ਸੀ? ਉਦੋਂ ਕਿਵੇਂ ਦਾ ਲੱਗਦਾ ਸੀ ਕਿ ਯਾਰ ਇੱਕ ਆਮ ਇਨਸਾਨ ਤੇ ਦੂਜੇ ਪਾਸੇ ਸਿਟਿੰਗ ਮੇਅਰ? ਦੇਖੋ, ਜਦੋਂ ਬੈਲਟ ਬਾਕਸ ਖੁੱਲ੍ਹੇ ਇੱਕ ਵਾਰੀ ਤਾਂ ਲੱਗ ਰਿਹਾ ਸੀ ਵੀ ਹੁਣ ਕੀ ਹੋਏਗਾ। ਪਰ ਜਿਵੇਂ ਪਹਿਲਾ ਰਾਊਂਡ ਹੋਇਆ ਤੇ ਮੈਂ 55 ਵੋਟਾਂ ਦੀ ਲੀਡ 'ਤੇ ਆਇਆ। ਪਹਿਲੇ ਰਾਊਂਡ ਦਾ ਰਿਜ਼ਲਟ ਆਇਆ 55 ਵੋਟਾਂ ਦੀ ਲੀਡ 'ਤੇ, ਤਾਂ ਮੈਂ ਉਸੇ ਟਾਈਮ ਆਪਣੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਤਾ। ਸੋ ਦੂਜੇ ਰਾਊਂਡ ਦੇ ਵਿੱਚ 356 355 ਦੀ ਲੀਡ ਹੋ ਗਈ, ਤੀਜੇ ਰਾਊਂਡ 'ਚ 400 ਕੁਛ ਦੀ, ਔਰ ਜਿੱਦਾਂ ਹੀ ਆਖਰੀ ਰਾਊਂਡ ਆਇਆ ਉਹ 828 'ਤੇ ਕਾਊਂਟਿੰਗ ਕਲੋਜ਼ ਹੋਈ। ਸੋ ਇੱਕ ਵਾਰੀ ਤਾਂ ਦੇਖੋ ਡਰ ਲੱਗਦਾ ਹੀ ਹੈ ਵੀ ਵਾਕਈ ਮੈਂ ਜਨਤਾ ਦੀ ਉਮੀਦਾਂ 'ਤੇ, ਜਨਤਾ ਨੇ ਮੇਰੇ 'ਤੇ ਵਿਸ਼ਵਾਸ ਜਤਾਇਆ ਹੈ ਅਤੇ ਮੈਂ ਹੁਣ ਉਹਨਾਂ ਦੀ ਉਮੀਦਾਂ 'ਤੇ ਖਰਾ ਉਤਰਨਾ, ਅਤੇ ਇੱਕ ਵਾਰੀ ਤਾਂ ਲੱਗਦਾ ਹੀ ਹੈ ਜੀ।
ਹੁਣ ਕਿਸ ਤਰ੍ਹਾਂ ਦੇ ਕੰਮ ਕਰਨੇ ਆ ਲੋਕਾਂ ਵਾਸਤੇ? ਇਹ ਤੁਹਾਡੇ ਜਿਹੜਾ ਵਾਰਡ ਹੈ, ਉਸ ਵਾਰਡ ਦੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਉਹਨਾਂ ਵਾਸਤੇ ਕਿਸ ਤਰ੍ਹਾਂ ਦੇ ਕੰਮ ਕਰਨੇ? ਸਾਡੇ ਵਾਰਡ ਦੇ ਵਿੱਚ ਨਾ ਹਰ ਥਾਂ ਅਲੱਗ-ਅਲੱਗ ਪਰੇਸ਼ਾਨੀ ਹੈ, ਦਿੱਕਤ ਹੈ, ਔਰ ਕੋਈ ਜ਼ਿਆਦਾ ਵੱਡੀ ਨਹੀਂ ਹੈ। ਮਤਲਬ ਜਿਵੇਂ ਮੈਂ ਵੋਟ ਮੰਗਣ ਕਿਸੇ ਦੇ ਘਰ ਗਿਆ ਤਾਂ ਬਜ਼ੁਰਗ ਮਾਤਾ ਬਾਹਰ ਬੈਠੀ ਹੈ, ਤਾਂ ਕਹਿੰਦੀ ਬੱਚੇ ਮੇਰੇ ਘਰ ਦੇ ਬਾਹਰ ਨਾ ਧੁੱਪ ਨਹੀਂ ਆਉਂਦੀ, ਆ ਪੇੜ ਕਟਵਾਉਣੇ। ਸੋ ਇੱਦਾਂ ਮਤਲਬ ਇੱਦਾਂ ਦੇ ਵੀ ਕੰਮ ਹੈਗੇ ਨੇ। ਔਰ ਅਸੀਂ ਇੱਕ ਬੜਾ ਹੀ ਸਿਸਟਮੈਟਿਕ ਵੇ ਨਾਲ ਪ੍ਰਾਇਓਰਟੀ ਬੇਸਿਸ ਨਾਲ ਜਨਤਾ ਦੇ ਵਿੱਚ ਵਿਚਰਨਾ, ਉਹਨਾਂ ਨੂੰ ਪੁੱਛਣਾ ਵੀ ਤੁਹਾਡੀ ਪ੍ਰਾਇਓਰਟੀਜ਼ ਕੀ ਹੈ। ਕਿਉਂਕਿ ਸਾਡੇ 22 ਸੈਕਟਰ ਦੇ ਵਿੱਚ 35 ਪਾਰਕਸ ਨੇ ਜਿਹਦਾ ਠੇਕਾ 21 ਬੰਦੇ ਕੋਲ ਹੈ, ਉਹ ਵੀ ਇਹਨਾਂ ਦਾ ਲੀਡਰ ਹੈ ਬੀਜੇਪੀ ਦਾ। ਕਿਉਂਕਿ ਤੁਹਾਨੂੰ ਪਤਾ ਇਹਨਾਂ 'ਚ ਭ੍ਰਸ਼ਟਾਚਾਰ ਭਰਿਆ ਪਿਆ, ਆਪਣੇ ਰਿਸ਼ਤੇਦਾਰਾਂ ਨੂੰ ਦੇਈ ਜੋ ਠੇਕੇ, ਪੈਸੇ ਦੇਈ ਜੋ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ MOU ਚੈੱਕ ਕਰਨਾ ਵੀ ਕਿਸ ਸ਼ਰਤਾਂ 'ਤੇ ਤੁਹਾਨੂੰ ਇਹ ਮਿਲਿਆ, ਔਰ ਸ਼ਰਤਾਂ ਪੂਰੀਆਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਔਰ ਇੱਦਾਂ ਹੀ ਸਾਡੇ ਪਬਲਿਕ ਟੋਇਲਟਸ ਨੇ, ਉਹਦੇ ਠੇਕੇ ਵੀ ਉਹਦੇ ਕੋਲ ਹੀ ਨੇ। ਸੋ ਬਹੁਤ ਵੱਡਾ ਇਹਨਾਂ ਦੇ ਵਿੱਚ ਝੋਲ ਚਾਲ ਹੈ। ਪਹਿਲਾਂ ਤਾਂ ਇਹ ਝੋਲ ਚਾਲ ਖਤਮ ਕਰਨਾ ਪਏਗਾ, ਫਿਰ ਜਨਤਾ ਦੀ ਪ੍ਰਾਇਓਰਟੀ ਬੇਸਿਸ ਦੇ ਵਿੱਚ ਸਾਡੇ ਜਿਹੜੇ ਕੇਜਰੀਵਾਲ ਜੀ ਦੀ ਗਰੰਟੀਆਂ ਨੇ, ਪਾਣੀ, ਬਿਜਲੀ, ਹੈਲਥ, ਐਜੂਕੇਸ਼ਨ, ਸਫਾਈ, ਇਹਨਾਂ 'ਤੇ ਅਸੀਂ ਵਰਕਆਊਟ ਕਰਨਾ ਸ਼ੁਰੂ ਕਰ ਦੇਣਾ। ਕਿਉਂਕਿ ਬਹੁਤ ਸਾਰੇ ਇਹਦੇ 'ਚ ਸੀਨੀਅਰ ਆਪਣਾ ਅਫਸਰਸ ਹੁੰਦੇ ਨੇ, ਐਕਸੀਅਨਸ ਹੁੰਦੇ ਨੇ, ਹੈਲਥ ਅਫਸਰ ਹੁੰਦੇ ਨੇ। ਸਾਰਿਆਂ ਨੇ ਇੱਕ ਮੀਟਿੰਗ ਰੱਖਾਂਗੇ, ਉਹਨਾਂ ਨੂੰ ਪੁੱਛਾਂਗੇ ਤੁਸੀਂ ਕਿਹੜੇ, ਕਿਉਂਕਿ ਨਵਾਂ ਇਸ ਲਾਈਨ ਦੇ ਵਿੱਚ ਆ, ਪੋਲੀਟਿਕਸ ਮੈਨੂੰ ਆਉਂਦੀ ਨਹੀਂ ਹੈ, ਕੰਮ ਕਰਨੇ ਮੈਨੂੰ ਆਉਂਦੇ ਨੇ। ਸੋ ਜੋ ਕੰਮ ਕਰਨ ਦੀ ਸਟ੍ਰੈਟਜੀ ਬਣੇਗੀ ਉਹ ਕੰਮ ਅਸੀਂ ਕਰਾਂਗੇ। ਮੇਅਰ ਦੀ ਦੌੜ ਵਿੱਚ ਹੈਗੇ ਹੋ? ਇਹ ਵੀ ਪਾਰਟੀ ਹਾਈ ਕਮਾਂਡ ਦਾ ਫੈਸਲਾ। ਮੇਅਰ ਨਹੀਂ, ਤੁਹਾਡਾ ਅੰਦਰੋਂ ਇੱਕ ਬੰਦੇ ਦੀ ਭਾਵਨਾਵਾਂ ਤਾਂ ਹੁੰਦੀਆਂ, ਜਜ਼ਬਾਤ ਹੁੰਦੇ ਆ। ਨਹੀਂ ਬਿਲਕੁਲ ਸਰ, ਜੇ ਹੁਣ ਪਾਰਟੀ ਹਾਈ ਕਮਾਂਡ ਮੈਨੂੰ ਕਹੇਗੀ ਕਿ ਅਸੀਂ ਤੁਹਾਨੂੰ ਐਜ਼ ਏ ਮੇਅਰ ਨੋਮੀਨੇਟ ਕਰ ਰਹੇ ਹਾਂ, ਤਾਂ ਮੈਂ ਬਿਲਕੁਲ ਉਹ ਵੀ ਸੇਵਾ ਨਿਭਾਵਾਂਗਾ। ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਰਿਜ਼ਰਵ ਹੈ ਸ਼ਾਇਦ। ਨਾ, ਇਸ ਵਾਰੀ ਤਾਂ ਲੇਡੀਜ਼ ਰਿਜ਼ਰਵ ਹੈ, ਲੇਡੀਜ਼ ਰਿਜ਼ਰਵ ਹੈ। ਸੋ ਜਰਨਲ ਵੀ ਹੈ, ਫਿਰ SC ਹੈ, ਫਿਰ ਜਰਨਲ ਹੈ, ਫਿਰ ਜਨਰਲ। ਸੋ ਇੱਦਾਂ ਹੀ ਕਿੰਨਾ ਦਾ ਸਭ ਤੋਂ ਜ਼ਿਆਦਾ ਜਿਹੜੀ ਸਥਿਤੀ ਜਿਹੜੀ ਇਹ ਹੁੰਦੀ ਹੈ ਕਿ ਤੁਹਾਡੀ ਜਿਹੜੀ ਪ੍ਰਮੋਸ਼ਨ ਕਹਿ ਲਓ ਜਾਂ ਇੱਕ ਪਪੂਲੈਰਿਟੀ ਉਦੋਂ ਬਣੀ ਕਿ ਜਦੋਂ ਤੁਹਾਡੀ ਫੋਟੋ ਆ ਜਿਹੜੀ ਸੋਸ਼ਲ ਮੀਡੀਆ 'ਤੇ ਚਾਰੇ ਪਾਸੇ ਵਾਇਰਲ ਹੁੰਦੀ ਹੈ ਕਿ ਸਿਟਿੰਗ ਮੇਅਰ ਨੂੰ ਇਹਨਾਂ ਵੱਲੋਂ ਦਮਨਪ੍ਰੀਤ ਜੀ ਵੱਲੋਂ ਹਰਾਇਆ ਗਿਆ, ਦਮਨਪ੍ਰੀਤ ਜੀ ਵੱਲੋਂ ਜਿਹੜੀ ਸੀਟ ਵਿਨ ਕੀਤੀ ਗਈ। ਉਦੋਂ ਜਜ਼ਬਾਤ ਕਿੱਦਾਂ ਦੇ ਜਦੋਂ ਚਾਰੇ ਪਾਸੇ ਦੋਸਤਾਂ ਦੇ, ਮਿੱਤਰਾਂ ਦੇ, ਰਿਸ਼ਤੇਦਾਰਾਂ ਦੇ? ਬਿਲਕੁਲ ਜੀ ਬਿਲਕੁਲ। ਮਤਲਬ ਤੁਸੀਂ ਯਕੀਨ ਨਹੀਂ ਕਰੋਗੇ, ਅੱਜ 3 ਦਿਨ ਹੋ ਗਏ ਨੇ ਤਾਂ ਮਤਲਬ ਹਲੇ ਵੀ ਕਈ ਬੰਦਿਆਂ ਦੀ ਇਹੀ ਕੰਪਲੇਂਟਸ ਹੈ, ਤੂੰ ਮੇਰਾ ਫੋਨ ਨਹੀਂ ਚੱਕ ਰਿਹਾ। ਹੁਣ ਮੈਂ ਤੁਹਾਡੇ ਨਾਲ ਬੈਠਾ, ਮੇਰਾ ਫੋਨ ਮੇਰੇ ਮੁੰਡੇ ਕੋਲ ਆ, ਘੱਟੋ ਘੱਟ 5-7 ਫੋਨ ਆ ਚੁੱਕੇ ਹੋਣੇ। ਸੋ ਇੱਦਾਂ ਕਰਕੇ ਫੋਨ ਵੀ ਬਹੁਤ ਆ ਰਹੇ ਨੇ। ਦੇਖੋ, ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ ਹੈ ਉਹ ਸਪੈਸ਼ਲ ਮੈਨੂੰ ਫੋਨ ਕਰ ਰਹੇ ਨੇ, ਮੇਰੇ ਯਾਰ ਦੋਸਤ, ਮੇਰੇ ਪਰਿਵਾਰ। ਦੇਖੋ, ਜਿਹੜੀ ਇਹ ਜਿੱਤ ਹੋਈ ਹੈ ਨਾ, ਇਹ ਮੇਰੀ ਇਕੱਲੇ ਦੀ ਜਿੱਤ ਨਹੀਂ ਹੈ, ਇਹ ਮੇਰੇ ਪਰਿਵਾਰ ਦੀ ਜਿੱਤ ਹੈ। ਮੇਰਾ ਪਰਿਵਾਰ ਪਲੱਸ ਮੇਰੇ ਵਾਰਡ ਵਾਸੀਆਂ ਦੀ ਜਿੱਤ ਹੈ। ਵਾਰਡ ਵਾਸੀਆਂ ਦੀ ਮਿਹਨਤ, ਮੇਰੇ ਪਰਿਵਾਰ ਦੀ ਮਿਹਨਤ ਅੱਜ ਇਹ ਰੰਗ ਲਿਆਈ ਹੈ। ਕਿਉਂਕਿ ਇਹ ਜਿਹੜੀ ਵੋਟਾਂ ਮਿਲੀਆਂ ਨੇ, ਇਹ ਕੇਜਰੀਵਾਲ ਰੋਲ ਮਾਡਲ ਨੂੰ ਮਿਲੀ ਹੈ। ਮੈਨੂੰ ਸ਼ਾਇਦ ਘੱਟ ਮਿਲੀਆਂ ਹੋਣ, ਬਟ ਕੇਜਰੀਵਾਲ ਜੀ ਨੇ ਦਿੱਲੀ ਦਾ ਨਕਸ਼ਾ ਬਦਲਤਾ। ਇਹ ਵੋਟਾਂ ਉਹਨੂੰ ਮਿਲੀਆਂ ਔਰ ਜਨਤਾ ਹੁਣ ਬਦਲਾਵ ਚਾਹੁੰਦੀ ਹੈ। ਔਰ ਅਸੀਂ ਵੀ 22 ਸੈਕਟਰ ਦਾ, 23 ਸੈਕਟਰ ਦਾ ਨਕਸ਼ਾ ਬਦਲਾ। ਪੰਜਾਬ ਬਾਰੇ ਕੀ ਸੋਚਦੇ ਹੋ ਕਿ ਪੰਜਾਬ ਦੇ ਵਿੱਚ ਇਲੈਕਸ਼ਨ, ਵਿਧਾਨ ਸਭਾ ਇਲੈਕਸ਼ਨ ਹੋਣ ਜਾ ਰਿਹਾ ਹੈ, ਸਰਗਰਮੀਆਂ ਤੇਜ਼ ਆ, ਆਮ ਆਦਮੀ ਪਾਰਟੀ ਉੱਥੇ ਵੀ ਦਾਅਵੇ ਕਰ ਰਹੀ ਹੈ, ਪੰਜਾਬ ਬਾਰੇ ਕੀ ਦੇਖਦੇ? ਦੇਖੋ, ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਸਾਨੂੰ ਆਮ ਆਦਮੀ ਪਾਰਟੀ ਨੂੰ ਪਿਆਰ ਮਿਲਿਆ, ਉਹ ਪਿਆਰ ਇਸ ਕਰਕੇ ਮਿਲਿਆ, ਪਹਿਲੀ ਵਾਰ MC ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ, 14 ਸੀਟਾਂ ਕੱਢੀਆਂ ਨੇ। ਜਨਤਾ ਨੇ ਪਿਆਰ ਦਿੱਤਾ ਕੇਜਰੀਵਾਲ ਰੋਲ ਮਾਡਲ ਨੂੰ, ਕਿਉਂਕਿ ਜਨਤਾ ਬਦਲਾਵ ਚਾਹੁੰਦੀ ਹੈ। ਸੇਮ ਹੀ ਹਾਲਾਤ ਇਸ ਟਾਈਮ ਪੰਜਾਬ ਦੇ ਨੇ। ਪੰਜਾਬ ਦੇ ਵਿੱਚ 2 ਹੀ ਸਿਆਸੀ ਪਾਰਟੀਆਂ ਨੇ, ਅਕਾਲੀ, BJP ਜਾਂ ਤੁਹਾਡੀ ਕਾਂਗਰਸ, ਜਾਂ ਹੁਣ ਨਵੀਂ ਕਾਂਗਰਸ ਪਾਰਟ 2 ਲਾ ਲਓ ਜਾਂ BJP ਪਾਰਟ 2 ਲਾ ਲਓ। ਸੋ ਬੰਦੇ ਉਹੀ ਨੇ, ਚਿਹਰੇ ਉਹੀ ਨੇ, ਉਹਨਾਂ ਨੂੰ ਸਿਰਫ ਆਪਣੀ ਕੁਰਸੀ ਦਾ ਪਤਾ ਹੈ, ਵਿਕਾਸ ਦਾ ਨਹੀਂ ਪਤਾ। ਤੇ ਪੰਜਾਬ ਦੀ ਜਨਤਾ ਵੀ ਡੈਫੀਨੇਟਲੀ ਬਦਲਾਵ ਚਾਹੁੰਦੀ ਹੈ। ਔਰ ਇਸ ਵਾਰੀ ਤੁਸੀਂ ਦੇਖਣਾ 101% ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਔਰ ਜੋ ਦਿੱਲੀ ਰੋਲ ਮਾਡਲ ਬਣਿਆ ਉਹ ਚੰਡੀਗੜ੍ਹ ਰੋਲ ਮਾਡਲ ਬਣ ਜਾਣਾ ਹੈ, ਫਿਰ ਉਹ ਪੰਜਾਬ ਰੋਲ ਮਾਡਲ ਬਣ ਜਾਣਾ ਹੈ, ਫਿਰ ਇਹਨਾਂ ਸਾਰਿਆਂ ਦਾ ਪ੍ਰਭਾਵ ਗੋਆ ਵੀ ਪਏਗਾ, ਉੱਤਰਾਖੰਡ ਵੀ ਪਏਗਾ। ਔਰ ਇੱਕ ਦਿਨ ਆਏਗਾ ਸਾਡੇ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣ ਜਾਣਗੇ। ਇਹ BJP ਦੀਆਂ ਜੜ੍ਹਾਂ ਕੱਢਣੀਆਂ ਆਪਾਂ, ਇਹ ਜੜ੍ਹਾਂ ਚੰਡੀਗੜ੍ਹ ਤੋਂ ਵੱਢਣੀਆਂ ਸ਼ੁਰੂ ਹੋ ਚੁੱਕੀਆਂ ਨੇ। ਪੰਜਾਬ 'ਚ ਵੱਢਾਂਗੇ, ਹੌਲੀ ਹੌਲੀ ਸਾਰੇ ਦੇਸ਼ 'ਚ ਫੈਲਾਂਗੇ। ਜਦੋਂ ਕੇਜਰੀਵਾਲ ਜੀ ਬਣ ਗਏ ਪ੍ਰਧਾਨ ਮੰਤਰੀ ਤਾਂ ਸ਼ਾਇਦ ਹੀ ਕੋਈ ਬੱਚਾ ਭੁੱਖਾ ਸੋਏਗਾ। ਨਹੀਂ, ਪੰਜਾਬ ਦੇ ਵਿੱਚ ਤਾਂ ਸਿਆਸੀ ਪਾਰਟੀਆਂ ਇਹ ਵੀ ਕਹਿੰਦੀਆਂ ਕਿ ਜਿਹੜੇ ਕੇਜਰੀਵਾਲ ਸਾਹਿਬ ਨੇ ਇਹ BJP ਦਾ ਪਾਰਟ 2 ਨੇ।
ਜਾਂ ਬੀਜੇਪੀ ਦੀ ਬੀ ਟੀਮ ਦਾ ਹਿੱਸਾ ਨਹੀਂ, ਇਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਜਾ ਰਹੇ ਆ। ਦੇਖੋ, ਜਦੋਂ ਕਿਸੇ ਬੰਦੇ ਨੇ ਸੇਵਾ ਕਰਨੀ ਹੁੰਦੀ ਹੈ, ਹੂੰ, ਸੇਵਾ ਭਾਵਨਾ ਉਹਦੇ ਅੰਦਰ ਹੁੰਦੀ ਹੈ, ਉਹਨੇ ਸੇਵਾ ਕਰਨੀ ਹੈ, ਪਰ ਜਦੋਂ ਪਾਰਟੀ ਉਹਨੂੰ ਸੇਵਾ ਕਰਨ ਨਾ ਦੇਵੇ, ਹੂੰ, ਹਾਈ ਕਮਾਂਡ ਆਪਣੀ ਚੀਜ਼ਾਂ ਚਲਾਉਣ, ਤਾਂ ਕੋਈ ਵੀ ਆਮ ਆਦਮੀ ਪਾਰਟੀ 'ਚ ਆ ਕੇ ਆਮ ਇਨਸਾਨ, ਇਮਾਨਦਾਰ ਇਨਸਾਨ ਜੁੜ ਸਕਦਾ। ਸੋ ਬੀਜੇਪੀ ਦੇ ਵੀ ਕਾਫੀ ਜੁੜੇ ਹੋਏ ਨੇ, ਕਾਂਗਰਸ ਦੇ ਵੀ ਕਾਫੀ ਜੁੜੇ ਹੋਏ ਨੇ, ਇੱਧਰੋਂ ਟੁੱਟ ਕੇ ਉੱਧਰ ਵੀ ਗਏ ਨੇ। ਗੱਲ ਇਹ ਹੈ ਵੀ ਕੇਜਰੀਵਾਲ ਸਾਹਿਬ ਦੀ ਸੋਚ ਨਹੀਂ, ਇੱਕ ਹੋਰ ਜਿਹੜਾ ਕਿ ਤੁਹਾਡੇ ਜਵਾਬ ਦੇ ਵਿੱਚੋਂ ਹੀ ਸਵਾਲ ਉੱਠ ਰਿਹਾ ਕਿ ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ, ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ? ਕਿਉਂਕਿ ਬਹੁਤ ਸਾਰੇ ਇਦਾਂ ਦੇ ਲੋਕ ਆ ਜਿਨ੍ਹਾਂ ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਿਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਕਰਨਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਦਿੰਦੇ ਤਾਂ ਪਾਰਟੀ ਨਾ ਛੱਡਦੇ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ, ਸ਼੍ਰੀ ਪ੍ਰਦੀਪ ਛਾਬੜਾ ਜੀ 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ, 14 ਸੀਟਾਂ ਲੈ ਕੇ ਆਏ ਨੇ, ਪਿਆਰ ਮਿਲਿਆ ਜਨਤਾ ਦਾ। ਕੇਜਰੀਵਾਲ ਸਾਹਿਬ ਨੇ ਜਦੋਂ ਦਿੱਲੀ ਦੇ ਵਿੱਚ ਕੰਮ ਕਰਨੇ ਸ਼ੁਰੂ ਕੀਤੇ ਤਾਂ ਉਦੋਂ ਉੱਥੇ ਉਹਨਾਂ ਦੀ ਸਰਕਾਰ ਨਹੀਂ ਬਣੀ। ਕਿੰਨੀ ਸੀਟਾਂ ਸੀ? 32। ਸਰਕਾਰ ਨਹੀਂ ਬਣੀ, ਨਹੀਂ ਸੈਟਿੰਗ ਹੋਈ, ਦੁਬਾਰਾ ਇਲੈਕਸ਼ਨ ਹੋਈ, ਕਿੰਨੀ ਸੀਟਾਂ ਆਈਆਂ? 67। ਇਹ ਸਿਰਫ 2 ਮਹੀਨੇ 'ਚ ਕੰਮ ਦਾ ਹੀ ਨਤੀਜਾ ਸੀ, 32 ਤੋਂ 67 ਹੋ ਗਿਆ। ਸੋ ਸੋਚ ਹੈ ਉਸ ਬੰਦੇ ਦੀ, ਕਿਉਂਕਿ ਉਹ ਵੀ ਸਿਸਟਮ ਤੋਂ ਪਰੇਸ਼ਾਨ ਹੋ ਕੇ ਆਪਣੀ ਜੌਬ ਤੋਂ ਅਸਤੀਫਾ ਦਿੱਤਾ, ਅੰਦੋਲਨ 'ਚ ਬੈਠੇ, ਪਾਰਟੀ ਤਿਆਰ ਕੀਤੀ। ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ, ਵੀ ਗੰਦਗੀ ਤੇ ਝਾੜੂ ਫੇਰਨਾ। ਸੋ ਇੱਕ ਉਹਨਾਂ ਦਾ ਜਿਹੜਾ ਮਿਹਨਤ ਕੀਤੀ ਹੋਈ ਦਿੱਲੀ ਦੀ, ਅੱਜ ਚੰਡੀਗੜ੍ਹ 'ਚ ਰੰਗ ਲਿਆਈ ਹੈ ਔਰ ਪੰਜਾਬ 'ਚ ਵੀ ਲੈ ਕੇ ਆਈ। ਸੋ ਇਹ ਸਨ ਦਮਨਪ੍ਰੀਤ ਸਿੰਘ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਜੇਤੂ ਰਹੇ ਨੇ। ਇਹਨਾਂ ਵੱਲੋਂ ਕਿਹਾ ਇਹ ਵੀ ਜਾ ਰਿਹਾ ਕਿ ਜਿਹੜੇ ਇਸ ਵਾਰਡ ਦੇ ਲੋਕ ਨੇ ਉਹਨਾਂ ਨੇ ਇਹਨਾਂ ਤੇ ਭਰੋਸਾ ਕੀਤਾ ਤੇ ਇਹ ਵੀ ਉਹਨਾਂ ਦੇ ਭਰੋਸੇ ਨੂੰ ਪੂਰਨ ਤੌਰ ਤੇ ਨਿਭਾਉਣਗੇ। ਪਰ ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾਂਦੇ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਇਹਨਾਂ ਵੱਲੋਂ ਨਿਭਾਈਆਂ ਜਾਂਦੀਆਂ। ਸੋ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਦੇ ਰਹਾਂਗੇ। ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ, ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ। ਠੇਕੇ ਦੇ ਦਿੱਤੇ ਬਾਥਰੂਮਸ ਦੇ, ਠੇਕੇ ਦੇ ਦਿੱਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ। ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ। ਜਿਹੜੀ ਸਥਿਤੀ ਹੈ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਸਰੀ ਪਾਰਟੀ ਦੇ ਚਾਹੇ ਉਹ MLAs ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇੱਦਾਂ ਦੀ ਜਿਹੜੀ ਸਥਿਤੀ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ। ਬੀਜੇਪੀ ਦਾ ਨਾ ਕੰਮ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ, ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਂਡ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਂਡ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਂਡ। ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ, ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ?
ਬਹੁਤ ਸਾਰੇ ਇਦਾਂ ਦੇ ਲੋਕ ਆ ਜਿਹੜੇ ਜਿਹਨਾਂ ਤੇ ਕਰਪਸ਼ਨ ਚਾਰਜ 'ਚ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਦਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ, ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਨਹੀਂ ਦਿੰਦੇ ਤਾਂ ਪਾਰਟੀ ਨਾ ਛੱਡੋ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ, ਸ਼੍ਰੀ ਪ੍ਰਦੀਪ ਸ਼ਰਮਾ 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ 14 ਸੀਟਾਂ ਲੈ ਕੇ ਪਿਆਰ ਮਿਲਿਆ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਹੁੰਦਾ ਤੇ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਪ੍ਰਾਪਤ ਹੁੰਦੀ ਹੈ ਤੇ ਇਸ ਜਿੱਤ ਦੌਰਾਨ ਜਿਹੜੀ ਸਭ ਤੋਂ ਖਾਸ ਸੀਟ ਰਹਿੰਦੀ ਹੈ ਉਹ ਹੈ ਸੈਕਟਰ 22 ਦੀ, ਜਿੱਥੋਂ ਕਿ ਕਾਉਂਸਲਰ ਦਮਨਪ੍ਰੀਤ ਸਿੰਘ ਬਾਦਲ ਜੋ ਕਿ ਜਿੱਤਦੇ ਆ ਤੇ ਪ੍ਰੈਜ਼ੈਂਟ ਜੋ ਸਿਟਿੰਗ ਮੇਅਰ ਹੈ ਉਹਨੂੰ ਸ਼ਿਕਸ਼ ਦਿੰਦੇ ਆ। ਦਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਰ, ਥੈਂਕ ਯੂ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ, ਕਿੱਦਾਂ ਦੀ ਸਿਚੁਏਸ਼ਨ? ਸਿਚੁਏਸ਼ਨ ਬਹੁਤ ਹੀ ਵਧੀਆ ਸੀਗੀ ਜੀ, ਕਿਉਂਕਿ ਜਦੋਂ ਅਸੀਂ ਸਿਸਟਮ ਤੋਂ ਪਰੇਸ਼ਾਨ ਹੋ ਗਏ, ਕਰਪਟ ਸਿਸਟਮ ਤੋਂ, ਸਾਡੇ ਕੋਲ ਪਹਿਲਾਂ ਨਾ ਵਿਕਲਪ ਨਹੀਂ ਹੁੰਦਾ ਸੀ, ਜਾਂ ਕਾਂਗਰਸ ਜਾਂ ਬੀਜੇਪੀ, ਜਾਂ ਕਾਂਗਰਸ ਜਾਂ ਬੀਜੇਪੀ। ਬਟ ਜੋ ਕੇਜਰੀਵਾਲ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ, ਜੋ ਉਹਨਾਂ ਦਾ ਰੋਲ ਮਾਡਲ ਹੈ, ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਂ ਉਹਨਾਂ ਨੂੰ ਜੁਆਇਨ ਕੀਤਾ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਕਰੋਨਾ ਕਾਲ ਤੋਂ ਹੀ ਸੋਸ਼ਲ ਵਰਕਿੰਗ ਸਾਡੀ ਚੱਲ ਰਹੀ ਹੈ, ਸੇਵਾਵਾਂ ਸਾਡੀਆਂ ਚੱਲ ਰਹੀਆਂ ਸੰਸਥਾਵਾਂ ਦੇ ਨਾਲ ਮਿਲ ਕੇ। ਸੋ ਆਪਣੇ ਵਾਰਡ ਦੇ ਵਿੱਚ ਜਨਤਾ ਨਾਲ ਵਿਚਰਦੇ ਰਹਿੰਦੇ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ, ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ, ਠੇਕੇ ਦੇਤੇ, ਬਾਥਰੂਮਸ ਦੇ ਠੇਕੇ ਦੇਤੇ, ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ ਤੇ ਇਸ ਸਿਸਟਮ ਤੋਂ ਮੈਂ ਹੋ ਗਿਆ ਸੀ ਪਰੇਸ਼ਾਨ। ਸਿਸਟਮ ਚੇਂਜ ਕਰਨ ਲਈ ਨਾ ਸਿਸਟਮ 'ਚ ਆਉਣਾ ਪੈਂਦਾ। ਜੀ ਜੀ ਜੀ, ਨਾਰੇ ਲਾ ਕੇ ਨਹੀਂ ਹੁੰਦਾ। ਭਗਤ ਸਿੰਘ ਤੇਰੀ ਸੋਚ ਤੇ ਪੈਰਾ ਦਿਆਂਗੇ ਠੋਕ ਕੇ, ਭਗਤ ਸਿੰਘ ਬਣਨਾ ਪੈਂਦਾ, ਫਾਂਸੀ ਚੜ੍ਹਨਾ ਪੈਂਦਾ। ਸੋ ਵਾਹਿਗੁਰੂ ਅੱਗੇ ਅਰਦਾਸ ਕੀਤੀ ਔਰ ਮੈਦਾਨ 'ਚ ਉਤਰ ਗਏ ਔਰ ਘਰ ਘਰ ਜਾ ਕੇ ਜਨਤਾ ਨੂੰ, ਵਾਰਡ ਵਾਸੀਆਂ ਨੂੰ ਅਸੀਂ ਕੇਜਰੀਵਾਲ ਰੋਲ ਮਾਡਲ ਸਮਝਾਇਆ। ਕੇਜਰੀਵਾਲ ਦੇ ਨਾਮ ਦੇ ਅੱਗੇ ਰੋਲ ਮਾਡਲ ਇਸ ਕਰਕੇ ਲੱਗਦਾ ਕਿਉਂਕਿ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਕੰਮ ਕੀਤੇ ਨੇ, ਕੰਮ ਦੇ ਹੀ ਕਰਕੇ ਰੋਲ ਮਾਡਲ ਲੱਗਿਆ। ਕੋਈ ਵੀ ਸੀਐਮ ਨਹੀਂ ਹੈ ਜਿਹਦੇ ਨਾਮ ਦੇ ਅੱਗੇ ਰੋਲ ਮਾਡਲ ਲੱਗਦਾ। ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਜਿਹੜੀ ਭਾਜਪਾ ਵੱਲੋਂ ਕਾਉਂਸਲਰ ਨੂੰ ਖਰੀਦਣ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਨਹੀਂ ਜੀ, ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ, ਔਰ ਇਹ ਜ਼ਮੀਰ ਵਿਕਦੀ ਨਹੀਂ। ਜਿੰਨਾ ਮਰਜ਼ੀ ਲਾਲਚ ਉਹ ਦੇ ਦੇਣ। ਆਮ ਆਦਮੀ ਪਾਰਟੀ ਲਈ ਜੁੜਿਆ, ਖੜਾ ਹੋਇਆ, ਜਿੱਤਿਆ, ਹੋਰ ਆਮ ਆਦਮੀ ਪਾਰਟੀ ਲਈ ਹੀ ਕੰਮ ਕਰਦਾ ਰਹਾਂਗਾ। ਸੋ ਇਹ ਵਰਕਾ ਹੀ ਪਾੜ ਦੇਣ ਕਿ ਮੈਂ ਇੱਥੋਂ ਉਹਨਾਂ ਕੋ ਨਹੀਂ। ਜਿਹੜੇ ਬਾਕੀ ਕਾਉਂਸਲਰਸ ਨੂੰ ਤਾਲਮੇਲ ਕੀਤਾ ਜਾ ਰਿਹਾ, ਉਹਨਾਂ ਨਾਲ ਟਾਈ ਅਪ ਕੀਤਾ ਜਾ ਰਿਹਾ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ? ਦੇਖੋ, ਆਫਰ ਆ ਰਹੀ ਹੈ ਕੀ? ਸਾਡੇ ਜਿੰਨੇ ਵੀ ਇਹ 14 ਯੋਧੇ ਜਿੱਤ ਕੇ ਆਏ ਨੇ, ਵੈਸੇ ਸਾਡੇ 35 ਯੋਧੇ ਨੇ ਜਿਨ੍ਹਾਂ ਨੇ ਲੜਾਈ ਲੜੀ ਹੈ, ਕਿਉਂਕਿ ਦੇਖੋ ਹਾਰ ਜਿੱਤ ਇੱਕ ਦੀ ਹੁੰਦੀ ਹੈ। ਸੋ 14 ਯੋਧੇ ਸਾਡੇ ਜਿੱਤ ਕੇ ਆਏ ਨੇ। ਸੋ ਇਹ 14 ਦੇ 14 ਯੋਧੇ ਇਹ ਵਿਕਣ ਵਾਲੇ ਨਹੀਂ ਹੈ, ਕਿਉਂਕਿ ਇਹਨਾਂ 'ਚੋਂ ਕਈ ਟੀਚਰ ਨੇ, ਕੋਈ ਸੀਏ ਹੈ ਤੇ ਕੋਈ ਪ੍ਰੋਪਰਟੀ ਡੀਲਰ ਹੈ ਤੇ ਕੋਈ ਟੈਕਸੀ ਡਰਾਈਵਰ ਹੈ ਤੇ ਮੈਂ ਢਾਬੇ ਵਾਲਾ। ਸੋ ਸਾਡਾ ਇੱਕ ਈਮਾਨ ਹੈ, ਸਾਡੇ ਕੋਲ ਜ਼ਮੀਰ ਹੈ, ਉਹ ਵਿਕਣ ਵਾਲੀ ਨਹੀਂ ਹੈ। ਸੋ
ਅਸੀਂ ਪੋਲਿਟਿਕਸ ਦੇ ਵਿੱਚ ਇਸ ਕਰਕੇ ਆਏ ਹਾਂ ਕਿਉਂਕਿ ਅਸੀਂ ਇਹ ਕਰਪਟ ਨਹੀਂ, ਸਿਸਟਮ ਰਾਜਨੀਤੀ ਦੀ ਜਿਹੜੀ ਇਹ ਸਥਿਤੀ ਆ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇਦਾਂ ਦੀ ਜਿਹੜੀ ਸਥਿਤੀ ਆ ਉਹ ਬੀਜੇਪੀ ਦੀ ਪਹਿਲਾਂ ਰਹੀ ਆ, ਕਿਉਂਕਿ ਸਰਕਾਰਾਂ ਤੋੜੀਆਂ ਵੀ ਬਹੁਤ ਗਈਆਂ। ਜੇ ਆਪਾਂ ਪੂਰੇ ਭਾਰਤ ਦੀ ਗੱਲ ਕਰੀਏ, ਇਹ ਦੇਖੋ ਬੀਜੇਪੀ ਦਾ ਨਾ ਇੱਕ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਜਾਏ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ, ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਨ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ, ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ। ਜਿਹੜੇ ਖਰੀਦਣ ਦੀ ਗੱਲ ਹੋਈ ਹੈ, ਕਿਉਂਕਿ ਮੇਰਾ ਵਾਰ-ਵਾਰ ਪੁੱਛਣ ਦਾ ਮਕਸਦ ਇਹ ਹੈ ਕਿ ਆਖਰ ਕੀਮਤ ਕੀ ਤੈਅ ਕਰ ਰਹੇ ਨੇ, ਇੱਕ ਕਾਉਂਸਲਰ ਦੀ ਕੀ ਕੀਮਤ ਤੈਅ ਕੀਤੀ ਜਾ ਰਹੀ ਹੈ? ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ, ਮੈਂ ਕਿਵੇਂ ਦੱਸ ਸਕਦਾ ਕੀ ਤੈਅ ਕੀਤੀ? ਗੱਲਬਾਤ ਆਪਸ ਵਿੱਚ ਤਾਲਮੇਲ ਤਾਂ ਹੁੰਦਾ ਹੀ ਹੈ। ਹਾਲੇ ਤੱਕ ਮੇਰੇ ਮਤਲਬ ਸੰਗਿਆਨ ਚ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਇੱਦਾਂ ਦੀ ਜਦੋਂ ਤੁਸੀਂ ਜਿਹੜੀ ਵੋਟਾਂ ਦੀ ਗਿਣਤੀ ਹੁੰਦੀ ਹੈ, ਉਸ ਸਮੇਂ ਦੇ ਦਿਲ ਦੇ ਹਾਲਾਤ ਕੀ ਸੀ, ਕੀ ਸਿਚੁਏਸ਼ਨ ਸੀ ਜਦੋਂ ਅੰਦਰ ਮਸ਼ੀਨਾਂ ਖੋਲ੍ਹੀਆਂ ਜਾ ਰਹੀਆਂ ਸੀ, ਵੋਟਾਂ ਗਿਣੀਆਂ ਜਾ ਰਹੀਆਂ ਸੀ, ਉਦੋਂ ਕਿਵੇਂ ਦਾ ਲੱਗਦਾ ਸੀ ਕਿ ਯਾਰ ਇੱਕ ਆਮ ਇਨਸਾਨ ਤੇ ਦੂਜੇ ਪਾਸੇ ਸਿਟਿੰਗ ਮੇਅਰ? ਦੇਖੋ ਜਦੋਂ ਬੈਲਟ ਬਾਕਸ ਖੁੱਲੇ ਇੱਕ ਵਾਰੀ ਤਾਂ ਲੱਗ ਰਿਹਾ ਸੀ ਵੀ ਹੁਣ ਕੀ ਹੋਏਗਾ, ਪਰ ਜਿਵੇਂ ਪਹਿਲਾ ਰਾਊਂਡ ਹੋਇਆ ਤੇ ਮੈਂ 55 ਵੋਟਾਂ ਦੀ ਲੀਡ ਤੇ ਆਇਆ। ਪਹਿਲੇ ਰਾਊਂਡ ਦਾ ਰਿਜ਼ਲਟ ਆਇਆ 55 ਵੋਟਾਂ ਦੀ ਲੀਡ ਤੇ, ਤਾਂ ਮੈਂ ਉਸੇ ਟਾਈਮ ਆਪਣੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਤਾ। ਸੋ ਦੂਜੇ ਰਾਊਂਡ ਦੇ ਵਿੱਚ 356 355 ਦੀ ਲੀਡ ਹੋ ਗਈ, ਤੀਜੇ ਰਾਊਂਡ 'ਚ 400 ਕੁਛ ਦੀ, ਔਰ ਜਿੱਦਾਂ ਹੀ ਆਖਰੀ ਰਾਊਂਡ ਆਇਆ ਉਹ 828 ਤੇ ਕਾਊਂਟਿੰਗ ਕਲੋਜ਼। ਸੋ ਇੱਕ ਵਾਰੀ ਤਾਂ ਦੇਖੋ ਡਰ ਲੱਗਦਾ ਹੀ ਹੈ ਵੀ ਵਾਕਈ ਮੈਂ ਜਨਤਾ ਦੀ ਉਮੀਦਾਂ ਤੇ, ਜਨਤਾ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਹੈ ਤੇ ਮੈਂ ਹੁਣ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਨਾ, ਤੇ ਇੱਕ ਵਾਰੀ ਤਾਂ ਲੱਗਦਾ ਹੀ ਹੈ ਜੀ। ਹੁਣ ਕਿਸ ਤਰ੍ਹਾਂ ਦੇ ਕੰਮ ਕਰਨੇ ਆ ਲੋਕਾਂ ਵਾਸਤੇ? ਇਹ ਤੁਹਾਡੇ ਜਿਹੜਾ ਵਾਰਡ ਹੈ, ਉਸ ਵਾਰਡ ਦੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਉਹਨਾਂ ਵਾਸਤੇ ਕਿਸ ਤਰ੍ਹਾਂ ਦੇ ਕੰਮ ਕਰਨੇ? ਸਾਡੇ ਵਾਰਡ ਦੇ ਵਿੱਚ ਨਾ ਹਰ ਥਾਂ ਅਲੱਗ-ਅਲੱਗ ਪਰੇਸ਼ਾਨੀ ਹੈ, ਦਿੱਕਤ ਹੈ, ਔਰ ਕੋਈ ਜ਼ਿਆਦਾ ਵੱਡੀ ਨਹੀਂ ਹੈ। ਮਤਲਬ ਜਿਵੇਂ ਮੈਂ ਵੋਟ ਮੰਗਣ ਕਿਸੇ ਦੇ ਘਰ ਗਿਆ ਤਾਂ ਬਜ਼ੁਰਗ ਮਾਤਾ ਬਾਹਰ ਬੈਠੀ ਹੈ, ਤਾਂ ਕਹਿੰਦੀ ਬੱਚੇ ਮੇਰੇ ਘਰ ਦੇ ਬਾਹਰ ਨਾ ਧੁੱਪ ਨਹੀਂ ਆਉਂਦੀ, ਆ ਪੇੜ ਕਟਵਾਉਣੇ। ਸੋ ਇੱਦਾਂ ਮਤਲਬ ਇੱਦਾਂ ਦੇ ਵੀ ਕੰਮ ਹੈਗੇ ਨੇ, ਔਰ ਅਸੀਂ ਇੱਕ ਬੜਾ ਹੀ ਸਿਸਟਮੈਟਿਕ ਵੇ ਨਾਲ ਪ੍ਰਾਇਓਰਟੀ ਬੇਸਿਸ ਨਾਲ ਜਨਤਾ ਦੇ ਵਿੱਚ ਵਿਚਰਨਾ, ਉਹਨਾਂ ਨੂੰ ਪੁੱਛਣਾ ਵੀ ਤੁਹਾਡੀ ਪ੍ਰਾਇਓਰਟੀਜ਼ ਕੀ ਹੈ, ਕਿਉਂਕਿ ਸਾਡੇ 22 ਸੈਕਟਰ ਦੇ ਵਿੱਚ 35 ਪਾਰਕਸ ਨੇ ਜਿਹਦਾ ਠੇਕਾ 21 ਬੰਦੇ ਕੋਲ ਹੈ, ਉਹ ਵੀ ਇਹਨਾਂ ਦਾ ਲੀਡਰ ਹੈ ਬੀਜੇਪੀ ਦਾ। ਕਿਉਂਕਿ ਤੁਹਾਨੂੰ ਪਤਾ ਇਹਨਾਂ 'ਚ ਭ੍ਰਸ਼ਟਾਚਾਰ ਭਰਿਆ ਪਿਆ, ਆਪਣੇ ਰਿਸ਼ਤੇਦਾਰਾਂ ਨੂੰ ਦੇਈ ਜੋ ਠੇਕੇ, ਪੈਸੇ ਦੇਈ ਜੋ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ MOU ਚੈੱਕ ਕਰਨਾ ਵੀ ਕਿਸ ਸ਼ਰਤਾਂ 'ਤੇ ਤੁਹਾਨੂੰ ਇਹ ਮਿਲਿਆ, ਉਹ ਸ਼ਰਤਾਂ ਪੂਰੀਆਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਔਰ ਇੱਦਾਂ ਹੀ ਸਾਡੇ ਪਬਲਿਕ ਟੋਇਲਟਸ ਨੇ, ਉਹਦੇ ਠੇਕੇ ਵੀ ਉਹਦੇ ਕੋਲ ਹੀ ਨੇ। ਸੋ ਬਹੁਤ ਵੱਡਾ ਇਹਨਾਂ ਦੇ ਵਿੱਚ ਝੋਲ ਚਾਲ ਹੈ। ਪਹਿਲਾਂ ਤਾਂ ਇਹ ਝੋਲ ਚਾਲ ਖਤਮ ਕਰਨਾ ਪਏਗਾ, ਫਿਰ ਜਨਤਾ ਦੀ ਪ੍ਰਾਇਓਰਟੀ ਬੇਸਿਸ ਦੇ ਵਿੱਚ ਸਾਡੇ ਜਿਹੜੇ ਕੇਜਰੀਵਾਲ ਜੀ ਦੀ ਗਰੰਟੀਆਂ ਨੇ, ਪਾਣੀ, ਬਿਜਲੀ, ਹੈਲਥ, ਐਜੂਕੇਸ਼ਨ, ਸਫਾਈ, ਇਹਨਾਂ 'ਤੇ ਅਸੀਂ ਵਰਕਆਊਟ ਕਰਨਾ ਸ਼ੁਰੂ ਕਰ ਦੇਣਾ, ਕਿਉਂਕਿ ਬਹੁਤ ਸਾਰੇ ਇਹਦੇ 'ਚ ਸੀਨੀਅਰ ਆਪਣਾ ਅਫਸਰਸ ਹੁੰਦੇ ਨੇ, ਐਕਸੀਅਨਸ ਹੁੰਦੇ ਨੇ, ਹੈਲਥ ਅਫਸਰ ਹੁੰਦੇ ਨੇ। ਸਾਰਿਆਂ ਨੇ ਇੱਕ ਮੀਟਿੰਗ ਰੱਖਾਂਗੇ, ਉਹਨਾਂ ਨੂੰ ਪੁੱਛਾਂਗੇ ਤੁਸੀਂ ਕਿਹੜੇ, ਕਿਉਂਕਿ ਨਵਾਂ ਇਸ ਲਾਈਨ ਦੇ ਵਿੱਚ ਆ, ਪੋਲੀਟਿਕਸ ਮੈਨੂੰ ਆਉਂਦੀ ਨਹੀਂ ਹੈ, ਕੰਮ ਕਰਨੇ ਮੈਨੂੰ ਆਉਂਦੇ ਨੇ। ਸੋ ਜੋ ਕੰਮ ਕਰਨ ਦੀ ਸਟ੍ਰੈਟਜੀ ਬਣੇਗੀ ਉਹ ਕੰਮ ਅਸੀਂ ਕਰਾਂਗੇ। ਮੇਅਰ ਦੀ ਦੌੜ ਵਿੱਚ ਹੈਗੇ ਹੋ? ਇਹ ਵੀ ਪਾਰਟੀ ਹਾਈ ਕਮਾਨ ਦਾ ਫੈਸਲਾ। ਮੇਅਰ ਨਹੀਂ, ਤੁਹਾਡਾ ਅੰਦਰੋਂ ਇੱਕ ਬੰਦੇ ਦੀ ਭਾਵਨਾਵਾਂ ਤਾਂ ਹੁੰਦੀਆਂ, ਜਜ਼ਬਾਤ ਹੁੰਦੇ ਆ। ਨਹੀਂ ਬਿਲਕੁਲ ਸਰ, ਜੇ ਹੁਣ ਪਾਰਟੀ ਹਾਈ ਕਮਾਨ ਮੈਨੂੰ ਕਹੇਗੀ ਕਿ ਅਸੀਂ ਤੁਹਾਨੂੰ ਐਜ਼ ਏ ਮੇਅਰ ਨੋਮੀਨੇਟ ਕਰ ਰਹੇ ਹਾਂ ਤਾਂ ਮੈਂ ਬਿਲਕੁਲ ਉਹ ਵੀ ਸੇਵਾ ਨਿਭਾਵਾਂਗਾ। ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਰਿਜ਼ਰਵ ਹੈ ਸ਼ਾਇਦ ਨਾ, ਇਸ ਵਾਰੀ ਤਾਂ ਲੇਡੀਜ਼ ਰਿਜ਼ਰਵ ਹੈ। ਸੋ ਜਰਨਲ ਵੀ ਹੈ, ਫਿਰ SC ਹੈ, ਫਿਰ ਜਰਨਲ ਹੈ, ਫਿਰ ਜਨਰਲ। ਸੋ ਇੱਦਾਂ ਹੀ ਕਿੰਨਾ ਦਾ ਸਭ ਤੋਂ ਜ਼ਿਆਦਾ ਜਿਹੜੀ ਸਥਿਤੀ ਜਿਹੜੀ ਇਹ ਹੁੰਦੀ ਹੈ ਕਿ ਤੁਹਾਡੀ ਜਿਹੜੀ ਪ੍ਰਮੋਸ਼ਨ ਕਹਿ ਲਓ ਜਾਂ ਇੱਕ ਪਪੂਲੈਰਿਟੀ ਉਦੋਂ ਬਣੀ ਕਿ ਜਦੋਂ ਤੁਹਾਡੀ ਫੋਟੋ ਆ ਜਿਹੜੀ ਸੋਸ਼ਲ ਮੀਡੀਆ ਦੇ ਚਾਰੇ ਪਾਸੇ ਵਾਇਰਲ ਹੁੰਦੀ ਹੈ ਕਿ ਸਿਟਿੰਗ ਮੇਅਰ ਨੂੰ ਇਹਨਾਂ ਵੱਲੋਂ ਦਮਨਪ੍ਰੀਤ ਜੀ ਵੱਲੋਂ ਹਰਾਇਆ ਗਿਆ, ਦਮਨਪ੍ਰੀਤ ਜੀ ਵੱਲੋਂ ਜਿਹੜੀ ਸੀਟ ਵਿਨ ਕੀਤੀ ਗਈ। ਉਦੋਂ ਜਜ਼ਬਾਤ ਕਿੱਦਾਂ ਦੇ ਜਦੋਂ ਚਾਰੇ ਪਾਸੇ ਦੋਸਤਾਂ ਦੇ, ਮਿੱਤਰਾਂ ਦੇ, ਰਿਸ਼ਤੇਦਾਰਾਂ ਦੇ? ਬਿਲਕੁਲ ਜੀ ਬਿਲਕੁਲ, ਮਤਲਬ ਤੁਸੀਂ ਯਕੀਨ ਨਹੀਂ ਕਰੋਗੇ, ਅੱਜ 3 ਦਿਨ ਹੋ ਗਏ ਨੇ ਤਾਂ ਮਤਲਬ ਹਲੇ ਵੀ ਕਈ ਬੰਦਿਆਂ ਦੀ ਇਹੀ ਕੰਪਲੇਂਟਸ ਹੈ, ਤੂੰ ਮੇਰਾ ਫੋਨ ਨਹੀਂ ਚੱਕ ਰਿਹਾ। ਹੁਣ ਮੈਂ ਤੁਹਾਡੇ ਨਾਲ ਬੈਠਾ, ਮੇਰਾ ਫੋਨ ਮੇਰੇ ਮੁੰਡੇ ਕੋਲ ਆ, ਘੱਟੋ ਘੱਟ 5-7 ਫੋਨ ਆ ਚੁੱਕੇ ਹੋਣੇ ਆ। ਸੋ ਇੱਦਾਂ ਕਰਕੇ ਫੋਨ ਵੀ ਬਹੁਤ ਆ ਰਹੇ ਨੇ। ਦੇਖੋ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਹੈ ਉਹ ਸਪੈਸ਼ਲ ਮੈਨੂੰ ਫੋਨ ਕਰ ਰਹੇ ਨੇ, ਮੇਰੇ ਯਾਰ ਦੋਸਤ, ਮੇਰੇ ਪਰਿਵਾਰ। ਦੇਖੋ ਜਿਹੜੀ ਇਹ ਜਿੱਤ ਹੋਈ ਹੈ ਨਾ, ਇਹ ਮੇਰੀ ਇਕੱਲੇ ਦੀ ਜਿੱਤ ਨਹੀਂ ਹੈ, ਇਹ ਮੇਰੇ ਪਰਿਵਾਰ ਦੀ ਜਿੱਤ ਹੈ।
ਮੇਰਾ ਪਰਿਵਾਰ ਪਲੱਸ ਮੇਰੇ ਵਾਰਡ ਵਾਸੀਆਂ ਦੀ ਜਿੱਤ ਹੈ। ਵਾਰਡ ਵਾਸੀਆਂ ਦੀ ਮਿਹਨਤ, ਮੇਰੇ ਪਰਿਵਾਰ ਦੀ ਮਿਹਨਤ ਅੱਜ ਇਹ ਰੰਗ ਲਿਆਈ ਹੈ, ਕਿਉਂਕਿ ਇਹ ਜਿਹੜੀ ਵੋਟਾਂ ਮਿਲੀਆਂ ਨੇ ਇਹ ਕੇਜਰੀਵਾਲ ਰੋਲ ਮਾਡਲ ਨੂੰ ਮਿਲੀ ਹੈ। ਮੈਨੂੰ ਸ਼ਾਇਦ ਘੱਟ ਮਿਲੀਆਂ ਹੋਣ, ਬਟ ਕੇਜਰੀਵਾਲ ਜੀ ਨੇ ਦਿੱਲੀ ਦਾ ਨਕਸ਼ਾ ਬਦਲਤਾ। ਇਹ ਵੋਟਾਂ ਉਹਨੂੰ ਮਿਲੀਆਂ ਔਰ ਜਨਤਾ ਹੁਣ ਬਦਲਾਵ ਚਾਹੁੰਦੀ ਹੈ ਔਰ ਅਸੀਂ ਵੀ 22 ਸੈਕਟਰ ਦਾ 23 ਸੈਕਟਰ ਦਾ ਨਕਸ਼ਾ ਬਦਲਾ। ਪੰਜਾਬ ਬਾਰੇ ਕੀ ਸੋਚਦੇ ਹੋ ਕਿ ਪੰਜਾਬ ਦੇ ਵਿੱਚ ਇਲੈਕਸ਼ਨ, ਵਿਧਾਨ ਸਭਾ ਇਲੈਕਸ਼ਨ ਹੋਣ ਜਾ ਰਿਹਾ ਹੈ, ਸਰਗਰਮੀਆਂ ਤੇਜ਼ ਆ, ਆਮ ਆਦਮੀ ਪਾਰਟੀ ਉੱਥੇ ਵੀ ਦਾਅਵੇ ਕਰ ਰਹੀ ਹੈ, ਪੰਜਾਬ ਬਾਰੇ ਕੀ ਦੇਖਦੇ? ਦੇਖੋ, ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਸਾਨੂੰ ਆਮ ਆਦਮੀ ਪਾਰਟੀ ਨੂੰ ਪਿਆਰ ਮਿਲਿਆ, ਉਹ ਪਿਆਰ ਇਸ ਕਰਕੇ ਮਿਲਿਆ, ਪਹਿਲੀ ਵਾਰ ਐਮਸੀ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ, 14 ਸੀਟਾਂ ਕੱਢੀਆਂ ਨੇ, ਜਨਤਾ ਨੇ ਪਿਆਰ ਦਿੱਤਾ ਕੇਜਰੀਵਾਲ ਰੋਲ ਮਾਡਲ ਨੂੰ, ਕਿਉਂਕਿ ਜਨਤਾ ਬਦਲਾਵ ਚਾਹੁੰਦੀ ਹੈ। ਸੇਮ ਹੀ ਹਾਲਾਤ ਇਸ ਟਾਈਮ ਪੰਜਾਬ ਦੇ ਨੇ। ਪੰਜਾਬ ਦੇ ਵਿੱਚ ਦੋ ਹੀ ਸਿਆਸੀ ਪਾਰਟੀਆਂ ਨੇ, ਅਕਾਲੀ, ਬੀਜੇਪੀ ਜਾਂ ਤੁਹਾਡੀ ਕਾਂਗਰਸ, ਜਾਂ ਹੁਣ ਨਵੀਂ ਕਾਂਗਰਸ ਪਾਰਟ 2 ਲਾ ਲਓ ਜਾਂ ਬੀਜੇਪੀ ਪਾਰਟ 2 ਲਾ ਲਓ। ਸੋ ਬੰਦੇ ਉਹੀ ਨੇ, ਚਿਹਰੇ ਹੋਈ ਨੇ, ਉਹੀ ਨੇ, ਉਹਨਾਂ ਨੂੰ ਸਿਰਫ ਆਪਣੀ ਕੁਰਸੀ ਦਾ ਪਤਾ ਹੈ, ਵਿਕਾਸ ਦਾ ਨਹੀਂ ਪਤਾ। ਤੇ ਪੰਜਾਬ ਦੀ ਜਨਤਾ ਵੀ ਡੈਫੀਨੇਟਲੀ ਬਦਲਾਵ ਚਾਹੁੰਦੀ ਹੈ ਔਰ ਇਸ ਵਾਰੀ ਤੁਸੀਂ ਦੇਖਣਾ 101% ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ ਔਰ ਜੋ ਦਿੱਲੀ ਰੋਲ ਮਾਡਲ ਬਣਿਆ ਉਹ ਚੰਡੀਗੜ੍ਹ ਰੋਲ ਮਾਡਲ ਬਣ ਜਾਣਾ, ਫਿਰ ਉਹ ਪੰਜਾਬ ਰੋਲ ਮਾਡਲ ਬਣ ਜਾਣਾ, ਫਿਰ ਇਹਨਾਂ ਸਾਰਿਆਂ ਦਾ ਪ੍ਰਭਾਵ ਗੋਆ ਵੀ ਪਏਗਾ, ਉੱਤਰਾਖੰਡ ਵੀ ਪਏਗਾ ਔਰ ਇੱਕ ਦਿਨ ਆਏਗਾ ਸਾਡੇ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣ ਜਾਣਗੇ। ਇਹ ਬੀਜੇਪੀ ਦੀਆਂ ਜੜ੍ਹਾਂ ਕੱਢਣੀਆਂ ਆਪਾਂ, ਇਹ ਜੜ੍ਹਾਂ ਚੰਡੀਗੜ੍ਹ ਤੋਂ ਵੱਢਣੀਆਂ ਸ਼ੁਰੂ ਹੋ ਚੁੱਕੀਆਂ ਨੇ, ਪੰਜਾਬ 'ਚ ਵੱਢਾਂਗੇ, ਹੌਲੀ ਹੌਲੀ ਸਾਰੇ ਦੇਸ਼ 'ਚ ਫੈਲਾਂਗੇ। ਜਦੋਂ ਕੇਜਰੀਵਾਲ ਜੀ ਬਣ ਗਏ ਪ੍ਰਧਾਨ ਮੰਤਰੀ ਤਾਂ ਸ਼ਾਇਦ ਹੀ ਕੋਈ ਬੱਚਾ ਭੁੱਖਾ ਸੋਏਗਾ। ਨਹੀਂ, ਪੰਜਾਬ ਦੇ ਵਿੱਚ ਤਾਂ ਸਿਆਸੀ ਪਾਰਟੀਆਂ ਇਹ ਵੀ ਕਹਿੰਦੀਆਂ ਕਿ ਜਿਹੜੇ ਕੇਜਰੀਵਾਲ ਸਾਹਿਬ ਨੇ ਇਹ ਬੀਜੇਪੀ ਦਾ ਪਾਰਟ 2 ਨੇ ਜਾਂ ਬੀਜੇਪੀ ਦੀ ਬੀ ਟੀਮ ਦਾ ਹਿੱਸਾ ਨੇ, ਇਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਜਾ ਰਹੇ ਆ। ਦੇਖੋ, ਜਦੋਂ ਕਿਸੇ ਬੰਦੇ ਨੇ ਸੇਵਾ ਕਰਨੀ ਹੁੰਦੀ, ਸੇਵਾ ਭਾਵਨਾ ਉਹਦੇ ਅੰਦਰ ਹੁੰਦੀ ਹੈ, ਉਹਨੇ ਸੇਵਾ ਕਰਨੀ ਹੈ, ਪਰ ਜਦੋਂ ਪਾਰਟੀ ਉਹਨੂੰ ਸੇਵਾ ਕਰਨ ਨਾ ਦੇਵੇ, ਹਾਈ ਕਮਾਨ ਆਪਣੀ ਚੀਜ਼ਾਂ ਚਲਾਉਣ, ਤਾਂ ਕੋਈ ਵੀ ਆਮ ਆਦਮੀ ਪਾਰਟੀ 'ਚ ਆ ਕੇ ਆਮ ਇਨਸਾਨ, ਇਮਾਨਦਾਰ ਇਨਸਾਨ ਜੁੜ ਸਕਦਾ। ਸੋ ਬੀਜੇਪੀ ਦੇ ਵੀ ਕਾਫੀ ਜੁੜੇ ਹੋਏ ਨੇ, ਕਾਂਗਰਸ ਦੇ ਵੀ ਕਾਫੀ ਜੁੜੇ ਹੋਏ ਨੇ, ਇੱਧਰੋਂ ਟੁੱਟ ਕੇ ਉੱਧਰ ਵੀ ਗਏ ਨੇ। ਗੱਲ ਇਹ ਹੈ ਵੀ ਕੇਜਰੀਵਾਲ ਸਾਹਿਬ ਦੀ ਸੋਚ ਨਹੀਂ, ਇੱਕ ਹੋਰ ਜਿਹੜਾ ਕਿ ਤੁਹਾਡੇ ਜਵਾਬ ਦੇ ਵਿੱਚੋਂ ਇਹ ਸਵਾਲ ਉੱਠ ਰਿਹਾ ਕਿ ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ? ਕਿਉਂਕਿ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਨ੍ਹਾਂ ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ, ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਿਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਕਰਨਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਦਿੰਦੇ ਤਾਂ ਪਾਰਟੀ ਨਾ ਛੱਡਦੇ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ, ਸ਼੍ਰੀ ਪ੍ਰਦੀਪ ਛਾਬੜਾ ਜੀ 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ, 14 ਸੀਟਾਂ ਲੈ ਕੇ ਆਏ ਨੇ, ਪਿਆਰ ਮਿਲਿਆ ਜਨਤਾ ਦਾ। ਕੇਜਰੀਵਾਲ ਸਾਹਿਬ ਨੇ ਜਦੋਂ ਦਿੱਲੀ ਦੇ ਵਿੱਚ ਕੰਮ ਕਰਨੇ ਸ਼ੁਰੂ ਕੀਤੇ ਤਾਂ ਉਦੋਂ ਉੱਥੇ ਉਹਨਾਂ ਦੀ ਸਰਕਾਰ ਨਹੀਂ ਬਣੀ। ਕਿੰਨੀ ਸੀਟਾਂ ਸੀ? 32। ਸਰਕਾਰ ਨਹੀਂ ਬਣੀ, ਨਹੀਂ ਸੈਟਿੰਗ ਹੋਈ, ਦੁਬਾਰਾ ਇਲੈਕਸ਼ਨ ਹੋਈ, ਕਿੰਨੀ ਸੀਟਾਂ ਆਈਆਂ? 67। ਇਹ ਸਿਰਫ 2 ਮਹੀਨੇ 'ਚ ਕੰਮ ਦਾ ਹੀ ਨਤੀਜਾ ਸੀ, 32 ਤੋਂ 67 ਹੋ ਗਿਆ। ਸੋ ਸੋਚ ਹੈ ਉਸ ਬੰਦੇ ਦੀ, ਕਿਉਂਕਿ ਉਹ ਵੀ ਸਿਸਟਮ ਤੋਂ ਪਰੇਸ਼ਾਨ ਹੋ ਕੇ ਆਪਣੀ ਜੌਬ ਤੋਂ ਅਸਤੀਫਾ ਦਿੱਤਾ, ਅੰਦੋਲਨ 'ਚ ਬੈਠੇ, ਪਾਰਟੀ ਤਿਆਰ ਕੀਤੀ, ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ, ਵੀ ਗੰਦਗੀ ਤੇ ਝਾੜੂ ਫੇਰਨਾ। ਸੋ ਇੱਕ ਉਹਨਾਂ ਦਾ ਜਿਹੜਾ ਮਿਹਨਤ ਕੀਤੀ ਹੋਈ ਦਿੱਲੀ ਦੀ ਅੱਜ ਚੰਡੀਗੜ੍ਹ 'ਚ ਰੰਗ ਲਿਆਈ ਹੈ ਔਰ ਪੰਜਾਬ 'ਚ ਵੀ ਲੈ ਕੇ ਆਈ। ਸੋ ਇਹ ਸਨ ਦਮਨਪ੍ਰੀਤ ਸਿੰਘ ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਜੇਤੂ ਰਹੇ ਨੇ। ਇਹਨਾਂ ਵੱਲੋਂ ਕਿਹਾ ਇਹ ਵੀ ਜਾ ਰਿਹਾ ਕਿ ਜਿਹੜੇ ਇਸ ਵਾਰਡ ਦੇ ਲੋਕ ਨੇ ਉਹਨਾਂ ਨੇ ਇਹਨਾਂ 'ਤੇ ਭਰੋਸਾ ਕੀਤਾ ਤੇ ਇਹ ਵੀ ਉਹਨਾਂ ਦੇ ਭਰੋਸੇ ਨੂੰ ਪੂਰਨ ਤੌਰ 'ਤੇ ਨਿਭਾਉਣਗੇ। ਪਰ ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾਂਦੇ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਇਹਨਾਂ ਵੱਲੋਂ ਨਿਭਾਈਆਂ ਜਾਂਦੀਆਂ। ਸੋ ਇਸੇ ਤਰ੍ਹਾਂ ਦੀਆਂ ਹੋਰ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਦੇ ਰਹਾਂਗੇ। ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ।
ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਜਦੋਂ ਦੇ ਮੇਅਰ ਰਵੀਕਾਂਤ ਸ਼ਰਮਾ ਜੀ ਆਪਣੇ ਵਾਰਡ ਦੇ ਵਿੱਚ ਆਏ ਨੇ, ਉਹਨਾਂ ਨੇ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ, ਔਰ ਜਿੰਨਾ ਵੀ ਕਾਰਪੋਰੇਸ਼ਨ ਦਾ ਪੈਸਾ ਹੈ ਉਹ ਭ੍ਰਸ਼ਟਾਚਾਰੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੰਡਤਾ। ਠੇਕੇ ਦੇ ਦਿੱਤੇ ਬਾਥਰੂਮਸ ਦੇ, ਠੇਕੇ ਦੇ ਦਿੱਤੇ ਪਬਲਿਕ ਟਾਇਲਟਸ ਦੇ, ਪਾਰਕਸ ਦੇ। ਸੋ ਇੱਦਾਂ ਕਰਕੇ ਇੱਕ ਬੜਾ ਹੀ ਝੋਲ ਸੀਗਾ। ਭਾਜਪਾ ਵੱਲੋਂ ਕੌਂਸਲਰ ਨੂੰ ਖਰੀਦਣ ਦੀ ਗੱਲ ਕੀਤੀ, ਕਿਉਂਕਿ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਚੱਡਾ ਸਾਹਿਬ ਜਿਹੜੇ ਲਗਾ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਕੰਟੈਕਟ ਕੀਤਾ ਗਿਆ ਜਾਂ ਇਦਾਂ ਦੀਆਂ ਜਿਹੜੀਆਂ ਕਾਰਵਾਈਆਂ ਸਾਹਮਣੇ ਆਈਆਂ? ਮੇਰੇ ਨਾਲ ਉਹ ਕੰਟੈਕਟ ਕਰਨਗੇ ਉਹ ਇਸ ਕਰਕੇ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚੋਂ ਉੱਠਿਆ ਹੋਇਆ ਵਾ। ਜ਼ਮੀਰ ਹੈ, ਜ਼ਮੀਨ ਨਹੀਂ ਹੈ। ਜਿਹੜੀ ਇਹ ਸਥਿਤੀ ਹੈ ਕਿ ਅਗਰ ਤੁਸੀਂ ਇਲੈਕਸ਼ਨ ਹਾਰ ਜਾਂਦੇ ਹੋ ਤਾਂ ਦੂਜੀ ਪਾਰਟੀ ਦੇ ਚਾਹੇ ਉਹ ਐਮਐਲਏਜ਼ ਨੇ, ਚਾਹੇ ਉਹ ਕਾਉਂਸਲਰ ਨੇ, ਜਾਂ ਕਿਸੇ ਵੀ ਹੋਰ ਤਰੀਕੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਖਰੀਦ ਲਿਆ ਜਾਵੇ। ਇਦਾਂ ਦੀ ਜਿਹੜੀ ਸਥਿਤੀ ਹੈ ਉਹ ਬੀਜੇਪੀ ਦੀ ਪਹਿਲਾਂ ਰਹੀ ਹੈ। ਬੀਜੇਪੀ ਦਾ ਨਾ ਇਹ ਕੰਮ ਹੈ, ਆਪਣੀ ਸਰਕਾਰ ਅਗਰ ਬੰਦਾ ਜਿੱਤ ਕੇ ਆ ਗਿਆ ਠੀਕ ਹੈ, ਨਹੀਂ ਤਾਂ ਖਰੀਦ ਲਓ। ਸੋ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਤਾਂ ਬਿਲਕੁਲ ਨਹੀਂ ਵਿਕਣ ਲੱਗੇ। ਬਾਕੀ ਕਾਂਗਰਸ ਨੂੰ ਖਰੀਦ ਲੈਣ ਕਿਉਂਕਿ ਉਹ ਆਦਤ ਤੋਂ ਮਜਬੂਰ ਨੇ, ਸੋ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੀ ਨੇ। ਬਾਕੀ ਕਾਂਗਰਸ ਦੇ ਖਰੀਦ ਲੈਣ, ਨਹੀਂ ਖਰੀਦ ਲੈਣ, ਸਾਡੀ ਪਾਰਟੀ ਹਾਈ ਕਮਾਨ ਜੋ ਸਾਡੇ ਲਈ ਹੁਕਮ ਲਗਾਏਗੀ ਅਸੀਂ ਹਾਈ ਕਮਾਨ ਦੇ ਨਾਲ ਹਾਂ। ਜੋ ਸੇਵਾ ਦਾ ਮੌਕਾ ਦੇਗੀ ਅਸੀਂ ਹਾਈ ਕਮਾਨ। ਇਸ ਤਰ੍ਹਾਂ ਦੀ ਕਿਹੜੀ ਸਥਿਤੀ ਆ ਕਿ ਕੋਈ ਦੂਜੀਆਂ ਪਾਰਟੀਆਂ 'ਚੋਂ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਂਟਰ ਹੁੰਦਾ ਬੰਦਾ ਤਾਂ ਉਹ ਇਮਾਨਦਾਰੀ ਵਾਲਾ ਟੈਗ ਉੱਤੇ ਕਿਸ ਤਰ੍ਹਾਂ ਲੱਗ ਜਾਂਦਾ ਹੈ? ਕਿਉਂਕਿ ਬਹੁਤ ਸਾਰੇ ਇਦਾਂ ਦੇ ਲੋਕ ਆ ਜਿਹਨਾਂ ਤੇ ਕਰਪਸ਼ਨ ਚਾਰਜਸ ਵੀ ਲੱਗੇ ਨੇ। ਉਹ ਪੰਜਾਬ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਾਂਗਰਸ ਤੋਂ ਵੀ ਆ ਰਹੇ ਨੇ, ਹੋਰਾਂ ਪਾਰਟੀਆਂ ਤੋਂ ਵੀ ਸ਼ਾਮਲ ਹੋ ਰਹੇ ਨੇ। ਸੋ ਇਹ ਗੱਲ ਥੋੜੀ ਸਮਝਾਓ ਕਿ ਆਮ ਆਦਮੀ ਪਾਰਟੀ ਦਾ ਉਦੇਸ਼ ਕੀ ਆ? ਉਦੇਸ਼ ਜਨਤਾ ਦੀ ਸੇਵਾ ਦਾ। ਬਟ ਜਿਹੜੇ ਲੋਕ ਬੀਜੇਪੀ 'ਚ ਰਹਿ ਕੇ ਕੰਮ ਨਹੀਂ ਕਰ ਸਕੇ, ਜਿਹੜੇ ਲੋਕ ਅਕਾਲੀ ਦਲ 'ਚ ਰਹਿ ਕੇ ਕੰਮ ਭਾਜੀ ਉਹ ਬੀਜੇਪੀ ਅਕਾਲੀ ਦਲ ਉੱਪਰ ਵੀ ਤਾਂ ਮਗਰਮੱਛ ਬੈਠੇ ਨੇ, ਕੰਮ ਕਰਨ ਨਹੀਂ ਦਿੰਦੇ। ਅਗਰ ਕੰਮ ਕਰਨ ਨਹੀਂ ਦਿੰਦੇ ਤਾਂ ਪਾਰਟੀ ਨਾ ਛੱਡੋ। ਸਾਡੇ ਕੋਲ ਬਹੁਤ ਵੱਡਾ ਉਦਾਹਰਣ ਹੈ ਸਾਡੇ ਚੰਡੀਗੜ੍ਹ ਦਾ ਸ਼੍ਰੀ ਪ੍ਰਦੀਪ ਸ਼ਰਮਾ, 35 ਸਾਲ ਕਾਂਗਰਸ ਨੂੰ ਦਿੱਤੇ ਨੇ, ਅੱਜ ਸਹਿ ਪ੍ਰਭਾਰੀ ਨੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ 14 ਸੀਟਾਂ ਲੈ ਕੇ ਪਿਆਰ ਮਿਲਿਆ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਹੁੰਦਾ ਤੇ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਪ੍ਰਾਪਤ ਹੁੰਦੀ ਹੈ ਤੇ ਇਸ ਜਿੱਤ ਦੌਰਾਨ ਜਿਹੜੀ ਸਭ ਤੋਂ ਖਾਸ ਸੀਟ ਰਹਿੰਦੀ ਹੈ ਉਹ ਹੈ ਸੈਕਟਰ 22 ਦੀ, ਜਿੱਥੋਂ ਕਿ ਕਾਉਂਸਲਰ ਦਮਨਪ੍ਰੀਤ ਸਿੰਘ ਬਾਦਲ ਜੋ ਕਿ ਜਿੱਤਦੇ ਆ ਤੇ ਪ੍ਰੈਜ਼ੈਂਟ ਜੋ ਸਿਟਿੰਗ ਮੇਅਰ ਹੈ ਉਹਨੂੰ ਸ਼ਿਕਸ਼ ਦਿੰਦੇ ਆ। ਦਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਰ, ਥੈਂਕ ਯੂ। ਕਿਵੇਂ ਦਾ ਰਿਹਾ ਇਲੈਕਸ਼ਨ? ਕਿਉਂਕਿ ਇੱਕ ਪਾਸੇ ਸਿਟਿੰਗ ਮੇਅਰ ਸੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਇੱਕ ਆਮ ਇਨਸਾਨ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ। ਕਿੱਦਾਂ ਦੀ ਸਿਚੁਏਸ਼ਨ? ਸਿਚੁਏਸ਼ਨ ਬਹੁਤ ਹੀ ਵਧੀਆ ਸੀਗੀ ਜੀ, ਕਿਉਂਕਿ ਜਦੋਂ ਅਸੀਂ ਸਿਸਟਮ ਤੋਂ ਪਰੇਸ਼ਾਨ ਹੋ ਗਏ, ਕਰਪਟ ਸਿਸਟਮ ਤੋਂ, ਸਾਡੇ ਕੋਲ ਪਹਿਲਾਂ ਨਾ ਵਿਕਲਪ ਨਹੀਂ ਹੁੰਦਾ ਸੀ, ਜਾਂ ਕਾਂਗਰਸ ਜਾਂ ਬੀਜੇਪੀ, ਜਾਂ ਕਾਂਗਰਸ ਜਾਂ ਬੀਜੇਪੀ। ਬਟ ਜੋ ਕੇਜਰੀਵਾਲ ਜੀ, ਸ਼੍ਰੀ ਅਰਵਿੰਦ ਕੇਜਰੀਵਾਲ